ਖੂਹਣ ਲਖ ਅਸੰਖ, ਸਤਿਗੁਰ ਮਿਲੇ ਸੋ ਉਬਰੇ, ਸਾਚੈ ਸ਼ਬਦ ਅਲੰਖ। ਜਿਨਾ ਸਤਿਗੁਰ ਇਕ ਮਨ ਸੇਵਿਆ, ਤਿਨ ਜਨ ਲਾਗੋ ਪਾਏ। ਗੁਰ ਸਬਦੇ ਹਰ ਮਨ ਵਸੈ, ਮਾਇਆ ਕੀ ਭੁਖ ਜਾਏ। ਸੇ ਜਨ ਨਿਰਮਲ ਉਜਲੇ, ਜੇ ਗੁਰਮੁਖ ਨਾਮ ਸਮਾਏ। ਨਾਨਕ ਹੋਰ ਪਤ ਸਾਹੀਆਂ ਕੂੜੀਆਂ, ਨਾਮ ਰਤੇ ਪਾਤਸ਼ਾਹ। ਜਿਉ ਪੁਰਖੈ ਘਰ ਭਗਤੀ ਨਾ ਰਹੈ, ਅਤ ਲੋਚੈ ਭਗਤੀ ਭਾਏ। ਬਹੁ ਰਸ ਸਾਲਣੇ ਸਵਾਰ ਦੀ, ਖਟ ਰਸ ਮਿੱਠੇ ਪਾਏ। ਤਿਉ ਬਾਣੀ ਭਗਤ ਸਲਾਹਾਂਦੇ, ਹਰ ਨਾਮੈ ਚਿਤ ਲਾਏ। ਮਨ ਤਨ ਧਨ ਆਗੈ ਰਾਖਿਆ, ਸਿਰ ਵੇਚਿਆ ਗੁਰ ਆਗੈ ਜਾਏ। ਭੈ ਭਗਤੀ ਭਗਤ ਬਹੁ ਲੋਚਦੇ, ਪ੍ਰਭ ਲੋਚਾਂ ਪੂਰ ਮਿਲਾਏ। ਹਰ ਪ੍ਰਭ ਵੇ ਪਰਵਾਓ ਹੈ, ਕਿਤ ਖਾਧੈ ਤਿਪਤਾਏ। ਸਤਿਗੁਰ ਕੈ ਭਾਣੈ ਜੋ ਚਲੈ, ਤਿਪਤਾਸੈ ਹਰ ਗੁਣ ਗਾਏ। ਧਨ ਧਨ ਕਲ ਜੁਗ ਨਾਨਕਾ, ਜੇ ਚੱਲੇ ਸਤਿਗੁਰ ਭਾਏ। ਸਤਿਗੁਰੂ ਨਾ ਸੇਵਿਓ, ਸ਼ਬਦ ਨਾ ਰਖਿਓ ਉਰਧਾਰ। ਧਿਗ ਤਿਨਾ ਕਾ ਜੀਵਿਆ, ਕਿਤ ਆਏ ਸੰਸਾਰ। ਗੁਰਮਤਿ ਭੋ ਮਨ ਪਵੈ, ਤਾਂ ਹਰ ਰਸ ਲੱਗੈ ਪਿਆਰ। ਨਾਉ ਮਿਲੈ ਧੁਰ ਲਿਖਿਆ, ਜਨ ਨਾਨਕ ਪਾਰ ਉਤਾਰ। ਮਾਇਆ ਮੋਹਿ ਜਗ ਭਰਮਿਆ, ਘਰ ਮੁਸੈ ਖਬਰ ਨਾ ਹੋਏ। ਕਾਮ ਕ੍ਰੋਧ ਮਨ ਹਿਰ ਲਿਆ, ਮਨ ਮੁਖ ਅੰਧਾ ਲੋਏ। ਗਿਆਨ ਖੜਗ ਪੰਚ ਦੂਤ ਸੰਘਾਰੇ, ਗੁਰਮਤਿ ਜਾਗੈ ਸੋਏ। ਨਾਮ ਰਤਨ ਪਰਗਾਸਿਆ, ਮਨ ਤਨ ਨਿਰਮਲ ਹੋਏ। ਨਾਮਹੀਨ ਨਕਟੇ ਫਿਰੈ, ਬਿਨ ਨਾਵੈ ਬਹਿ ਰੋਏ। ਨਾਨਕ ਜੋ ਧੁਰ ਕਰਤੈ ਲਿਖਿਆ, ਸੋ ਮੇਟ ਨਾ ਸਕੈ ਕੋਇ। ਗੁਰਮੁਖਾ ਹਰਦਨ ਖਟਿਆ, ਗੁਰ ਕੈ ਸ਼ਬਦ ਵਿਚਾਰ। ਨਾਮ ਪਦਾਰਥ ਪਾਇਆ, ਅਤੁੱਟ ਭਰੇ ਭੰਡਾਰ। ਹਰ ਗੁਣ ਬਾਣੀ ਉਚਰੈ, ਅੰਤ ਨਾ ਪਾਰਾਵਾਰ। ਨਾਨਕ ਸਭ ਕਾਰਣ ਕਰਤਾ ਕਰੈ, ਵੇਖੈ ਸਿਰਜਨਹਾਰ। ਗੁਰਮੁਖ ਅੰਤਰ ਸਹਿਜ ਹੈ, ਮਨ ਚੜਿਆ ਦਸਵੇਂ ਆਕਾਸ। ਤਿਥੈ ਊਗ ਨਾ ਭੁਖ ਹੈ, ਹਰ ਅੰਮ੍ਰਿਤ ਨਾਮ ਸੁਖ ਵਾਸ। ਨਾਨਕ ਦੁਖ ਸੁਖ ਵਿਆਪਤ ਨਹੀਂ, ਜਿਥੈ ਆਤਮ ਰਾਮ ਪਰਗਾਸ। ਕਾਮ ਕ੍ਰੋਧ ਕਾ ਚੋਲੜਾ, ਸਭ ਗਲ ਆਏ ਪਾਏ। ਇਕ ਉਪਜੈ ਇਕ ਬਿਨਸ ਜਾਹੇ, ਹੁਕਮੇ ਆਵੈ ਜਾਏ। ਜੰਮਣ ਮਰਣਾ ਚੁਕੈ, ਰੰਗ ਲੱਗਾ ਦੂਜੈ ਭਾਏ। ਬੰਧਨ ਬੰਧ ਭਵਾਈਅਨ, ਕਰਨਾ ਕਛੂ ਨ ਜਾਏ। ਜਿਨ ਕੋ ਕਿਰਪਾ ਧਾਰੀਅਨ, ਤਿਨਾ ਸਤਿਗੁਰ ਮਿਲਿਆ ਆਏ। ਸਤਿਗੁਰ ਮਿਲੇ ਉਲਟੀ ਭਈ, ਮਰ ਜੀਵਿਆ ਸਹਿਜ ਸੁਭਾਏ। ਨਾਨਕ ਭਗਤੀ ਰਤਿਆ, ਹਰ ਹਰ ਨਾਮ ਸਮਾਏ। ਮਨ ਮੁਖ ਚੰਚਲ ਮਤ ਹੈ, ਅੰਤਰ ਬਹੁਤ ਚਤੁਰਾਈ। ਕੀਤਾ ਕਰਤਿਆ ਬਿਰਥਾ ਗਿਆ, ਇਕ ਤਿਲ ਥਾਏ ਨਾ ਪਾਈ। ਪੁੰਨ ਦਾਨ ਜੋ ਬੀਜ ਦੇ, ਸਭ ਧਰਮ ਰਾਏ ਕਹਿ ਜਾਈ। ਬਿਨ ਸਤਿਗੁਰੂ ਜਮ ਕਾਲ ਨਾ ਛੋਡਈ, ਦੂਜੈ ਭਾਏ ਖੁਆਈ। ਜੋ ਬਨ ਜਾਂਦਾ ਨਦਰ ਨ ਆਵਈ, ਜਰ ਪਹੁੰਚੈ ਮਰ ਜਾਈ। ਪੁੱਤ ਕਲਤ ਮੋਹਿਤ ਹੈ, ਅੰਤ ਬੇਲੀ ਕੋ ਨਾ ਸਖਾਈ। ਸਤਿਗੁਰ ਸੇਵੇ ਸੋ ਸੁਖ ਪਾਏ, ਨਾਮ ਵਸੈ ਮਨ ਆਈ।
ਨਾਨਕ ਸੇ ਵੱਡੇ ਵਡਭਾਗੀ, ਜੇ ਗੁਰਮੁਖ ਨਾਮ ਸਮਾਈ। ਮਨਮੁਖ ਨਾਮ ਨਾ ਚੇਤਨੀ, ਬਿਨ ਨਾਵੈ ਦੁਖ ਰੋਏ। ਆਤਮਾ ਰਾਮ ਨਾ ਪੂਜਨੀ, ਦੂਜੈ ਕਿਉ ਸੁਖ ਹੋਏ। ਹੋ ਮੈਂ ਅੰਤਰ ਮੈਲ ਹੈ, ਸ਼ਬਦ ਨਾ ਕਾਢੈ ਧੋਏ। ਨਾਨਕ ਬਿਨ ਨਾਵੈ ਮੈਲਿਆ, ਮੂਏ ਜਨਮ ਪਦਾਰਥ ਖੋਏ। ਮਨਮੁਖ ਬੋਲੇ ਅੰਧਲੇ, ਤਿਸ ਮੈਂ ਅਗਨੀ ਕਾ ਵਾਸ। ਬਾਣੀ ਸੁਰਤ ਨਾ ਬੁਝਨੀ, ਸ਼ਬਦ ਨਾ ਕਰੈ ਪਰਗਾਸ। ਓ ਨਾ ਆਪਣੀ ਅੰਦਰ ਸੁਧ ਨਹੀਂ, ਗੁਰ ਬਚਰ ਨਾ ਕਰੈ ਵਿਸਾਸ। ਗਿਆਨੀਆ ਅੰਦਰ ਗੁਰ ਸ਼ਬਦ ਹੈ, ਨਿਤ ਹਰਿ ਲਿਵ ਸਦਾ ਵਿਗਾਸ। ਹਰ ਗਿਆਨੀਆਂ ਕੀ ਰਖਦਾ, ਹਉ ਸਦ ਬਲਿਹਾਰੀ ਤਾਸ। ਗੁਰਮੁਖ ਜੋ ਹਰ ਸੇਵਦੇ, ਜਨ ਨਾਨਕ ਤਾਂ ਕਾ ਦਾਸ। ਮਾਇਆ ਭੁਯੰਗਮ ਸਰਪ ਹੈ, ਜਗ ਘੇਰਿਆ ਬਿਖ ਮਾਏ। ਬਿਖ ਕਾ ਮਾਰਨ ਹਰ ਨਾਮ ਹੈ, ਗੁਰ ਗਰੁੜ ਸ਼ਬਦ ਮੁਖ ਪਾਏ। ਜਿਨ ਕੋ ਪੂਰਬ ਲਿਖਿਆ, ਤਿਨ ਸਤਿਗੁਰ ਮਿਲਿਆ ਆਏ। ਮਿਲ ਸਤਿਗੁਰ ਨਿਰਮਲ ਹੋਇਆ, ਬਿਖੋ ਮੈਂ ਗਿਆ ਬਿਲਾਏ। ਗੁਰਮੁਖਾਂ ਕੇ ਮੁਖ ਉਜਲੇ, ਹਰ ਦਰਗਹਿ ਸੋਭਾ ਪਾਏ। ਜਨ ਨਾਨਕ ਸਦਾ ਕੁਰਬਾਨ ਤਿਨ, ਜੋ ਚਾਲੈ ਸਤਿਗੁਰ ਭਾਏ। ਸਤਿਗੁਰ ਪੁਰਖ ਨਿਰਵੈਰ ਹੈ, ਨਿਤ ਹਿਰਦੈ ਹਰਿ ਲਿਵ ਲਾਏ। ਨਿਰਵੈਰੈ ਨਾਲ ਵੈਰ ਰਚਾਏਂਦਾ, ਆਪਣੇ ਘਰ ਲੋਕੀ ਲਾਏ। ਅੰਤਰ ਕ੍ਰੋਧ ਅਹੰਕਾਰ ਹੈ, ਅਨਦਿਨ ਜਲੈ ਸਦਾ ਦੁਖ ਪਾਏ। ਕੂੜ ਬੋਲ ਬੋਲ ਨਿਤ ਭੋਕਦੇ, ਬਿਖ ਖਾਦੇ ਦੂਜੈ ਭਾਏ। ਬਿਖ ਮਾਇਆ ਕਾਰਨ ਭਰਮ ਦੇ, ਫਿਰ ਘਰ ਘਰ ਪਤ ਗਵਾਏ। ਬੇਸੁਆ ਕੇਰੇ ਪੂਤ ਜਿਉ, ਪਿਤਾ ਨਾਮ ਤਿਸ ਜਾਏ। ਹਰ ਹਰ ਨਾਮ ਨਾ ਚੇਤਨੀ, ਕਰਤੈ ਆਪ ਖੁਆਏ। ਹਰ ਗੁਰਮੁਖ ਕਿਰਪਾ ਧਾਰੀਅਨ, ਜਨ ਵਿਛੜੇ ਆਪ ਮਿਲਾਏ। ਜਨ ਨਾਨਕ ਤਿਸ ਬਲਿਹਾਰਣੈ, ਜੋ ਸਤਿਗੁਰ ਲਾਗੇ ਪਾਏ। ਨਾਮ ਲਗੇ ਸੇ ਉਬੁਰੇ, ਬਿਨ ਨਾਵੈ ਜਮਪੁਰ ਜਾਏ। ਨਾਨਕ ਬਿਨ ਨਾਵੈ ਸੁਖ ਨਹੀਂ, ਆਏ ਗਏ ਪਛਤਾਏ। ਚਿੰਤਾ ਧਾਵਤ ਰਹਿ ਗਏ, ਤਾ ਮਨ ਭਇਆ ਆਨੰਦ। ਗੁਰ ਪ੍ਰਸਾਦੀ ਬੁਝੀਐ, ਸਾਧਨ ਸੁਤੀ ਨਿਚਿੰਦ। ਜਿਨ ਕੋ ਪੂਰਬ ਲਿਖਿਆ, ਤਿਨਾ ਭੇਟਿਆ ਗੁਰ ਗੋਬਿੰਦ। ਨਾਨਕ ਸਹਜੇ ਮਿਲ ਰਹੇ, ਹਰ ਪਾਇਆ ਪਰਮਾਨੰਦ। ਸਤਿਗੁਰ ਸੇਵਨ ਆਪਣਾ, ਗੁਰ ਸਬਦੇ ਵਿਚਾਰ। ਸਤਿਗੁਰ ਕਾ ਭਾਣਾ ਮਨ ਲੈਨ, ਹਰ ਨਾਮ ਰਖੈ ਉਰਧਾਰ। ਐਥੈ ਓਥੈ ਮੰਨਿਅਨ, ਹਰ ਨਾਮ ਲਗੇ ਵਾਪਾਰ। ਗੁਰਮੁਖ ਸ਼ਬਦ ਸਿਆਪਦੇ, ਤਿਤ ਸਾਚੈ ਦਰਬਾਰ। ਸੱਚਾ ਸੌਂਦਾ ਖਰਚ ਸਚ, ਅੰਤਰ ਪਿਰਮ ਪਿਆਰ। ਜਮ ਕਾਲ ਨੇੜ ਨਾ ਆਵਈ, ਆਪ ਬਖਸ਼ੇ ਕਰਤਾਰ। ਨਾਨਕ ਨਾਮ ਰਤੇ ਸੇ ਧਨਵੰਤ ਹੈਨ, ਨਿਰਧਨ ਹੋਰ ਸੰਸਾਰ।
ਜਨ ਕੀ ਟੇਕ ਹਰ ਨਾਮ, ਹਰ ਬਿਨ ਨਾਵੈ ਠਵਰ ਨਾ ਠਾਉ। ਗੁਰਮਤਿ ਨਾਉ ਮਨ ਵਸੈ, ਸਹਜੇ ਸਹਿਜ ਸਮਾਉ। ਵਡ ਭਾਗੇ ਨਾਮ ਧਿਆਇਆ, ਅਹਨਿਸ ਲਾਗਾ ਭਾਉ। ਜਨ ਨਾਨਕ ਮੰਗੈ ਧੂੜ ਤਿਨ, ਹੋਂ ਸਦ ਕੁਰਬਾਨੈ ਜਾਉ। ਲਖ 84 ਮੇਦਨੀ, ਤਿਸਨਾ ਜਲਤੀ ਕਰੇ ਪੁਕਾਰ। ਇਹੋ ਮੋਹ ਮਾਇਆ ਸਭ ਪਸਰਿਆ, ਨਾਲ ਚਲੈ ਨਾ ਅੰਤੀ ਵਾਰ। ਬਿਨ ਹਰ ਸ਼ਾਂਤ ਨਾ ਆਵੈ, ਕਿਸ ਆਗੈ ਕਰੀ ਪੁਕਾਰ। ਵਡ ਭਾਗੇ ਸਤਿਗੁਰ ਪਾਇਆ, ਬੂਝਿਆ ਬ੍ਰਹਮ ਵਿਚਾਰ। ਤਿਸਨਾ ਅਗਨ ਸਭ ਬੁਝ ਗਈ, ਜਨ ਨਾਨਕ ਹਰ ਉਰਧਾਰ। ਅਸੀਂ ਖੱਤੇ ਬਹੁਤ ਕਮਾਵਦੇ, ਅੰਤ ਨਾ ਪਾਰਾਵਾਰ। ਹਰ ਕਿਰਪਾ ਕਰ ਕੈ ਬਖਸ਼ ਲੈਹੋ, ਹੋਂ ਪਾਪੀ ਵਡ ਗੁਨਹਗਾਰ। ਹਰ ਜਿਉ ਲੇਖੈ ਵਾਰ ਨ ਆਵਈ, ਤੂੰ ਬਖਸ਼ ਮਿਲਾਵਣ ਹਾਰ। ਗੁਰ ਤੁਠੈ ਹਰ ਪ੍ਰਭ ਮੇਲਿਆ, ਸਭ ਕਿਲਵਿਖ ਕਟ ਵਿਕਾਰ। ਜਿਨਾ ਹਰ ਹਰ ਨਾਮ ਧਿਆਇਆ, ਜਨ ਨਾਨਕ ਤਿਨ ਜੈਕਾਰ। ਵਿਛੁੜ ਵਿਛੁੜ ਜੋ ਮਿਲੇ, ਸਤਿਗੁਰ ਕੈ ਭੈ ਭਾਏ। ਜਨਮ ਮਰਨ ਨੇ ਚਲ ਭਏ, ਗੁਰਮੁਖ ਨਾਮ ਧਿਆਏ। ਗੁਰ ਸਾਧੂ ਸੰਗਤ ਮਿਲੈ, ਹੀਰੇ ਰਤਨ ਲਭਨ। ਨਾਨਕ ਲਾਲ ਅਮੋਲਕਾ, ਗੁਰਮੁਖ ਖੋਜ ਲਹਨ। ਮਨਮੁਖ ਨਾਮ ਨਾ ਚੇਤਿਓ, ਧਿਗ ਜੀਵਨ ਧਿਗ ਵਾਸ। ਜਿਸ ਦਾ ਦਿੱਤਾ ਖਾਣਾ ਪਹਿਨਣਾ, ਸੋ ਮਨ ਨਾ ਵਸਿਓ ਗੁਣ ਤਾਸ। ਇਹੋ ਮਨ ਸ਼ਬਦ ਨਾ ਭੇਦਿਓ, ਕਿਉ ਹੋਵੈ ਘਰ ਵਾਸ। ਮਨ ਮੁਖੀਆਂ ਦੋਹਾ ਗਣੀ, ਆਵਣ ਜਾਣ ਮੁਆਸ। ਗੁਰਮੁਖ ਨਾਮ ਸੁਹਾਗ ਹੈ, ਮਸਤਕ ਮਣੀ ਲਿਖਿਆਸ। ਹਰ ਹਰ ਨਾਮ ਉਰਧਾਰਿਆ, ਹਰ ਹਿਰਦੈ ਕਮਲ ਪ੍ਰਗਾਸ। ਸਤਿਗੁਰ ਸੇਵਨ ਆਪਣਾ, ਹੋਂ ਸਦ ਬਲਿਹਾਰੀ ਤਾਸ। ਨਾਨਕ ਤਿਨ ਮੁਖ ਉਜਲੇ, ਜਿਨ ਅੰਤਰ ਨਾਮ ਪ੍ਰਗਾਸ। ਸ਼ਬਦ ਮਰੈ ਸੋਈ ਜਨ ਸੀਜੈ, ਬਿਨ ਸ਼ਬਦੈ ਮੁਕਤ ਨਾ ਹੋਈ। ਭੇਖ ਕਰੈ ਬਹੁ ਕਰਮ ਵਿਗੂਤੇ, ਭਾਈ ਦੂਜੈ ਪ੍ਰਜ ਵਿਗੋਈ। ਨਾਨਕ ਬਿਨ ਸਤਿਗੁਰ ਨਾਉ ਨਾ ਪਾਈਐ, ਜੇ ਸੋ ਲੋਚੈ ਕੋਈ। ਹਰ ਕਾ ਨਾਉ ਅਤ ਵਡ ਊਚਾ, ਊਚੀ ਹੂੰ ਊਚਾ ਹੋਈ। ਆਪੜ ਕੋਇ ਨ ਸਕਈ, ਜੇ ਸੋ ਲੋਚੈ ਕੋਈ। ਮੁਖ ਸੰਜਮ ਹੱਛਾ ਨਾ ਹੋਵਈ, ਕਰ ਭੇਖ ਭਵੈ ਸਭ ਕੋਇ। ਗੁਰ ਕੀ ਪੌੜੀ ਜਾਏ ਚੜ੍ਹੈ, ਕਰਮ ਪਰਾਪਤ ਹੋਈ। ਅੰਤਰ ਆਏ ਵਸੈ, ਗੁਰ ਸ਼ਬਦ ਵਿਚਾਰੈ ਕੋਇ। ਨਾਨਕ ਸ਼ਬਦ ਮਰੈ ਮਨ ਮਾਨੀਐ, ਸਾਚੇ ਸਾਚੀ ਸੋਈ। ਮੀਰਾ ਮੀਰਾ ਕਰਦੇ ਬਚਮੂਏ, ਹੋ ਮੈਂ ਕਰਤੁ ਵਿਆਏ। ਮਨ ਮੁਖਾ ਰਵਾਰ ਨਾ ਪਰ ਹੈ, ਅਦ ਵਿਚ ਰਹਿ ਲਵਟਾਏ। ਜੋ ਤੋ ਲਿਖਿਆ ਸੋ ਕਮਾ ਬਣਾਉ, ਕਰਨਾ ਕਛੂ ਨ ਜਾਏ। ਗੁਰਮਤਿ ਗਿਆਨ ਰਤਨ ਮਨ ਵਸਾਏ, ਸਭ ਦੇਖਿਆ ਬ੍ਰਹਮ ਸੁਭਾਏ। ਨਾਨਕ ਸਾਗਰ ਬਹੁਤੇ ਵਡਭਾਗੀ ਚੜਾਏ, ਤੇ ਭਉਜਲ ਪਾਰ ਲੰਘਾਏ, ਤੇ ਭਉਜਲ ਪਾਰ ਲੰਘਾਏ। ਬਿਨ ਸਾਗਰ ਦਾਤਾ ਕੋ ਨਹੀਂ, ਜੋ ਹਰ ਨਾਮ ਦੇ ਆਧਾਰ। ਗੁਰ ਕਿਰਪਾ ਤੇ ਨੋ ਮਨ ਵਸਾਏ, ਸਦਾ ਰਹੈ ਉਰਤਾਰ।
ਤ੍ਰਿਸ਼ਨਾ ਬੁਝੈ ਤਤ ਹੋਇ ਹਰਿ ਕੈ ਨਾਇ ਪਿਆਰ। ਨਾਨਕ ਗੁਰਮੁ ਪਾਈਐ ਹਰਿ ਆਪਣੀ ਕਿਰਪਾ ਧਾਰ। ਬਿਨ ਸ਼ਬਦੈ ਜਗਤ ਵਰਲਿਆਉ ਕਹਿਣਾ ਕਛੂ ਨ ਜਾਏ। ਹਰ ਰਖੇ ਸੇ ਉਬਰੈ ਸ਼ਬਦ ਰਹਿ ਲਿਵ ਲਾਏ। ਨਾਨਕ ਕਰਤਾ ਸਭ ਕੇ ਜਾਣਦਾ ਜੇ ਰਖੀ ਬਣਤ ਬਣਾਏ। ਓਮ ਜਗ ਸਬਦੀ ਥਾਉ ਪੜ ਪੰਡਤ ਥਕੇ ਪੁਰਾਣ। ਬਿਕ ਮਾਇਆ ਮੋਹ ਨਾ ਮਿਟਈ ਵਿਚ ਹਉ ਮੈਂ ਆਵਣ ਜਾਣ। ਸਾਗੁਰ ਮਿਲਿਆ ਮਲ ਤਰੀ ਹਰ ਜਪਿਆ ਪੁਰਖ ਸੁਜਾਨ। ਜਿਨ ਹਰ ਹਰ ਪ੍ਰਭ ਸੇਵਿਆ ਜਨ ਨਾਨਕ ਸਦ ਕੁਰਬਾਨ। ਮਾਇਆ ਮੋਹ ਜਗ ਚਿਤ ਵਧੇ ਮਾਇਆ ਮੋਹ ਬਹੁ ਚਿਤ ਵਧੇ ਬਹੁ ਆਸਾ ਲੋ ਵਿਕਾਰ। ਮਨ ਮੁਗਵਤ ਨਾ ਥੀਐ ਮਨ ਬਿਸ ਜਾਏ ਖਿਨਵਾਰ। ਵਡ ਭਾਗ ਹੋਵੈ ਸਤਿਗੁਰ ਮਿਲੈ ਓ ਮੈਂ ਤਜੈ ਵਿਕਾਰ। ਹਰ ਨਾਮਾ ਜਪ ਸੁਖ ਪਾਇਆ ਜਨ ਨਾਨਕ ਸ਼ਬਦ ਵਿਚਾਰ। ਬਿਨ ਸਾਗੁਰ ਭਗਤ ਨ ਹੋਵਈ ਨਾਮ ਨ ਲੱਗੈ ਪਿਆਰ। ਜਨ ਨਾਨਕ ਨਾਮ ਰਦਿਆ ਗੁਰ ਕੈ ਹੇਤ ਪਿਆਰ। ਲੋਭੀ ਗਾਵੈ ਸਾਹੋ ਨ ਕੀਜੈ ਜੇ ਕਾ ਪਾਰ ਵਸਾਏ। ਅੰਤ ਕਾਲ ਤਿਥੈ ਧੋਹੈ ਜਿਥੈ ਹੱਥ ਨ ਪਾਏ। ਮਨ ਮੁਸੀਤੀ ਸੰਗ ਕਰੈ ਮੁ ਕਾਲਕ ਦਾਗ ਲਗਾਏ। ਮੋਹ ਕਾਲੇ ਤੇ ਲੋਭੀਆਂ ਜਸਨ ਜਨਮ ਗਵਾਏ। ਸਾਧ ਸੰਗਤ ਹਰ ਮੇਲ ਪ੍ਰਭ ਹਰ ਨਾਮ ਬਸੈ ਮਨ ਆਏ। ਜਨਮ ਮਰਨ ਕੀ ਮਲ ਉਤਰੈ ਜਨ ਨਾਨਕ ਹਰ ਗੁਣ ਗਾਏ। ਤੁਰ ਹਰ ਪ੍ਰਭ ਕਰਤੈ ਲਿਖਿਆ ਸੋ ਮਿਟਣਾ ਨ ਜਾਏ। ਜਿਉ ਪਿੰਡ ਸਬਦ ਸਦਾ ਪ੍ਰਤਪਾਲ ਕਰੇ ਹਰ ਰਾਏ। ਚੁਗਲ ਨਿੰਦਕ ਭੁਖੇ ਰੁਲ ਮੁਵੇ ਨ ਹੱਥ ਨ ਕੇਤਾਉ ਪਾਏ। ਬਾਹਰ ਪਾਖੰਡ ਸਭ ਕਰਮ ਕਰਹਿ ਮਨ ਹਿਰਦੈ ਕਪਟ ਕਮਾਏ। ਖੇਤ ਸਰੀਰ ਜੋ ਬੀਜਿਆ ਸੋ ਅੰਤ ਖਲੋ ਆਏ। ਨਾਨਕ ਕੀ ਪ੍ਰਬੇਨਤੀ ਹਰ ਭਾਵੈ ਬਖਸ਼ ਮਿਲਾਏ। ਮਨ ਆਵਣ ਜਾਣ ਨਾ ਸੁਝਈ ਨਾ ਸੁਝੈ ਦਰਬਾਰ। ਮਾਇਆ ਮੋਹ ਪਲਟਿਆ ਅੰਤਰ ਗਿਆਨ ਗੁਆਰ। ਤਬ ਨਰ ਸੁਤਾ ਜਾਗਿਆ ਸਿਰ ਡੰਡ ਲਗਾ ਬਹੁ ਭਾਰ। ਗੁਰਮੁਖਾਂ ਕਰਾਉ ਪਰਹਾ ਚੇਤਿਆ ਸੇ ਪਾਇ ਨ ਮੋਖ ਦੁਆਰ। ਨਾਨਕ ਆਪ ਉਹ ਉਦਰੈ ਸਭ ਕੁਟੰਬ ਤਰੈ ਪਰਵਾਰ। ਸ਼ਬਦ ਮਰੈ ਸੋ ਮੂਆ ਜਾਪੈ ਗੁਰ ਪ੍ਰਸਾਦੀ ਹਰ ਤ੍ਰਾਪੈ। ਹਰ ਦਰਗਹਿ ਗੁਰ ਸਬਦ ਧਿਆਪੈ ਬਿਨ ਸ਼ਬਦੈ ਮੂਆ ਹੈ ਸਭ ਕੋਇ। ਮਨ ਮੁਖ ਮੂਆ ਆਪਣਾ ਜਨਮ ਖੋਏ। ਹਰ ਨਾਮ ਨ ਚੇਤੈ ਅੰਤ ਦੁਖ ਰੋਏ। ਨਾਨਕ ਕਰਤਾ ਕਰੈ ਸੋ ਹੋਏ। ਗੁਰਮੁਖ ਬੁੱਢੇ ਕਦੇ ਨਾਹੀ ਜਿਨ੍ਹਾਂ ਅੰਤਰ ਸੁਧ ਗਿਆਨ। ਸਦਾ ਸਦਾ ਹਰ ਗੁਣ ਰਵੈ ਅੰਤਰ ਸਹਿਜ ਧਿਆਨ। ਉਨਾ ਸਦਾ ਆਨੰਦ ਵਿਵੇਕ ਰਹੈ ਦੁਖ ਸੁਖ ਏਕ ਸਮਾਨ। ਤਿਨਾ ਨਦੀ ਕੋ ਆਇਆ ਸਵਾ ਤੋਂ ਰਾਮ ਪਛਾਣ। ਮਨ ਮੁਖ ਬਾਲਕ ਵਿਦ ਸਮਾਨ ਹੈ ਜਿਨਾ ਅੰਤਰ ਹਰ ਸੁਤ ਨਾਹੀ। ਵਿੱਚ ਹਉਮੈ ਕਰਮ ਕਮਾਵਦੇ ਸਭ ਧਰਮ ਰਾਇ ਕੈ ਜਾਹੀ। ਗੁਰਮੁਖ ਅੱਛੇ ਨਿਰਮਲੈ ਗੁਰ ਕੈ ਸ਼ਬਦ ਸੁਭਾਏ।
ਉਹਨਾਂ ਮੈਲ ਪਤੰਗ ਨ ਲੱਗਈ, ਜੇ ਚੱਲਣ ਸਾਗਰ ਪਾਏ। ਮਨ ਮੁਖ ਝੂਠ ਨ ਉਤਰੈ, ਜੇ ਸੋ ਧੋਵਣ ਪਾਏ। ਨਾਨਕ ਗੁਰਮੁਖ ਮਿਲਿਆ ਨ, ਗੁਰ ਕੇ ਅੰਗ ਸਮਾਏ। ਬੁਰਾ ਕਰੈ ਸੋ ਕਿਹਾ ਸਿਜੈ, ਆਪਣਾ ਰੋਇਆ ਪਹਿੀ ਦਜੈ। ਮਨ ਮੁਖ ਕਮਲਾ ਰਗੜੈ ਲੁਜੈ, ਗੁਰਮੁਖ ਹੋਏ ਤੇ ਸਭ ਕਿਛ ਸੁਝੈ। ਨਾਨਕ ਗੁਰਮੁਖ ਮਨ ਸੋ ਲੁਜੈ, ਜਿਨਾ ਸਾਗਰ ਪੁਰਖ ਨਾ ਸੇਵਿਓ। ਸ਼ਬਦ ਨਾ ਕੀਤੋ ਵਿਚਾਰ, ਹੋਈ ਮਾਨਸ ਜੋ ਨ ਆਖੀਐਨ ਪਸ਼ੂ ਢੋਰ ਗਵਾਰ। ਉਹਨਾਂ ਅੰਤਰ ਗਿਆਨ ਨਾ ਧਿਆਨ ਹੈ, ਹਰਿ ਸੋ ਪ੍ਰੀਤ ਨ ਪਿਆਰ। ਮਨ ਮੁਖ ਮੁਏ ਬੇਕਾਰ ਮੈਂ, ਮਰ ਜਮੈ ਵਾਰੋ ਵਾਰ। ਜੀਵ ਦਇਆ ਨੋ ਮਿਲੈ ਸੋ ਜੀਵ ਦੇ, ਹਰ ਜਗ ਜੀਵਨ ਉਰ ਧਾਰ। ਨਾਨਕ ਗੁਰਮੁਖ ਸੋਹਣੇ, ਤਿਤ ਸੱਚਾ ਦਰਬਾਰ। ਹਰ ਮੰਦਰ ਹਰ ਸਾਜਿਆ, ਹਰ ਵਸੈ ਜਿਸ ਨਾਲ। ਗੁਰੂ ਮਤੀ ਹਰ ਪਾਇਆ, ਮਾਇਆ ਮੋਹ ਪਰਜਾਲ। ਹਰ ਮੰਦਰ ਵਤ ਅਨੇਕ ਹੈ, ਨਾਮ ਨਿਤ ਨਾਮ ਸਮਾਲ। ਧੰਨ ਭਗਵੰਤੀ ਨਾਨਕਾ, ਜਿਨਾ ਗੁਰਮੁਖ ਲੱਦਾ ਹਰ ਭਾਲ। ਵਡ ਭਾਗੀ ਗੜ ਮੰਦਰ ਖੋਜਿਆ, ਹਰ ਹਿਰਦੈ ਪਾਇਆ ਨਾਲ। ਮਨ ਮੁਖ ਦੈ ਦਿਸ ਫਿਰ ਰਹੈ, ਆਤ ਤ੍ਰਿਸ਼ਨਾ ਲੋ ਵਿਕਾਰ। ਮਾਇਆ ਮੋਹ ਨ ਝੁਕਈ, ਮਰ ਜਮ ਹੈ ਵਾਰੋ ਵਾਰ। ਸਾਗਰ ਸੀਵ ਸੁਖ ਪਾਇਆ, ਤ੍ਰਿਸ਼ਨਾ ਤਜ ਵਿਕਾਰ। ਜਨਮ ਮਰਨ ਕਾ ਦੁਖ ਗਿਆ, ਜਨ ਨਾਨਕ ਸ਼ਬਦ ਵਿਚਾਰ। ਹਰ ਹਰ ਨਾਮ ਧਿਆਏ ਮਾਨੋ, ਹਰ ਦਰਗਾਹ ਪਾਵੈ ਮਾਨੋ। ਕਿਲ ਵਿਕਿਸ ਪਾਪ ਸਭ ਕਟਿਐ, ਹਉਮੈ ਚੁਕੈ ਗੁਮਾਨ। ਗੁਰਮੁਖ ਕਮਲ ਬਿਗਿਸਿਆ, ਸਵਾ ਤੁਮ ਬ੍ਰਹਮ ਪਛਾਨ। ਹਰ ਹਰ ਕਿਰਪਾ ਤਾਰ ਪ੍ਰਭ, ਜਨ ਨਾਨਕ ਜਪ ਹਰ ਨਾਮ। ਰਾਸਰੀ ਧਰਮੰਤੀ ਜਾਣੀਐ ਭਾਈ, ਜਸਾ ਗੁਰ ਕੀ ਕਾਰ ਕਮਾਏ। ਤਨ ਮਨ ਸੋਪੈ ਜੀ ਸੋ ਭਾਈ, ਲੈ ਹੁਕਮ ਫੇਰਾਓ। ਜਹ ਬੈਸਾਵੈ ਬੈਸੈ ਭਾਈ, ਜਹ ਭੇਜੈ ਤੈ ਜਾਓ। ਏਵੜ ਧਨ ਹੋਰ ਕੋ ਨਹੀਂ ਭਾਈ, ਜੀਵੜ ਸੱਚਾ ਨਾਉ। ਸਦਾ ਸੱਚੇ ਕੇ ਗੁਣ ਗਾਵਾਂ ਭਾਈ, ਸਦਾ ਸੱਚੇ ਕੈ ਸੰਗ ਰਹਾਉ। ਪੈਨਣ ਗੁਣ ਚੰਗਿਆਈਆਂ ਭਾਈ, ਆਪਣੀ ਪਦ ਕੇ ਸਾਧਿਆ ਪੈ ਖਾਏ। ਤਿਸ ਕਾ ਕਿਆ ਸਹਿਲਾਈਐ ਭਾਈ, ਦਰਸ਼ਨ ਕਉ ਬਲ ਜਾਏ। ਸਾਗੁਰ ਵਿੱਚ ਵਡੀਆਂ ਵਡਿਆਈਆਂ ਭਾਈ, ਕਰਮ ਲੈ ਤਾਂ ਪਾਏ। ਇਕ ਹੁਕਮ ਮਨ ਨਾ ਜਾਣੀ ਪਾਈ, ਦੂਜੇ ਭਾਏ ਫਿਰ ਆਏ। ਸੰਗ ਢੋਈ ਨਾ ਮਿਲੈ ਭਾਈ, ਵੈਸਨ ਮਿਲੈ ਨਾ ਥਾਉ। ਨਾਨਕ ਹੁਕਮ ਤੇਰਾ ਮਿਲਾਇ ਸੀ ਭਾਈ, ਜਨ ਧਰਿ ਕਮਾਇਆ ਨਾਉ। ਤਿਨ ਵਿਟਹੁ ਵਾਰਿਆ ਭਾਈ, ਤਿਨ ਕੋ ਸਦ ਬਲਿਹਾਰੈ ਜਾਉ। ਸੇ ਦਾੜੀਆਂ ਸਚੀਆਂ, ਜੇ ਗੁਰ ਚਰਨੀ ਲਾਗਨ। ਅੰਧ ਸੇਵਨ ਗੁਰ ਆਪਣਾ ਅਨ ਦਿਨ ਅਨ ਦਰਹਨ। ਨਾਨਕ ਸੇ ਮੋ ਸੋਹਣੇ, ਸੱਚੇ ਦਰ ਦੇ ਸਨ। ਮੁਖ ਸੱਚੇ ਸਚ ਦਾੜੀਆਂ, ਸੱਚ ਬੋਲੇ ਸਚ ਕਮਾਹੇ। ਸੱਚਾ ਸ਼ਬਦ ਮਨ ਵਸਿਆ, ਸਾ ਗੁਰ ਮਾਹੇ ਸੁਮਾਏ। ਸਚੀ ਰਾਸੀ ਸਚ ਧਨ, ਉਤਮ ਪਦਵੀ ਪਾਹੇ। ਸੱਚ ਸੁਣੈ ਸਚ ਮਨ ਲੈਨੋ, ਸੱਚੀ ਕਾਰ ਕਮਾਏ। ਸੱਚੀ ਦਰਗਹਿ ਬੈਸਣਾ, ਸੱਚੇ ਮਾਹੇ ਸੁਮਾਏ। ਨਾਨਕ ਬਿਨ ਸਾਗੁਰ ਸੱਚ ਨਾ ਪਾਈਐ, ਮਨ ਮੁਖ ਭੂਲੇ ਜਾਏ। ਬਾਵੀ ਹਾਵ ਫਿਰੋ ਫਿਰੋ ਕਰੇ ਜਨ ਪ੍ਰੇਮ ਪਿਆਰ। ਗੁਰ ਮਿਲੈ ਸੀਤਲ ਜਲ ਪਾਇਆ, ਸਭ ਦੁਖ ਨਿਵਾਰਨ ਹਾਰ। ਤੇ ਚੁਕੈ ਸਹਿਜ ਉਪਜਾਏ, ਚੁਕੈ ਕੂਕ ਪੁਕਾਰ। ਨਾਨਕ ਗੁਰਮੁਖ ਸਾਧ ਹੋਏ, ਨਾਮ ਰਖੋਰ ਧਾਰ। ਬਬੀਹਾ ਤੂੰ ਸੱਚ ਚਾਉ, ਸੱਚੇ ਸੋਧ ਵਿਲਾਏ।
ਬੋਲਿਆ ਤੇਰਾ ਥਾਏ ਭਵੈ ਗੁਰਮੁਖ ਹੋਏ ਅਲਾਏ, ਸ਼ਬਦ ਚੀਤ ਉਤਰੈ ਮਨ ਲੈ ਰਜਾਏ। ਚਾਰੇ ਕੁੰਡਾ ਚੋਕ ਵਰਸਦਾ, ਬੂੰਦ ਪਵੈ ਸਹਿ ਸੁਭਾਏ। ਜਲ ਹੀ ਤੇ ਸਭ ਉਪਜੈ, ਬਿਨ ਜਲ ਪਿਆਸ ਨ ਜਾਏ। ਨਾਨਕ ਹਰ ਜਲ ਜਨ ਪੀਆਓ, ਤੇ ਭੂਖ ਨ ਲਾਗੈ ਆਏ। ਬਵੀਹਾ ਤੂੰ ਸਹਿਜ ਬੋਲੋ, ਸੱਚੇ ਸਭ ਸੁਭਾਏ। ਸਭ ਕਿਛ ਤੇਰੇ ਨਾਲ ਹੈ, ਸਾਗੋ ਦੀਆ ਦਿਖਾਏ। ਆਪ ਪਛਾਣੈ ਪ੍ਰੀਤ ਮਿਲੈ, ਬੁੱਟਾ ਸ਼ਹਿਬਰ ਲਾਏ। ਝਿਮ ਝਿਮ ਅਮਰਤ ਵਰਸਦਾ, ਦਸਨਾ ਭੁਗ ਸਭ ਜਾਏ। ਕੂਕ ਪੁਕਾਰ ਨ ਹੋਵੀ, ਜੋਤੀ ਜੋਤ ਮਿਲਾਏ। ਨਾਨਕ ਸੁਖ ਸਵਣ ਸੁਹਾਗਣੀ, ਸੱਚੇ ਨਾਮ ਸਮਾਏ। ਤੁਰੋ ਖਸੋਂ ਭੇਜਿਆ, ਸੱਚਾ ਹੁਕਮ ਪਠਾਏ। ਇੰਦ ਵਰਸੈ ਦਇਆ ਕਰ, ਗੂੜੀ ਸ਼ਹਿਬਰ ਲਾਏ। ਬਵੀ ਹੈ ਤਨ ਮਨ ਸੁਖ ਹੋਏ, ਜਾ ਤਤ ਬੂੰਦ ਮੋਇ ਪਾਏ। ਅਨ ਧਨ ਬਹੁਤਾ ਉਪਜੈ, ਧਾਤੀ ਸੋਭਾ ਪਾਏ। ਅੰਨ ਲੋ ਭਗਤ ਕਰੇ, ਗੁਰ ਕੈ ਸਭ ਸਮਾਏ। ਆਪੇ ਸੱਚਾ ਬਖਸ਼ ਲੈ, ਕਰ ਕਿਰਪਾ ਕਰੈ ਰਜਾਏ। ਹਰ ਗੁਣ ਗਾਵੋ ਕਾਮਣੀ, ਸੱਚੇ ਸਭ ਸਮਾਏ। ਭੈ ਕਾ ਸਹਿਜ ਸ਼ਿੰਗਾਰ ਕਰਹੁ, ਸਚ ਰਹੋ ਲਿਵ ਲਾਏ। ਨਾਨਕ ਨਾਮੁ ਮਨ ਵਸੈ, ਹਰਿ ਦਰਗਹਿ ਲੈ ਚੜਾਏ। ਬਵੀਆ ਸਗਲੀ ਧਰਤੀ ਜੇ ਫਿਰੈ, ਉੜ ਚੜ੍ਹੈ ਆਕਾਸ। ਸਾਗਰ ਮਿਲਿਆ ਜਲ ਪਾਈਐ, ਝੁਕੈ ਭੂਖ ਪਿਆਸ। ਜੀਉ ਪਿੰਡ ਸਭ ਤਿਸ ਕਾਉ, ਸਭ ਕੈ ਤਿਸ ਕੈ ਪਾਸ। ਬਿਨ ਬੋਲਿਆ ਸਭ ਕਿਛ ਜਾਣਦਾ, ਕਿਸ ਆਗੇ ਕੀਚੈ ਅਰਦਾਸ। ਨਾਨਕ ਘੜ ਘੜ ਏਕੋ ਵਰਤਦਾ, ਸ਼ਬਦ ਕਰੇ ਪ੍ਰਗਾਸ। ਨਾਨਕ ਤਿਸੈ ਬਸੰਤ ਹੈ, ਜੇ ਸਾਗਰ ਸੇਵ ਸਮਾਏ। ਹਰ ਬੁੱਟਾ ਮਨ ਤਨ ਸਭ ਪਰ ਫੜਾਏ, ਸਭ ਜਗ ਹਰੀ ਆਵਲ ਹੋਏ। ਸ਼ਬਦੈ ਸਦਾ ਬਸੰਤ ਹੈ, ਜਿਤ ਤਨ ਮਨ ਹਰਿਆ ਹੋਏ। ਨਾਨਕ ਨਾਮ ਨ ਵਿਸਰੈ, ਜਿਨ ਸਿਰਿਆ ਸਭ ਕੋਇ। ਨਾਨਕ ਤਿਨਾ ਬਸੰਤ ਹੈ, ਜਿਨਾ ਗੁਰਮੁਖ ਵਸਿਆ ਮਨ ਸੋਏ। ਹਰ ਬੁੱਠੇ ਮਨ ਤਾਂ ਪਰਬੜੈ, ਸਭ ਜਗ ਹਰਿਆ ਹੋਏ। ਵੱਡੇ ਝਾਲ ਚੁਲ ਮੁਲੈ, ਨਾ ਵਡਾ ਲਈਐ ਕਿਸ। ਨਾਉ ਲਈਐ ਪਰਮੇਸ਼ਰੈ, ਪਨ ਘਣ ਸਮਰਾਤ। ਹਰ ਹਠ ਪੀ ਤੂੰ ਤੂੰ ਕਰਹਿ, ਬੋਲੇ ਭਲੀ ਬਾਣ। ਸਾਹਿਬ ਸਦਾ ਦੂਰ ਹੈ, ਕਿਆ ਉੱਚੀ ਕਰੇ ਪੁਕਾਰ। ਜਿਨ ਜਗ ਤੋ ਪਾਏ ਹਰ ਕੀਆ, ਤਿਸੈ ਬਿਟੋ ਕੁਰਬਾਨ। ਆਪ ਛੋੜੈ ਤਾਂ ਸੋ ਮਿਲੈ, ਸੱਚਾਇਓ ਵਿਚਾਰ। ਹਉ ਮੈਂ ਫਿੱਕਾ ਬੋਲਣਾ, ਬੁਝ ਨ ਸਕਾ ਕਾਰ। ਵਾਣ ਤ੍ਰਿਣ ਤਿਰ ਭਵਨ, ਤੁਝੇ ਧਿਆਇਂਦਾ। ਅੰਧ ਸਦਾ ਵਿਹਾਣ, ਸਾ ਗੁਰ ਕਿਨੇ ਨ ਪਾਇਆ। ਕਰ ਕਥ ਕੇ ਵਿਚਾਰ, ਨਦਰ ਕਰੇ ਜੇ ਆਪਣੀ, ਤਾਂ ਪਹਿਲੇ ਸਵਾਰ। ਨਾਨਕ ਗੁਰਮੁਖ ਜਿਨੀ ਧਿਆਇਆ, ਆਏ ਸੀ ਪਰਵਾਨ। ਜੋਗ ਨਾ ਭਗਵੀ ਕਪੜੀ, ਜੋਗ ਨਾ ਮੈਲੇ ਵੇਸ। ਨਾਨਕ ਘਰ ਬੈਠਿਆ ਜੋ ਪਾਈਐ, ਸਤਿਗੁਰ ਕੈ ਉਪਦੇਸ। ਚਾਰੇ ਕੁੰਡਾ ਜੇ ਭਵੈ, ਵੇਦ ਪੜ੍ਹੈ ਜੁਗ ਚਾਰ। ਨਾਨਕ ਸਾਚਾ ਭੇਟੈ, ਹਰ ਮਨ ਵਸੈ ਪਾਵੈ ਮੋਖ ਦੁਆਰ। ਨਾਨਕ ਹੋਂ ਵਰਤੈ ਖਸਮ ਕਾ, ਮਤ ਭਵੇ ਫਿਰੈ ਚਲ ਚਿਤ। ਮਨ ਮੁ ਸੋਗਾ ਦੋਤੀ, ਸੁਖ ਕੈ ਪੁੱਛੈ ਮਿਤ। ਗੁਰਮੁਖ ਸੋਗਾ ਦੋਤੀ, ਸਗੁਰ ਸੋ ਲਾਏ ਚਿਤ। ਜਮਨ ਮਰਨ ਕਾ ਮੂਲ ਕਟਿਐ, ਤਾਂ ਸੁਖ ਹੋਵੀ ਮਹਿਤਾ। ਭੁਲਿਆ ਆਪ ਸਮਝਾਏ ਸੇ, ਜਾ ਕੋ ਨਦਰ ਕਰੇ। ਨਾਨਕ ਨਦਰੀ ਵਾਰੀ, ਕਰਨ ਪਲਾਉ ਕਰੇ। ਸ਼ਲੋਕ ਮਹੱਲਾ ਚੌਥਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਵਡਭਾਗੀਆਂ ਸੁਹਾਗਣੀ, ਜਿਨਾ ਗੁਰਮੁਖ ਮਿਲਿਆ ਹਰਿ ਰਾਏ।
ਅੰਤਰ ਜੋਤ ਪ੍ਰਗਾਸੀਆਂ ਨਾਨਕ ਨਾਮ ਸਮਾਏ। ਵਾਹ ਵਾਹ ਸਤਿਗੁਰ ਪੁਰਖ ਹੈ ਜਿਨ ਸਚ ਜਾਤਾ ਸੋਏ। ਜਿਤ ਮਿਲਿਐ ਤਿਖਿ ਉਤਰੈ ਤਨ ਮਨ ਸੀਤਲ ਹੋਏ। ਵਾਹ ਵਾਹ ਸਤਿਗੁਰ ਸਤਿਪੁਰਖ ਹੈ ਜਿਸਨੂੰ ਸਮਤ ਸਭ ਕੋਇ। ਵਾਹ ਵਾਹ ਸਤਿਗੁਰ ਨਿਰਵੈਰ ਹੈ ਜਿਸ ਨਿੰਦਾ ਉਸਤਤ ਤੁਲ ਹੋਏ। ਵਾਹ ਵਾਹ ਸਤਿਗੁਰ ਸੋ ਜਾਣ ਹੈ ਜਿਸ ਅੰਤਰ ਬ੍ਰਹਮ ਵਿਚਾਰ। ਵਾਹ ਵਾਹ ਸਤਿਗੁਰ ਨਿਰੰਕਾਰ ਹੈ ਜਿਸ ਦਾ ਅੰਤ ਨ ਪਾਰਾਵਾਰ। ਵਾਹ ਵਾਹ ਸਤਿਗੁਰੂ ਹੈ ਜੇ ਸੱਚ ਦ੍ਰਿੜਾਵੈ ਸੋਏ। ਨਾਨਕ ਸਤਿਗੁਰ ਵਾਹ ਵਾਹ ਜਿਸ ਤੇ ਨਾਮ ਪ੍ਰਾਪਤ ਹੋਏ। ਹਰਿ ਪ੍ਰਭ ਸੱਚਾ ਸੁਹਿਲਾ ਗੁਰਮੁਖ ਨਾਮ ਗੋਵਿੰਦ। ਅਣ ਦਿਨ ਨਾਮ ਸਲਾਹਣਾ ਹਰ ਜਪਿਆ ਮਨ ਆਨੰਦ। ਵਡ ਭਾਗੀ ਹਰਿ ਪਾਇਆ ਪੂਰਨ ਪਰਮਾਨੰਦ। ਜਨ ਨਾਨਕ ਨਾਮ ਸਲਾਹਿਆ ਬਹੁੜ ਨਾ ਮਨ ਤਨ ਭੰਗ। ਮੂੰਹ ਪ੍ਰਿਆ ਸੋਨੇ ਹੋ ਕਿਉ ਸੱਜਣ ਮਿਲ ਹੈ ਪਿਆਰਿਆ। ਹਾਂ ਢੂੰਢੈਂਦੀ ਤਿਨ ਸੱਜਣ ਸੱਚ ਸਵਾਰਿਆ। ਸਤਿਗੁਰ ਮੈਡਾ ਮਿਤ ਹੈ ਜੇ ਮਿਲੈ ਤਾ ਇਹੋ ਮਨ ਵਾਰਿਆ। ਦੇਂਦਾ ਮੂੰਹ ਪਿਰ ਦਸ ਹਰ ਸੱਜਣ ਸਿਰਜਣ ਹਾਰਿਆ। ਨਾਨਕ ਹਾਂ ਪਿਰ ਭਾਲੀ ਆਪਣਾ ਸਤਿਗੁਰ ਨਾਲ ਦਿਖਾਲਿਆ। ਹਾਂ ਖੜੀ ਨਿਹਾਲੀ ਪੰਦ ਮਤ ਮੂੰਹ ਸੱਜਣ ਆਵੈ। ਕੋ ਆਣ ਮਿਲਾਵੈ ਅੱਜ ਮੈਂ ਪਿਰ ਮੇਲ ਮਿਲਾਵੈ। ਹਉ ਜੀਉ ਕਰੀ ਤਿਸ ਵਟਾ ਚੌਖਨੀਐ ਜੋ ਮੈਂ ਪਰੀ ਦਿਖਾਵੈ। ਨਾਨਕ ਹਰ ਹੈ ਦਇਆਲ ਤਾਂ ਗੁਰਪੂਰਾ ਮਿਲਾਵੈ। ਅੰਤਰ ਜੋਰ ਹਉਮੈ ਤਨ ਮਾਇਆ ਕੂੜੀ ਆਵੈ ਜਾਏ। ਸਤਿਗੁਰ ਕਾ ਫਰਮਾਇਆ ਮੰਨ ਨਾ ਸਕੀ ਦੁਤਰ ਤਰਿਆ ਨਾ ਜਾਏ। ਨਦਰ ਕਰੇ ਜਿਸ ਆਪਣੀ ਸੋ ਚੱਲੈ ਸਤਿਗੁਰ ਪਾਏ। ਸਤਿਗੁਰ ਕਾ ਦਰਸ਼ਨ ਸਫਲ ਹੈ ਜੋ ਇੱਛੈ ਸੋ ਫਲ ਪਾਏ। ਜਿਨੀ ਸਤਿਗੁਰ ਮੰਨਿਆ ਹਾਂ ਤਿਨ ਕੇ ਲਾਗੋਂ ਪਾਏ। ਨਾਨਕ ਤਾਂ ਕਾ ਦਾਸ ਹੈ ਜੇ ਆਨ ਦਿਨ ਰਹਿ ਲਿਵ ਲਾਏ। ਜਿਨਾ ਪ੍ਰੀ ਪਿਆਰੇ ਬਿਨਾ ਦਰਸ਼ਨ ਕਿਉ ਤ੍ਰਿਪਤੀ ਹੈ। ਨਾਨਕ ਮਿਲੇ ਸੋ ਭਾਈ ਗੁਰਮੁਖੇ ਹ ਮਨ ਰਹਿਸੀ ਹੈ। ਜਿਨਾ ਪ੍ਰੀ ਪਿਆਰੇ ਕਿਉ ਜੀਵਨ ਪਿਰ ਬਾਹਰੇ। ਜਾ ਸੋ ਦੇਖਣ ਆਪਣਾ ਨਾਨਕ ਥੀਵਨ ਭੀ ਹਰੇ। ਜਿਨਾ ਗੁਰਮੁਖ ਅੰਦਰ ਨੇਹਾ ਤੈ ਪ੍ਰੀਤਮ ਸਚੈ ਲਾਇਆ। ਰਾਤੀ ਅਤੈ ਡੇਹੋ ਨਾਨਕ ਪ੍ਰੇਮ ਸਮਾਇਆ। ਗੁਰਮੁਖ ਸੱਚੀ ਆਸ ਕੀ ਜਿਤ ਪ੍ਰੀਤਮ ਸੱਚਾ ਪਾਈਐ। ਅਣ ਦਿਨ ਰਹਿ ਆਨੰਦ ਨਾਨਕ ਸਹਿਜ ਸਮਾਈਐ। ਸੱਚਾ ਪ੍ਰੇਮ ਪਿਆਰੇ ਗੁਰਪੂਰੇ ਤੇ ਪਾਈਐ। ਕਬਹੂ ਨਾ ਹੋਵੈ ਭੰਗ ਨਾਨਕ ਹਰਿ ਗੁਣ ਗਾਈਐ। ਜਿਨਾ ਅੰਦਰ ਸੱਚਾ ਨੇਹਾ ਕਿਉ ਜੀਵਨ ਪਿਰੀ ਵਿਹੂਣਿਆ। ਗੁਰਮੁਖ ਮੇਲੇ ਆਪੇ ਨਾਨਕ ਚਿਰੀ ਵਿਛੁਨਿਆ। ਜਿਨ ਕੋ ਪ੍ਰੇਮ ਪਿਆਰੇ ਤੋ ਆਪੇ ਲਾਇਆ ਕਰਮ ਕਾਰੇ। ਨਾਨਕ ਲਿਹੋ ਮਿਲਾਏ ਮੈਂ ਜਾਚਕ ਦੀਜੈ ਨਾਮ ਹਾਰੇ। ਗੁਰਮੁਖ ਹਸੈ ਗੁਰਮੁਖ ਰੋਵੈ ਜੇ ਗੁਰਮੁਖ ਕਰੇ ਸਾਈ ਭਗਤ ਹੋਵੈ। ਗੁਰਮੁਖ ਹੋਵੈ ਸੋ ਕਰੇ ਵਿਚਾਰ। ਗੁਰਮੁਖ ਨਾਨਕ ਪਾਵੈ ਪਾਰੇ। ਜਿਨਾ ਅੰਦਰ ਨਾਮ ਨਿਧਾਨ ਹੈ ਗੁਰਬਾਣੀ ਵਿਚਾਰੇ। ਤਿਨ ਕੇ ਮੁਖ ਸਾਧਿ ਉਜਲੇ ਤਿਤ ਸਚੈ ਦਰਬਾਰੇ। ਤਿਨ ਬਹਿੰਦਿਆਂ ਉੱਠਦਿਆਂ ਕਦੇ ਨਾ ਵਿਸਰੈ
ਜੇ ਆਪ ਬਖਸ਼ੇ ਕਰਤਾਰ। ਨਾਨਕ ਗੁਰਮੁਖ ਮਿਲੈ ਨਾ ਵਿਛੜਹਿ, ਜੀ ਮਿਲੈ ਸਿਰਜਣਹਾਰ। ਗੁਰ ਪੀਰਾਂ ਕੀ ਚਾਕਰੀ, ਮਹਾ ਕਰੜੀ ਸੁਖ ਸਾਰੇ। ਨਦਰ ਕਰੇ ਜਿਸ ਆਪਣੀ, ਤਿਸ ਲਾਏ ਹੇਤ ਪਿਆਰੇ। ਸਤਿਗੁਰ ਕੀ ਸੇਵੈ ਲੱਗਿਆ, ਭਾਵ ਜਲ ਤਰੈ ਸੰਸਾਰੇ। ਮਨ ਚਿੰਦਿਆ ਫਲ ਪਾਏ ਸੀ, ਅੰਤਰ ਵਿਵੇਕ ਵਿਚਾਰੇ। ਨਾਨਕ ਸਤਿਗੁਰ ਮਿਲਿਆ ਪ੍ਰਭ ਪਾਈਐ, ਸਭ ਦੁਖ ਨਿਵਾਰਨ ਹਾਰ। ਮਨ ਮੁਖ ਸੇਵਾ ਜੋ ਕਰੇ, ਦੂਜੈ ਭਾਏ ਚਿਤ ਲਾਏ। ਪੁੱਤ ਕਲਤ ਕੋ ਟੰਬ ਹੈ, ਮਾਇਆ ਮੋਹ ਵਧਾਏ। ਦਰਗਹ ਲੇਖਾ ਮੰਗੀਐ, ਕੋਈ ਅੰਤ ਨਾ ਸਕੀ ਛਡਾਏ। ਬਿਨ ਨਾਵੈ ਸਭ ਦੁਖ ਹੈ, ਦੁਖਦਾਈ ਮੋਹ ਮਾਏ। ਨਾਨਕ ਗੁਰਮੁਖ ਨਦਰੀ ਆਇਆ, ਮੋਹ ਮਾਇਆ ਵਿਛੜ ਸਭ ਜਾਏ। ਗੁਰਮੁਖ ਹੁਕਮ ਮੰਨੇ ਸਹਿ ਕੇਰਾ, ਹੁਕਮੇ ਹੀ ਸੁਖ ਪਾਏ। ਹੁਕਮੋ ਸੇਵੇ ਹੁਕਮ ਅਰਾਧੇ, ਹੁਕਮੇ ਸਮੈ ਸਮਾਏ। ਹੁਕਮ ਵਰਤੇ ਨੇਮ ਸੋਚ ਸੰਜਮ, ਮਨ ਚਿੰਦਿਆ ਫਲ ਪਾਏ। ਸਦਾ ਸੁਹਾਗਣ ਜੇ ਹੁਕਮੈ ਬੂਝੈ, ਸਤਿਗੁਰ ਸੇਵੈ ਲਿਵ ਲਾਏ। ਨਾਨਕ ਕਿਰਪਾ ਕਰੇ ਜਿਨ ਉਪਰ, ਤਿਨਾ ਹੁਕਮੇ ਲਏ ਮਿਲਾਏ। ਮਨ ਮੁਖ ਹੁਕਮ ਨਾ ਬੂਝੈ ਬਪਰੜੀ, ਨਿਤ ਹਉ ਮੈਂ ਕਰਮ ਕਮਾਏ। ਵਰਤ ਨੇਮ ਸੋਚ ਸੰਜਮ ਪੂਜਾ, ਪਾਖੰਡ ਭਰਮ ਨਾ ਜਾਏ। ਅੰਤਰਹਾਂ ਕੋ ਸੁਧ ਮਾਇਆ ਮੋਹ ਬੇਦੇ, ਜਿਉ ਹਸਤੀ ਛਾਰ ਉਡਾਏ। ਜਿਨ ਉਪਾਏ ਤਿਸੈ ਨ ਚਿਤ ਹੈ, ਬਿਨ ਚੇਤੇ ਕਿਉ ਸੁਖ ਪਾਏ। ਨਾਨਕ ਪਰਪੰਚ ਕੀਆ ਧੁਰ ਕਰਤੈ, ਪੂਰਬ ਲਿਖਿਆ ਕਮਾਏ। ਗੁਰਮੁਖ ਪ੍ਰਤੀਤ ਭਈ ਮਨ ਮਾਨਿਆ, ਅਨ ਦਿਨ ਸੇਵਾ ਕਰਤ ਸਮਾਏ। ਅੰਤਰ ਸਤਿਗੁਰ ਗੁਰੂ ਸਭ ਪੂਜੈ, ਸਤਿਗੁਰ ਕਾ ਦਰਸ਼ ਦੇਖੈ ਸਭ ਆਏ। ਮੰਨੀਐ ਸਤਿਗੁਰ ਭਰਮ ਵਿਚਾਰੇ, ਜਿਤ ਮਿਲਿਐ ਤਿਸ਼ਨਾ ਭੁਖ ਸਭ ਜਾਏ। ਹਉ ਸਦਾ ਸਦਾ ਬਲਹਾਰੀ, ਗੁਰ ਆਪਣੀ ਜੋ ਪ੍ਰਭ ਸੱਚਾ ਦੇ ਮਿਲਾਏ। ਨਾਨਕ ਕਰਮ ਪਾਇਆ ਤਿਨ ਸੱਚਾ, ਜੋ ਗੁਰ ਚਰਨੀ ਲਗੇ ਆਏ। ਜਿਨ ਪਿਰਿਆ ਸੋ ਨੇਹਾ, ਸੇ ਸੱਜਣ ਮੈਂ ਨਾਲ। ਅੰਤਰ ਬਾਹਰ ਹਾਂ ਫਿਰਾਂ, ਪੀ ਹਿਰਦੈ ਰਖਾਂ ਸੰਭਾਲ। ਜਿਨਾ ਏਕ ਮਨ ਏਕ ਚਿਤ ਧਿਆਇਆ, ਸਤਿਗੁਰ ਸੋ ਚਿਤ ਲਾਏ। ਤਿਨ ਕੀ ਦੁਖ ਭੁਖ ਹਉ ਮੈਂ ਵੱਡਾ ਰੋਗ ਗਿਆ, ਨਿਰਦੋਖ ਭਏ ਲਿਵ ਲਾਏ। ਗੁਣ ਗਾਵਹਿ ਗੁਣੀ ਉਚਰਹਿ, ਗੁਣ ਮਹਿ ਸਮੈ ਸਮਾਏ। ਨਾਨਕ ਗੁਰਪੂਰੇ ਤੇ ਪਾਇਆ, ਸਹਿਜ ਮਿਲਿਆ ਪ੍ਰਭ ਆਏ। ਮਨ ਮੁਖ ਮਾਇਆ ਮੋਹ ਹੈ, ਨਾਮ ਨ ਲਗੈ ਪਿਆਰੇ। ਕੂੜ ਕਮਾਵੈ ਕੂੜ ਸੰਗੜੈ, ਕੂੜ ਕਰੈ ਆਹਾਰ। ਬਿਖ ਮਾਇਆ ਧਨ ਸੰਚ ਮਰਹਿ, ਅੰਤ ਹੋਏ ਸਭ ਸਾਰ। ਕਰਮ ਧਰਮ ਸੁਚ ਸੰਜਮ ਕਰਹਿ, ਅੰਤਰ ਲੋਭ ਵਿਕਾਰ। ਮਨ ਮੁਖ ਨਾਨਕ ਮਨ ਮੁਖ ਜੇ ਕਮਾਵੈ, ਸੋ ਥਾਇ ਨ ਪਵੈ ਦਰਗਾਹ ਹੋਏ ਖੁਆਰ। ਸਭਨਾ ਰਾਗਾਂ ਵਿੱਚ ਸੋ ਭਲਾ ਪਾਈ, ਜਿਤ ਵਸਿਆ ਮਨ ਆਏ। ਰਾਗ ਨਾਦ ਸਭ ਸੱਚ ਹੈ, ਕੀਮਤ ਕਹੀ ਨਾ ਜਾਏ। ਰਾਗੈ ਨਾਦੈ ਬਾਹਰਾ, ਜਿਨੀ ਹੁਕਮ ਨ ਬੂਝਿਆ ਜਾਏ। ਨਾਨਕ ਹੁਕਮੈ ਬੂਝੈ, ਤਿਨਾ ਰਾਸ ਹੋਏ। ਸਤਿਗੁਰ ਤੇ ਸੋਜੀ ਪਾਏ, ਸਭ ਕਿਛ ਤਿਸ ਤੇ ਹੋਇਆ। ਜਿਉ ਤਿਸੈ ਦੀਰ ਜਾਏ। ਸਤਿਗੁਰ ਵਿੱਚ ਅੰਮ੍ਰਿਤ ਨਾਮ ਹੈ, ਅੰਮ੍ਰਿਤ ਕਹਿ ਕਹਾਏ। ਗੁਰਮਤੀ ਨਾਮ ਨਿਰਮਲਾ, ਨਿਰਮਲ ਨਾਮ ਧਿਆਏ। ਅੰਮ੍ਰਿਤ ਬਾਣੀ ਤਤ ਹੈ, ਗੁਰਮੁਖ ਵਸੈ ਮਨ ਆਏ। ਹਿਰਦੈ ਕਮਲ ਪ੍ਰਗਾਸਿਆ, ਜੋਤੀ ਜੋਤ ਮਿਲਾਏ। ਨਾਨਕ ਸਤਿਗੁਰ ਤਿਨ ਕੋ ਮਿਲ ਆਉਣਾ, ਜਿਨ ਧੁਰ ਮਸਤਕ ਭਾਗ ਲਿਖਾਏ।
ਅੰਦਰ ਤਿਸਨਾ ਅਗ ਹੈ। ਮਨ ਮੁਖ ਭੁਖ ਨਾ ਜਾਏ, ਮੋਹ ਕੋ ਟੰਬ ਸਭ ਕੂੜ ਹੈ। ਕੂੜ ਰਹਿਆ ਲਪਟਾਏ, ਅਨ ਦਿਨ ਚਿੰਤਾ ਚਿੰਤਵੈ, ਚਿੰਤਾ ਬੱਧਾ ਜਾਏ। ਜਮਨ ਮਰਨ ਨਾ ਚੁਕਈ, ਹਉਮੈ ਕਰਮ ਕਮਾਏ। ਗੁਰ ਸਰਨਾਈ ਉਬਰੈ, ਨਾਨਕ ਲਏ ਛਡਾਏ। ਸਤਿਗੁਰ ਪੁਰਖ ਹਰਿ ਧਿਆਇਂਦਾ, ਸਤ ਸੰਗਤ ਸਤਿਗੁਰ ਪਹਾਏ। ਸਤ ਸੰਗਤ ਸਤਿਗੁਰ ਸੇਵੰਦੇ, ਹਰ ਮੇਲੇ ਗੁਰ ਮੇਲਾਏ। ਇਹੋ ਭਵਜਲ ਜਗਤ ਸੰਸਾਰ ਹੈ, ਗੁਰ ਬੋਹਿਤ ਨਾਮ ਤਰਾਏ। ਗੁਰ ਸਿੱਖੀ ਭਾਣਾ ਮੰਨਿਆ, ਗੁਰ ਪੂਰਾ ਪਾਰ ਲੰਘਾਏ। ਗੁਰ ਸਿੱਖਾਂ ਕੀ ਹਰ ਧੂੜ ਦੇਹ, ਹਮ ਪਾਪੀ ਭੀ ਗਤ ਪਾਹੇ। ਤੁਰ ਮਸਤਕ ਹਰ ਪ੍ਰਭ ਲਿਖਿਆ, ਗੁਰੂ ਨਾਨਕ ਮਿਲਿਆ ਆਏ। ਜਮ ਕੰਕਰ ਮਾਰ ਬੇਦਾਰਿਣ, ਹਰ ਦਰਗਹ ਲੈ ਛਡਾਏ। ਗੁਰ ਸਿੱਖਾਂ ਨੂੰ ਸਬਾਸ ਹੈ, ਹਰ ਟੁੱਠਾ ਮੇਲ ਮਿਲਾਏ। ਗੁਰ ਪੂਰੈ ਹਰ ਨਾਮ ਦਿੜਾਇਆ, ਜਿਨ ਵਿੱਚ ਹਾਂ ਭਰਮ ਚੁਕਾਇਆ। ਰਾਮ ਨਾਮ ਹਰ ਕੀਰਤ ਗਾਏ, ਕਰ ਚਾਨਨ ਮਗ ਦਿਖਾਇਆ। ਹਉ ਮੈਂ ਮਾਰ ਏਕ ਲਿਵ ਲਾਗੇ, ਅੰਤਰ ਨਾਮ ਵਸਾਇਆ। ਗੁਰਮਤੀ ਜਮ ਜੋ ਹੈ ਨ ਸਕੈ, ਸਚੈ ਨਾਏ ਸਮਾਇਆ। ਸਭ ਆਪੇ ਆਪ ਵਰਤੈ, ਕਰਤਾ ਜੋ ਭਾਵੈ ਸੋ ਨਾਏ ਲਾਇਆ। ਜਨ ਨਾਨਕ ਨਾਉ ਲਏ ਤਾਂ ਜੀਵੈ, ਬਿਨ ਨਾਵੈ ਖਿਨ ਮਰ ਜਾਇਆ। ਮਨ ਅੰਤਰ ਹੋ ਮੈਂ ਰੋਗ ਭਰਮ ਭੂਲੇ, ਹੋ ਮੈਂ ਸਾਖਤ ਦੁਰਜਨਾ। ਨਾਨਕ ਰੋਗ ਗਵਾਏ, ਮਿਲ ਸਤਿਗੁਰ ਸਾਧੂ ਸਜਣਾ। ਗੁਰਮਤੀ ਹਰ ਹਰ ਬੋਲੇ, ਹਰ ਪ੍ਰੇਮ ਕਸਾਏ ਦਿਨ ਸਰਾਤ। ਹਰ ਰਤੀ ਹਰ ਰੰਗ ਚੋਲੇ, ਹਰ ਜੈਸਾ ਪੁਰਖ ਨ ਲੱਭਈ। ਸਭ ਦੇਖਿਆ ਜਗਤ ਮੈਂ ਟੋਲੇ, ਗੁਰ ਸਤਿਗੁਰ ਨਾਮ ਦਿੜਾਇਆ। ਮਨ ਅਨੰਤ ਨ ਕਾਹੂ ਡੋਲੇ, ਜਨ ਨਾਨਕ ਹਰਿ ਕਾ ਦਾਸ ਹੈ। ਗੁਰ ਸਤਿਗੁਰ ਕੇ ਗੋਲ ਗੋਲੇ। ਸ਼ਲੋਕ ਮਹਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦਿ, ਰਤੇ ਸਈ ਜੇ ਮੁਖ ਨਾਮ ਉਡਾਨਾ। ਜਿਨੀ ਸੰਝਾਤਾ ਸਾਈ, ਝੜ ਝੜ ਪਵੰਦੇ ਕੱਚੇ ਬਿਰਹੀ। ਜਿਨਾ ਕਾਰ ਨ ਆਈ, ਤਨੇ ਵਿਹੂਣਾ ਪਾਠ ਪਟ ਨੰਬਰ। ਭਾਈ ਸੇਤੀ ਜਾਲੇ, ਧੂੜੀ ਵਿੱਚ ਲੁੜੰਦੜੀ ਸੋਹਾ। ਨਾਨਕ ਤੈ ਸਹਿ ਨਾਲੇ, ਗੁਰ ਕੈ ਸ਼ਬਦ ਆਰਾਧੀਐ। ਨਾਮ ਰੰਗ ਬੈਰਾਗ, ਜਿਤੇ ਪੰਚ ਬੈਰਾਈਆ। ਨਾਨਕ ਸਫਲ ਮਾਰੂ ਇਹੋ ਰਾਗ। ਜਾਮੂ ਇੱਕ ਤਨ ਲਖ ਤੋ, ਜਿਤੀ ਪਿੰਨਣੇ ਦਰ ਕਿਤੜੇ। ਬਾਹਮਣ ਬਿਰਥਾ ਗਇਓ ਜਨਮ, ਜਿਨ ਕੀਤੋ ਸੋ ਵਿਸਰੈ। ਸੋਰਠ ਸੋਰਸ ਪੀਜੀਐ, ਕਬਹੂ ਨਾ ਫੀਕਾ ਹੋਏ। ਨਾਨਕ ਰਾਮ ਨਾਮ ਗੁਣ ਗਾਈਐ, ਦਰਗਹਿ ਨਿਰਮਲ ਸੋਏ। ਜੋ ਪ੍ਰਭ ਰਖੇ ਆਪ, ਤਿਨ ਕੋਇ ਨਾ ਮਾਰਈ। ਅੰਦਰ ਨਾਮ ਨਿਧਾਨ, ਸਦਾ ਗੁਣ ਸਾਰੇ। ਏਕਾ ਟੇਕਾ ਗਮ, ਮਨ ਤਨ ਪ੍ਰਭ ਧਾਰੇ। ਲਗਾ ਰੰਗ ਅਪਾਰ, ਕੋ ਨਾ ਉਤਾਰੇ। ਗੁਰਮੁਖ ਹਰਿ ਗੁਣ ਗਾਏ, ਸਹਿਜ ਸੁਖ ਸਾਰੇ। ਨਾਨਕ ਨਾਮ ਨਿਧਾਨ, ਹਿਰਦੈ ਉਰਹਾਰਈ। ਕਰੇ ਸੋ ਚੰਗਾ ਮਾਨ, ਦੁਈ ਗਣਤ ਲਾਹੇ। ਆਪਣੀ ਨਦਰ ਨਿਹਾਲ, ਆਪੇ ਲਿਹੋ ਲਾਏ। ਜਨ ਦਿਓ ਮਤੀ ਉਪਦੇਸ਼, ਵਿੱਚੋਂ ਭਰਮ ਜਾਏ। ਜੋ ਧੁਰ ਲਿਖਿਆ ਲੇਖ, ਸੋਈ ਸਭ ਕਮਾਏ। ਸਭ ਕਹਿ ਤਿਸ ਦੇ ਵਸ, ਦੂਜੀ ਨਾਹੀ ਜਾਏ। ਨਾਨਕ ਸੁਖ ਆਨੰਦ ਭਾਏ, ਪ੍ਰਭ ਕੀ ਮਨ ਰਜਾਏ। ਗੁਰ ਪੂਰਾ ਜਿਨ ਸਿਮਰਿਆ, ਸਈ ਭਏ ਨਿਹਾਲ। ਨਾਨਕ ਨਾਮ ਆਰਾਧਨਾ, ਕਾਰਜ ਆਵੈ ਰਾਸ। ਪਾਪੀ ਕਰਮ ਕਮਾਵਦੇ, ਕਰਦੇ ਹਾਏ ਹਾਏ। ਨਾਨਕ ਜੋ ਮਤਨ ਮਾਧਾਣੀਆਂ,
ਤਿਉ ਮਥੈ ਧਰਮ ਰਾਏ, ਨਾਮ ਤੇ ਆਇਨ ਸਾਜਨਾ ਜਨ ਪਦਾਰਥ ਜੀਤ, ਨਾਨਕ ਧਰਮ ਐਸੇ ਤਵੇਂ ਕੀਤੋ ਭਵਨ ਪੁਨੀਤ। ਖੁਬੜੇ ਕੋ ਥਾਏ ਮਿੱਠੇ ਗਰਣ ਕੁਮੰਤਰੀਆ, ਨਾਨਕ ਸੇ ਉਬਰੇ ਜਿਨਾ ਭਾਗ ਮਥਾਏ, ਸੁਤਰੇ ਸੁਖੀ ਸਵਨ ਜੋ ਰਤੇ ਸਹਿ ਆਪਣੇ। ਪ੍ਰੇਮ ਵਿਸ਼ਵਾ ਤਣੀ ਸੋ ਅਠੇ ਪੈਰ ਲਵਨ, ਸੁਤਰੇ ਅਸੰਖ ਮਾਇਆ ਝੂਠੀ ਕਾਰਣੇ। ਨਾਨਕ ਸੇ ਜਾਗਨ ਜੇ ਰਸਨਾ ਨਾਮ ਉਚਾਰਨੇ, ਮਿਰਗ ਤ੍ਰਿਸ਼ਨਾ ਪੇਖ ਭੁੱਲਣੇ, ਉਠੇ ਨਗਰ ਗੰਧਰਬ। ਜਿਨੇ ਸੱਚ ਆਰਾਧਿਆ ਨਾਨਕ ਮਨ ਤਨ ਫਬ, ਪਤ ਉਦਾਹਰਨ ਪਾਰ ਬ੍ਰਹਮ ਸਮਰੱਥ ਪੁਰਖ ਅਪਾਰ। ਜਿਸੇ ਉਧਾਰੈ ਨਾਨਕਾ ਸੋ ਸਿਮਰੈ ਸਿਰਜਨਹਾਰ, ਦੂਜੀ ਛੋੜ ਕਵਾਟੜੀ ਇੱਕ ਸੋ ਚਿਤ ਲਾਏ। ਦੂਜੈ ਭਾਵੀ ਨਾਨਕਾ ਵਹਿਨ ਲੁੜੰਦੜੀ ਜਾਏ, ਤੇ ਹਟੜੇ ਬਾਜ਼ਾਰ ਸੌਦਾ ਕਰਨ ਵਣਜਾਰਿਆ। ਸੱਚ ਵਖਰ ਜਿਨੀ ਲੱਦਿਆ ਸੇ ਸਚੜੇ ਪਾਸਾਰ, ਪੰਥਾ ਪ੍ਰੇਮ ਨਾ ਜਾਣੇ ਭੂਲੀ ਫਿਰੇ ਗਵਾਰ। ਨਾਨਕ ਹਰ ਬਿਸਰਾਏ ਕੈ ਪਾਉਂਦੇ ਨਰਕ ਅੰਧਿਆਰ, ਮਾਇਆ ਮਨਹੁ ਨਾ ਵਿਸਰੈ ਮੰਗੈ ਦਮਾਦਮ। ਸੋ ਪ੍ਰਭ ਚਿਤ ਨਾ ਆਵਈ, ਨਾਨਕ ਨਹੀਂ ਕਰਮ। ਤਿਚਰ ਮੂਲ ਨਾ ਥੁੜੀਂਦੋ, ਜਿਜਰ ਆਪ ਕਿਰਪਾਲ। ਸਬਦ ਅਖੁੱਟ ਬਾਬਾ ਨਾਨਕਾ, ਖਾਏ ਖਰਚ ਤਨ ਮਾਲ। ਖੰਭ ਵਿਕੰਦੜੇ ਜੇ ਲਾਹਾਂ, ਕਿਨਾ ਸਾਵੀ ਤੋਲ। ਤਨ ਜੜਾਈ ਆਪਣੇ, ਲਹਾ ਸੋ ਸੱਜਣ ਟੋਲ। ਸੱਜਣ ਸੱਚਾ ਪਾਤਸ਼ਾਹ, ਫਿਰ ਸਾਹਾਂ ਦੈ ਸਾਹੋ। ਜਿਸ ਪਾਸ ਬੈਠਿਆ ਸੋਹੀ ਹੈ, ਸਭਨਾ ਦਾ ਵਿਸਾਹੋ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੈ ਸਾਹੋ। ਜਿਸ ਪਾਸ ਬੈਠਿਆ ਸੋਹੀ ਹੈ, ਸਭਨਾ ਦਾ ਵਿਸਾਹੋ। ਓੰਕਾਰ ਸਤਿਗੁਰ ਪ੍ਰਸਾਦ, ਸਲੋਕ ਮਹਿਲਾ ਨੌਵਾਂ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਆਕਾਰਤ ਕੀਨਾ। ਨਾਨਕ ਹਰ ਭਜ ਮਨਾ, ਜੈ ਵਿਦ ਜਲ ਕੋ ਮੀਨਾ। ਵਿਖਿਆਨ ਸੋ ਕਾਹੇ ਰਚਿਓ, ਨਿਮਕ ਨ ਹੋਏ ਉਦਾਸ। ਨਾਨਕ ਭਜ ਹਰ ਮਨਾ, ਕਰੈ ਨ ਜਮ ਕੀ ਪਾਸ। ਨਾ ਪੋਇਓ ਹੀ ਗਇਓ, ਲਿਓ ਜਰਾ ਤਨ ਜੀਤ। ਨਾਨਕ ਭਜ ਹਰ ਮਨਾ, ਓਦ ਜਾਤ ਹੈ ਬੀਤ। ਬਿਰਧ ਪਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ। ਨਾਨਕ ਨਰ ਬਾਵਰੇ, ਕਿਉ ਨ ਭਜੈ ਭਗਵਾਨ। ਅਨੁਦਾਰਾ ਸੰਪਤ ਸਗਲ, ਜਿਨ ਆਪਣੀ ਕਰਮਾਨ। ਜਿਨ ਮੈਂ ਕਛ ਸੰਗੀ ਨਹੀਂ, ਨਾਨਕ
ਨਾਥ ਕੇ ਨਾਥ। ਨਾਨਕ ਤਹ ਜਾਨੀਐ ਸਦਾ ਬਸਤ ਤੁਮ ਸਾਥ। ਧਨ ਜੈ ਤੋ ਕਉ ਦਿਓ ਤਾਸਿਓ ਨਿਹੋ ਨਾ ਕੀਨਾ। ਨਾਨਕ ਨਰ ਬਾਵਰੇ ਅਬ ਕਿਉ ਡੋਲਤ ਦੀਨਾ। ਧਨ ਸੰਪੈ ਸੁਖ ਦਿਓ ਹਰ ਜੈਨੇ ਕੇ ਤਾਮ। ਨਾਨਕ ਸੁਨ ਰੇ ਮਨਾ ਸਿਮਰਤ ਕਾਹੇ ਨਾਰਾਮ। ਸਭ ਸੁਖ ਦਾਤਾ ਰਾਮ ਹੈ ਦੂਸਰ ਨਾਹਿ ਨ ਕੋਇ। ਨਾਨਕ ਸੁਨ ਰੇ ਮਨਾ ਤੇ ਸਿਮਰਤ ਗਤ ਹੋਏ। ਜਿਹ ਸਿਮਰਤ ਗਤ ਪਾਈਐ ਤੇ ਬਜਰਤ ਮੀਤ। ਨਾਨਕ ਸੁਨ ਰੇ ਮਨਾ ਔਦ ਘਟਤ ਹੈ ਨੀਤ। ਆਚ ਤਤ ਕੋ ਤਨ ਰਚਿਓ ਜਾਨੋ ਚਤਰ ਸੁਜਾਨ। ਤੇ ਉਪਜੋ ਨਾਨਕਾ ਵੀਨ ਤਾਹੇ ਮਹਿਮਾਨ। ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ। ਨਾਨਕ ਤੈ ਭਜ ਮਨਾ ਕੋ ਨਿਧ ਉਤਰੈ ਪਾਰ। ਸੁਖ ਦੁਖ ਜੈ ਪਰਸੈ ਨਹੀਂ ਲੋਭ ਮੋਹ ਅਭਿਮਾਨ। ਨਾਨਕ ਸੁਨ ਰੇ ਮਨਾ ਸੋ ਮੂਰਤ ਭਗਵਾਨ। ਉਸਤ ਨਿੰਦਿਆ ਨਾਹਿ ਜੈ ਕੰਚਨ ਲੋਹ ਸਮਾਨ। ਨਾਨਕ ਸੁਨ ਰੇ ਮਨਾ ਮੁਕਤ ਤਾਹੇ ਤਾ ਜਾਨ। ਹਰਖ ਸੋਗ ਜਾਂ ਕੈ ਨਹੀਂ ਮੈਰੀ ਮੀਤ ਸਮਾਨ। ਨਾਨਕ ਸੁਨ ਰੇ ਮਨਾ ਮੁਕਤ ਤਾਹੇ ਤਾ ਜਾਨ। ਕਾਹੂ ਕਉ ਦੇਤ ਨਹਿ ਨਹਿ ਪੈਮਾਨ ਤਿਆਨ। ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਵਖਾਨ। ਜੇ ਬਿਖਿਆ ਸਗਲੀ ਤਜੀ ਲਿਓ ਵੇਖ ਬੈਰਾਗ। ਨਾਨਕ ਸੁਨ ਰੇ ਮਨਾ ਤੇ ਨਰ ਮਾਥੈ ਭਾਗ। ਜੇ ਮਾਇਆ ਮਮਤਾ ਤਜੀ ਸਭ ਤੇ ਭਇਓ ਉਦਾਸ। ਨਾਨਕ ਸੁਨ ਰੇ ਮਨਾ ਤੇ ਘਟ ਬ੍ਰਹਮ ਨਿਵਾਸ। ਇਹ ਪ੍ਰਾਨੀ ਹੋ ਮੈਂ ਤਜੀ ਕਰਤਾ ਰਾਮ ਪਛਾਨ। ਨਾਨਕ ਵਹ ਮੁਕਤ ਨਰ ਏ ਮਨ ਸਾਚੀ ਮਾਨ। ਹੈ ਨਾਸਨ ਦੁਰਮਤ ਹਰਣ ਕਲ ਮੈਂ ਹਰ ਕੋ ਨਾਮ। ਨਿਤ ਦਿਨ ਜੋ ਨਾਨਕ ਭਜੈ ਸਫਲ ਹੋਏ ਤੇ ਕਾਮ। ਜੇਵਾ ਗੁਣ ਗੋਬਿੰਦ ਭਜੋ ਕਰਨ ਸੁਨੋ ਹਰ ਨਾਮ। ਨਾਨਕ ਸੁਨ ਰੇ ਮਨਾ ਪਰ ਨ ਜਮ ਕੈ ਤਾਮ। ਜੋ ਪ੍ਰਾਨੀ ਮਮਤਾ ਤਜੈ ਲੋਭ ਮੋਹ ਅਹੰਕਾਰ। ਨਾਨਕ ਆਪਨ ਤਰੈ ਹੋਰ ਨ ਲੇਤੇ ਉਧਾਰ। ਜਬ ਸੁਪਨਾ ਹਰ ਪੇਖਨਾ ਐਸੇ ਜਗ ਕੋ ਜਾਨ।
ਬਿਨ ਭਗਵਾਨ ਜਿਸ ਦਿਨ ਮਾਇਆ ਕਰਨੇ ਪ੍ਰਾਨੀ ਡੋਲਤ ਨੀਤਾ ਟਨ ਮੈਂ ਨਾਨਕ ਕੋ ਨਾਰਾਇਣ ਜੈ ਜੀਤ ਜੈਸੇ ਜਲ ਤੇ ਬੁੱਧ ਬੁਦਾਇ ਉਪਜੈ ਬਿਨ ਸੈਨੀਤ ਜਗ ਰਚਨਾ ਤੈਸੇ ਰਚੀ ਕੋ ਨਾਨਕ ਸੁਨ ਮੀਤ ਕਛੂ ਨ ਚੇਤਈ ਮਦ ਮਾਇਆ ਕੈ ਅੰਦਰ ਨਾਨਕ ਬਿਨ ਹਰ ਭਜਨ ਭਰਤ ਤਾਹੇ ਜਮ ਫੰਦਾ ਸੁਖ ਕੋ ਚਾਹੈ ਸਦਾ ਸਰਨ ਰਾਮ ਕੀ ਲੈ ਕਹੋ ਨਾਨਕ ਸੁਨ ਰੇ ਮਨਾ ਦੁਰਲਭ ਮਾਨੁਖ ਦੇ ਮਾਇਆ ਕਾਰਨ ਤਾਵਹੀ ਮੂਰਖ ਲੋਗ ਅਜਾਨ ਨਾਨਕ ਬਿਨ ਹਰ ਭਜਨ ਬਿਰਤਾ ਜਨਮ ਸਿਰਾਨਾ ਪ੍ਰਾਨੀ ਨਿਸ ਦਿਨ ਭਜੈ ਰੂਪ ਰਾਮ ਤੇ ਜਾਨਾ ਹਰ ਜਨ ਹਰ ਅੰਤਰ ਨਹੀਂ ਨਾਨਕ ਸਾਚੀ ਮਾਨਾ ਮਨ ਮਾਇਆ ਮੈਂ ਫਦ ਰਹੋ ਬਿਸਰਿਓ ਗੋਬਿੰਦ ਨਾਮ ਨਾਨਕ ਬਿਨ ਹਰ ਭਜਨ ਜੀਵਨ ਕੋਨੇ ਕਾਮ ਪ੍ਰਾਨੀ ਰਾਮ ਨ ਚੇਤਈ ਮਦ ਮਾਇਆ ਕੈ ਅੰਦਰ ਨਾਨਕ ਹਰ ਭਜਨ ਬਿਨ ਭਰਤ ਤਾਹੇ ਜਮ ਫੰਦਾ ਮੈਂ ਬਹੁ ਸੰਗੀ ਪਏ ਦੁਖ ਮੈਂ ਸੰਗ ਨ ਕੋਏ ਨਾਨਕ ਹਰ ਭਜ ਮਨਾ ਅੰਤ ਸਹਾਈ ਹੋਏ ਜਨਮ ਜਨਮ ਪਰਮਤ ਫਿਰਿਓ ਮਿਟਿਓ ਨ ਜਮ ਕੋ ਤਰਾਸ ਨਾਨਕ ਹਰ ਭਜ ਮਨਾ ਨਿਰਭੈ ਪਾਵੈ ਬਾਸ ਬਹੁਤ ਮੈਂ ਕਰ ਰਹੋ ਮਿਟਿਓ ਨ ਮਨ ਕੋ ਮਾਨਾ ਹਤ ਸੋ ਨਾਨਕ ਫਦਿਓ ਰਾਖ ਲਿਹੋ ਭਗਵਾਨ ਹਾਲ ਜਵਾਨੀ ਅਰ ਬਿਰਦ ਫੁਨ ਤੀਨ ਅਵਸਥਾ ਜਾਨਾ ਨਾਨਕ ਹਰ ਭਜਨ ਬਿਨ ਬਿਰਤਾ ਸਭ ਹੀ ਮਾਨਾ ਮੋਹ ਤੋ ਸੋ ਨਾ ਕਿਓ ਪਰਿਓ ਲੋਭ ਕੈ ਫੰਦਾ ਨਾਨਕ ਸਮਿਓ ਰਾਮ ਗਇਓ ਅਬ ਕਿਉ ਰੋਵਤ ਆਂਦਾ ਮਾਇਆ ਮੈਂ ਰਾਮ ਰਿਓ ਨਿਕਸਤ ਨਾਹਿਨ ਮੇਤਾ ਨਾਨਕ ਮੂਰਤ ਚਿਤਰ ਜੋ ਛਾੜਤ ਨਾਹਿਨ ਪੇਤਾ ਹਰ ਚਾਹਤ ਕਛ ਔਰ ਕੀ ਔਰੈ ਭਈ ਸਵਤ ਰਹਿਓ ਉਠ ਗੌਰ ਨਾਨਕ ਫਾਸੇ ਗਲ ਪਰੇ ਜਤਨ ਬਹੁਤ ਸੁਖ ਕੇ ਕੀਏ ਦੁਖ ਕੋ ਕਿਉ ਨਾ ਕੋਏ ਨਾਨਕ ਸੁਨ ਰੇ ਮਨਾ ਹਰ ਭਾਵੈ ਸੋ ਹੋਏ ਜਗਤ ਬਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ ਨਾਨਕ ਮਨ ਸਿਮਰਤੈ ਪੂਰਨ ਹੋਵੈ ਕਾਮ ਉਠੈ ਮਨ ਕਹਾਂ ਕਰੈ
ਜਗ ਸੁਪਨੇ ਜਿਉ ਜਾਨਾ। ਮੈਂ ਕਛ ਤੇਰੋ ਨਹੀਂ, ਨਾਨਕ ਕਹਿਓ ਵਖਾਨਾ। ਗਰਬ ਕਰ ਤੁਹੈ ਦੇਖੋ, ਬਿਨ ਸੈਚਿਨ ਮੈਂ ਮੀਤਾ। ਇਹ ਪ੍ਰਾਨੀ ਹਰ ਜਸ ਕਹੋ, ਨਾਨਕ ਤੇ ਜਗ ਜੀਤਾ। ਇਹ ਘਟ ਸਿਮਰਨ ਰਾਮ ਕੋ, ਸੋ ਨਰ ਮੁਕਤਾ ਜਾਨਾ। ਇਹ ਨਰ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨਾ। ਏਕ ਭਗਤ ਭਗਵਾਨ, ਜੈ ਪ੍ਰਾਨੀ ਕੈ ਨਾਹਿ ਮਨ। ਜੈਸੇ ਸ਼ੁਕਰ ਸੁਆਨ, ਨਾਨਕ ਮਾਨੋ ਤਾਹੈ ਤਨ। ਕਾਮੀ ਕੋ ਗ੍ਰਹਿ ਜੋ ਸਦਾ, ਸੁਆਨ ਤਜਤ ਨਹੀਂ ਨਿਤ। ਨਾਨਕ ਏ ਵਿਦ ਹਰ ਭਜੋ, ਇਕ ਮਨ ਹੋਏ ਇਕ ਚਿਤ। ਤੀਰਥ ਬਰਤ ਅਰਦਾਨ ਕਰ, ਮਨ ਮੈਂ ਧਰੈ ਗੁਮਾਨ। ਨਾਨਕ ਨੇ ਫਲ ਜਾਤ ਤੇ, ਜਿਉ ਕੋਈ ਚਰ ਇਸਨਾਨ। ਫਿਰ ਕੰਪਿਓ ਪਗ ਡਗ ਮਗੈ, ਮੈਨ ਜੋਤ ਤੇਗੇ ਨਾ। ਨਾਨਕ ਏ ਬਿਦ ਪਈ, ਤਉ ਨਾਰ ਰਸ ਲੈਨਾ। ਨਿਜ ਕਰ ਦੇਖਿਓ ਜਗਤ ਮੈਂ, ਕੋ ਕਾਹੂ ਕੋ ਨਾਹੈ। ਨਾਨਕ ਤੇਰੂ ਹਰ ਭਗਤ ਹੈ, ਤੇ ਰਾਖੋ ਮਨ ਮਾਹੈ। ਜਗ ਰਚਨਾ ਸਭ ਝੂਠ ਹੈ, ਜਾਨ ਲਿਓ ਰੇ ਮੀਤਾ। ਨਾਨਕ ਤੇਰੂ ਨਾਰ ਹੈ, ਜੋ ਵਾਲੂ ਕੇ ਬੇਤਾ। ਰਾਮ ਗਇਓ ਰਾਵਣ ਗਇਓ, ਜਾ ਕੋ ਵਾ ਪਰਵਾਰ। ਨਾਨਕ ਥਿਰ ਕਛ ਨਹੀਂ, ਸੁਪਨੇ ਜੋ ਸੰਸਾਰ। ਤਾਂ ਕੀ ਕੀਜੀਐ, ਜੋ ਅਨਹੋਨੀ ਹੋਏ। ਇਹ ਮਾਰਗ ਸੰਸਾਰ ਕੋ, ਨਾਨਕ ਥਿਰ ਨਹੀਂ ਕੋਏ। ਜੋ ਉਪਜੋ ਸੋ ਬਿਨਸ ਹੈ, ਪਰੂ ਆਜ ਕੈ ਕਾਲਾ। ਨਾਨਕ ਹਰ ਗੁਣ ਗਾਏ ਲੈ, ਛਾੜ ਸਗਲ ਜੰਜਾਲ ਦੋਹਰਾ। ਛੁਟ ਕਿਉ ਬੰਧਨ ਪਰੇ, ਕਛੂ ਨ ਹੋਤੇ ਉਪਾਏ। ਕਹੋ ਨਾਨਕ ਅਬ ਓਟ ਹਰ, ਗਜ ਜਿਉ ਸਹਾਏ। ਬਲ ਹੋਆ ਬੰਧਨ ਛੁਟੇ, ਸਭ ਕਿਛ ਹੋਤੇ ਉਪਾਏ। ਨਾਨਕ ਸਭ ਕਿਛ ਤੁਮਰੇ ਹਾਥ ਮੈਂ, ਤੁਮ ਵੀ ਹੋਤ ਸਹਾਏ। ਸੰਗ ਸਖਾ ਸਭ ਤਜ ਗਏ, ਕੋ ਨ ਨਿਵੇ ਹੋ ਸਾਥ। ਕਹੋ ਨਾਨਕ ਏ ਬਿਪਤ ਮੈਂ, ਏਕਾ ਏਕ ਰਗਨਾਥ। ਨਾਮ ਰਹੋ ਸਾਧੂ ਰਹੋ, ਰਹਿਓ ਗੁਰ ਗੋਬਿੰਦ। ਕਹੋ ਨਾਨਕ ਏ ਜਗਤ ਮੈਂ, ਤਿਨ ਜਪਿਓ ਗੁਰਮੰਤ। ਰਾਮ ਨਾਮ ਉਰ ਮੈਂ ਗਇਓ, ਜਾ ਕੈ ਸਮ ਨਹੀਂ ਕੋਏ। ਇਹ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਏ। ਰਾਮ ਨਾਮ ਉਰ ਮੈਂ ਗਇਓ,
ਜਾ ਕੈ ਸਾਹਮਣੇ ਕੋਏ। ਸਿਮਰਤ ਸੰਕਟ ਮਿਟੈ ਦਰਸ ਤੁਹਾਰੋ ਮੁਲਾਵਣੀ ਵੇਲਾ ਪੰਜਵਾਂ ਥਾਲ ਵਿੱਚ ਤਿੰਨ ਵਸਤੂ ਪਈਓ। ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਵਸ ਆਧਾਰੋ। ਜੇ ਕੋ ਖਾਵੈ ਜੇ ਕੋ ਪੁੰਚੈ ਤਿਸ ਕਾ ਹੋਏ ਉਧਾਰੋ। ਇਹ ਵਸਤ ਤਜੀ ਨ ਜਾਈ ਨਿਤ ਨਿਤ ਰਖ ਉਰ ਧਾਰੋ। ਸੰਸਾਰ ਚਰਨ ਲਗ ਤਰੀਐ ਸਭ ਨਾਨਕ ਬ੍ਰਹਮ ਪਸਾਰੋ। ਸਾਲੋਕ ਮਹੱਲਾ ਪੰਜਵਾ। ਤੇਰਾ ਕੀਤਾ ਜਤੁ ਨਾਹੀ ਮੈਨੋ ਜੋਗ ਕੀ ਤੋਏ। ਨਿਰਗੁਣਿਆਰੇ ਕੋ ਗੁਣ ਨਾਹੀ ਆਪੇ ਤਰਸ ਪਇਓਏ। ਤਰਸ ਪਿਆ ਮਿਹਰਾਮਤ ਹੋਈ। ਸਤਿਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੈ ਤਾਂ ਜੀਵਾ। ਤਨ ਮਨ ਧੀਵੈ ਹਰਿਆ। ਤਰਸ ਪਿਆ ਮਿਹਰਾਮਤ ਹੋਈ। ਸਤਿਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੈ ਤਾਂ ਜੀਵਾ। ਤਨ ਮਨ ਥੀਵੈ ਹਰਿਆ। ਇਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਾਲਾ ਰਾਗ ਏਕ ਸੰਗ ਪੰਚ ਬਰੰਗਨ ਸਾਂਗੇ ਅਲਾਪਾ ਆਠੋ ਨੰਦਨ। ਪ੍ਰਥਮ ਰਾਗ ਭੈਰੋ ਬੈ ਕਰਹੀ ਪੰਚ ਰਾਗਨੀ ਸੰਗ ਉਚਰਹੀ। ਪ੍ਰਥਮ ਭੈਰਵੀ ਬਿਲਾਵਲੀ ਪੁਨਿਆ ਕੀ ਗਾਵੈ ਬੰਗਲੀ। ਪੁਨ ਆਸਲੇ ਕੀ ਭਈ ਵਾਰੀ ਇਹ ਭੈਰੋ ਕੀ ਪਾਂਚੋ ਨਾਰੀ। ਪੰਚਮ ਹਰਖ ਦੇ ਸਾਖ ਸੁਣਾਵੈ ਬੰਗਾਲੋ ਮਨ ਮਾਧਵ ਗਾਵੈ। ਲਲਤ ਬਿਲਾਵਲ ਗਾਵਹੀ ਆਪਣੀ ਆਪਣੀ ਭਾਂਤ। ਆਜ ਪੁਤਰ ਭੈਰਵ ਕੀ ਗਾਵੈ ਗਾਇਨ ਪਾਤਰ। ਦੁਤਿਆ ਮਾਲ ਕੋ ਸਾਕੇ ਅਲਾਪ ਹੈ ਸੰਗ ਰਾਗਨੀ ਪੰਚੋ ਥਪ ਹੈ। ਗੁਣ ਕਰੀ ਦੇਵ ਗੰਧਾਰੀ ਗੰਧਾਰੀ ਸੀ ਹੁਤੀ ਉਚਾਰੀ। ਤਨਾਸਰੀ ਪਾਚੋ ਗਾਈ ਮਾਰਨਾ ਕਾ ਸਕ ਸੰਗ ਲਾਈ। ਮਾਰੂ ਮਾਤੇ ਅੰਗ ਮੇ ਵਾਰਾ ਪਰਵਲ ਚੰਡ ਕੋ ਸਕ ਉਵਾਰਾ। ਖੋ ਖਟਿਆ ਭੌਰਾ ਨਦ ਗਾਏ ਅਸਮਾਲ ਕੋ ਸਕ ਸੰਗ ਲਾਏ। ਪੁਨੇ ਆਇਓ ਖੰਡੋਲ ਪੰਜ ਨਾਰ ਸੰਗ ਅਟ ਸੋਤ ਉਠ ਹੈ ਤਾਨ ਕਲੂਲ। ਗਾਇਨ ਤਾਰ ਮਿਲਾਵੀ ਤੇ ਲੰਗੇ ਦੇਵ ਕਰੀ ਆਈ ਬਸੰਤੀ ਸੰਦੂਰ ਸੁਹਾਈ। ਸਰਸ ਹੀਰੀ ਲੈ ਭਾਰ ਜਾ ਸੰਗ ਲਾਈ ਪਾਂਚੋ ਵਾਰ ਜਾ। ਸੁਰਮਾਨੰਦ ਪਾਸ ਕਰ ਆਈ ਚੰਦਰ ਬੇ ਮੰਗਲਨ ਸੁਹਾਏ। ਸਰਸ ਬਾਨ ਹੋਏ ਬਿਨੋਦਾ ਗਾਵੈ ਸਰਸ ਬਸੰਤ ਕਮੁਧਾ। ਆਠ ਪੁੱਤਰ ਮੈਂ ਕਹਿ ਸਵਾਰੀ ਪੁਨਿ ਆਈ ਦੀਪਕ ਕੀ ਵਾਰੀ। ਕਾਸ਼ਲੀ ਪਟ ਮੰਜਰੀ ਟੋਡੀ ਕਹੀ ਅਲਾਪ। ਕਾ ਮੋਦੀਆ ਗੁਜਰੀ ਸੰਗ ਦੀਪਕ ਕੇ ਥਾਉ। ਕਾਲੰਕਾ ਕੁੰਤਲ ਰਾਮਾ ਕਮਲ ਕੁਸੁਮ ਚੰਪਕ ਕੇ ਨਾਮਾ। ਗੌਰਾਇਆ ਕੰਡਾ ਕਲਿਆਣਾ ਆਠ ਪੁੱਤਰ ਦੀਪਕ ਕੇ ਜਾਨਾ। ਸਭ ਮਿਲ ਸਿਰੇ ਰਾਗਵੈ ਗਾਵੈ ਪਾਂਚੋ ਸੰਗ ਬਰੰਗਨ ਲਾਵੈ। ਬੈਰਾਰੀ ਕਾ ਨਾਟੀ ਧਰੀ ਗੌਰੀ ਗਾਵੈ ਆਸਾ ਬਰੀ। ਤੈ ਪਾਛੈ ਸਿੰਧ ਵੀ ਅਲਾਪੀ ਸ੍ਰੀ ਰਾਗ ਸਿਉ ਪਾਂਚੋ ਤਾਪੀ। ਸਾਲੂ ਸਾਰਗ ਸਾਗਰਾ ਔਰ ਗੁੰਡ ਗੰਭੀਰ। ਆਠ ਪੁੱਤਰ ਸੇ ਰਾਖੇ ਗੁੰਡ ਕੋ ਮਹਾਮੀਰ।
ਖਾਸ ਤੁਮੀ ਰਾਗ ਮੈਂ ਗਾਵਹਿ, ਪਾਂਚੋ ਸੰਗ ਬਰੰਗਨ ਲਾਵਹਿ। ਸੋਲਠ ਗੋਂਡ ਮਲਾਰੀ ਧੁਨੀ, ਪੁਨ ਗਾਵੈ ਆਸਾ ਗੁਣ ਗੁਣੀ। ਉੱਚੈ ਸੁਰ ਸਹੂ ਪੁਨ ਕੀਨੀ, ਮੀਗ ਰਾਗ ਸਿਉ ਪਾਂਚੋ ਚੀਨੀ। ਬਹਿਰਾ ਧਰ ਗਜ ਥਰ ਕੇ ਦਾਰਾ, ਜਬਲੇ ਧਰ ਨਟਿਓ ਜਲ ਤਾਰਾ। ਪੁਨ ਗਾਵੈ ਸ਼ੰਕਰਿਓ ਸ਼ਿਆਮਾ, ਮੇਘ ਰਾਗ ਪੁੱਤਰਨ ਕੇ ਨਾਮਾ। ਖਾਟ ਰਾਗ ਉਨ ਗਾਏ, ਸੰਗ ਰਾਗਨੀ ਤੇਸ। ਸਭੈ ਪੁੱਤਰ ਰਾਗਨ ਕੇ, 18 10 20। ਖਾਟ ਰਾਗ ਉਨ ਗਾਏ, ਸੰਗ ਰਾਗਨੀ ਤੇਸ। ਸਭੈ ਪੁੱਤਰ ਰਾਗਨ ਕੇ, 18 10 20। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਭਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਨੀ ਵਸਾਇਆ। ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਦੁਖ ਸਭ ਵਿਸਾਰਨਾ, ਅੰਗੀਕਾਰ ਉਹ ਕਰੇ ਤੇਰਾ। ਕਾਰਜ ਸਭ ਸਵਾਰਨਾ, ਸਭਨਾ ਗੱਲਾਂ ਸਮਰੱਥ ਸੁਆਮੀ। ਸੋ ਕਿਉ ਮਨੋ ਵਿਸਾਰੇ, ਕਹੇ ਨਾਨਕ ਮਨ ਮੇਰੇ ਸਦਾ ਰੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰਾ, ਕਰ ਤਾਂ ਤੇਰਾ ਸਭ ਕਿਛ ਹੈ। ਜਿਸ ਦੇ ਸੋ ਪਾਵੈ, ਸਦਾ ਸਿਫਤ ਸਲਾਹ ਤੇਰੀ। ਨਾਮ ਮਨ ਵਸਾਵੇ, ਨਾਮ ਜਿਨ ਕਾ ਮਨ ਵਸਿਆ। ਵਾਜੇ ਸ਼ਬਦ ਕਨੇਰੇ, ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰਾ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਰ ਸਾਤ ਸੁਖ ਮਨ ਆਏ ਵਸਿਆ। ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰੂ ਵਿਟਹੁ। ਜਿਸ ਦੀਆਂ ਇਹ ਵਡਿਆਈਆਂ, ਕਹੇ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਜ ਸ਼ਬਦ ਤਿਤ ਕਰ ਸੁਭਾਗੈ। ਕਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰਿਆ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਤ ਕਰ ਅਨਹਦ ਵਾਜੇ। ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਜੋ। ਕਿਆ ਕਰੇ ਵਿਚਾਰਿਆ, ਤੁਧ ਬਾਜ ਸਮਰੱਥ ਕੋਇ ਨਾਹੀ। ਕਿਰਪਾ ਕਰ ਬਨਵਾਰੀਆ, ਇਸਨੋ ਹੋਰ ਥਾਉ ਨਾਹੀ। ਸ਼ਬਦ ਲਾਗ ਸਵਾਰੀਆ, ਕਹੇ ਨਾਨਕ ਲਿਵੈ ਬਾਜੋ। ਕਿਆ ਕਰੇ ਵਿਚਾਰਿਆ, ਆਨੰਦ ਆਨੰਦ ਸਭ ਕੋ ਕਹੇ। ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ। ਕਿਰਪਾ ਕਰੇ ਪਿਆਰਿਆ, ਕਰ ਕਿਰਪਾ ਕਿਲ ਵਿਖ ਕਟੇ। ਗਿਆਨ ਅੰਜਨ ਸਾਰਿਆ, ਅੰਦਰ ਹੋ ਜਿਨ ਕਾ ਮੋਹ ਟੂਟਾ। ਤਿਨ ਕਾ ਸ਼ਬਦ ਸੱਚੇ ਸਵਾਰਿਆ, ਕਹੈ ਨਾਨਕ ਇਹੋ ਆਨੰਦ ਹੈ। ਆਨੰਦ ਗੁਰ ਤੇ ਜਾਣਿਆ, ਬਾਬਾ ਜਿਸ ਤੂ ਦੇਹ ਸੋਈ ਜਨ ਪਾਵੈ। ਪਾਵੇ ਤਾਂ ਸੋ ਜਨ ਦੇਹ, ਜਿਸਨੂੰ ਹੋਰ ਕਿਆ ਕਰੈ ਵਿਚਾਰਿਆ।
ਇਕ ਪਰਮ ਪੂਲੇ ਫਿਰਹਿ ਦੇ ਦਿਸ ਇਕ ਨਾਮ ਲਾਗ ਸਵਾਰਿਆ। ਗੁਰ ਪ੍ਰਸਾਦੀ ਮਨ ਭਇਆ ਨਿਰਮਲ ਜਿਨਾ ਪਾਣਾ ਪਾਵੇ। ਕਹੇ ਨਾਨਕ ਜਿਸ ਦੇ ਪਿਆਰੇ ਸੋਈ ਜਨ ਪਾਵੇ। ਆਵੋ ਸੰਤ ਪਿਆਰੇ ਹੋ ਅਕਥ ਕੀ ਕਰੇ ਕਹਾਣੀ। ਕਰਹਿ ਕਹਾਣੀ ਅਕਥ ਕੇਰੀ ਕਿਤ ਦੁਆਰੇ ਪਾਈਐ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਐ ਪਾਈਐ। ਹੁਕਮ ਮੰਨਿਓ ਗੁਰੂ ਕੇਰਾ ਗਾਵੋ ਸੱਚੀ ਬਾਣੀ। ਕਹੇ ਨਾਨਕ ਸੁਣੋ ਸੰਤੋ ਕਥਿਓ ਅਕਥ ਕਹਾਣੀ। ਏ ਮਨ ਚੰਚਲਾ ਚਤਰਾਈ ਕਿਨੈ ਨਾ ਪਾਇਆ। ਚਤਰਾਈ ਨਾ ਪਾਇਆ ਕਿਨੈ ਤੂੰ ਸੁਣ ਮਨ ਮੇਰਿਆ। ਇਹ ਮਾਇਆ ਮੋਹਣੀ ਜਨੇਤ ਪਰਮ ਭੁਲਾਇਆ। ਮਾਇਆ ਤਾਂ ਮੋਹਣੀ ਤਨੈ ਕੀਤੀ ਜਿਨ ਠਗੋਲੀ ਪਾਈਆ। ਕੁਰਬਾਨ ਕੀਤਾ ਤਿਸੈ ਬਿਟੋ ਜਿਨ ਮੋਹ ਮੀਠਾ ਲਾਇਆ। ਕਹੇ ਨਾਨਕ ਮਨ ਚੰਚਲ ਚਤਰਾਈ ਕਿਨੈ ਨਾ ਪਾਇਆ। ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ। ਇਹੋ ਕੁਟੰਬ ਤੂੰ ਜੇ ਦੇਖਦਾ ਚੱਲੇ ਨਾਹੀ ਤੇਰੇ ਨਾਲੇ। ਸਾਥ ਤੇਰਾ ਚੱਲੇ ਨਾਹੀ ਤਿਸ ਨਾਲ ਕਿਉ ਚਿਤ ਲਾਈਐ। ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਸਤ ਗੁਰੂ ਕਾ ਉਪਦੇਸ਼ ਸੁਣ ਤੂੰ ਹੋਵੇ ਤੇਰੇ ਨਾਲੇ। ਕਹੇ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸੰਭਾਲੇ। ਆਗਮ ਗੋਚਰਾ ਤੇਰਾ ਅੰਤ ਨਾ ਪਾਇਆ। ਅੰਤੋਂ ਨਾ ਪਾਇਆ ਕਿਨੇ ਤੇਰਾ ਆਪਣਾ ਆਪ ਤੂੰ ਜਾਣੇ। ਜੀ ਜੰਤ ਸਭ ਖੇਲ ਤੇਰਾ ਕਿਆ ਕੋ ਆਖ ਵਖਾਣੇ। ਆਖੈ ਤਾਂ ਵੇਖੈ ਸਭ ਤੂੰ ਹੈ ਜਿਨ ਜਗ ਤੂੰ ਪਾਇਆ। ਕਹੇ ਨਾਨਕ ਤੂੰ ਸਦਾ ਅਗੰਮ ਹੈ ਤੇਰਾ ਅੰਤ ਨਾ ਪਾਇਆ। ਸੁਰ ਨਾਰ ਮਨ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ ਸੱਚਾ ਮਨ ਵਸਾਇਆ। ਜੀ ਜੰਤ ਸਭ ਤੁਧੁ ਪਾਏ ਏਕ ਵੇਖ ਪਰਸਣ ਆਇਆ। ਲਭ ਲੋਭ ਅੰਕਾਰ ਚੂਕਾ ਸਤਿਗੁਰੂ ਭਲਾ ਪਾਇਆ। ਕਹੇ ਨਾਨਕ ਜਿਸਨੋ ਆਪ ਤੂਠਾ ਤਿਨ ਅੰਮ੍ਰਿਤ ਗੁਰ ਤੇ ਪਾਇਆ। ਭਗਤਾ ਕੀ ਚਾਲ ਨਿਰਾਲੀ ਚਾਲਾ ਨਿਰਾਲੀ ਭਗਤ ਹੈ ਕੇਰੀ ਬਿਖ ਮਾਰਗ ਚੱਲਣਾ। ਲਭ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ। ਖਨਿਓ ਤਿੱਖੀ ਵਾਲ ਹੋ ਨਿਕੀ ਏਤ ਮਾਰਗ ਜਾਣਾ। ਗੁਰ ਪ੍ਰਸਾਦੀ ਜਿਨ ਆਪ ਤਜਿਆ ਹਰ ਵਾਸਨਾ ਸਮਾਣੀ। ਕਹੇ ਨਾਨਕ ਚਾਲ ਭਗਤਾ ਜੁਗ ਹੋ ਜੁਗ ਨਿਰਾਲੀ। ਜੋ ਤੂੰ ਚਲਾਏ ਤਿਵੇਂ ਚੱਲੇ ਸੁਆਮੀ। ਹੋਰ ਕਿਆ ਜਾਣਾ ਗੁਣ ਤੇਰੇ। ਜਿਵ ਤੂੰ ਚਲਾਏ ਤਿਵੇਂ ਚੱਲੈ ਜਿਨਾ ਮਾਰਗ ਪਾਵੇ। ਕਰ ਕਿਰਪਾ ਜਿਨ ਨਾਮ ਲਾਹੇ ਸੇ ਹਰ ਹਰ ਸਦਾ ਤੇ ਆਵੇ। ਜਿਸਨੋ ਕਥਾ ਸੁਣਾਏ ਆਪਣੀ ਸੇ ਗੁਰਦੁਆਰੇ ਸੁਖ ਪਾਵੇ। ਕਹੇ ਨਾਨਕ ਸੱਚੇ ਸਾਹਿਬ ਜੋ ਪਾਵੈ ਤਿਵੇਂ ਚਲਾਵੇ। ਇਹੋ ਸੋਹਿਲਾ ਸ਼ਬਦ ਸੁਹਾਵਾ ਸ਼ਬਦੋ ਸੁਹਾਵਾ ਸਦਾ ਸੋਹਿਲਾ। ਸਤਿਗੁਰੂ ਸੁਣਾਇਆ ਇਹੋ ਤਿਨ ਕੈ ਮਨ ਵਸਿਆ। ਜਿਨ ਤੁਰੋ ਲਿਖਿਆ ਆਇਆ। ਇਕ ਫਿਰਹਿ ਕਨੇਰੇ ਕਰਹਿ ਗੱਲਾ ਗੱਲੀ ਕਿਨੇ ਨਾ ਪਾਇਆ। ਕਹੇ ਨਾਨਕ ਸ਼ਬਦ ਸੋਹਿਲਾ ਸਤਿਗੁਰੂ ਸੁਣਾਇਆ। ਪਵਿੱਤ ਹੋਏ ਸੇ ਜਨਾ ਜਿਨੀ ਹਰਿ ਧਿਆਇਆ। ਹਰਿ ਧਿਆਇਆ ਪਵਿੱਤ ਹੋਏ ਗੁਰਮੁਖ ਜਿਨੀ ਧਿਆਇਆ। ਪਵਿੱਤ ਮਾਤਾ ਪਿਤਾ ਕੁਟੰਬ ਸਹਿਤ ਸਿਉ ਪਵਿੱਤ ਸੰਗਤ ਸਵਾਈਆ। ਕਹਿੰਦੇ ਪਵਿੱਤ ਸੁਣਦੇ ਪਵਿੱਤ ਸੇ ਪਵਿੱਤ ਜਿਨੀ ਮਨ ਵਸਾਇਆ। ਕਹੇ ਨਾਨਕ ਸੇ ਪਵਿੱਤ ਜਿਨੀ ਗੁਰਮੁਖ ਹਰਿ ਹਰਿ ਧਿਆਇਆ। ਕਰਮੀ ਸਹਿਜ ਨ ਉਪਜੈ ਵਿਣ ਸਹਜੇ ਸਹਿਸਾ ਨਾ ਜਾਏ। ਨਹਿ ਜਾਏ ਸਹਿਸਾ ਕਿਤੇ ਸੰਜਮ ਰਹੇ ਕਰਮ ਕਮਾਏ। ਸਹਿਸੇ ਜੀਉ ਮਲੀਨ ਹੈ ਕਿਤ ਸੰਜਮ ਧੋਤਾ ਜਾਏ।
ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ ਚਿਤ ਲਾਏ। ਕਹੇ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੈ ਇਹੋ ਸਹਿਸਾ ਏਵ ਜਾਏ। ਜੀਉ ਮੈਲੇ ਬਾਹਰੋਂ ਨਿਰਮਲ ਜੀਉ ਤਾਂ ਮੈਲੇ ਤਿਨੀ ਜਨਮ ਜੂਏ ਹਾਰਿਆ। ਇਹ ਤਿਸਨਾ ਵੱਡਾ ਰੋਗ ਲੱਗਾ ਮਰਨ ਮਨੋ ਵਿਸਾਰਿਆ। ਵੇਦਾ ਮੈਂ ਨਾਮ ਉਤਮ ਸੋ ਸੁਣੈ ਨਾਹੀ ਫਿਰ ਹੈ ਜੋ ਬੇਤਾਲਿਆ। ਕਹੇ ਨਾਨਕ ਜਿਨ ਸੱਚ ਤਜਿਆ ਕੂੜੇ ਲਾਗੇ ਤਿਨੀ ਜਨਮ ਜੂਏ ਹਾਰਿਆ। ਜੀਉ ਨਿਰਮਲ ਬਾਹਰੋਂ ਤਾਂ ਨਿਰਮਲ ਜੀਉ ਨਿਰਮਲ ਸਤਿਗੁਰ ਤੇ ਕਰਨੀ ਕਮਾਣੀ। ਕੂੜ ਕੀ ਸੋਏ ਪਹੁੰਚੇ ਨਾਹੀ ਮਨਸਾ ਸਤ ਸਮਾਣੀ। ਜਨਮ ਰਤਨ ਜਿਨੀ ਖਟਿਆ ਭਲੇ ਸੇ ਵਣਜਾਰੇ। ਕਹੇ ਨਾਨਕ ਜਿਨ ਮਰ ਨਿਰਮਲ ਸਦਾ ਰਹੈ ਗੁਰ ਨਾਲੇ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ ਤਾਂ ਸਨਮੁਖ ਸਿੱਖ ਕੋਈ ਜੀਉ ਰਹੈ ਗੁਰ ਨਾਲੇ। ਗੁਰ ਕੇ ਚਰਨ ਹਿਰਦੈ ਧਿਆਏ ਅੰਤਰ ਆਤਮੈ ਸਮਾਲੇ। ਆਪ ਛੱਡ ਸਦਾ ਰਹਿ ਪਰਣੈ ਗੁਰ ਬਿਨ ਅਵਰ ਨ ਜਾਣੈ ਕੋਇ। ਕਹੇ ਨਾਨਕ ਸੁਣੋ ਸੰਤੋ ਸੋ ਸਿੱਖ ਸਨਮੁਖ ਹੋਏ। ਜੇ ਕੋ ਗੁਰ ਤੇ ਬੇਮੁਖ ਹੋਵੈ ਬਿਨ ਸਤਿਗੁਰ ਮੁਕਤ ਨ ਪਾਵੈ ਮੁਕਤ ਨਾ ਹੋਰ ਥੈ ਕੋਈ। ਪੁੱਛੋ ਵਿਵੇਕਿਆ ਜਾਏ ਅਨੇਕ ਜੋਨੀ ਭਰਮ ਆਵੈ ਬਿਨ ਸਤਿਗੁਰ ਮੁਕਤ ਨ ਪਾਏ। ਫਿਰ ਮੁਕਤ ਪਾਏ ਲਾਗ ਚਰਣੀ ਸਤਿਗੁਰੂ ਸ਼ਬਦ ਸੁਣਾਏ। ਕਹੇ ਨਾਨਕ ਵਿਚਾਰ ਦੇਖੋ ਬਿਨ ਸਤਿਗੁਰ ਮੁਕਤ ਨ ਪਾਏ। ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ ਗਾਵੋ ਸੱਚੀ ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੈ ਹਿਰਦੈ ਤਿਨਾ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ ਜਪਿਓ ਸਾਰੰਗ ਪਾਣੀ। ਕਹੇ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ ਤਾਂ ਕੱਚੀ ਸਤਿਗੁਰੂ ਬਾਜੋ ਹੋਰ ਕੱਚੀ ਬਾਣੀ। ਕਹਿੰਦੇ ਕੱਚੇ ਸੁਣਦੇ ਕੱਚੀ ਆਖ ਵਖਾਣੀ। ਹਰ ਨਿਤ ਕਰੈ ਰਸਨਾ ਕਹਿਆ ਕਛੂ ਨਾ ਜਾਣੀ। ਚਿਤ ਜਿਨ ਕਾ ਹਿਰ ਲਿਆ ਮਾਇਆ ਬੋਲਣ ਪੈ ਰਵਾਣੀ। ਕਹੇ ਨਾਨਕ ਸਤਿਗੁਰੂ ਬਾਜੋ ਹੋਰ ਕੱਚੀ ਬਾਣੀ। ਗੁਰ ਕਾ ਸ਼ਬਦ ਰਤਨ ਹੈ ਹੀਰੇ ਜਿਤ ਜੜਾਓ। ਸ਼ਬਦ ਰਤਨ ਜਿਤ ਮਨ ਲਾਗਾ ਇਹੋ ਹੋਆ ਸਮਾਓ। ਸ਼ਬਦ ਸੇਤੀ ਮਨ ਮਿਲਿਆ ਸੱਚੇ ਲਾਇਆ ਪਾਓ। ਆਪੇ ਹੀਰਾ ਰਤਨ ਆਪੇ ਜਿਸਨੋ ਦੇ 부ਝਾਏ। ਕਹੇ ਨਾਨਕ ਸ਼ਬਦ ਰਤਨ ਹੈ ਹੀਰਾ ਜਿਤ ਜੜਾਓ। शिव सागत आप उपाय कह करता आपे हुक्म वर्ताए। हुक्म वर्ताए आप वेखै गुरमुख किसे बुझाए। तोड़े बंधन होवे मुक्त शब्द मन वसाए। गुरमुख जिसनो आप करे सो होवे एक स्यों लिव लाए। कहे नानक आप करता आपे हुक्म बुझाए। सिमरत शास्त्र पुन पाप विचार दे तत्ते सार न जानी। तत्ते सार न जानी गुरु बाजो तत्ते सार न जानी। तेहि गुणी संसार प्रम सुता सुत्या रैन विहाणी। गुर कृपा ते से जन जागे जिन्ना हर मन वसिया बोल है अमृत बाणी। कहे नानक सो तत पाए जिसनो आंदिन हर लिव लागै जागत रैन बिहाणी। माता के उदर में प्रतिपाल करे सो क्यों मनो बिसारिय। मनो क्यों बिसारिए वडदाता जे अगन माहे आहार पहुँचावे। उसनो क्यों पो ना सकी जिसनो अपनी लिव लावे। अपनी लिव आपे लाए गुरमुख सदा संभालिए। कहे नानक ए वडदाता सो क्यों मनो बिसारिय। जैसी अगन उदर में
ਤੈਸੀ ਬਾਹਰ ਮਾਇਆ। ਮਾਇਆ ਅਗਨ ਸਵੇ ਕੋ ਜਿਹੀ ਕਰਤੈ ਖੇਲ ਰਚਾਇਆ। ਜਾ ਤਿਸ ਭਾਣਾ ਤਾ ਜੰਮਿਆ ਪਰਵਾਰ ਭਲਾ ਪਾਇਆ। ਲਿਵ ਛੁੜਕੀ ਲਗੀ ਤਿਸਨਾ ਮਾਇਆ ਅਮਰ ਵਰਤਾਇਆ। ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਪਾਉ ਦੂਜਾ ਲਾਇਆ। ਕਹੇ ਨਾਨਕ ਗੁਰ ਪ੍ਰਸਾਦੀ ਜਿਨਾ ਲਿਵ ਲਾਗੀ ਤਿਨੀ ਵਿੱਚ ਮਾਇਆ ਪਾਇਆ। ਹਰ ਆਪ ਮੁਲਕ ਹੈ ਮੁੱਲ ਨਾ ਪਾਇਆ ਜਾਏ। ਮੁੱਲ ਨਾ ਪਾਇਆ ਜਾਏ ਕਿਸੇ ਵਿਟੋਂ ਰਹੇ ਲੋਕ ਬਿਲਾਏ। ਐਸਾ ਸਤਿਗੁਰ ਜੇ ਮਿਲੈ ਤਿਸਨੋ ਸਿਰ ਸੌਂਪੀਐ ਵਿੱਚੋਂ ਆਪ ਜਾਏ। ਜਿਸ ਦਾ ਜੀਉ ਤਿਸ ਮਿਲ ਰਹੈ ਹਰ ਵਸੈ ਮਨ ਆਏ। ਹਰ ਆਪ ਮੁਲਕ ਹੈ ਭਾਗਤ ਨਾ ਕੇ ਨਾਨਕਾ ਜਿਨ ਹਰ ਪੱਲੇ ਪਾਏ। ਹਰ ਰਾਸ ਮੇਰੀ ਮਨ ਵਣਜਾਰਾ ਹਰ ਰਾਸ ਮੇਰੀ ਮਨ ਵਣਜਾਰਾ। ਸਤਿਗੁਰ ਤੇ ਰਾਸ ਜਾਣੀ ਹਰ ਹਰ ਨਿਤ ਜਪਿਓ ਜੀਉ ਲਾਹਾ ਖਟਿਓ ਦਿਹਾੜੀ। ਇਹੋ ਤਨ ਤਿਨਾ ਮਿਲਿਆ ਜਿਨ ਹਰ ਆਪੇ ਪਾਣਾ। ਕਹੇ ਨਾਨਕ ਹਰ ਰਾਸ ਮੇਰੀ ਮਨ ਹੋਆ ਵਣਜਾਰਾ। ਇਹ ਰਸਨਾ ਤੂੰ ਅਨ ਰਸ ਰਾਚ ਰਹੀ ਤੇਰੀ ਪਿਆਸ ਨਾ ਜਾਏ। ਪਿਆਸ ਨਾ ਜਾਏ ਹੋਰਤ ਕਿਤੇ ਜਿਚਰ ਹਰ ਰਸ ਪੱਲੇ ਨਾ ਪਾਏ। ਹਰ ਰਸ ਪਾਏ ਪੱਲੇ ਪੀਐ ਹਰ ਰਸ ਬਹੁ ਨ ਤਿਸਨਾ ਲਾਗੇ ਆਏ। ਇਹੋ ਹਰ ਰਸ ਕਰਮੀ ਪਾਈਐ ਸਤਿਗੁਰ ਮਿਲੈ ਜਿਸ ਆਏ। ਕਹੇ ਨਾਨਕ ਹੋਰ ਅਨ ਰਸ ਸਭ ਵਿਸਰੈ ਜਾ ਹਰ ਵਸੈ ਮਨ ਆਏ। ਏ ਸਰੀਰਾ ਮੇਰਿਆ ਹਰ ਤੁਮ ਮੈਂ ਜੋਤ ਰੱਖੀ ਤਾਂ ਤੂੰ ਜਗ ਮਹਿ ਆਇਆ। ਹਰ ਜੋਤ ਰੱਖੀ ਤੁਧ ਵਿੱਚ ਤਾਂ ਤੂੰ ਜਗ ਮਹਿ ਆਇਆ। ਹਰ ਆਪੇ ਮਾਤਾ ਆਪੇ ਪਿਤਾ ਜਿਨ ਜਿਉ ਪਾਏ ਜਗਤ ਦਿਖਾਇਆ। ਗੁਰ ਪ੍ਰਸਾਦੀ ਬੂਝਿਆ ਤਾਂ ਚਲਤ ਹੋਵਾ ਚਲਤ ਨਦਰੀ ਆਇਆ। ਕਹੇ ਨਾਨਕ ਸ੍ਰਿਸ਼ਟ ਕਾ ਮੂਲ ਰਚਿਆ ਜੋਤ ਰਾਖੀ ਤਾਂ ਤੂੰ ਜਗ ਮਹਿ ਆਇਆ। ਮਨ ਚਾਉ ਪਿਆ ਪ੍ਰਭ ਆਗਮ ਸੁਣਿਆ ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਹਰ ਗਾਓ ਮੰਗਲ ਨਿਤ ਸਖੀਏ ਸੋਗ ਦੁਖ ਨਾ ਵਿਆਪੇ। ਗੁਰ ਚਰਨ ਲਾਗੇ ਦਿਨ ਸਪਾਗੇ ਆਪਣਾ ਪਿਰ ਜਾਪੇ। ਅਨਹਤ ਬਾਣੀ ਗੁਰ ਸ਼ਬਦ ਜਾਣੀ ਹਰ ਨਾਮ ਹਰ ਰਸ ਭੋਗੋ। ਕਹੇ ਨਾਨਕ ਪ੍ਰਭ ਆਪ ਮਿਲਿਆ ਕਰਨ ਕਾਰਣ ਜੋਗੋ। ਇਹ ਸਰੀਰਾ ਮੇਰਿਆ ਇਸ ਜਗ ਮਹਿ ਆਏ ਕੈ ਕਿਆ ਤੁਧ ਕਰਮ ਕਮਾਇਆ। ਕੇ ਕਰਮ ਕਮਾਇਆ ਤੁਧ ਸਰੀਰਾ ਜਾ ਤੂੰ ਜਗ ਮੈਂ ਆਇਆ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਗੁਰ ਪ੍ਰਸਾਦੀ ਹਰ ਮਨ ਵਸਿਆ ਪੂਰਬ ਲਿਖਿਆ ਪਾਇਆ। ਕਹੇ ਨਾਨਕ ਇਹੋ ਸਰੀਰ ਪ੍ਰਵਾਨ ਹੋਵਾ ਜਿਨ ਸਤਿਗੁਰ ਸਿਉ ਚਿਤ ਲਾਇਆ। ਇਹ ਨੇਤਰ ਹੋ ਮੇਰੇ ਹੋ ਹਰ ਤੁਮ ਮੈਂ ਜੋਤ ਤਰੀ। ਹਰ ਬਿਨ ਅਵਰ ਨਾ ਦੇਖੋ ਕੋਈ ਹਰ ਬਿਨ ਅਵਰ ਨਾ ਦੇਖੋ ਕੋਈ ਨਦਰੀ ਹਰ ਨੇ ਹਾਲਿਆ। ਇਹੋ ਵਿਸ ਸੰਸਾਰ ਤੁਮ ਦੇਖਦੇ ਇਹੋ ਹਰ ਕਾ ਰੂਪ ਹੈ ਹਰ ਰੂਪ ਨਦਰੀ ਆਇਆ। ਗੁਰ ਪ੍ਰਸਾਦੀ ਬੂਝਿਆ ਜਾ ਵੇਖਾ ਹਰ ਏਕ ਹੈ ਹਰ ਬਿਨ ਅਵਰ ਨਾ ਕੋਈ। ਕਹੇ ਨਾਨਕ ਇਹ ਨੇਤਰ ਆਂਧ ਸੇ ਸਤਿਗੁਰ ਮਿਲੈ ਦੇ ਬਦਿਸ਼ਟ ਹੋਈ। ਇਹ ਸ਼ਰਵਣ ਹੋ ਮੇਰੇ ਹੋ ਸਾਚੇ ਸੁਨਣੇ ਨੋ ਪਠਾਏ। ਸਾਚੇ ਸੁਨਣੇ ਨੋ ਪਠਾਏ ਸਰੀਰ ਲਾਏ। ਸੁਣਿਓ ਸਤ ਬਾਣੀ ਜਿਤ ਸੁਣੀ ਮਨ ਤਨ ਹਰਿਆ ਹੋਆ। ਰਸਨਾ ਰਸ ਸਮਾਣੀ ਸਾਚ ਅਲਖ ਬਣਾਣੀ ਤਾਂ ਕੀ ਗਤ ਕਹੀ ਨਾ ਜਾਏ। ਕਹੇ ਨਾਨਕ ਅੰਮ੍ਰਿਤ ਨਾਮ ਸੁਣੋ ਪਵਿੱਤਰ ਹੋਵੋ ਸਾਚੇ ਸੁਨਣੇ ਨੋ ਪਠਾਏ। ਹਰ ਜੀਓ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਵਜਾਇਆ ਵਾਜਾ ਪਵਨ ਨੌ ਦੁਆਰੇ ਪ੍ਰਗਟ ਕੀਏ ਦਸਵਾਂ ਗੁਪਤ ਰਖਾਇਆ।
ਗੁਰਦੁਆਰੇ ਲਾਏ ਪਾਵਨੀ, ਇਕ ਨਾ ਦਸਵਾਂ ਦੁਆਰ ਦਿਖਾਇਆ। ਤਹ ਅਨੇਕ ਰੂਪ ਨਾਉ ਨਵ ਨਿਧ, ਤਿਸ ਦਾ ਅੰਤ ਨ ਜਾਈ ਪਾਇਆ। ਕਹੇ ਨਾਨਕ ਹਰ ਪਿਆਰੇ ਜੀਓ, ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਇਹੋ ਸਾਚਾ ਸੋਹਿਲਾ ਸਾਚੇ ਘਰ ਗਾਵੋ, ਗਾਵੋ ਤਾਂ ਸੋਹਿਲਾ ਘਰ ਸਾਚੇ, ਜਿੱਥੇ ਸਦਾ ਸੱਚ ਧਿਆਵੇ। ਸਚੋ ਧਿਆਵੈ ਜਾ ਤੁਧ ਪਾਵੇ, ਗੁਰਮੁਖ ਜਿਨਾ 부ਝਾਵੇ। ਇਹੋ ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੈ ਸੋ ਜਨ ਪਾਵੇ। ਕਹੇ ਨਾਨਕ ਸੱਚ ਸੋਹਿਲਾ ਸਚੈ ਘਰ ਗਾਵੇ। ਆਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਦੁਖ ਰੋਗ ਸੰਤਾਪ ਉਤਰੇ। ਸੋਹਣੀ ਸੱਚੀ ਸੰਤ ਸਾਜਨ ਪੈ ਸਰਸੇ, ਪੂਰੇ ਗੁਰ ਤੇ ਸੁਣਤੇ ਪੁਨੀਤ ਕਹਤੇ ਪਵਿੱਤ। ਸਤਿਗੁਰ ਰਹਾ ਭਰਪੂਰ, ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਾ ਭਰਪੂਰ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ। ਤੁਮਰਾ ਅੰਤ ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੈ ਸੂਤਰ ਧਾਰੀ। ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ। ਨਾਨਕ ਦਾਸ ਸਦਾ ਕੁਰਬਾਨੀ। ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਤੇ ਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਿ ਗੋਬਿੰਦਨੋ ਸਿਮਰੋ ਸ੍ਰੀ ਹਰਿ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜੇ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਕਰਨੌ ਨਿਧ ਆਵੇ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਕਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ ਚੌਂ ਸਾਹਿਬਜ਼ਾਦਿਆਂ 40 ਮੁਕਤਿਆਂ ਹਾਟੀਆਂ ਜਪੀਆਂ ਤਪੀਆਂ। ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ। ਦੇਗ ਚਲਾਈ ਤੇਗ ਵਾਹੀ ਦੇਖ ਕੇ ਅੰਡਿਟ ਕੀਤਾ। ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ। ਬੰਦ ਬੰਦ ਕਟਵਾਏ। ਖੋਪਰੀਆਂ ਲੋਹਾਈਆਂ ਚੜਖੜੀਆਂ ਤੇ ਚੜੇ ਤਨ ਆਰਿਆਂ ਨਾਲ ਚਰਵਾਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ। ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪ੍ਰਥਮ ਹੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਹਿਤ। ਦੇਗ ਤੇਗ ਫਤਿਹ ਬਿਰਦ ਕੀ ਪੈਂਜ ਪੰਥ ਕੀ ਜੀ। ਸ੍ਰੀ ਸਾਹਿਬ ਜੀ ਸਹਾਇ।
ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਾਨੀਵਾ ਮਤ ਉੱਚੀ, ਮਤ ਪਾਦੇ ਰਾਖਿਆ ਆਪ ਅਕਾਲ ਪੁਰਖ ਵਾਹਿਗੁਰੂ। ਆਪਣੇ ਪੰਥ ਦੇ ਸਦਾ ਸਹਾਈ ਦਤਾਰ ਪਿਤਾ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਜੀ, ਖੁੱਲੇ ਦਰਸ਼ਨ ਦਿਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓੜ ਸਤਿਗੁਰੂ ਜੀ। ਆਪ ਜੀ ਦੇ ਚਰਨ ਕਮਲਾਂ ਅੰਦਰ ਅਰਦਾਸ ਬੇਨਤੀ ਹੈ ਜੀ। ਆਪ ਜੀ ਦੇ ਦਰ ਘਰ ਦੇ ਸੇਵਕ ਪਰਿਵਾਰਾਂ ਵੱਲੋਂ ਆਪ ਜੀ ਦੀ ਬਾਣੀ ਦਾ ਓਟ ਆਸਰਾ ਲੈਂਦਿਆਂ ਹੋਇਆਂ ਪਰਸੋਂ ਰੋਜ਼ ਤੋਂ ਲੈ ਕੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ ਸਨ। ਆਪ ਜੀ ਦੀ ਅਪਾਰ ਰਹਿਮਤ ਬਖਸ਼ਿਸ਼ ਦਾ ਸਦਕਾ ਭੋਗ ਪਾਏ ਗਏ ਹਨ ਪਾਤਸ਼ਾਹ ਜੀਓ। ਪਰਸੋਂ ਰੋਜ਼ ਤੋਂ ਲੈ ਕੇ ਪਾਠੀ ਸਿੰਘਾਂ ਕੋਲੋਂ ਬਾਣੀ ਪੜ੍ਹਦਿਆਂ, ਸੇਵਾਦਾਰਾਂ ਕੋਲੋਂ ਸੇਵਾ ਕਰਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ, ਅੱਗੇ ਤੋਂ ਸਮਤ ਬਖਸ਼ਿਸ਼ ਕਰਨੀ। ਪਾਤਸ਼ਾਹ ਜੀਓ ਪਹਿਲੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਸੰਨ ਸਵੀੜ ਦੇ ਸਮੂਹ ਵਰਕਰਾਂ ਵੱਲੋਂ ਕੀਤੀ ਗਈ। ਸੰਨ ਸਵੀੜ ਦੇ ਸਮੂਹ ਵਰਕਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਆਨੰਦ ਖੇੜੇ ਖੁਸ਼ੀਆਂ ਬਖਸ਼ਿਸ਼ ਕਰਨੀਆਂ, ਸਭ ਨੂੰ ਦੇਹ ਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ, ਕਿਰਤ ਕਮਾਈਆਂ ਵਿੱਚ ਬਰਕਤਾਂ ਪਾਉਣੀਆਂ, ਘਰ ਪਰਿਵਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਸੇਵਾ ਘਾਲ ਥਾਂ ਪਾਉਣੀ। ਪਾਤਸ਼ਾਹ ਜੀਓ ਦੂਸਰੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਸਰਦਾਰ ਅਮਰੀਕ ਸਿੰਘ ਜੀ ਸੁੰਡਾ, ਬੀਬੀ ਸੁਰਿੰਦਰ ਕੌਰ ਜੀ, ਬੇਟਾ ਦਨੇਸ਼ ਸੁੰਡਾ, ਬੇਟੀ ਪ੍ਰਿਆ ਸੁੰਡਾ ਪਰਿਵਾਰ ਵੱਲੋਂ ਪਾਤਸ਼ਾਹ ਜੀਓ ਮਨੋਕਾਮਨਾ ਪੂਰੀ ਹੋਣ ਤੇ ਆਪ ਜੀ ਦਾ ਕੋਟਾਨ ਕੋਟ ਧੰਨਵਾਦ ਸ਼ੁਕਰਾਨਾ ਕਰਦਿਆਂ ਹੋਇਆਂ ਬਾਣੀ ਦਾ ਓਟ ਆਸਰਾ ਲਿਆ ਗਿਆ। ਕਾਰੋਬਾਰਾਂ ਵਿੱਚ ਵਾਧੇ ਕਰਨੇ, ਕਿਰਤ ਕਮਾਈਆਂ ਵਿੱਚ ਬਰਕਤਾਂ ਪਾਉਣੀਆਂ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ, ਪਰਿਵਾਰ ਨੂੰ ਦੇਹ ਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ, ਕਿਰਪਾ ਕਰਨੀ, ਰਹਿਮਤ ਕਰਨੀ ਜੀ। ਤੀਸਰੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਸਵਰਗਵਾਸੀ ਸਰਵਨ ਸਿੰਘ ਜੀ ਧਾਮੀ, ਮਾਤਾ ਦਰਸ਼ਨ ਕੌਰ ਜੀ ਧਾਮੀ, ਸਮੂਹ ਧਾਮੀ ਪਰਿਵਾਰ, ਸਹੋਤਾ ਪਰਿਵਾਰ, ਗਾਖਲ ਪਰਿਵਾਰ ਵੱਲੋਂ ਵਾਹਿਗੁਰੂ ਦਾ ਕੋਟਾਨ ਕੋਟ ਧੰਨਵਾਦ ਸ਼ੁਕਰਾਨਾ ਕਰਦਿਆਂ ਹੋਇਆਂ ਬਾਣੀ ਦਾ ਓਟ ਆਸਰਾ ਲੈਂਦਿਆਂ ਹੋਇਆਂ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਕਰਵਾਈ ਗਈ। ਸਮੂਹ ਪਰਿਵਾਰਾਂ ਨੂੰ ਦੇਹ ਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ, ਜੀਵਨ ਵਿੱਚ ਤਰੱਕੀਆਂ ਬਖਸ਼ਿਸ਼ ਕਰਨੀਆਂ, ਸੇਵਾ ਘਾਲ ਥਾਂ ਪਾਉਣੀ। ਪਾਤਸ਼ਾਹ ਜੀਓ ਜੀਵਨ ਜੀਤ ਸਿੰਘ ਪੱਡਾ, ਬੀਬੀ ਅਮਨਵੀਰ ਕੌਰ ਪੱਡਾ, ਸਮੂਹ ਪਰਿਵਾਰ ਨੂੰ ਦੇਹ ਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ, ਜੀਵਨ ਵਿੱਚ ਤਰੱਕੀਆਂ ਬਖਸ਼ਿਸ਼ ਕਰਨੀਆਂ, ਸੇਵਕਾਂ ਦੀ ਸੇਵਾ ਘਾਲ ਥਾਂ ਪਾਉਣੀ। ਚੌਥੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਚੜ੍ਹਦੀ ਕਲਾ ਯੂਥ ਕਲੱਬ ਦੇ ਨੌਜਵਾਨਾਂ ਵੱਲੋਂ ਕੀਤੀ ਗਈ ਹੈ। ਪਾਤਸ਼ਾਹ ਜੀ ਨੌਜਵਾਨਾਂ ਨੂੰ ਸੇਵਾ ਕਰਨ ਦਾ ਬਲ ਬਖਸ਼ਿਸ਼ ਕਰਨਾ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ, ਪਰਿਵਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਦੇਹ ਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ, ਸ਼ੁਭ ਭਾਵਨਾਵਾਂ ਪੂਰਨ ਕਰਨੀਆਂ, ਸੇਵਾ ਘਾਲ ਥਾਂ ਪਾਉਣੀ ਜੀ। ਪਾਤਸ਼ਾਹ ਜੀਓ ਗੁਰਦੀਪ ਸਿੰਘ ਬਿਸਲਾ ਦੀ ਦੇਹ ਰੋਗਤਾ ਤੰਦਰੁਸਤੀ ਵਾਸਤੇ ਅਰਦਾਸ ਬੇਨਤੀ ਹੈ ਜੀ। ਸੇਵਕਾਂ ਨੂੰ ਦੇਹ ਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ। ਪਾਤਸ਼ਾਹ ਜੀਓ ਪੰਜਵੇਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਕੁਲਦੀਪ ਸਿੰਘ ਜੀ ਅਟਵਾਲ, ਸਮੂਹ ਪਰਿਵਾਰ ਵੱਲੋਂ ਸਵਰਗਵਾਸੀ ਸੁਰਿੰਦਰ ਸਿੰਘ ਅਟਵਾਲ ਦੀ ਮਿੱਠੀ ਯਾਦ ਵਿੱਚ ਪਾਤਸ਼ਾਹ ਜੀਓ ਜੋ ਪਿਛਲੇ ਸਾਲ ਚੜ੍ਹਾਈ ਕਰ ਗਏ ਸਨ, ਉਹਨਾਂ ਦੀ ਮਿੱਠੀ ਯਾਦ ਦੇ ਵਿੱਚ ਬਾਣੀ ਦਾ ਓਟ ਆਸਰਾ ਲੈਂਦਿਆਂ ਹੋਇਆਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਕਰਵਾਈ ਗਈ।
ਸੇਵਾ ਘਾਲ ਥਾਏ ਪਾਉਣੀ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ, ਮਨੋ ਕਾਮਨਾਵਾਂ ਗੁਰਮਤਿ ਅਨੁਸਾਰ ਪੂਰਨ ਕਰਨੀਆਂ। ਪਾਤਸ਼ਾਹ ਜੀਓ ਸਾ ਕੁਲਦੀਪ ਸਿੰਘ ਅਟਵਾਲ ਅਤੇ ਸਾਰੇ ਪਰਿਵਾਰ ਵੱਲੋਂ ਇੱਕ ਸਹਿਜ ਪਾਠ ਅਟਵਾਲ ਪਰਿਵਾਰ ਨੇ ਆਪ ਆਪਣੇ ਗ੍ਰਹਿ ਵਿਖੇ ਖੁਦ ਕੀਤਾ ਹੈ। ਪਰਿਵਾਰ ਨੂੰ ਬਖਸ਼ੇ ਸੁੱਖਾਂ ਅਤੇ ਤੰਦਰੁਸਤੀ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਆਪ ਜੀ ਦੀ ਸੇਵਾ ਕੀਤੀ ਗਈ। ਸਾਰੇ ਪਰਿਵਾਰ ਵੱਲੋਂ ਪਾਤਸ਼ਾਹ ਜੀਓ ਕੁਲਦੀਪ ਸਿੰਘ ਅਤੇ ਨਰਿੰਦਰ ਕੌਰ, ਸਰਬਦੀਪ ਸਿੰਘ ਅਤੇ ਜਸਕਿਰਨ ਕੌਰ, ਸੁਖਤੇਜ ਕੌਰ, ਰਮਨਦੀਪ ਅਤੇ ਸਤਵਿੰਦਰ ਸਿੰਘ, ਸਮੀਆਂ ਅਤੇ ਰੋਹਣ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਹੈ ਜੀ। ਸਭ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ, ਦੇਹ ਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ, ਪਾਠ ਕਰਦੇ ਸਮੇਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ, ਅੱਗੇ ਤੋਂ ਸਮੱਤ ਬਖਸ਼ਿਸ਼ ਕਰਨੀ। ਪਾਤਸ਼ਾਹ ਜੀਓ ਚੜ੍ਹਦੀਆਂ ਕਲਾ ਬਖਸ਼ ਕੇ ਸੇਵਕ ਪਰਿਵਾਰ ਨੂੰ ਨਿਹਾਲ ਕਰਨਾ। ਪਾਤਸ਼ਾਹ ਜੀਓ ਛੇਵੇਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਸਾਧੂ ਸਿੰਘ ਬੈਂਸ, ਬੀਬੀ ਨਛੱਤਰ ਕੌਰ ਬੈਂਸ, ਬੇਟਾ ਧਰਵਿੰਦਰ ਸਿੰਘ ਬੈਂਸ, ਬੀਬੀ ਗੁਰਪ੍ਰੀਤ ਕੌਰ ਜੀ ਬੈਂਸ, ਪੋਤਰਾ ਨਰਵੈਰ ਸਿੰਘ ਬੈਂਸ, ਬੇਟਾ ਸੰਦੀਪ ਸਿੰਘ ਬੈਂਸ, ਬੀਬੀ ਅੰਮ੍ਰਿਤ ਕੌਰ ਬੈਂਸ, ਸਮੂਹ ਪਰਿਵਾਰ ਵੱਲੋਂ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਆਪ ਜੀ ਦੀ ਬਾਣੀ ਦਾ ਓਟ ਆਸਰਾ ਲਿਆ ਗਿਆ। ਬੈਂਸ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਘਰ ਦੇ ਵਿੱਚ ਸੁੱਖ ਸ਼ਾਂਤੀ ਵਰਤਾਉਣੀ, ਸਰਬੱਤ ਨੂੰ ਦੇਹ ਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ, ਸੇਵਾ ਘਾਲ ਥਾਏ ਪਾਉਣੀ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ ਜੀ। ਸਤਵੇਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਗਿਆਨ ਸਿੰਘ ਭੱਟੀ, ਬੀਬੀ ਬਲਜਿੰਦਰ ਕੌਰ ਜੀ ਭੱਟੀ, ਪਾਤਸ਼ਾਹ ਜੀਓ ਪੋਤਰੇ ਮਹਿਤਾਬ ਸਿੰਘ ਭੱਟੀ, ਅਗੰਮਵੀਰ ਸਿੰਘ ਭੱਟੀ, ਦੋਹਤੀ ਦੋਹਤਾ ਮੀਰਾ ਕੌਰ, ਅਮੀਰ ਸਿੰਘ, ਸਮੂਹ ਪਰਿਵਾਰ ਵੱਲੋਂ ਪਾਤਸ਼ਾਹ ਜੀਓ ਬੱਚਿਆਂ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਚੜ੍ਹਦੀ ਕਲਾ ਵਾਸਤੇ ਆਪ ਜੀ ਦੀ ਬਾਣੀ ਦਾ ਓਟ ਆਸਰਾ ਲਿਆ ਗਿਆ। ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਆਨੰਦ ਖੇੜੇ ਖੁਸ਼ੀਆਂ ਬਖਸ਼ਿਸ਼ ਕਰਨੀਆਂ, ਜੀਵਨ ਵਿੱਚ ਤਰੱਕੀਆਂ ਬਖਸ਼ਿਸ਼ ਕਰਨੀਆਂ। ਆਪ ਜੀ ਦਾ ਕੋਟਾਨ ਕੋਟ ਧੰਨਵਾਦ ਸ਼ੁਕਰਾਨਾ ਕਰਦੇ ਹਨ। ਪਰਿਵਾਰਾਂ ਨੂੰ ਦੇਹ ਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ, ਘਰ ਵਿੱਚ ਸੁੱਖ ਸ਼ਾਂਤੀ ਵਰਤਾਉਣੀ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ। ਪਾਤਸ਼ਾਹ ਜੀਓ ਅੱਜ ਸੱਤਾਂ ਪਰਿਵਾਰਾਂ ਵੱਲੋਂ ਸਤਿ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਗਏ, ਇੱਕ ਸਹਿਜ ਪਾਠ ਦੇ ਭੋਗ ਪਾਏ ਗਏ। ਪਾਤਸ਼ਾਹ ਜੀਓ ਬਾਣੀ ਪੜ੍ਹਦਿਆਂ ਸੇਵਾ ਕਰਦਿਆਂ ਆਪ ਜੀ ਦੇ ਚਰਨ ਪਰਸਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ, ਅੱਗੇ ਤੋਂ ਸਮੱਤ ਬਖਸ਼ਿਸ਼ ਕਰਨੀ। ਸੇਵਕ ਪਰਿਵਾਰਾਂ ਵੱਲੋਂ ਪਰਸੋਂ ਰੋਜ਼ ਤੋਂ ਲੈ ਕੇ ਸੰਗਤਾਂ ਦੀ ਲੰਗਰ ਪਾਣੀ ਦੇ ਨਾਲ ਚਾਹ ਪਾਣੀ ਦੇ ਨਾਲ ਸੇਵਾ ਕੀਤੀ ਗਈ। ਸੇਵਾ ਘਾਲ ਥਾਏ ਪਾਉਣੀ, ਜਿਨ੍ਹਾਂ ਖਜ਼ਾਨਿਆਂ ਵਿੱਚੋਂ ਮਾਇਆ ਆਈ ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਆਪਣਾ ਮਿਹਰ ਭਰਿਆ ਹੱਥ ਸਿਰ ਦੇ ਉੱਤੇ ਰੱਖਣਾ। ਸਰਬੱਤ ਸੰਗਤ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨੀਆਂ, ਸਰਬੱਤ ਸੰਗਤ ਦੀਆਂ ਤਿਲ ਫੁੱਲ ਪਟਾਵਾਂ ਦਰ ਤੇ ਪ੍ਰਵਾਨ ਕਰਨੀਆਂ। ਕਾਰੋਬਾਰਾਂ ਵਿੱਚ ਵਾਧੇ ਕਰਨੇ, ਕਿਰਤ ਕਮਾਈਆਂ ਵਿੱਚ ਬਰਕਤਾਂ ਪਾਉਣੀਆਂ। ਸਰਬੱਤ ਨੂੰ ਦੇਹ ਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ। ਪਾਤਸ਼ਾਹ ਜੀਓ ਆਪ ਜੀ ਦੇ ਦਰ ਘਰ ਦੇ ਸੇਵਕ ਪਰਿਵਾਰ ਵੱਲੋਂ ਬੱਚੇ ਅਭਿਤਾਜ ਸਿੰਘ ਢੱਡੇ ਦੀ ਦੇਹ ਰੋਗਤਾ ਤੰਦਰੁਸਤੀ ਵਾਸਤੇ ਅਰਦਾਸ ਬੇਨਤੀ ਹੈ ਜੀ। ਬੱਚੇ ਨੂੰ ਦੇਹ ਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ। ਬੱਚੇ ਗੁਰਸ਼ਾਨ ਸਿੰਘ ਦਲਈ ਦੀ ਦੇਹ ਰੋਗਤਾ ਤੰਦਰੁਸਤੀ ਵਾਸਤੇ ਬੇਨਤੀ ਹੈ ਜੀ। ਬੱਚੇ ਨੂੰ ਦੇਹ ਰੋਗਤਾ ਤੰਦਰੁਸਤੀ ਬਖਸ਼ਿਸ਼ ਕਰਨੀ। ਪਾਤਸ਼ਾਹ ਜੀਓ ਲਸ਼ਕਰ ਸਿੰਘ ਅਤੇ ਬੀਬੀ ਸੁਰਜੀਤ ਕੌਰ ਦੀ ਦੇਹ ਰੋਗਤਾ ਤੰਦਰੁਸਤੀ ਵਾਸਤੇ ਅਰਦਾਸ ਬੇਨਤੀ ਹੈ ਜੀ। ਸੇਵਕਾਂ ਨੂੰ ਦੇਹ ਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ। ਪਾਤਸ਼ਾਹ ਜੀਓ ਸੱਤਾਂ ਹੀ ਪਰਿਵਾਰਾਂ ਵੱਲੋਂ ਆਪ ਜੀ ਦੇ ਹਜੂਰ ਸੁੰਦਰ ਰੁਮਾਲਾ ਸਾਹਿਬ ਭੇਟਾ ਕੀਤੇ ਗਏ ਹਨ। ਅੰਗੀਕਾਰ ਕਰਨੇ ਸੇਵਕਾਂ ਦੀ ਲੋਕ ਪਰਲੋਕ ਵਿੱਚ ਪਤ ਕਜਣੀ
ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ, ਸੇਵਾ ਘਾਲ ਥਾਏ ਪਾਉਣੀ। ਪਾਤਸ਼ਾਹ ਜੀਓ ਅੱਜ 8 ਸ੍ਰੀ ਅਖੰਡ ਪਾਠ ਸਾਹਿਬ ਹੋਰ ਆਰੰਭ ਹੋ ਰਹੇ ਹਨ। ਆਪ ਜੀ ਅਖੰਡ ਪਾਠ ਸਾਹਿਬ ਆਰੰਭ ਕਰਨ ਦੀ ਆਗਿਆ ਬਖਸ਼ਿਸ਼ ਕਰੋ ਜੀ। ਪਹਿਲੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਜਸਪ੍ਰੀਤ ਸਿੰਘ, ਬੀਬੀ ਦਰਸ਼ਪ੍ਰੀਤ ਕੌਰ, ਬੇਟੀ ਕੀਰਤ ਕੌਰ ਢਿੰਜਣ ਦਾ ਪਹਿਲਾ ਜਨਮ ਦਿਨ ਮਨਾਉਂਦਿਆਂ ਹੋਇਆਂ ਚੜ੍ਹਦੀ ਕਲਾ ਵਾਸਤੀ ਪਾਤਸ਼ਾਹ ਜੀਓ ਆਪ ਜੀ ਦੀ ਬਾਣੀ ਦਾ ਓਟ ਆਸਰਾ ਲਿਆ ਜਾ ਰਿਹਾ। ਦਾਦਾ ਹਰਜੀਤ ਸਿੰਘ ਜੀ, ਦਾਦੀ ਸੁਰਿੰਦਰ ਕੌਰ ਜੀ ਸਮੂਹ ਪਰਿਵਾਰ ਵੱਲੋਂ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਹੈ ਜੀ। ਸੇਵਕਾਂ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ। ਬੱਚੀ ਕੀਰਤ ਕੌਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਆਨੰਦ ਖੇੜੇ ਖੁਸ਼ੀਆਂ ਬਖਸ਼ਿਸ਼ ਕਰਨੀਆਂ। ਦੂਸਰੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਅਜੈਬ ਸਿੰਘ ਢਿੱਲੋਂ ਸਮੂਹ ਪਰਿਵਾਰ ਵੱਲੋਂ ਖੁਸ਼ੀ ਨਾਲ ਚੜ੍ਹਦੀ ਕਲਾ ਵਾਸਤੇ ਬਾਣੀ ਦਾ ਓਟ ਆਸਰਾ ਲਿਆ ਜਾ ਰਿਹਾ। ਅਜੈਬ ਸਿੰਘ ਢਿੱਲੋਂ ਸਮੂਹ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਆਨੰਦ ਖੇੜੇ ਖੁਸ਼ੀਆਂ ਬਖਸ਼ਿਸ਼ ਕਰਨੀਆਂ। ਦੇਹ ਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ। ਤੀਸਰੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਜਗਰੂਪ ਸਿੰਘ, ਬੀਬੀ ਮਨਦੀਪ ਕੌਰ ਪਰਿਵਾਰ ਵੱਲੋਂ ਖੁਸ਼ੀ ਨਾਲ ਚੜ੍ਹਦੀ ਕਲਾ ਵਾਸਤੇ ਆਪ ਜੀ ਦੀ ਬਾਣੀ ਦਾ ਓਟ ਆਸਰਾ ਲਿਆ ਜਾ ਰਿਹਾ। ਪਾਤਸ਼ਾਹ ਜੀ ਉਹ ਸੇਵਕ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਆਨੰਦ ਖੇੜੇ ਖੁਸ਼ੀਆਂ ਬਖਸ਼ਿਸ਼ ਕਰਨੀਆਂ। ਜੀਵਨ ਵਿੱਚ ਤਰੱਕੀਆਂ ਬਖਸ਼ਿਸ਼ ਕਰਨੀਆਂ। ਦੇਹ ਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ ਜੀ। ਚੌਥੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਮਨਦੀਪ ਸਿੰਘ ਸਿੱਧੂ, ਬੀਬੀ ਸਮਿੰਦਰ ਕੌਰ ਸਿੱਧੂ, ਲਖਬੀਰ ਸਿੰਘ ਬੈਂਸ, ਨਵਜੋਤ ਕੌਰ ਬੈਂਸ, ਕਿਰਨਜੀਤ ਸਿੰਘ ਮਾਨ, ਬਲਦੀਪ ਕੌਰ ਮਾਨ ਅਤੇ ਮਾਤਾ ਬਲਬੀਰ ਕੌਰ ਸਿੱਧੂ ਸਾਰੇ ਪਰਿਵਾਰ ਵੱਲੋਂ ਪਾਤਸ਼ਾਹ ਜੀਓ ਦੋਹਤਿਆਂ ਦੋਹਤਿਆਂ ਦੀ, ਪਾਤਸ਼ਾਹ ਜੀਓ ਪੋਤੀਆਂ ਦੀ, ਦੋਹਤਿਆਂ ਦੀ ਤੰਦਰੁਸਤੀ ਵਾਸਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਹੈ ਜੀ। ਪੋਤਰੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਦੋਹਤਿਆਂ ਨੂੰ ਦੇਹ ਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ। ਸ਼ੁਭ ਭਾਵਨਾਵਾਂ ਪੂਰਨ ਕਰਨੀਆਂ। ਸਮੂਹ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਦੇਹ ਰੋਗਤਾ ਤੰਦਰੁਸਤੀ ਬਖਸ਼ਿਸ਼ ਕਰਨੀ ਜੀ। ਪੰਜਵੇਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਸੁਖਵਿੰਦਰ ਸਿੰਘ ਮਿਤਲਾ, ਬੀਬੀ ਚਰਨਜੀਤ ਕੌਰ ਜੀ ਮਿਤਲਾ ਸਮੂਹ ਮਿਤਲਾ ਪਰਿਵਾਰ ਵੱਲੋਂ ਆਪ ਜੀ ਦਾ ਕੋਟਾਨ ਕੋਟ ਧੰਨਵਾਦ ਸ਼ੁਕਰਾਨਾ ਕਰਦਿਆਂ ਹੋਇਆਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਕਰਵਾਈ ਜਾ ਰਹੀ। ਸਮੂਹ ਮਿਤਲਾ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਦੇਹ ਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ। ਸ਼ੁਭ ਭਾਵਨਾਵਾਂ ਪੂਰਨ ਕਰਨੀਆਂ। ਸੇਵਾ ਘਾਲ ਥਾਏ ਪਾਉਣੀ ਜੀ। ਛੇਵੇਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਹਰਭਜਨ ਸਿੰਘ ਸੰਧੂ, ਗੁਰਿੰਦਰ ਕੌਰ ਜੀ ਸੰਧੂ, ਬੇਟੇ ਇੰਦਰਜੀਤ ਸਿੰਘ ਸੰਧੂ, ਪਰਵਿੰਦਰ ਕੌਰ ਜੀ ਸੰਧੂ, ਬੇਟਾ ਅਜੇ ਸਿੰਘ ਸੰਧੂ, ਪਾਤਸ਼ਾਹ ਜੀਓ ਰਵਨੀਤ ਸਿੰਘ ਕੰਗ, ਗੁਰਵੀਨ ਕੌਰ ਕੰਗ, ਉਹਨਾਂ ਦੇ ਬੇਟੇ ਯੁਵਰਾਜ ਸਿੰਘ ਕੰਗ, ਪਾਤਸ਼ਾਹ ਜੀਓ ਜਸਜੋਤ ਸਿੰਘ ਢਾਡਲੀ, ਹਰਲੀਨ ਕੌਰ ਢਾਡਲੀ, ਪਾਤਸ਼ਾਹ ਜੀਓ ਸਮੂਹ ਪਰਿਵਾਰ ਵੱਲੋਂ ਚੜ੍ਹਦੀ ਕਲਾ ਵਾਸਤੇ ਪਰਿਵਾਰ ਦੀ ਦੇਹ ਰੋਗਤਾ ਤੰਦਰੁਸਤੀ ਵਾਸਤੇ ਬਾਣੀ ਦਾ ਓਟ ਆਸਰਾ ਲਿਆ ਜਾ ਰਿਹਾ। ਸਮੂਹ ਪਰਿਵਾਰ ਨੂੰ ਦੇਹ ਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ। ਆਪ ਜੀ ਦਾ ਕੋਟਾਨ ਕੋਟ ਧੰਨਵਾਦ ਸ਼ੁਕਰਾਨਾ ਕਰਦੇ ਹਨ ਦਿੱਤੀਆਂ ਦਾਤਾਂ ਦਾ। ਪਾਤਸ਼ਾਹ ਜੀਓ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ। ਬੱਚਿਆਂ ਦੇ ਸਿਰ ਤੇ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਆਨੰਦ ਖੇੜੇ ਖੁਸ਼ੀਆਂ ਬਖਸ਼ਿਸ਼ ਕਰਨੀਆਂ ਜੀ। ਪਾਤਸ਼ਾਹ ਜੀਓ ਸਤਵੇਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਦਾਦਾ ਚਰਨਜੀਤ ਸਿੰਘ ਕੰਗ, ਬੀਬੀ ਖੁਸ਼ਵੰਤ ਕੌਰ ਜੀ ਕੰਗ, ਬੇਟਾ ਰਵਨੀਤ ਸਿੰਘ ਕੰਗ, ਬੀਬੀ ਗੁਰਵੀਨ ਕੌਰ ਕੰਗ, ਪੋਤਰਾ ਯੁਵਰਾਜ ਸਿੰਘ ਕੰਗ ਦੇ ਜਨਮ ਦੀ ਖੁਸ਼ੀ ਵਿੱਚ ਆਪ ਜੀ ਦਾ ਕੋਟਾਨ ਕੋਟ ਧੰਨਵਾਦ ਸ਼ੁਕਰਾਨਾ ਕਰਦੇ ਹਨ। ਆਪ ਜੀ ਨੇ ਸੇਵਕਾਂ ਨੂੰ ਪੋਤਰੇ ਦੀ ਦਾਤ ਬਖਸ਼ ਕੇ ਨਿਹਾਲ ਕੀਤਾ ਹੈ। ਬੱਚੇ
ਯੁਵਰਾਜ ਸਿੰਘ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਆਨੰਦ ਖੇੜੇ ਖੁਸ਼ੀਆਂ ਬਖਸ਼ਿਸ਼ ਕਰਨੀਆਂ। ਬੇਟਾ ਗੁਰਪਾਲ ਸਿੰਘ ਕੰਗ, ਬੀਬੀ ਗਵੀਨਾ ਕੰਗ, ਸਮੂਹ ਕੰਗ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਆਨੰਦ ਖੇੜੇ ਖੁਸ਼ੀਆਂ ਬਖਸ਼ਿਸ਼ ਕਰਨੀਆਂ। ਸੇਵਾ ਘਾਲ ਥਾਏ ਪਾਉਣੀ, ਮਨੋ ਕਾਮਨਾਵਾਂ ਗੁਰਮਤਿ ਅਨੁਸਾਰ ਪੂਰਨ ਕਰਨੀਆਂ। ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ ਜੀ। 8ਵੇਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਮਛਿੰਦਰ ਸਿੰਘ, ਬੀਬੀ ਪਰਮਿੰਦਰ ਕੌਰ ਜੀ ਵੱਲੋਂ ਕੀਤੀ ਅਰਦਾਸ ਪੂਰੀ ਹੋਈ ਹੈ ਜੀ। ਪਾਤਸ਼ਾਹ ਜੀਓ ਈਸ਼ਰ ਸਿੰਘ, ਬੀਬੀ ਦਲੇਰ ਕੌਰ ਜੀ ਨੂੰ ਬੱਚੀ ਮਹਾਕੌਰ ਦੀ ਦਾਤ ਬਖਸ਼ ਕੇ ਆਪ ਜੀ ਨੇ ਨਿਹਾਲ ਕੀਤਾ। ਆਪ ਜੀ ਦਾ ਕੋਟਾਨ ਕੋਟ ਧੰਨਵਾਦ ਸ਼ੁਕਰਾਨਾ ਕਰਦੇ ਹਨ। ਬਾਕੀ ਆਸਾਂ ਵੀ ਪੂਰਨ ਕਰਨੀਆਂ। ਸਾਰੇ ਪਰਿਵਾਰ ਵੱਲੋਂ ਸ਼ੁਕਰਾਨਾ ਕਰਦਿਆਂ ਹੋਇਆਂ ਬਾਣੀ ਦਾ ਓਟ ਆਸਰਾ ਲਿਆ ਜਾ ਰਿਹਾ ਹੈ। ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਸਭ ਨੂੰ ਦੇਹ ਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ। ਸ਼ੁਭ ਭਾਵਨਾਵਾਂ ਪੂਰਨ ਕਰਨੀਆਂ ਜੀ। ਬੱਚੀ ਮਹਾਕੌਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਦੇਹ ਰੋਗਤਾ ਤੰਦਰੁਸਤੀ ਬਖਸ਼ਿਸ਼ ਕਰਨੀ। ਪਾਤਸ਼ਾਹ ਜੀਓ 8 ਹੀ ਪਰਿਵਾਰਾਂ ਵੱਲੋਂ ਆਪ ਜੀ ਦੇ ਚਰਨ ਕਮਲਾਂ ਅੰਦਰ ਮਿਹਰ ਦੀ ਜਾਚਨਾ ਹੈ ਜੀ। 8 ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਨ ਦੀ ਆਗਿਆ ਬਖਸ਼ਿਸ਼ ਕਰੋ। ਆਪ ਜੀ ਦੇ ਹਜੂਰ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਦਰ ਤੇ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰੋ ਜੀ। ਜੋ ਛਕੇ ਆਪ ਜੀ ਦਾ ਪਵਿੱਤਰ ਨਾਮ ਜਪੇ, ਲਾਹੀ ਅਤੇ ਦਰਗਾਹੀ ਫਰਮਾਨ। ਹੁਕਮਨਾਮੇ ਸੁਣਾ ਕੇ ਨਿਹਾਲ ਕਰੋ ਅਤੇ ਹੁਕਮਨਾਮੇ ਤੇ ਚੱਲਣ ਦੀ ਸਮਰੱਥਾ ਬਖਸ਼ਿਸ਼ ਕਰੋ ਜੀ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਆਕਾਲ ਕੀ, ਤਬੈ ਚਲਾਇਓ। ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲਬੋ ਚਾਹੇ, ਖੋਜ ਸ਼ਬਦ ਮੈਂ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ। ਖੁਆਰ ਹੋਏ ਸਾ ਮਿਲेंगे, ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਤਰੇ। ਜੋ ਸ਼ਰਦਾ ਕਰ ਸੇਵੰਦੇ, ਗੁਰ ਪਾਰੇ ਉਤਾਰਨ। ਖੰਡਾ ਜਾ ਕੇ ਹਾਥ ਮੈਂ, ਕਲਗੀ ਸੋ ਹੈ। ਸੋ ਹਮਰੀ ਰਖਿਆ ਕਰੇ, ਗੁਰ ਕਲਗੀ ਧਾਰ ਜਗ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾ।
ਘਰ ਤੀਜਾ ਦੋ ਪਦੇ ਏਕ ਓੰਕਾਰ ਸਤਿਗੁਰ ਪ੍ਰਸਾਦ। ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਨਿਰਮਲ ਹੋਏ ਕਰ ਇਸ਼ਨਾਨਾ ਗੁਰ ਪੂਰਾ ਕੀਨੇ ਦਾਨਾ। ਸਭ ਕੁਸਲ ਖੇਮ ਪ੍ਰਭ ਧਾਰੇ ਸਹੀ ਸਲਾਮਤ ਸਭ ਥੋਕ ਵਾਰੇ। ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਧ ਸੰਗ ਮਲ ਲਾਥੀ ਆਰ ਬ੍ਰਹਮ ਭਇਓ ਸਾਥੀ। ਨਾਨਕ ਨਾਮ ਧਿਆਇਆ ਆਦ ਪੁਰਖ ਪ੍ਰਭ ਪਾਇਆ। ਸਾਧ ਸੰਗ ਮਲ ਲਾਥੀ ਪਾਰ ਬ੍ਰਹਮ ਭਇਓ ਸਾਥੀ। ਨਾਨਕ ਨਾਮ ਧਿਆਇਆ ਆਦ ਪੁਰਖ ਪ੍ਰਭ ਪਾਇਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾ। ਇਹੋ ਸਾਗਰ ਸੋਈ ਤਰੈ ਜੋ ਹਰ ਗੁਣ ਗਾਏ। ਸਾਧ ਸੰਗਤ ਕੈ ਸੰਗ ਵਸੈ ਵਡ ਭਾਗੀ ਪਾਏ। ਇਹੋ ਸਾਗਰ ਸੋਈ ਤਰੈ ਜੋ ਹਰ ਗੁਣ ਗਾਏ। ਸਾਧ ਸੰਗਤ ਕੈ ਸੰਗ ਵਸੈ ਵਡ ਭਾਗੀ ਪਾਏ। ਸੁਣ ਸੁਣ ਜੀਵੈ ਦਾਸ ਤੁਮ ਬਾਣੀ ਜਨ ਆਖੀ। ਪ੍ਰਗਟ ਪਈ ਸਭ ਲੋ ਮੈਂ ਸੇਵਕ ਕੀ ਰਾਖੀ ਰਹਾਉ। ਅਗਨ ਸਾਗਰ ਤੇ ਕਾਢਿਆ ਪ੍ਰਭ ਜਲਨ 부ਝਾਈ। ਅੰਮ੍ਰਿਤ ਨਾਮ ਜਲ ਸੰਚਿਆ ਗੁਰ ਪਏ ਸਹਾਈ। ਜਨਮ ਮਰਨ ਦੁਖ ਕਾਟਿਆ ਸੁਖ ਕਾ ਥਾਨ ਪਾਇਆ। ਕਾਟੀ ਸਿਲਕ ਭ੍ਰਮ ਮੋਕੀ ਆਪਣੇ ਪ੍ਰਭ ਪਾਇਆ। ਮਤ ਕੋਈ ਜਾਣੋ ਅਵਰ ਕਛ ਸਭ ਪ੍ਰਭ ਕੈ ਸਾਥ। ਸਰਬ ਸੁਖ ਨਾਨਕ ਪਾਏ ਸੰਗ ਸੰਤਨ ਸਾਥ। ਮਤ ਕੋਈ ਜਾਣੋ ਅਵਰ ਕਛ ਸਭ ਪ੍ਰਭ ਕੈ ਹਾਥ। ਸਰਬ ਸੁਖ ਨਾਨਕ ਪਾਏ ਸੰਗ ਸੰਤਨ ਸਾਥ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਤੀਜਾ। ਕਰ ਦੂਜਾ ਚੌਪਦੇ ਇਕ ਓੰਕਾਰ ਸਤਿਗੁਰ ਪ੍ਰਸਾਦ। ਇਹੋ ਤਨ ਖੁੱਟ ਨਾਨਕ ਖੁੱਟੇ ਨਾ ਜਾਏ। ਪੂਰੇ ਸਤਿਗੁਰੂ ਦੀਆ ਦਿਖਾਏ। ਆਪਣੇ ਸਤਿਗੁਰ ਕੋ ਸਦ ਬਲ ਜਾਈ। ਗੁਰ ਕਿਰਪਾ ਤੇ ਹਰ ਮਨ ਵਸਾਈ। ਇਹੋ ਤਨ ਖੁੱਟ ਨਾਨਕ ਖੁੱਟੇ ਨਾ ਜਾਏ। ਪੂਰੇ ਸਤਿਗੁਰ ਦੀਆ ਦਿਖਾਏ। ਆਪਣੇ ਸਤਿਗੁਰ ਕੋ ਸਦ ਬਲ ਜਾਈ। ਗੁਰ ਕਿਰਪਾ ਤੇ ਹਰ ਮਨ ਵਸਾਈ। ਸੇ ਤਨਵੰਤ ਹਰ ਨਾਮ ਲਿਵ ਲਾਵੈ।
ਸੇ ਧਨਵੰਤ ਹਰ ਨਾਮ ਲਿਵ ਲਾਏ। ਗੁਰਪੁਰ ਹਰ ਤਨ ਪ੍ਰਗਾਸਿਆ, ਹਰ ਕਿਰਪਾ ਤੇ ਵਸੈ ਮਨ ਆਏ। ਰਹਾਉ ਅਵਗੁਣ ਕਾਟ ਗੁਣ ਹਿਰਦੈ ਸਮਾਏ, ਪੂਰੇ ਗੁਰ ਕੈ ਸਹਿਜ ਸੁਭਾਏ। ਪੂਰੇ ਗੁਰ ਕੀ ਸਾਚੀ ਬਾਣੀ, ਸੁਖ ਮਨ ਅੰਤਰ ਸਹਿਜ ਸਮਾਣੀ। ਏਕ ਅਚਰਜ ਜਨ ਦੇਖੋ ਭਾਈ, ਦੁਬਦਾ ਮਰ ਹਰ ਮਨ ਵਸਾਈ। ਨਾਮ ਅਮੋਲਕ ਨਾ ਪਾਇਆ ਜਾਏ, ਗੁਰ ਪ੍ਰਸਾਦ ਵਸੈ ਮਨ ਆਏ। ਸਭ ਮੈਂ ਵਸੈ ਪ੍ਰਭ ਏਕੋ ਸੋਏ, ਗੁਰਮਤੀ ਕਟ ਪ੍ਰਗਟ ਹੋਏ। ਸਹਜੇ ਜਿਨ ਪ੍ਰਭ ਜਾਣ ਪਛਾਣਿਆ, ਨਾਨਕ ਨਾਮ ਮਿਲੈ ਮਨ ਮਾਨਿਆ। ਸਭ ਮੈਂ ਬਸੈ ਪ੍ਰਭ ਏਕੋ ਸੋਏ, ਗੁਰਮਤੀ ਕਟ ਪ੍ਰਗਟ ਹੋਏ। ਸਹਜੇ ਜਿਨ ਪ੍ਰਭ ਜਾਣ ਪਛਾਣਿਆ, ਨਾਨਕ ਨਾਮ ਮਿਲੈ ਮਨ ਮਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਸੋਹੀ ਮਹੱਲਾ ਪੰਜਵਾਂ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚਿਹਰੇ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇ ਨਾਮ ਕਰ ਆਪਣੇ ਚਿਹਰੇ। ਰਹਾਉ ਆਪਣੀ ਸਰਣ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਕਿਨੈ ਬਿਰਲੇ ਜਾਤੇ। ਸੁਨੋ ਬਿਨੋ ਪ੍ਰਭ ਮੇਰੇ ਮੀਤਾ, ਚਰਨ ਕਮਲ ਵਸਹਿ ਮੇਰੇ ਚੀਤਾ। ਨਾਨਕ ਏਕ ਕਰੈ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ। ਸੁਨੋ ਬਿਨੋ ਪ੍ਰਭ ਮੇਰੇ ਮੀਤਾ, ਚਰਨ ਕਮਲ ਵਸੈ ਮੇਰੇ ਚੀਤਾ। ਨਾਨਕ ਏਕ ਕਰੈ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ। ਗੁਰਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ। ਗੁਰਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ।
ਸੰਤੋ ਰਾਮ ਨਾਮ ਨਿਸਤਰੀਐ, ਊਠਤ ਬੈਠਤ ਹਰ ਹਰ ਧਿਆਈਐ, ਅਨ ਦਿਨ ਸੁਕ੍ਰਿਤ ਕਰੀਐ ਰਹਾਉ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ, ਕੋਟ ਜਨਮ ਕੇ ਕਿਲ ਬਿਕ ਨਾਸੇ, ਹਰ ਚਰਣੀ ਚਿਤ ਲਾਏ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ, ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸਤ ਸਾਖੀ। ਬਿਘਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ, ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਬਿਘਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ, ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀਆ। ਸਤਨਾਮ ਵਾਹਿਗੁਰੂ ਸਾਹਿਬ ਜੀਆ। ਸੋਰਠ ਮਹੱਲਾ ਪੰਜਵਾ। ਅਬਿਨਾਸੀ ਜੀਵਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨੇ ਭਗਤਨ ਕੋ ਬਰਤਨ, ਬਿਰਲਾ ਪਾਵੈ ਕੋਈ। ਅਬਿਨਾਸੀ ਜੀਵਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨੇ ਭਗਤਨ ਕਉ ਬਰਤਨ, ਬਿਰਲਾ ਪਾਵੈ ਕੋਈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਜਾਂ ਕੀ ਸਰਨ ਭਇਆ ਸੁਖ ਪਾਈਐ, ਬਾਹੜੇ ਦੁਖ ਨਾ ਹੋਈ ਰਹਾਉ। ਵਡ ਭਾਗੇ ਸਾਧ ਸੰਗ ਪ੍ਰਾਪਤੇ, ਤਿਨ ਭੇਟਿਤ ਦੁਰਮਤ ਖੋਏ। ਤਿਨ ਕੀ ਧੂਰ ਨਾਨਕ ਦਾਸ ਬਾਛੈ, ਜਿਨ ਹਰ ਨਾਮ ਹਿਰਦੈ ਪਰੋਏ। ਵਡ ਭਾਗੀ ਸਾਧ ਸੰਗ ਪ੍ਰਾਪਤੇ, ਤਿਨ ਭੇਟਿਤ ਦੁਰਮਤ ਖੋਏ। ਤਿਨ ਕੀ ਧੂਰ ਨਾਨਕ ਦਾਸ ਬਾਛੈ, ਜਿਨ ਹਰ ਨਾਮ ਹਿਰਦੈ ਪਰੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਨੌਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਂਕੈ, ਕੰਚਨ ਮਾਟੀ ਮਾਨੈ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਂਕੈ, ਕੰਚਨ ਮਾਟੀ ਮਾਨੈ। ਰਹਾਉ ਨਹਿ ਨਿੰਦਿਆ ਨਹਿ ਉਸਤਤ ਜਾਂਕੈ,
ਲੋਭ ਮੋਹ ਅਭਿਮਾਨਾ ਹਰਿ ਕ ਸੋਗ ਤੇ ਰਹਿ ਨਿਆਰੋ ਨਾਹੀ ਮਾਨ ਅਪਮਾਨਾ ਆਸਾ ਮਨਸਾ ਸਗਲ ਤਿਆਗੈ ਜਗ ਤੇ ਰਹਿ ਨਿਰਾਸਾ ਕਾਮ ਕ੍ਰੋਧ ਪਰਸੈ ਨਾਹਿ ਗੁਰ ਕਿਰਪਾ ਜਿਹ ਨਰ ਕੋ ਕੀਨੀ ਤਿਹ ਇਹ ਜੁਗਤ ਪਛਾਨੀ ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ ਗੁਰ ਕਿਰਪਾ ਜਿਹ ਨਰ ਕੋ ਕੀਨੀ ਤਿਹ ਇਹ ਜੁਗਤ ਪਛਾਨੀ ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ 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 ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ ਵਾਹਿਗੁਰੂ ਨਾਨਕ ਸਭ ਤੇਰੀ ਵਡਿਆਈ ਕੋਈ ਨਾ ਜਾਣੇ ਤੇਰਾ ਵਾਹਿਗੁਰੂ। ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰਤਾ ਗੁਰੂ ਨਾਨਕ ਲਈ ਧਿਆਏ। ਤੇਰੇ ਅੰਗਨ ਗੁਰਤੇ ਅਮਰਦਾਸ ਰਾਮਦਾਸੇ ਹੋਏ ਸਹਾਇ ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜੇ ਡਿਠੈ ਸਮਝ ਮੁਜਾਏ। ਤੇਗ ਬਹਾਦਰ ਸਿਮਰੈ ਕਰਨਾਉ ਨਿਧਿ ਆਵੇ ਧਾਏ। ਸਭ ਥਾਈ ਹੋਏ ਸਹਾਏ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਏ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਿਦਾਰ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਇਹ ਨਿਮਾਣਿਆਂ ਦੇ ਮਾਨ ਨਤਾਣਿਆਂ ਦੇ ਤਾਨ ਨਿਓਟਿਆਂ ਦੀ ਓਟ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਚਰਨ ਕਮਲਾਂ ਅੰਦਰ ਅਰਦਾਸ ਬੇਨਤੀ ਹੈ ਜੀ। ਆਪ ਜੀ ਦਾ ਕੋਟਾਨ ਕੋਟ ਧੰਨਵਾਦ ਸ਼ੁਕਰਾਨਾ ਕੀਤਾ ਜਾਂਦਾ ਹੈ। ਆਪ ਜੀ ਨੇ ਪਰਸੋਂ ਰੋਜ਼ ਤੋਂ ਲੈ ਕੇ ਦਰਸ਼ਨ ਦਿਦਾਰੇ ਦੇ ਕੇ ਨਿਹਾਲ ਕੀਤਾ ਹੈ ਪਾਤਸ਼ਾਹ ਜੀਓ। ਪਰਸੋਂ ਰੋਜ਼ ਤੋਂ ਲੈ ਕੇ ਬਾਣੀ ਪੜ੍ਹਦਿਆਂ ਸੇਵਾ ਕਰਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ। ਆਪ ਜੀ ਦੇ ਸੁਖ ਆਸਣ ਤਿਆਰ ਹਨ। ਸੁਖ ਆਸਣਾਂ ਤੇ ਬਿਰਾਜਮਾਨ ਹੋਵੋ ਜੀ। ਸਹੀ ਤਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਜਿੱਥੇ ਆਵੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਜਪੋ ਸਤਨਾਮ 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 ਜੀ। ਪਿਆਰਾ ਸਤਨਾਮ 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 ਜੀ। ਪਿਆਰਾ ਸਤਨਾਮ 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 ਜੀ। ਜਪੋ ਸਤਨਾਮ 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 ਜੀ।
ਜਪੋ ਸਤਨਾਮ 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 ਜੀ। ਪਿਆਰਾ ਸਤਨਾਮ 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 ਜੀ। ਜਪੋ ਸਤਨਾਮ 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 ਜੀ। ਜਪੋ ਸਤਨਾਮ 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 ਜੀ। ਪਿਆਰਾ ਸਤਨਾਮ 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 ਜੀ। ਵਾਹਿਗੁਰੂ ਸਤਨਾਮ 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 ਜੀ। ਜਪੋ ਸਤਨਾਮ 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 ਜੀ। ਜਪੋ ਸਤਨਾਮ ਸਤਨਾਮ ਜੀ। ਸਤਨਾਮ ਸਤਨਾਮ ਵਾਹਿਗੁਰੂ ਸਾਹਿਬ ਜੀਓ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ ਹਰ ਨਾਨਕ ਸਾਚ ਵਖਾਨਾ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹਿਲਾ ਪੰਜਵਾਂ। ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ। ਤਰਨ ਤਾਰਨ ਹਰ ਨਿਧ ਦੁਖ ਨਾ ਸਕੈ ਵਿਆਪ। ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ। ਤਰਨ ਤਾਰਨ ਹਰ ਨਿਧ ਦੁਖ ਨਾ ਸਕੈ ਵਿਆਪ। ਸਾਧੂ ਸੰਗ ਭਜੋ ਗੋਪਾਲ ਆਨ ਸੰਜਮ ਕਿਛ ਨਾ ਸੂਝੈ। ਇਹ ਜਤਨ ਕਾਟ ਕਲ ਕਾਲ ਰਹਾ। ਆਦ ਅੰਤ ਦਇਆਲ ਪੂਰਨ ਤਿਸ ਬਿਨਾ ਨਹੀਂ ਕੋਏ। ਜਨਮ ਮਰਨ ਨਿਵਾਰ ਹਰ ਜਪ ਸਿਮਰ ਸੁਆਮੀ ਸੋਏ। ਵੇਦ ਸਿਮਰਤ ਕਥੈ ਸਾਸਤ ਭਗਤ ਕਰਹਿ ਵਿਚਾਰ। ਮੁਕਤ ਪਾਈਐ ਸਾਧ ਸੰਗਤ ਬਿਨਸ ਜਾਏ ਅੰਧਾਰ। ਚਰਨ ਕਮਲ ਆਧਾਰ ਜਨ ਕਾ ਰਾਸ ਪੂੰਜੀ ਏਕ। ਤਾਣ ਮਾਣ ਦੀ ਬਾਣ ਸਾਚਾ ਨਾਨਕ ਕੀ ਪ੍ਰਭ ਟੇਕ। ਚਰਨ ਕਮਲ ਆਧਾਰ ਜਨ ਕਾ ਰਾਸ ਪੂੰਜੀ ਏਕ। ਤਾਣ ਮਾਣ ਦੀ ਬਾਣ ਸਾਚਾ ਨਾਨਕ ਕੀ ਪ੍ਰਭ ਟੇਕ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸ਼ਲੋਕ ਮਹੱਲਾ ਤੀਜਾ। ਹਸਤੀ ਸਿਰ ਜਿਉ ਅੰਕੁਸ ਹੈ, ਅਹਰਣ ਜਿਉ ਸਿਰ ਦੇ। ਮਨ ਤਨ ਆਗਾ ਰਾਖ ਕਾ, ਊਬੀ ਸੇਵ ਕਰੇ। ਹਸਤੀ ਸਿਰ ਜਿਉ ਅੰਕੁਸ ਹੈ, ਅਹਰਣ ਜਿਉ ਸਿਰ ਦੇ। ਮਨ ਤਨ ਆਗਾ ਰਾਖ ਕਾ, ਊਬੀ ਸੇਵ ਕਰੇ। ਇਉ ਗੁਰਮੁਖ ਆਪ ਨਿਵਾਰਿਆ, ਸਭ ਰਾਜ ਸ੍ਰਿਸ਼ਟ ਕਾਲੇ। ਨਾਨਕ ਗੁਰਮੁਖ ਬੂਝਿਆ, ਜਾਂ ਆਪੇ ਨਦਰ ਕਰੇ। ਮਹੱਲਾ ਤੀਜਾ। ਜਿਨ ਗੁਰਮੁਖ ਨਾਮ ਧਿਆਇਆ, ਆਏ ਤੇ ਪ੍ਰਵਾਣ। ਨਾਨਕ ਕੁਲ ਉਧਾਰੇ ਆਪਣਾ, ਦਰਗਹ ਪਾਵਹਿ ਮਾਣ। ਪੌੜੀ। ਗੁਰਮੁਖ ਸਖੀਆ ਸਿੱਖ ਗੁਰੂ ਮੇਲਾਈਆ। ਇੱਕ ਸੇਵਕ ਗੁਰ ਪਾਸ, ਇੱਕ ਗੁਰ ਕਰ ਲਾਈਆ। ਜਿਨਾ ਗੁਰ ਪਿਆਰਾ ਮਨ ਚਿਤ, ਤਿਨਾ ਭਉ ਗੁਰੂ ਦੇਵਾਈਆ। ਗੁਰ ਸਿੱਖਾਂ ਇੱਕੋ ਪਿਆਰ, ਗੁਰ ਮਿੱਤਾਂ ਪੁੱਤਾਂ ਭਾਈਆਂ। ਗੁਰ ਸਤਿਗੁਰ ਬੋਲੋ ਸਭ, ਗੁਰ ਆਖ ਗੁਰੂ ਦੇਵਾਈ ਜੀਵਾਈਆ। ਜਿਨਾ ਗੁਰ ਪਿਆਰਾ ਮਨ ਚਿਤ, ਤਿਨਾ ਭਾਉ ਗੁਰੂ ਦੇਵਾਈਆ। ਗੁਰ ਸਿੱਖਾਂ ਇੱਕੋ ਪਿਆਰ, ਗੁਰ ਮਿੱਤਾਂ ਪੁੱਤਾਂ ਭਾਈਆਂ। ਗੁਰ ਸਤਿਗੁਰ ਬੋਲੋ ਸਭ, ਗੁਰ ਭਾਉ ਗੁਰੂ ਦੇਵਾਈਆ। ਗੁਰ ਸਤਿਗੁਰ ਬੋਲੋ ਸਭ, ਗੁਰ ਆਖ ਗੁਰੂ ਜੀਵਾਈਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਚੌਥਾ। ਆਪੇ ਕੰਡਾ ਆਪ ਤਰਾਜੀ, ਪ੍ਰਭ ਆਪੇ ਤੋਲ ਤੁਲਾਇਆ। ਆਪੇ ਸਹੁ ਆਪੇ ਬਣਜਾਰਾ, ਆਪੇ ਵਣਜ ਕਰਾਇਆ। ਆਪੇ ਕੰਡਾ ਆਪ ਤਰਾਜੀ, ਪ੍ਰਭ ਆਪੇ ਤੋਲ ਤੁਲਾਇਆ। ਆਪੇ ਸਹੁ ਆਪੇ ਬਣਜਾਰਾ, ਆਪੇ ਵਣਜ ਕਰਾਇਆ। ਆਪੇ ਧਰਤੀ ਸਾਜਨ ਪਿਆਰਾ, ਪਿੱਛਾ ਟੰਕ ਚੜਾਇਆ। ਮੇਰੇ ਮਨ ਹਰ ਹਰ ਧਿਆਏ ਸੁਖ ਪਾਇਆ। ਹਰ ਹਰ ਨਾਮ ਨਿਧਾਨ ਹੈ ਪਿਆਰਾ, ਗੁਰ ਪੂਰਾ ਮੀਠਾ ਲਾਇਆ। ਰਹਾਉ। ਆਪੇ ਧਰਤੀ ਆਪ ਜਲ ਪਿਆਰਾ, ਆਪੇ ਕਰੇ ਕਰਾਇਆ। ਆਪੇ ਹੁਕਮ ਵਰਤਦਾ ਪਿਆਰਾ, ਜਲ ਮਾਟੀ ਬੰਦ ਰਖਾਇਆ। ਆਪੇ ਹੀ ਪਉ ਪਾਏ ਦਾ ਪਿਆਰਾ, ਮਨ ਬੱਕਰੀ ਸਿਓ ਹਟਾਇਆ। ਆਪੇ ਕਾਟ ਆਪ ਹਰ ਪਿਆਰਾ,
ਵਿੱਚ ਕਾਟ ਅਗਨ ਰਖਾਇਆ, ਆਪੇ ਹੀ ਆ ਵਰਤਦਾ ਪਿਆਰਾ, ਐਗ ਨਾ ਸਕੇ ਜਲਾਇਆ, ਆਪੇ ਵਾਰ ਜਵਾਲ ਦਾ ਪਿਆਰਾ, ਸਾ ਲੈਂਦੇ ਸਭ ਲਵਾਇਆ, ਆਪੇ ਧਾਨ ਦੀਵਾਨ ਹੈ ਪਿਆਰਾ, ਆਪੇ ਕਾਰ ਲਾਇਆ, ਜੋ ਆਪ ਚਲਾਏ ਤੋਂ ਚਲਿਆ ਪਿਆਰੇ, ਜੋ ਹਰ ਪ੍ਰਭ ਮੇਰੇ ਭਾਇਆ, ਆਪੇ ਜੰਤੀ ਜੰਤ ਹੈ ਪਿਆਰਾ, ਜਨ ਨਾਨਕ ਬਜੇ ਬਜਾਇਆ, ਜੋ ਆਪ ਚਲਾਏ ਤੋਂ ਚਲਿਆ ਪਿਆਰੇ, ਜੋ ਹਰ ਪ੍ਰਭ ਮੇਰੇ ਭਾਇਆ, ਆਪੇ ਜੰਤੀ ਜੰਤ ਹੈ ਪਿਆਰਾ, ਜਨ ਨਾਨਕ ਬਜੇ ਬਜਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਜੈਤ ਸ੍ਰੀ ਮਹਿਲਾ ਚੌਥਾ, ਘਰ ਪਹਿਲਾ ਚੌਪਦੇ। ਇਕ ਓੰਕਾਰ ਸਤਿਗੁਰ ਪ੍ਰਸਾਦ। ਮੇਰੇ ਹੀਰੇ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰੇ ਮਾਥਾ। ਜਨਮ ਜਨਮ ਕੇ ਕਿਲ ਬਿਕ ਦੁਖ ਉਤਰੇ, ਗੁਰ ਨਾਮ ਦਿਓ ਰਿਨ ਲਾਥਾ। ਮੇਰੇ ਹੀਰੇ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰੇ ਮਾਥਾ। ਜਨਮ ਜਨਮ ਕੇ ਕਿਲ ਬਿਖ ਦੁਖ ਉਤਰੇ, ਗੁਰ ਨਾਮ ਦਿਓ ਰਨ ਲਾਥਾ। ਮੇਰੇ ਮਨ ਭਜ RAM ਨਾਮ ਸਭ ਅਰਥਾ, ਗੁਰ ਪੂਰੈ ਹਰ ਨਾਮ ਦ੍ਰਿੜਾਇਆ। ਬਿਨ ਨਾਵੇਂ ਜੀਵਨ ਬਿਰਥਾ ਰਹਾ, ਬਿਨ ਗੁਰ ਮੂੜ ਭਏ ਹੈ ਮਨ ਮੁਖ। ਤੇ ਮੋਹ ਮਾਇਆ ਨਿਤ ਫਾਥਾ, ਤਿਨ ਸਾਧੂ ਚਰਨ ਨਾ ਸੇਵੇ ਕਬਹੂ। ਤਿਨ ਸਭ ਜਨਮ ਅਕਾਥਾ, ਜਿਨ ਸਾਧੂ ਚਰਨ ਸਾਧ ਪਗ ਸੇਵੇ। ਤਿਨ ਸਫਲਿਓ ਜਨਮ ਸਨਾਥਾ, ਮੋਹ ਕੋ ਕੀਜੈ ਦਾਸ ਦਾਸ ਦਾਸਨ ਕੋ। ਹਰ ਦਇਆ ਧਾਰ ਜਗन्नाथा। ਹਮ ਅੰਧਲੇ ਗਿਆਨਹੀਨ ਗਿਆਨੀ, ਕਿਉ ਚਲ ਹੈ ਮਾਰਗ ਪੰਥਾ। ਹਮ ਅੰਧਲੇ ਕੋ ਗੁਰ ਅੰਚਲ ਦੀਜੈ, ਜਨ ਨਾਨਕ ਚਲਹਿ ਮਿਲੰਥਾ। ਹਮ ਅੰਧਲੇ ਗਿਆਨਹੀਨ ਗਿਆਨੀ, ਕਿਉ ਚਾਲਹਿ ਮਾਰਗ ਪੰਥਾ। ਹਮ ਅੰਧਲੇ ਕੋ ਗੁਰ ਅੰਚਲ ਦੀਜੈ, ਜਨ ਨਾਨਕ ਚਲਹਿ ਮਿਲੰਥਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਸੋਰਠ। ਮਹੱਲਾ ਪੰਜਵਾ। ਆਗੈ ਸੁਖ ਮਿਰ ਮਿਤਾ, ਪਾਛੈ ਆਨੰਦ ਪ੍ਰਭ ਕੀਤਾ। ਆਗੈ ਸੁਖ ਮਿਰ ਮਿਤਾ, ਪਾਛੈ ਆਨੰਦ ਪ੍ਰਭ ਕੀਤਾ। ਪਰਮੇਸ਼ਰ ਵਣਤ ਬਣਾਏ, ਫਿਰ ਡੋਲਤ ਕਤਹੁ ਨਾਹੀ। ਸੱਚ ਸਾਹਿਬ ਸਿਉ ਮਨ ਮਾਨਿਆ, ਹਰ ਸਰਵ ਨਿਰੰਤਰ ਜਾਣਿਆ। ਸਭ ਜੀ ਤੇਰੇ ਦਇਆਲਾ, ਆਪਣੇ ਭਗਤ ਕਰੇ ਪ੍ਰਤਪਾਲਾ। ਅਚਰਜ ਤੇਰੇ ਵਡਿਆਈ,
ਨਿਤ ਨਾਨਕ ਨਾਮ ਧਿਆਏ ਸਭ ਜੇ ਤੇਰੇ ਦਇਆਲਾ ਆਪਣੇ ਭਗਤ ਕਰੇ ਪ੍ਰਤਪਾਲਾ ਅਚਰਜ ਤੇਰੇ ਵਡਿਆਈ ਨਿਤ ਨਾਨਕ ਨਾਮ ਧਿਆਏ ਵਾਹਿਗੁਰੂ ਜੀ ਕਾ ਖਾਲਸਾ ਸਤਨਾਮ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਿਲਾ ਤੀਜਾ। ਬ੍ਰਹਮ ਬਿੰਦੈ ਤਿਸਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਏ। ਨਵ ਨਿਧੇ 18 ਸਿੱਧੀ ਪਿਛੈ ਲਗਿਆ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਬ੍ਰਹਮ ਬਿੰਦੈ ਤਿਸਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਏ। ਨਵ ਨਿਧੇ 18 ਸਿੱਧੇ ਪਿਛੈ ਲਗਿਆ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਬਿਨ ਸਤਿਗੁਰ ਨਾਉ ਨਾ ਪਾਈਐ, ਬੁਝੋ ਕਰ ਵਿਚਾਰ। ਨਾਨਕ ਪੂਰੈ ਭਾਗ ਸਤਿਗੁਰ ਮਿਲੈ, ਸੁਖ ਪਾਏ ਜੁਗ ਚਾਰ। ਮਹੱਲਾ ਤੀਜਾ। ਕਿਆ ਗਬਰੂ ਕਿਆ ਬਿਰਧ ਹੈ, ਮਨ ਮੁਖ ਤ੍ਰਿਸ਼ਨਾ ਭੁਖ ਨਾ ਜਾਏ। ਗੁਰਮੁਖ ਸਬਦੇ ਰਤਿਆ, ਸੀਤਲ ਹੋਏ ਆਪ ਗਵਾਏ। ਅੰਦਰ ਤ੍ਰਪਤ ਸੰਤੋਖਿਆ, ਫਿਰ ਭੁਖ ਨਾ ਲੱਗੈ ਆਏ। ਨਾਨਕ ਜੇ ਗੁਰਮੁਖ ਕਰੈ ਸੋ ਪਰਵਾਣ ਹੈ, ਜੋ ਨਾਮ ਰਹੇ ਲਿਵ ਲਾਏ। ਪੌੜੀ। ਹਉ ਬਲਿਹਾਰੀ ਤਿਨ ਕੋ, ਜੋ ਗੁਰਮੁਖ ਸਿਖਾ। ਜੋ ਹਰ ਨਾਮ ਧਿਆਏਂਦੇ, ਤਿਨ ਦਰਸ਼ਨ ਪਿਖਾ। ਸੁਣ ਕੀਰਤਨ ਹਰ ਗੁਣ ਰਵਾ, ਹਰ ਜਸ ਮਨ ਲਿਖਾ। ਹਰ ਨਾਮ ਸਲਾਹੇ ਰੰਗ ਸਿਉ, ਸਭ ਕਿਲ ਵਿਖ ਕਿਰਖਾ। ਤਨ ਤਨ ਸੁਹਾਵਾ ਸੋ ਸਰੀਰ ਥਾਨ ਹੈ, ਜਿਥੈ ਮੇਰਾ ਗੁਰ ਧਰੇ ਵਿਖਾ। ਹਰ ਨਾਮ ਸਲਾਹੇ ਰੰਗ ਸਿਉ, ਸਭ ਕਿਲ ਵਿਖ ਕਿਰਖਾ। ਤਨ ਤਨ ਸੁਹਾਵਾ ਸੋ ਸਰੀਰ ਥਾਨ ਹੈ, ਜਿਥੈ ਮੇਰਾ ਗੁਰ ਧਰੇ ਵਿਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾ। ਤੁਮ ਦਾਤੇ ਠਾਕਰ ਪ੍ਰਤਿਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲਹੁ, ਹਮ ਬਾਰਿਕ ਤੁਮਰੇ ਧਾਰੇ। ਤੁਮ ਦਾਤੇ ਠਾकुर ਪ੍ਰਤਿਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲਹੁ, ਹਮ ਬਾਰਿਕ ਤੁਮਰੇ ਧਾਰੇ। ਜਿਹਵਾ ਏਕ ਕਵਣ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ। ਤਿਰਵੰਤ ਨ ਕਿਨਹੀ ਲਹੀਐ। ਰਹਾਉ ਕੋਟ ਅਪਰਾਧ ਹਮਾਰੇ ਖੰਡਹੁ, ਅਣਕ ਵਿਧि ਸਮਝਾਵਹੁ।
हम अज्ञान अल्प मत थोरे, तुम आपन बिरद रिखावह। तुम्हारी शरण तुम्हारी आशा, तुम ही सजन सोहेले। राखो राखन हार दयाला, नानक घर के गोले। तुम्हारी शरण तुम्हारी आशा, तुम ही सजन सोहेले। राखो राखन हार दयाला, नानक घर के गोले। वाहिगुरु जी का खालसा, वाहिगुरु जी। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤ ਸਰੀ ਮਹੱਲਾ ਚੌਥਾ। ਮਿਲ ਸਤ ਸੰਗਤ ਸੰਗ ਗੁਰਾਹਾ, ਊਂਜੀ ਨਾਮ ਗੁਰਮੁਖ ਵੇਸਾਹਾ। ਹਰ ਹਰ ਕਿਰਪਾ ਧਾਰ ਮਧਸੂਦਨ, ਮਿਲ ਸਤ ਸੰਗ ਓ ਮਹਾਰਾਮ। ਮਿਲ ਸਤ ਸੰਗਤ ਸੰਗ ਗੁਰਾਹਾ, ਪੂੰਜੀ ਨਾਮ ਗੁਰਮੁਖ ਵੇਸਾਹਾ। ਹਰ ਹਰ ਕਿਰਪਾ ਧਾਰ ਮਧਸੂਦਨ, ਮਿਲ ਸਤ ਸੰਗ ਓ ਮਹਾਰਾਮ। ਹਰ ਗੁਣ ਬਾਣੀ ਸ਼੍ਰਵਣ ਸੁਣਾਹਾ, ਕਰ ਕਿਰਪਾ ਸਤਿਗੁਰੂ ਮਿਲਾਹਾ। ਗੁਣ ਗਾਵਹਿ ਗੁਣ ਬੋਲਹਿ ਬਾਣੀ, ਹਰ ਗੁਣ ਜਪ ਓ ਮਹਾਰਾਮ। ਸਭ ਤੀਰਥ ਵਰਤ ਜਗ ਪੁੰਨ ਤੋਲਾਹਾ, ਹਰ ਹਰ ਨਾਮ ਨਾ ਪੁਜਹਿ ਪੁਜਾਹਾ। ਹਰ ਹਰ ਅਤੁਲ ਤੋਲ ਅਤ ਭਾਰੀ, ਗੁਰਮਤਿ ਜਪ ਓ ਮਹਾਰਾਮ। ਸਭ ਕਰਮ ਧਰਮ ਹਰ ਨਾਮ ਜਪਾਹਾ, ਕਿਲ ਵਿਖ ਮੈਲ ਪਾਪ ਧੋਵਾਹਾ। ਦੀਨ ਦਇਆਲ ਹੋ ਜਨ ਉਪਰਾ, ਦੇਹੋ ਨਾਨਕ ਨਾਮ ਓ ਮਹਾਰਾਮ। ਸਭ ਕਰਮ ਧਰਮ ਹਰ ਨਾਮ ਜਪਾਹਾ, ਕਿਲ ਵਿਖ ਮੈਲ ਪਾਪ ਧੋਵਾਹਾ। ਦੀਨ ਦਇਆਲ ਹੋ ਜਨ ਉਪਰਾ, ਦੇਹੋ ਨਾਨਕ ਨਾਮ ਓ ਮਹਾਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ। ਅਕਾਲ ਮੂਰਤ ਅਜੂਨੀ ਸੈਭੰ, ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ, ਹੈ ਭੀ ਸੱਚ। ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ, ਜੇ ਸੋਚੀ ਲੱਖ ਵਾਰ। ਚੁਪੈ ਚੁਪ ਨ ਹੋਵਈ, ਜੇ ਲਾਏ ਰਹਾ ਲਿਵਤਾਰ। ਭੁਖਿਆ ਭੁਖ ਨ ਉਤਰੀ, ਜੇ ਬੰਨਾ ਪੁਰੀਆ ਭਾਰ। ਸਾਹਸ ਸਿਆਣਪਾ ਲੱਖ ਹੋਏ, ਤਾਂ ਇੱਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ। ਹੁਕਮੀ ਹੋਵਨ ਜੀਆ, ਹੁਕਮ ਮਿਲੈ ਵਡਿਆਈ।
ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ ਹੈ। ਇਕ ਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਭਵਾਈਐ ਹੈ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁਝੈ ਤਾ ਹਉਮੈ ਕਹੈ ਨਾ ਕੋਏ। ਗਾਵੈ ਕੋ ਤਾਣ ਹੋਵੈ ਕਿਸੈ ਤਾਣੁ। ਗਾਵੈ ਕੋ ਦਾਤ ਜਾਣੈ ਨੀਸਾਨ। ਗਾਵੈ ਕੋ ਗੁਣ ਵਡਿਆਈਆ ਚਾਰ। ਗਾਵੈ ਕੋ ਵਿਦਿਆ ਵਿਖਮ ਵਿਚਾਰ। ਗਾਵੈ ਕੋ ਸਾਜ ਕਰੇ ਤਨ ਖੇਹ। ਗਾਵੈ ਕੋ ਜੀ ਲੈ ਫਿਰ ਦੇਹ। ਗਾਵੈ ਕੋ ਜਾਪੈ ਦਸੈ ਦੂਰ। ਗਾਵੈ ਕੋ ਵੇਖੈ ਹਾਦਰਾ ਹਦੂਰ। ਕਥਨਾ ਕਥੀ ਨਾ ਆਵੈ ਟੋਟ। ਕਥ ਕਥ ਕਥੀ ਕੋਟੀ ਕੋਟ ਕੋਟ। ਦੇਂਦਾ ਦੇ ਲੈਂਦੇ ਥਕ ਪਾਹੇ। ਜੁਗਾ ਜੁਗੰਤਰ ਖਾਹੀ ਖਾਹੇ। ਹੁਕਮੀ ਹੁਕਮ ਚਲਾਏ ਰਾਹੋ। ਨਾਨਕ ਵਿਗਸੈ ਵੇ ਪ੍ਰਵਾਹ। ਸਾਚਾ ਸਾਹਿਬ ਸਾਚ ਨਾਏ। ਭਾਖਿਆ ਪਉ ਅਪਾਰ। ਆਖਹਿ ਮੰਗਹਿ ਦੇਹ ਦੇਹ। ਦਾਤ ਕਰੇ ਦਾਤਾਰ। ਫੇਰ ਕੇ ਅੱਗੇ ਰਖੀਐ ਜਿਤ ਦਸੈ ਦਰਬਾਰ। ਮੋਹ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ। ਨਾਨਕ ਏਵੈ ਜਾਣੀਐ ਸਭ ਆਪੇ ਸੁਚਿਆਰ। ਥਾਪਿਆ ਨਾ ਜਾਏ ਕੀਤਾ ਨਾ ਹੋਏ। ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਨ ਪਾਇਆ ਮਾਨੁ। ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ। ਦੁਖ ਪਰ ਹਰ ਸੁਖ ਕਰ ਲੈ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ। ਗੁਰਮੁਖ ਰਹਿਆ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਜੇ ਹਉ ਜਾਣਾ ਆਖਾ ਨਾਹੀ। ਕਹਿਣਾ ਕਥਨ ਨ ਜਾਈ। ਗੁਰਾ ਇਕ ਦੇਹ 부ਝਾਈ। ਸਭਨਾ ਜੀਆ ਕਾ ਇਕ ਦਾਤਾ। ਸੋ ਮੈਂ ਵਿਸਰ ਨਾ ਜਾਈ। ਆਗਿਆ ਪਈ ਅਕਾਲ ਕੀ ਤਬੇ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਦਸਾਂ ਗੁਰੂਆਂ ਦੀ ਜਗਦੀ ਜੋਤ ਖੰਡਾਂ ਬ੍ਰਹਮੰਡਾਂ ਦੇ ਮਾਲਕ ਸਾਹਿਬੇ ਕਮਾਲ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਵਿੱਤਰ ਨਿੱਘੀ ਗੋਦ ਦੇ ਵਿੱਚ ਹਾਜ਼ਰੀਆਂ ਭਰੇ ਗੁਰੂ ਸਵਾਰੀ ਸਾਧ ਸੰਗਤ ਜੀਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗੁਰਤਾ ਗੱਦੀ ਨੂੰ ਸਮਰਪਿਤ 44ਵਾਂ ਮਹਾਨ ਨਗਰ ਕੀਰਤਨ ਜੋ ਆਪ ਸਾਰੀਆਂ ਸੰਗਤਾਂ ਰਲ ਮਿਲ ਕੇ 5 ਨਵੰਬਰ ਦਿਨ ਐਤਵਾਰ ਨੂੰ ਇਸ ਗੁਰੂ ਘਰ ਦੇ ਵਿੱਚ ਜੁੱਬਾ ਸਿਟੀ ਦੀ ਧਰਤੀ ਦੇ ਉੱਤੇ ਮਨਾਉਣ ਜਾ ਰਹੇ ਹੋ। ਉਸ ਦੇ ਸੰਬੰਧ ਦੇ ਵਿੱਚ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਚੱਲ ਰਹੀਆਂ ਨੇ, ਜਿਨ੍ਹਾਂ ਦੇ ਵਿੱਚ 7 ਅਖੰਡ ਪਾਠ ਸਾਹਿਬ ਦੇ ਅੱਜ ਭੋਗ ਪਾਏ ਗਏ ਹਨ ਅਤੇ 8 ਅਖੰਡ ਪਾਠ ਸਾਹਿਬ ਹੋਰ ਆਰੰਭ ਹੋਏ ਹਨ। ਜਿਨ੍ਹਾਂ ਪਰਿਵਾਰਾਂ ਨੇ ਇਹਨਾਂ ਅਖੰਡ ਪਾਠ ਸਾਹਿਬ ਦੀ ਸੇਵਾ ਲਈ ਵਾਹਿਗੁਰੂ ਸਾਰੇ ਪਰਿਵਾਰਾਂ ਦੀ ਸੇਵਾ ਦਰ ਪ੍ਰਵਾਨ ਕਰਨ। ਜਿਹੜੇ 7 ਅਖੰਡ ਪਾਠ ਸਾਹਿਬ ਦੇ ਅੱਜ ਭੋਗ ਪਾਏ ਗਏ ਹਨ ਉਹ ਜਿਨ੍ਹਾਂ ਪਰਿਵਾਰਾਂ ਨੇ ਸੇਵਾ ਲਈ ਉਹ ਇਸ ਪ੍ਰਕਾਰ ਹਨ। ਪਹਿਲੇ ਅਖੰਡ ਪਾਠ ਸਾਹਿਬ ਦੀ ਸੇਵਾ ਸਨ ਸਵੀਰ ਦੇ ਸਮੂਹ ਵਰਕਰਾਂ ਵੱਲੋਂ ਜਿਹੜੇ ਸਾਡੀਆਂ ਸੰਗਤਾਂ ਸਨ ਸਵੀਰ ਦੇ ਵਿੱਚ ਕੰਮ ਕਰਦੀਆਂ ਨੇ ਉਹਨਾਂ ਸਾਰੀਆਂ ਸੰਗਤਾਂ ਨੇ ਆਪਣੀ ਦਸਵੰਧ ਕੱਢ ਕੇ ਅਖੰਡ ਪਾਠ ਸਾਹਿਬ ਦੀ ਸੇਵਾ ਕਰਾਈ। ਦੂਸਰੇ ਅਖੰਡ ਪਾਠ ਸਾਹਿਬ ਦੀ ਸੇਵਾ ਅਮਰੀਕ ਸੁੰਡਾ ਬੀਬੀ ਸੁਲਿੰਦਰ ਕੌਰ ਜੀ ਅਤੇ ਉਹਨਾਂ ਦੇ ਪਰਿਵਾਰ ਵੱਲੋਂ। ਤੀਸਰੇ ਅਖੰਡ ਪਾਠ ਸਾਹਿਬ ਦੀ ਸੇਵਾ ਸਵਰਗਵਾਸੀ ਸਰਬਣ ਸਿੰਘ ਧਾਮੀ ਮਾਤਾ ਦਰਸ਼ਨ ਕੌਰ ਧਾਮੀ ਅਤੇ ਉਹਨਾਂ ਦੇ ਪਰਿਵਾਰ ਵੱਲੋਂ। ਚੌਥੇ ਅਖੰਡ ਪਾਠ ਸਾਹਿਬ ਦੀ ਸੇਵਾ ਚੜ੍ਹਦੀ ਕਲਾ ਯੂਥ ਕਲੱਬ ਦੇ ਨੌਜਵਾਨਾਂ ਵੱਲੋਂ। ਪੰਜਵੇਂ ਅਖੰਡ ਪਾਠ ਸਾਹਿਬ ਦੀ ਸੇਵਾ ਕੁਲਦੀਪ ਸਿੰਘ ਅਟਵਾਲ ਅਤੇ ਸਮੂਹ ਪਰਿਵਾਰ ਵੱਲੋਂ। ਛੇਵੇਂ ਅਖੰਡ ਪਾਠ ਸਾਹਿਬ ਦੀ ਸੇਵਾ ਸਾਧੂ ਸਿੰਘ ਬੈਂਸ ਬੀਬੀ ਨਛੱਤਰ ਕੌਰ ਬੈਂਸ ਅਤੇ ਉਹਨਾਂ ਦੇ ਪਰਿਵਾਰ ਵੱਲੋਂ। ਸੱਤਵੇਂ ਅਖੰਡ ਪਾਠ ਸਾਹਿਬ ਦੀ ਸੇਵਾ ਗਿਆਨ ਸਿੰਘ ਪੱਟੀ ਬੀਬੀ ਬਲਜਿੰਦਰ ਕੌਰ ਪੱਟੀ ਅਤੇ ਉਹਨਾਂ ਦੇ ਪਰਿਵਾਰ ਵੱਲੋਂ। ਵਾਹਿਗੁਰੂ ਦੇ ਚਰਨ ਅਰਦਾਸ ਬੇਨਤੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਇਹਨਾਂ ਸਾਰੇ ਪਰਿਵਾਰਾਂ ਦੀ ਸੇਵਾ ਦਰ ਪ੍ਰਵਾਨ ਕਰਨ। ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੂਹ ਸੰਗਤ ਵੱਲੋਂ ਇਹਨਾਂ ਸਾਰੇ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦਾਸ ਬੇਨਤੀ ਕਰਦਾ ਗੁਰੂ ਘਰ ਦੇ ਹੈੱਡ ਗ੍ਰੰਥੀ ਸਾਹਿਬ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ
ਪਰਿਵਾਰਾਂ ਨੂੰ ਗੁਰੂ ਦੀ ਅਸੀਸ ਸਿਰੋਪਾ ਭੇਟ ਕਰਨਗੇ। ਦਾਸ ਬੇਨਤੀ ਕਰਦਾ ਸਾਰੇ ਪਰਿਵਾਰਾਂ ਨੂੰ ਕਿ ਜਿਨ੍ਹਾਂ ਪਰਿਵਾਰਾਂ ਦੇ ਅੱਜ ਅਖੰਡ ਪਾਠ ਸਾਹਿਬ ਦੇ ਭੋਗ ਪਏ ਹਨ, ਪਰਿਵਾਰਾਂ ਦਾ ਇੱਕ ਇੱਕ ਮੈਂਬਰ ਆ ਕੇ ਗੁਰੂ ਦੀ ਅਸੀਸ ਸਿਰੋਪਾ ਪ੍ਰਾਪਤ ਕਰੋ ਜੀ। ਦਾਸ ਬੇਨਤੀ ਕਰਦਾ ਸੰਤ ਸਭੀਰ ਦੇ ਵਿੱਚ ਜੋ ਕੰਮ ਕਰਦੇ ਨੇ ਸੰਗਤਾਂ, ਉਹਨਾਂ ਦੇ ਵਿੱਚੋਂ ਕੋਈ ਇੱਕ ਮੈਂਬਰ ਆ ਕੇ ਸਿਰੋਪਾ ਪ੍ਰਾਪਤ ਕਰੋ ਜੀ। ਉਸ ਉਪਰੰਤ ਅਮਰੀਕ ਸੁੰਡਾ, ਬੀਬੀ ਸੁਰਿੰਦਰ ਕੌਰ ਜੀ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਇੱਕ ਮੈਂਬਰ ਆ ਕੇ ਸਿਰੋਪਾ ਪ੍ਰਾਪਤ ਕਰੋ ਜੀ। ਬੋਲੇ ਸੋ ਨਿਹਾਲ। ਸਵਰਗਵਾਸੀ ਸਰਵਣ ਸਿੰਘ ਧਾਮੀ, ਮਾਤਾ ਦਰਸ਼ਨ ਕੌਰ ਧਾਮੀ, ਉਹਨਾਂ ਦੇ ਪਰਿਵਾਰ 'ਚੋਂ ਇੱਕ ਮੈਂਬਰ ਆ ਕੇ ਸਿਰੋਪਾ ਪ੍ਰਾਪਤ ਕਰੋ ਜੀ। ਬੋਲੇ ਸੋ ਨਿਹਾਲ। ਚੜ੍ਹਦੀ ਕਲਾ ਯੂਥ ਕਲੱਬ ਦੇ ਨੌਜਵਾਨਾਂ ਦੇ ਵਿੱਚ ਬੇਨਤੀ ਕਰਦੇ ਹਾਂ, ਮਨਦੀਪ ਸਿੰਘ ਬੀਸਲਾ, ਗੁਰਦੀਪ ਸਿੰਘ ਭੰਗਲ, ਦੋਨੇ ਵੀਰ ਆ ਕੇ ਸਿਰੋਪਾ ਪ੍ਰਾਪਤ ਕਰੋ ਜੀ। ਬੋਲੇ ਸੋ ਨਿਹਾਲ। ਮਨਦੀਪ ਸਿੰਘ ਬੀਸਲਾ ਸਾਡਾ ਵੀਰ, ਕੁਝ ਦਿਨਾਂ ਤੋਂ ਉਸ ਦੀ ਸਿਹਤ ਠੀਕ ਨਹੀਂ ਸੀ। ਵਾਹਿਗੁਰੂ ਦੇ ਚਰਨਾਂ ਅਰਦਾਸ ਬੇਨਤੀ ਕਰਦੇ ਕਿ ਸੱਚੇ ਪਾਤਸ਼ਾਹ ਉਹ ਸਾਡੇ ਵੀਰ ਨੂੰ ਤੰਦਰੁਸਤੀਆਂ ਬਖਸ਼ਿਸ਼ ਕਰੇ। ਸਦਾ ਗੁਰੂ ਘਰ ਦੇ ਵਿੱਚ ਬਹੁਤ ਸੇਵਾ ਕਰਦੇ ਨੇ। ਬੋਲੇ ਸੋ ਨਿਹਾਲ। ਇਹ ਨੌਜਵਾਨ ਸਦਾ ਗੁਰੂ ਘਰ ਦੇ ਵਿੱਚ ਬਹੁਤ ਸੇਵਾ ਕਰਦਾ, ਗੁਰੂ ਦੇ ਲੰਗਰਾਂ ਦੇ ਵਿੱਚ ਖਾਸ ਕਰਕੇ। ਵਾਹਿਗੁਰੂ ਇਸ ਵੀਰ ਨੂੰ ਤੰਦਰੁਸਤੀਆਂ ਬਖਸ਼ਿਸ਼ ਕਰੇ। ਬੋਲੇ ਸੋ ਨਿਹਾਲ। ਸਦਾ ਇਸੇ ਤਰ੍ਹਾਂ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਰਹਿਣ। ਵਾਹਿਗੁਰੂ ਸਾਰੇ ਪਰਿਵਾਰ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ। ਦਾਸ ਬੇਨਤੀ ਕਰਦਾ ਕੁਲਦੀਪ ਸਿੰਘ ਜੀ ਅਟਵਾਲ, ਉਹ ਆ ਕੇ ਗੁਰੂ ਦੀ ਅਸੀਸ ਸਿਰੋਪਾ ਪ੍ਰਾਪਤ ਕਰੋ ਜੀ। ਕੁਲਦੀਪ ਸਿੰਘ ਜੀ ਅਟਵਾਲ, ਇਹਨਾਂ ਦਾ ਪੂਰਾ ਪਰਿਵਾਰ ਬਹੁਤ ਲੰਮੇ ਸਮੇਂ ਤੋਂ ਇਸ ਗੁਰੂ ਘਰ ਦੇ ਨਾਲ ਜੁੜੇ ਹੋਏ ਨੇ। ਇਸ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਦੇ ਵਿੱਚ ਸਮੇਂ-ਸਮੇਂ ਸਿਰ ਇਹ ਆਪਣੀਆਂ ਸੇਵਾਵਾਂ ਨਿਭਾਉਂਦੇ ਰਹੇ ਹਨ। ਅਤੇ ਇਸ ਅਖੰਡ ਪਾਠ ਸਾਹਿਬ ਦੇ ਸ਼ੁਭ ਮੌਕੇ ਦੇ ਉੱਤੇ ਅਟਵਾਲ ਸਿੰਘ ਉਹਨਾਂ ਵੱਲੋਂ ਬੋਲੇ ਸੋ ਨਿਹਾਲ ਗੁਰੂ ਘਰ ਦੇ ਲਈ $7,000 ਗੁਰੂ ਘਰ ਦੀਆਂ ਇਮਾਰਤਾਂ ਵਾਸਤੇ ਭੇਟਾ ਕੀਤਾ ਗਿਆ। ਕੁਲਦੀਪ ਸਿੰਘ ਜੀ ਅਟਵਾਲ ਨੇ ਪੂਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਚਰਨ ਅਰਦਾਸ ਬੇਨਤੀ ਕਰਦੇ ਕਿ ਸੱਚੇ ਪਾਤਸ਼ਾਹ ਜਿਹਨਾਂ ਖਜ਼ਾਨੇ 'ਚ ਮਾਇਆ ਆਈ, ਖਜ਼ਾਨੇ ਭਰਪੂਰ ਕਰਨ, ਪਰਿਵਾਰ ਨੂੰ ਸਦਾ ਚੜ੍ਹਦੀਆਂ ਕਲਾਂ ਵਿੱਚ ਰੱਖਣ। ਦਾਸ ਬੇਨਤੀ ਕਰਦਾ ਸਾਧੂ ਸਿੰਘ ਬੈਂਸ, ਬੀਬੀ ਨਛੱਤਰ ਕੌਰ ਬੈਂਸ, ਉਹਨਾਂ ਦੇ ਪਰਿਵਾਰ 'ਚੋਂ ਇੱਕ ਮੈਂਬਰ ਆ ਕੇ ਸਿਰੋਪਾ ਪ੍ਰਾਪਤ ਕਰੋ ਜੀ। ਉਸ ਉਪਰੰਤ ਗਿਆਨ ਸਿੰਘ ਭੱਟੀ, ਬੀਬੀ ਬਲਜਿੰਦਰ ਕੌਰ ਭੱਟੀ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਇੱਕ ਮੈਂਬਰ ਆ ਕੇ ਸਿਰੋਪਾ ਪ੍ਰਾਪਤ ਕਰੋ ਜੀ। ਇਹਨਾਂ ਸਾਰੇ ਪਰਿਵਾਰਾਂ ਨੇ ਤਿੰਨੇ ਦਿਨ ਗੁਰੂ ਘਰ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾਈਆਂ, ਗੁਰੂ ਦੇ ਲੰਗਰਾਂ ਦੇ ਵਿੱਚ ਸੇਵਾਵਾਂ ਨਿਭਾਈਆਂ। ਸਮੂਹ ਸੰਗਤਾਂ ਵੱਲੋਂ, ਸਮੂਹ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਇਹਨਾਂ ਸਾਰੇ ਪਰਿਵਾਰਾਂ ਦੀ ਸੇਵਾ ਦਰ ਪ੍ਰਵਾਨ ਕਰਨ, ਸਾਰੇ ਪਰਿਵਾਰਾਂ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖਣ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ। ਵਾਹਿਗੁਰੂ ਸਦਾ ਸਾਰਿਆਂ ਦੇ ਸਿਰ 'ਤੇ ਮਿਹਰ ਪ੍ਰਾਪਤ ਰੱਖਣ। ਬੋਲੇ ਸੋ ਨਿਹਾਲ। ਸਾਧੂ ਸਿੰਘ ਬੈਂਸ, ਬੀਬੀ ਨਛੱਤਰ ਕੌਰ ਬੈਂਸ, ਉਹਨਾਂ ਦੇ ਪਰਿਵਾਰ 'ਚੋਂ ਇੱਕ ਮੈਂਬਰ ਆ ਕੇ ਸਿਰੋਪਾ ਪ੍ਰਾਪਤ ਕਰੋ ਜੀ। ਸੋ ਇਸ ਬੋਲੇ ਸੋ ਨਿਹਾਲ ਇਸ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਨੂੰ ਅੱਗੇ ਤੋਰਦੇ ਹੋਏ 7 ਅਖੰਡ ਪਾਠ ਸਾਹਿਬ ਅੱਜ ਆਰੰਭ ਹੋਏ ਹਨ, ਜਿਨ੍ਹਾਂ ਦੇ ਮੰਗਲਵਾਰ ਸਵੇਰੇ 9 ਵਜੇ ਭੋਗ ਪਾਏ ਜਾਣਗੇ। ਉਹਨਾਂ ਅਖੰਡ ਪਾਠ ਸਾਹਿਬ ਦੀ ਸੇਵਾ ਜਿਨ੍ਹਾਂ ਪਰਿਵਾਰਾਂ ਨੇ ਲਈ ਇਸ ਪ੍ਰਕਾਰ ਹਨ। ਪਹਿਲੇ ਅਖੰਡ ਪਾਠ ਸਾਹਿਬ ਦੀ ਸੇਵਾ ਜਸਪ੍ਰੀਤ ਸਿੰਘ, ਬੀਬੀ ਦਰਸ਼ਨਪ੍ਰੀਤ ਕੌਰ ਜੀ ਅਤੇ ਉਹਨਾਂ ਦੇ ਪਰਿਵਾਰ ਵੱਲੋਂ। ਦੂਸਰੇ ਅਖੰਡ ਪਾਠ ਸਾਹਿਬ ਦੀ ਸੇਵਾ ਅਜੈਬ ਸਿੰਘ ਢਿੱਲੋਂ ਅਤੇ ਉਹਨਾਂ ਦੇ ਪਰਿਵਾਰ ਵੱਲੋਂ। ਤੀਸਰੇ ਅਖੰਡ ਪਾਠ ਸਾਹਿਬ ਦੀ ਸੇਵਾ ਜਗਰੂਪ ਸਿੰਘ, ਮਨਦੀਪ ਕੌਰ ਅਤੇ ਉਹਨਾਂ ਦੇ ਪਰਿਵਾਰ ਵੱਲੋਂ। ਚੌਥੇ ਅਖੰਡ ਪਾਠ ਸਾਹਿਬ ਦੀ ਸੇਵਾ ਮਨਦੀਪ ਸਿੰਘ ਸਿੱਧੂ, ਸ਼ਮਿੰਦਰ ਕੌਰ ਸਿੱਧੂ ਅਤੇ ਉਹਨਾਂ ਦੇ ਪਰਿਵਾਰ ਵੱਲੋਂ। ਪੰਜਵੇਂ ਅਖੰਡ ਪਾਠ ਸਾਹਿਬ ਦੀ ਸੇਵਾ ਸੁਖਵਿੰਦਰ ਸਿੰਘ ਮਿੱਤਲਾ, ਬੀਬੀ ਚਰਨਜੀਤ ਕੌਰ ਮਿੱਤਲਾ ਅਤੇ ਉਹਨਾਂ ਦੇ ਸਮੂਹ ਪਰਿਵਾਰ ਵੱਲੋਂ। ਛੇਵੇਂ ਅਖੰਡ ਪਾਠ ਸਾਹਿਬ ਦੀ ਸੇਵਾ ਹਰਭਜਨ ਸਿੰਘ ਸੰਧੂ, ਗੁਰਿੰਦਰ ਕੌਰ ਸੰਧੂ ਅਤੇ ਉਹਨਾਂ ਦੇ ਪਰਿਵਾਰ ਵੱਲੋਂ। ਸੱਤਵੇਂ ਅਖੰਡ ਪਾਠ ਸਾਹਿਬ ਦੀ ਸੇਵਾ ਦਾਦਾ ਚਰਨਜੀਤ ਸਿੰਘ
ਕੰਗ ਬੀਬੀ ਸੁਖਵੰਤ ਕੌਰ ਕੰਗ ਤੇ ਉਹਨਾਂ ਦੇ ਪਰਿਵਾਰ ਵੱਲੋਂ 8ਵੇਂ ਅਖੰਡ ਪਾਠ ਸਾਹਿਬ ਦੀ ਸੇਵਾ ਮਸ਼ਿੰਦਰ ਸਿੰਘ ਬੀਬੀ ਪਰਮਿੰਦਰ ਕੌਰ ਜੀ ਤੇ ਉਹਨਾਂ ਦੇ ਪਰਿਵਾਰ ਵੱਲੋਂ ਇਹਨਾਂ ਸਾਰੇ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਚੱਲ ਰਹੀ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਦੇ ਵਿੱਚ ਅਖੰਡ ਪਾਠ ਸਾਹਿਬ ਦੀ ਸੇਵਾ ਲਈ। ਸਾਰੇ ਪਰਿਵਾਰਾਂ ਵੱਲੋਂ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ 3 ਦਿਨ ਗੁਰੂ ਘਰ ਦੇ ਵਿੱਚ ਪਹੁੰਚ ਕੇ ਗੁਰੂ ਦੇ ਦੀਵਾਨਾਂ ਵਿੱਚ ਹਾਜ਼ਰੀ ਭਰ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਮੰਗਲਵਾਰ ਨੂੰ ਜੋ ਭੋਗਾਂ ਦੇ ਵਿੱਚ ਹਾਜ਼ਰੀ ਜ਼ਰੂਰ ਲਵਾਓ ਜੀ, ਬੇਨਤੀਆਂ ਦਰ ਪ੍ਰਵਾਨ ਕਰਦੇ ਹਾਂ। ਆਓ ਅੱਜ ਦੇ ਦੀਵਾਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਗੁਰੂ ਘਰ ਦਾ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਉਮੇਸ਼ ਸਿੰਘ ਜੀ ਤੇ ਉਹਨਾਂ ਦਾ ਜਥਾ 11:20 ਤੱਕ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਉਣਗੇ। ਉਸ ਉਪਰੰਤ ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਬਿਕਰਮ ਸਿੰਘ ਜੀ ਤਾਂ ਉਹਨਾਂ ਦਾ ਜਥਾ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਉਣਗੇ। ਸੋ ਹਰ ਰੋਜ਼ ਸ਼ਾਮ ਨੂੰ ਗੁਰੂ ਘਰ ਦੇ ਵਿੱਚ ਗੁਰਬਾਣੀ ਦੇ ਪ੍ਰਵਾਹ ਚੱਲਦੇ ਨੇ, ਕੀਰਤਨ ਦੇ ਪ੍ਰਵਾਹ ਚੱਲਦੇ ਨੇ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਹਰ ਰੋਜ਼ ਸ਼ਾਮ ਦੇ ਦੀਵਾਨਾਂ ਦੇ ਵਿੱਚ ਆਪਣੇ ਪਰਿਵਾਰਾਂ ਸਮੇਤ ਆਪਣੇ ਬੱਚਿਆਂ ਸਮੇਤ ਹਾਜ਼ਰੀਆਂ ਜ਼ਰੂਰ ਭਰਿਆ ਕਰੋ। ਸ਼ਾਮ ਦੇ ਦੀਵਾਨ ਸ਼ਾਮ 5 ਵਜੇ ਰਹਿਰਾਸ ਸਾਹਿਬ ਦੀ ਰਾਹ ਦੇ ਨਾਲ ਆਰੰਭ ਹੋ ਜਾਂਦੇ ਨੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਸ਼ਾਮ ਦੇ ਦੀਵਾਨਾਂ ਵਿੱਚ ਹਾਜ਼ਰੀ ਜ਼ਰੂਰ ਭਰਿਆ ਕਰੋ। ਆਪ ਸੰਗਤਾਂ ਦੇ ਸੱਦੇ ਦੇ ਉੱਤੇ ਜੋ 2 ਜਥੇ ਹਨ, ਭਾਈ ਸਾਹਿਬ ਭਾਈ ਸਿਮਰਜੀਤ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ ਅਤੇ ਢਾਡੀ ਸੁਖਵਿੰਦਰ ਸਿੰਘ ਜੀ ਅਨਮੋਲ, ਉਹ ਦੋਨੇ ਜਥੇ ਗੁਰੂ ਘਰ ਪਹੁੰਚ ਚੁੱਕੇ ਨੇ। ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ ਅਤੇ ਕਥਾਵਾਚਕ ਭਾਈ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ, ਉਹ ਕੱਲ੍ਹ ਸੋਮਵਾਰ ਤੋਂ ਸ਼ਾਮ ਦੇ ਦੀਵਾਨਾਂ ਵਿੱਚ ਉਹ ਵੀ ਨਾਲ ਹਾਜ਼ਰੀ ਲਵਾਇਆ ਕਰਨਗੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਦੀਵਾਨਾਂ ਦੇ ਵਿੱਚ ਹਾਜ਼ਰੀ ਭਰੋ ਜੀ। ਆਓ ਜਥੇ ਵੱਲੋਂ ਸ਼ਬਦ ਕੀਰਤਨ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। आवो सिख सतगुरु के प्यारे हो, गावो सच्ची बाणी। बाणी तां गावो गुरु केरी, बाणिया सिर बाणी। जन लागा हर एक नाए, तिसकी आस ना बिरथी जाए। सेवक को सेवा बन आई, हुक्म बूझ परम पद पाए। आनंद गुण निधान
निवाज गरीब निवाज गरीब निवाज। गुरु नानक की वडियाई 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 गुरु नानक की वडियाई। प्रगट भई सगले जुग अंतर गुरु नानक की वडियाई। प्रगट भई सगले जुग अंतर गुरु नानक की वडियाई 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 गुरु नानक की वडियाई। सुनी अरदास स्वामी मेरा सरब कला बन आई सरब कला बन आई। प्रगट भई सगले जुग अंतर गुरु नानक की वडियाई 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 गुरु नानक की वडियाई। कर स्नान सिमर प्रभु अपना मन तन भय अरोगा मन तन भय अरोगा। कोट विघन लाथे प्रभु शरण प्रगटे भले संजोगा प्रगटे भले संजोगा। प्रभु बाणी शब्द सुभाखिया प्रभु बाणी शब्द सुभाखिया। गावो सुनो पढ़ो नित भाई गुरपुरै तू राखिया गुरपुरै तू राखिया गुरपुरै तू राखिया गुरपुरै तू राखिया। गुरु नानक की वडियाई गुरु नानक की वडियाई गुरु नानक की वडियाई गुरु नानक की वडियाई। साचा साहिब अमित वडाई भगत वचल दयाला भगत वचल दयाला। संत की पैज
बिरद प्रतिपाला, आद बिरद प्रतिपाला। हर अमृत नाम भोजन नित भुंचो, सरब वेला मुख पावो, सरब वेला मुख पावो। जरा मरा ताप सब नाठा, गुण गोबिंद नित गावो, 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 गुण गोबिंद नित गावो। नानक की वडियाई, गुर नानक की वडियाई, गुर नानक की वडियाई, गुर नानक की वडियाई। प्रगट भई सगले जुग अंतर, गुर नानक की वडियाई, गुर नानक की वडियाई। प्रगट भई सगले जुग अंतर, गुर नानक की वडियाई, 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 गुर नानक की वडियाई। सुनी अरदास स्वामी मेरा, सरब कला बन आई, सरब कला बन आई। सुनी अरदास स्वामी मेरा, सरब कला बन आई, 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 सरब कला बन आई। गुरु नानक की वडियाई, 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 गुरु नानक की वडियाई। जिस जन को प्रभ दरस पियासा, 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 नानक ताकै
बल बल जासा। नानक ताकै बल बल जासा। जिस जन को प्रभु दरस पियासा। जिस जन को प्रभु दरस पियासा। चार पदारथ जे को मांगे साध जना की सेवा लागे। चार पदारथ जे को मांगे साध जना की सेवा लागे। जे को अपना दुख मिटावे हर हर नाम हृदय सद गावे। हर हर नाम हृदय सद गावे। हर हर नाम हृदय सद गावे। जिस जन को प्रभु दरस पियासा। जिस जन को प्रभु दरस पियासा। नानक ताकै बल बल जासा। नानक ताकै बल बल जासा। जिस जन को प्रभु दरस पियासा। जिस जन को प्रभु दरस पियासा। जे को अपनी शोभा लोरे साध संग एह हो मैं छोरे। जे को जन्म मरण ते डरे साध जना की सरनी परे। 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 साध जना के सरनी परे। जिस जन को प्रभु दरस पियासा। जिस जन को प्रभु दरस पियासा। नानक ताकै बल बल जासा। नानक ताकै बल बल जासा। जिस जन को प्रभु दरस पियासा। जिस जन को प्रभु दरस पियासा। दरस पियासा। दरस पियासा। दरस पियासा।
साध संगत जी इतने को हाजरी प्रवान करना। कीर्तन करदियाँ बाणी पढ़दियाँ बेअंत प्रकार दियाँ गलतियाँ भुल्ला चुका हो गई होणगियाँ। साध संग बख्शना हार है बख्श लैना। बुलाओ फतेह वाहिगुरु जी का खालसा वाहिगुरु जी की फतेह। गुरु घर दे हजूरी रागी भाई साहब हरमेश सिंह जी ने जतरा बहुत बहुत धन्यवाद करते हैं जिन्होंने आप संगतां नूं अमृत बाणी कीर्तन सरवण कराया। अवदास बेनती करदा गुरु घर दे हजूरी रागी भाई साहब भाई बिक्रम सिंह जी तो उन्होंने जथा 11:40 तक आप संगतां शब्द कीर्तन सरवण कराउणगे। उस उपरंत भाई साहब भाई सिमरजीत सिंह जी हजूरी रागी दरबार साहब आप संगतां नूं शब्द कीर्तन सरवण कराउणगे। एक बेनती आप सारियां सारे जथियां दे चरनां दे विच करनी चाहुंदे आ कि हुण गुरु घर दे विच दीवानां दे विच साडे कोल जथियां दी जो गिणती वध गई है। इस करके सारे जथियां नूं बेनती करदे हैं कि स्टेज तो जिन्ना भी समां तुहानूं दित्ता जावे किरपा करके उस समय दे विच समाप्ति करो तां जो जिहड़ा ਸਕੈਜੂਲ ਬਣਿਆ ਹੋਇਆ ਹੈ ਜਥਿਆਂ ਦਾ ਉਸ ਦੇ ਵਿੱਚ ਕੋਈ ਵਿਘਨ ਨਾ ਪਵੇ। ਇਹ ਬੇਨਤੀਆਂ ਦਰ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ ਰਹਿਣ ਗਵਾਈ सोए के दिवस गवाया खाए हीरे जैसा जन्म है कोडी बदले जाए नित उठ गावो प्रभ की वाणी आठ पहर हर सिमरो प्राणी दिन भी गावो रैनी गावो गावो सास सास रस नारी बुरे काम को उठ खलोया नाम की बेला पे पे सोया बुरे काम को उठ खलोया नाम की बेला पे पे सोया
अवसर अपना बुझे न आना, माया मोह रंग लपटाना। अवसर अपना बुझे न आना, माया मोह रंग लपटाना। अवसर अपना बुझे न आना, अवसर अपना बुझे न आना, माया मोह रंग लपटाना। नाम की बेला पे सोया, नाम की बेला पे सोया, बुरे काम को उठ खलोया। नाम की बेला पे सोया, बुरे काम को उठ खलोया। नाम की बेला पे सोया। लोभ लहर को बिगस फूल बैठा, साध जना का दर्श न डीठा। लोभ लहर को बिगस फूल बैठा, साध जना का दर्श न डीठा। कब हूँ ना समझे अज्ञान गवारा, कब हूँ ना समझे अज्ञान गवारा। बहुर बहुर लपट्यो जंजारा, नाम की बेला पे सोया। नाम की बेला पे सोया, बुरे काम को उठ खलोया। नाम की बेला पे सोया, बुरे काम को उठ खलोया। नाम की बेला पे सोया। नाम की बेला पे सोया। नाम की बेला पे सोया, बुरे काम को उठ खलोया। नाम की बेला पे सोया, बुरे काम को उठ खलोया। नाम की बेला पे सोया। बिखे नाद करन सुन पीना,
हर जस सुनत आलस मन की ना। बिखे नाद करन सुन पीना, हर जस सुनत आलस मन की ना। दृष्ट नहीं रे देखत दे, दृष्ट नहीं रे देखत दे। छोड़ जाहे झूठे सब तंदे, नाम की बेला पे पे सोया। नाम की बेला पे पे सोया। बुरे काम को उठ खलोया, नाम की बेला पे पे सोया। बुरे काम को उठ खलोया, नाम की बेला पे पे सोया। कहो नानक प्रभ बख्श करी जय, कर कृपा मोहे साध संग दीजै। कहो नानक प्रभ बख्श करी जय, कर कृपा मोहि साध संग दीजै। दीजै दीजै तो किछ पाइए, जो होइए रे ना। जिसे बुझाए, जिसे बुझाए इस नाम लेना, नाम लेना। कहो नानक प्रभ बख्श करी जय, कर कृपा मोहे साध संग दीजै। तो किछ पाइए जो होइए रेणा, तो किछ पाइए जो होइए रेणा। जिसे बुझाए तिस नाम लेना, नाम की बेला पे पे सोया। नाम की बेला पे पे सोया। बुरे काम को उठ खलोया, नाम की बेला पे पे सोया। बुरे काम को उठ खलोया, नाम की बेला पे पे सोया। नाम की बेला पे पे सोया, नाम की बेला पे
ਪੈ ਸੋਇਆ। बुरे काम को उठ खलोया, नाम की बेला पे पे सोया। बुरे काम को उठ खलोया, नाम की बेला पे पे सोया। ਬਾਣੀ ਪੜ੍ਹਦਿਆਂ ਕੀਰਤਨ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਨਾਪ ਸਮੂਹ ਸੰਗਤ ਬਖਸ਼ਣੇ ਯੋਗੋ ਬਖਸ਼ ਲੈਣਾ। ਐਨੇ ਕੀ ਕੀਰਤਨ ਦੀ ਹਾਜ਼ਰੀ ਪ੍ਰਵਾਨ ਕਰਨੀ। ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕੀ ਫਤਿਹ। ਨਾਮ ਕੀ ਬੇਲਾ ਪੈ ਪੈ ਸੋਇਆ, ਬੁਰੇ ਕਾਮ ਕੋ ਊਠ ਖਲੋਇਆ। ਬਹੁਤ ਰਸਪਨਾ ਕੀਰਤਨ ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਬਿਕਰਮ ਸਿੰਘ ਜੀ ਤੇ ਉਹਨਾਂ ਦਾ ਜਥਾ ਆਪ ਸੰਗਤਾਂ ਨੂੰ ਸਰਵਣ ਕਰਾ ਰਹੇ ਸੀ। ਆਓ ਦਾਸ ਬੇਨਤੀ ਕਰਦਾ ਭਾਈ ਸਾਹਿਬ ਭਾਈ ਸਿਮਰਜੀਤ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ ਆਪ ਸੰਗਤਾਂ ਨੂੰ 12:10 ਤੱਕ ਸ਼ਬਦ ਕੀਰਤਨ ਸਰਵਣ ਕਰਾਉਣਗੇ। ਉਸ ਉਪਰੰਤ ਢਾਡੀ ਸੁਖਵਿੰਦਰ ਸਿੰਘ ਜੀ ਅਨਮੋਲ ਅਤੇ ਉਹਨਾਂ ਦਾ ਜਥਾ ਆਪ ਸੰਗਤਾਂ ਨੂੰ ਢਾਡੀ ਵਾਰਾ ਸਰਵਣ ਕਰਾਉਣਗੇ। ਸੋ ਜੋ ਵੀ ਸ਼ਬਦ ਕੀਰਤਨ ਭਾਈ ਸਾਹਿਬ ਜਾਂ ਗੁਰੂ ਕੇ ਰਾਗੀ ਸਟੇਜ ਤੋਂ ਕੀਰਤਨ ਰੂਪ ਦੇ ਵਿੱਚ ਗਾਉਂਦੇ ਨੇ, ਉਹ ਸਾਰੇ ਸ਼ਬਦ ਪਿਛਲੀਆਂ ਲੱਗੀਆਂ ਸਕਰੀਨਾਂ ਦੇ ਉੱਤੇ ਨਾਲ ਨਾਲ ਚੱਲਦੇ ਨੇ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਬਾਣੀ ਦੇ ਅਰਥ ਸਮਝਣ ਦੇ ਲਈ ਇਹਨਾਂ ਸਕਰੀਨਾਂ ਨੂੰ ਵੀ ਜ਼ਰੂਰ ਪੜ੍ਹਿਆ ਕਰੋ, ਕਿਉਂਕਿ ਬਾਣੀ ਦੇ ਜਿੰਨਾ ਚਿਰ ਅਸੀਂ ਅਰਥ ਨਹੀਂ ਸਮਝਦੇ ਉਹਨਾਂ ਚਿਰ ਸਾਡੀ ਗੱਲ ਨਹੀਂ ਬਣਨੀ। ਮਹਾਰਾਜ ਜੋ ਕਹਿੰਦੇ ਨੇ, ਜੋ ਸਾਨੂੰ ਸਮਝਾਉਣਾ ਚਾਹੁੰਦੇ ਨੇ, ਉਹ ਕੀਰਤਨ ਰੂਪ ਦੇ ਵਿੱਚ ਬਾਣੀ ਦਾ ਭਾਈ ਸਾਹਿਬ ਗਾਉਂਦੇ ਨੇ, ਪਰ ਉਹਨਾਂ ਨੂੰ ਸਮਝਣ ਦੇ ਲਈ ਸਾਨੂੰ ਬਾਣੀ ਦੇ ਅਰਥ ਸਮਝਣੇ ਬਹੁਤ ਜ਼ਰੂਰੀ ਨੇ। ਸੋ ਸਾਰੇ ਜਥੇ ਬੜੇ ਸਤਿਕਾਰਯੋਗ ਨੇ, ਬਹੁਤ ਰਸਪੇ ਨਾਲ ਕੀਰਤਨ ਕਰਦੇ ਨੇ। ਇਹਨਾਂ ਸਾਰੇ ਜਥੇ ਨਾਲ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਰ ਰੋਜ਼ ਭਾਈ ਸਾਹਿਬ ਸ਼ਾਮ ਦੇ ਦੀਵਾਨਾਂ ਵਿੱਚ ਵੀ ਹਾਜ਼ਰੀ ਭਰਦੇ ਨੇ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਹਰ ਰੋਜ਼ ਸ਼ਾਮ ਦੇ ਦੀਵਾਨਾਂ ਦੇ ਵਿੱਚ ਵੀ ਹਾਜ਼ਰੀ ਭਰੋ ਜੀ। ਆਓ ਜਥੇ ਦੇ ਪਾਸੋਂ 12:10 ਤੱਕ ਸ਼ਬਦ ਕੀਰਤਨ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ ਧੰਨ ਵਾਹਿਗੁਰੂ। ਵਾਹਿਗੁਰੂ ਸਾਹਿਬ ਜੀਓ ਧੰਨ ਵਾਹਿਗੁਰੂ। ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ। ਸਿਰ ਹਰਿ ਕ੍ਰਿਸ਼ਨ ਤੇ ਆਇਐ, ਸਿਰ ਹਰਿ ਕ੍ਰਿਸ਼ਨ ਤੇ ਆਇਐ, ਸਿਰ ਹਰਿ ਕ੍ਰਿਸ਼ਨ ਤੇ ਆਇਐ, ਸਿਰ ਹਰਿ ਕ੍ਰਿਸ਼ਨ ਤੇ ਆਇਐ। ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ।
ਸਿਰ ਹਰਿ ਕ੍ਰਿਸ਼ਨ ਤੇ ਆਇਐ, ਸਿਰ ਹਰਿ ਕ੍ਰਿਸ਼ਨ ਤੇ ਆਇਐ, ਸਿਰ ਹਰਿ ਕ੍ਰਿਸ਼ਨ ਤੇ ਆਇਐ, ਸਿਰ ਹਰਿ ਕ੍ਰਿਸ਼ਨ ਤੇ ਆਇਐ। ਸਿਮਰ ਕੈ ਗੁਰ ਨਾਨਕ ਲਈ ਤੇ ਆਏ, ਗੁਰ ਨਾਨਕ ਲਈ ਤੇ ਆਏ। ਪ੍ਰਥਮ ਭਗਉਤੀ ਸਿਮਰ ਕੈ ਗੁਰ ਨਾਨਕ ਲਈ ਤੇ ਆਏ, ਗੁਰ ਨਾਨਕ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੈ ਹੋਈ ਸਹਾਏ, ਰਾਮਦਾਸੈ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੈ ਹੋਈ ਸਹਾਏ, ਰਾਮਦਾਸੈ ਹੋਈ ਸਹਾਏ। ਜਿਸ ਡਿਠੇ ਸਭ ਦੁਖ ਜਾਏ, ਜਿਸ ਡਿਠੇ ਸਭ ਦੁਖ ਜਾਏ, ਜਿਸ ਡਿਠੇ ਸਭ ਦੁਖ ਜਾਏ, ਜਿਸ ਡਿਠੇ ਸਭ ਦੁਖ ਜਾਏ। ਸ੍ਰੀ ਹਰਿ ਕ੍ਰਿਸ਼ਨ ਤੇ ਆਇਐ, ਸ੍ਰੀ ਹਰਿ ਕ੍ਰਿਸ਼ਨ ਤੇ ਆਇਐ, ਸ੍ਰੀ ਹਰਿ ਕ੍ਰਿਸ਼ਨ ਤੇ ਆਇਐ, ਸ੍ਰੀ ਹਰਿ ਕ੍ਰਿਸ਼ਨ ਤੇ ਆਇਐ। ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ। ਅਰਜਨ ਹਰਿ ਗੋਬਿੰਦ ਨਾਮ, ਸਿਮਰੋ ਸ੍ਰੀ ਹਰਿ ਰਾਏ, ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਤੇ ਆਇਐ, ਜਿਸ ਡਿਠੇ ਸਭ ਦੁਖ ਜਾਏ, ਜਿਸ ਡਿਠੇ ਸਭ ਦੁਖ ਜਾਏ। ਸ੍ਰੀ ਹਰਿ ਕ੍ਰਿਸ਼ਨ ਤੇ ਆਇਐ, ਜਿਸ ਡਿਠੇ ਸਭ ਦੁਖ ਜਾਏ, ਜਿਸ ਡਿਠੇ ਸਭ ਦੁਖ ਜਾਏ। ਜਿਸ ਡਿਠੇ ਸਭ ਦੁਖ ਜਾਏ, ਜਿਸ ਡਿਠੇ ਸਭ ਦੁਖ ਜਾਏ, ਜਿਸ ਡਿਠੇ ਸਭ ਦੁਖ ਜਾਏ, ਜਿਸ ਡਿਠੇ ਸਭ ਦੁਖ ਜਾਏ। ਸ੍ਰੀ ਹਰਿ ਕ੍ਰਿਸ਼ਨ ਤੇ ਆਇਐ, ਸ੍ਰੀ ਹਰਿ ਕ੍ਰਿਸ਼ਨ ਤੇ ਆਇਐ, ਸ੍ਰੀ ਹਰਿ ਕ੍ਰਿਸ਼ਨ ਤੇ ਆਇਐ, ਸ੍ਰੀ ਹਰਿ ਕ੍ਰਿਸ਼ਨ ਤੇ ਆਇਐ। ਤੇਗ ਬਹਾਦਰ ਸਿਮਰਿਐ, ਹਰ ਨਾਉ ਨਿਧ ਆਵੈ ਤਾਏ। ਹਰ ਨਾਉ ਨਿਧ ਆਵੈ ਤੇਗ ਬਹਾਦਰ ਤੇਗ ਬਹਾਦਰ ਸਿਮਰਿਐ
कर नौ नित आवे ताए, कर नौ नित आवे ताए। एक बहादुर सिमरे कर नौ नित आवे ताए, जी कर नौ नित आवे ताए। सब ताई होए सहाय, सब ताई होए सहाय, सब सर जपो। सब ताई होए सहाय, सब ताई होए सहाय। सब थाई होए सहाय, सब थाई होए सहाय, सब सब थाई होए सहाय, सब थाई होए सहाय, सब थाई सब थाई होए सहाय, सब थाई होए सहाय, सब थाई होए सहाय। श्री हरि कृष्ण ते आए, श्री हरि कृष्ण ते आए, श्री हरि कृष्ण ते आए, श्री हरि कृष्ण ते आए। जिस डिठे सब दुख जाए, जिस डिठे सब दुख जाए, जिस डिठे सब दुख जाए, जिस डिठे सब दुख जाए। श्री हरि कृष्ण ते आए, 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 श्री हरि कृष्ण ते आए। जेता समुद्र सागर नीर भरिया, ते औगुण हमारे। दया करो किछ मेहर उपावो, किछ मेहर उपावो। डूब दे पत्थर तारे, डूब दे पत्थर तारे। सबे जी संभाल, सबे जी संभाल, सबे जी संभाल, सबे जी संभाल। अपनी में हर कर, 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 अपनी में हर कर। सबे जी संभाल, सबे जी संभाल, सबे जी संभाल, सबे जी संभाल। अपनी में हर कर, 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 अपनी में हर
कर, अपनी मेहर कर। पान तारे दुख दालत पान तारे, अरदास सुनी दातार होई श्रेष्ठ ठार, होई श्रेष्ठ ठार। सबे जी समाल, सबे जी समाल, सबे जी समाल, सबे जी समाल। अपनी में हर कर, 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 अपनी में हर कर। ले वो कंठ लगाए, आपदा सब हर, आपदा सब हर। नानक नाम तेरा है, प्रभ का सफल कर, प्रभ का सफल कर। सबे जी समाल, सबे जी समाल, सबे जी समाल, सबे जी समाल। अपनी में हर कर, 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 अपनी में हर कर। सबे जी संभाल अपनी में हर कर, सबे जी संभाल अपनी में हर कर। चेता समुंदर सागर नीर भरिया, चेता समुंदर सागर नीर भरिया। तेते अवगुण हमारे, तेते अवगुण हमारे। दया करो किछ मेरे उपावो, दया करो मेरे उपावो, दया करो किछ मेरे उपावो, दया करो मेरे उपावो। डूबते पत्थर तारे जी, डूबते पत्थर तारे, डूबते पत्थर तारे, डूबते पत्थर तारे। सबे जी संभाल अपनी में हर कर, सबे जी संभाल अपनी में हर कर। जगत जलंता रख ले अपनी कृपा तार, जगत जलंता रख ले अपनी कृपा तार। जित द्वारे ऊपरे तितले हो मार, जित द्वारे
ਵਿਚਾਰ ਸਤਿਗੁਰ ਸੁਖ ਵਿਖਾਲਿਆ ਸੱਚਾ ਸ਼ਬਦ ਵਿਚਾਰ ਨਾਨਕ ਅਵਰ ਨ ਸੂਝਈ ਹਰ ਬਿਨ ਬਖਸ਼ਣ ਹਾਰ ਨਾਨਕ ਅਵਰ ਨ ਸੂਝਈ ਹਰ ਬਿਨ ਬਖਸ਼ਣ ਹਾਰ ਸਭੇ ਜੀ ਸੰਭਾਲ ਆਪਣੀ ਮਿਹਰ ਕਰ ਸਭੇ ਜੀ ਸਮਾਲ ਆਪਣੀ ਮਿਹਰ ਕਰ ਸਭੇ ਜੀ ਸੰਭਾਲ ਆਪਣੀ ਮਿਹਰ ਕਰ ਸਭੇ ਜੀ ਸਮਾਲ ਆਪਣੀ ਮਿਹਰ ਕਰ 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 ਮਿਹਰ ਕਰ ਫਿਰ ਕਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਫਿਰ ਕਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਦੁਸ਼ਟ ਦੂਤ ਪਰਮੇਸ਼ਰ ਮਾਰੇ ਦੁਸ਼ਟ ਦੂਤ ਪਰਮੇਸ਼ਰ ਮਾਰੇ ਦੁਸ਼ਟ ਦੂਤ ਪਰਮੇਸ਼ਰ ਮਾਰੇ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰ ਤਾਰ ਫਿਰ ਕਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਫਿਰ ਕਰ ਬੈਸੋ ਹਰ ਜਨ ਪਿਆਰੇ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ ਅੰਮ੍ਰਿਤ ਨਾਮ ਮਹਾਰਸ ਪੀਨੇ ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ ਅੰਮ੍ਰਿਤ ਨਾਮ ਮਹਾਰਸ ਪੀਨੇ ਦੁਸ਼ਟ ਦੂਤ ਪਰਮੇਸ਼ਰ ਮਾਰੇ ਦੁਸ਼ਟ ਦੂਤ ਪਰਮੇਸ਼ਰ ਮਾਰੇ ਦੁਸ਼ਟ ਦੂਤ ਪਰਮੇਸ਼ਰ ਮਾਰੇ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰ ਤਾਰ ਫਿਰ ਕਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਫਿਰ ਕਰ ਬੈਸੋ ਹਰ ਜਨ ਪਿਆਰੇ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਨਿਰਭਉ ਹੋਏ ਭਜੋ ਭਗਵਾਨ ਸਾਧ ਸੰਗਤ ਮਿਲ ਕੀਨੋ ਦਾ ਨਿਰਭਉ ਹੋਏ ਭਜੋ ਭਗਵਾਨ ਸਾਧ ਸੰਗਤ ਮਿਲ ਕੀਨੋ ਦਾ ਦੁਸ਼ਟ ਦੂਤ ਪਰਮੇਸ਼ਰ ਮਾਰੇ ਦੁਸ਼ਟ ਦੂਤ
परमेश्वर मारे दुष्ट दूत परमेश्वर मारे दुष्ट दूत परमेश्वर मारे जन की पैज रखी कर तार फिर कर बैसो हर जन प्यारे सतगुर तुमरे काज सवारे फिर कर बैसो हर जन प्यारे सतगुर तुमरे काज सवारे शरण परे प्रभ अंतर जाम नानक ओट पकरी प्रभ स्वामी शरण परे शरण शरण परे प्रभ अंतर जामी शरण परे प्रभ अंतर जामी नानक ओट पकरी प्रभ स्वामी नानक ओट पकरी प्रभ स्वामी पकरी प्रभ स्वामी शरण परे प्रभ अंतर जामी नानक ओट पकरी प्रभ स्वामी शरण परे प्रभ अंतर जामी नानक ओट पकरी प्रभ स्वामी दुष्ट दूत परमेश्वर मारे दुष्ट दूत परमेश्वर मारे दुष्ट दूत परमेश्वर मारे दुष्ट दूत परमेश्वर मार जन की पैज रखी कर तार फिर कर बैसो हर जन प्यारे सतगुर तुमरे काज सवारे फिर कर बैसो हर जन प्यारे सतगुर तुमरे काज सवारे नानक ओट पकरी प्रभ स्वामी नानक ओट पकरी प्रभ स्वामी नानक ओट पकरी स्वामी नानक ओट पकरी प्रभ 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 स्वामी दुष्ट दूत परमेश्वर मारे दुष्ट दूत परमेश्वर मारे दुष्ट दूत परमेश्वर मारे दूत परमेश्वर मारे जन की पैज रखी कर तार फिर कर बैसो हर जन प्यारे सतगुर तुमरे काज सवारे फिर कर बैसो हर जन प्यारे सतगुर तुमरे काज सवारे सतगुर तुमरे जी काज सवारे सतगुर तुमरे काज सवारे आहे गुरु। सो संगत जी ने सेवा प्रवान करो जी भुलां चुकां दी खिमा बुलाओ जी गज वज के सारे जी। वाहे गुरु जी का खालसा वाहे गुरु जी की फतेह। थिर कर बैसो
ਅਰਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ। ਬਹੁਤ ਰਸ ਭਿੰਨਾ ਕੀਰਤਨ ਭਾਈ ਸਾਹਿਬ ਭਾਈ ਸਿਮਰਜੀਤ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ ਆਪ ਸੰਗਤਾਂ ਨੂੰ ਸਰਵਣ ਕਰਾ ਰਹੇ ਸੀ। ਸਮੂਹ ਸੰਗਤਾਂ ਵੱਲੋਂ ਜਥੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਓ ਦਾਸ ਬੇਨਤੀ ਕਰਦਾ ਢਾਡੀ ਸੁਖਵਿੰਦਰ ਸਿੰਘ ਜੀ ਅਨਮੋਲ ਅਤੇ ਉਹਨਾਂ ਦਾ ਜਥਾ 12:45 ਤੱਕ ਸੰਗਤਾਂ ਨੂੰ ਢਾਡੀ 12 ਸਰਵਣ ਕਰਾਉਣਗੇ। ਸੋ ਗੁਰ ਇਤਿਹਾਸ ਇਹ ਸਾਡੀ ਕੌਮ ਦੀ ਰੂਹ ਹੈ। ਜੇ ਅਸੀਂ ਆਪਣੇ ਬੱਚਿਆਂ ਨੂੰ ਗੁਰ ਇਤਿਹਾਸ ਦੇ ਨਾਲ ਜੋੜ ਲਈਏ, ਆਪਣੇ ਬੱਚਿਆਂ ਨੂੰ ਆਪਣਾ ਗੁਰ ਇਤਿਹਾਸ ਆਪਣਾ ਸਿੱਖ ਇਤਿਹਾਸ ਪੜ੍ਹਾਉਣ ਦਾ ਯਤਨ ਕਰੀਏ, ਕੋਸ਼ਿਸ਼ ਕਰੀਏ ਕਿ ਉਹਨਾਂ ਨੂੰ ਸਾਡੀਆਂ ਸਾਖੀਆਂ ਸਾਡਾ ਇਤਿਹਾਸ ਅਸੀਂ ਪੜ੍ਹਾ ਸਕੀਏ ਅਤੇ ਉਹ ਵੀ ਮਾਣ ਕਰਨਗੇ ਆਪਣੇ ਇਤਿਹਾਸ ਦੇ ਉੱਤੇ। ਕਦੀ ਵੀ ਸਿੱਖੀ ਦੇ ਨਾਲੋਂ ਗੁਰੂ ਘਰਾਂ ਦੇ ਨਾਲੋਂ ਦੂਰ ਨਹੀਂ ਜਾਣਗੇ। ਪਰ ਕਾਰਨ ਕੀ ਆ, ਸਾਡੇ ਨੌਜਵਾਨ ਸਾਡੇ ਦਰਬਾਰ ਸਾਹਿਬਾਂ ਦੇ ਵਿੱਚੋਂ ਕਿਉਂ ਗੈਰ ਹਾਜ਼ਰ ਨੇ? ਕਿਉਂਕਿ ਅਸੀਂ ਕਿਤੇ ਨਾ ਕਿਤੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਸਕੇ, ਆਪਣੇ ਬੱਚਿਆਂ ਨੂੰ ਆਪਣੇ ਗੁਰ ਇਤਿਹਾਸ ਆਪਣੀ ਗੁਰਬਾਣੀ ਨਾਲ ਗੁਰੂ ਘਰਾਂ ਨਾਲ ਨਹੀਂ ਜੋੜ ਸਕੇ। ਪਰ ਆਓ ਕੋਸ਼ਿਸ਼ ਕਰੀਏ ਆਪਣੇ ਬੱਚਿਆਂ ਨੂੰ ਗੁਰੂ ਘਰ ਲੈ ਕੇ ਆਇਆ ਕਰੀਏ, ਉਹਨਾਂ ਤੋਂ ਪ੍ਰੋਮਿਸ ਲਈਏ ਕਿ ਘੱਟੋ ਘੱਟ ਵੀਕ ਦੇ ਵਿੱਚ 1 ਜਾਂ 2 ਦਿਨ 1 ਜਾਂ 2 ਘੰਟੇ ਦਰਬਾਰ ਸਾਹਿਬ 'ਚ ਬਹਿ ਕੇ ਉਹ ਗੁਰ ਇਤਿਹਾਸ ਗੁਰਬਾਣੀ ਜ਼ਰੂਰ ਸਰਵਣ ਕਰਨ। ਤਾਂ ਹੀ ਜਿਹੜੇ ਸਾਡੇ ਬੱਚੇ ਆ ਉਹ ਗੁਰਬਾਣੀ ਦੇ ਨਾਲ ਗੁਰ ਇਤਿਹਾਸ ਨਾਲ ਜੁੜ ਸਕਣਗੇ। ਸੋ ਬੇਨਤੀਆਂ ਦਰ ਪ੍ਰਵਾਨ ਕਰਨੀਆਂ। ਆਓ ਜਥਾ ਵੀ ਪਹੁੰਚ ਚੁੱਕਾ ਹੈ। ਸੋ ਅਸੀਂ ਤਾਂ ਸਿਰਫ ਜਥੇ ਤੋਂ ਜਿਹੜੀ ਖਾਲੀ ਜਗ੍ਹਾ ਹੁੰਦੀ ਆ ਉਹਦੇ ਵਿੱਚ ਹੀ ਆਪ ਸੰਗਤਾਂ ਦੇ ਦਰਸ਼ਨ ਕਰ ਲਈ ਖੜੇ ਹੋਈਦਾ। ਸਾਨੂੰ ਪਤਾ ਕਿ ਸੰਗਤਾਂ ਦਾ ਜੋ ਪਿਆਰ ਆ ਉਹ ਕੀਰਤਨ ਦੇ ਨਾਲ ਆ, ਸਾਨੂੰ ਸੁਣਨ ਨਹੀਂ ਆਉਂਦੇ। ਸੋ ਕੋਸ਼ਿਸ਼ ਕਰੀਦੀ ਆ ਕਿ ਜਿਹੜਾ 1-2 ਮਿੰਟ ਦਾ ਵਿਚਲਾ ਸਮਾਂ ਹੁੰਦਾ, ਜਦ ਤੱਕ ਇੱਕ ਜਥੇ ਨੇ ਹਟਣਾ ਦੂਸਰੇ ਨੇ ਲੱਗਣਾ ਹੁੰਦਾ, ਉਸ ਦੇ ਵਿੱਚ ਆਪ ਸੰਗਤਾਂ ਦੇ ਨਾਲ ਗੁਰੂ ਘਰ ਦੀਆਂ ਜਾਣਕਾਰੀਆਂ ਸਾਂਝੀਆਂ ਕਰ ਲਈਦੀਆਂ। ਪਰ ਜਥਾ ਪਹੁੰਚ ਚੁੱਕਾ ਹੈ ਜੀ। ਆਓ ਜਥੇ ਦੇ ਕੋਲ ਢਾਡੀ 12 ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਖਸ਼ੀ ਸਤਿਗੁਰ
सिरों लहारे गुरु ते रख भरोसा मनी सिंह बन कटवारे जिवें भाई तारू सिंह ने खोपर सी सिरों लहारे गुरु ते रख भरोसा मनी सिंह बन कटवारे साडी दी निभदे नाल समास बल बख्शी सतगुर चरना च कराया अरदास बल बख्शी सतगुर बल बख्शी सतगुर चरना च कराया अरदास बल बख्शी सतगुर चरना च कराया अरदास बल बख्शी सतगुर हो तू ठाकुर तुम पह अरदास जियो पिंड सब तेरी रास तुम मात पिता हम बारक तेरे तुमरी किरपा मैं सुख कनेरे जिस दाते दी किरपा विच सभे सुख ने कनेरे सुख ने फिर उस दाते दे दर ते झुक के उहदा शुकराना हमेशा लई करना चाहिदा है जिथों हर दात प्राप्त होवे। गुरु अर्जन साहब महाराज दे प्यारे वाक ने चार पदार्थ जे को मांगै साध जना की सेवा लागै जे को अपना दुख मिटावै हर हर नाम हृदय सद गावै जे को अपनी शोभा लोरै साध संग ए हौमै छोरै जे को जन्म मरण ते डरै साध जना की सरणी परै जिस जन को प्रभ दर्श प्यासा नानक ताकै बल बल जासा। ऐसे सतगुरां दे चरनां विच सीस झुका के एक बारी सारी संगत मन की एकाग्रता लई प्रार्थना करते हुए गज के फतेह बुलाओ। सारे आखो जी वाहिगुरू जी का खालसा वाहिगुरू जी की फतेह। ढाडी जथे तो पहला ਅੰਮ੍ਰਿਤ ਵੇਲੇ ਤੋਂ ਸੰਗਤਾਂ ਗੁਰੂ ਚਰਨਾਂ ਵਿੱਚ ਹਾਜ਼ਰੀ ਭਰ ਰਹੀਆਂ ਨੇ। ਆਰੰਭ ਹੋਏ ਸ੍ਰੀ ਅਖੰਡ ਪਾਠ ਸਾਹਿਬ 8 ਜਿਨ੍ਹਾਂ ਦੇ ਭੋਗ ਪੈਣ ਤੋਂ ਉਪਰੰਤ ਸਤਿਗੁਰਾਂ ਦੀ ਪਾਵਨ ਬਾਣੀ ਦੇ ਜਾਪ ਫਿਰ ਆਰੰਭ ਹੋਏ। ਸਨਮਾਨਯੋਗ ਗਿਆਨੀ ਰਣਜੀਤ ਸਿੰਘ ਜੀ, ਸੁੰਦਰ ਸਿੰਘ ਜੀ ਔਰ ਰਾਗੀ ਜਥੇ ਸੇਵਾਵਾਂ ਨਿਭਾ ਰਹੇ ਨੇ। ਸਤਿਕਾਰਯੋਗ ਵੀਰ ਜੀ ਉਮੇਸ਼ ਸਿੰਘ ਜੀ ਔਰ ਸਤਿਕਾਰਯੋਗ ਭਾਈ ਸਾਹਿਬ ਸਾਡੇ ਤੋਂ ਪਹਿਲਾਂ ਢਾਡੀ ਜਥਾ ਵੀਰ ਬਿਕਰਮਜੀਤ ਸਿੰਘ ਜੀ ਆਪ ਜੀ ਹਾਜ਼ਰੀ ਭਰ ਰਹੇ ਸਨ। ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ
ਸਤਿਗੁਰਾਂ ਦੀ ਵੱਡੀ ਮਹਾਨ ਰਹਿਮਤ ਹੈ, ਭਾਈ ਸਾਹਿਬ ਜੀ ਭਾਈ ਸਿਮਰਨਜੀਤ ਸਿੰਘ ਜੀ, ਉਹਨਾਂ ਦੇ ਪਾਸੋਂ ਇਲਾਹੀ ਬਾਣੀ ਦੇ ਕੀਰਤਨ ਸਰਵਣ ਕੀਤੇ ਨੇ। ਕੋਈ ਸਮਾਂ ਮਿਲਿਆ ਹੈ ਢਾਡੀ ਕਲਾ ਦੇ ਰਾਹੀਂ ਗੁਰੂ ਕਾ ਇਤਿਹਾਸ ਸੰਗਤ ਦੀ ਸੇਵਾ ਵਿੱਚ ਕਹਿ ਸਕੀਏ। ਆਪ ਸਾਰੀ ਸੰਗਤ, ਪ੍ਰਬੰਧਕ ਜਨ, ਸੰਚਾਲਕ ਜਨ, ਸਾਰੇ ਬੜੇ ਪਿਆਰ ਸਹਿਤ ਵੀਰ ਭੈਣਾਂ ਸਾਰੇ ਜੁੜ ਬੈਠੇ ਹੋ। ਹਫ਼ਤਾਵਾਰੀ ਵਿਸ਼ੇਸ਼ ਤੌਰ ਤੇ ਸਜੇ ਦੀਵਾਨ ਅੰਦਰ ਔਰ 44ਵੇਂ ਨਗਰ ਕੀਰਤਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਗੁਰਤਾ ਗੱਦੀ ਦਿਵਸ ਨੂੰ ਸਮਰਪਿਤ ਜੋ ਚੱਲ ਰਹੇ ਨਿਰੰਤਰ ਲਗਾਤਾਰ ਸਮਾਗਮ ਨੇ, ਉਹਨਾਂ ਵਿੱਚ ਹਾਜ਼ਰੀ ਭਰ ਰਹੇ ਹੋ। ਨਿਯਤ ਕੀਤਾ ਵਕਤ ਤੁਸਾਂ ਨੇ ਸਟੇਜ ਸਕੱਤਰ ਭਾਈ ਅਜਾਇਬ ਸਿੰਘ ਜੀ ਤੋਂ ਸਰਵਣ ਕੀਤਾ ਹੈ। ਉਹ ਇੱਕ ਛੋਟੀ ਜੀ ਗੱਲ ਕਰ ਰਹੇ ਸਨ ਸਟੇਜ ਦੇ ਉੱਤੇ, ਸਮੇਂ ਤੇ ਸਟੇਜ ਤੇ ਜਥੇ ਨੂੰ ਹਾਜ਼ਰ ਕਰਦਿਆਂ। ਉਹ ਕਹਿੰਦੇ ਅਸੀਂ ਤੇ ਸਿਰਫ 2 ਢਾਡੀ ਜਥੇ ਔਰ ਰਾਗੀ ਜਥੇ ਦੇ ਦਰਮਿਆਨ ਜਿੰਨਾ ਕੁ ਥਾਂ ਖਾਲੀ ਹੁੰਦਾ ਨਾ, ਉਹੀ ਭਰਨਾ ਹੁੰਦਾ ਹੈ। ਮੇਰਾ ਮਨ ਮੇਰੇ ਧਿਆਨ ਵਿੱਚ ਆ ਰਿਹਾ ਸੀ ਵੀ ਇਹ ਜਿਹੜਾ ਖਾਲੀ ਥਾਂ ਭਰਨਾ ਨਾ, ਬੜੀ ਵੱਡੀ ਗੱਲ ਹੁੰਦੀ ਹੈ। ਕਿਉਂ ਭਾਈ ਮਹਾਂ ਸਿੰਘ ਜੀ, ਤੁਸੀਂ ਸਾਰੇ ਗੁਰੂ ਹਜ਼ੂਰੀ ਵਿੱਚ ਬੈਠੇ ਹੋ। ਜਦੋਂ ਪੜ੍ਹਦੇ ਸੀ ਨਾ ਸਕੂਲਾਂ ਦੇ ਵਿੱਚ, ਉਦੋਂ ਸਾਰੀ ਲਾਈਨ ਲਿਖ ਦੇਣੀ ਤੇ ਵਿੱਚੋਂ ਛੋਟਾ ਜਿਹਾ ਥਾਂ ਛੱਡ ਦੇਣਾ ਤੇ ਕਹਿਣਾ ਜੀ ਇਹ ਖਾਲੀ ਸਥਾਨ ਭਰੋ। ਗੁਰਮੁਖੋ, ਅਸਲ ਵਿੱਚ ਪੂਰਾ ਵਾਕ ਹੀ ਉਦੋਂ ਬਣਦਾ ਜਦੋਂ ਖਾਲੀ ਥਾਂ ਭਰਿਆ ਜਾਏ। ਤੋ ਵਾਹਿਗੁਰੂ ਕਿਰਪਾ ਕਰੇ, ਪ੍ਰਬੰਧਕ ਜਨ ਸਮੁੱਚੀਆਂ ਸੰਗਤਾਂ ਨੂੰ ਨਾਲ ਲੈ ਕੇ ਭਾਵਨਾ ਨਾਲ ਇਹ ਸੇਵਾਵਾਂ ਨਿਭਾਉਂਦੇ ਰਹਿਣ ਤਾਂ ਕਿ ਖਾਲੀ ਥਾਂ ਕੋਈ ਬਚੇ ਹੀ ਨਾ। ਵਾਹਿਗੁਰੂ ਕਿਰਪਾ ਕਰੇ। ਮੈਂ ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ ਕਰਦਾ। ਮੈਂ ਇਤਿਹਾਸ ਦੀ ਲੜੀ ਤੋਂ ਪਹਿਲਾਂ ਤੁਹਾਡਾ ਜਿੱਥੇ ਧੰਨਵਾਦ ਕਰਦਾ, ਮੇਰੀ ਕੌਮ ਦੇ ਮਹਾਨ ਢਾਡੀ ਕਲਾ ਦੇ ਖੇਤਰ ਵਿੱਚ ਵੱਡੀਆਂ ਸੇਵਾਵਾਂ ਨਿਭਾਉਣ ਵਾਲੇ ਗੁਰਪ੍ਰਵਾਸੀ ਗਿਆਨੀ ਤਰਲੋਚਨ ਸਿੰਘ ਜੀ ਝੰਡੇਰ ਦੇ ਨਾਲ ਲੰਮਾ ਸਮਾਂ ਰਹਿ ਕੇ ਸਾਰੰਗੀ ਤੇ ਸਾਥ ਦਿੱਤਾ, ਜਿਨ੍ਹਾਂ ਨੇ ਮੇਰੇ ਕਹਿਣ ਤੋਂ ਮੁਰਾਦ ਗਿਆਨੀ ਨਛੱਤਰ ਸਿੰਘ ਜੀ ਸੰਧਵਾ, ਉਹ ਵੀ ਅੱਜ ਹਾਜ਼ਰੀ ਭਰ ਰਹੇ ਨੇ। ਜਿੱਥੇ ਮੈਂ ਪਹਿਲਾਂ ਜ਼ਿਕਰ ਕਰਦਾ ਰਿਹਾ, ਸਨਮਾਨਯੋਗ ਗਿਆਨੀ ਸਵਰਨ ਸਿੰਘ ਜੀ ਸੁਦਾ ਮਾਜਰਾ, ਗੁਰਪ੍ਰਵਾਸੀ ਅਮਰ ਸਿੰਘ ਜੀ ਸ਼ੌਂਕੀ, ਉਹਨਾਂ ਦੇ ਨਾਲ ਵੱਡੀਆਂ ਸੇਵਾਵਾਂ ਨਿਭਾਉਂਦੇ ਰਹੇ ਨੇ। ਤੋ ਸੰਧਵਾ ਸਾਹਿਬ ਆਪ ਗੁਰੂ ਦੀ ਹਜ਼ੂਰੀ ਵਿੱਚ ਹਾਜ਼ਰੀ ਭਰ ਰਹੇ ਨੇ। ਜੇ ਸੰਧਵਾ ਨਗਰ ਤੋਂ ਸਤਿਕਾਰਤ ਵੱਡੇ ਭਾਜੀ ਹਰਦੇਵ ਸਿੰਘ ਜੀ ਗਿੱਲ ਲਗਭਗ ਸਾਡੇ ਇਸ ਜਥੇ ਦੇ ਨਾਲ 22 ਸਾਲ ਸਾਰੰਗੀ ਤੇ ਸੇਵਾ ਉਹਨਾਂ ਨੇ ਵੀ ਨਿਭਾਈ ਹੈ, ਜੋ ਹੁਣ ਭਾਵੇਂ ਉਹ ਕੈਨੇਡਾ ਟੋਰਾਂਟੋ ਵਿੱਚ ਨੇ। ਤੋ ਮੈਂ ਆਪ ਜੀ ਦੇ ਕੌਮ ਦੇ ਮਹਾਨ ਪੁਰਾਤਨ ਬਜ਼ੁਰਗ ਢਾਡੀਆਂ ਦਾ ਸਤਿਕਾਰ ਕਰਦਾ ਹਾਂ। ਗੁਰਮੁਖ ਪਿਆਰਿਓ, ਇਹ ਵੱਡੀ ਕਲਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਬਖਸ਼ਿਸ਼ ਕੀਤੀ ਹੋਈ ਹੈ। ਧੰਨਵਾਦ ਕਰਦਾ ਹਾਂ ਸਮੁੱਚੀ ਸੰਗਤ ਦਾ। ਭਾਈ ਸੰਤੋਖ ਸਿੰਘ ਜੀ ਨਾਗਰਾ, ਉਹ ਵੀ ਗੁਰੂ ਹਜ਼ੂਰੀ ਵਿੱਚ ਸੰਗਤ ਵਿੱਚ ਬੈਠੇ ਨੇ। ਤੋ ਮੈਂ ਇਤਿਹਾਸ ਦੀ ਲੜੀ ਤੁਹਾਡੀ ਸੇਵਾ ਵਿੱਚ ਅਗੇਰੇ ਤੋਰਨ ਦਾ ਯਤਨ ਕਰਾਂ। ਰਾਤ ਦੇ ਦੀਵਾਨ ਵਿੱਚ ਜਿਨ੍ਹਾਂ ਹਾਜ਼ਰੀ ਭਰੀ ਹੈ, ਉਹਨਾਂ ਨੇ ਤਾਂ ਇਹ ਸਰਵਣ ਕੀਤਾ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਹਿਲੇ ਜੰਗ ਦਾ ਜ਼ਿਕਰ ਮੈਂ ਆਰੰਭ ਕੀਤਾ ਸੀ। ਮੇਰੇ ਧਿਆਨ ਵਿੱਚ ਨੇ ਸਾਰੇ ਪ੍ਰਬੰਧਕ ਜਨ, ਪਰ ਭਾਈ ਮਹਾਂ ਸਿੰਘ ਜੀ ਸ਼ਾਇਦ ਕੱਲ ਦਿਨ ਦੇ ਦੀਵਾਨ ਤੋਂ ਬਾਅਦ ਤੁਸੀਂ ਰਾਤ ਕਿਤੇ ਜ਼ਰੂਰੀ ਰੁਝੇਵੇਂ 'ਚ ਫਸੇ ਹੋ, ਜਿਹੜੇ ਨਹੀਂ ਆ ਸਕੇ। ਖੈਰ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੇ 7000 ਫੌਜ ਲੈ ਕੇ ਲਾਹੌਰ ਤੋਂ ਚੜ ਕੇ ਮੁਖਲਸ ਖਾਨ ਆ ਗਿਆ। ਹੱਲਾ ਬੋਲ ਦਿੱਤਾ। ਕਿਸ ਥਾਂ ਤੇ? ਜਿਹੜਾ ਸਿੱਖ ਜਗਤ ਦਾ, ਸਿੱਖ ਕੌਮ ਦਾ ਪਹਿਲਾ ਕਿਲਾ ਹੈ, ਲੋਹਗੜ੍ਹ ਦਾ ਕਿਲਾ, ਅੰਮ੍ਰਿਤਸਰ ਦੀ ਧਰਤੀ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਿੱਖਾਂ ਨੇ ਆਈ ਫੌਜ ਦਾ ਮੂੰਹ ਤੋੜਵਾਂ ਜਵਾਬ ਦਿੱਤਾ। ਜਿਹੜੇ ਲਾਹੌਰ ਤੋਂ ਤੁਰੇ ਸਨ ਵੀ ਲਾਹੌਰੋਂ ਆ ਗਏ ਅੰਮ੍ਰਿਤਸਰ ਤੇ ਫੜ ਕੇ ਗੁਰੂ ਹਰਗੋਬਿੰਦ ਸਾਹਿਬ ਨੂੰ ਅਸੀਂ ਹਾਜ਼ਰ ਕਰ ਦੇਣਾ, ਕਿੰਨੀ ਕੁ ਵੱਡੀ ਗੱਲ ਹੈ। ਨਾ ਉਹਨਾਂ ਕੋਲ ਫੌਜਾਂ, ਨਾ ਤਜਰਬੇਕਾਰ ਸਿਪਾਹੀ, ਨਾ ਸਾਡੇ ਵਰਗੇ ਹਥਿਆਰ, ਉਹ ਮੁਕਾਬਲਾ ਨਹੀਂ ਕਰਨਗੇ। ਜਦੋਂ ਅਸੀਂ ਪਹਿਲਾਂ ਹੀ ਫੈਰ ਕੀਤਾ, ਉਹਨਾਂ ਨੇ ਮਾੜੇ ਮੋਟੇ ਹਥਿਆਰ ਸੁੱਟ ਕੇ ਆਪਣੇ ਹੱਥ ਖੜੇ ਕਰਕੇ ਆਪਣਾ ਆਪ ਸਮਰਪਿਤ ਕਰ ਦੇਣਾ, ਸਾਨੂੰ ਆਤਮ ਸਮਰਪਣ ਕਰ ਦੇਣਗੇ। ਪਰ ਇਹਨਾਂ ਦੇ ਦਿਲ ਦਾ ਭੁਲੇਖਾ ਉਦੋਂ ਦੂਰ ਹੋਇਆ ਜਦੋਂ ਬਾਬਾ ਬਿਧੀ ਚੰਦ, ਪੈਂਦੇ ਖਾਂ ਪਠਾਨ, ਭਾਈ ਜੇਠਾ ਜੀ ਜੈਸੇ ਗੁਰਸਿੱਖ, ਭਾਈ ਅਨੰਤਾ, ਨਿਹਾਲਾ, ਨਿਵਲੂ, ਭਾਈ ਮੋਹਣ, ਭਾਈ ਗੋਪਾਲਾ, ਉਹ ਕੀਰਤਨ ਕਰਨ ਵਾਲੇ ਬਾਬਕ ਰਬਾਬੀ। ਮਾਣ ਹੋਣਾ ਚਾਹੀਦਾ ਗੁਰਸਿੱਖੋ, ਜਦੋਂ ਵਕਤ ਹੁੰਦਾ ਗੁਰੂ ਦੀ ਹਜ਼ੂਰੀ ਵਿੱਚ ਕੀਰਤਨ ਕਰਦੇ ਨੇ ਭਾਈ ਬਾਬਕ ਜੀ, ਤੇ ਗੁਰਮੁਖੋ ਜਦੋਂ ਵੇਲਾ ਆਉਂਦਾ ਹੱਥ ਵਿੱਚ ਹਥਿਆਰ ਪਕੜ ਕੇ ਦੁਸ਼ਮਣ ਦਾ ਮੁਕਾਬਲਾ ਵੀ ਕਰਦੇ ਨੇ। ਉਹ ਗੁਰਸਿੱਖ ਜਿਨ੍ਹਾਂ ਨੇ ਦੁਸ਼ਮਣ ਦੇ ਦੰਦ ਖੱਟੇ ਕਰ ਦਿੱਤੇ। ਮੈਂ ਪ੍ਰਾਰਥਨਾ ਕਰ ਰਿਹਾ ਸੀ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਇਸ ਵਕਤ ਜੰਗ ਦੀ ਤਿਆਰੀ ਵਿੱਚ ਨਹੀਂ ਸਨ। ਕਿਉਂ? ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਬੇਟੀ ਬੀਬੀ ਵੀਰੋ ਦਾ ਵਿਆਹ ਸੀ ਅਗਲੇ ਦਿਨਾਂ ਵਿੱਚ। ਸੰਗਤਾਂ ਦੂਰੋਂ ਦੂਰੋਂ ਆ ਰਹੀਆਂ ਸਨ। ਧਿਆਨ ਮਾਰ ਕੇ ਵੇਖੋ, ਕਿਹੜਾ ਬਾਪ ਹੈ, ਕਿਹੜਾ ਪਿਤਾ ਹੈ, ਇੱਕ ਪਾਸੇ ਆਪਣੀ ਧੀ ਦੇ ਵਿਆਹ ਦੀ ਤਿਆਰੀ ਕਰੇ, ਬਰਾਤ ਆਉਣ ਵਾਲੀ ਹੋਵੇ, ਤੇ ਦੂਜੇ ਪਾਸੇ ਜੰਗ ਦੀ ਤਿਆਰੀ ਕਰੇ। ਤੋ ਸੁਭਾਵਿਕ ਇਹ ਗੱਲ ਸਮਝ ਲੈਣੀ ਚਾਹੀਦੀ ਹੈ। ਅਚਨਚੇਤ ਲਾਹੌਰ ਤੋਂ ਫੌਜਾਂ ਚੜ ਕੇ ਆਈਆਂ, ਪਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਖਿਆ, ਸਿੱਖੋ
ਘਬਰਾਉਣ ਦੀ ਲੋੜ ਨਹੀਂ। ਜੇ ਦੁਸ਼ਮਣ ਚੜ ਕੇ ਆ ਗਿਆ ਤੇ ਉਹਦਾ ਟਾਕਰਾ ਵੀ ਕਰਾਂਗੇ, ਪਰ ਵਿਆਹ ਵੀ ਨਾਲ ਹੀ ਕਰਾਂਗੇ। ਗੁਰਮੁਖੋ, ਸਾਹਮਣੇ ਸਤਿਗੁਰਾਂ ਦੇ ਇੱਕ ਸਿੱਖ ਆਇਆ, ਉਹਦਾ ਨਾਂ ਹੈ ਚੌਧਰੀ ਲੰਗਾਹਾ। ਉਹ ਝਬਾਲ ਦੇ ਰਹਿਣ ਵਾਲਾ ਹੈ। ਗੁਰਮੁਖੋ, ਇਹ ਆਇਆ ਕਿਵੇਂ, ਇੱਕ ਲੰਬੀ ਗਾਥਾ ਹੈ, ਪਰ ਉਹ ਗੁਰੂ ਸਾਹਿਬ ਦੇ ਨਾਲ ਹੈ। ਉਸ ਵਕਤ ਜਦੋਂ ਫੌਜਾਂ ਚੜ ਕੇ ਆ ਗਈਆਂ, ਜੰਗ ਸ਼ੁਰੂ ਹੋ ਗਿਆ, ਚੌਧਰੀ ਲੰਗਾਹਾ ਨੇ ਇੱਕ ਬੇਨਤੀ ਕੀਤੀ। ਕਹਿੰਦਾ, ਮਹਾਰਾਜ ਜੰਗ ਹੋ ਰਿਹਾ, ਦੂਜੇ ਪਾਸੇ ਮਾਲਵੇ ਦੀ ਧਰਤੀ ਮੱਲੇ ਪਿੰਡ ਤੋਂ ਚੱਲ ਕੇ ਬਰਾਤ ਵੀ ਆ ਜਾਣੀ ਹੈ, ਤੇ ਮੇਰੀ ਇਹ ਬੇਨਤੀ ਹੈ, ਕਿਰਪਾ ਕਰੋ ਆਪਾਂ ਸਾਰੇ ਪਰਿਵਾਰ ਨੂੰ ਅੰਮ੍ਰਿਤਸਰ ਸਾਹਿਬ ਤੋਂ ਝਬਾਲ ਭੇਜ ਦਈਏ ਮੇਰੇ ਘਰ ਦੇ ਅੰਦਰ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ, ਚੌਧਰੀ ਤੂੰ ਸੋਚ ਕੇ ਸਮਝ ਕੇ ਗੱਲ ਕਰ, ਕੀ ਕਹਿ ਰਿਹਾ ਹੈ? ਯਾਦ ਰੱਖ, ਜੇ ਤੇਰੇ ਘਰ ਵਿੱਚ ਸਾਰਾ ਪਰਿਵਾਰ ਚਲਾ ਗਿਆ, ਉੱਥੇ ਵਿਆਹ ਹੋਇਆ ਤੇ ਫੌਜਾਂ ਨੂੰ ਪਤਾ ਲੱਗ ਗਿਆ, ਤੇਰਾ ਘਰ ਮੈਦਾਨੇ ਜੰਗ ਬਣ ਜਾਏਗਾ। ਸਦਕੇ ਜਾਵਾਂ ਗੁਰੂ ਕੇ ਸਿੱਖਾਂ ਦੇ ਇੰਨਾ ਭਰੋਸਾ ਗੁਰੂ ਤੇ। ਚੌਧਰੀ ਲੰਗਾਹਾ ਕਹਿੰਦਾ, ਸੱਚੇ ਪਾਤਸ਼ਾਹ ਮੈਂ ਜਾਣਦਾ ਹਾਂ, ਜੇ ਸਰਕਾਰ ਨੂੰ ਪਤਾ ਲੱਗ ਗਿਆ ਮੇਰਾ ਘਰ ਮੈਦਾਨੇ ਜੰਗ ਬਣ ਜਾਏਗਾ, ਪਰ ਦਿਲ ਵਿੱਚ ਇਹ ਵੀ ਵਿਸ਼ਵਾਸ ਰੱਖਦਾ, ਜੇ ਮੇਰਾ ਘਰ ਮੈਦਾਨੇ ਜੰਗ ਬਣੇਗਾ ਤੇ ਸਦਾ ਵਾਸਤੇ ਤੀਰਥ ਵੀ ਬਣ ਜਾਏਗਾ। ਇੱਕ ਵਾਰੀ ਆਖੋ ਸਤਨਾਮ ਸ੍ਰੀ ਵਾਹਿਗੁਰੂ। ਸੱਚਮੁੱਚ ਚੌਧਰੀ ਲੰਗਾਹਾ ਦਾ ਘਰ ਤੀਰਥ ਬਣਿਆ। ਹਰ ਸਾਲ ਬੀਬੀ ਵੀਰੋ ਜੀ ਦਾ ਵਿਆਹ ਪੁਰਬ ਝਬਾਲ ਨਗਰ ਵਿੱਚ ਮਨਾਇਆ ਜਾਂਦਾ ਹੈ, ਔਰ 4 ਲਾਵਾਂ ਦਾ ਜਾਪ ਕੀਤਾ ਜਾਂਦਾ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਦੀ ਬਖਸ਼ਿਸ਼। ਖੈਰ, ਸਤਿਗੁਰਾਂ ਨੇ ਪਰਿਵਾਰ ਨੂੰ ਭੇਜ ਦਿੱਤਾ ਝਬਾਲ। ਮੁਖਲਿਸ ਖਾਨ ਨੇ ਅੱਜ ਲੋਹਗੜ੍ਹ ਦੇ ਕਿਲੇ ਨੂੰ ਛੱਡ ਕੇ ਅਗਲਵਾਂਡੀ ਹੋ ਕੇ ਸੋਚਿਆ, ਅਗਲੀ ਸਵੇਰ ਕਿਤੇ ਗੁਰੂ ਪਾਸੇ ਨਾ ਚਲਿਆ ਜਾਏ। ਜਿਸ ਪਾਸੇ ਸੰਗਰਾਣਾ ਸਾਹਿਬ ਹੈ, ਉਸ ਪਾਸਿਓਂ ਆਪਣੀ ਫੌਜ ਲੈ ਕੇ ਅੱਗੇ ਵਧਿਆ, ਪਰ ਰਾਜਨੀਤੀ ਕਰਦਾ ਹੈ। ਇਹਨੇ ਇੱਕ ਬੰਦਾ ਭੇਜਿਆ, ਵਾਹਿਗੁਰੂ ਮੁਖਲਿਸ ਖਾਨ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਕੋਲ। ਉਹਨੇ ਜਾ ਕੇ ਪਤਾ ਕੀ ਆਖਿਆ, ਜੋ ਮੁਖਲਿਸ ਖਾਨ ਨੇ ਕਿਹਾ ਸੀ। ਕਹਿੰਦਾ, ਮਹਾਰਾਜ ਤੁਸੀਂ ਫਕੀਰ ਹੋ, ਤੁਸੀਂ ਸੰਤ ਹੋ, ਤੁਸਾਂ ਕੋਈ ਮੱਲਾਂ ਨਹੀਂ ਮਾਰਨੀਆਂ, ਤੁਸਾਂ ਕੋਈ ਇਲਾਕੇ ਨਹੀਂ ਜਿੱਤਣੇ, ਫਿਰ ਕਿਉਂ ਜੰਗ ਕਰਦੇ ਹੋ, ਲੋਕਾਂ ਦੇ ਪੁੱਤ ਮਰਵਾਉਂਦੇ ਹੋ? ਛੱਡੋ ਜੰਗ ਦੀਆਂ ਗੱਲਾਂ, ਅਜੇ ਵੀ ਜੋ ਪਿੱਛੇ ਹੋ ਗਿਆ ਸੋ ਹੋ ਗਿਆ। ਇਸ ਕਰਕੇ ਹੁਣ ਜੰਗ ਬੰਦ ਕਰ ਦਿਓ। ਮੁਖਲਿਸ ਖਾਨ ਤੁਹਾਡੀ ਸਿਫਾਰਿਸ਼ ਕਰੇਗਾ ਤੇ ਬਾਦਸ਼ਾਹ ਦੇ ਕੋਲੋਂ ਤੁਹਾਡੀ ਜ਼ਿੰਦਗੀ ਬਚ ਜਾਏਗੀ। ਜਦੋਂ ਇਹ ਗੱਲਾਂ ਕਹੀਆਂ ਨਾ, ਮੁਖਲਿਸ ਖਾਨ ਵੱਲੋਂ ਆਏ ਹੋਏ ਉਹਦੇ ਪ੍ਰਤੀਨਿਧ ਨੇ 6ਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ, ਉਹ ਆਉਣ ਵਾਲਿਆ, ਅਸੀਂ ਕੋਈ ਮੱਲਾਂ ਨਹੀਂ ਮਾਰਨੀਆਂ, ਅਸੀਂ ਕੋਈ ਇਲਾਕੇ ਨਹੀਂ ਜਿੱਤਣੇ, ਪਰ ਯਾਦ ਰੱਖੀ ਅਸੀਂ ਇੱਜ਼ਤਾਂ ਵੀ ਨਹੀਂ ਰੁਲਣ ਦੇਣੀਆਂ। 6ਵੇਂ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਹੁਣ ਮੁਖਲਿਸ ਖਾਨ ਨੂੰ ਕਹਿ ਦਿਓ, ਉਹ ਜਦੋਂ ਰਣ ਮੈਦਾਨ ਵਿੱਚ ਆਏ ਫਿਰ ਸੰਗ ਕਾਹਦੀ ਰਹਿ ਗਈ। ਅਸੀਂ ਚੜ ਕੇ ਨਹੀਂ ਕਿਸੇ ਤੇ ਗਏ ਲੜਨ ਵਾਸਤੇ, ਜੇ ਦੁਸ਼ਮਣ ਚੜ ਕੇ ਸਾਡੇ ਉੱਤੇ ਆਇਆ ਤੇ ਫਿਰ ਹੁਣ ਅਸੀਂ ਕੁਤਾਹੀ ਨਹੀਂ ਕਰਾਂਗੇ। ਉਹਨੂੰ ਆਖੋ ਅੱਗੇ ਆਵੇ ਤੇ ਸਾਡੇ ਉੱਤੇ ਵਾਰ ਕਰੇ। ਜਦੋਂ ਮੁਖਲਿਸ ਖਾਨ ਨੂੰ ਇਹਨਾਂ ਗੱਲਾਂ ਦਾ ਲੱਗਾ ਪਤਾ, ਅੱਗ ਲੱਗ ਉੱਠੀ ਉਹਨੂੰ ਸੱਤ ਕੱਪੜੀ। ਕਹਿਣ ਲੱਗਾ, ਉਹ ਗੁਰੂ ਹਰਗੋਬਿੰਦ ਸਾਹਿਬ ਇੰਨਾ ਆਕੀ ਹੋ ਗਿਆ, ਇੰਨਾ ਬਾਗੀ ਹੋ ਗਿਆ ਸਰਕਾਰ ਤੋਂ, ਉਹਨੇ ਮੇਰੀਆਂ ਗੱਲਾਂ ਦੀ ਪਰਵਾਹ ਨਹੀਂ ਕੀਤੀ। ਲਓ ਜੀ, ਮਾਰ ਕੇ ਮਾਰੇ ਐਲੀ ਐਲੀ ਦੇ ਮੁਖਲਿਸ ਖਾਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਤੇ ਜਿਵੇਂ ਹੱਲਾ ਕਰਦਾ ਹੈ, ਤੇ ਸੋਹਣੇ ਦੇ ਸੁਲਤਾਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਉਹਦੇ ਆ ਰਹੇ ਵਾਰਾਂ ਨੂੰ ਕਿਵੇਂ ਰੋਕਦੇ ਨੇ, ਉਹਨਾਂ ਬੋਲਾਂ ਦਾ ਵਰਣਨ ਆਪ ਸੰਗਤ ਦੀ ਸੇਵਾ ਅੰਦਰ ਸਰੰਗੀ ਵਾਦਕ ਤੇ ਢਾਡੀ ਦੋਵੇਂ ਸਕੇ ਭਰਾ ਹਰਪਾਲ ਸਿੰਘ ਜੋਰਸਨ ਤੇ ਰਣਜੀਤ ਸਿੰਘ ਰਾਣਾ ਜੰਡਿਆਲਾ ਮੰਝ ਕੀ, ਢਾਡੀ ਰਾਜਵਿੰਦਰ ਸਿੰਘ ਮਹੇ ਪਿੰਡ ਲਿਗਣਾ ਜਲੰਧਰ, ਸੁਖਵਿੰਦਰ ਸਿੰਘ ਅਨਮੋਲ ਨਵਾਂ ਸ਼ਹਿਰ ਵਾਲਿਆਂ ਦਾ ਢਾਡੀ ਜੱਥਾ ਗਾ ਕੇ ਕਿੱਥੇ ਜਾਓਗੇ ਬਚਾ ਕੇ ਹੁਣ ਜਾਨ ਨੂੰ।
संभाल के। ਤੱਕ ਤੀਰ ਇੱਕ ਗੁਰੂ ਜੀ ਨੇ ਛੱਡਿਆ, ਗਿਆ ਲੰਘ ਘੋੜੇ ਵਿੱਚ ਦੀ ਪਾਰ। ਫਿਰ ਆਖਰੀ ਹੁਕਮ, ਆਖਰੀ ਹੁਨਰ ਅਜਮਾਉਣ ਲਈ ਹੋ ਗਏ ਸਤਿਗੁਰੂ ਘੋੜੇ ਤੇ ਸਵਾਰ। ਰਣ ਮੈਦਾਨ ਵਿੱਚ ਇੱਕ ਪਾਸੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਇੱਕ ਪਾਸੇ 7000 ਸੈਨਾ ਲੈ ਕੇ ਆਉਣ ਵਾਲਾ ਮੁਖਲਿਸ ਖਾਂ ਜਰਨੈਲ ਜਿਹੜਾ ਲਾਹੌਰ ਤੋਂ ਚੜ੍ਹ ਕੇ ਆਇਆ ਸੀ। ਗੁਰਮੁਖੋ ਦੋਵੇਂ ਰਣ ਮੈਦਾਨ ਵਿੱਚ ਆਮੋ ਸਾਹਮਣੇ ਹੋ ਗਏ। ਤੀਰਾਂ ਦੀ ਵਰਖਾ ਕਰਦਾ ਹੈ ਮੁਖਲਿਸ ਖਾਨ। 6ਵੇਂ ਪਾਤਸ਼ਾਹ ਮਹਾਰਾਜ ਢਾਲੇ ਉੱਤੇ ਰੋਕਦੇ ਨੇ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਇੱਕ ਤੀਰ ਕਮਾਨ ਦੀ ਤੰਦੀ ਤੇ ਚਾੜ ਕੇ ਛੱਡਿਆ। ਸ਼ੂਕ ਦਾ ਸਪੋਲੀਆ ਨਿਕਲਿਆ, ਜਿਹੜਾ ਮੁਖਲਿਸ ਖਾਨ ਦਾ ਘੋੜੇ ਸੀ ਉਹਨੂੰ ਜਾ ਵੱਜਾ। ਘੋੜਾ ਧਰਤੀ ਤੇ ਜਾ ਡਿੱਗਾ, ਮੁਖਲਿਸ ਖਾਨ ਪੈਦਲ ਹੋ ਗਿਆ। ਆਵਾਜ਼ ਦਿੰਦਾ ਹੈ, ਕਹਿੰਦਾ ਮਹਾਰਾਜ ਮੈਂ ਪੈਦਲ ਹਾਂ, ਤੁਸੀਂ ਘੋੜੇ ਤੇ ਸਵਾਰ ਹੋ, ਕੋਈ ਜੋੜ ਨਹੀਂ ਬਣਦਾ। ਜੇ ਤੁਹਾਡੀਆਂ ਬਾਹਾਂ 'ਚ ਤਾਕਤ ਹੈ, ਡੋਲਿਆਂ ਵਿੱਚ ਤਾਕਤ ਹੈ, ਤੇ ਰਣ ਮੈਦਾਨ ਵਿੱਚ ਆਪ ਆਣ ਕੇ ਨੇੜੇ ਮੇਰਾ ਟਾਕਰਾ ਕਰੋ। 6ਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਸ ਦੇ ਚੈਲੰਜ ਨੂੰ ਕਬੂਲ ਕਰ ਲਿਆ। ਮਹਾਰਾਜ ਘੋੜੇ ਤੋਂ ਉਤਰੇ, ਇਸ ਸੈਨਾਪਤੀ, ਇਸ ਜਰਨੈਲ ਮੁਖਲਿਸ ਖਾਂ ਦੇ ਸਾਹਮਣੇ ਚਲੇ ਗਏ। ਮੁਖਲਿਸ ਖਾਂ ਸੱਚੇ ਪਾਤਸ਼ਾਹ ਨੂੰ ਕਹਿੰਦਾ, ਮਹਾਰਾਜ ਹੁਣ ਤਲਵਾਰਾਂ ਦੀ ਲੜਾਈ ਹੈ, ਤੀਰਾਂ ਦੀ ਨਹੀਂ। ਤੀਰ ਦੂਰੋਂ ਦੂਰੋਂ ਚਲਾਏ ਜਾ ਸਕਦੇ ਨੇ, ਪਰ ਹੁਣ ਇੱਥੇ ਬਾਹਾਂ ਦਾ ਬਲ ਪਰਖਿਆ ਜਾਏਗਾ, ਇਸ ਕਰਕੇ ਮੇਰੇ ਉੱਤੇ ਪਹਿਲਾਂ ਵਾਰ ਕਰ ਲਓ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ, ਮੁਖਲਿਸ ਖਾਂ ਅਸੀਂ ਨਹੀਂ, ਪਹਿਲਾਂ ਵਾਰ ਤੂੰ ਕਰ। ਮੁਖਲਿਸ ਖਾਂ ਕਹਿੰਦਾ, ਜੇ ਮੈਂ ਪਹਿਲਾਂ ਵਾਰ ਕਰਾਂ ਮੇਰੀ ਜਰਨੈਲੀ ਕਲੰਕਤ ਹੋ ਜਾਏਗੀ। 6ਵੇਂ ਪਾਤਸ਼ਾਹ ਹੱਸ ਪਏ, ਕਹਿਣ ਲੱਗੇ, ਓ ਵਾਹ ਮੁਖਲਿਸ ਖਾਂ, ਜੇ ਤੂੰ ਪਹਿਲਾਂ ਵਾਰ ਕਰੇ ਤੇ ਤੇਰੀ ਜਰਨੈਲੀ ਕਲੰਕਤ ਹੁੰਦੀ ਏ। ਯਾਦ ਰੱਖ, ਜੇ ਮੈਂ ਪਹਿਲਾਂ ਵਾਰ ਕਰਾਂ ਤੇ ਮੇਰੀ ਫਕੀਰੀ ਨਾ ਕਲੰਕਤ ਹੋ ਜਾਏਗੀ। ਇਸ ਕਰਕੇ ਵਾਰ ਪਹਿਲਾਂ ਕਰ, ਕਿਉਂਕਿ ਇਹ ਪਹਿਲਾ ਜੰਗ ਹੈ ਸਿੱਖ ਕੌਮ ਦਾ ਵਕਤ ਦੀ ਸਰਕਾਰ ਦੇ ਨਾਲ ਔਰ ਸੈਂਟਰ ਸਰਕਾਰ ਦੇ ਨਾਲ। ਬਾਅਦ ਵਿੱਚ ਕਿੰਨੇ ਕੁ ਰਣ ਮੈਦਾਨ ਹੋਣਗੇ ਇਸ ਗੱਲ ਦਾ ਤਾਂ ਕਿਹਾ ਨਹੀਂ ਜਾ ਸਕਦਾ, ਪਰ ਜੰਗ ਵਿੱਚ ਲੜਨ ਦੇ ਮੈਂ ਆਪਣੇ ਸਿੱਖਾਂ ਨੂੰ ਸਿਧਾਂਤ ਬਹੁਤ ਸਾਰੇ ਦੇਣੇ ਨੇ, ਇਸ ਕਰਕੇ ਪਹਿਲਾਂ ਵਾਰ ਤੂੰ ਕਰ ਲੈ। ਮੁਖਲਿਸ ਖਾਂ ਬੜਾ ਹੈਰਾਨ ਹੋਇਆ, ਕਹਿੰਦਾ ਮਹਾਰਾਜ ਜੇ ਮੈਂ ਵਾਰ ਕਰਾਂ ਮੇਰਾ ਵਾਰ ਰੋਕਿਆ ਨਹੀਂ ਜਾਣਾ। ਸੱਚੇ ਪਾਤਸ਼ਾਹ ਹੱਸ ਕੇ ਕਹਿਣ ਲੱਗੇ, ਤੈਨੂੰ ਹੋਰ ਕੀ ਚਾਹੀਦਾ ਹੈ, ਤੂੰ ਤੇ ਆਇਆ ਹੀ ਵਾਰ ਕਰਨ ਵਾਸਤੇ ਹੈ, ਇਸ ਕਰਕੇ ਤੂੰ ਵਾਰ ਕਰ, ਅਸੀਂ ਤੇਰਾ ਵਾਰ ਰੋਕ ਕੇ ਵਿਖਾਵਾਂਗੇ। ਕਹਿੰਦਾ ਮਹਾਰਾਜ ਕਿਤੇ ਰਣ ਮੈਦਾਨ ਵਿੱਚੋਂ ਭੱਜ ਤਾਂ ਨਹੀਂ ਜਾਓਗੇ। 6ਵੇਂ ਪਾਤਸ਼ਾਹ ਮਹਾਰਾਜ ਹੱਸ ਪਏ, ਛਾਤੀ ਤੇ ਹੱਥ ਮਾਰਿਆ, ਐ ਮੁਖਲਿਸ ਖਾਂ तुझे बुझ दिल ही मिले हैं, आज तक आया बहादुर कोई नजर ही नहीं, कम सिन है कम दिल है, इन बातों का जिक्र ही नहीं, घर सामने से भाग जाए तू या मैं
ਪਿਤਾ ਕਾ ਪਿਸਰ ਹੀ ਨਹੀਂ। ਸਤਿਗੁਰੂ ਕਹਿਣ ਲੱਗੇ, ਓ ਮੁਖਲਿਸ ਖਾਨ, ਜਿਹੜਾ ਰਣ ਮੈਦਾਨ ਵਿੱਚੋਂ ਭੱਜ ਜਾਏ, ਪਿਓ ਦਾ ਪੁੱਤ ਨਹੀਂ, ਇੱਕ ਨਹੀਂ, ਦੋ ਨਹੀਂ, ਤੂੰ 3 ਵਾਰ ਕਰ, ਅਸੀਂ ਤੇਰੇ ਉੱਤੇ ਆਖਰੀ ਇੱਕੋ ਵਾਰ ਕਰਾਂਗੇ। ਛੱਡ 1 2 3 ਦੀ ਗਿਣਤੀ, ਤੂੰ ਆਪਣੇ ਵਾਰ ਕਰ ਕਰਕੇ ਰੀਝ ਲਾ ਲੈ। ਜੇ ਕਿਤੇ ਤੇਰੇ ਹੱਥੋਂ ਚੱਲਿਆ ਹੋਇਆ ਵਾਰ ਮੇਰੇ ਸਰੀਰ ਨੂੰ ਇੱਕ ਵਾਰ ਟੱਚ ਵੀ ਕਰ ਗਿਆ ਨਾ, ਤੇ ਯਾਦ ਰੱਖੀ, ਜਿੱਤ ਦਾ ਹਾਰ ਮੈਂ ਤੇਰੇ ਗਲੇ ਵਿੱਚ ਪਾ ਕੇ ਅੰਮ੍ਰਿਤਸਰ ਸ਼ਹਿਰ ਨੂੰ ਛੱਡ ਕੇ ਚਲਾ ਜਾਵਾਂਗਾ। ਏਡੀ ਵੱਡੀ ਛੋਟ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਦਿੱਤੀ। ਲਓ ਜੀ, ਰੋਹ ਵਿੱਚ ਆਇਆ ਇਹ ਜਰਨੈਲ ਮੁਖਲਿਸ ਖਾਨ, ਇਹਨੇ ਆਪਣੇ ਹੱਥ ਵਿੱਚ ਕੰਧਾਰੀ ਤੇਗ ਸੂਤ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਉੱਤੇ ਜਿਸ ਕਦਰ ਰਣ ਮੈਦਾਨ ਵਿੱਚ ਵਾਰ ਕੀਤੇ, ਸੋਹਣੇ ਦੇ ਸੁਲਤਾਨ, ਮੀਰੀ ਪੀਰੀ ਦੇ ਮਾਲਕ, ਸ਼ਹਿਨਸ਼ਾਹ ਦੇ ਸ਼ਹਿਨਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਸ ਦੇ ਵਾਰਾਂ ਨੂੰ ਰੋਕ ਕੇ ਜਿਵੇਂ ਆਖਰੀ ਹੱਲਾ ਕੀਤਾ, ਉਹ ਸਵਾਲ, ਉਹ ਜਵਾਬ, ਉਹ ਪ੍ਰਸ਼ਨ, ਉਹ ਉੱਤਰ ਇੱਕ ਦੂਜੇ ਰਣ ਮੈਦਾਨ ਵਿੱਚ ਜਿਵੇਂ ਹੋਏ। ਸਰਵਣ ਕਰੋ ਢਾਡੀ ਜੱਥਾ ਗਾ ਕੇ
ਇੱਕ ਪਾਸੇ ਸਤਿ ਸ੍ਰੀ ਅਕਾਲ ਦੇ ਜੈਕਾਰੇ ਗੂੰਜ ਰਹੇ ਸਨ। ਅਕਾਲ ਅਕਾਲ ਗੁਰਬਰੇ ਅਕਾਲ। ਦੁਸ਼ਮਣ ਦਲ ਆਮੋ ਸਾਹਮਣੇ ਵੰਗਾਰ ਰਿਹਾ ਸੀ, ਪਰ ਇਧਰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਤੇ ਮੁਖਲਸ ਖਾਂ ਆਪੋ ਵਿੱਚ ਆਮੋ ਸਾਹਮਣੇ ਹੋਏ। ਇਹਨੂੰ ਕਹਿੰਦੇ ਨੇ ਦੁੰਦ ਯੁੱਧ। ਜਦੋਂ ਦੋਵਾਂ ਪਾਸਿਆਂ ਦੇ ਜਰਨੈਲ ਸੱਜੇ ਖੱਬੇ ਖਲੋ ਕੇ ਆਪਣੇ ਜਰਨੈਲਾਂ ਦੇ ਜੌਹਰ ਵੇਖ ਰਹੇ ਹੋਣ, ਉਹਨੂੰ ਦੁੰਦ ਯੁੱਧ ਕਿਹਾ ਜਾਂਦਾ ਹੈ। ਗੁਰਮੁਖ ਪਿਆਰਿਓ, ਮੁਖਲਸ ਖਾਨ ਨੇ ਵਾਰ ਕੀਤੇ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਵਾਰ ਬਚਾਏ, ਢਾਲੇ ਤੇ ਰੋਕੇ। ਵਾਰ ਕਰ ਕਰਕੇ ਹੰਭ ਗਿਆ ਮੁਖਲਸ ਖਾਂ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਤਨ ਨੂੰ ਟੱਚ ਤੱਕ ਨਾ ਕਰ ਸਕਿਆ ਮੁਖਲਸ ਖਾਂ। ਹੁਣ ਸੋਚਦਾ ਹੈ, ਕਹਿੰਦਾ ਮਨਾ ਭੱਜ ਜਾਣਾ ਚਾਹੀਦਾ। ਹੁਣ ਲੱਗਾ ਮਨ ਹੀ ਮਨ ਖੁਦਾ ਨੂੰ ਯਾਦ ਕਰਨ, ਯਾ ਅੱਲਾ ਕਿਤੇ ਮੈਨੂੰ ਇੱਕ ਵਾਰੀ ਕਾਮਯਾਬੀ ਦੇ ਦੇ, ਮੈਂ ਇੱਥੋਂ ਨਿਕਲ ਜਾਵਾਂ, ਮੁੜ ਕੇ ਨਹੀਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਾਹਮਣੇ ਆਉਂਦਾ। ਸੱਚੇ ਪਾਤਸ਼ਾਹ ਮਹਾਰਾਜ ਛੇੜ ਕੇ ਘੋੜਾ ਅਗਲਵੰਡੀ ਹੋ ਕੇ ਕਹਿਣ ਲੱਗੇ, ਉਹ ਪੁੱਤਰਾ ਹੁਣ ਭੱਜਣ ਦੀਆਂ ਸੋਚਾਂ ਸੋਚਦੇ? ਉਹ ਕਿੰਨੇ ਵਾਰ ਕੀਤੇ ਹੀ, ਮੈਂ ਪਹਿਲਾਂ ਤੈਨੂੰ ਕਿਹਾ ਸੀ ਵੀ ਜੰਗ ਵਿੱਚ ਲੜਨ ਦੇ ਮੈਂ ਆਪਣੇ ਸਿੱਖਾਂ ਨੂੰ ਸਿਧਾਂਤ ਦੇਣੇ ਨੇ। ਪਹਿਲਾ ਸਿਧਾਂਤ ਇਹ ਵੀ ਆਏ ਦੁਸ਼ਮਣ ਦੇ ਉੱਤੇ ਵੀ ਪਹਿਲਾਂ ਵਾਰ ਨਹੀਂ ਕਰਨਾ, ਜਿਹੜਾ ਮੈਂ ਸਿਧਾਂਤ ਦੇ ਚੁੱਕਾ। ਹੁਣ ਗੱਲ ਰਹਿ ਗਈ ਤੇਰੇ ਭੱਜਣ ਭਜਾਉਣ ਦੀ। ਤੈਨੂੰ ਅਜੇ ਤੱਕ ਕੋਈ ਚੰਗਾ ਉਸਤਾਦ ਹੀ ਨਹੀਂ ਮਿਲਿਆ ਜਿਹਨੇ ਤੈਨੂੰ ਵਾਰ ਕਰਨਾ ਸਿਖਾਇਆ ਹੋਵੇ। ਆ ਤੈਨੂੰ ਦੱਸਾਂ ਵਾਰ ਕਿਵੇਂ ਕਰੀਦਾ, ਨਾਲੇ ਆਪਣਾ ਵਾਅਦਾ ਪੁਗਾ ਦਿਆਂ। ਤੇਰੇ ਨਾਲ ਵਾਅਦਾ ਸੀ, ਤੂੰ ਵਾਰ ਕਰ ਕਰਕੇ ਰੀਝ ਲਾ ਲੈ, ਪਰ ਮੈਂ ਤੇਰੇ ਉੱਤੇ ਇੱਕੋ ਵਾਰ ਕਰਾਂਗਾ। ਜੇ ਉਹ ਵਾਰ ਨਾ ਚੱਲਿਆ ਤੇ ਤਾਂ ਵੀ ਜਿੱਤ ਤੇਰੀ ਦਾ ਐਲਾਨ ਕਰ ਦਿਆਂਗਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇੱਕੋ ਵਾਰ ਕੀਤਾ। ਇੰਨਾ ਭਰਵਾਂ ਤੇ ਇੰਨਾ ਤੇਜ ਸੀ, 7000 ਫੌਜ ਦੇ ਆਏ ਜਰਨੈਲ ਇਸ ਮੁਖਲਸ ਖਾਂ ਦੇ 2 ਟੋਟੇ ਕਰਕੇ ਧਰਤੀ ਦੇ ਉੱਤੇ ਸੁੱਟ ਦਿੱਤਾ। ਗੁਰਸਿੱਖੋ, 7000 ਫੌਜ ਦੇ ਵਿੱਚੋਂ ਵਿਰਲਾ ਵਿਰਲਾ ਕੋਈ ਟਾਵਾਂ ਸੱਜੇ ਖੱਬੇ ਹੋ ਕੇ ਦੌੜ ਕੇ ਆਪਣੀ ਜਾਨ ਬਚਾ ਗਿਆ। ਲਾਹੌਰ ਦੀਆਂ ਕੰਧਾਂ ਨਾਲ ਜਾ ਕੇ ਵੱਜਾ। ਜਿੱਤ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਹੋਈ। ਇਹ ਪਹਿਲਾ ਜੰਗ ਸੀ। ਗੁਰੂ ਹਰਗੋਬਿੰਦ ਸਾਹਿਬ ਲੋਹਗੜ੍ਹ ਦੇ ਕਿਲੇ ਵਿੱਚ ਵੀ ਗਏ, ਜਿੱਥੇ ਰਣ ਮੈਦਾਨ ਵਿੱਚ ਜੂਝਦੇ ਸਿੱਖ ਸ਼ਹੀਦ ਹੋਏ ਸਨ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਉਹਨਾਂ ਦੀ ਦੇਖ ਰੇਖ ਅਗਵਾਈ ਕਰਨ ਦੀ ਜ਼ਿੰਮੇਵਾਰੀ ਸਿੱਖਾਂ ਨੂੰ ਦਿੰਦੇ ਨੇ। ਪਰ ਉਹਨਾਂ ਵਿੱਚੋਂ ਲੱਭ ਫਿਰਦਿਆਂ ਹੋਇਆਂ, ਦੇਖਦਿਆਂ ਹੋਇਆਂ 2 ਸਿੱਖ ਜਿਨ੍ਹਾਂ ਦੇ ਅਜੇ ਪ੍ਰਾਣ ਸਵਾਸ ਚੱਲਦੇ ਸਨ, ਇੱਕ ਦਾ ਨਾਂ ਹੈ ਭਾਈ ਮੋਹਣ ਤੇ ਦੂਜੇ ਦਾ ਨਾਂ ਹੈ ਭਾਈ ਗੋਪਾਲਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਦੋਵਾਂ ਦੇ ਸਿਰ ਚੁੱਕੇ ਤੇ ਆਪਣੀ ਗੋਦ ਵਿੱਚ ਰੱਖ ਲਏ, ਮੂੰਹ ਵਿੱਚ ਪਾਣੀ ਪਾਇਆ। ਸਤਿਗੁਰੂ ਕਹਿਣ ਲੱਗੇ, ਤੁਹਾਡੇ ਉੱਤੇ ਤੁੱਠੇ ਆ, ਦੱਸੋ ਕੀ ਚਾਹੀਦਾ ਹੈ। ਭਾਈ ਮੋਹਣ ਨੇ ਅੱਖਾਂ ਖੋਲੀਆਂ, ਥਿੜਕਦੀ ਜ਼ੁਬਾਨ ਨਾਲ ਆਖਿਆ, ਸੱਚੇ ਪਾਤਸ਼ਾਹ ਜੋ ਕੁਛ ਮੰਗਦੇ ਸੀ ਉਹ ਮਿਲ ਗਿਆ, ਹੁਣ ਇਹ ਤੋਂ ਵੱਧ ਮੰਗਣ ਵਾਲੀ ਗੱਲ ਹੀ ਕੋਈ ਨਹੀਂ ਰਹਿ ਗਈ। ਇਹੀ ਚਾਹੁੰਦੇ ਸੀ, ਆਖਰੀ ਸਮਾਂ ਹੈ, ਤੁਹਾਡੇ ਦੀਦਾਰੇ ਹੋ ਜਾਣ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ, ਫਿਰ ਵੀ ਕੁਝ ਮੰਗੋ, ਅੱਜ ਅਸੀਂ ਪ੍ਰਸੰਨ ਹਾਂ, ਉਹ ਦੇਾਂਗੇ। ਕਹਿਣ ਲੱਗੇ, ਮਹਾਰਾਜ ਫਿਰ ਕਿਰਪਾ ਕਰਿਓ, ਸਾਡੀ ਮੰਗ ਇੱਕੋ ਹੀ ਹੈ, ਜਦੋਂ ਵੀ ਕੋਈ ਦੁਸ਼ਮਣ ਚੜ੍ਹ ਕੇ ਆਵੇ ਨਾ ਤੇ ਤੁਹਾਡਾ ਅਵਤਾਰ ਹੋਵੇ, ਅਸੀਂ ਤੁਹਾਡੇ ਸਿੱਖਾਂ 'ਚ ਹੋਈਏ, ਅਸੀਂ ਦੁਸ਼ਮਣ ਦੇ ਦੰਦ ਖੱਟੇ ਕਰਦੇ ਰਹੀਏ, ਬਸ ਇਹੀ ਸਾਡੀ ਮੰਗ ਪੂਰੀ ਕਰਦੇ ਹੋ ਜੇ। ਜਦੋਂ ਮੈਂ ਇਹ ਇਤਿਹਾਸ ਭਾਈ ਮੋਹਣ ਤੇ ਗੋਪਾਲਾ ਜੀ ਦਾ ਪੜ੍ਹਦਾ ਨਾ, ਸੁਣਦਾ ਹਾਂ, ਗੁਰਮੁਖੋ, ਉਸ ਵੇਲੇ ਮੈਨੂੰ 5 ਜਨਵਰੀ 1999 ਈਸਵੀ ਦਾ ਚੇਤਾ ਆ ਜਾਂਦਾ। 31 ਅਕਤੂਬਰ ਨੂੰ ਆਉਣ ਵਾਲਾ ਦਿਨ ਹੈ ਤੇ ਢਾਡੀ ਦਰਬਾਰ ਵੀ ਪ੍ਰਬੰਧਕਾਂ ਨੇ ਰੱਖਿਆ ਹੋਇਆ, ਉਲੀਕਿਆ ਸਾਰਾ ਪ੍ਰੋਗਰਾਮ। ਤੋ ਗੁਰਮੁਖੋ, ਭਾਈ ਸਤਵੰਤ ਸਿੰਘ ਤੇ ਬੇਅੰਤ ਸਿੰਘ, ਉਹਨਾਂ ਦੀ ਯਾਦ ਭਾਈ ਕੇਰ ਸਿੰਘ ਵਿਸ਼ੇਸ਼ ਤੌਰ ਤੇ 31 ਅਕਤੂਬਰ ਨੂੰ ਹੁੰਦੀ ਹੈ। ਤੋ ਮੈਂ ਜੋ ਕਹਿਣਾ ਚਾਹੁੰਦਾ, ਭਾਈ ਮੋਹਣ ਤੇ ਗੋਪਾਲਾ ਜੀ ਦੇ ਬੋਲ ਚੇਤੇ ਆਉਂਦੇ ਨੇ। 6 ਜਨਵਰੀ 1999 ਨੂੰ ਭਾਈ ਸਤਵੰਤ ਸਿੰਘ ਤੇ ਕੇਰ ਸਿੰਘ ਨੂੰ ਫਾਂਸੀ ਲਾਈ ਗਈ। 5 ਜਨਵਰੀ ਨੂੰ ਭਾਈ ਸਤਵੰਤ ਸਿੰਘ ਦਾ ਐਡਵੋਕੇਟ ਵਕੀਲ RS ਸੋਢੀ, ਰੁਪਿੰਦਰ ਸਿੰਘ ਸੋਢੀ, ਉਹਨੂੰ ਮਿਲਿਆ। ਕਹਿਣ ਲੱਗਾ, ਸਤਵੰਤ ਸਿੰਘ, ਅਫਸੋਸ ਮੈਂ ਤੇਰੀ ਜ਼ਿੰਦਗੀ ਬਚਾ ਨਹੀਂ ਸਕਿਆ, ਹੋਰ ਕੁਝ ਕਹਿਣਾ ਚਾਹੇਗਾ? ਭਾਈ ਸਤਵੰਤ ਸਿੰਘ ਨੇ ਇੱਕ ਜਵਾਬ ਦਿੱਤਾ। ਕਹਿਣ ਲੱਗਾ, ਸੋਢੀ ਸਾਹਿਬ, ਬਸ ਇੱਕੋ ਹੀ ਮੰਗ ਹੈ, ਇੱਕੋ ਹੀ ਮਨ ਦੇ ਅੰਦਰ ਉਮੰਗ ਹੈ, ਜਦੋਂ ਵੀ ਕਿਤੇ ਦੁਸ਼ਮਣ ਅਕਾਲ ਤਖਤ ਸਾਹਿਬ ਤੇ ਹਮਲਾ ਕਰੇ ਤੇ ਕਿਰਪਾ ਕਰਿਓ ਮੈਨੂੰ ਜਨਮ ਦਿਓ, ਫਿਰ ਜਿਹੜਾ ਉਹਦੇ ਤੇ ਵਾਰ ਕਰੇ ਉਹਦਾ ਸੋਧਾ ਮੈਂ ਲਾਵਾਂ ਤੇ ਬਾਰ-ਬਾਰ ਮੇਰੇ ਵਕੀਲ ਤੁਸੀਂ ਹੋਵੋ। ਤੋ ਗੁਰਮੁਖੋ, ਇਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਸਿੱਖਾਂ ਦੇ ਹਿਰਦਿਆਂ ਦੇ ਵਿੱਚ ਗੁਰੂ ਸਾਹਿਬ ਵਾਸਤੇ ਇੰਨੀ ਮੁਹੱਬਤ, ਇੰਨਾ ਪਿਆਰ, ਇੰਨਾ ਸਤਿਕਾਰ ਸੀ। ਗੁਰੂ ਕਿਰਪਾ ਕਰੇ ਦੇਸ਼ ਵਿੱਚ ਵਸੀਏ, ਵਿਦੇਸ਼ ਵਿੱਚ ਵਸੀਏ,
ਆਪ ਜੁੜੀਏ, ਆਪਣੇ ਬੱਚਿਆਂ ਨੂੰ ਜੋੜੀਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਗੁਰਤਾ ਗੱਦੀ ਦਿਵਸ ਮਨਾਇਆ ਜਾ ਰਿਹਾ ਹੈ। ਅਸੀਂ ਗੁਰੂ ਚਰਨਾਂ ਨਾਲ ਜੁੜ ਕੇ ਸਿੱਖੀ ਵਿੱਚ ਪਰਪੱਕ ਹੋ ਕੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ੋ ਜੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟ ਸ਼ੁਕਰ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਨੌਜਵਾਨ ਵੀਰ, ਬਜ਼ੁਰਗ, ਭੈਣਾਂ, ਮਾਤਾਵਾਂ, ਤੁਸੀਂ ਸਾਰੇ ਗੁਰੂ ਚਰਨਾਂ ਵਿੱਚ ਹਾਜ਼ਰੀ ਭਰ ਰਹੇ ਹੋ। ਸਾਰੇ ਪ੍ਰਬੰਧਕਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਆਉਣ ਵਾਲਾ ਜਥਾ ਕਿਸੇ ਜਾਣ ਪਹਿਚਾਣ ਦੇ ਮੁਤਾਜ ਨਹੀਂ। ਸਤਿਕਾਰਯੋਗ ਗਿਆਨੀ ਜਸਵਿੰਦਰ ਸਿੰਘ ਜੀ ਉਪਲ ਤੇ ਤਰਲੋਚਨ ਸਿੰਘ ਜੀ ਤੀਰ ਸਾਹਿਬ, ਉਹਨਾਂ ਨੂੰ ਜੀ ਆਇਆਂ ਕਹਾਂਗਾ। ਪਰ ਸਾਰਾ ਪ੍ਰੋਗਰਾਮ ਜਿਹੜਾ ਹੈ, ਜਿਵੇਂ ਭਾਈ ਅਜਾਇਬ ਸਿੰਘ ਜੀ ਪਹਿਲਾਂ ਮੈਂ ਆਰੰਭ 'ਚ ਬੇਨਤੀ ਕੀਤੀ ਸੀ ਨਾ, ਕਹਿੰਦੇ ਵੀ ਖਾਲੀ ਸਥਾਨ ਭਰਨਾ, ਤਾਂ ਉਹ ਖਾਲੀ ਸਥਾਨ ਭਰ ਕੇ ਇਸ ਪੰਕਤੀ ਨੂੰ ਪੂਰਾ ਕਰਨ ਦੀ ਕਿਰਪਾ ਕਰੋ। ਅਗਲਾ ਪ੍ਰੋਗਰਾਮ ਭਾਈ ਸਾਹਿਬ ਜੀ ਭਾਈ ਅਜਾਇਬ ਸਿੰਘ ਜੀ ਉਹਨਾਂ ਦੇ ਕੋਲੋਂ ਸਰਵਣ ਕਰੋ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਢਾਡੀ ਸੁਖਵਿੰਦਰ ਸਿੰਘ ਜੀ ਅਨਮੋਲ ਅਤੇ ਉਹਨਾਂ ਦੇ ਜਥੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪ ਸੰਗਤਾਂ ਦੇ ਨਾਲ ਢਾਡੀ ਰਾਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇਤਿਹਾਸ ਸਾਂਝਾ ਕੀਤਾ। ਆਓ ਦਾਸ ਬੇਨਤੀ ਕਰਦਾ ਕਵੀਸ਼ਰ ਜਸਵਿੰਦਰ ਸਿੰਘ ਜੀ ਉੱਪਲ ਤੇ ਭਾਈ ਤਰਲੋਚਨ ਸਿੰਘ ਜੀ ਤੀਰ 1 ਵਜੇ ਤੱਕ ਆਪ ਸੰਗਤਾਂ ਨੂੰ ਕਵਿਸ਼ੀ ਸਰਵਣ ਕਰਾਉਣਗੇ ਜੀ। ਉਸ ਉਪਰੰਤ ਦੁਆਵਾਂ ਦੀ ਸਮਾਪਤੀ ਹੈ। ਆਓ ਭਾਈ ਸਾਹਿਬ ਦੇ ਕੋਲ ਕਵਿਸ਼ੀ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਤੀ ਤਬੀ ਤੇ ਬੈਠ ਕੇ ਕਿਸੇ ਭੌਰੇ ਤੇ ਲੜਨੀ ਸਬਰ ਦੀ ਦਸੀ ਐ ਜੰਗ ਤੈਨੂੰ ਕਿਸੇ ਆਸ਼ਿਕ ਜਾਮ ਚਾਂਦਨੀ ਚੌਂਕ ਅੰਦਰ ਤੇ ਮਰ ਕੇ ਜਿਉਣ ਦਾ ਦੱਸਿਆ ਢੰਗ ਤੈਨੂੰ ਹੋ ਮਸਤੀ ਲੱਥੀ ਨਾ ਤੇਰੀ ਮਸਤਾਨਿਆ ਓਏ ਤੇ ਦਿੱਤਾ ਸਮੇਂ ਨੇ ਚਰਖੜੀ ਟੰਗ ਤੈਨੂੰ ਜਿਉਂ ਜਿਉਂ ਸੜੇ ਤੂੰ ਭੱਠੀਆਂ ਵਿੱਚ ਪੈ ਪੈ ਤਿਉਂ ਤਿਉਂ ਚੜੇ ਪਰਵਾਨਿਆਂ ਰੰਗ ਤੈਨੂੰ ਤਿਉਂ ਤਿਉਂ ਚੜੇ ਪਰਵਾਨਿਆਂ ਰੰਗ ਤੈਨੂੰ ਬਲਹਾਰੀ ਗੁਰ ਆਪਣਾ ਦੋਹਾੜੀ ਸਦਵਾਰਾ ਜਨ ਮਾਨਸ ਤੇ ਦੇਵਤੇ ਕੀਏ ਜਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ ਜੇ ਸੋ ਚੰਦਾ ਉਗਵਹਿ ਸੂਰਜ ਚੜ੍ਹੈ ਹਜ਼ਾਰ ਇਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ ਸ਼ਹੀਦਾਂ ਦੇ ਸਿਰ ਤਾਜ ਧਿਆਵਾਂ ਪੰਜਵੇਂ ਸਤਿਗੁਰ ਅਰਜਨ ਵਿੱਚ ਲਾਹੌਰ ਦੇ ਕੁਰਬਾਨੀ ਲੱਗੇ ਜ਼ੁਲਮ ਨੂੰ ਵਰਜਣ ਮਰਦ ਅਕਾਲੀ ਸੰਤ ਸਿਪਾਹੀ ਬਣ ਗਏ ਧਰਮ ਪੁਜਾਰੀ ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਦੇਸ਼ ਤੋਂ ਵਾਰੀ ਸ਼ਹੀਦਾਂ ਦੇ ਸਿਰ ਤਾਜ ਧਿਆਵਾਂ ਪੰਜਵੇਂ ਸਤਿਗੁਰ ਅਰਜਨ
ਵਿੱਚ ਲਾਹੌਰ ਦੇ ਕੁਰਬਾਨੀ ਲੱਗੇ ਜ਼ੁਲਮ ਨੂੰ ਵਰਜਣ। ਓ ਮਰਦ ਅਕਾਲੀ ਸੰਤ ਸਿਪਾਹੀ ਬਣ ਗਏ ਧਰਮ ਪੁਜਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਦੇਸ਼ ਤੋਂ ਵਾਰੀ। ਛੇਵੇਂ ਸਤਿਗੁਰੂ ਹਰਗੋਬਿੰਦ ਨੇ ਪੈਨੀਆਂ 2 ਤਲਵਾਰਾਂ, ਚੰਦੂ ਤਾਈ ਨਕੇਲਾ ਪਾ ਕੇ ਫੇਰਿਆ ਵਿੱਚ ਬਾਜ਼ਾਰਾਂ। ਓ ਸੱਜੇ ਪਾਸੇ ਰਹੇ ਜਿਨ੍ਹਾਂ ਦੇ, ਸੱਜੇ ਪਾਸੇ ਰਹੇ ਜਿਨ੍ਹਾਂ ਦੇ ਵਿਧੀ ਚੰਦ ਬਲਕਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ। ਪੰਡਤਾਂ ਦੀ ਫਰਿਆਦ ਮੰਨ ਕੇ, ਪੰਡਤਾਂ ਦੀ ਫਰਿਆਦ ਮੰਨ ਕੇ ਤੁਰ ਗਏ ਸਤਿਗੁਰੂ ਨੌਵੇਂ, ਦਿੱਲੀ ਚੌਕ ਚਾਂਦਨੀ ਅੰਦਰ ਵਹਿ ਗਏ ਤੇਗ ਦੀ ਛਾਵੇਂ। ਓ ਮਤੀ ਦਾਸ ਤੇ ਭਾਈ ਦਿਆਲੇ, ਮਤੀ ਦਾਸ ਤੇ ਭਾਈ ਦਿਆਲੇ ਸ਼ਕਤੀ ਨਾਲ ਸਹਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ। ਉਹ ਹੱਥ ਗੁਰੂ ਗੋਬਿੰਦ ਸਿੰਘ ਨੇ ਲਾਲ ਦੇਸ਼ ਤੋਂ ਬਾਰੇ, 2 ਚਮਕੌਰ ਤੇ 2 ਸਰਹੰਦ ਚ ਹੱਸ ਤੋਰ ਤੇ ਚਾਰੇ। ਅੰਮ੍ਰਿਤ ਸਭ ਨੂੰ ਪਾਨ ਕਰਾ ਕੇ, ਅੰਮ੍ਰਿਤ ਸਭ ਨੂੰ ਪਾਨ ਕਰਾ ਕੇ ਡਿੱਗੀ ਕੌਮ ਉਬਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ। ਉਹ ਬੰਦਾ ਸਿੰਘ ਬਹਾਦਰ ਜੋਧੇ ਜਾ ਸਰਹੰਦ ਨੂੰ ਢਾਇਆ, ਜਿੰਨਾ ਸਾਡੀ ਅਣਖ ਬੰਗਾਰੀ ਉਹਨਾਂ ਨੂੰ ਸਮਝਾਇਆ। ਹਰਮੰਦਰ ਦੀ ਦੀਪ ਸਿੰਘ ਨੇ ਸਿਰ ਦੇ ਸ਼ਾਨ ਸਵਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ। ਉਹ ਸਮਾਂ ਵੇਖਣ ਆਉਂਦੇ ਰਹਿ ਚੋ ਬਣ ਕੌਮੀ ਪਰਵਾਨੇ, ਦੱਸ ਦਿੱਤਾ ਦੁਸ਼ਮਣ ਨੂੰ ਇੱਥੇ ਰਹਿ ਨਾ ਸਕਣ ਬਗਾਨੇ। ਓ ਭਾਈ ਸ਼ਹੀਦੀ ਜਾ ਸਭਰਾਵਾਂ, ਭਾਈ ਸ਼ਹੀਦੀ ਜਾ ਸਭਰਾਵਾਂ ਸ਼ਾਮ ਸਿੰਘ ਅਟਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ। ਉਹ ਮਹਾਰਾਜੇ ਰਣਜੀਤ ਸਿੰਘ ਨੇ ਕੌਮ ਦੀ ਵਾਗ ਸੰਭਾਲੀ, ਹਰੀ ਸਿੰਘ ਜਰਨੈਲ ਜਿਨ੍ਹਾਂ ਦੇ ਫੂਲਾ ਸਿੰਘ ਅਕਾਲੀ। ਓ ਮੁੜਨਾ ਆਏ ਭਾਰਤ ਵੱਲੇ, ਮੁੜਨਾ ਆਏ ਭਾਰਤ ਵੱਲੇ ਜਿਨ੍ਹਾਂ ਨੇ ਅਣਖ ਵੰਗਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ। ਉਹ ਕਹਿੰਦਾ ਮਸਤ ਜਗੀਰ ਜਦੋਂ ਵੀ ਦੁਸ਼ਮਣਾ ਕੀਤੇ ਹੱਲੇ, ਕਈਆਂ ਜਿਸਮਾਂ ਨਾਲ ਬੰਬ ਬੰਨ ਕੇ ਪੈ ਗਏ ਟੈਂਕਾਂ ਥੱਲੇ। ਤਰਲੋਚਨ ਸਿੰਘ ਜਸਵਿੰਦਰ ਸਿੰਘ ਦੀ, ਤਰਲੋਚਨ ਸਿੰਘ ਜਸਵਿੰਦਰ ਸਿੰਘ ਦੀ ਸਿਫਤ ਕੀ ਲਿਖੇ ਲਿਖਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਗੁਰੂ ਕੀਆਂ ਗੁਰਸਿੱਖ ਸੰਗਤਾਂ ਜੁੜ ਕੇ ਬੈਠੀਆਂ, ਪਿਆਰ ਵਿੱਚ ਆਓ, ਰਸਨਾ ਕਰੋ ਪਵਿੱਤਰ, ਗੱਜ ਵੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਭਾਈ ਸੁਖਵਿੰਦਰ ਸਿੰਘ ਜੀ ਅਨਮੋਲ, ਉਹਨਾਂ ਨੇ 6ਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦਾ ਪ੍ਰਸੰਗ ਤੁਹਾਡੀ ਸੰਗਤ ਦੇ ਰੂਬਰੂ ਕੀਤਾ।
ਗੁਰੂ ਕਿਰਪਾ ਕਰੇ। ਅੱਜ ਦੇ ਰਾਤ ਦੇ ਦੀਵਾਨ ਵਿੱਚ ਵੀ ਲਾਵਾਂਗੇ। ਇੱਕ 10ਵੇਂ ਪਾਤਸ਼ਾਹ ਨੇ ਜੋ ਆਪਾਂ ਨੂੰ ਦਿੱਤਾ, ਜੋ 10ਵੇਂ ਪਾਤਸ਼ਾਹ ਨੇ ਸਾਰਾ ਸਰਬੰਸ ਵਾਰ ਕੇ ਆ ਖੁਸ਼ੀਆਂ ਸਾਡੀ ਝੋਲੀ ਵਿੱਚ ਪਾਈਆਂ ਨੇ, ਆਪਾਂ ਸ਼ੁਕਰਾਨਾ ਨਹੀਂ ਕਰ ਸਕਦੇ ਕਲਗੀਆਂ ਵਾਲੇ ਪਾਤਸ਼ਾਹ ਦਾ। 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਿੜੀਆਂ ਤੋਂ ਬਾਜ ਤੜਾਏ। 10ਮ ਪਿਤਾ ਨੇ ਪਿਤਾ ਦੀ ਬਲੀ ਦੇ ਕੇ ਸਿਰ ਤੇ ਬਹੁਤ ਮੁਸੀਬਤਾਂ ਜਾਲੀਆਂ ਨੇ। ਰਾਹ ਵਿਖੜੇ ਜੰਗਲੀ ਪੈਂਡਿਆਂ 'ਚ ਖੌਫਨਾਕ ਰਾਤਾਂ ਘੋਰ ਕਾਲੀਆਂ ਨੇ। ਮਾਤਾ ਪਿਤਾ ਤੇ ਪੁੱਤਰ ਸ਼ਹੀਦ ਹੋ ਗਏ, ਉਹਦੇ ਚਿਹਰੇ ਤੇ ਫਿਰ ਵੀ ਲਾਲੀਆਂ ਨੇ। ਉਹਨੇ ਆਪਣੇ ਦੀਵੇ ਬੁਝਾ ਕੇ ਤੇ ਆ ਦੇਸ਼ ਵਿੱਚ ਦੀਵਾਲੀਆਂ ਬਾਲੀਆਂ ਨੇ। ਆਪਣਾ ਸਾਰਾ ਸਰਬੰਸ ਵਾਰ ਕੇ ਆ ਜਿਹੜੀਆਂ ਖੁਸ਼ੀਆਂ ਸਾਡੀ ਝੋਲੀ ਵਿੱਚ ਪਾਈਆਂ ਨੇ। ਕਵਿਤਾ ਦੇ ਬੋਲ ਨੇ, ਲਾਜ ਰੱਖ ਲਈ ਸਭਾ 'ਚ ਗੁਰੂ ਬਾਜਾਂ ਵਾਲੇ ਆਇਆ ਕਿ 2 ਮਿੰਟਾਂ ਦੀ ਕਵਿਤਾ ਕਹਿ ਕੇ ਤੁਹਾਡੇ ਤੋਂ ਖਿਮਾ ਦੇ ਜੱਜ ਖੋ ਜਾਣਾ। ਆਓ ਪਿਆਰ ਤੇ ਸਤਿਕਾਰ ਦੇ ਨਾਲ ਜਗੀਰ ਸਿੰਘ ਮਸਤ ਦੀ ਇਹ ਵੀ ਕਵਿਤਾ ਲਿਖੀ ਆ, ਪਿਆਰ ਤੇ ਸਰਵਣ ਕਰੋ। ਇੰਜ ਕਿਹਾ ਨੂੰ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕਾ, ਜਿਨ ਕਲ ਰਾਖੀ ਮੇਰੀ, ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਪਹਿਲੋਂ ਹੱਥ ਵੰਨ ਸਹਿਬਾਂ ਅਰਜ ਗੁਜ਼ਾਰਦਾ, ਤੂੰ ਤਾਂ ਜੁਗੋ ਜੁਗ, ਤੂੰ ਤਾਂ ਜੁਗੋ ਜੁਗ ਆਇਆ, ਭਗਤਾਂ ਨੂੰ ਤਾਰਦਾ, ਤੂੰ ਤਾਂ ਜੁਗੋ ਜੁਗ। ਹੋ ਕਰੋ ਬੇਨਤੀ ਕਬੂਲ, ਗਲ ਪੱਲਾ ਪਾ ਲਿਆ, ਲਾਜ ਰੱਖ ਲਈ, ਲਾਜ ਰੱਖ ਲਈ ਸਭਾ 'ਚ ਗੁਰੂ ਬਾਜਾਂ ਵਾਲਿਆ, ਲਾਜ ਰੱਖ ਲਈ। ਪਹਿਲਾ ਹੱਥ ਵੰਨ ਸਹਿਬਾਂ ਅਰਜ ਗੁਜ਼ਾਰਦਾ, ਤੂੰ ਤਾਂ ਜੁਗੋ ਜੁਗ, ਤੂੰ ਤਾਂ ਜੁਗੋ ਜੁਗ ਆਇਆ, ਭਗਤਾਂ ਨੂੰ ਤਾਰਦਾ, ਤੂੰ ਤਾਂ ਜੁਗੋ ਜੁਗ। ਹੋ ਕਰੋ ਬੇਨਤੀ ਕਬੂਲ, ਗਲ ਪੱਲਾ ਪਾ ਲਿਆ, ਲਾਜ ਰੱਖ ਲਈ, ਲਾਜ ਰੱਖ ਲਈ ਸਭਾ 'ਚ ਗੁਰੂ ਬਾਜਾਂ ਵਾਲਿਆ, ਲਾਜ ਰੱਖ ਲਈ। ਓ ਮੇਰੇ ਦਿਲ ਵਾਲੀ ਦਾਤਾ ਪੂਰੀ ਕਰੋ ਆਸ ਜੀ, ਕਰੋ ਮਿਹਰ ਤੇ, ਕਰੋ ਮਿਹਰ ਤੇ ਸਾਰਬ ਕੰਮ ਆਉਣ ਰਾਸ ਜੀ, ਕਰੋ ਮਿਹਰ ਤੇ। ਹੋ ਨੂਰੀ ਜੋਤ ਨੂੰ ਮੈਂ ਪਹਿਲਾਂ ਨੈਣਾ 'ਚ ਸਮਾ ਲਿਆ, ਲਾਜ ਰੱਖ ਲਈ, ਲਾਜ ਰੱਖ ਲਈ ਸਭਾ 'ਚ ਗੁਰੂ ਬਾਜਾਂ ਵਾਲਿਆ, ਲਾਜ ਰੱਖ ਲਈ। ਤੂੰ ਹੈ ਕਰਨ ਕਰਾਉਣ ਵਾਲਾ ਆਪ ਸ਼ਹਿਨਸ਼ਾਹ, ਮੇਰਾ ਹੀ ਲਾਈ ਤੇ, ਮੇਰਾ ਹੀ ਲਾਈ ਤੇ ਤੇਰਾ ਪਰਤਾਪ ਸ਼ਹਿਨਸ਼ਾਹ, ਮੇਰਾ ਹੀ ਲਾਈ ਏ। ਹੋ ਤੇਰੇ ਚਰਨਾਂ ਦਾ ਪਹਿਲਾਂ ਆਸਰਾ ਤਕਾ ਲਿਆ, ਲਾਜ ਰੱਖ ਲਈ, ਲਾਜ ਰੱਖ ਲਈ ਸਭਾ 'ਚ ਗੁਰੂ ਬਾਜਾਂ ਵਾਲਿਆ, ਲਾਜ ਰੱਖ ਲਈ। ਤੇਰੀ ਮਿਹਰ ਦੀ ਨਜ਼ਾਰਾ ਦੁੱਖ ਕਈਆਂ ਦੇ ਹਰੇ, ਜਿਹਨੂੰ ਰੱਖ ਲੈ ਤੂੰ, ਜਿਹਨੂੰ ਰੱਖ ਲੈ ਤੂੰ, ਉਹ ਨਾ ਕਦੇ ਮੌਤ ਤੋਂ ਮਰੇ, ਜਿਹਨੂੰ ਰੱਖ ਲੈਨੋ। ਹੋ ਰੱਖੇ ਸੇਵਕਾਂ ਨੂੰ ਆਪ ਤੋੜ ਕੇ ਜੰਜਾਲਿਆ, ਲਾਜ ਰੱਖ ਲਈ, ਲਾਜ ਰੱਖ ਲਈ ਸਭਾ 'ਚ ਗੁਰੂ ਬਾਜਾਂ ਵਾਲਿਆ, ਲਾਜ ਰੱਖ ਲਈ। ਤੇਰਾ ਨਾਮ ਲੈ ਕੇ ਪਿੰਗਲੇ ਪਹਾੜੀ ਚੜ੍ਹਦੇ, ਜੱਫੀ ਥੰਮਾ ਨਾਲ, ਜੱਫੀ ਥੰਮਾ ਨਾਲ ਪਾ ਕੇ ਨਾ ਭਗਤ ਸਾੜਦੇ, ਜੱਫੀ ਥੰਮਾ ਨਾਲ। ਉਹ ਕੀੜੀ ਮਾਰ ਲੈਂਦੀ ਹਾਥੀ ਤੇਰੇ ਦੀ ਕਮਾਲਿਆ, ਲਾਜ ਰੱਖ ਲਈ,
ਲਾਜ ਰੱਖ ਲਈ ਸਭਾ 'ਚ ਗੁਰੂ ਬਾਜਾਂ ਵਾਲਿਆ, ਲਾਜ ਰੱਖ ਲਈ। ਤਾਲੇ ਟੁੱਟਣਾ ਮੁਸੀਬਤਾਂ ਦੇ ਅੜੇ ਰਹਿਣ ਨਾ, ਤੇਰੇ ਸਾਹੇ ਥੱਲੇ, ਤੇਰੇ ਸਾਹੇ ਥੱਲੇ ਰੇਤ ਦੇ ਬੁਰਜ ਢਹਿਣ ਨਾ, ਤੇਰੇ ਸਾਹੇ ਥੱਲੇ ਹੋ ਸਦਾ ਅੰਗ ਸੰਗ ਰਹਿਣਾ ਮਸਤਾਂ ਦੇ ਨਾਲ ਆ, ਲਾਜ ਰੱਖ ਲਈ, ਲਾਜ ਰੱਖ ਲਈ ਸਭਾ 'ਚ ਗੁਰੂ ਬਾਜਾਂ ਵਾਲਿਆ, ਲਾਜ ਰੱਖ ਲਈ। ਤੇਰੇ ਜਹੀ ਕੁਰਬਾਨੀ ਨੂੰ ਕਰਨ ਵਾਲਾ ਅਜੇ ਤੀਕ ਨਹੀਂ ਹੋਇਆ ਜਹਾਨ ਉੱਤੇ। ਜ਼ੁਲਮ ਸਿਤਮ ਨੂੰ ਵੇਖ ਕੇ ਦੁੱਖ ਜਰਨਾ, ਡਟ ਜਾਣ ਵਾਲਾ ਨਿਸ਼ਾਨ ਉੱਤੇ। ਜ਼ਬਰ ਜ਼ੁਲਮ ਦੀ ਪੀੜੀ ਉਠਾਉਣ ਵਾਲਾ ਤੁਲਿਆ ਹੋਵੇ ਜੋ ਧਰਮ ਅਮਾਨ ਮੁੱਤੇ। 3 ਪੀੜੀਆਂ ਮੁਲਕ ਦੀ ਭੇਟ ਕਰਕੇ ਫਿਰ ਵੀ ਸਾਨ ਨਹੀਂ ਕਿਸੇ ਤੇ ਕਰਨ ਵਾਲਾ, ਐਸਾ ਗੁਰੂ ਨਾ ਮਿਲੇਗਾ ਖਾਲਸਾ ਜੀ। ਵਾਹ ਦੋਹਾਂ ਜਹਾਨਾਂ ਵਿੱਚ ਫੜਨ ਵਾਲਾ, ਵਾਹ ਦੋਹਾਂ ਜਹਾਨਾਂ ਵਿੱਚ ਫੜਨ ਵਾਲਾ। ਗੁਰੂ ਕਿਰਪਾ ਕਰੇ ਇਸ 44ਵੇਂ ਨਗਰ ਕੀਰਤਨ ਦੀ ਜੋ ਲੜੀ ਅਖੰਡ ਪਾਠ ਸਾਹਿਬਾਂ ਦੀ ਚੱਲਦੀ ਹੈ, ਅੱਜ 8 ਪਰਿਵਾਰਾਂ ਨੇ ਜੋ ਮਹਾਰਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਠਾਂ ਦੀ ਸੇਵਾ ਲਈ ਸੀ, ਅੱਜ ਉਹਨਾਂ ਦੇ ਭੋਗ ਪਏ ਨੇ। ਐਤਵਾਰ ਦੇ ਦੀਵਾਨ ਚੱਲੇ ਨੇ। ਕੀਰਤਨ ਵਾਲੇ ਸਿੰਘਾਂ ਨੇ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ, ਢਾਡੀ ਸਿੰਘਾਂ ਨੇ ਢਾਡੀ 12 ਰਾਹੀਂ, ਮੈਂ ਤੇ ਮੇਰਾ ਵੀਰ ਕਵੀਸ਼ਰੀ ਰਾਹੀਂ ਤੁਹਾਡੇ ਤੱਕ ਜਿੰਨਾ ਕਹਿ ਸਕੇ ਹਾਂ ਕਿਹਾ ਆ, ਪਰ ਉਹ ਗੁਰੂ ਦਾ ਇਤਿਹਾਸ ਤੁਹਾਡੇ ਸਾਹਮਣੇ ਸਰਵਣ ਕੀਤਾ। ਗੁਰੂ ਕਿਰਪਾ ਕਰੇ, ਗੁਰੂ ਕੀਆਂ ਸੰਗਤਾਂ ਤੇ ਪ੍ਰਬੰਧਕਾਂ ਤੇ ਮਿਹਰ ਭਰਿਆ ਹੱਥ ਰੱਖੇ, ਤਾਂ ਜੋ ਇਹ ਕਾਰਜ ਇਹ ਇਕੱਲਿਆਂ ਦੇ ਕਰਨ ਵਾਲਾ ਨਹੀਂ ਹੈ, ਸਾਰੇ ਇਕੱਠੇ ਹੋ ਕੇ ਹਮਲਾ ਆਪਾਂ ਮਾਰਨਾ, ਗੁਰੂ ਦਾ ਦਿਨ ਮਨਾਉਣਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਗੁਰਗੱਦੀ ਦਿਵਸ 5 ਤਰੀਕ ਨੂੰ ਨਗਰ ਕੀਰਤਨ ਕੱਢਿਆ ਜਾਣਾ। ਜਿੰਨੀਆਂ ਵੀ ਸੰਗਤਾਂ ਟੀਵੀ ਦੇ ਪ੍ਰੋਗਰਾਮ ਤੇ ਹੋਰ YouTube ਤੇ ਸੁਣਦੀਆਂ ਨੇ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਹੁਮ ਹਮਾ ਕੇ ਆਓ, ਤਨ ਤੇ ਮਨ ਤੇ ਧਨ ਦੇ ਨਾਲ ਆ ਕੇ ਸੇਵਾ ਕਰੋ। ਇਹਨਾਂ ਲਫ਼ਜ਼ਾਂ ਨਾਲ ਖਿਮਾ ਦੇ ਜਾਚਕਾਂ, ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। कोई न जाने तुमरा अंत, ऊंचे ते ऊंचा भगवंत। सगल समगरी तुमरै सूतर तारी, तुम ते होए सो आज्ञाकारी। तुमरी गात मित तुम ही जानी, नानक दास सदा कुर्बानी। बोलो जी वाहिगुरु वाहिगुरु। एक ओंकार श्री वाहिगुरु जी की फतेह। श्री भगवती जी सहाय। वार श्री भगवती जी की पातशाही 10वीं। प्रथम भगवती सिमर कै गुरु नानक लई ते आए। फिर अंगद गुर ते अमरदास रामदासे होए सहाय। अर्जन हर गोबिंदनो सिमरो श्री हराय। श्री हर कृष्ण ते आइयै जे डिठा सब दुख जाए। तेग बहादुर सिमरै करनौ निधि आवे धाए। सब थाई होए सहाय। 10वें पातशाह गुरु गोबिंद सिंह साहिब जी सब थाई होए सहाय। 10 पातशाहियां दी जोत श्री गुरु ग्रंथ साहिब जी दे पाठ दीदार का ध्यान करके बोलो जी। 5 प्यारियां 4 साहिबजादियां 40 मुक्तियां हटियां जपियां तपियां। जिन्हां नाम जपिया वंड के छकिया। देख चलाई ते गवाही देख के अंडट कीता। तिन्हां प्यारियां सचियारियां दी कमाई दा ध्यान करके खालसा जी बोलो जी। जिन्हां ਸਿੰਘਾਂ ਸਿੰਘਣੀਆਂ ਧਰਮ ਹੇਤ ਸੀਹ ਦਿੱਤੇ। ਬੰਦ ਬੰਦ ਕਟਵਾਏ। ਖੋਪਰੀਆਂ ਲੋਹਾਈਆਂ ਚੜਖੜੀਆਂ ਤੇ ਚੜੇ ਤਨ ਆਰਿਆਂ ਨਾਲ ਚਰਵਾਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪ੍ਰਥਮ ਹੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਚਿਆ ਰਹਿਤ। ਦੇਗ ਤੇਗ ਫਤਿਹ ਬਿਰਦ ਕੀ ਪੈਂਜ ਪੰਥ ਕੀ ਜੀ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੋਗੇ ਅਟਲ। ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਾਨੀਵਾ ਮਤ ਉੱਚੀ, ਮਤ ਪਾਦੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ। ਆਪਣੇ ਪੰਥ ਦੇ ਸਦਾ ਸਹਾਈ ਦਤਾਰ ਪਿਤਾ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਜੀ, ਖੁੱਲੇ ਦਰਸ਼ਨ ਦਿਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸਤਿਗੁਰੂ ਜੀਓ। ਆਪ ਜੀ ਦੇ ਚਰਨ ਕਮਲਾਂ ਅੰਦਰ ਅਰਦਾਸ ਬੇਨਤੀ ਹੈ ਜੀ। ਪਾਤਸ਼ਾਹ ਜੀਓ ਆਪ ਜੀ ਦੇ ਦਰ ਘਰ ਦੇ ਸੇਵਕ ਪਰਿਵਾਰਾਂ ਵੱਲੋਂ ਪਰਸੋਂ ਰੋਜ਼ ਤੋਂ ਰਖਾਏ ਗਏ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਆਪ ਜੀ ਦੀ ਅਪਾਰ ਕਿਰਪਾ ਰਹਿਮਤ ਦਾ ਸਦਕਾ ਪਾਏ ਗਏ। ਉਪਰੰਤ 8 ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਹਨ। ਪਾਤਸ਼ਾਹ ਜੀਓ ਸੇਵਕਾਂ ਦੀ ਸੇਵਾ ਘਾਲ ਥਾਏ ਪਾਉਣੀ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ। ਉਪਰੰਤ ਦੀਵਾਨ ਸਜਾਏ ਗਏ। ਸਜੇ ਦੀਵਾਨਾਂ ਵਿੱਚ ਇਲਾਹੀ ਅਤੇ ਦਰਗਾਹੀ ਬਾਣੀ ਦੇ ਸ਼ਬਦ ਕੀਰਤਨ ਹੋਏ, ਕਵੀਸ਼ਰੀ ਹੋਈ, ਢਾਡੀ ਵਾਰਾਂ ਗਾਈਆਂ ਗਈਆਂ। ਬਾਣੀ ਪੜ੍ਹਦਿਆਂ ਸੇਵਾ ਕਰਦਿਆਂ ਆਪ ਜੀ ਦੇ ਚਰਨ ਪਰਸਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ। ਸਰਬੱਤ ਸੰਗਤ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨੀਆਂ। ਕਦਮ ਕਦਮ ਲੇਖੇ ਲਾਉਣੇ। ਘਰ ਪਰਿਵਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਆਨੰਦ ਖੇੜੇ ਖੁਸ਼ੀਆਂ ਬਖਸ਼ਿਸ਼ ਕਰਨੀਆਂ ਜੀ। ਸਰਬੱਤ ਸੰਗਤ ਦੀਆਂ ਤਿਲ ਫੁੱਲ ਪਟਾਵਾਂ ਦਰ ਤੇ ਪ੍ਰਵਾਨ ਕਰਨੀਆਂ। ਕਾਰੋਬਾਰਾਂ ਵਿੱਚ ਵਾਧੇ ਕਰਨੇ, ਕਿਰਤ ਕਮਾਈਆਂ ਵਿੱਚ ਬਰਕਤਾਂ ਪਾਉਣੀਆਂ। ਸਰਬੱਤ ਨੂੰ ਦੇ ਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ। ਸ਼ੁਭ ਭਾਵਨਾਵਾਂ ਪੂਰਨ ਕਰਨੀਆਂ ਜੀ। ਪਾਤਸ਼ਾਹ ਜੀਓ ਆਪ ਜੀ ਦੇ ਦਰ ਘਰ ਦੇ ਸੇਵਕ ਮਨਦੀਪ ਸਿੰਘ ਬਿਸਲਾ ਦੀ ਦੇ ਰੋਗਤਾ ਤੰਦਰੁਸਤੀ ਵਾਸਤੇ ਅਰਦਾਸ ਬੇਨਤੀ ਹੈ ਜੀ। ਸੇਵਕ ਨੂੰ ਦੇ ਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ। ਪਾਤਸ਼ਾਹ ਜੀਓ ਸੁਖਬੀਰ ਸਿੰਘ ਧਾਮੀ ਵੱਲੋਂ ਆਪ ਜੀ ਦਾ ਕੋਟਾਨ ਕੋਟ ਧੰਨਵਾਦ ਸ਼ੁਕਰਾਨਾ ਕੀਤਾ ਜਾਂਦਾ। ਆਪ ਜੀ ਨੇ ਸੇਵਕਾਂ ਨੂੰ ਬੱਚੇ ਦੀ ਦਾਤ ਬਖਸ਼ ਕੇ ਨਿਹਾਲ ਕੀਤਾ। ਸੇਵਕ ਪਰਿਵਾਰ ਵੱਲੋਂ ਆਪਣੇ ਬੱਚੇ ਅਰਜਨ ਸਿੰਘ ਧਾਮੀ ਦੇ ਜਨਮ ਦੀ ਖੁਸ਼ੀ ਵਿੱਚ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਹੈ ਜੀ। ਬੱਚੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਕਰੋ ਕਿਰਪਾ ਇਲਾਹੀ ਅਤੇ ਦਰਗਾਹੀ ਫਰਮਾਨ। ਹੁਕਮਨਾਮੇ ਸੁਣਾ ਕੇ ਨਿਹਾਲ ਕਰੋ ਅਤੇ ਹੁਕਮਨਾਮੇ ਤੇ ਚੱਲਣ ਦੀ ਸਮਰੱਥਾ ਬਖਸ਼ਿਸ਼ ਕਰੋ ਜੀ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਆਕਾਲ ਕੀ ਤਬੈ ਚਲਾਇਓ। ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲਬੋ ਚਾਹੇ ਖੋਜ ਸ਼ਬਦ ਮੈਂ। ਰਾਜ ਕਰੇਗਾ ਖਾਲਸਾ ਆਕੀ ਰਹੇ ਨਾ। ਖੁਆਰ ਹੋਏ ਸਾ ਮਿਲेंगे ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ। ਜੋ ਸ਼ਰਦਾ ਕਰ ਸੇਵੰਦੇ ਗੁਰ ਪਾਰੇ ਉਤਾਰਨ। ਖੰਡਾ ਜਾਂ ਕੇ ਹਾਥ ਮੈਂ ਕਲਗੀ ਸੋ ਹੈ। ਸੋ ਹਮਰੀ ਰਖਿਆ ਕਰੇ
ਗੁਰ ਕਲਗੀ ਧਾਰ ਜਗ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਭੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤਹਿ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਣਾਈ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਟੋਡੀ ਮਹਿਲਾ ਪੰਜਵਾਂ। ਹਰ ਬਿਸਰਤ ਸਦਾ ਖੁਆਰੀ, ਤਾਂ ਕੋ ਧੋਖਾ ਕਹਾਂ ਬਿਆਪੈ। ਜਾਂ ਕੋਟ ਤੁਹਾਰੀ, ਹਰ ਬਿਸਰਤ ਸਦਾ ਖੁਆਰੀ। ਤਾਂ ਕੋ ਧੋਖਾ ਕਹਾਂ ਬਿਆਪੈ। ਜਾਂ ਕੋ ਓਟ ਤੁਹਾਰੀ। ਰਹਾਉ ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰ ਜਾਰੀ। ਨਮ ਖੰਡਨ ਕੋ ਰਾਜ ਕਮਾਵੇ, ਅੰਤ ਚਲੇ ਗੋ ਹਰੀ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾਂ ਕੋ ਕਿਰਪਾ ਧਾਰੀ। ਸੋ ਸੁਖੀਆ ਧਨ ਉਸ ਜਨਮਾ, ਨਾਨਕ ਤਿਸ ਬਲਹਾਰੀ। ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾਂ ਕੋ ਕਿਰਪਾ ਧਾਰੀ। ਸੋ ਸੁਖੀਆ ਧਨ ਉਸ ਜਨਮਾ, ਨਾਨਕ ਤਿਸ ਬਲਹਾਰੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਇੱਥੇ ਹੀ ਅੱਜ ਦੇ ਦੀਵਾਨਾਂ ਦੀ ਸਮਾਪਤੀ ਹੈ। ਸ਼ਾਮਾਂ ਨੂੰ 5 ਵਜੇ ਫਿਰ ਦੀਵਾਨ ਸ਼ੁਰੂ ਹੋਣਗੇ। 5 ਵਜੇ ਸੋਹਦਾਰ ਰਹਿਰਾ ਸਾਹਿਬ ਦੇ ਪਾਠ ਉਪਰੰਤ ਦੀਵਾਨ ਸ਼ੁਰੂ ਹੋਣਗੇ। ਸਮੂਹ ਸੰਗਤਾਂ ਨੂੰ ਬੇਨਤੀ ਹੈ ਸ਼ਾਮਾਂ ਦੇ ਦੀਵਾਨਾਂ ਵਿੱਚ ਵੀ ਹਾਜ਼ਰੀਆਂ ਭਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮਹੱਲਾ ਤੀਜਾ। ਹੋਰ ਕੂੜ ਪੜਨਾ ਕੂੜ ਬੋਲਣਾ, ਮਾਇਆ ਨਾਲ ਪਿਆਰ। ਨਾਨਕ ਵੇ ਨਾਵੇਂ ਕੋ ਥਿਰ ਨਹੀਂ, ਪੜ ਪੜ ਹੋਏ ਖਵਾਰ ਪੌੜੀ। ਹਰ ਕੀ ਵਡਿਆਈ ਵੱਡੀ ਹੈ, ਹਰ ਕੀਰਤਨ ਹਰ ਕਾ। ਹਰ ਕੀ ਵਡਿਆਈ ਵੱਡੀ ਹੈ, ਜਾਣਿਆਓ ਹੈ ਧਰਮ ਕਾ। ਹਰ ਕੀ ਵਡਿਆਈ ਵੱਡੀ ਹੈ, ਜਾਂ ਫਲ ਹੈ ਜੀਆ ਕਾ। ਹਰ ਕੀ ਵਡਿਆਈ ਵੱਡੀ ਹੈ, ਜਾਣ ਸੁਣੀ ਕਹਿਆ ਚੁਗਲ ਕਾ। ਹਰ ਕੀ ਵਡਿਆਈ ਵੱਡੀ ਹੈ, ਉਪਛਿਆ ਦਾਨ ਦੇਵ ਕਾ। ਸ਼ਲੋਕ ਮਹਿਲਾ ਤੀਜਾ।
ਹਾਂ ਕਰਦੀ ਸਮੋਈ ਸੰਭੋਗ ਸੈਨਾ ਨਾਲ ਦੋ ਜੈ ਭਾਏ ਦੋ ਪਾਇਆ ਸਭ ਜੋ ਹੀ ਜਮਕਾਲ ਨਾਨਕ ਗੁਰਮੁਖ ਉਪਰੇ ਸਾਚਾ ਨਾਮ ਸੰਭਾਲ ਮਹੱਲਾ ਪਹਿਲਾ ਗੱਲੀਆਂ ਸੇ ਚੰਗੀਆਂ ਆਚਾਰੀ ਬੁਰੀਆਂ ਮਨੁਖ ਸੁਧਾ ਕਾਲੀਆਂ ਬਾਹਰ ਚਿਟਵੀਆਂ ਰੀਸਾਂ ਕਰਹਿ ਤਨਾੜੀਆਂ ਜਿਸੇ ਵੇ ਦਰ ਖੜੀਆਂ ਨਾਲ ਖਸਮੈ ਰਤੀਆਂ ਮਾਨੇ ਸੋ ਰਲੀਆਂ ਹੁੰਦੈ ਤਾਂ ਨਿਤਾਣੀਆਂ ਰਹਿ ਨਿਮਾਨੜੀਆਂ ਨਾਨਕ ਜਨਮ ਸਕਾਰ ਥਾ ਜੇ ਤਿਨ ਕੈ ਸੰਗ ਮਿਲਾ ਪੌੜੀ ਤੂੰ ਆਪੇ ਜਲ ਮੀਨਾ ਹੈ ਆਪੇ ਆਪੇ ਹੀ ਆਪ ਜਾਲ ਤੂੰ ਆਪੇ ਜਾਲ ਬਤਾਏਂਦਾ ਆਪੇ ਵਿੱਚ ਸੇ ਬਾਲ ਤੂੰ ਆਪੇ ਕਮਲੀ ਪਤ ਹੈ ਸੇ ਹੱਥਾਂ ਵਿੱਚ ਗੁਲਾਲ ਤੂੰ ਆਪੇ ਮੋਹ ਕਰਾਏਂਦਾ ਇੱਕ ਨਿਮ ਘੜੀ ਕਰ ਖਿਆਲ ਹਾਰ ਤੁਧ ਬਾਰ ਕਿਛ ਨਹੀਂ ਗੁਰ ਸ਼ਬਦੀ ਵੇਖ ਸਮਾ ਨਿਹਾਲ ਸ਼ਲੋਕ ਮਹਿਲਾ ਤੀਜਾ ਹੁਕਮ ਨ ਜਾਣੈ ਬਹੁਤਾ ਰੋਵੈ ਅੰਦਰ ਤੋਖਾ ਨੀਂਦ ਨ ਸੋਵੈ ਜੇ ਤਨ ਖਸਮੈ ਚਲੈ ਰਜਾਈ ਦਰ ਕਰ ਸੋਭਾ ਮਹਿਲ ਬੁਲਾਈ ਨਾਨਕ ਕਰਮੀਏ ਮਤ ਪਾਈ ਗੁਰ ਪ੍ਰਸਾਦਿ ਸਹਿ ਸਮਾਈ ਮਹੱਲਾ ਤੀਜਾ ਮਨਮੁਖ ਨਾ ਵਿਹੂਣਿਆ ਰੰਗ ਕੁਸੁੰਬਾ ਦੇਖਣਾ ਭੁੱਲ ਇਸ ਕਾ ਰੰਗ ਦਿਨ ਥੋੜਿਆ ਛੋਛਾ ਇਸ ਦਾ ਮੁੱਲ ਦੂਜੇ ਲਗੇ ਪਾਚੂਏ ਮੂਰਖ ਅੰਧ ਗਵਾਰ ਬਿਸ਼ਟਾ ਅੰਦਰ ਕੀਟ ਸੇ ਪੈ ਪਚੇ ਵਾਰ ਹੋਵਾਰ ਨਾਨਕ ਨਾਮ ਰਤੇ ਸੇ ਰੰਗਲੇ ਗੁਰ ਕੈ ਸਹਿ ਸ਼ੋ ਭਾਏ ਭਗਤੀ ਰੰਗ ਨ ਉਤਰੈ ਸਹਿਜੇ ਰਹਿ ਸਮਾਏ ਪੌੜੀ ਸਿਸ਼ਟ ਉਪਾਏ ਸਭ ਤੁਧ ਆਪੇ ਰਿਜਕ ਸੰਭਾਹਿਆ ਇਕ ਵਲ ਛਲ ਕਰਕੇ ਖਾਵਦੇ ਮੋਹ ਕੂੜ ਕੋ ਸਾਥੀ ਢਾਹਿਆ ਤੁਧ ਆਪੇ ਭਾਵੈ ਸੋ ਕਰੇ ਤੁਧ ਤੈ ਕਾ ਮੋਇ ਲਾਇਆ ਇਕ ਨਾ ਸੱਚ ਬੁਝਾਇਆ ਤਿਨਾ ਤੋੜ ਭੰਡਾਰ ਦੇਵਾਇਆ ਹਰ ਚੇਤ ਖਾਏ ਤਿਨਾ ਸਵਲ ਹੈ ਚੇਤਾ ਹੱਥ ਤੜਾਇਆ ਸ਼ਲੋਕ ਮਹਿਲਾ ਤੀਜਾ ਪੜ ਪੜ ਪੰਡਤ ਬੇਦ ਵਖਾਣੇ ਮਾਇਆ ਮੋਹ ਸਵਾਏ ਦੂਜੈ ਭਾਏ ਹਰਿ ਨਾਮ ਵਿਸਾਰਿਆ ਮਨ ਮੂਰਖ ਮਿਲੈ ਸਜਾਏ ਜਿਨ ਜਿਉ ਪਿੰਡ ਦਿੱਤਾ ਤੇ ਕਬੂ ਨ ਚੇਤੈ ਜੋ ਦੇਂਦਾਰ ਇਕ ਸੰਵਾਹੇ ਜਮ ਕਾ ਭਾਗਲੋ ਨ ਕਟਿਐ ਫੇਵਰ ਆਵੇ ਜਾਏ ਨਾਨਕ ਕਿਛੁ ਨ ਸੂਝੈ ਅੰਦਲੇ ਪੂਰਵ ਲਿਖਿਆ ਕਮਾਏ ਪੂਰੇ ਪਾਸ ਸਤਿਗੁਰ ਮਿਲੈ ਸੋ ਦਾਤਾ ਨਾ ਵਸੈ ਮਨ ਆਏ ਸੁਖ ਮਾਣੇ ਸੋ ਪੈਣਣਾ ਸੁਖੇ ਸੁਖ ਵਿਹਾਏ ਨਾਨਕ ਸੋ ਨਾਉ ਮਨੋ ਨਾ ਵਿਸਾਰੀਐ ਜੇ ਦਾ ਸਚੇ ਸੋਭਾ ਪਾਏ ਮਹੱਲਾ ਤੀਜਾ ਸਤਿਗੁਰ ਸੇਵ ਸੋ ਪਾਇਆ ਸਚ ਨਾਮ ਗੁਣ ਤਾਸ ਗੁਰਮਤੀਆਂ ਪਛਾਣਿਆ ਰਾਮ ਨਾਮ ਪ੍ਰਗਾਸ ਸਤੋ ਸਚ ਕਮਾਵਣਾ ਵਡਿਆਈ ਵੱਡੇ ਪਾਸ ਜੀਉ ਪਿੰਡ ਸਭ ਤਿਸ ਕਾ ਸਿਫਤ ਕਰੇ ਅਰਦਾਸ ਸਚੈ ਸ਼ਬਦ ਸਲਾਨਾ ਸੁਖੇ ਸੁਖ ਨਿਵਾਸ ਜਪ ਤਪ ਸੰਜਮ ਮਨੈ ਮਾਹੇ ਬਿਨਾ ਮੈਂ ਤ੍ਰਿਗਨੀ ਵਾਸ ਗੁਰਮਤੀ ਨ ਪਾਈਐ ਮਨ ਮੋਹ ਵਿਨਾਸ਼ ਜੋ ਭਾਵੈ ਤਿਉ ਰਾਖ ਤੋ ਨਾਨਕ ਤੇਰਾ ਦਾਸ ਪੌੜੀ ਸਭ ਕੋ ਤੇਰਾ ਤੂੰ ਸਭ ਸਦਾ ਤੂੰ ਸਭ ਨਾਰਾਸ ਸਭ ਤੁਧ ਪਾਸੋ ਮੰਗਦੇ ਨਿਤ ਕਰ ਅਰਦਾਸ ਜੇ ਤੂੰ ਦੇ ਤੇ ਸਭ ਕਿਛ ਮਿਲੈ ਇਕ ਨਾ ਦੂਰ ਹੈ ਪਾਸ ਤੁਧ ਬਾਝੋਂ ਥੋ ਕੋ ਨਾਹੀ ਜਿਸ ਪਾਸੋਂ ਮੰਗੀਐ ਮਨ ਵੇਖੋ ਕੋ ਨਿਰਜਾਸ ਸਭ ਤੁਧੈ ਨੋ ਸਲਾਹ ਦੇ ਦਰ ਗੁਰਮੁਖਾ ਨੋ ਪ੍ਰਗਾਸ ਸਲੋਕ ਮਹਿਲਾ ਤੀਜਾ ਪਾਂਡਤ ਪੜ ਪੜ ਉੱਚਾ ਕੂਕਦਾ
माया मोह प्यार अंतर ब्रह्म न चीन्ही मन मूरह गवार। दूजै भाई जल पर बोधा न बुझै विचार। बिरथा जन्म गवाया मर जमे वारो वार। महला तीजा जिनी सतगुर सेविया तिन ही नौ पाया। बुझो कर विचार सदा शांसो मन वसै। चुकै कूक उपकार आपहनो भाव खाए। मन निर्मल होवै गुर शब्द ही विचार। नानक शब्द ते से मोत है हर ज्यों हेत प्यार। पौड़ी हर की सेवा सफल है गुरमग पावै थाए। जिस हर भावै ते गुर मिलै सो हर नाम ते आए। गुर शब्दी हर पाई हर पार लगाए। मन रखने न पायो पुछो वेदां जाए। नानक कर की सेवा सो करे जिस लय हर लाय। श्लोक महला तीजा। नानक सो सूरा वरियाम जिन विचों दोष्ट अह करन मारिया। गुरमुख नाम सलाहे जन्म सवारिया। आप हुआ सदा मोह सब कुल निस्तारिया। सोहन साहित्वा नाम प्यारिया। मन हुमरा अहंकार मरण विगाड़िया। सब वर्त हुक्म क्या करें विचारिया। आप दूजै लाख संवेसारिया। नानक बिना मैं सब दुख सुख विसारिया। महला तीजा। गुरपुरै हरि नाम दिड़ाया तिन विचों परम चुकाया। राम नाम हर कीरत गाई कर चानन मग दिखाया। हौ मैं मारे कलव लाग ही अंतर नाम वसाया। गौरमती जम जोई न साकै साचे नाय समाया। सब आपे आप वर्तै करता जो भावै सो नाय लाया। जन नानक नाम ले ता जीवै बिना मैं खिन मर जाया। पौड़ी जो मिलिया हर दीवान स्यो सो सबनी दीवानी मिलिया। जिथै वो जाए तिथै वो सुरखरो। उसकै मोह डिठै सब पापी तरिया। उस अंतर नाम निदान है नामो परवरिया। ना पूजिए न मनिए नाए किल विक सब हिरिया। जिनी नाम ध्याया एक मन एक चित से अस्तर जग रहा। श्लोक महला तीजा। आत्मा देव पूजिए गुर कै सहज सुभाए। आत्मैनु आत्मै दी प्रतीत होए ता घर ही परचा पाए। आत्मा डोल ना डोले गुर कै भाए सवाए। गुर बिन सहज न आवी लो मैल न विचों जाए। खिन पल हर नाम वरसै सब 68 तीर्थ नहाए। सच्चे मैल न लग गई माल लग है दूजै पाए। धोती मूल न उतरै जे 68 तीर्थ नहाए। मन कर्म करे अहंकारी सब दुख दुख कमाए। नानक मैला उजलता थियै जन सतगुर माए समाए। महला तीजा। मन मुख लोग समझाइए कदों समझाया जाए। मन मुखर लाया न रलै पैया किरत विराए। लेवता दोयरा है हुक्मी कार कमाए। गुरमुखी अमृत मन मारिया शब्द कसवटी लाए। मन ही नाल झगड़ा मन ही नाल सथ मन ही मंज समाए। मन जोई 616 सच्चे शब्द सुभाए। अमृत नाम सदभुंची है गुरमुख कार कमाए। विण मन जी होरी नाल लुझना जासी जन्म गवाए। मनमुखी मन हठहारिया कूड़ को सत कमाए। गुर प्रसादी मन जिणे हर से ती लिव लाए। नानक गुरमय सच कमावे मनमुखी आवे जाई। पौड़ी हर के संत सुनो जन पाई। हर सतगुर की एक साखी। जिस तर भाग होवे मुख मस्तक तिन जन लै हृदय राखी। हर अमृत कथा श्रेष्ठ उत्तम गुरबचनी सहजे चाखी।
ਤਹ ਭਇਆ ਪ੍ਰਗਾਸ ਮਿਟਿਆ ਅੰਧਿਆਰਾ। ਜਿਉ ਸੂਰਜ ਰਹਿਣ ਕੇ ਰਾਖੀ, ਅਧਿਸ਼ਟ ਗੋਚਾ ਲਖ ਨਿਰੰਜਨ। ਸੋ ਦੇਖਿਆ ਗੁਰਮੁਖ ਆਖੀ, ਸ਼ਲੋਕ ਮਹਿਲਾ ਤੀਜਾ। ਸਤਿਗੁਰ ਸੇਵੇ ਆਪਣਾ, ਸੋ ਸਿਰ ਲੇਖੈ ਲਾਏ। ਵਿੱਚੋਂ ਆਪ ਗਵਾਏ ਕੈ, ਰਹਿਣ ਸੱਚ ਲਿਵ ਲਾਏ। ਸਤਿਗੁਰ ਜਿਨੀ ਨਾ ਸੇਵਿਓ, ਤਿਨਾ ਬਿਰਥਾ ਜਨਮ ਗਵਾਏ। ਨਾਨਕ ਜੋਤੀ ਭਾਵੈ ਸੋ ਕਰੇ, ਕਹਿਣਾ ਕਿਛੂ ਨਾ ਜਾਏ ਮਹੱਲਾ ਤੀਜਾ। ਮਨ ਵੇਕਾਰੀ ਵੇੜਿਆ, ਵੇਕਾਰ ਹ ਕਰਮ ਕਮਾਏ। ਦੂਜੇ ਭਾਈ ਗਿਆਨੀ ਪੂਜਦੇ, ਦਰਗਹਿ ਮਿਲੈ ਸਜਾਏ। ਆਤਮ ਦੇਹ ਪੂਜੀਐ, ਵਿਣ ਸਤਿਗੁਰ ਬੂਝ ਨ ਪਾਏ। ਜਬ ਤਕ ਸੰਜਮ ਭਾਣਾ, ਸਤਿਗੁਰੂ ਕਾ ਕਰਮ ਹੀ ਪੱਲੇ ਪਾਏ। ਨਾਨਕ ਸੇਵਾ ਸੁਰਤ ਕਮਾਵਣੀ, ਜੋ ਹਰ ਭਾਵੈ ਸੋ ਥਾਏ ਪਾਏ ਪੌੜੀ। ਹਰ ਹਰ ਨਾਮ ਜਪੋ ਮਨ ਮੇਰੇ, ਜਦ ਸਦਾ ਸੁਖ ਹੋਵੈ ਦਿਨ ਰਾਤੀ। ਹਰ ਹਰ ਨਾਮ ਜਪੋ ਮਨ ਮੇਰੇ, ਜਿਤ ਸਿਮਰਤ ਸਭ ਕੇਲ ਵਿਖ ਪਾਪ ਲਹਾਤੀ। ਹਰ ਹਰ ਨਾਮ ਜਪੋ ਮਨ ਮੇਰੇ, ਜਿਤ ਦਾਲਦ ਦੁਖ ਭੁਖ ਸਭ ਲਹਿ ਜਾਤੀ। ਹਰ ਹਰ ਨਾਮ ਜਪੋ ਮਨ ਮੇਰੇ ਹੈ, ਮੋਹ ਗੁਰਮੁਖ ਪ੍ਰੀਤ ਲਗਾਤੀ। ਜਿਤ ਮੁਖ ਭਾਗ ਲਿਖਿਆ ਤੁਰ ਸਾਚੈ, ਹਰ ਤਿਤ ਮੁਖ ਨਾਮ ਜਪਾਤੀ। ਸ਼ਲੋਕ ਮਹਿਲਾ ਤੀਜਾ। ਸਤਿਗੁਰ ਜਿਨੀ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ। ਅੰਤਰ ਗਿਆਨ ਨ ਆਇਓ, ਮਿਰਤ ਗਏ ਸੰਸਾਰ। ਲੱਖ 84 ਫੇਰ ਪਿਆ ਮਰ ਜਮੈ ਹੋਏ ਖਵਾਰ। ਸਤਿਗੁਰ ਕੀ ਸੇਵਾ ਸੋ ਕਰੇ, ਸੁਣੋ ਆਪ ਕਰਾਏ ਸੋਏ। ਸਤਿਗੁਰ ਵਿੱਚ ਨਾਮ ਨਿਧਾਨ ਹੈ, ਕਰਮ ਪ੍ਰਾਪਤ ਹੋਏ। ਸਚ ਰਤੇ ਗੁਰ ਸ਼ਬਦ ਸੋ, ਤਿਨ ਸੱਚੀ ਸਦਾ ਲਿਵ ਹੋਏ। ਨਾਨਕ ਜਿਸਨੂੰ ਮੇਲੇ ਨਾ ਵਿਛੜੈ, ਸਹਿ ਸਮਾਵੈ ਸੋਏ ਮਹੱਲਾ ਤੀਜਾ। ਸੋ ਭਗਉਤੀ ਜੋ ਭਗਵੰਤ ਹੈ ਜਾਣੈ, ਗੁਰ ਪ੍ਰਸਾਦਿ ਆਪ ਜਾਣੈ। ਧਾਵਤ ਰਾਖੈ ਇਕਤ ਘਰ ਆਣੈ, ਜੀਵਤ ਮਰਹਿ ਹਰ ਨਾਮ ਵਖਾਣੈ। ਐਸਾ ਭਗਉਤੀ ਉਤਮ ਹੋਏ, ਨਾਨਕ ਸਹਿ ਸਮਾਵੈ ਸੋਏ ਮਹੱਲਾ ਤੀਜਾ। ਅੰਤਰ ਕਪਟ ਭਗਉਤੀ ਕਾ ਹਾਏ, ਪਾਖੰਡ ਪਾਵਨ ਕਦੇ ਨਾ ਜਾਏ। ਪਰ ਨਿੰਦਾ ਕਰੇ ਅੰਤਰ ਮਲ ਲਾਏ, ਬਾਹਰ ਮਲ ਧੋਵੈ ਮਨ ਕੀ ਜੂੜ ਨਾ ਜਾਏ। ਸਤ ਸੰਗਤ ਸਿਉ ਬਾਧ ਰਚਾਏ, ਅੰਧ ਦੁਖੀਆ ਦੂਜੈ ਭਾਹਿ ਰਚਾਏ। ਹਰ ਨਾਮ ਨ ਚੇਤੈ ਬਹੁ ਕਰਮ ਕਮਾਏ। ਪੂਰਬ ਲਿਖਿਆ ਸੋ ਮੇਟਣਾ ਨਾ ਜਾਏ, ਨਾਨਕ ਮੈਂ ਸਤਿਗੁਰ ਸੇਵੇ ਮੋਖ ਨ ਪਾਏ ਪੌੜੀ। ਸਤਿਗੁਰ ਜਿਨੀ ਧਿਆਇਆ ਸੇ ਕੱਢ ਨਾ ਸਵਾਹੀ, ਸਤਿਗੁਰੂ ਜਿਨੀ ਧਿਆਇਆ ਸੇ ਤ੍ਰਿਪਤ ਕਾਹੀ। ਸਤਿਗੁਰੂ ਜਿਨੀ ਧਿਆਇਆ ਤਿਨ ਜਾਮ ਡਰ ਨਾਹੀ। ਜਿਨ ਕੋ ਹੋਆ ਕਿਰਪਾਲ, ਹਰ ਸੇ ਸਤਿਗੁਰ ਪੈਰੀ ਪਾਹੀ। ਤਿਨ ਐਥੈ ਉਥੈ ਮੁਖ ਉਜਲੇ, ਹਰ ਦਰ ਕੇ ਪੈਂਦੇ ਜਾਈ। ਸ਼ਲੋਕ ਮਹਿਲਾ ਦੂਜਾ। ਜੋ ਸਿਰ ਸਾਈ ਨਾ ਨਿਵੈ, ਸੋ ਸਿਰ ਦੀਜੈ ਡਾਰ। ਨਾਨਕ ਜਿਸ ਪਿੰਜਰ ਮੈਂ ਬਿਰਹਾ ਨਹੀਂ, ਸੋ ਪਿੰਜਰ ਲੈ ਡਾਰ। ਮਹੱਲਾ ਪੰਜਵਾ। ਮੁੰਡੋ ਭੁੱਲੀ ਨਾਨਕਾ, ਫਿਰ ਫਿਰ ਜਨਮ ਮੁਈ ਆਸ। ਕਸਤੂਰੀ ਕੈ ਭੁੱਲੜੈ, ਗੰਦੇ ਡੁੰਮ ਪਈਆਂ ਸਪੌੜੀ। ਸੋ ਐਸਾ ਹਰ ਨਾਮ ਧਿਆਈਐ ਮਨ ਮੇਰੇ, ਜੋ ਸਭਨਾ ਉਪਰ ਹੁਕਮ ਚਲਾਏ। ਸੋ ਐਸਾ ਹਰ ਨਾਮ ਜਪਿਐ ਮਨ ਮੇਰੇ, ਜੋ ਅੰਤੀ ਅਵਸਰ ਲੈ ਛਡਾਏ। ਸੋ ਐਸਾ ਹਰ ਨਾਮ ਜਪਿਐ ਮਨ ਮੇਰੇ, ਜੋ ਮਨ ਕੀ ਤ੍ਰਿਸ਼ਨਾ ਸਭ ਭੁੱਖ ਗਵਾਏ। ਸੋ ਗੁਰਮੁਖ ਨਾਮ ਜਪਿਆ ਵੱਡ ਭਾਗੀ, ਤੇ ਨਿੰਦਕ ਦੁਸ਼ਟ ਸਭ ਪੈਰ ਹੀ ਪਾਏ। ਨਾਨਕ ਨਾਮ ਆਰਾਧ ਸਭਨਾ ਤੇ ਵੱਡਾ, ਸਭ ਨਾਮੈ ਅੱਗੇ ਆਣ ਨਿਵਾਏ। ਸ਼ਲੋਕ ਮਹਿਲਾ ਤੀਜਾ। ਵੇਚ ਕਰੇ ਕਰੂਪ ਕੋ ਲਖਣੀ, ਮਨ ਖੋਟੈ ਕੂੜਿਆਰ। ਫਿਰ ਕੈ ਭਾਣ ਹੈ ਨਾ ਚੱਲੈ, ਹੁਕਮ ਕਰੇਗਾ ਵਾਰ।
ਗੁਰ ਕੈ ਭਾਣੈ ਜੋ ਚੱਲੈ ਸਭ ਦੁਖ ਨਿਵਾਰਨ ਹਾਰ ਲਿਖਿਆ ਮੇਟ ਨਾ ਸਕੀਐ ਜੋ ਧੁਰ ਲਿਖਿਆ ਕਰਤਾਰ ਮਨ ਤਨ ਸੌਂਪੇ ਕੰਤ ਕੋ ਸ਼ਬਦੇ ਧਰੇ ਪਿਆਰ ਬਿਨ ਨਾਮੈ ਕਿਨੇ ਨਾ ਪਾਇਆ ਦੇਖੋ ਹਿਰਦੈ ਵਿਚਾਰ ਨਾਨਕ ਸਾ ਸਵਾਲਿਓ ਸੋ ਲਖਣੀ ਜੇ ਰਾਵੀ ਸਿਰਜਨਹਾਰ ਮਹੱਲਾ ਤੀਜਾ ਮਾਇਆ ਮੋਹ ਗੁਬਾਰ ਹੈ ਤਿਸ ਦਾ ਨਾ ਦਿਸੈ ਉਰਵਾਰ ਨਾ ਪਾਰ ਮਨਮੁਖ ਅਗਿਆਨੀ ਮਹਾ ਦੁਖ ਪਾਇਂਦੀ ਡੂਬੇ ਹਰ ਨਾਮ ਵਿਸਾਰ ਪਲ ਕੇ ਉਠ ਬਹੁ ਕਰਮ ਕਮਾਵੇ ਦੂਜੇ ਪਾਏ ਪਿਆਰ ਸਤਿਗੁਰ ਕੀ ਸੇਵੈ ਆਪਣਾ ਭਉ ਜਲ ਉਤਰੇ ਪਾਰ ਨਾਨਕ ਗੁਰਮੁਖ ਸੱਚ ਸਮਾਵ ਹੈ ਸਚ ਨਾਮ ਔਰ ਧਾਰ ਪੌੜੀ ਹਰ ਜਲ ਥਲ ਮਈਲ ਭਰਪੂਰ ਦੂਜਾ ਨਾਹੇ ਕੋਏ ਹਰਿ ਆਪੈ ਕਰੇ ਨਿਆਉ ਕੂੜਿਆਰ ਸਾ ਮਾਰ ਕਟੋਏ ਸਚਿਆਰਾਂ ਦੇ ਵਡਿਆਈ ਹਰ ਧਰਮ ਨਿਆਉ ਕੀ ਹੋਏ ਸਭ ਹਰ ਕੀ ਕਰੋ ਉਸਤਤ ਜਿਨ ਗਰੀਬ ਅਨਾਥ ਰਾਖ ਲਿਓਏ ਜੈਕਾਰ ਕੀਓ ਧਰਮੀਆਂ ਕਾ ਪਾਪੀ ਕੋ ਡੰਡ ਦਿਓਏ ਸ਼ਲੋਕ ਮਹਿਲਾ ਤੀਜਾ ਮਨਮੁਖ ਮਹਿਲੀ ਕਾਮਣੀ ਕੋ ਲਖਣੀ ਕੁਨਾਰ ਫਿਰ ਛੋੜਿਆ ਕਰ ਆਪਣਾ ਪਰ ਪੁਰਖੇ ਨਾਲ ਪਿਆਰ ਤ੍ਰਿਸ਼ਨਾ ਕਦੇ ਨਾ ਚੁਕਾਈ ਜਲਦੀ ਕਰੇ ਪੁਕਾਰ ਨਾਨਕ ਬਿਨ ਨਾਮੈ ਕਰੂਪ ਕਸੋਣੀ ਪਰ ਹਰ ਛੋੜੀ ਪਤਾਰ ਮਹੱਲਾ ਤੀਜਾ ਸ਼ਵਰਤੀ ਸੁਹਾਗਣੀ ਸਤਿਗੁਰ ਕੈ ਭਾਈ ਪਿਆਰ ਸਦਾ ਰਾਵਹਿ ਪਿਰ ਆਪਣਾ ਸੱਚਾ ਪ੍ਰੇਮ ਪਿਆਰ ਅਤ ਸਵਾਲਿਓ ਸੁੰਦਰੀ ਸ਼ੋਭਾਵੰਤੀ ਨਾਰ ਨਾਨਕ ਨਾਮ ਸੁਹਾਗਣੀ ਮੇਲੀ ਮੇਲਨ ਹਾਰ ਪੌੜੀ ਹਰ ਤੇਰੀ ਸਭ ਕਰੇ ਉਸਤਤ ਜਿਨ ਫਾਥੇ ਕਾਢਿਆ ਹਰ ਤੁਧੋਂ ਕਰੇ ਸਭ ਨਮਸਕਾਰ ਜਿਨ ਪਾਪੈ ਤੇ ਰਾਖਿਆ ਹਰ ਨਿਮਾਣਿਆ ਤੂੰ ਮਾਨ ਹਰ ਡਾਢੀ ਹੂੰ ਤੋ ਡਾਢਿਆ ਹਰ ਅਹੰਕਾਰੀਆਂ ਮਾਰ ਨਿਮਾਏ ਮਨਮੁਖ ਮੂੜ ਸਾਧਿਆ ਹਰ ਭਗਤਾਂ ਦੇ ਵਡਿਆਈ ਗਰੀਬਾਂ ਨਾਥਿਆ ਸ਼ਲੋਕ ਮਹਿਲਾ ਤੀਜਾ ਸਤਿਗੁਰ ਕੈ ਭਾਣੈ ਜੋ ਚੱਲੈ ਤਿਸ ਵਡਿਆਈ ਵੱਡੀ ਹੋਈ ਹਰ ਕਾ ਨਾਮ ਉਤਮ ਮਨ ਵਸੈ ਮੇਟ ਨ ਸਕੈ ਕੋਈ ਕਿਰਪਾ ਕਰੇ ਆਪਣੀ ਕਰਮ ਪ੍ਰਾਪਤ ਹੋਏ ਨਾਨਕ ਕਾਰਨ ਕਰਤੇ ਵਾਸੈ ਗੁਰ ਮੈਂ ਬੂਝੈ ਕੋਈ ਮਹੱਲਾ ਤੀਜਾ ਨਾਨਕ ਹਰ ਨਾਮ ਜਿਨੀ ਆਰਾਧਿਆ ਆਂਦਨ ਹਰ ਲਿਵਤਾਰ ਮਾਇਆ ਬੰਧੀ ਖਸਮ ਕੀ ਤਿਨ ਅੱਗੇ ਕਮਾਵੇ ਕਾਰ ਪੂਰਾ ਪੂਰਾ ਕਰ ਛੋੜਿਆ ਹੁਕਮ ਸਵਾਰ ਨਹਾਰ ਗੁਰ ਪ੍ਰਸਾਦੀ ਜਿਨ ਬੁਝਿਆ ਤਿਨ ਪਾਇਆ ਮੋਖ ਦਵਾਰ ਮਨ ਮੁਖ ਹੁਕਮ ਨ ਜਾਣੀ ਤਿਨ ਮਾਰੇ ਜਮ ਜੰਦਾਰ ਗੁਰਮੁਖ ਜਿਨੀ ਆਰਾਧਿਆ ਤਿਨ ਤਰਿਆ ਭਉ ਜਲ ਸੰਸਾਰ ਸਭ ਔਗਣ ਗੁਣੀ ਮਟਾਇਆ ਗੁਰ ਆਪੇ ਬਖਸ਼ਨ ਹਾਰ ਪੌੜੀ ਹਰ ਕੀ ਭਗਤਾਂ ਪ੍ਰਤੀ ਤਹਾਰ ਸਭ ਕਿਛ ਜਾਣਦਾ ਹਰ ਜੀਵੜ ਨਾਹੀ ਕੋਈ ਜਾਣ ਹਰ ਧਰਮ ਵਿਚਾਰਦਾ ਕਾੜਾ ਅੰਦੇਸਾ ਕਿਉ ਕੀਜੈ ਜਾਂ ਨਾਹੀ ਧਰਮ ਮਾਰਦਾ ਸੱਚਾ ਸਹਿਬ ਸੱਚ ਨਿਆਉ ਪਾਪੀ ਨਰ ਹਰ ਦਾ ਸਲਾਹਿਓ ਭਗਤੋ ਕਰ ਜੋੜ ਹਰ ਭਗਤ ਜਨਤਾਰ ਦਾ ਸ਼ਲੋਕ ਮਹਿਲਾ ਤੀਜਾ ਆਪਣੇ ਪ੍ਰੀਤਮ ਮਿਲ ਰਹਾ ਅੰਤਰ ਖਾਇ ਔਰ ਧਾਰ ਸਾਲਾਹੀ ਸੋ ਪ੍ਰਭ ਸਦਾ ਸਦਾ ਗੁਰ ਕੈ ਹਿਤ ਪਿਆਰ ਨਾਨਕ ਜੇ ਇਸ ਨਦਰ ਕਰੇ ਤੇ ਮਿਲੈ ਸਾਈ ਸੁਹਾਗਣ ਨਾਰ ਮਹੱਲਾ ਤੀਜਾ ਗੁਰ ਸੇਵਾ ਤੇ ਹਰ ਪਾਈਐ ਜਾ ਕੋ ਨਦਰ ਕਰੇ ਮਾਨਸ ਤੇ ਦੇਵਤੇ ਭਏ ਧਿਆਇਆ ਨਾਮ ਹਰੇ ਹਉਮੈ ਮਾਰ ਮਲਾਇਨ ਗੁਰ ਕੈ ਸ਼ਬਦ ਤਰੇ ਨਾਨਕ ਸਹਿ ਸਮਾਇਨ ਹਰਿ ਆਪਣੀ ਕਿਰਪਾ ਕਰੇ ਪੌੜੀ ਹਰ ਆਪਣੀ ਭਗਤ ਕਰਾਏ ਵਡਿਆਈ ਵੇਖਾ ਲੀਨ ਆਪਣੀ ਆਪ ਕਰੇ ਪ੍ਰਤੀਤ ਆਪੇ ਸੇਵ ਘਾਲੀਨ ਹਰ ਭਗਤਾਂ ਨੂੰ ਦਈ ਆਨੰਦ ਥਿਰ ਘਰੀ ਬਹਾਲੀਨ ਪਾਪੀਆਂ ਨੂੰ ਨਾ ਦਈ ਥਿਰ ਰਹਿਣ ਚੁਣ ਨਰਕ ਘੋਰ ਚਾਲੀਨ ਹਰ ਭਗਤਾਂ ਨੂੰ ਦਈ ਪਿਆਰ ਕਰ ਅੰਗ ਨਿਸਤਾਰਿਨ ਸ਼ਲੋਕ ਮਹਿਲਾ ਪਹਿਲਾ ਕਬੁੱਧ ਡੋਮਣੀ ਕੋ ਦਇਆ ਕਸਾਇਨ ਪਰ ਨਿੰਦਾ ਘਟ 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 ਚੂੜੀ ਮੁਠੀ ਕਰੋ ਚੰਡਾਲ
ਕਾਰੀ ਕੱਢੀ ਕਿਆ ਥੀ ਐ ਜਾਂ ਚਾਰੇ ਬੈਠੀਆਂ ਨਾਲ ਸਜ ਸੰਜਮ ਕਰਨੀ ਕਾਰਾ ਨਾਵਣ ਨਾਉ ਜਪਈ ਨਾਨਕ ਅੱਗੇ ਉਤਮ ਸਹੀ ਜੇ ਪਾਪਾ ਪੰਦ ਨਾ ਦਈ ਮਹੱਲਾ ਪਹਿਲਾ ਕਿਆ ਹੰਸ ਕਿਆ ਬਗਲਾ ਜਾਂ ਕੋ ਨਦਰ ਕਰੇ ਜੋ ਤਿਸ ਭਾਵੇ ਨਾਨਕਾ ਕਾਗੋ ਹੰਸ ਕਰੇ ਪੌੜੀ ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ ਕਾਰਜ ਦਏ ਸਵਾਰ ਸਤਿਗੁਰ ਸੱਚ ਸਾਖੀਐ ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਐ ਭੈ ਪੰਜਨ ਮਿਰਵਾਣ ਦਾਸ ਕੀ ਰਾਖੀਐ ਨਾਨਕ ਹਰ ਗੁਣ ਗਾਏ ਅਲਖ ਪ੍ਰਭ ਲਾਖੀਐ ਸ਼ਲੋਕ ਮਹਿਲਾ ਤੀਜਾ ਜਿਉ ਪਿਣ ਸਭ ਤਿਸ ਕਾ ਸਭ ਸੈਂਦਈ ਆਧਾਰ ਨਾਨਕ ਗੁਰਮੁਖ ਸੇਵੀਐ ਸਦਾ ਸਦਾ ਦਾਤਾਰ ਹਾਂ ਬਲਿਹਾਰੀ ਤਿਨ ਕੋ ਜਿਨ ਧਿਆਇਆ ਹੈ ਨਿਰੰਕਾਰ ਉਹਨਾਂ ਕੇ ਮੁਖ ਸਾਧੂ ਜਲੇ ਉਹਨਾਂ ਨੂੰ ਸਭ ਜਦ ਕਰੇ ਨਮਸਕਾਰ ਮਹੱਲਾ ਤੀਜਾ ਸਤਿਗੁਰ ਮਿਲੇ ਉਲਟੀ ਪਈ ਨਾਮ ਦੇ ਖਰਚਿਓ ਖਾਓ 18 ਸਿੱਧੀ ਪਿੱਛੇ ਲੱਗੀਆਂ ਫਿਰਨ ਨਹੀਂ ਕਰ ਵਸੈ ਨਹੀਂ ਥਾਏ ਅਨਹ ਧੁਨੀ ਸਦਵਾਈ ਤੇ ਉਨ ਮਨ ਹਰ ਲਿਵ ਲਾਏ ਨਾਨਕ ਹਰ ਭਗਤ ਨਾ ਕਹਿ ਮਨੁਸੈ ਜਿਨ ਮਸੈ ਲਿਖਿਆ ਤੁਰ ਪਾਏ ਪੌੜੀ ਹਾਂ ਟਾਡੀ ਹਰ ਪ੍ਰਭ ਖਸਮ ਕਾ ਹਰ ਕਹਿ ਦਰ ਆਇਆ ਹਰ ਅੰਦਰ ਸੁਣੀ ਪੁਕਾਰ ਢਾਡੀ ਮੁਖ ਲਾਇਆ ਹਰ ਪੁੱਛਿਆ ਢਾਡੀ ਸਦ ਕੈ ਕੀਤੇ ਅਰਥ ਤੂੰ ਆਇਆ ਨਿਤ ਦੇਵ ਦਾਨ ਦਿਆਲ ਪ੍ਰਭ ਹਰ ਨਾਮ ਤੇ ਆਇਆ ਹਰ ਦਾਤੇ ਹਰ ਨਾਮ ਜਪਾਇਆ ਨਾਨਕ ਪੈ ਨਾਇਆ ਸੁਧ ਮਾਝ ਮਹੱਲਾ ਪੰਜਵਾ ਤੂੰ ਪੇੜ ਸਾਖ ਤੇਰੀ ਫੂਲੀ ਤੂੰ ਸੁਖਮ ਹੁਆ ਅਸਥੂਲੀ ਤੂੰ ਜਲ ਨੇ ਤੂੰ ਫੇਨ ਬੁੱਧ ਵਧਾ ਤੁਧ ਬਿਨ ਅਵਰ ਨ ਭਾਲੀਏ ਜੀਓ ਤੂੰ ਸੂਤ ਮਣੀਏ ਭੀ ਤੂੰ ਹੈ ਤੂੰ ਗੰਠੀ ਮੇਰ ਸਿਰ ਤੂੰ ਹੈ ਆਦ ਮਦ ਅੰਤ ਪ੍ਰਭ ਸੋਈ ਅਵਰ ਨਾ ਕੋਈ ਦਿਖਾ ਲੀਏ ਜੀਓ ਤੂੰ ਨਿਰਗੁਣ ਸਰਗੁਣ ਸੁਖ ਦਾਤਾ ਤੂੰ ਨਿਰਵਾਣ ਰਸੀਆ ਰੰਗ ਰਾਤਾ ਆਪਣੇ ਕਰਤੱਵ ਆਪੇ ਜਾਣੇ ਆਪੇ ਤੁਧ ਸੰਭਾਲੀਏ ਜੀਓ ਤੂੰ ਠਾਕੁਰ ਸੇਵਕ ਪੁਨ ਆਪੇ ਤੂੰ ਗੁਪਤ ਪ੍ਰਗਟ ਪ੍ਰਭ ਆਪੇ ਨਾਨਕ ਦਾਸ ਸਦਾ ਗੁਣ ਗਾਵਾ ਇੱਕ ਭੋਰੀ ਨਦਰ ਨਿਹਾਲੀਏ ਜੀਓ ਮਾਝ ਮਹੱਲਾ ਪੰਜਵਾ ਸਭ ਸੁਬਾਣੀ ਜਤਨਾ ਵਖਾਣੀ ਗੁਰ ਪ੍ਰਸਾਦ ਕਨ ਵਿਰਲੇ ਜਾਣੀ ਧਨ ਸੋ ਵੇਲਾ ਜਿਤ ਹਰ ਗਾਵਤ ਸੁਨਣਾ ਆਏ ਤੇ ਪਰਵਾਨਾ ਜੀਓ ਸੇ ਨੇਤਰ ਪ੍ਰਵਾਨ ਜਿਨੀ ਦਰਸ਼ਨ ਪੇਖਾ ਸੇ ਕਰ ਭਲੇ ਜਿਨੀ ਹਰ ਰਾਜਾ ਸੁਲੇਖਾ ਤੇ ਚਰਨ ਸੁਹਾਵੇ ਜੋ ਹਰ ਮਾਰਗ ਚੱਲੇ ਹੋ ਬਲ ਤਨ ਸੰਗ ਪਛਾਣਾ ਜੀਓ ਸੁਣ ਸਾਜਨ ਮੇਰੇ ਮੀਤ ਪਿਆਰੇ ਸਾਧ ਸੰਖਨ ਮਹਿ ਉਧਾਰੇ ਕਿਲਵੇ ਕਾਟ ਹੋਆ ਮਨ ਨਿਰਮਲ ਮਿਟ ਕੇ ਆਵਣ ਜਾਣਾ ਜੀਓ ਦੋਇ ਕਰ ਜੋੜ ਇੱਕ ਬਿਨੋ ਕਰੀ ਜੇ ਕਰ ਕਿਰਪਾ ਡੁੱਬਦਾ ਪੱਥਰ ਲੀਜਾ ਨਾਨਕੋ ਪ੍ਰਭ ਭਏ ਕਿਰਪਾਲਾ ਪ੍ਰਭ ਨਾਨਕ ਮਨ ਭਾਣਾ ਜੀਓ ਮਾਝ ਮਹੱਲਾ ਪੰਜਵਾ ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ ਜਲਨ ਬੁਝੀ ਸੀਤਲ ਹੋਏ ਮਨੁਆ ਸਤਿਗੁਰ ਕਾ ਦਰਸ਼ਨ ਪਾਏ ਜੀਓ ਸੁਖ ਭਇਆ ਦੁਖ ਦੂਰ ਪਰਾਨਾ ਅੰਤ ਰਸਨ ਹਰ ਨਾਮ ਵਖਾਨਾ ਜਲ ਥਲ ਨੀਰ ਭਰੇ ਸਰ ਸੁਬਰ ਬਿਰਥਾ ਕੋਈ ਨ ਜਾਏ ਜੀਓ ਦਇਆ ਧਾਰੀ ਤਨ ਸਿਰਜਣਹਾਰੇ ਜੀ ਜੰਤ ਸਗਲੇ ਪ੍ਰਤੀ ਪਾਰੇ ਮਿਹਰਬਾਨ ਕਿਰਪਾਲ ਦਿਆਲਾ ਸਗਲੇ ਤ੍ਰਿਪਤ ਅਗਾਏ ਜੀਓ ਵਣ ਤ੍ਰਿਣ ਤ੍ਰਿ ਭਾਵਨ ਕੀ ਤੋਨ ਹਰਿਆ ਕਰਨ ਹਾਰ ਖਨ ਭੀਤਰ ਕਰਿਆ ਗੁਰਮੁਖ ਨਾਨ ਤਿਸੇ ਅਰਾਧੇ ਮਨ ਕੀ ਆਸ ਪੁਜਾਏ ਜੀਓ ਮਾਝ ਮਹੱਲਾ ਪੰਜਵਾ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤੂੰ ਮੇਰਾ ਬੰਧਪ ਤੂੰ ਮੇਰਾ ਭਰਾਤਾ ਤੂੰ ਮੇਰਾ ਰਾਖਾ ਸਭਨੀ ਤਾਈ ਤਾਂ ਭਾਉ ਕਿਹਾ ਕਾੜਾ ਜੀਓ ਤੂੰ ਮੇਰੀ ਕਿਰਪਾ ਤੇ ਤੁਧ ਪਛਾਣਾ ਤੂੰ ਮੇਰੀ ਓਟ ਮੈਂ ਤੇਰਾ ਮਾਣਾ
ਤੁਮਰੀ ਕਿਰਪਾ ਤੇ ਤੁਧ ਪਛਾਣਾ, ਤੂੰ ਮੇਰੀ ਓਟ ਤੂੰ ਹੈ ਮੇਰਾ ਮਾਣਾ, ਤੁਝ ਬਿਨ ਅਵਰ ਦੂਜਾ ਅਵਰ ਨਾ ਕੋਈ, ਸਭ ਤੇਰਾ ਖੇਲ ਅਖਾੜਾ ਜੀਓ। ਜੀ ਜਨ ਸਭ ਤੋਦੂ ਪਾਏ, ਜਿਤ ਜਿਤ ਭਾਣਾ ਤਿਤ ਤਿਤ ਲਾਏ, ਸਭ ਕਿਛ ਕੀਤਾ ਤੇਰਾ ਹੋਵੇ, ਨਾਹੀ ਕਿਛ ਅਸਾੜਾ ਜੀਓ। ਨਾਮ ਧਿਆਏ ਮਹਾ ਸੁਖ ਪਾਇਆ, ਹਰ ਗੁਣ ਗਾਏ ਮੇਰਾ ਮਨ ਸੀਤ ਲਾਇਆ, ਗੁਰ ਪੂਰੇ ਵਜੀ ਵਧਾਈ, ਨਾਨਕ ਜਿਤਾ ਬਿਖਾੜਾ ਜੀਓ। ਮਾਝ ਮਹੱਲਾ ਪੰਜਵਾ। ਜੀ ਪ੍ਰਾਣ ਪ੍ਰਭ ਮਨੇ ਆਧਾਰਾ, ਭਗਤ ਜੀਵੇ ਗੁਣ ਗਾਏ ਅਪਾਰਾ, ਗੁਣ ਨਿਧਾਨ ਅੰਮ੍ਰਿਤ ਹਰ ਨਾਮਾ, ਹਰ ਧਿਆਏ ਧਿਆਏ ਸੁਖ ਪਾਏ ਪਾਇਆ ਜੀਓ। ਮਨਸਾ ਧਾਰ ਜੋ ਕਰਤੇ ਆਵੈ, ਸਾਧ ਸੰਗ ਜਨ ਮਰਨ ਮਿਟਾਵੈ, ਆਸ ਮਨੋਰਥ ਪੂਰਨ ਹੋਵੇ, ਭੇਟਤ ਗੁਰ ਦਰਸਾਇਆ ਜੀਓ। ਅਗਮ ਅਗੋਚਰ ਕਿਛ ਮਿਤ ਨਹੀਂ ਜਾਣੀ, ਸਾਧਕ ਸਿਧ ਧਿਆਵੇ ਗਿਆਨੀ, ਖੁਦੀ ਮਿੱਟੀ ਚੂਕਾ ਪੋਲਾਵਾ, ਗੁਰ ਮਨ ਹੀ ਮੈਂ ਪ੍ਰਗਟਾਇਆ ਜੀਓ। ਆਨੰਦ ਮੰਗਲ ਕਲਿਆਣ ਨਿਦਾਨਾ, ਸੁਖ ਸਹਿਜ ਹਰ ਨਾਮ ਖਾਨਾ, ਹੋਏ ਕਿਰਪਾਲ ਸੁਆਮੀ ਆਪਣਾ, ਨਾਉ ਨਾਨਕ ਘਰ ਮੈਂ ਪਾਇਆ ਜੀਓ। ਮਾਝ ਮਹੱਲਾ ਪੰਜਵਾ। ਸੁਣ ਸੋ ਜੀਵਾ ਸੋਏ ਤੁਮਾਰੀ, ਤੂੰ ਪ੍ਰੀਤਮ ਠਾਕੁਰ ਅਤ ਭਾਰੀ, ਤੁਮਰੇ ਕਰਤਬ ਤੁਮ ਹੀ ਜਾਣੋ, ਤੁਮਰੀ ਓਟ ਗੋਪਾਲਾ ਜੀਓ। ਗੁਣ ਗਾਵਤ ਮਨ ਹਰਿਆ ਹੋਵੇ, ਕਥਾ ਸੁਨਤ ਮਲ ਸਗਲੀ ਖੋਵੈ, ਭੇਟਤ ਸੰਗ ਸਾਧ ਸੰਤਨ ਕੇ, ਸਦਾ ਜਪੋ ਦਇਆਲਾ ਜੀਓ। ਪ੍ਰਭ ਆਪਣਾ ਸਾਹ ਸਾਹ ਸਮਾਰੋ, ਇਹ ਮਤ ਗੁਰ ਪ੍ਰਸਾਦ ਮਨ ਧਾਰੋ, ਤੁਮਰੀ ਕਿਰਪਾ ਤੇ ਹੋਏ ਪ੍ਰਗਾਸਾ, ਸਰਬ ਮਾਇਆ ਪ੍ਰਤਪਾਲਾ ਜੀਓ। ਸਤ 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 ਪ੍ਰਭ ਸੋਈ ਸਦਾ ਸਦਾ, ਸਦ ਆਪੇ ਹੋਈ ਚਲਤ ਤੁਮਾਰੇ ਪ੍ਰਗਟ ਪਿਆਰੇ, ਦੇਖ ਨਾਨਕ ਭਏ ਨਿਹਾਲਾ ਜੀਓ। ਮਾਝ ਮਹੱਲਾ ਪੰਜਵਾ। ਹੁਕਮੀ ਵਰਸਣ ਲਾਗੇ ਮੇਹਾ, ਸਾਜਨ ਸੰਤ ਮਿਲ ਨਾਮ ਜਪੇਹਾ, ਸੀਤਲ ਸਾਂ ਸਹਿ ਸੁਖ ਪਾਇਆ, ਠਾਠ ਪਾਈ ਪ੍ਰਭ ਆਪੇ ਜੀਓ। ਸਭ ਚੁੱਕੇ ਬਹੁਤੋ ਬਹੁਤੋ ਪਾਇਆ, ਕਰ ਕਿਰਪਾ ਪ੍ਰਭ ਸਗਲ ਰਜਾਇਆ, ਦਾਤ ਕਰੋ ਮੇਰੇ ਦਾਤਾਰਾ, ਜੀ ਜਨ ਸਭ ਧਰਾਪੇ ਜੀਓ। ਸੱਚਾ ਸਾਹਿਬ ਸੱਚੀ ਨਾਈ, ਗੁਰ ਪ੍ਰਸਾਦ ਤੇ ਸਦਾ ਤਿਹਾਈ, ਜਨਮ ਮਰਨ ਭੈ ਕਾਟੇ ਮੋਹਾ, ਬਿਨ ਸੇ ਸੋਖ ਸੰਤਾਪੇ ਜੀਓ। ਸਾਸ ਸਾਸ ਨਾਨਕ ਸਲਾਹੇ, ਸਿਮਰਤ ਨਾਮ ਕਾਟੇ ਸਭ ਫਾਹੇ, ਪੂਰ ਨਿਆਸ ਕਰੀ ਗਨ ਭੀਤਰ, ਹਰ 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 ਗੁਣ ਜਾਪੇ ਜੀਓ। ਮਾਝ ਮਹੱਲਾ ਪੰਜਵਾ। ਆਓ ਸੱਜਣ ਸੰਤ ਮੀਤ ਪਿਆਰੇ, ਮਿਲ ਗਾਵੋ ਮਿਲ ਗਾਵੇ ਗੁਣ ਅਬ ਅਗਮਾ ਪਾਰੇ, ਗਾਵਤ ਸੁਨ ਸਭੇ ਹੀ ਮੁਕਤੇ, ਸੋ ਧਿਆਈਏ ਜਿਨ ਹਮ ਕੀਏ ਜੀਓ। ਜਨਮ ਜਨਮ ਕੇ ਕਿਲ ਵਿਖ ਜਾਵੈ, ਮਨ ਚਿੰਦੇ ਸੇ ਹੀ ਫਲ ਪਾਵੈ, ਸਿਮਰ ਸਾਹਿਬ ਸੋ ਸਤ ਸੁਆਮੀ, ਰਿਜਕ ਸਭ ਕੋ ਦੀਏ ਜੀਓ। ਨਾਮ ਜਪਤ ਸਰਬ ਸੁਖ ਪਾਈਏ, ਸਭ ਕੋ ਸਭ ਭਉ ਬਿਨ ਸੇ ਹਰ ਹਰ ਧਿਆਈਏ, ਜਿਨ ਸੇਵਿਆ ਸੋ ਪਾਰ ਗਰਾਮੀ, ਕਾਰਜ ਸਗਲੇ ਥੀਏ ਜੀਓ। ਆਏ ਪਿਆ ਤੇਰੀ ਸਰਣਾਈ, ਜਿਉ ਭਾਵੈ ਤਿਉ ਲਹਿ ਮਲਾਈ, ਕਰ ਕਿਰਪਾ ਪ੍ਰਭ ਭਗਤੀ ਲਾਵੋ, ਸਚ ਨਾਨਕ ਅੰਮ੍ਰਿਤ ਪੀਏ ਜੀਓ। ਮਾਝ ਮਹੱਲਾ ਪੰਜਵਾ। ਭਏ ਕਿਰਪਾਲ ਗੋਬਿੰਦ ਗੋਸਾਈ, ਮੇਘ ਵਰਸੇ ਸਭਨੀ ਥਾਈ, ਦੀਨ ਦਿਆਲ ਸਦਾ ਕਿਰਪਾਲਾ, ਠਾਂਡ ਪਾਈ ਕਰਤਾਰੇ ਜੀਓ। ਆਪਣੇ ਜੀ ਜੰਤ ਪ੍ਰਤਪਾਰੇ, ਜਿਉ ਬਾਰਕ ਮਾਤਾ ਸੰਮਾਰੇ, ਦੁਖ ਭੰਜਨ ਸੁਖ ਸਾਗਰ ਸੁਆਮੀ, ਦੇਤ ਸਗਲ ਆਹਾਰੇ ਜੀਓ। ਜਲ ਥਲ ਪੂਰ ਰਿਹਾ ਮਿਹਰਵਾਨਾ, ਸਦ ਬਲਿਹਾਰ ਜਾਈਏ ਕੁਰਬਾਨਾ, ਰਹਿਣ ਦਿਰਸ ਤੇ ਸਦਾ ਧਿਆਈ, ਜੇ ਖਿਨ ਮੈਂ ਸਗਲ ਉਧਾਰੇ ਜੀਓ। ਰਾਖ ਲੀਏ ਸਗਲੇ ਪ੍ਰਭ ਆਪੇ, ਉਤਰ ਗਏ ਸਭ ਸੂਖ ਸੰਤਾਪੇ, ਨਾਮ ਜਪਤ ਮਨ ਤਨ ਹਰਿਆਵਲ, ਪ੍ਰਭ ਨਾਨਕ ਨਦਰ ਨਿਹਾਰੇ ਜੀਓ। ਮਾਝ ਮਹੱਲਾ ਪੰਜਵਾ। ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੋ ਅਸਥਲ ਸੋਇਨ ਚੌਬਾਰੇ, ਜਿੱਥੇ ਨਾਮ ਨਾ ਜਪੀਏ ਮੇਰੇ ਗੋਬਿੰਦ, ਸੇਈ ਨਗਰ ਉਜਾੜੀ ਜੀਓ। ਹਰ ਰੁਖੀ ਰੋਟੀ ਖਾਏ ਸੰਭਾਲੇ, ਹਰ ਅੰਤਰ ਬਾਹਰ ਨਦਰ ਨਿਹਾਲੇ, ਖਾਏ ਖਾਏ ਕਰੇ ਬਦ ਫੈਲੀ, ਜਾਣ ਵਿਸੂ ਕੀ ਵਾੜੀ ਜੀਓ। ਸੰਤਾਂ ਸੇਤੀ ਰੰਗ ਨਾ ਲਾਏ, ਸਾਖਤ ਸੰਗ ਵੇ ਕਰਮ ਕਮਾਏ, ਦੁਰਲਭ ਦੇਖ ਹੋਈ ਅਗਿਆਨੀ, ਜੜ ਆਪਣੀ ਆਪ ਉਪਾੜੀ ਜੀਓ। ਤੇਰੀ ਸ਼ਰਨ ਮੇਰੇ ਦੀਨ ਦਿਆਲਾ, ਸੁਖ ਸਾਗਰ ਮੇਰੇ ਗੁਰ ਗੋਪਾਲਾ, ਕਰ ਕਿਰਪਾ ਨਾਨਕ ਗੁਣ ਗਾਵੈ, ਰਾਖੋ ਸ਼ਰਮ ਅਸਾੜੀ ਜੀਓ। ਮਾਝ ਮਹੱਲਾ ਪੰਜਵਾ। ਠਾ ਚਰਨ ਠਾਕੁਰ ਕੇ ਹਿਰਦੈ ਸਮਾਣੇ, ਕਲ ਕਲੇਸ਼ ਸਭ ਦੂਰ ਪਆਣੇ, ਸਾਧ ਸੁਖ ਸਹਿਜ ਤੁਨ ਉਪਜੀ, ਸਾਧੂ ਸੰਗ ਨਿਵਾਸਾ ਜੀਓ। ਲਾਗੀ ਪ੍ਰੀਤ ਨ ਟੂਟੈ ਮੂਲੇ, ਹਰ ਅੰਮ੍ਰਿਤ ਬਾਹਰ, ਹਰ ਅੰਤਰ ਬਾਹਰ ਰਹਾ ਭਰਪੂਰੇ, ਸਿਮਰ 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 ਸੁਗੁਣ ਗਾਵਾਂ, ਕਾਟੀ ਜਮ ਕੀ ਫਾਸਾ ਜੀਓ।
ਅੰਮ੍ਰਿਤ ਵਰਖੇ ਅਨਹਦ ਬਾਣੀ ਮਨ ਤਨ ਅੰਤਰ ਸਾਂਤ ਸਮਾਣੀ ਤ੍ਰਿਪਤ ਅਗਾਏ ਰਹੇ ਜਨ ਤੇਰੇ ਸਤਿਗੁਰ ਕੀਆ ਦਿਲਾਸਾ ਜੀਓ ਜਿਸ ਕਾ ਸਾਥ ਤੇ ਫਲ ਪਾਇਆ ਕਰ ਕਿਰਪਾ ਪ੍ਰਭ ਸੰਗ ਮਿਲਾਇਆ ਆਉਣ ਜਾਣ ਰਹੇ ਵਡ ਭਾਗੀ ਨਾਨਕ ਪੂਰਨੇ ਆਸਾ ਜੀਓ ਮਾਝ ਮਹੱਲਾ ਪੰਜਵਾ ਮੀਂਹ ਪਿਆ ਪਰਮੇਸ਼ਰ ਪਾਇਆ ਜੀ ਜਨ ਸਭ ਸੁਖੀ ਵਸਾਇਆ ਗਿਆ ਕਲੇਸ਼ ਭਇਆ ਸੁਖ ਸਾਚਾ ਹਰ ਹਰ ਨਾਮ ਸੰਭਾਲੀ ਜੀਓ जिसके सेत इन्हीं प्रतिपारे पार ब्रह्म प्रभ कहे रखवारे सुनी बेनंती ठाकुर मेरे पूरन होई काली जियो सर्ब जिया को देवन हारा गुर प्रसादी नदर निहारा जल थल मैल सब तृप्ताने साधु चरण पखाली जियो मन की इच्छ पुजावन हारा सदा सदा जाई बलिहारा नानक दान किया दुख भंजन रत्ते रंग रसाली जियो माज महला पंजवा मन तन तेरा तन पी तेरा तू ठाकुर स्वामी प्रभ मेरा जियो पिंड सब रास तुम्हारी तेरा जोर गोपाला जियो सदा सदा तू है सुखदाई निव निव लागा तेरी पाई घर कमावा जे तुद पावा जा तू दे दयाला जियो प्रभ तुम ते लहना तू मेरा गहना जो तू दे सोई सुख सहना जिथे रखे बैकुंठ तिथाई तू सबना के प्रतिपाला जियो सिमर सिमर नानक सुख पाया आठ पहर तेरे गुण गाया सगल मनोरथ पूर्ण होए कदे न होए दुखाला जियो माज महला पंजवा पार ब्रह्म प्रभ मेघ पटाया जल थल महिल दह दिस वरसाया शांत भई बुझी सब तृष्णा अंध भया सब ठाई जियो सुखदाता दुख भंजन हारा आपे बख्श करे जी सारा अपने कीते नू आप प्रतिपाले पै पैरी तिसे मनाई जियो जाकी सरन पया गत पाइए सास सास हर नाम ध्याईऐ तिस बिन होर न दूजा ठाकुर सब तिसे किया जाई जियो मान तेरा तेरा मान तान प्रभ तेरा तू सच्चा साहब गुणी गहेरा नानक दास कहे बेनंती आठ पैर तू ध्याई जियो माज महला पंजवा सभे सुख भये प्रभ तुठे गुरपूरे के चरण मन मुठे सहज समाध लगी लिवे अंतर सो रस सोई जाना जियो अगम अगोचर साहिब मेरा घट घट अंतर वरतै नेरा सदा अलिप्त जी का दाता को विरला आप पछाणै जियो प्रभ मिलने की यह निशानी मन इको सच्चा हुक्म पछाणी सहज संतोख सदा तृप्ता से अंध खसम कै भाणे जियो हथी दीती प्रभ देवन हारै जन्म मरण भो रोग सब निवारे नानक दास किए प्रभ अपने हर कीर्तन रंग माणे जियो माज महला पंजवा कीने दया गोपाल गोसाई गुर के चरण बसे मन माही अंगीकार किया तन करते दुख का टिड्डे राटाया जियो मन तन वस्या साचा सोई बिखड़ा था न दिसै कोई दूत दुसुन सब सज्जन होए एको स्वामी आहया जियो जो कुछ करे सो आपे आपै बुद्ध सियाण बकिशु न जापै अपने संतां नूं आप सहाई प्रभ परम भुलावा लाहिया जियो चरण कमल जन का आधारो आठ पैर राम नाम अवापारो सहज आनंद गावे गुण गोविंद प्रभ नानक सर्व समाया जियो माज महला पंजवा जो सच मंदर जित सच ध्याईए सो हृदा सुहेला जित हर गुण गाईऐ सा धरत सुहावी जित वसे हर जन सच्चे सच्चे नाम विटों कुर्बानो जियो सच वडाई कीम न पाई कुदरत कर्म न कहना जाई ध्याय ध्याय जीवे जन तेरे सच शब्द मन माणो जियो सच सलाण वड भागी पाइए गुर प्रसादी हर गुण गाइए रंग रते तेरे तुद भावे सच नाम निशाणो जियो सच्चे अंत न जानै कोई थान तन अंतर सच्चा सोई नानक साची ध्याइए सद ही अंतर जामी जानो जियो माज महला पंजवा रैन सुहावड़ी दिन सुहेला जब अमृत नाम संत संग मेला घड़ी मूल सिमरत पल वंजे जीवन सफल तिथाई जियो सिमरत नाम दोख सब लाथे अंतर बाहर हर प्रभ साथे भै भो भरम खोया गुरपूरे देखा सबनी जाही जियो प्रभ समरथ वड ऊंचो पारा नौ दिन नाम परे भंडारा
ਆਦਿ ਅੰਤ ਪ੍ਰਭ ਸੋਈ, ਦੂਜਾ ਲਵੇ ਨਾ ਲਾਈ ਜੀਓ। ਕਰ ਕਿਰਪਾ ਮੇਰੇ ਦੀਨ ਦਇਆਲਾ, ਜਾਚਕ ਜਾਚੈ ਸਾਧਰ ਵਾਲਾ। ਦੇਹ ਦਾਨ ਨਾਨਕ ਜਨ ਮੰਗੇ, ਸਦਾ ਸਦਾ ਹਰ ਧਿਆਈ ਜੀਓ। ਮਾਝ ਮਹੱਲਾ ਪੰਜਵਾ। ਇੱਥੇ ਤੂੰ ਹੈ ਆ ਗਏ ਆਪੇ, ਜੀ ਜੰਤਰ ਸਭ ਤੇਰੇ ਥਾਪੇ। ਤੁਧ ਬਿਨ ਅਵਰ ਨ ਕੋਈ ਕਰਤੇ, ਮੈਂ ਧਰ ਓਟ ਤੁਮਾਰੀ ਜੀਓ। ਰਸਨਾ ਜਪ ਜਪ ਜੀਵੇ ਸੁਆਮੀ, ਪਾਰ ਬ੍ਰਹਮ ਪ੍ਰਭ ਅੰਤਰ ਜਾਮੀ। ਜਿਨ ਸੇਵਿਆ ਤਿਨਹੀ ਸੁਖ ਪਾਇਆ, ਸੋ ਜਨਮ ਨ ਜੂਏ ਹਾਰੀ ਜੀਓ। ਨਾਮ ਅਵਖਦ ਜਿਨ ਜਨ ਤੇਰੇ ਪਾਇਆ, ਜਨਮ ਜਨਮ ਕਾ ਰੋਗ ਗਵਾਇਆ। ਹਰ ਕੀਰਤਨ ਗਾਵੋ ਦਿਨ ਰਾਤੀ, ਸਫਲ ਏਹਾ ਕਾਰੀ ਜੀਓ। ਦ੍ਰਿਸ਼ਤਾਰ ਆਪਣਾ ਦਾਸ ਸਵਾਰਿਆ, ਘਟ ਘਟ ਅੰਤਰ ਪਾਰ ਬ੍ਰਹਮ ਨਮਸਕਾਰਿਆ। ਇੱਕ ਸਵੈਣ ਹੋਰ ਦੂਜਾ ਨਾਹੀ, ਬਾਬਾ ਨਾਨਕ ਇਹ ਮਤ ਸਾਰੀ ਜੀਓ। ਮਾਝ ਮਹੱਲਾ ਪੰਜਵਾ। ਮਨ ਤਨ ਰਤਾ ਰਾਮ ਪਿਆਰੇ, ਸਰਬਸ ਦੀਜੇ ਆਪਣਾ ਵਾਰੇ। ਆਠ ਪਹਿਰ ਗੋਬਿੰਦ ਗੁਣ ਗਾਈਏ, ਬਿਸਰ ਨ ਕੋਈ ਸਾਸਾ ਜੀਓ। ਸੋਈ ਸਾਜਨ ਮੀਤ ਪਿਆਰਾ, ਰਾਮ ਨਾਮ ਸੰਗ ਸਾਧ ਸੰਗ ਵਿਚਾਰਾ। ਸਾਧੂ ਸੰਗ ਤਰੀਜੇ ਸਾਗਰ, ਕੱਟੀਏ ਜਮ ਕੀ ਫਾਸਾ ਜੀਓ। ਚਾਰ ਪਦਾਰਥ ਹਰ ਕੀ ਸੇਵਾ, ਭਾਰ ਜਾਤ ਜਬ ਅਲਖ ਅਭੇਵਾ। ਕਾਮ ਕ੍ਰੋਧ ਕਿਲਬੇ ਗੁਰ ਕਾਟੇ, ਪੂਰਨ ਹੋਈ ਆਸਾ ਜੀਓ। ਪੂਰਨ ਭਾਗ ਭਏ ਜਿਸ ਪ੍ਰਾਣੀ, ਸਾਧ ਸੰਗ ਮਿਲੇ ਸਾਰੰਗ ਪਾਣੀ। ਨਾਨਕ ਨਾਮ ਵਸਿਆ ਜਿਸ ਅੰਤਰ, ਪ੍ਰਵਾਨ ਗ੍ਰਿਫਤ ਉਦਾਸਾ ਜੀਓ। ਮਾਝ ਮਹੱਲਾ ਪੰਜਵਾ। ਸਿਮਰਤ ਨਾਮ ਹਿਰਦੇ ਸੁਖ ਪਾਇਆ, ਕਰ ਕਿਰਪਾ ਭਗਤੀ ਪ੍ਰਗਟਾਇਆ। ਸੰਤ ਸੰਗ ਮਿਲ ਹਰ ਹਰ ਜਪਿਆ, ਬਿਨ ਸੇ ਆਲਸ ਰੋਗਾ ਜੀਓ। ਜਾ ਕੈ ਗ੍ਰਹਿ ਨਵ ਨਿਧ ਹਰ ਭਾਈ, ਤਿਸ ਮਿਲਿਆ ਜਿਸ ਪੁਰਬ ਕਮਾਈ। ਗਿਆਨ ਧਿਆਨ ਪੂਰਨ ਪਰਮੇਸ਼ਰ, ਸਾ ਪ੍ਰਭ ਸਭਨਾ ਗੱਲਾਂ ਜੋਗਾ ਜੀਓ। ਖਿਨ ਮੈਂ ਥਾਪ ਥਾਪਣ ਹਾਰਾ, ਆਪੇ ਕੰਤੀ ਆਪ ਪਸਾਰਾ। ਲੇਪ ਨਹੀਂ ਜਗ ਜੀਵਨ ਦਾ, ਤੇ ਦਰਸ਼ਨ ਡਿਠੇ ਲੈਣ ਵਜੋਗਾ ਜੀਓ। ਅੰਚਨ ਲਾਏ ਸਭ ਸਿਸ਼ਟ ਤਰਾਈ, ਆਪਣਾ ਨਾਮ ਆਪ ਜਪਾਈ। ਗੁਰ ਬੋਹਿਤ ਪਾਇਆ ਕਿਰਪਾ ਤੇ, ਨਾਨਕ ਧੁਰ ਸੰਜੋਗਾ ਜੀਓ। ਮਾਝ ਮਹੱਲਾ ਪੰਜਵਾ। ਸੋਈ ਕਰਨਾ ਜੀ ਆਪ ਕਰਾਏ, ਜਿੱਥੇ ਰੱਖੇ ਸਾਂ ਭਲੀ ਜਾਏ। ਸੋਈ ਸਿਆਣਾ ਸੋ ਪਤਵੰਤਾਰ, ਹੁਕਮ ਲਗੇ ਜਿਸ ਮੀਠਾ ਜੀਓ। ਸਭ ਪਰੋਈ ਇਕਤ ਧਾਗਾ, ਜਿਸ ਲਾਏ ਲਏ ਸੋ ਚਰਣੀ ਲਾਗਾ। ਊਂਦ ਕਵਲ ਜਿਸ ਹੋਏ, ਪ੍ਰਗਾਸਾ ਤਿਨ ਸਰਬ ਨਿਰੰਜਨ ਡੀਠਾ ਜੀਓ। ਤੇਰੀ ਮਹਿਮਾ ਤੂੰ ਹੈ ਜਾਣੇ, ਆਪਣਾ ਆਪ ਤੂੰ ਆਪ ਪਛਾਣੈ। ਹੋ ਬਲਹਾਰੀ ਸੰਤਨ ਤੇਰੇ, ਜਿਨ ਕਾਮ ਕ੍ਰੋਧ ਲੋਭ ਪੀਠਾ ਜੀਓ। ਤੂੰ ਨਰਵੈਰ ਸੰਤ ਤੇਰੇ ਨਿਰਮਲ, ਜਿਨ ਦੇਖੇ ਸਭ ਉਤਰੇ ਕਲਮਲ। ਨਾਨਕ ਨਾਮ ਧਿਆਏ ਧਿਆਏ ਜੀਵੈ, ਬਿਨ ਸਿਆ ਭਰਮ ਭਉ ਢੀਠਾ ਜੀਓ। ਮਾਝ ਮਹੱਲਾ ਪੰਜਵਾ। ਝੂਠਾ ਮੰਗਣ ਜੇ ਕੋਈ ਮੰਗੈ, ਤਿਸ ਕੋ ਮਰਤੇ ਘੜੀ ਨ ਲਾਗੈ। ਪਾਰ ਬ੍ਰਹਮ ਜੋ ਸਾਧੀ ਸੇਵੈ, ਸੋ ਗੁਰ ਮਿਲ ਨਿਸ਼ਚਲ ਕਹਿਣਾ। ਪ੍ਰੇਮ ਭਗਤ ਜਿਸ ਕੇ ਮਨ ਲਾਗੀ, ਗੁਣ ਗਾਵੇ ਅੰਧ ਨਿਤ ਜਾਗੀ। ਬਾਹ ਪਕੜ ਤੇ ਸੁਆਮੀ ਮਿਲੈ, ਜਿਸ ਕੇ ਮਸਤਕ ਲਹਿਣਾ। ਚਰਨ ਕਮਲ ਭਗਤਾ ਮਨ ਉਠੇ, ਬਿਨ ਪਰਮੇਸ਼ਰ ਸਗਲੇ ਮੁੱਠੇ। ਸੰਤ ਜਨਾ ਕੀ ਧੂੜ ਨਿਤ ਬਾਂਛੇ, ਨਾਮ ਸੱਚੇ ਕਾ ਕਹਿਣਾ। ਉਠਤ ਬੈਠਤ ਹਰ ਹਰ ਗਾਈਐ, ਜੇ ਸਿਮਰਤ ਵਰ ਨਿਸ਼ਚਲ ਪਾਈਐ। ਨਾਨਕ ਪ੍ਰਭ ਹੋਏ ਦਿਆਲਾ, ਤੇਰਾ ਕੀਤਾ ਸਹਿਣਾ। ਰਾਗ ਮਾਝ ਅਸ਼ਟਪਦੀਆਂ। ਮਹੱਲਾ ਪਹਿਲਾ। ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਬਦ ਰੰਗਾਏ ਹੁਕਮ ਸਮਾਏ, ਸੱਚੀ ਦਰਗਾਹ ਮਹਿਲ ਬੁਲਾਏ। ਸੱਚੇ ਦੀਨ ਦਇਆਲ ਮੇਰੇ ਸਹਿਬਾ, ਸੱਚੇ ਮਨ ਪਤੀ ਆਵਣਿਆ। ਹਉ ਵਾਰੀ ਜਿਉ ਵਾਰੀ ਸ਼ਬਦ ਸੁਹਾਵਣਿਆ। ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਗੁਰਮਤੀ ਮਨ ਵਸਾਵਣਿਆ। ਰਹਾਉ ਨਾ ਕੋ ਮੇਰਾ ਹੋ ਕਿਸ ਕੇਰਾ, ਸਾਚਾ ਠਾਕੁਰ ਤਿਰ ਭਾਵਨ ਮੇਰਾ ਹੋ। ਮੈਂ ਕਰ ਕਰ ਜਾਏ ਕਨੇਰੀ, ਕਰ ਅਵਗਣ ਪਛੋਤਾਵਣਿਆ। ਹੁਕਮ ਪਛਾਣੈ ਸੋ ਹਰ ਗੁਣ ਵਖਾਣੈ। ਗੁਰ ਕੇ ਸ਼ਬਦ ਨਾਮ ਨਿਸ਼ਾਨੈ। ਸਭਨਾ ਕਾ ਦਰ ਲੇਖਾ ਸੱਚੇ, ਛੂਟਸ ਨਾਮ ਸੁਹਾਵਣਿਆ। ਮਨ ਮਾ ਕੂਲਾ ਠੌਰ ਨ ਪਾਏ, ਜਮਦਰ ਬੱਧਾ ਚੋਟਾ ਖਾਏ। ਬਿਨ ਨਾਵੈ ਕੋ ਸੰਗ ਨ ਸਾਥੀ, ਮੁਕਤੀ ਨਾਮ ਤੇ ਹਾਵਣਿਆ। ਸਾਖਤ ਕੂੜੇ ਸੱਚ ਨ ਭਾਵੈ, ਦੁਬਦਾ ਬਾਧਾ ਆਵੈ ਜਾਵੈ। ਲਿਖਿਆ ਲੇਖ ਨ ਮੇਟੇ ਕੋਈ, ਗੁਰਮੁਖ ਮੁਕਤ ਕਰਾਵਣਿਆ।
ਪੇੜੀਏ ਬਿਰ ਜਾਤੋ ਨਾਹੀ ਝੂਠ ਬਚੁੰਨੀ ਰੋਵੇ ਤਾਹੀ ਅਵਗਣ ਮੁਠੀ ਮੈਲ ਨਾ ਪਾਏ ਅਵਗਣ ਗੁਣ ਬਖਸ਼ਾਵਣਿਆ ਪੇੜੀਏ ਜਨ ਜਾਤਾ ਪਿਆਰਾ ਗੁਰਮੁਖ ਬੂਝੇ ਤਤ ਵਿਚਾਰਾ ਆਵਣ ਜਾਣਾ ਠਾਕ ਰਹਾਏ ਸੱਚੇ ਨਾਮ ਸਮਾਵਣਿਆ ਗੁਰਮੁਖ ਪੂਜੇ ਅਕਥ ਕਹਾਵੇ ਸੱਚੇ ਠਾਕੁਰ ਸਾਚੋ ਭਾਵੈ ਨਾਨਕ ਸੱਚ ਕਹੇ ਬੇਨੰਤੀ ਸੱਚ ਮਿਲੇ ਗੁਣ ਗਾਵਣਿਆ ਮਾਝ ਮਹੱਲਾ ਤੀਜਾ ਘਰ ਪਹਿਲਾ ਕਰਮ ਹੋਵੇ ਸਤ ਗੁਰੂ ਮਿਲਾਏ ਸੇਵਾ ਸੁਰਤ ਸ਼ਬਦ ਚਿਤ ਲਾਏ ਹਉਮੈ ਮਾਰ ਸਦਾ ਸੁਖ ਪਾਇਆ ਮਾਇਆ ਮੋਹ ਚੁਕਾਵਣਿਆ ਹਉ ਵਾਰੀ ਜਿਉ ਵਾਰੀ ਸਤਿਗੁਰ ਕੇ ਬਲਿਹਾਰਣਿਆ ਗੁਰਮਤੀ ਪ੍ਰਗਾਸ ਹੋਆ ਜੀ ਅੰਦਨ ਹਰ ਗੁਣ ਗਾਵਣਿਆ ਰਹਾਉ ਤਨ ਮਨ ਖੋਜੇ ਤਾਂ ਨਾਉ ਪਾਏ ਧਾਤ ਰਾਖੈ ਠਾਕ ਰਹਾਏ ਗੁਰ ਕੀ ਬਾਣੀ ਅੰਦਨ ਗਾਵੇ ਸਹਜੇ ਭਗਤ ਕਰਾਵਣਿਆ ਇਸ ਕਾਇਆ ਅੰਦਰ ਵਸਤ ਸੰਖਾ ਗੁਰਮੁਖ ਸਾਚ ਮਿਲੇ ਤਾਂ ਵੇਖਾਂ 9 ਦਰਵਾਜੇ 10ਵੇਂ ਮੁਕਤਾ ਆਨੰਦ ਸ਼ਬਦ ਵਜਾਵਣਿਆ ਸੱਚਾ ਸਾਹਿਬ ਸੱਚੀ ਨਾਈ ਗੁਰ ਪ੍ਰਸਾਦੀ ਮਨ ਵਸਾਈ ਅੰਦਨ ਸਦਾ ਰਹੇ ਰੰਗ ਰਾਤਾ ਦਰ ਸੱਚੇ ਸੋਜੀ ਪਾਵਣਿਆ ਪਾਪ ਪੁੰਨ ਕੀ ਸਾਰ ਨਾ ਜਾਣੇ ਦੂਜੇ ਲਾਗੀ ਭਰਮ ਭੁਲਾਣੀ ਅਗਿਆਨੀ ਅੰਧਾ ਮਗ ਨਾ ਜਾਣੈ ਫਿਰ ਆਵਣ ਜਾਵਣਿਆ ਗੁਰ ਸੇਵਾ ਤੇ ਸਦਾ ਸੁਖ ਪਾਇਆ ਹਉਮੈ ਮੇਰਾ ਠਾਕ ਰਹਾਇਆ ਗੁਰ ਸਾਖੀ ਮਿਟਿਆ ਅੰਧਿਆਰਾ ਬਜਰ ਕਪਾਟ ਖੁਲਾਵਣਿਆ ਹਉਮੈ ਮਾਰ ਮਨ ਵਸਾਇਆ ਗੁਰ ਚਰਣੀ ਸਦਾ ਚਿਤ ਲਾਇਆ ਗੁਰ ਕਿਰਪਾ ਤੇ ਮਨ ਤਨ ਨਿਰਮਲ ਨਿਰਮਲ ਨਾਮ ਧਿਆਵਣਿਆ ਜੀਵਨ ਮਰਨਾ ਸਭ ਤੂਦਾ ਤਾਈ ਜਿਸ ਬਖਸ਼ੇ ਤਿਸ ਦੇ ਵਡਿਆਈ ਨਾਨਕ ਨਾਮ ਧਿਆਏ ਸਦਾ ਤੂੰ ਜੰਮਣ ਮਰਨ ਸਵਾਰਣਿਆ ਜੋ ਸਚ ਲਾਗੇ ਸੇ ਅੰਦਿਨ ਜਾਗੇ ਦਾ ਸੱਚਾ ਸੋਭਾ ਪਾਵਣੇ ਰਹਾਓ ਆ ਸੁਣੈ ਤੇ ਆਪੇ ਵੇਖੈ ਜਿਸਨੂੰ ਦਲ ਕਰੇ ਸੋਈ ਜਨ ਲੇਖੈ ਆਪੇ ਲਾਇ ਲਏ ਸੋ ਲਾਗੈ ਗੁਰਮੁਖ ਸੱਚ ਕਮਾਵਣਿਆ ਜਿਸ ਆਪ 부ਝਾਏ ਜਿਸ ਆਪ ਲਾਇ ਸੁ ਕਿਤੈ ਅਤ ਪਾਏ ਪੂਰ ਲਿਖਿਆ ਸੋ ਮਿਟਣਾ ਨਾ ਜਾਏ ਜਿਨ ਸਤ ਗੁਰ ਮਿਲਿਆ ਸਿਵਰ ਭਾਗੀ ਪੂਰੇ ਕਰਮ ਮਿਲਾਵਣਿਆ ਪਈੜੈ ਤਨ ਅੰਦਿਨ ਸੁੱਤੀ ਕੰਤ ਵਿਸਾਰੀ ਅਵਗਣ ਮੁੱਤੀ ਅੰਦਿਨ ਸਦਾ ਫਿਰੈ ਬਿਲਾਂਦੇ ਬਿਨ ਪਰ ਨੀਂਦ ਨਾ ਪਾਵਣਿਆ ਪਈੜੈ ਸੋਦਾਤਾ ਜਾਤਾ ਹਉਮੈ ਮਾਰਗੋ ਸ਼ੁਧ ਪਛਾਤਾ ਸੇਜ ਸੁਹਾਵੇ ਸਦਾ ਪਿਰਾਵੇ ਸਤਿ ਗਾਰ ਬਣਾਵਣਿਆ ਲਖ 84 ਜੀਉ ਪਾਏ ਜਿਸਨੋ ਨ ਕਰੇ ਸੋ ਤਿਸ ਜਿਸਨੋ ਨਦਰ ਕਰੇ ਤੇ ਗੁਰੂ ਮਿਲਾਏ ਕਿਲ ਵਿਕਾਰ ਸਦਾ ਜਨ ਨਿਰਮਲ ਦਾ ਸੱਚਾ ਨਾਮ ਸੁਹਾਵਣਿਆ ਲੇਖਾ ਮੰਗੈ ਤਾਂ ਕਹਿੰਦੀ ਹੈ ਸੁਖ ਨਾਹੀ ਫੁੰਦੂ ਹੈ ਧੀਐ ਆਪੇ ਬਖਸ਼ ਲਏ ਪ੍ਰਭ ਸਾਚਾ ਆਪੇ ਬਖਸ਼ ਮਿਲਾਵਣਿਆ ਆਪ ਕਰੇ ਤੈ ਆਪ ਕਰਾਏ ਪੂਰੇ ਗੁਰ ਕੈ ਸੁਧ ਮਿਲਾਏ ਨਾਗ ਨਾ ਮਿਲੈ ਵਡਿਆਈ ਆਪੇ ਮੇਲ ਮਿਲਾਵਣਿਆ ਮਾਝ ਮਹੱਲਾ ਤੀਜਾ ਇੱਕੋ ਆ ਫਿਰੈ ਪਰਸ਼ਨਾ ਗੁਰਮੁਖ ਵੇਖਾ ਤਾਏ ਮਨ ਭਿੰਨਾ ਤ੍ਰਿਸ਼ਨਾ ਤੈ ਸਹਿ ਸੁਖ ਪਾਇਆ ਏਕੋ ਮਨ ਵਸਾਵਣਿਆ ਹਉ ਵਾਰੀ ਜੋ ਵਾਰੀ ਕਾ ਸੋਚਿਤ ਲਾਵਣਿਆ ਗੁਰਮਤਿ ਮਨ ਕਰ ਆਇਆ ਸੱਚਾ ਰੰਗ ਰੰਗਾਵਣਿਆ ਰਾਵ ਇਹੋ ਜਗ ਭੁਲਾ ਤੈਂ ਆਪ ਭੁਲਾਇਆ ਇੱਕ ਵਿਸਾਰ ਦੂਜੈ ਲੋਵਾਇਆ ਆਂਦੇ ਸਦਾ ਫਿਰੈ ਪ੍ਰਭ ਭੂਲਾ ਬਿਨਾ ਵੈ ਦੁਖ ਪਾਵਣਿਆ ਜੋ ਰੰਗ ਰਾਤੇ ਕਰਮ ਵਿਧਾਤੇ ਗੁੱਸੇ ਵਾਤੇ ਜੁਗ ਚਾਰੇ ਜਾਤੇ ਜਿਸਨੋ ਆਪ ਦੇ ਵਡਿਆਏ ਹਰ ਕੈ ਨਾਮ ਸਮਾਵਣਿਆ ਮਾਇਆ ਮੋਹਿਆ ਸੇ ਤੈ ਨਾਹੀ ਜੰਪੁਰ ਬੱਧਾ ਦੁਖ ਸਹਾਈ ਅੰਨਾ ਬੋਲਾ ਕਿ ਨਦਰ ਨ ਆਵੈ ਮਨ ਮੁਗਿਆ ਪਾਪ ਜਾਵਣਿਆ ਇਕ ਰੰਗ ਰਾਤੇ ਜੋ ਤੁਰੇ ਆਪ ਦੇ ਬੁਲਾਏ ਪਾਏ ਭਗਤ ਰਹਿ ਮਨ ਪਾਏ ਸਤ ਗੁਰ ਸੇਵਨ ਸਦਾ ਸੁਖ ਦਾਤਾ ਸਭ ਇੱਛਾ ਆਪ ਪੁਜਾਵਣਿਆ ਹਰ ਜਿਉ ਤੇਰੀ ਸਦਾ ਸ਼ਰਨਾਈ ਆਪੇ ਬਖਸ਼ੈ ਦੀ ਵਡਿਆਈ
ਜਮ ਕਾਲ ਦੇ ਨੇੜ ਨ ਆਵੈ। ਜੋ ਹਰ ਹਰ ਨਾਮ ਤੇ ਆਵਣਿਆ ਦਿਨ ਰਾਤੇ ਜੋ ਹਰ ਭਾਏ। ਮੇਰੇ ਪ੍ਰਭ ਮੇਲੇ ਮੇਲ ਮਿਲਾਏ। ਸਦਾ ਸਦਾ ਸੱਚੇ ਤੇਰੀ ਸ਼ਰਨ ਆਈ। ਤੂੰ ਆਪੇ ਸੱਚ ਬੁਝਾਵਣਿਆ ਜਿਨ ਸਾ ਜਾਤਾ ਸੇ ਸਤ ਸੁਮਾਣੇ। ਹਰ ਗੁਣ ਗਾਵੇ ਸੱਚ ਬਖਾਣੇ। ਨਾਨਕ ਨਾਮ ਤੇ ਬੈਰਾਗੀ ਨੇ ਕਰਤਾੜੀ ਲਾਵਣਿਆ। ਮਾਝ ਮਹੱਲਾ ਤੀਜਾ। ਸ਼ਬਦ ਮਰੈ ਸੋ ਮੁਆ ਜਾਪੈ। ਕਾਲ ਨਾ ਚਾਪੈ ਦੁਖ ਨਾ ਸੰਤਾਪੈ। ਜੋਤੀ ਵਿੱਚ ਮਿਲ ਜੋ ਸਮਾਣੀ। ਸੁਮਨ ਸਤ ਸਮਾਵਣਿਆ। ਹਉ ਵਾਰੀ ਜਿਉ ਵਾਰੀ ਹਰ ਕੈ ਨਾਏ ਸੋਭਾ ਪਾਵਣਿਆ। ਸਤਿਗੁਰ ਸੇਵ ਸੱਚ ਲਾਇਆ। ਗੁਰਮਤਿ ਸਹਿ ਸਮਾਵਣਿਆ ਰਾਉ। ਕਾਇਆ ਕੱਚੀ ਕੱਚਾ ਚੀਰ ਹੰਢਾਏ। ਦੂਜੈ ਲਾਗੇ ਮੈਲ ਨਾ ਪਾਏ। ਅੰਦਿਨ ਜਲਦੀ ਬਰੈ ਦਿਨ ਰਾਤੀ। ਬਿਨ ਪਰ ਬਹੁ ਦੁਖ ਪਾਵਣਿਆ। ਦੇਹੀ ਜਾਤ ਨ ਆਗੈ ਜਾਏ। ਜਿਤੈ ਲੇਖਾ ਮੰਗੀਐ ਤਿਤੈ ਛੁਟੈ ਸੱਚ ਕਮਾਏ। ਸਤ ਗੁਰ ਸੇਵਨ ਸੇ ਤਨਵੰਤੇ। ਪੈਤੈ ਓਤੈ ਨਾਮ ਸਮਾਵਣਿਆ। ਭੈ ਪਾਏ ਸਿੰਗਾਰ ਬਣਾਏ। ਗੁਰ ਪ੍ਰਸਾਦੀ ਮਹਿਲ ਕਰ ਪਾਏ। ਅੰਦਿਨ ਸਦਾ ਰਵੈ ਦਿਨ ਰਾਤੀ। ਮਰੀਠੈ ਰੰਗ ਬਣਾਵਣਿਆ। ਸਭਨਾ ਪਿਰ ਵਸੈ ਸਦਾ ਨਾਲੇ। ਗੁਰ ਪ੍ਰਸਾਦੀ ਗੁਣ ਨਿਹਾਲੇ। ਮੇਰਾ ਪ੍ਰਭ ਅਤ ਉੱਚੋ ਉੱਚਾ ਕਰ ਕਿਰਪਾਇਆ ਮਿਲਾਵਣਿਆ। ਮਾਇਆ ਮੋਹੇ ਇਹੋ ਜਗ ਸੁਤਾ। ਨਾਮ ਵਿਸਾਰ ਅੰਤ ਵਿਗੁਤਾ। ਜਿਤੇ ਸੁਤਾ ਸੋ ਜਗਾਏ। ਗੁਰਮਤਿ ਸੋਜੀ ਪਾਵਣਿਆ। ਆਪਿਓ ਪੀਐ ਸੋ ਭਰਮ ਗਵਾਏ। ਗੁਰ ਪ੍ਰਸਾਦ ਮੁਕਤ ਗਤ ਪਾਏ। ਭਗਤੀ ਰਤਾ ਸਦਾ ਬੈਰਾਗੇ। ਆਪ ਮਾਰ ਮਿਲਾਵਣਿਆ। ਆਪ ਉਪਾਏ ਤੰਦੈ ਲਾਏ। ਲਗ 84 ਰਿਜ ਕਾਪ ਪੜਾਏ। ਨਾਨਕ ਨਾਮ ਤੇ ਆਏ ਸਜਲਾਤੇ। ਜੋ ਤਿਸ ਭਾਵੈ ਸੋ ਕਾਰ ਕਰਾਵਣਿਆ। ਮਾਝ ਮਹੱਲਾ ਤੀਜਾ। ਅੰਦਰ ਹੀਰਾ ਲਾਲ ਬਣਾਇਆ। ਗੁਰ ਕੈ ਸ਼ਬਦ ਪਰਖ ਪਰਖਾਇਆ। ਜਿਨ ਸਚ ਪੱਲੇ ਸੱਚ ਬਖਾਣੈ। ਸਚ ਕਸਬਟੀ ਲਾਵਣਿਆ। ਹਉ ਵਾਰੀ ਜਿਉ ਵਾਰੀ ਗੁਰ ਕੀ ਬਾਣੀ ਮਨ ਵਸਾਵਣਿਆ। ਅੰਜਨ ਮਾਇ ਨਿਰੰਜਨ ਪਾਇਆ। ਜੋਤੀ ਜੋਤ ਮਿਲਾਵਣਿਆ ਰਾਉ। ਇਸ ਕਾਇਆ ਅੰਦਰ ਬਹੁਤ ਪਸਾਰਾ। ਨਾਮ ਨਿਰੰਜਨ ਤਗਮ ਅਪਾਰਾ। ਗੁਰਮੁਖ ਹੋਵੈ ਸੋਈ ਪਾਏ। ਆਪੇ ਬਖਸ਼ ਮਿਲਾਵਣਿਆ। ਮੇਰਾ ਠਾਕੁਰ ਸਦ ਹਿਰੜਾਏ। ਗੁਰ ਪ੍ਰਸਾਦੀ ਸਚ ਲਾਏ। ਸੱਚੋ ਸੱਚ ਵਰਤੈ ਸਭ ਨੀਤਾਈ। ਸੱਚੇ ਸਤ ਸਮਾਵਣਿਆ। ਵੇ ਪਰਵਾਹੋ ਸੱਚ ਮੇਰਾ ਪਿਆਰਾ। ਕਿਲ ਵਿਖ ਅਵਗਣ ਕਾਟਣ ਹਾਰਾ। ਪ੍ਰੇਮ ਪ੍ਰੀਤ ਸਦਾ ਧਿਆਈਐ। ਪੈ ਪਾਏ ਭਗਤ ਰੜਾਵਣਿਆ। ਤੇਰੇ ਭਗਤ ਸੱਚੇ ਜੇ ਤੁਝੇ ਭਾਵੈ। ਆਪੇ ਦੇ ਨ ਪਛੋਤਾਵੈ। ਸਭਨਾ ਜੀਆਂ ਕਾ ਏਕੋ ਦਾਤਾ। ਸਭ ਦੇ ਮਾਰ ਜਿਵਾਵਣਿਆ। ਹਰ ਤੁਧ ਬਾਜੋ ਮੈਂ ਕੋਈ ਨਾਹੀ। ਹਰ ਤੁਧੈ ਸੇਵੀ ਤੈ ਤੁ ਸਲਾਈ। ਆਪੇ ਮੇਲਿਓ ਪ੍ਰਭ ਸਾਚੇ। ਪੂਰਾ ਕਰਨ ਤੂੰ ਪਾਵਣਿਆ। ਮੈਂ ਹੋਰ ਨ ਕੋਈ ਤੁਧੈ ਜੀਹਾ। ਤੇਰੇ ਨਦਰੇ ਸੀਜਸ ਦਿਆ। ਅੰਦਿਨ ਸਾਸ ਸਮਾਲ ਰਾਖੈ। ਗੁਰਮੁਖ ਸਹਿ ਸਮਾਵਣਿਆ। ਤੁਧ ਜੇ ਵਡ ਮੈਂ ਹੋਰ ਨ ਕੋਈ। ਤੁਧ ਆਪੇ ਸਿਰਜੀ ਆਪੇ ਗੋਈ। ਤੂੰ ਆਪੇ ਕਲਪਨ ਸਵਾਰੈ। ਨਾਨਕ ਨਾਮ ਸੁਹਾਵਣਿਆ। ਮਾਝ ਮਹੱਲਾ ਤੀਜਾ। ਸਭ ਕਟ ਆਪੇ ਭੋਗਣ ਹਾਰਾ। ਅਲਖ ਵਰਤੈ ਅਗਮ ਅਪਾਰਾ। ਗੁਰ ਕੈ ਸ਼ਬਦ ਮੇਰਾ ਹਰ ਭਉ ਧਿਆਈਐ। ਸਹਿਜੇ ਸਤ ਸੰਭਾਵਣਿਆ। ਹਉ ਵਾਰੀ ਜਿਉ ਵਾਰੀ ਗੁਰ ਸ਼ਬਦ ਮਨ ਵਸਾਵਣਿਆ। ਸ਼ਬਦ ਬੁੱਝ ਸੂਝੈ ਤਾ ਮਨ ਸੋ ਲੂਝੈ। ਮਨਸਾ ਮਾਸ ਸਮਾਵਣਿਆ ਰਾਉ। ਪੰਚ ਦੂਤ ਮੋਹ ਸੰਸਾਰਾ। ਮਨ ਗੰਦੇ ਸੁਨਾ ਸਾਰਾ। ਗੁਰਮੁਖ ਹੋਵੈ ਸੋ ਆਪਣਾ ਘਰ ਰਾਖੈ। ਪੰਚ ਦੂਤ ਸ਼ਬਦ ਪਚਾਵਣਿਆ। ਇੱਕ ਗੁਰਮੁਖ ਸਦਾ ਸੱਚੈ ਰੰਗ ਰਾਤੇ। ਸਹਿਜੇ ਪ੍ਰਭ ਸੇਵੈ ਅੰਦਨ ਮਾਤੇ। ਮੇਰ ਪ੍ਰੀਤਮ ਸੱਚੇ ਗੁਣ ਗਾਵੈ। ਹਰ ਦਾ ਸੋਭਾ ਪਾਵਣਿਆ। ਏਕ ਮੇਕੈ ਆਪ ਉਪਾਇਆ। ਦੁਬਿਧਾ ਦੂਜਾ ਤ੍ਰਿਵਿਧ ਮਾਇਆ। ਚੌਥੀ ਪੌੜੀ ਗੁਰਮੁਖ ਉੱਚੀ। ਸੱਚੋ ਸੱਚ ਕਮਾਵਣਿਆ। ਸਭ ਹੈ ਸੱਚਾ ਜੇ ਸੱਚੇ ਭਾਵੈ। ਜਿਨ ਸਾ ਜਾਤਾ ਸੋ ਸਹਿ ਸਮਾਵੈ। ਗੁਰਮੁਖ ਕਰਨੀ ਸੱਚੇ ਸੇਵੈ। ਸਾਚੇ ਜੈ ਸਮਾਵਣਿਆ। ਸੱਚੇ ਬਾਜੋ ਕੋ ਅਵਰ ਨ ਦੂਆ। ਦੂਜੈ ਲਾਗ ਜਾ ਖਬ ਖਾਮੂਆ। ਗੁਰਮੁਖ ਹੋਵੈ ਸੋ ਏਕੋ ਜਾਣੈ। ਏਕੋ ਸੇਵ ਸੁਖ ਪਾਵਣਿਆ।
ਜੀ ਜਨ ਸਭ ਸ਼ਰਨ ਤੁਮਾਰੀ ਆਪੇ ਧਰ ਦੇਖੈ ਕੱਚੀ ਪੱਕੀ ਸਾਰੀ ਅੰਦਰ ਆਪੇ ਕਾਰ ਕਰਾਏ ਆਪੇ ਮੇਲ ਮਿਲਾਵਣਿਆ ਤੂੰ ਆਪੇ ਮੇਲੇ ਵੇਖਿਆ ਦੂਰ ਸਭ ਮੈਂ ਆਪ ਰਿਆ ਭਰਪੂਰ ਨਾਨਕ ਆਪੇ ਆਪ ਵਰਤੈ ਗੁਰਮੁਖ ਸੋਝੀ ਪਾਵਣਿਆ ਮਾਝ ਮਹੱਲਾ ਤੀਜਾ ਅੰਮ੍ਰਿਤ ਬਾਣੀ ਗੁਰ ਕੀ ਮਿੱਠੀ ਗੁਰਮੁਖ ਵਿਰਲੇ ਕਨੈ ਚਕ ਡੀਠੀ ਅੰਤਰ ਪ੍ਰਗਾਸ ਮਾਸ ਪੀਵੈ ਦਾ ਸੱਚਾ ਸ਼ਬਦ ਵਜਾਵਣਿਆ ਹਉ ਵਾਰੀ ਜਿਉ ਵਾਰੀ ਗੁਰ ਚਰਣੀ ਚਿਤ ਲਾਵਣਿਆ ਸਤਿਗੁਰ ਹੈ ਅੰਮ੍ਰਿਤ ਸਾਚਾ ਮਨ ਨਾਵੈ ਮਹਿਲ ਚੁਕਾਵਣਿਆ ਰਾਵ ਤੇਰਾ ਸੱਚੇ ਕਿਨੇ ਅੰਤ ਨਾ ਪਾਇਆ ਗੁਰ ਪ੍ਰਸਾਦ ਕਿਨੇ ਵਿਰਲੇ ਚਿਤ ਲਾਇਆ ਤੁਸਾ ਲਾਇ ਨ ਜਾ ਕਬੂ ਸੱਚੇ ਨਾਮੈ ਕੀ ਭੁਖ ਲਾਵਣਿਆ ਏਕੋ ਵੇ ਖਬਰ ਨਾ ਬੀਆ ਗੁਰ ਪ੍ਰਸਾਦੇ ਅੰਮ੍ਰਿਤ ਪੀਆ ਗੁਰ ਕੈ ਸ਼ਬਦ ਤਿਖਾ ਨਿਵਾਰੀ ਸਹਿਜੇ ਸੂ ਸਮਾਵਣਿਆ ਰਤਨ ਪਦਾਰਥ ਪੱਲਰ ਤਿਆਗੈ ਮਨੁ ਅੰਧਾ ਦੂਜੈ ਭਾਏ ਲਾਗੈ ਜੋ ਬੀਜੈ ਸੋਈ ਫਲ ਪਾਏ ਸੁਪਨਾ ਸੁਖ ਨਾ ਪਾਵਣਿਆ ਆਪਣੀ ਕਿਰਪਾ ਕਰੇ ਸੋਈ ਜਨ ਪਾਏ ਗੁਰ ਕਾ ਸ਼ਬਦ ਮਨ ਵਸਾਏ ਆਂਦੇ ਸਦਾ ਰਹਿ ਪੈ ਅੰਦਰ ਪੈ ਮਾਰ ਪਰਮ ਚੁਕਾਵਣਿਆ ਪਰਮ ਚੁਕਾਇਆ ਸਦਾ ਸੁਖ ਪਾਇਆ ਗੁਰ ਪ੍ਰਸਾਦ ਪਰਮ ਪਦ ਪਾਇਆ ਅੰਤਰ ਨਿਰਮਲ ਨਿਰਮਲ ਬਾਣੀ ਹਰ ਗੁਣ ਸਹਿਜੇ ਗਾਵਣਿਆ ਸਿਮਰ ਸਾਸਤ ਵੇਦ ਵਖਾਣੈ ਪਰਮੈ ਪੂਲਾ ਤਤ ਨਾ ਜਾਣੈ ਬਿਨ ਸਤ ਗੁਰ ਸੇਵੇ ਸੁਖ ਨਾ ਪਾਏ ਦੁਖੋ ਦੁਖ ਕਮਾਵਣਿਆ ਆਪ ਕਰੇ ਕਿਸੇ ਆਖੈ ਕੋਈ ਆਖਣ ਜਾਏ ਜੇ ਪੂਲਾ ਹੋਈ ਨਾਨਕ ਆਪੇ ਕਰੇ ਕਰਾਏ ਨਾਮੇ ਨਾਮ ਸਮਾਵਣਿਆ ਮਾਝ ਮਹੱਲਾ ਤੀਜਾ ਆਪੇ ਰੰਗੇ ਸਹਿ ਸੁਭਾਏ ਗੁਰ ਕੈ ਸ਼ਬਦ ਰੰਗ ਚੜਾਏ ਮੰਦ ਰਤਨਾ ਰਸਨਾ ਰੰਗ ਚਲੂਲੀ ਪੈ ਪਾਏ ਰੰਗ ਚੜਾਵਣਿਆ ਹਉ ਵਾਰੀ ਜਿਉ ਵਾਰੀ ਨਿਰਭਉ ਮਨ ਵਸਾਵਣਿਆ ਗੁਰ ਕਿਰਪਾ ਤੇ ਨਿਰਭਉ ਧਿਆਇਆ ਬਿਗ ਭੌਜਲ ਸ਼ਬਦ ਤਰਾਵਣਿਆ ਰਾਵ ਮਨੁ ਮੁਦ ਕਰੈ ਜਤਰਾਈ ਨਾਤਾ ਤੋਤਾ ਤਾਇ ਨਾ ਪਾਈ ਜੇ ਆਇਆ ਤੇ ਆ ਜਾਸੀ ਕਰ ਅਵਗਣ ਪਛੋਤਾਵਣਿਆ ਮਨੁ ਗੰਦੇ ਕਿਰਨਾ ਸੂਝੈ ਮਨ ਲਿਖਾਇਆ ਨਹੀਂ ਬੂਝੈ ਮਨੁ ਕਰਮ ਕਰੇ ਨਹੀਂ ਪਾਏ ਵਿਣਾ ਵੈ ਜਨਮ ਗਵਾਵਣਿਆ ਸੱਚ ਕਰਨੀ ਸ਼ਬਦ ਹੈ ਸਾਰ ਪੂਰੇ ਗੁਰ ਪਾਈਐ ਮੋਹ ਦਵਾਰ ਅੰਦਨ ਬਾਣੀ ਸ਼ਬਦ ਸੁਣਾਏ ਸਚ ਰਾਤੇ ਰੰਗ ਰੰਗਾਵਣਿਆ ਰਸਨਾ ਰਸ ਰਾਤੀ ਰੰਗ ਲਾਏ ਮੰਤਨ ਮੋਇਆ ਸਹਿ ਸੁਪਾਏ ਸਹਿਜੇ ਪੀਤਮ ਪਿਆਰਾ ਪਾਇਆ ਸਹਿਜੇ ਸਹਿਜ ਮਿਲਾਵਣਿਆ ਜਿਸ ਅੰਦਰ ਰੰਗ ਸੋਈ ਗੁਣ ਗਾਵੈ ਗੁਰ ਕੈ ਸ਼ਬਦ ਸਹਿਜੇ ਸੁਖ ਸਮਾਵੈ ਹਉ ਬਲਿਆਰੀ ਸਾਤਨ ਵਿਟੋ ਗੁਸੇ ਵਾਚਿਤ ਲਾਵਣਿਆ ਸੱਚਾ ਸੱਚੋ ਸੱਚ ਭਤੀਜੈ ਗੁਰ ਪ੍ਰਸਾਦੀ ਅੰਦਰ ਪੀਜੈ ਬੈ ਸਥਾਨ ਹਰ ਗੁਣ ਗਾਵੇ ਆਪੇ ਕਾ ਸਤ ਮਨਾਵਣਿਆ ਜਿਸਨੋ ਨਰ ਕਰੇ ਸੋ ਪਾਏ ਗੁਰ ਪ੍ਰਸਾਦੀ ਹੋ ਮੈਂ ਜਾਏ ਨਾਨਕ ਨਾਮ ਵਸੈ ਮਨ ਅੰਤਰ ਦਾ ਸੱਚੈ ਸੋਭਾ ਪਾਵਣਿਆ ਬਾਜ ਮਹੱਲਾ ਤੀਜਾ ਸਤਿਗੁਰ ਸੇਵਿਐ ਵੱਡੀ ਵਡਿਆਈ ਅਰਜੀ ਚਿੰਤ ਵਸੈ ਮਨ ਆਈ ਆਲ ਜੀਓ ਸਭ ਲਿਓ ਸਰਬ ਬਿਰਖੈ ਅੰਮ੍ਰਿਤ ਜਨ ਪੀਤਾ ਤਿਸ ਦਿਖਾ ਲਿਹਾਵਣਿਆ ਹਉ ਵਾਰੀ ਜਿਉ ਵਾਰੀ ਸਤ ਸੰਗਤ ਮੇਲ ਮਿਲਾਵਣਿਆ ਸਤ ਸੰਗਤ ਆਪੇ ਮੇਲੈ ਗੁਰ ਸ਼ਬਦੀ ਹਰ ਗੁਣ ਗਾਵਣਿਆ ਰਾਵ ਸਤਿਗੁਰ ਸੇਵੀ ਸ਼ਬਦ ਸੁਹਾਇਆ ਜਿਨ ਹਰ ਕਾ ਨਾਮ ਮਨ ਵਸਾਇਆ ਹਰ ਨਿਰਮਲ ਮੈਂ ਮੈਲ ਗਵਾਏ ਦਾ ਸੱਚਾ ਸੋਭਾ ਪਾਵਣਿਆ ਬਿਨ ਗੁਰ ਨਾਮ ਨਾ ਪਾਇਆ ਜਾਏ ਸਿਰ ਸਾਧਕ ਰਹੇ ਬਿਲਾਏ ਬਿਨ ਗੁਰ ਸੇਵੇ ਸੁਖ ਨ ਹੋਵੇ ਪੂਰਾ ਭਾਗ ਗੁਰ ਪਾਵਣਿਆ ਇਹ ਮਨ ਆਸੇ ਕੋਈ ਗੁਰਮੁਖ ਵੇਖੈ ਮੋਲ ਚਾਨ ਲਾਗੈ ਜਾਹੋ ਮੈਂ ਸੋਖੈ ਅਨਹਤ ਬਾਣੀ ਨਿਰਮਲ ਸ਼ਬਦ ਵਜਾਏ ਗੁਰ ਸ਼ਬਦੀ ਸਤ ਸਮਾਵਣਿਆ ਬਿਨ ਸਤਿਗੁਰ ਕਿਉ ਨਾ ਦੇਖਿਆ ਜਾਏ ਗੁਰ ਕਿਰਪਾ ਕਰਿਆ ਦਿੱਤਾ ਦਿਖਾਏ ਆਪੇ ਆਪ ਮਿਲਾਇਆ ਸਹਿਜੇ ਸਹਿਜ ਸਮਾਵਣਿਆ ਗੁਰਮੁਖ ਹੋਵੈ ਸੋ ਇੱਕੋ ਸੋ ਲਿਵ ਲਾਏ ਦੂਜਾ ਪਰਮ ਗੁਰ ਸ਼ਬਦ ਜਲਾਏ ਕਾਇਆ ਅੰਦਰ ਵੰਜ ਕਰੇ ਵਾਪਾਰਾ ਨਾਮ ਦਾਸ ਹੈ ਪਾਵਣਿਆ ਗੁਰਮੁਖ ਕਰਨੀ ਹਰ ਕੀ ਸਾਰ ਗੁਰਮੁਖ ਪਾਏ ਮੋਗ ਦਵਾਰ ਅਨ ਦਿਨ ਰੰਗ ਰਤਾ ਗੁਣ ਗਾਵੈ ਅੰਦਰ ਮਹਿਲ ਬੁਲਾਵਣਿਆ ਸਤਿਗੁਰ ਦਾਤਾ ਮਿਲੇ ਮਿਲਾਇਆ ਪੂਰੇ ਭਾਗ ਮਨ ਸ਼ਬਦ ਵਸਾਇਆ ਮਾਲਕ ਨਾਮ ਮਿਲੇ ਵੜਿਆਇਆ ਸੱਚੇ ਕੇ ਗੁਣ ਗਾਵਣਿਆ ਮਾਝ ਮਹੱਲਾ ਤੀਜਾ ਆ ਵੰਜਾਏ ਤਾਂ ਸਭ ਕੁਝ ਪਾਏ ਗੁਰ ਸ਼ਬਦੀ ਸੱਚੀ ਲਿਵ ਲਾਏ ਸੱਚ ਵਣੰਜਾ ਸੱਚ ਸੰਗ੍ਰਹਿ ਸੱਚ ਵਪਾਰ ਕਰਾਵਣਿਆ ਹਉ ਵਾਰੀ
ਤੇਰਾ ਤੁਡਾ ਕੁਲ ਮੇਰਾ ਸਦ ਵਡਿਆਈ ਦੇਵਨੀਆਂ ਰਹਾਓ ਵੇਲਾ ਵਕ ਸਭ ਸੁਹਾਇਆ ਜੇ ਸੱਚਾ ਮੇਰੇ ਮਨ ਪਾਇਆ ਸੱਚੇ ਸੇਵਿਆ ਸਚ ਵਡਿਆਈ ਗੁਰ ਕਿਰਪਾ ਤੇ ਸਚ ਪਾਵਣਿਆ ਭਾਉ ਭੋਜਨ ਸਤਿਗੁਰ ਟੁੱਟੈ ਪਾਏ ਅੰਦਰ ਚੂਕੈ ਰਸ ਮਨ ਵਸਾਏ ਸਤ ਸੰਤੋष ਹੈ ਸੁਖ ਬਾਣੀ ਪੂਰੇ ਗੁਰ ਤੇ ਪਾਵਣਿਆ ਸਤਿਗੁਰ ਨਾ ਸੇਵੈ ਮੂਰਖ ਅੰਧ ਗਵਾਰਾ ਫਿਰ ਉਹ ਕਿਤੋਂ ਪਾਇ ਨੂੰ ਮੁਖ ਦੁਆਰਾ ਮਲ ਮਲ ਜੰਮੈ ਫਿਰ ਆਵੈ ਜਮਦਾ ਛੋਟਾ ਖਾਵਣਿਆ ਸ਼ਬਦ ਐਸਾ ਜਾਣੈ ਤਾ ਆਪ ਪਛਾਣੈ ਨਿਰਮਲ ਬਾਣੀ ਸ਼ੁਧ ਵਖਾਣੈ ਸੱਚੇ ਸੇਵ ਸਦਾ ਸੋ ਪਾਇਨ ਨੌ ਨੇ ਨਾਮ ਮਨ ਵਸਾਵਣਿਆ ਸੋ ਤਾਂ ਸੋ ਆਇਆ ਜੋ ਹਰ ਮਨ ਪਾਇਆ ਸਤ ਸੰਗਤ ਬੈ ਹਰ ਗੁਣ ਗਾਇਆ ਅੰਧ ਨਾ ਸਲਾਹੈ ਸਾਚਾ ਨਿਰਮਲ ਨਾਦ ਵਜਾਵਣਿਆ ਮਨਮੁਖ ਕੋਟੀ ਰਾਸ ਕੋਟਾ ਪਸਾਰਾ ਕੂੜ ਕੰਬਾਉਣ ਤੋਂ ਲਾਗੈ ਪਾਰਾ ਭਰਮੇ ਪੂਲੇ ਫਿਰਨ ਦਿਨ ਰਾਤੀ ਮਰ ਜਨਮੈ ਜਨਮ ਗਵਾਵਣਿਆ ਸੱਚਾ ਸਹਿਮਤ ਪਿਆਰਾ ਪੂਰੇ ਗੁਰ ਕੈ ਸ਼ਬਦ ਆਧਾਰਾ ਨਾਨਕ ਨਾਮ ਮਿਲੈ ਵਡਿਆਈ ਦੁਸੋ ਸਮ ਕਲ ਜਾਣਨਿਆ ਮਾਜ ਮਹੱਲਾ ਤੀਜਾ ਤੇਰੀਆਂ ਖਾਣੀ ਤੇਰੀਆਂ ਬਾਣੀ ਬਿਨ ਨਾਵੈ ਸਭ ਭਰਮ ਭੁਲਾਣੀ ਗੁਰ ਸੇਵਾ ਤੇਰਾ ਨਾਮ ਪਾਇਆ ਬਿਨ ਸਤਿਗੁਰ ਕੋਈ ਨਾ ਪਾਵਣਿਆ ਹਉ ਵਾਰੀ ਜੋ ਵਾਰੀ ਆਸੇ ਦੀ ਚਿਤ ਲਾਵਣਿਆ ਸੱਚਾ ਗੁਰ ਭਗਤੀ ਪਾਈ ਐਸੈ ਜੇ ਮਨ ਵਸਾਵਣਿਆ ਰਾਵ ਸਤਿਗੁਰ ਸੇਵੇ ਤਾ ਸਭ ਕਿਛ ਪਾਏ ਜਿਹੀ ਮਨਸਾ ਕਰ ਲਾਗੇ ਤੇ ਆ ਫਲ ਪਾਏ ਸਤਿਗੁਰ ਦਾਤਾ ਸਭਨਾ ਵਤੂ ਕਾ ਪੂਰਾ ਭਾਗ ਮਿਲਾਵਣਿਆ ਇਹੋ ਮਨ ਮੈਲਾ ਇਕ ਨਾ ਧਿਆਏ ਅੰਤਰ ਮੈਲ ਲਾਗੀ ਬਹੁ ਦੂਜੈ ਪਾਏ ਤਟ ਤੀਰਥ ਸੰਤਰ ਪਵੈ ਅੰਕਾਰੀ ਔਰ ਵਧੇਰੇ ਉਹ ਮੈਂ ਮਲ ਲਾਵਣਿਆ ਸਤਿਗੁਰ ਸੇਵੇ ਤਾਂ ਮਲ ਜਾਏ ਯੂਤ ਮਰਿਆ ਹਸਿਉ ਚਿਤ ਲਾਏ ਹਰ ਨਿਰਮਲ ਸਹਿ ਮੈਲ ਨ ਲਾਗੈ ਦਲ ਲਾਗੈ ਮੈਲ ਗਵਾਵਣਿਆ ਬਾਜ ਗੁਰੂ ਹੈ ਅੰਧ ਗੁਬਾਰਾ ਗਿਆਨੀ ਅੰਧਾ ਅੰਧਾਰਾ ਬਿਸ਼ਟਾ ਕੇ ਕੀੜੇ ਬਿਸ਼ਟਾ ਕਮਾਵੈ ਫਿਰ ਬਿਸ਼ਟਾ ਮਾਹੇ ਪਚਾਵਣਿਆ ਮੁਕਤੇ ਸੇਵੇ ਮੁਕਤਾ ਹੋਵੈ ਓ ਮੈਂ ਮਮਤਾ ਸ਼ਬਦ ਦੇਖੋਵੈ ਅੰਧ ਨਾਲ ਜੋ ਸੱਚਾ ਸੇਵੀ ਪੂਰਾ ਭਾਗ ਗੁਰ ਪਾਵਣਿਆ ਆਪੇ ਬਖਸ਼ੇ ਮੇਲ ਮਿਲਾਏ ਪੂਰੇ ਗੁਰ ਤੇ ਨਾਮ ਨਿਧ ਪਾਏ ਸੱਚਾ ਨਾਮ ਸਦਾ ਮਨ ਸੱਚਾ ਸੱਚੇ ਵੈ ਦੁਖ ਗਵਾਵਣਿਆ ਸਦਾ ਹਜੂਰ ਦੂਰ ਨਾ ਜਾਣੋ ਗੋ ਸ਼ਬਦੀ ਹਰ ਅੰਤਰ ਪਛਾਣੋ ਨਾਨਕ ਨਾਮ ਮਿਲੈ ਵਡਿਆਈ ਪੂਰੇ ਗੁਰ ਮਾਜ ਮਹੱਲਾ ਤੀਜਾ ਐਥੇ ਸਾਚੇ ਸੋ ਆਗੇ ਸਾਚੇ ਮਨ ਸਾਚਾ ਸੱਚੇ ਸ਼ਬਦ ਰਾਚੇ ਸੱਚਾ ਸੇਵੇ ਸੱਚ ਕਮਾਵੇ ਸੱਚੋ ਸੱਚ ਕਮਾਵਣਿਆ ਹਉ ਵਾਰੀ ਜਿਉ ਵਾਰੀ ਸੱਚਾ ਨਾਮ ਮਨ ਵਸਾਵਣਿਆ ਸੱਚੇ ਸੇਵੇ ਸੱਚ ਸਮਾਵੈ ਸੱਚੇ ਕੇ ਗੁਣ ਗਾਵਣਿਆ ਰਹਾਉ ਪੰਡਤ ਪੜ੍ਹੇ ਸਾਧ ਨਾ ਪਾਵੇ ਦੂਜੇ ਭਾਏ ਮਾਇਆ ਮਨ ਪਰਮਾਵੇ ਮਾਇਆ ਮੋਹੇ ਸਭ ਸੁਧ ਗਵਾਈ ਕਰ ਗੁਣ ਪਛੋਤਾਵਣਿਆ ਸਤਿਗੁਰ ਮਿਲੈ ਤਾ ਤਤ ਪਾਏ ਹਰ ਕਾ ਨਾਮ ਮਨ ਵਸਾਏ ਸ਼ਬਦ ਮਰੈ ਮਨ ਮਾਰੇ ਆਪਣਾ ਮੁਕਤੀ ਕਾਦਰ ਪਾਵਣਿਆ ਕਿਲ ਬਿਖ ਕਾਟੇ ਕ੍ਰੋਧ ਨਿਵਾਰੇ ਗੁਰ ਕਾ ਸ਼ਬਦ ਰਖੇ ਉਰ ਧਾਰੇ ਸਾਚਰ ਤੇ ਸਦਾ ਬੈਰਾਗੀ ਹੋਮੈ ਮਾਰ ਮਿਲਾਵਣਿਆ ਅੰਤਰ ਰਤਨ ਮਿਲੈ ਮਿਲਾਇਆ ਤ੍ਰਿਵਦ ਮਨਸਾ ਤ੍ਰਿਵਦ ਮਾਇਆ ਪੜ ਪੜ ਪੰਡਤ ਮੋਨੀ ਥਕੇ ਚੌਥੇ ਪਦ ਕੀ ਸਾਰ ਨਾ ਪਾਵਣਿਆ ਆਪੇ ਰੰਗੇ ਰੰਗ ਚੜਾਏ ਸੇਜਣ ਰਾਤੇ ਗੁਰ ਸ਼ਬਦ ਰੰਗਾਏ ਹਰ ਰੰਗ ਚੜਿਆ ਅਤਿ ਅਪਾਰਾ ਹਰ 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 ਰਸ ਰਸ ਗੁਣ ਗਾਵਣਿਆ ਗੁਰਮੁਖ ਰਿਦ ਸਿਧ ਸਾ ਸੰਜਮ ਸੋਈ ਗੁਰਮੁਖ ਗਿਆਨ ਨਾਮ ਮੁਕਤ ਹੋਈ ਗੁਰਮੁਖਾਰ ਸਾਚ ਕਮਾਵੈ ਸੱਚੇ ਸੱਚ ਸਮਾਵਣਿਆ ਗੁਰਮੁਖ ਥਾਪੇ ਥਾਪੋ ਥਾਪੇ ਗੁਰਮੁਖ ਜਾਤ ਪਾਤ ਸਭ ਆਪੇ ਨਾਨਕ ਗੁਰਮੁਖ ਨਾਮ ਧਿਆਏ ਨਾਮੇ ਨਾਮ ਸਮਾਵਣਿਆ ਮਾਜ ਮਹੱਲਾ ਤੀਜਾ ਉਤਪਤ ਪਰਲੋ ਸਭ ਦੇ ਹੋਵੈ ਸਭ ਦੇ ਹੀ ਪਰਉਪਤ ਹੋਵੈ ਗੁਰਮੁਖ ਵਰਤੇ ਸਭ ਆਪੇ ਸੱਚਾ ਗੁਰਮੁਖ ਪਾਏ ਸਮਾਵਣਿਆ ਹਉ ਵਾਰੀ ਜਿਉ ਵਾਰੀ ਗੁਰ ਪੂਰਾ ਮਨ ਵਸਾਵਣਿਆ ਗੁਰ ਤੇ ਸਾਥ ਭਗਤ ਕਰੇ ਦਿਨ ਰਾਤੀ ਗੁਣ ਕੈ ਗੁਣੀ ਸਮਾਵਣਿਆ ਰਹਾਉ ਗੁਰਮੁਖ ਧਰਤੀ ਗੁਰਮੁਖ ਪਾਣੀ ਗੁਰਮੁਖ ਪਵਨ ਬਸੰਤਰ ਖੇਲੇ ਵੈੜਾਣੀ ਸੋ ਨਿਗਰਾ ਜੋ ਮਰਮ ਰਜਮੈ ਨਿਗੁਰੇ ਆਵਣ ਜਾਵਣਿਆ ਤਿਨ ਕਰਤੇ ਖੇਲ ਰਚਾਇਆ ਕਾਇਆ ਸਰੀਰੇ ਵਿੱਚ ਸਭ ਕਿਛ ਪਾਇਆ ਸ਼ਬਦ ਭੇਦ ਕੋਈ ਮਹਿਲ ਪਾਏ ਮਹਿਲੇ ਮਹਿਲ ਬੁਲਾਵਣਿਆ
ਸੱਚਾ ਸੋ ਸੱਚੇ ਬਣਜਾਰੇ, ਸੱਚ ਬਣਜੇ ਗੁਰ ਹੇਤ ਪਾਰੇ। ਸੱਚ ਵਿਆਜੇ ਸੱਚ ਕਮਾਵੇ, ਸੱਚੋ ਸੱਚ ਕਮਾਵਣਿਆ। ਬਿਨ ਰਾਸੀ ਕੋ ਵਤੂ ਕਿਉ ਪਾਏ, ਮਨਮੁਖ ਭੂਲੇ ਲੋਕ ਸਵਾਏ। ਬਿਨ ਰਾਸੀ ਸਭ ਖਾਲੀ ਚੱਲੇ, ਖਾਲੀ ਜਾਏ ਦੁਖ ਪਾਵਣਿਆ। ਇਕ ਸੱਚ ਬਣਜੇ ਗੁਰ ਸ਼ਬਦ ਪਿਆਰੇ, ਆਪ ਤਰੈ ਸਗਲੇ ਕੁਲ ਤਾਰੇ। ਆਏ ਸੇ ਪ੍ਰਵਾਨ ਹੋਏ, ਮਿਲ ਪ੍ਰੀਤਮ ਸੁਖ ਪਾਵਣਿਆ। ਅੰਤਰ ਵਸਤ ਮੂੜਾ ਬਾਹਰ ਭਾਲੇ, ਮਨਮੁਖ ਅੰਦੇ ਫਿਰੈ ਬਿਤਾਲੇ। ਜਿੱਥੇ ਵਤ ਹੋਵੇ ਤਿੱਥੋਂ ਕੋਈ ਨਾ ਪਾਵੇ, ਮਨਮੁਖ ਭਰਮ ਭੁਲਾਵਣਿਆ। ਆਪੇ ਦੇਵੇ ਸ਼ਬਦ ਬੁਲਾਏ, ਮਹਿਲੀ ਮਹਿਲ ਸਹਿਜ ਸੁਖ ਪਾਏ। ਨਾਨਕ ਨਾਮ ਮਿਲੇ ਵਡਿਆਈ, ਆਪੇ ਸੁਣ ਸੁਣ ਧਿਆਵਣਿਆ। ਮਾਝ ਮਹੱਲਾ ਤੀਜਾ। ਸਤ ਗੁਰ ਸਾਚੀ ਸਿੱਖ ਸੁਣਾਈ, ਹਰ ਚੇਤੋ ਅੰਤ ਹੋਏ ਸਿਖਾਈ। ਹਰ ਅਗਮ ਗੋਚਰਨਾਥ ਜੋਨੀ, ਸਤਿਗੁਰ ਕਹਿ ਪਾਏ ਪਾਵਣਿਆ। ਹਉ ਵਾਰੀ ਜਿਉ ਵਾਰੀ ਆਪ ਨਿਵਾਰਣਿਆ, ਆਪ ਗਵਾਏ ਤਾਂ ਹਰ ਪਾਏ। ਹਰ ਸਿਉ ਸਹਿਜ ਸਮਾਵਣਿਆ ਰਹਾਉ। ਪੂਰਬ ਲਿਖਿਆ ਸੋ ਕਰਮ ਕਮਾਇਆ, ਸਤਿਗੁਰ ਸੇਵ ਸਦਾ ਸੁਖ ਪਾਇਆ। ਬਿਨ ਭਾਗਾ ਗੁਰ ਪਾਈਐ ਨਾਹੀ, ਸਬਦੇ ਮੇਲ ਮਿਲਾਵਣਿਆ। ਗੁਰਮੁਖ ਲਿਪਤ ਰਹੇ ਸੰਸਾਰੇ, ਗੁਰ ਕੈ ਤਕੀਏ ਨਾਮ ਆਧਾਰੇ। ਗੁਰਮੁਖ ਜੋਰ ਕਰੇ ਕਿਆ ਤਿਸਨੋ, ਆਪੇ ਖਪ ਦੁਖ ਪਾਵਣਿਆ। ਮਨਮੁਖ ਅੰਦੇ ਸੋਧਨਾ ਕਾਈ, ਆਤਮ ਘਾਤੀ ਹੈ ਜਗਤ ਕਸਾਈ। ਨਿੰਦਾ ਕਰ ਕਰ ਬਹੁ ਪਾਰ ਉਠਾਵੇ, ਬਿਨ ਮਜੂਰੀ ਭਾਰ ਪਹੁੰਚਾਵਣਿਆ। ਇਹੋ ਜਗ ਬਾੜੀ ਮੇਰਾ ਪ੍ਰਭ ਮਾਲੀ, ਸਦਾ ਸੰਭਾਲੇ ਕੋ ਨਾਹੀ ਖਾਲੀ। ਜਿਹੀ ਵਾਸ ਨਾ ਪਾਏ, ਤੇਹੀ ਵਰਤੇ ਵਾਸੂ ਵਾਸ ਜਣਾਵਣਿਆ। ਮਨਮੁਖ ਰੋਗੀ ਹੈ ਸੰਸਾਰਾ, ਗੁਰੂ ਸੁਖ ਦਾਤਾ ਵਿਸਰਿਆ ਅਗਮ ਭਾਰਾ। ਦੁਖੀ ਨਿਤ ਫਿਰੈ ਬਿਲਾ ਦੇ, ਬਿਨ ਗੁਰ ਸਾਥ ਨ ਪਾਵਣਿਆ। ਜਿਨ ਕੀਤੇ ਸੋਈ ਬਿਦ ਜਾਣੈ, ਆਪ ਕਰੇ ਤਾ ਹੁਕਮ ਪਛਾਣੇ। ਜਿਆ ਅੰਦਰ ਪਾਏ ਤਿਆ ਵਰਤੇ, ਆਪੇ ਬਾਹਰ ਪਾਵਣਿਆ। ਤਿਸ ਬਾਝੋ ਸੱਚੇ ਮੈਂ ਹੋਰ ਨਾ ਕੋਈ, ਜਿਸ ਲਾਏ ਲਏ ਸੋ ਨਿਰਮਲ ਹੋਈ। ਨਾਨਕ ਨਾਮ ਬਸੈ ਕੜੇ ਅੰਤਰ, ਜਿਸ ਦੇਵੇ ਸੋ ਪਾਵਣਿਆ। ਮਾਝ ਮਹੱਲਾ ਤੀਜਾ। ਅੰਮ੍ਰਿਤ ਨਾਮ ਮਨ ਵਸਾਏ, ਹਉਮੈ ਮੇਰਾ ਸਭ ਦੁਖ ਗਵਾਏ। ਅੰਮ੍ਰਿਤ ਬਾਣੀ ਸਦਾ ਸਲਾਹੇ, ਅੰਮ੍ਰਿਤ ਅੰਮ੍ਰਿਤ ਪਾਵਣਿਆ। ਹਉ ਵਾਰੀ ਜਿਉ ਵਾਰੀ ਅੰਮ੍ਰਿਤ ਬਾਣੀ, ਮਨ ਵਸਾਵਣਿਆ। ਅੰਮ੍ਰਿਤ ਬਾਣੀ ਮਨ ਵਸਾਏ, ਅੰਮ੍ਰਿਤ ਨਾਮ ਧਿਆਵਣਿਆ ਰਹਾਉ। ਅੰਮ੍ਰਿਤ ਬੋਲੇ ਸਦਾ ਮੁਖ ਬੈਣੀ, ਅੰਮ੍ਰਿਤ ਵੇਖੈ ਪਰਖੇ ਸਦਾ ਨੈਣੀ। ਅੰਮ੍ਰਿਤ ਕਥਾ ਰਹੇ ਸਦਾ ਦਿਨ ਰਾਤੀ, ਅਵਰਾ ਆਖ ਸੁਣਾਵਣਿਆ। ਅੰਮ੍ਰਿਤ ਰੰਗ ਰਤਾ ਲਿਵ ਲਾਏ, ਅੰਮ੍ਰਿਤ ਗੁਰ ਪ੍ਰਸਾਦੀ ਪਾਏ। ਅੰਮ੍ਰਿਤ ਰਸਨਾ ਬੋਲੇ ਦਿਨ ਰਾਤੀ, ਮਨ ਤਨ ਅੰਮ੍ਰਿਤ ਪੀ ਆਵਣਿਆ। ਸੋ ਕੁਝ ਕਰੇ ਜੇ ਚਿਤ ਨ ਹੋਈ, ਤਿਸ ਦਾ ਹੁਕਮ ਮੇਟ ਨ ਸਕੈ ਕੋਈ। ਹੁਕਮੈ ਵਰਤੈ ਅੰਮ੍ਰਿਤ ਬਾਣੀ, ਹੁਕਮੈ ਅੰਮ੍ਰਿਤ ਪੀ ਆਵਣਿਆ। ਅਜਬ ਕੰਮ ਕਰਤੇ ਹਰ ਕੇਰੇ, ਇਹ ਮਨ ਭੂਲਾ ਜਾਂਦਾ ਫੇਰੇ। ਅੰਮ੍ਰਿਤ ਬਾਣੀ ਸਿਉ ਚਿਤ ਲਾਏ, ਅੰਮ੍ਰਿਤ ਸ਼ਬਦ ਬਜਾਵਣਿਆ। ਖੋਟੇ ਕਰੇ ਤੁਧ ਆਪ ਉਪਾਏ, ਤੁਧ ਆਪੇ ਪਰਖੇ ਲੋਕ ਸਬਾਏ। ਖਰੇ ਪਰਖ ਖਜ਼ਾਨੇ ਪਾਏ, ਖੋਟੇ ਕਰਮ ਖੋਟੇ ਭਰਮ ਭੁਲਾਵਣਿਆ। ਕਿਉ ਕਰ ਵੇਖਾ ਕਿਉ ਸਲਾਹੀ, ਗੁਰ ਪ੍ਰਸਾਦੀ ਸ਼ਬਦ ਸਲਾਹੀ। ਤੇਰੇ ਭਾਣੇ ਵਿੱਚ ਅੰਮ੍ਰਿਤ ਵਸੈ, ਤੂੰ ਭਾਣੇ ਅੰਮ੍ਰਿਤ ਪੀ ਆਵਣਿਆ। ਅੰਮ੍ਰਿਤ ਸ਼ਬਦ ਅੰਮ੍ਰਿਤ ਹਰ ਬਾਣੀ, ਸਤਿ ਗੁਰ ਸੇਵੀਐ ਹਿਰਦੈ ਸਮਾਣੀ। ਨਾਨਕ ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਪੀ ਅੰਮ੍ਰਿਤ ਸਭ ਭੁਖ ਲੈ ਜਾਵਣਿਆ। ਮਾਝ ਮਹੱਲਾ ਤੀਜਾ। ਅੰਮ੍ਰਿਤ ਬਰਸੈ ਸਹਿਜ ਸੁਭਾਏ, ਗੁਰਮੁਖ ਬਿਰਲਾ ਕੋਈ ਜਨ ਪਾਏ। ਅੰਮ੍ਰਿਤ ਪੀ ਸਦਾ ਤ੍ਰਿਪਤਾਸੇ, ਕਰ ਕਿਰਪਾ ਤਿਸਨਾ ਬੁਝਾਵਣਿਆ। ਹਉ ਵਾਰੀ ਜਿਉ ਵਾਰੀ ਗੁਰਮੁਖ ਅੰਮ੍ਰਿਤ ਪੀ ਆਵਣਿਆ। ਰਸਨਾ ਰਸ ਚਾਗ ਸਦਾ ਰਹੇ ਰੰਗ ਰਾਤੀ, ਸਹਿਜੇ ਹਰ ਗੁਣ ਗਾਵਣਿਆ ਰਹਾਉ। ਗੁਰ ਪ੍ਰਸਾਦੀ ਸਹਿਜ ਕੋ ਪਾਏ, ਦੁਬਿਧਾ ਮਾਰੇ ਕਸਿਉ ਲਿਵ ਲਾਏ। ਨਦਰ ਕਰੇ ਤਾਂ ਹਰ ਗੁਣ ਗਾਵੈ, ਨਦਰੀ ਸੱਚ ਸਮਾਵਣਿਆ। ਸਭਨਾ ਉਪਰ ਨਦਰ ਪ੍ਰਭ ਤੇਰੀ, ਕਿਸੇ ਥੋੜੀ ਕਿਸੇ ਹੈ ਕਨੇਰੀ। ਤੁਝ ਤੇ ਬਾਹਰ ਕਛੂ ਨਾ ਹੋਵੈ, ਗੁਰਮੁਖ ਸੋਜੀ ਪਾਵਣਿਆ। ਗੁਰਮੁਖ ਤਤ ਹੈ ਵਿਚਾਰਾ, ਅੰਮ੍ਰਿਤ ਪਰੇ ਤੇਰੇ ਭੰਡਾਰਾ। ਬਿਨ ਸਤ ਗੁਰ ਸੇਵੇ ਕੋਈ ਨ ਪਾਵੈ, ਗੁਰ ਕਿਰਪਾ ਤੇ ਪਾਵਣਿਆ। ਸਤਿਗੁਰ ਸੇਵੇ ਸੋ ਜਨ ਸੋ ਹੈ, ਅੰਮ੍ਰਿਤ ਨਾਮ ਅੰਤਰ ਮਨ ਮੋਹ ਹੈ। ਅੰਮ੍ਰਿਤ ਮਨ ਤਨ ਬਾਣੀ ਰਤਾ, ਅੰਮ੍ਰਿਤ ਸਹਿਜ ਸੁਣਾਵਣਿਆ। ਮਨਮੁਖ ਭੂਲਾ ਦੂਜੇ ਪਾਏ ਖੁਆਏ, ਨਾਮ ਨ ਲੇਵੈ ਮਰੇ ਬੇਖਾਏ। ਆਨੰਦ ਸਦਾ ਵਿਸ਼ਟਾ ਮੈਂ ਵਾਸਾ, ਬਿਨ ਸੇਵਾ ਜਨਮ ਗਵਾਵਣਿਆ।
ਅੰਮ੍ਰਿਤ ਪੀਵੇ ਜਿਸਨੋ ਆਪ ਪਿਆਏ ਗੁਰ ਪ੍ਰਸਾਦੀ ਸਹਿਜ ਲਿਵ ਲਾਏ ਪੂਰਨ ਪੂਰਿਆ ਸਭ ਆਪੇ ਗੁਰਮਤਿ ਨਦਰੀ ਆਵਣਿਆ ਆਪੇ ਆਪ ਨਿਰੰਜਨ ਸੋਈ ਜਿਨ ਸਿਰਜੀ ਤਨ ਆਪੇ ਗੋਈ ਨਾਨਕ ਨਾਮ ਸਮਾਲ ਸਦਾ ਤੂੰ ਸਹਿਜੇ ਸੱਚ ਸਮਾਵਣਿਆ ਮਾਜ ਮਹੱਲਾ ਤੀਜਾ ਸੇ ਸੱਚ ਲਾਗੇ ਜੋ ਤੁਧ ਪਾਏ ਸਦਾ ਸੱਚ ਸੇਵੇ ਸਹਿ ਸੁਭਾਈ ਸੱਚੇ ਸ਼ਬਦ ਸੱਚਾ ਸਲਾਈ ਸੱਚੇ ਮੇਲ ਮਿਲਾਵਣਿਆ ਹਉ ਵਾਰੀ ਜਿਉ ਵਾਰੀ ਸੱਚ ਸਲਾਹਣਿਆ ਸੱਚ ਧਿਆਇਨ ਸੇ ਸਚ ਰਾਤੇ ਸੱਚੇ ਸੱਚ ਸਮਾਵਣਿਆ ਰਹਾਉ ਜੈ ਵੇਖਾ ਜੈ ਦੇਖਾ ਸੱਚ ਸਭਨੀ ਥਾਈ ਗੁਰ ਪ੍ਰਸਾਦੀ ਮਨ ਵਸਾਈ ਤਨ ਸੱਚਾ ਰਸਨਾ ਸਚ ਰਾਤੀ ਸੱਚ ਸੁਣ ਆਖ ਵਖਾਨਣਿਆ ਮਨਸਾ ਮਾਰ ਸੱਚ ਸਮਾਣੀ ਇਨ ਮਨ ਡੀਠੀ ਸਭ ਆਵਣ ਜਾਣੀ ਸਤਿਗੁਰ ਸੇਵੇ ਸਦਾ ਮਨ ਨਿਚਲ ਨਿਜ ਕਰ ਵਾਸਾ ਪਾਵਣਿਆ ਗੁਰ ਕੇ ਸ਼ਬਦ ਹਿਰਦੈ ਦਿਖਾਇਆ ਮਾਇਆ ਮੋਹ ਸ਼ਬਦ ਜਲਾਇਆ ਸੱਚੋ ਸੱਚਾ ਵੇਖ ਸਲਾਹੀ ਗੁਰ ਸ਼ਬਦੀ ਸਚ ਭਾਵਣਿਆ ਜੋ ਸਚ ਰਾਤੇ ਤਿਨ ਸੱਚੀ ਲਿਵ ਲਾਗੀ ਹਰ ਨਾਮ ਸਮਾਲੇ ਸੇ ਵਡ ਪਾਗੀ ਸੱਚੇ ਸ਼ਬਦ ਆਪ ਮਿਲਾਏ ਸਤ ਸੰਗਤ ਸੱਚ ਗੁਣ ਗਾਵਣਿਆ ਲੇਖਾ ਪੜੀਏ ਜੇ ਲੇਖੇ ਵਿੱਚ ਹੋਵੇ ਉਹ ਅਗਮ ਗੋਚਰ ਸ਼ਬਦ ਸੁਧ ਹੋਵੇ ਆਣ ਦਿਨ ਸੱਚ ਸ਼ਬਦ ਸਲਾਹੀ ਹੋਰ ਕੋਈ ਨ ਕੀਮਤ ਪਾਵਣਿਆ ਪੜ ਪੜ ਤਾਕੇ ਸਾਥ ਨ ਆਈ ਤਿਸ ਨਾ ਜਾਲੇ ਸੁਧ ਨ ਕਾਈ ਵੇਖ ਬਿਆਜੇ ਵੇਖ ਮੋਹ ਪਿਆਸੇ ਕੂੜ ਬੋਲ ਵੇਖਾਵਣਿਆ ਗੁਰ ਪ੍ਰਸਾਦੀ ਏਕੋ ਜਾਣਾ ਦੂਜਾ ਮਾਰ ਮਨ ਸਾਥ ਸਮਾਣਾ ਨਾਨਕ ਏਕੋ ਨਾਮ ਵਰਤੈ ਮਨ ਅੰਤਰ ਗੁਰ ਪ੍ਰਸਾਦੀ ਪਾਵਣਿਆ ਮਾਜ ਮਹੱਲਾ ਤੀਜਾ ਵਰਨ ਰੂਪ ਵਰਤੈ ਸਭ ਤੇਰੇ ਮਰ ਮਰ ਜਮੈ ਫੇਰ ਪਵੇ ਕਨੇਰੇ ਤੂੰ ਏਕੋ ਨੇ ਚਲ ਅਗਮਾ ਪਾਰਾ ਗੁਰਮਤੀ ਬੂਝ ਬੁਝਾਵਣਿਆ ਵਾਰੀ ਜਿਉ ਵਾਰੀ ਰਾਮ ਨਾਮ ਮਨ ਵਸਾਵਣਿਆ ਜਿਸ ਰੂਪ ਨ ਰੇਖਿਆ ਵਰ ਨ ਕੋਈ ਗੁਰਮਤੀ ਆਪ ਬੁਝਾਵਣਿਆ ਰਹਾਉ ਸਭ ਏਕਾ ਜੋਤ ਜਾਣੇ ਜੇ ਕੋਈ ਸਤਿਗੁਰ ਸੇਵੀਏ ਪ੍ਰਗਟ ਹੋਈ ਗੁਪਤ ਪ੍ਰਗਟ ਵਰਤੈ ਸਭ ਥਾਈ ਜੋਤੀ ਜੋਤ ਮਿਲਾਵਣਿਆ ਜਿਸ ਨਾ ਅਗਨ ਜਲੈ ਸੰਸਾਰਾ ਲੋਭ ਅਭਮਾਨ ਬਹੁਤ ਅਹੰਕਾਰਾ ਮਾਰ ਮਾਰ ਜਨਮੈ ਪਤ ਗਵਾਏ ਆਪਣੀ ਬਿਰਥਾ ਜਨਮ ਗਵਾਵਣਿਆ ਗੁਰ ਕਾ ਸ਼ਬਦ ਕੋ ਬਿਰਲਾ ਬੂਝੇ ਆਪ ਮਾਰੇ ਤਾਂ ਤ੍ਰਿਭਵਨ ਸੂਝੇ ਫਿਰ ਉਹ ਮਰੇ ਨ ਮਰਨੇ ਮਰਨਾ ਹੋਵੇ ਸਹਿਜੇ ਸੱਚ ਸਮਾਵਣਿਆ ਮਾਇਆ ਮੈਂ ਫਿਰ ਚਿਤ ਨ ਲਾਏ ਗੁਰ ਕੇ ਸ਼ਬਦ ਸਦ ਰਹੇ ਸਮਾਏ ਸੱਚ ਸਲਾਏ ਸਭ ਕਟੇ ਅੰਤਰ ਸਚੋ ਸੱਚ ਸੁਹਾਵਣਿਆ ਸੱਚ ਸਲਾਹੀ ਸਦਾ ਹਜੂਰੇ ਗੁਰ ਕੇ ਸ਼ਬਦ ਰਹਾ ਭਰਪੂਰੇ ਗੁਰ ਪ੍ਰਸਾਦੀ ਸਚ ਨਦਰੀ ਆਵੇ ਸਚੇ ਸੁਖ ਪਾਵਣਿਆ ਸਚ ਮਨ ਅੰਦਰ ਰਹਾ ਸਮਾਏ ਸਦਾ ਸਚ ਨੇ ਚਲ ਆਵੇ ਨਾ ਜਾਏ ਸੱਚੇ ਲਾਗੇ ਸੋ ਮਨ ਨਿਰਮਲ ਗੁਰਮਤੀ ਸਚ ਸਮਾਵਣਿਆ ਸਚ ਸਲਾਹੀ ਅਵਰ ਨ ਕੋਈ ਜਿਤ ਸੇਵੀਏ ਸਦਾ ਸੁਖ ਹੋਈ ਨਾਨਕ ਨਾਮ ਰਤੇ ਵਿਚਾਰੀ ਸਚੋ ਸਚ ਕਮਾਵਣਿਆ ਮਾਜ ਮਹੱਲਾ ਤੀਜਾ ਨਿਰਮਲ ਸ਼ਬਦ ਨਿਰਮਲ ਹੈ ਬਾਣੀ ਨਿਰਮਲ ਜੋਤ ਸਮਾਏ ਸਮਾਣੀ ਨਿਰਮਲ ਬਾਣੀ ਹਰ ਸਲਾਹੀ ਜਪ ਹਰ ਨਿਰਮਲ ਮੈਲ ਗਵਾਵਣਿਆ ਹਉ ਵਾਰੀ ਜਿਉ ਵਾਰੀ ਸੁਖ ਦਾਤਾ ਮਨ ਵਸਾਵਣਿਆ ਹਰ ਨਿਰਮਲ ਗੁਰ ਸ਼ਬਦ ਸਲਾਹੀ ਸ਼ਬਦੋ ਸੁਣ ਤਿਸਾ ਮਿਟਾਵਣਿਆ ਰਹਾਉ ਨਿਰਮਲ ਨਾਮ ਵਸਿਆ ਮਨ ਆਏ ਮਨ ਤਨ ਨਿਰਮਲ ਮਾਇਆ ਮੋਹ ਗਵਾਏ ਨਿਰਮਲ ਗੁਣ ਗਾਵੇ ਨਿਤ ਸਾਚੇ ਕੇ ਨਿਰਮਲ ਨਾਦ ਵਜਾਵਣਿਆ ਨਿਰਮਲ ਅੰਮ੍ਰਿਤ ਗੁਰ ਤੇ ਪਾਇਆ ਵਿੱਚ ਆਪ ਮੂਆ ਤਿਥੇ ਮੋਹ ਨਾ ਮਾਇਆ ਨਿਰਮਲ ਗਿਆਨ ਧਿਆਨ ਆਤ ਨਿਰਮਲ ਨਿਰਮਲ ਬਾਣੀ ਮਨ ਵਸਾਵਣਿਆ ਜੋ ਨਿਰਮਲ ਸੇਵੇ ਸੋ ਨਿਰਮਲ ਹੋਵੇ ਹਉਮੈ ਮੈਲ ਗੁਰ ਸ਼ਬਦੈ ਧੋਵੈ ਨਿਰਮਲ ਵਾਜੇ ਅਨਹਦ ਧੁਨ ਬਾਣੀ ਦਰ ਸਾਚੇ ਸੋਭਾ ਪਾਵਣਿਆ ਨਿਰਮਲ ਤੇ ਸਭ ਨਿਰਮਲ ਹੋਵੈ ਨਿਰਮਲ ਮਨੁਆ ਹਰ ਸ਼ਬਦ ਪਰੋਵੈ ਨਿਰਮਲ ਨਾਮ ਲਗੇ ਬੜ ਭਾਗੀ ਨਿਰਮਲ ਨਾਮ ਸੁਹਾਵਣਿਆ ਸੋ ਨਿਰਮਲ ਜੋ ਸ਼ਬਦੈ ਸੋ ਹੈ ਨਿਰਮਲ ਨਾਮ ਮਨ ਤਨ ਮੋਹੈ ਸਚ ਨਾਮ ਮਨ ਕਦੇ ਨ ਲਾਗੇ ਮੁਖ ਉਜਲ ਸਚ ਕਰਾਵਣਿਆ ਮਨ ਮੈਲਾ ਹੈ ਦੂਜੇ ਪਾਏ ਮੈਲਾ ਚੌਕਾ ਮੈਲੇ ਥਾਏ ਮੈਲਾ ਚੌਕਾ ਮੈਲੇ ਥਾਏ ਮੈਲਾ ਖਾਏ ਫਿਰ ਮੈਲ ਬਦਾਏ ਮਨ ਮੁਖ ਮੈਲ ਦੁਖ ਪਾਵਣਿਆ ਮੈਲੇ ਨਿਰਮਲ ਸਭ ਹੁਕਮ ਸਬਾਏ ਸੇ ਨਿਰਮਲ ਜੋ ਹਰ ਸਾਚੇ ਪਾਏ ਨਾਨਕ ਨਾਮ ਵਸੈ ਮਨ ਅੰਤਰ ਗੁਰਮੁਖ ਮੈਲ ਚੁਕਾਵਣਿਆ।
ਮਾਝ ਮਹੱਲਾ ਤੀਜਾ। ਗੋਬਿੰਦ ਉਜਲ ਉਜਲ ਹੰਸਾ, ਮਨ ਬਾਣੀ ਨਿਰਮਲ ਮੇਰੀ ਮਨਸਾ। ਮਨ ਉਜਲ ਸਦਾ ਮੁਖ ਸੋਹੈ, ਅਤ ਉਜਲ ਨਾਮ ਤੇ ਆਵਣਿਆ। ਹਉ ਵਾਰੀ ਜਿਉ ਵਾਰੀ ਗੋਬਿੰਦ ਗੁਣ ਗਾਵਣਿਆ। ਗੋਬਿੰਦ ਗੋਬਿੰਦ ਕਹੇ ਦਿਨ ਰਾਤੀ, ਗੋਬਿੰਦ ਗੁਣ ਸ਼ਬਦ ਸੁਣਾਵਣਿਆ ਰਹਾਉ। ਗੋਬਿੰਦ ਗਾਵੇ ਸਹਿਜ ਸੁਭਾਏ, ਗੁਰ ਕੇ ਪੈ ਉਜਲ ਹੋ ਮੈਂ ਮਲ ਜਾਏ। ਸਦਾ ਆਨੰਦ ਰਹਿ ਭਗਤ ਕਰੈ ਦਿਨ ਰਾਤੀ, ਸੁਣ ਗੋਬਿੰਦ ਗੁਣ ਗਾਵਣਿਆ। ਮਨੁਆ ਨਾਚੇ ਭਗਤ ਦ੍ਰਿੜਾਏ, ਗੁਰ ਕੇ ਸ਼ਬਦ ਮਨੈ ਮਨ ਮਿਲਾਏ। ਸੱਚਾ ਤਾਲ ਪੂਰੇ ਮਾਇਆ ਮੋਹ ਚੁਕਾਏ, ਸਬਦੇ ਨਿਰਤ ਕਰਾਵਣਿਆ। ਊਚਾ ਕੂਕੇ ਤਨੇ ਪਛਾੜੈ, ਮਾਇਆ ਮੋਹੇ ਮੋਇਆ ਜੋਇਆ ਜੰਜਾਲੇ। ਮਾਇਆ ਮੋਹ ਇਸ ਮਨੈ ਨਚਾਏ, ਅੰਤਰ ਕਵਟ ਦੁਖ ਪਾਵਣਿਆ। ਗੁਰਮੁਖ ਭਗਤ ਜੈ ਆਪ ਕਰਾਏ, ਤਨ ਮਨ ਰਾਤਾ ਸਹਿ ਸੁਭਾਏ। ਬਾਣੀ ਵਜੈ ਸ਼ਬਦ ਵਜਾਏ, ਗੁਰਮੁਖ ਭਗਤ ਥਾਏ ਪਾਵਣਿਆ। ਬਹੁ ਤਾਲ ਪੂਰੇ ਬਾਜੇ ਵਜਾਏ, ਨਾ ਕੋ ਸੁਣੇ ਨਾ ਮਨ ਵਸਾਏ। ਮਾਇਆ ਕਾਰਨ ਪਿੜ ਬੰਧ ਨਾਚੇ, ਦੂਜੇ ਪਾਏ ਦੁਖ ਪਾਵਣਿਆ। ਜਿਸੇ ਅੰਤਰ ਪ੍ਰੀਤ ਲਗੇ ਸੋ ਮੁਕਤਾ, ਇੰਦਰੀ ਵਸ ਸਚ ਸੰਜਮ ਜੁਗਤਾ। ਗੁਰ ਕੇ ਸ਼ਬਦ ਸਦਾ ਹਰ ਧਿਆਏ, ਏਹਾ ਭਗਤ ਹਰ ਪਾਵਣਿਆ। ਗੁਰਮੁਖ ਭਗਤ ਜੁਗ ਚਾਰੇ ਹੋਈ, ਹੋਰਤ ਭਗਤ ਨ ਪਾਏ ਕੋਈ। ਨਾਨਕ ਨਾਮ ਗੁਰ ਭਗਤੀ ਪਾਈਐ, ਗੁਰ ਚਰਣੀ ਚਿਤ ਲਾਵਣਿਆ। ਮਾਝ ਮਹੱਲਾ ਤੀਜਾ। ਮਾਇਆ ਮੋਹ ਜਗਤ ਸਵਾਇਆ, ਤ੍ਰੈ ਗੁਣ ਦੀਸੇ ਮੋਹੇ ਮਾਇਆ। ਗੁਰ ਪ੍ਰਸਾਦੀ ਕੋ ਬਿਰਲਾ ਬੂਝੇ, ਚੌਥੇ ਪਦ ਮਿਲ ਉਹਦੇ ਚੌਥੇ ਪਦ ਲਵਲਾਵਣਿਆ। ਹਉ ਵਾਰੀ ਜਿਉ ਵਾਰੀ, ਮਾਇਆ ਮੋਹ ਸ਼ਬਦ ਜਲਾਵਣਿਆ। ਮਾਇਆ ਮੋਹ ਜਲਾਏ, ਸੋ ਹਰਿ ਸਿਉ ਚਿਤ ਲਾਏ। ਹਰ ਦਰ ਮਹਿਲੀ ਸੋਭਾ ਪਾਵਣਿਆ ਰਹਾਉ। ਦੇਵੀ ਦੇਵਾ ਮੂਲ ਹੈ ਮਾਇਆ, ਸਿਮਰਤ ਸਾਥ ਜਿਨ ਅਪਾਇਆ। ਕਾਮ ਕ੍ਰੋਧ ਪਸਰਿਆ ਸੰਸਾਰੇ, ਆਏ ਜਾਏ ਦੁਖ ਪਾਵਣਿਆ। ਤਿਸ ਵਿੱਚ ਗਿਆਨ ਰਤਨ ਇਕ ਪਾਇਆ, ਗੁਰ ਪ੍ਰਸਾਦੀ ਮਨ ਬਸਾਇਆ। ਜੋਤ ਸਤ ਸੰਜਮ ਸੱਚ ਕਮਾਵੇ, ਗੁਰ ਪੂਰੇ ਨਾਮ ਧਿਆਵਣਿਆ। ਪੇੜੀਏ ਤਨ ਭਰਮ ਭਲਾਣੀ, ਦੂਜੇ ਲਾਗੀ ਫਿਰ ਪਛੋਤਾਣੀ। ਹਲਤ ਪਲਤ ਦੋਵੇਂ ਗਾਵਾਏ, ਸੁਪਨੇ ਸੁਖਨਾ ਪਾਵਣਿਆ। ਪੇੜੀਏ ਤਨ ਕੰਤ ਸਮਾਲੇ, ਗੁਰ ਪ੍ਰਸਾਦੀ ਵੇਖੇ ਨਾਲੇ। ਫਿਰ ਕੇ ਸਹਿਜ ਰਹੇ ਰੰਗਰਾਤੀ, ਸ਼ਬਦ ਸਿੰਗਾਰ ਬਣਾਵਣਿਆ। ਸਫਲ ਜਨਮ ਜਿਨਾ ਸਤਿਗੁਰ ਪਾਇਆ, ਦੂਜਾ ਭਉ ਗੁਰ ਸ਼ਬਦ ਜਲਾਇਆ। ਏਕੋ ਰਵ ਰਹਿਆ ਘਟੇ ਅੰਤਰ, ਮਿਲ ਸਤਸੰਗਤ ਹਰ ਗੁਣ ਗਾਵਣਿਆ। ਸਤਿਗੁਰ ਨਾ ਸੇਵੈ ਸੋ ਕਾਹੇ ਆਇਆ, ਤ੍ਰਿਗ ਜੀਵਨ ਵਿਰਥਾ ਜਨਮ ਗਵਾਇਆ। ਮਨਮੁਖ ਨਾਮ ਚਿਤ ਨਾ ਆਵੈ, ਬਿਨ ਨਾਵੇ ਬਹੁ ਦੁਖ ਪਾਵਣਿਆ। ਜਿਨ ਸਿਸ ਸਾਜੀ ਸੋਈ ਜਾਣੇ, ਆਪੇ ਮੇਲੇ ਸ਼ਬਦ ਪਛਾਣੇ। ਨਾਨਕ ਨਾਮ ਮਿਲਿਆ ਤਿਨ ਜਨ ਕੋ, ਜਿਨ ਤੁਰ ਮਸਤਕ ਲੇਖ ਲਿਖਾਵਣਿਆ। ਮਾਝ ਮਹੱਲਾ ਚੌਥਾ। ਆਦਿ ਪੁਰਖ ਅਪਰੰਪਰ ਆਪੇ, ਆਪੇ ਥਾਪੇ ਥਾਪ ਅਥਾਪੇ। ਸਭ ਮੈਂ ਵਰਤੇ ਏਕੋ ਸੋਈ, ਗੁਰਮੁਖ ਸੋਭਾ ਪਾਵਣਿਆ। ਹਉ ਵਾਰੀ ਜਿਉ ਵਾਰੀ, ਨਿਰੰਕਾਰੀ ਨਾਮ ਧਿਆਵਣਿਆ। ਤਿਸ ਰੂਪ ਨਾ ਰੇਖਿਆ, ਘਟ ਘਟ ਦੇਖਿਆ। ਗੁਰਮੁਖ ਲਖ ਲਖਾਵਣਿਆ ਰਹਾਉ। ਤੂੰ ਦਿਆਲ ਕਿਰਪਾਲ ਪ੍ਰਭ ਸੋਈ, ਤੁਧ ਬਿਨ ਦੂਜਾ ਅਵਰ ਨ ਕੋਈ। ਗੁਰ ਪ੍ਰਸਾਦ ਕਰੇ ਨਾਮ ਦੇਵੈ, ਨਾਮੇ ਨਾਮ ਸਮਾਵਣਿਆ। ਤੂੰ ਆਪੇ ਸੱਚਾ ਸਿਰਜਣਹਾਰਾ, ਭਗਤੀ ਭਰੇ ਤੇਰੇ ਭੰਡਾਰਾ। ਗੁਰਮਤਿ ਨਾਮ ਮਿਲੇ ਮਨ ਭੀਜੇ, ਸਹਿਜ ਸਮਾਧ ਲਗਾਵਣਿਆ। ਅਨ ਦਿਨ ਗੁਣ ਗਾਵਾਂ ਪ੍ਰਭ ਤੇਰੇ, ਤੁਧ ਸਾਲਾਹੀ ਪ੍ਰੀਤਮ ਮੇਰੇ। ਤੁਧ ਬਿਨ ਅਵਰ ਨ ਕੋਈ ਜਾਚਾ, ਗੁਰ ਪ੍ਰਸਾਦੀ ਤੂੰ ਪਾਵਣਿਆ। ਅਗਮ ਗੋਚਰ ਮਿਤ ਨਹੀਂ ਪਾਈ, ਆਪਣੀ ਕਿਰਪਾ ਕਰੇ ਤੂੰ ਲੈ ਲਾਈ। ਆਪਣੀ ਕਿਰਪਾ ਕਰੇ ਤੂੰ ਲੈ ਮਲਾਈ। ਪੂਰੇ ਗੁਰ ਕੈ ਸਭ ਧਿਆਈਏ, ਸ਼ਬਦ ਸੇਵ ਸੁਖ ਪਾਵਣਿਆ। ਰਸਨਾ ਗੁਣਵੰਤੀ ਗੁਣ ਗਾਵੇ, ਨਾਮ ਸਲਾਹੇ ਸੱਚੇ ਭਾਵੈ। ਗੁਰਮੁਖ ਸਦਾ ਰਹੇ ਰੰਗ ਰਾਤੀ, ਮਿਲ ਸੱਚੇ ਸੋਭਾ ਪਾਵਣਿਆ। ਮਨਮੁਖ ਕਰਮ ਕਰੇ ਅਹੰਕਾਰੀ, ਜੂਏ ਜਨ ਸਭ ਬਾਜੀ ਹਾਰੀ। ਅੰਤਰ ਲੋ ਮਹਾ ਗਵਾਰਾ, ਫਿਰ ਫਿਰ ਆਵਣ ਜਾਵਣਿਆ। ਆਪਣੇ ਕਰਤਾ ਦੇ ਬੜਿਆਏ, ਜਿਨ ਕੋ ਆਪ ਲਿਖਤ ਧੁਰ ਪਾਈ। ਨਾਨਕ ਨਾਮ ਮਿਲੇ ਪਉ ਭੰਜਨ, ਗੁਰ ਸ਼ਬਦੀ ਸੁਖ ਪਾਵਣਿਆ। ਮਾਝ ਮਹੱਲਾ ਪੰਜਵਾਂ। ਘਰ ਪਹਿਲਾ। ਅੰਤਰ ਅਲਖ ਨਾ ਜਾਈ ਲਖਿਆ, ਨਾਮ ਰਤਨ ਲੈ ਗੁੱਜਾ ਰਖਿਆ। ਅਗਮ ਗੋਚਰ ਸਭ ਤੇ ਉੱਚਾ, ਗੁਰ ਕੈ ਸ਼ਬਦ ਰਖਾਵਣਿਆ। ਹਉ ਵਾਰੀ ਜਿਉ ਵਾਰੀ, ਕਲਮੈ ਨਾਮ ਸੁਣਾਵਣਿਆ। ਸੰਤ ਪਿਆਰੇ ਸੱਚੇ ਧਾਰੇ, ਵਡਭਾਗੀ ਦਰਸ਼ਨ ਪਾਵਣਿਆ ਰਹਾਉ। ਸਾਧਕ ਸਿੱਧ ਜਿਸੇ ਕੋ ਫਿਰਦੇ, ਬ੍ਰਹਮੇ ਇੰਦਰ ਧਿਆਨ ਹਿਰਦੇ। ਕੋਟ 33 ਖੋਜੇ ਤਾਂ ਕੋ, ਗੁਰ ਮਿਲ ਹਿਰਦੇ ਗਾਵਣਿਆ। ਆਠ ਪੈਰ ਤੁਧ ਜਾਪੇ ਪਵਨਾ, ਧਰਤੀ ਸੇਵਕ ਪਾਇਕ ਚਰਨਾ। ਖਾਣੀ ਬਾਣੀ ਸਰਬ ਨਿਵਾਸੀ, ਸਭਨਾ ਕੈ ਮਨ ਭਾਵਣਿਆ। ਸੱਚਾ ਸਾਹਿਬ ਗੁਰਮੁਖ ਜਾਪੈ, ਪੂਰੇ ਗੁਰ ਕੈ ਸ਼ਬਦ ਸਜਾਪੈ। ਜਨ ਪੀਆ ਸੇ ਤ੍ਰਿਪਤਾ ਸੇ, ਸੱਚੇ ਸੱਚ ਅਗਾਵਣਿਆ। ਤਿਸ ਕਰ ਸਹਿਜਾ ਸੋਈ ਸਹੇਲਾ, ਅਨੰਦ ਬਨੋਦ ਕਰੇ ਸਦਕੇਲਾ।
ਸੋ ਧਨਵੰਤਾ ਸੋ ਵਡਸਾਹਾ, ਜੋ ਗੁਰ ਚਰਣੀ ਮਨ ਲਾ ਬਣਿਆ। ਪਹਿਲੋਂ ਦੇ ਤੈ ਰਿਜਕ ਸਮਾਹਾ, ਪਿੱਛੋਂ ਦੇ ਤੈ ਜੰਤ ਆਪਾਹਾ। ਤੁਧ ਜੀਵੜ ਦਾਤਾ ਅਵ ਨ ਸੁਆਮੀ, ਲਵੇ ਨਾ ਕੋਈ ਲਾ ਬਣਿਆ। ਜਿਸਨੂੰ ਤੁਠਾ ਜਿਸ ਤੂੰ ਤੁਠਾ ਸੋ ਤੋਤ ਤੇ ਆਏ, ਸਾਧ ਜਨਾ ਕਾ ਮਨ ਤਰ ਕਮਾਏ। ਆਪ ਤਰੇ ਸਗਲੇ ਕੁਲ ਤਾਰੇ, ਤਿਸ ਦਰਗਾਹ ਠਾਕ ਨ ਪਾ ਬਣਿਆ। ਤੂੰ ਵੱਡਾ ਤੂੰ ਊਚੋ ਊਚਾ, ਤੂੰ ਬੇਅੰਤ ਅਤ ਮੂਚੋ ਮੂਚਾ। ਹਉ ਕਰ ਵਾਣੀ ਤੇਰੇ ਵੰਝਾਂ, ਨਾਨਕ ਦਾਸ ਦਸਾ ਬਣਿਆ। ਮਾਜ ਮਹੱਲਾ ਪੰਜਵਾਂ। ਕੌਣ ਸ ਮੁਕਤਾ ਕੌਣ ਸ ਜੁਗਤਾ, ਕੌਣ ਸੋ ਗਿਆਨੀ ਕੌਣ ਸ ਬਖਤਾ। ਕੌਣ ਸ ਗਿਰਹੀ ਕੌਣ ਆਦਾਸੀ, ਕੌਣ ਸ ਕੀਮਤ ਪਾਈ ਜੀਓ। ਕਿਨ ਵਿਦ ਵਾਧਾ ਕਿਨ ਵਿਦ ਛੂਟਾ, ਕਿਨ ਵਿਦ ਆਵਣ ਜਾਵਨ ਟੂਟਾ। ਕੌਣ ਕਰਮ ਕਰੇ ਕੌਣ ਨੇ ਕਰਮਾ, ਕੌਣ ਸੋ ਕਹੇ ਕਹਾਈ ਜੀਓ। ਕੌਣ ਸ ਸੁਖੀਆ ਕੌਣ ਸ ਦੁਖੀਆ, ਕੌਣ ਸ ਸਨਮੁਖ ਕੌਣ ਬੇਮੁਖੀਆ। ਕਿਨ ਵਿਦ ਮਿਲੀਏ ਕਿਨ ਵਿਦ ਵਿਚਰੇ, ਇਨ ਵਿਦ ਕੌਣ ਪ੍ਰਗਟਾਏ ਜੀਓ। ਕੌਣ ਸੋ ਅੱਖਰ ਜਿਤ ਧਾਵਤ ਰਹਿਤਾ, ਕੌਣ ਉਪਦੇਸ਼ ਜਿਤ ਦੁਖ ਸੁਖ ਸਮਰੈ ਸਹਤਾ। ਕੌਣ ਸੋ ਚਾਲ ਜਿਤ ਪਾਰ ਬ੍ਰਹਮ ਤੇ ਆਏ, ਕਿਨ ਵਿਦ ਕੀਰਤਨ ਗਾਏ ਜੀਓ। ਗੁਰਮੁਖ ਮੁਕਤਾ ਗੁਰਮੁਖ ਜੁਗਤਾ, ਗੁਰਮੁਖ ਗਿਆਨੀ ਗੁਰਮੁਖ ਬਖਤਾ। ਤਨ ਗਿਰਹੀ ਆਦਾਸੀ ਗੁਰਮੁਖ, ਗੁਰਮੁਖ ਕੀਮਤ ਪਾਏ ਜੀਓ। ਹਉਮੈ ਬਾਧਾ ਗੁਰਮੁਖ ਛੂਟਾ, ਗੁਰਮੁਖ ਆਵਣ ਜਾਵਨ ਟੂਟਾ। ਗੁਰਮੁਖ ਕਰਮ ਗੁਰਮੁਖ ਨੇ ਕਰਮਾ, ਗੁਰਮੁਖ ਕਰੇ ਸਸਵਾਏ ਜੀਓ। ਗੁਰਮੁਖ ਸੁਖੀਆ ਮਨ ਮੁਖ ਦੁਖੀਆ, ਗੁਰਮੁਖ ਸਨਮੁਖ ਮਨ ਮੁਖ ਬੇਮੁਖੀਆ। ਗੁਰਮੁਖ ਮਿਲੀਏ ਮਨ ਮੁਖ ਵਿਛੜੇ, ਗੁਰਮੁਖ ਵਿਦ ਪ੍ਰਗਟਾਏ ਜੀਓ। ਗੁਰਮੁਖ ਅੱਖਰ ਜਦ ਧਾਵਤ ਰਹਿਤਾ, ਗੁਰਮੁਖ ਉਪਦੇਸ਼ ਦੁਖ ਸੁਖ ਸਮਸਹਿਤਾ। ਗੁਰਮੁਖ ਚਾਲ ਜਤ ਪਾਰ ਬ੍ਰਹਮ ਤੇ ਆਏ, ਗੁਰਮੁਖ ਕੀਰਤਨ ਗਾਏ ਜੀਓ। ਸਗਲੇ ਵਣਤ ਬਣਾਈ ਆਪੇ, ਆਪੇ ਕਰੇ ਕਰਾਏ ਤਾਪੇ। ਇਕ ਤੇ ਹੋਇਓ ਅਨੰਤਾ, ਨਾਨਕ ਇਕ ਸਮਾਏ ਸਮਾਏ ਜੀਓ। ਮਾਜ ਮਹੱਲਾ ਪੰਜਵਾਂ। ਪ੍ਰਭ ਅਵਨਾਸੀ ਤਾਂ ਕਿਆ ਕਾੜਾ, ਹਰ ਭਗਵੰਤਾ ਦਾ ਜਨ ਖਰਾ ਸਖਾਲਾ। ਜੀ ਪ੍ਰਾਣ ਮਾਨ ਸੁਖ ਦਾਤਾ, ਤੂੰ ਕਰੇ ਸੋਈ ਸੁਖ ਪਾਵਣਿਆ। ਹਉ ਵਾਰੀ ਜਿਉ ਵਾਰੀ ਗੁਰਮੁਖ ਮਨ ਤਿਨ ਭਾਵਣਿਆ। ਤੂੰ ਮੇਰਾ ਪਰਬਤ ਤੂੰ ਮੇਰਾ ਓਲਾ, ਤੁਮ ਸੰਗ ਲਵੇ ਨ ਲਾਵਣਿਆ। ਰਹਾਉ ਤੇਰਾ ਕੀਤਾ ਜਿਸ ਲਾਗੇ ਮੀਠਾ, ਘਟ ਘਟ ਪਾਰ ਬ੍ਰਹਮ ਤਿਨ ਜਨ ਡੇਠਾ। ਥਾਨ ਥਨੰਤਰ ਤੂੰ ਹੈ ਇੱਕੋ ਇੱਕ ਵਰਤਾਵਣਿਆ। ਸਗਲ ਮਨੋਰ ਤੂੰ ਦੇਵਨਹਾਰਾ, ਭਗਤੀ ਭਾਏ ਭਰੇ ਭੰਡਾਰਾ। ਦਇਆ ਧਾਰ ਰਾਖੇ ਤੁਧ ਸੇ, ਪੂਰੇ ਕਰਮ ਸਮਾਵਣਿਆ। ਅੰਧ ਗੋਬ ਤੇ ਕੰਢੇ ਚਾੜੇ, ਕਰ ਕਿਰਪਾ ਦਾਸ ਨਰ ਨਿਹਾਲੇ। ਗੁਣ ਗਾਵੇ ਪੂਰਨ ਅਵਨਾਸੀ, ਕਹਿ ਸੁਣ ਤੋਟ ਨ ਆਵਣਿਆ। ਐਥੇ ਉਥੇ ਤੂੰ ਹੈ ਰਖਵਾਲਾ, ਮਾਤ ਗਰਭ ਮੈਂ ਤੁਮ ਹੀ ਪਾਲਾ। ਮਾਇਆ ਅਗਨ ਨ ਪੋਹੇ ਤਿਨ ਕੋ, ਰੰਗ ਰਤੇ ਗੁਣ ਗਾਵਣਿਆ। ਕਿਆ ਗੁਣ ਤੇਰੇ ਆਖ ਸਮਾਲੀ, ਮਨ ਤਨ ਅੰਤਰ ਤੁਧ ਨਰ ਨਿਹਾਲੀ। ਤੂੰ ਮੇਰਾ ਮੀਤ ਸਾਜਨ ਮੇਰਾ ਸੁਆਮੀ, ਤੁਧ ਬਿਨ ਅਵਨ ਨ ਜਾਣਣਿਆ। ਜਿਸ ਕੋ ਤੂੰ ਪ੍ਰਭ ਭਇਆ ਸਹਾਈ, ਤਿਸ ਤਤੀ ਉਹ ਨ ਲੱਗੇ ਕਾਏ। ਤੂੰ ਸਾਹਿਬ ਸਰਣ ਸੁਖਦਾਤਾ, ਸਤਸੰਗਤ ਜਪ ਪ੍ਰਗਟਾਵਣਿਆ। ਤੂੰ ਊਚ ਅਥਾ ਅਪਾਰ ਅਮੁੱਲਾ, ਤੂੰ ਸੱਚਾ ਸਾਹਿਬ ਦਾਸ ਤੇਰਾ ਗੋਲਾ। ਤੂੰ ਮੇਰਾ ਸਾਚੀ ਠਕਰਾਈ, ਨਾਨਕ ਵਲ ਵਲ ਜਾਵਣਿਆ। ਮਾਜ ਮਹੱਲਾ ਪੰਜਵਾਂ। ਘਰ ਦੂਜਾ। ਨਿਤ ਨਿਰਦੈ ਸਮਾਲੀਏ, ਮੂਲ ਨ ਮਨੋ ਬਸਾਰੀਏ। ਰਹਾਉ ਸੰਤਾਂ ਸੰਗਤ ਪਾਈਏ, ਜਦ ਜਮ ਕੇ ਪੰਥ ਨ ਜਾਈਏ। ਤੋਸਾ ਹਰ ਕਾ ਨਾਮ ਲੈ, ਤੇਰੇ ਕੁਲੇ ਨ ਲੱਗੇ ਗਾਲ ਜੀਓ। ਜੋ ਸਿਮਰਨ ਦੇ ਸਾਈਏ, ਨਰਕ ਨ ਸਈ ਪਾਈਏ। ਤਤੀ ਬੋ ਨ ਲੱਗੇ ਜਿਨ ਮਨ ਬੁੱਠਾ ਆਈ ਜੀਓ। ਸੇਈ ਸੁੰਦਰ ਸੋਹਣੇ, ਸਾਧ ਸੰਗ ਜਿਨ ਬਹਿਣੇ। ਹਰ ਤਨ ਜਿਨੀ ਸੰਜਿਆ, ਸੇਈ ਗੰਭੀਰ ਅਪਾਰ ਜੀਓ। ਹਰਿ ਅਮਿਓ ਰਸਾਇਣ ਪੀਵੀਏ, ਮੂੰਹ ਡਿੱਠੇ ਜਨ ਕੈ ਜੀਵੀਏ। ਕਾਰਜ ਸਭ ਸਵਾਲ ਲੈ, ਨਿਤ ਪੂਜੋ ਗੁਰ ਕੇ ਪਾਵ ਜੀਓ। ਜੋ ਹਰ ਕੀਤਾ ਆਪਣਾ, ਤਿਨੇ ਗਸਾਈ ਜਾਪਣਾ। ਸੋ ਸੂਰਾ ਪ੍ਰਧਾਨ ਸੋ, ਮਸਤਕ ਜਿਸ ਦੇ ਭਾਗ ਜੀਓ। ਮਨ ਮੰਦਹਿ ਪ੍ਰਭ ਅਵਗਾਹੀਆਂ, ਇਹ ਰਸ ਭੋਗਣ ਪਾਸਾਈਆਂ। ਮੰਦਾ ਮੂਲ ਨਾ ਉਪਜੋ, ਤੇਰੇ ਸੱਚੀ ਕਾਰੇ ਲਾਗ ਜੀਓ। ਕਰਤਾ ਮਨ ਬਸਾਇਆ, ਜਨਮੇ ਕਾ ਫਲ ਪਾਇਆ। ਮਨ ਭਵਨ ਦਾ ਕੰਧ ਹਰ ਤੇਰਾ ਥਿਰ ਹੋਆ ਸਹਾਗ ਜੀਓ। ਅਟਲ ਪਦਾਰਥ ਪਾਇਆ, ਪੈ ਭੰਜਨ ਕੀ ਸਰਣ ਆਇਆ। ਲਾਏ ਅੰਚਲ ਨਾਨਕ ਤਾਰਿਅਨ, ਜਿਤਾ ਜਨਮ ਅਪਾਰ ਜੀਓ। ਇਕ ਓੰਕਾਰ ਸਤਿਗੁਰ ਪ੍ਰਸਾਦ। ਮਾਜ ਮਹੱਲਾ ਪੰਜਵਾਂ। ਕਰ ਤੀਜਾ। ਹਰ ਜਪ ਜਪੇ ਮਨ ਧੀਰੇ, ਰਹਾਉ ਸਿਮਰ ਸਿਮਰ ਗੁਰਦਿਓ। ਮਿਟ ਗਏ ਭੈ ਦੂਰੇ, ਸਰਨ ਆਵੇ ਪਾਰ ਬ੍ਰਹਮ ਕੀ। ਤਾਂ ਫਿਰ ਕਾਹੇ ਝੂਰੇ, ਚਰਨ ਸੇਵ ਸੰਤ ਸਾਧ ਕੇ। ਸਗਲ ਮਨੋਰਥ ਪੂਰੇ, ਕਟ ਕਟ ਏਕ ਵਰਤਦਾ, ਜਲ ਥਲ ਮੀਲ ਪੂਰੇ। ਪਾਪ ਮਨਾ ਸੰਸੇਵਿਆ, ਪਵਿੱਤਰ ਸੰਤਨ ਕੀ ਧੂਰੇ। ਸਭ ਛਡਾਈ ਖਸਮ ਆਪ, ਆਹਰ ਜਪ ਭਈ ਟਰੋਰੇ। ਕਰਤੇ ਕੀਆ ਤਪਾਵ ਸੋ, ਦੁਸ਼ਟ ਮੁਏ ਹੋਏ ਮੂਰੇ। ਨਾਨਕ ਦਿੱਤਾ ਸਚ ਨਾਏ, ਹਰ ਵੇਖੈ ਸਦਾ ਹਜੂਰੇ। ਵਾਰਾ ਮਹਾਮਾਜ ਮਹੱਲਾ ਪੰਜਵਾਂ। ਘਰ ਚੌਥਾ। ਇਕ ਓੰਕਾਰ ਸਤਿਗੁਰ ਪ੍ਰਸਾਦ।
ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਚਾਰ ਕੁੰਡ ਦਹਿ ਦਿਸ ਭਰਮੇ ਥਕ ਆਏ ਪ੍ਰਭ ਕੀ ਸਾਮ। ਤੇਂਦ ਦੇ ਤੇ ਵਾਹਰੀ ਕਿਤੇ ਨਾ ਆਵੇ ਕਾਮ। ਜਲ ਬਿਨ ਸਾ ਕਮਲਾਪਤੀ ਉਪਜੇ ਨਾਹੀ ਦਾਮ। ਹਰ ਨਾਨ ਮਿਲੀਏ ਸਾਜਨੇ ਕਤ ਪਾਈਏ ਬਿਸਰਾਮ। ਜਿਤ ਕਰ ਹਰ ਕੰਦ ਨਾ ਪ੍ਰਗਟਈ ਭੱਟ ਨਗਰ ਸੇ ਗ੍ਰਾਮ। ਸਰਬ ਸਿਗਾਰ ਤੰਬੋੜ ਲਸਣ ਦੇਹੀ ਸਭ ਖਾਮ। ਪ੍ਰਭ ਸੁਆਮੀ ਕੰਤ ਬਿਹੂਣੀਆਂ ਮੀਤ ਸਜਣ ਸਭ ਜਾਮ। ਨਾਨਕ ਕੀ ਬੇਨੰਤੀਆ ਕਰ ਕਿਰਪਾ ਦੀਜੇ ਨਾਮ। ਹਰ ਮਿਲ ਹੋ ਸੁਆਮੀ ਸੰਗ ਪ੍ਰਭ ਜਿਸਕਾ ਨਿਚਲ ਧਾਮ। ਚੇਤ ਗੋਵਿੰਦ ਆਰਾਧੀਏ ਹੋਵੇ ਆਨੰਦ ਘਣਾ। ਸੰਤ ਜਨਾ ਮਿਲ ਪਾਈਏ ਰਸਨਾ ਨਾਮ ਭਣਾ। ਜਿਨ ਪਾਇਆ ਪ੍ਰਭ ਆਪਣਾ ਆਏ ਤਿਸੇ ਗਣਾ। ਏਖਨ ਤਿਸ ਬਿਨ ਜੀਵਣਾ ਵਿਅਰਥਾ ਜਨਮ ਜਣਾ। ਜਲ ਤਲ ਮਈਲ ਪੂਰਿਆ ਰਵਿਆ ਵਿੱਚ ਬਣਾ। ਸੋ ਪ੍ਰਭ ਚਿਤ ਨ ਆਵੇ ਕਿਤੜਾ ਦੁਖ ਗਣਾ। ਜਿਨੀ ਰਾਵਿਆ ਸੋ ਪ੍ਰਭੂ ਤਿਨਾ ਭਾਗ ਮਣਾ। ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ। ਚੇਤ ਮਲਾਏ ਸੋ ਪ੍ਰਭੂ ਤਿਸ ਕੈ ਪਾਏ ਲਗਾ। ਬਸਾਖ ਧੀਰਨ ਕਿਉ ਵਾਡੀਆਂ ਜਿਨਾ ਪ੍ਰੇਮ ਬਛੋ। ਹਰ ਸਾਜਨ ਪੁਰਖ ਬਸਾਰ ਕੈ ਲੱਗੀ ਮਾਇਆ ਧੋ। ਪੁੱਤਰ ਕਲਤਨਾ ਸੰਗਤਨਾ ਹਰ ਅਬਨਾਸੀ ਓ। ਪਲਚ ਪਲਚ ਸਗਲੀ ਮੋਈ ਝੂਠੇ ਧੰਦੇ ਮੋਹ। ਇੱਕ ਸਰ ਕੇ ਨਾਮ ਬਿਨ ਅੱਗੇ ਲਈਏ ਖੋਏ। ਦੋਏ ਬਸਾਰ ਬਗੁਚਣਾ ਪ੍ਰਭ ਬਿਨ ਅਵਰ ਨਾ ਕੋਏ। ਪ੍ਰੀਤਮ ਚੜਨੀ ਜੋ ਲਗੇ ਤਿਨ ਕੀ ਨਿਰਮਲ ਸੋਏ। ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋਏ। ਬਸਾਖ ਸਹਾਵਾ ਤਾਂ ਲਗੇ ਜਾਂ ਸੰਤ ਬੇਟੇ ਹਰ ਸੋਏ। ਹਰ ਜੇੜ ਜੜਨ ਦਾ ਲੋੜੀਏ ਜਿਸ ਅੱਗੇ ਸਭ ਨੇ ਵੰਨ। ਹਰ ਸੱਜਣ ਦਾ ਵਣ ਲੱਗਿਆ ਕਿਸੇ ਨਾ ਦੇਈ ਬੰਨ। ਮਾਣਕ ਮੋਤੀ ਨਾਮ ਪ੍ਰਭ ਉਨ ਲੱਗੇ ਨਾਹੀ ਸੰਨ। ਰੰਗ ਸਵੇ ਨਾ ਰਹਿਣੇ ਜੇਤੇ ਮਨ ਭਾਵਨ। ਜੋ ਹਲ ਲੋੜੇ ਸੋ ਕਰੇ ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ ਸੀ ਕਹੀਏ ਧਨ। ਆਪਣ ਲਈ ਅਜੇ ਮਿਲੇ ਵਿਛਣ ਕਿਉ ਰੋਵਨ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ। ਹਰ ਜੇਠ ਰੰਗਲਾ ਤਿਸ ਧਣੀ ਜਿਸ ਕੈ ਭਾਗ ਮਥਨ। ਆਸਾੜ ਤਪੰਦਾ ਤਿਸ ਲਗੇ ਹਰ ਨਾਨ ਜਨਾ ਪਾਸ। ਜਗਜੀਵਨ ਪੁਰਖ ਤਿਆਗ ਕੈ ਮਾਨ ਸੰਧੀ ਆਸ। ਦੋਏ ਭਾਏ ਬਗੁਚੀਏ ਗਲ ਪਈ ਸਜਮ ਕੀ ਫਾਸ। ਜਿਹਾ ਬੀਜੇ ਸੋ ਲੁਣੇ ਮੱਥੇ ਜੋ ਲਿਖਿਆਸ। ਰੈਣ ਬਿਹਾਣੀ ਪਛਤਾਣੀ ਉੱਠ ਚੱਲੀ ਗਈ ਨਰਾਸ। ਜਿਨ ਕੋ ਸਾਧੂ ਭੇਟੀਏ ਸੋ ਦਰ ਗਏ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਦੁੱਧ ਬਿਨ ਦੂਜਾ ਕੋ ਨਹੀਂ ਨਾਨਕ ਕੀ ਅਰਦਾਸ। ਆਸਾੜ ਸਹੰਦਾ ਤਿਸ ਲਗੇ ਜਿਸ ਮਨ ਹਰ ਚਰਨ ਨਿਵਾਸ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਮਨ ਤਨ ਰੱਤਾ ਸਚ ਰੰਗ ਇੱਕੋ ਨਾਮ ਆਧਾਰ। ਵਿਖਿਆ ਰੰਗ ਕੜਾਵਿਆ ਦਿਸਨ ਸਭੇ ਸ਼ਾਰ। ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ। ਬਣ ਤਿਣ ਪ੍ਰਭ ਸੰਗ ਮੋਲਿਆ ਸਮਰੱਥ ਪੁਰਖ ਅਪਾਰ। ਹਰ ਮਿਲਣੇ ਨ ਮਨ ਲੋਚਦਾ ਕਰਮ ਮਲਾਵਣ ਹਾਰ। ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕੈ ਸਦ ਬਲਿਹਾਰ। ਨਾਨਕ ਹਰ ਜੀ ਮਿਆ ਕਰ ਸ਼ਬਦ ਸਵਾਰਨ ਹਾਰ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰਹਾਰ। ਪਾਦਹੀਂ ਭਰਮ ਭਲਾਣੀਆਂ ਦੂਜੇ ਲੱਗਾ ਹੇਤ। ਲੱਖ ਸਿਗਾਰ ਬਣਾਇਆ ਕਾਰਜ ਨਾਹੀ ਕੇਤ। ਜਿਤ ਦਿਨ ਦੇ ਬਿੰਸੀ ਤਤ ਬੇਲੇ ਕੈਸਨ ਪ੍ਰੇਤ। ਪਕੜ ਚਲਾਇਨ ਦੂਤ ਜਮ ਕਿਸੇ ਨਾ ਦੇਨੀ ਭੇਤ। ਛੱਡ ਖੜੋਤੇ ਖਿਨੇ ਮੈਂ ਜਿਨ ਸਿਉ ਲੱਗਾ ਹੇਤ। ਹੱਥ ਮਰੋੜੇ ਤਨ ਕਪੇ ਸਿਆਓ ਹੋ ਆਸੇਤ। ਜੇਹਾ ਬੀਜੇ ਸੋ ਲੁਣੇ ਕਰਮਾ ਸੰਧੜਾ ਖੇਤ। ਨਾਨਕ ਪ੍ਰਭ ਸਰਨਾਗਤੀ ਚਰਨ ਬੋਹਤ ਪ੍ਰਭ ਦੇਤ। ਸਿਹ ਭਾਦੋਹੇ ਨਰਕ ਨਾ ਪਾਈਐ ਗੁਰ ਰੱਖਣ ਵਾਲਾ ਹੇਤ। ਅਸਨ ਪ੍ਰੇਮ ਅਮਾਹੜਾ ਕਿਉ ਮਿਲਿਏ ਹਰ ਜਾਏ। ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਲਾਵੇ ਮਾਏ। ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ। ਭੇਣ ਪ੍ਰਭ ਕਿਉ ਸੁਖ ਪਾਈਏ ਦੂਜੀ ਨਾਹੀ ਜਾਏ। ਜਿਨੇ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਗਾਏ। ਆਪ ਤਿਆਗ ਬੇਨਤੀ ਕਰੇ ਲਿਹੋ ਪ੍ਰਭ ਲੜ ਲਾਏ। ਜੋ ਹਰ ਕੰਤ ਮਲਾਏ ਸੇ ਵਿਛੜ ਕਤੇ ਨਾ ਜਾਏ। ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰ ਸਰਣਾਏ। ਅਸੂ ਸੁਖੀ ਬਸੰਦੀਆਂ ਜਿਨਾ ਮੈਂ ਹਰ ਰਾਏ। ਕਤਕ ਕਰਮ ਕਮਾਵਣੇ ਦੋਸ ਨਾ ਕਾਹੂੰ ਜੋਗ। ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭ ਦੇ ਰੋਗ। ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ। ਖਿਨਮੈ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਵਿੱਚ ਨਾ ਕੋਈ ਕਰ ਸਕੇ ਕਿਸ ਤੈ ਰੋਵੈ ਰੋਜ। ਕੀਤਾ ਕਿਛੁ ਨਾ ਹੋਵੇ ਲਿਖਿਆ ਧੁਰ ਸੰਜੋਗ। ਵਡਭਾਗੀ ਮੇਰਾ ਪ੍ਰਭ ਮਿਲੇ ਤਾਂ ਉਤਰੇ ਸਭ ਵਿਯੋਗ। ਨਾਨਕਾ ਪ੍ਰਭ ਰਾਖ ਲੈ ਮੇਰੇ ਸਾਹਿਬ ਬੰਦੀ ਮੋਚ। ਕਾਤਕ ਹੋਵੈ ਸਾਧ ਸੰਗ ਬਿਨਸੇ ਸਭੇ ਸੋਚ। ਮੱਗਰ ਮਾਹੇ ਸਹਾਂਦੀਆਂ ਹਰ ਪ੍ਰਸੰਗ ਬੈਠੜੀਆਂ। ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇ ਲੜੀਆਂ। ਤਨ ਮਨ ਮੋਲਿਆ ਰਾਮ ਸਿਉ ਸੰਗ ਸਾਧ ਸਹੇਲੜੀਆਂ।
ਸਾਧ ਜਨਾ ਤੇ ਵਾਹਰੀ ਸੇ ਰਹਿਨ ਅਕੇਲੜੀਆਂ ਤੈਨ ਦੁੱਖ ਨ ਕਬੂ ਉਤਰੇ ਸੇ ਜਮ ਕੇ ਬਸ ਪੜੀਆਂ ਜਿਨੀ ਰਾਹ ਵਿਆਪ ਰਵਿ ਆਪਣਾ ਸੇ ਦਿਸਨ ਨਿਤ ਖੜੀਆਂ ਰਤਨ ਜਵੇਹਰ ਲਾਲ ਹਰ ਕੰਠ ਤੇ ਨਾ ਜੜੀਆਂ ਨਾਨਕ ਬਾਂਛੇ ਧੂੜ ਤੈਨ ਪ੍ਰਭ ਸਰਣੀ ਦਰ ਪੜੀਆਂ ਮੱਗਰ ਪ੍ਰਭ ਅਰਾਧਣਾ ਬਹੁ ਨ ਜਨਮੜੀਆਂ ਪੋਖਤ ਕਹਾ ਨ ਵਿਆਪੇ ਕੰਠ ਮਿਲਿਆ ਹਰ ਨਾਮ ਮਨ ਵੇਦਿਆ ਚਰਨਾ ਅਰਵਿੰਦ ਦਰਸ਼ਨ ਲਗੜਾ ਸਾਓ ਓੜ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਓ ਵਿਖਿਆ ਪੋ ਨ ਸਕੇ ਮਿਲ ਸਾਧੂ ਗੁਣ ਗਾਓ ਜੈ ਤੇ ਉਪਜੀ ਤੈ ਮਿਲੀ ਸੱਚੀ ਪ੍ਰੀਤ ਸਮਾਹੋ ਕਰ ਗੈ ਲੀਨੀ ਪਾਰ ਬ੍ਰਹਮ ਬਹੁ ਨ ਵਿਛੜਿਆ ਬਾਹਰ ਜਾਓ ਲਖਵੇਰੀਆਂ ਹਰ ਸੱਜਣ ਗਾਮਾ ਗਾਓ ਸਰਮ ਪਈ ਨਾ ਰਹਿਣੇ ਨਾਨਕ ਦਰ ਪਇਓ ਓਖ ਸਹੰਦਾ ਸਰਬ ਸੁਖ ਜਿਸ ਬਖਸ਼ੇ ਵੇ ਪਰਵਾਓ ਮਾਗ ਮਜਨ ਸੰਗ ਸਾਧੂਆਂ ਧੂੜੀ ਕਰ ਇਸਨਾਨ ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰਦਾਨ ਜਨਮ ਕਰਮ ਮਲ ਉਤਰੇ ਮਨ ਤੇ ਜਾਏ ਗਮਾਨ ਕਾਮ ਕ੍ਰੋਧ ਨਾ ਮੋਹੀਏ ਬਿਨਸੇ ਲੋਭ ਸੁਆਨ ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ 68 ਤੀਰਥ ਸਗਲ ਪੁੰਨ ਜੀ ਦਇਆ ਪਰਵਾਨ ਜਿਸਨੂੰ ਦੇਵੇ ਦਇਆ ਕਰ ਸੋਈ ਪੁਰਖ ਸਜਾਨ ਜਿਨਾ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕਰਵਾਣ ਮਾਗ ਸੁੱਚੇ ਸੇ ਕਾਢਿਐ ਜਿਨ ਪੂਰਾ ਗੁਰ ਮਿਹਰਵਾਨ ਫਲ ਗੁਣ ਆਨੰਦ ਅਪਾਰ ਜਣਾ ਹਰ ਸੱਜਣ ਪ੍ਰਗਟੇ ਆਏ ਸੰਤ ਸਹਾਈ ਰਾਮ ਕੇ ਕਰ ਕਿਰਪਾ ਦੀਆ ਮਲਾਏ ਸੇਜ ਸੁਹਾਵੀ ਸਭ ਸੁਖ ਹੁਣ ਦੁੱਖਾ ਨਾਹੀ ਜਾਏ ਇਛ ਪੁਨੀ ਬੜ ਭਾਗਣੀ ਵਰ ਪਾਇਆ ਹਰ ਰਾਏ ਮਿਲ ਸਈਆਂ ਮੰਗਲ ਗਾਵੇ ਗੀਤ ਗੋਬਿੰਦ ਆਲਾਏ ਹਰ ਜੀਹਾ ਅਵ ਨ ਦਿਸੈ ਕੋਈ ਦੂਜਾ ਲਵੇ ਨ ਲਾਏ ਹਲਤ ਪਲਤ ਸਵਾਰਿਆਂ ਨਿਸ਼ਚਲ ਦਤੀਨ ਜਾਏ ਸੰਸਾਰ ਸਾਗਰ ਤੇ ਰਖਿਆਣ ਵੋਹੜ ਨ ਜਨਮੇ ਧਾਏ ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਣੀ ਪਾਏ ਫਲ ਗੁਣ ਨਿਤ ਸਲਾਹੀਏ ਜਿਸਨੋਂ ਤਿਲ ਨ ਤਮਾਏ ਜਿਨ ਜਿਨ ਨਾਮ ਤੇ ਆਇਆ ਤਿਨ ਕੇ ਕਾਜ ਸਰੇ ਹਰ ਗੁਰ ਪੂਰਾ ਆਰਾਧਿਆ ਦਰਗਹਿ ਸਚ ਕਰੇ ਸਰਬ ਸੁਖਾਂ ਨਿਤ ਚਰਨ ਹਰ ਭੋਜਲ ਵਿਖਮ ਤਰੇ ਪ੍ਰੇਮ ਭਗਤ ਤਿਨ ਪਾਈਆਂ ਵਿਖਿਆ ਨਾਹੀਂ ਜਰੇ ਕੂੜ ਗਹਿ ਦੁਬਦਾ ਨਸੀ ਪੂਰਨ ਸੱਚ ਭਰੇ ਪਾਰ ਬ੍ਰਹਮ ਪ੍ਰਭ ਸੇਮ ਦੇ ਮਨ ਅੰਦਰ ਏਕ ਧਰੇ ਮਾਂ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ ਨਾਨਕ ਮੰਗੇ ਦਸਦਾਨ ਕਿਰਪਾ ਕਰੋ ਹਰੇ ਮਾਝ ਮਹੱਲਾ ਪੰਜਵਾਂ ਦਿਨ ਰਹਿਣ ਇਕ ਓੰਕਾਰ ਸਤਿਗੁਰ ਪ੍ਰਸਾਦ ਸੇਵੀ ਸਤਿਗੁਰ ਆਪਣਾ ਹਰ ਸਿਮਰੇ ਦਿਨ ਸਵ ਰਹਿਣ ਆਪ ਤਿਆਗ ਸਰਣੀ ਪਵਾਂ ਮੁਖ ਬੋਲੀ ਮਿਠੜੇ ਵੈਣ ਜਨਮ ਜਨਮ ਕਾ ਵਿਛੜਿਆ ਹਰ ਮੇਲੋ ਸੱਜਣ ਸੈਣ ਜੋ ਜੀ ਹਰ ਤੇ ਵਿਛੜੇ ਸੇ ਸੁਖ ਨਾ ਵਸਣ ਭੈਣ ਹਰ ਫਿਰ ਵਿਨ ਚੈਨ ਨ ਪਾਈਏ ਖੋਜ ਡਟੇ ਸਭ ਗਹਿਣ ਆਪ ਕਮਾਣੇ ਵਿਛੜੀ ਦੋਸ ਨਾ ਕਾਹੂ ਦੇਣ ਕਰ ਕਿਰਪਾ ਪ੍ਰਭ ਰਾਖ ਲਿਓ ਹੋਰ ਨਾਹੀ ਕਰਨ ਕਰੇਣ ਹਰ ਤੁਧ ਵਿਣ ਖਾਕੂ ਰੂਲਣਾ ਕਹੀਏ ਕਿੱਥੇ ਵੈਣ ਨਾਨਕ ਕੀ ਬੇਨੰਤੀ ਹੈ ਹਰ ਸੁਰ ਜਣ ਦੇਖਾ ਨੈਣ ਜੇ ਕੀ ਬਿਰਥਾ ਸੁਸੁਣੇ ਹਰ ਸਮਰੱਥ ਪੁਰਖ ਅਪਾਰ ਮਰਨ ਜੀਵਨ ਆਰਾਧਨਾ ਸਭਨਾ ਕਾ ਆਧਾਰ ਸਸੁਰੇ ਪੇਈਏ ਤਿਸ ਕੰਤ ਕੀ ਵੱਡਾ ਜਿਸ ਪਰਵਾਰ ਊਚਾ ਗਮ ਆਦ ਬੋਧ ਕਿਛ ਅੰਤ ਨ ਪਾਰਾਵਾਰ ਸੇਵਾ ਸਾਤ ਭਾਵ ਸੀ ਸੰਤਾਂ ਕੀ ਹੋਇ ਸ਼ਾਰ ਦੀਨਾਨਾਥ ਦਿਆਲ ਦੇ ਪ੍ਰਤਿਤ ਆਧਾਰਨ ਹਾਰ ਆਦ ਜਗਾਦੀ ਰਖਦਾ ਸਚ ਨਾਮ ਕਰਤਾਰ ਕੀਮਤ ਕੋਈ ਨਾ ਜਾਣੀ ਕੋ ਨਾਹੀ ਤੋਲਣ ਹਾਰ ਮਨ ਤਨ ਅੰਤਰ ਵਸ ਰਹੇ ਨਾਨਕ ਨਹੀਂ ਸਮਾਰ ਦਿਨ ਰਹਿਣ ਜੇ ਪ੍ਰਭ ਕੋ ਸੇਵਦੇ ਤਿਨ ਕੈ ਸਦ ਬਲਿਹਾਰ ਸੰਤ ਆਰਾਧਨ ਸਦ ਸਦਾ ਸਭਨਾ ਕਾ ਬਖਸਿੰਦ ਜਿਉ ਪਿੰਡ ਜਨ ਸਾਜਿਆ ਕਰ ਕਿਰਪਾ ਦਿੱਤਨ ਜੰਦ ਗੁਰ ਸਬਦੀ ਆਰਾਧੀਏ ਜਪੀਏ ਨਿਰਮਲ ਮੰਤ ਕੀਮਤ ਕਹਿ ਨਾ ਜਾਈਏ ਪਰਮੇਸ਼ਰ ਬੇਅੰਤ ਜਿਸ ਮਨ ਬਸੇ ਨਾਰਾਇਣ ਸੋ ਕਹੀਏ ਭਗਵੰਤ ਜੀਗੀ ਲੋਚਾ ਪੂਰੀ ਮਿਲੇ ਸੁਆਮੀ ਕੰਤ ਨਾਨਕ ਜੀਵੇ ਜਪ ਹਰੀ ਦੋਖ ਸਵੇ ਹੀ ਹੰਤ ਦਿਨ ਰਹਿਣ ਜਿਸ ਨਾ ਬਿਸਰੇ ਸੋ ਹਰਿਆ ਹੋਵੈ ਜੰਤ ਸਰਬ ਕਲਾ ਪ੍ਰਭ ਪੂਰਨੋ ਮੰਜ ਨਮਾਣੀ ਤਾਉ ਹਰ ਓੜ ਗਈ ਮਨ ਅੰਦਰੇ ਜਪ ਜਪ ਜੀਵਾਨਾ ਕਰ ਕਿਰਪਾ ਪ੍ਰਭ ਆਪਣੀ ਜਨ ਧੂੜੀ ਸੰਗ ਸਮਾਓ ਜੋ ਤੋ ਰਾਖੇ ਤਿਉ ਰਹਾ ਤੇਰਾ ਦਿੱਤਾ ਪੈਨਾ ਖਾਓ ਉਦਮ ਸੋਈ ਕਰਾਏ ਪ੍ਰਭ ਮਿਲ ਸਾਧੂ ਗੁਣ ਗਾਓ ਦੂਜੀ ਜਾਇ ਨ ਸੁਝੇ ਕਿੱਥੇ ਕੂਕਣ ਜਾਓ ਅਗਿਆਨ ਬਨਾਸਨ ਤਮ ਹਰਣ ਉੱਚੇ ਗਮ ਅਮਾਓ ਮਨ ਵਿਛੜਿਆ ਹਰ ਮੇਲੀ ਨਾਨਕ ਹੋ ਸੁਆਓ ਸਰਬ ਕਲਿਆਣਾ ਤਿਤ ਦਿਨ ਹਰ ਪਰਸੀ ਗੁਰ ਕੇ ਪਾਓ। ਮਹਲਾ ਪਹਿਲਾ। ਮਾਲਕ ਮਰੀ ਤਥਾ ਚੰਦੜਾ ਸੋਈਆਂ ਦੀ ਧੁਨੀ ਗਾਵਣੀ ਏਕ ਓੰਕਾਰ ਸਤਨਾਮ ਕਰਤਾ ਪ੍ਰਭੁਰ ਪ੍ਰਸਾਦ। ਸ਼ਲੋਕ ਮਹਲਾ ਪਹਿਲਾ।
ਗੁਰ ਦਾਤਾ ਗੁਰ ਹੀ ਵੈ ਘਰ ਗੁਰ ਦੀਪ ਤੈ ਲੋਈ। ਅੰਮ੍ਰ ਪਦਾਰਥ ਨਾਨਕਾ ਮਨ ਮਾਨੀਏ ਸੁਖ ਹੋਏ। ਮਹੱਲਾ ਪਹਿਲਾ। ਪਹਿਲੀ ਪਿਆਰ ਲੱਗਾ ਥਣ ਦੁੱਧ, ਦੂਜੀ ਮਾਏ ਬਾਪ ਕੀ ਸੋਧ, ਤੀਜੀ ਭਈਆ ਭਾਬੀ ਭੀਵ, ਚੌਥੇ ਪਿਆਰ ਪੰਨੀ ਖੀੜ, ਪੰਜਵੇਂ ਖਾਣ ਪੀਣ ਕੀਆ ਧਾਤ, ਛੇਵੇਂ ਕਾਮਨ ਪੁੱਛੀ ਸਾਤ ਜਾਤ, ਸਤਵੇਂ ਸਾਂਝ ਕੀਆ ਕਰਵਾਸ, ਆਠਵੇਂ ਕ੍ਰੋਧ ਹੁਆ ਤਨ ਨਾਹ ਹੁਆ ਤਨ ਨਾਸ, ਨਾਵੇਂ ਤੋਲੈ ਉਬੈ ਸਾਵ, ਦਸਵੇਂ ਦੱਦਾ ਹੁਆ ਸੁਆਵ, ਗਏ ਸੰਗੀਤ ਪਕਾਰੀ ਤਾ ਉਡੇ ਹੰਸ ਦਸਾਏ ਰਾਹ, ਆਏ ਗਿਆ ਮੋਇਆ ਨਾਉ ਪਿਛੇ ਪਤਲ ਸਦਿਓ ਕਾਵ, ਨਾਨਕ ਮਨੁਖ ਅੰਧ ਪਿਆਰ ਬਾਜ ਗੁਰੂ ਦੁਬਾ ਸੰਸਾਰ। ਮਹੱਲਾ ਪਹਿਲਾ। 10 ਬਲਤਨ 20 ਰਾਵਣ, ਤੀਸਾ ਕਾ ਸੁੰਦਰ ਕਹਾਵੈ, ਚਾਲੀਸੀ ਉਪਰ ਹੋਏ ਪਾਚਾਸੀ, ਭਗਤ ਖਿਸੇ 60 ਕੇ ਬਢੀ ਪਾਵੈ, 70 ਕਾ ਮਤਹੀਣ ਇਸੀਸਾ ਕਾ ਵਿਵਹਾਰ ਨ ਪਾਵੈ, 90 ਕਾ ਸਹਿਜਾਸਣੀ ਮੂਲ ਨ ਜਾਣੇ, ਆਪ ਬਾਲੂ ਢੰਡੋਲਮ ਢੂੰਡਮ ਡਿਠ ਮੈਂ, ਨਾਨਕ ਜਗਤ ਹੋਏ ਕਾ ਧਵਲ ਹਰ ਪੌੜੀ, ਤੂੰ ਕਰਤਾ ਪੁਰਖ ਗਮ ਹੈ ਆਪ, ਸੇ ਚੋਪਾਤੀ ਰੰਗ ਪਰੰਗ ਉਪਾਰਜਨਾ ਬਹੁ ਭੇਦ ਭਾਤੀ, ਤੂੰ ਜਾਣੇ ਜਨੁ ਪਾਈ ਸਭ ਖੇਲ ਤਮਾਤੀ, ਇਕ ਆਵੈ ਇਕ ਜਾਏ ਉਠ ਬਿਨ ਨਾ ਵੈ ਮਰੁ ਜਾਤੀ, ਗੁਰਬਖ ਰੰਗ ਚਲੂ ਲਿਆ ਰੰਗ ਹਰ ਰੰਗ ਰਾਤੀ, ਛੋ ਸੇਵੈ ਸਤ ਨਰੰਜਨੁ ਹਰ ਪੁਰਖ ਵਿਧਾਤੀ, ਤੂੰ ਆਪੇ ਆਪ ਸਜਾਉਣ ਹੈ ਬੜ ਪੁਰਖ ਬਡਾਤੀ, ਜੋ ਮਨ ਚਿਤ ਤੁਧ ਧਿਆਈ ਦੇ, ਮੇਰੇ ਸੱਚਿਆ ਵਲ ਵਲ ਹਉ ਤਨ ਜਾਤੀ। ਸ਼ਲੋਕ ਮਹੱਲਾ ਪਹਿਲਾ। ਜੀਉ ਪਾਏ ਤਨ ਸਾਜਿਆ ਰਖਿਆ ਬਣਤ ਬਣਾਈ, ਅੱਖੀਂ ਦੇਖੇ ਜੀਵਾ ਬੋਲੇ ਕੰਨੀ ਸੁਰਤ ਸਮਾਈ, ਪੈਰੀ ਚੱਲੇ ਹੱਥੀ ਕਾਨਾ ਦਿੱਤਾ ਪੈਨੇ ਖਾਏ, ਜਿਨ ਰਜ ਰਚਿਆ ਤਿਸੇ ਨਾ ਜਾਣੇ, ਅੰਧਾ ਅੰਧ ਕਮਾਈ, ਜਾਂ ਭਜੇ ਤਾਂ ਠੀਕਰ ਹੋਵੇ ਘਾੜ ਘੜੀ ਨਾ ਜਾਏ, ਨਾਨਕ ਗੁਰ ਬਿਨ ਨਾਹੀ ਪਤ ਪਤ ਬਿਨ ਪਾਰ ਨਾ ਪਾਏ। ਮਹੱਲਾ ਦੂਜਾ। ਦੇਂਦੇ ਥਾਵੋਂ ਦਿੱਤਾ ਚੰਗਾ ਬਨੁ ਐਸਾ ਜਾਣੀਏ, ਸੁਰਤ ਮਤ ਚਤਰਾਈ ਤਾਂ ਕੀ ਕਿਆ ਕਰ ਆਖ ਬਖਾਣੀਏ, ਅੰਤਰ ਬਹਿ ਕੇ ਕਰਮ ਕਮਾਵੈ ਸੋ ਚੌਕੁੰਡੀ ਜਾਣੀਏ, ਜੋ ਧਰਮ ਕਮਾਵੈ ਤਿਸ ਧਰਮ ਨਾਉ ਹੋਵੇ ਪਾਪ ਕਮਾਣੇ, ਪਾਪ ਪਾਪੀ ਜਾਣੀਏ, ਤੂੰ ਆਪੇ ਖੇਲ ਕਰੀ ਸਭ ਕਰਤੇ, ਕਿਆ ਦੂਜਾ ਆਖ ਬਖਾਣੀਏ, ਜਿਚਰ ਤੇਰੀ ਜੋਤ ਤਿਚਰ ਜੋਤੀ ਵੇ, ਤੂੰ ਬੋਲੇ ਬਿਨ ਜੋਤੀ ਕੋਈ ਕਿਛ ਕਰੇ ਦਿਖਾ ਸਿਆਣੀਏ, ਨਾਨਕ ਗੁਰਮੁਖ ਨਦਰੀ ਆਇਆ ਹਰਿ ਕੋ ਸੁਗੜ ਸਜਾਣੀਏ, ਪੌੜੀ। ਤੁਧ ਆਪੇ ਜਗਤ ਪਾਏ ਕੈ ਤੁਧ ਆਪੇ ਤੰਦੀ ਲਾਇਆ, ਮੋਹ ਠਗੌਲੀ ਪਾਏ ਕੈ ਤੁਧ ਆਪੋ ਜਗਤ ਖੁਆਇਆ, ਤਿਸਨਾ ਅੰਦਰ ਅਗਨ ਹੈ ਤਹ ਨਹ ਤਿਵਤੇ ਭੁਖਾ ਤਿਹਾਇਆ, ਸਹਿਸਾ ਏਵ ਸੰਸਾਰ ਹੈ ਮਨ ਜੰਮੇ ਆਇਆ ਜਾਇਆ, ਬਿਨ ਸਤਿਗੁਰ ਮੋਹ ਨ ਟੋਟੀ ਸਭ ਥਕੇ ਕਰਮ ਕਮਾਇਆ, ਗੁਰਮਤੀ ਨਾਮ ਧਿਆਈਏ ਸੁਖ ਰੱਜਾ ਜਾਂ ਤੁਧ ਪਾਇਆ, ਕੁਲ ਉਧਾਰੇ ਆਪਣਾ ਤਨ ਜਣੇ ਦੀ ਮਾਇਆ, ਸੋਭਾ ਸੁਤ ਸੁਹਾਵਣੀ ਜਿਨ ਹਰ ਸੇਤੀ ਚਿਤ ਲਾਇਆ। ਸ਼ਲੋਕ ਮਹੱਲਾ ਦੂਜਾ। ਅੱਖੀਂ ਬਾਝੋਂ ਵੇਖਣਾ ਬਿਨ ਕੰਨਾ ਸੁਣਨਾ, ਪੈਰਾਂ ਬਾਝੋਂ ਚਲਣਾ ਬਿਨ ਹੱਥਾਂ ਕਰਨਾ, ਜੀਭੇ ਬਾਝੋਂ ਬੋਲਣਾ ਇਉਂ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੈ ਤੋ ਖਸਮੇ ਮਿਲਣਾ। ਮਹੱਲਾ ਦੂਜਾ। ਦਿਸੈ ਸੁਣੀਏ ਜਾਣੀਏ ਸੋ ਨ ਪਾਇਆ ਜਾਏ, ਰੁਹਲਾ ਟੁੰਡਾ ਅੰਧਲਾ ਕਿਉਂ ਗਲ ਲੱਗੈ ਧਾਈ, ਭੈ ਕੀ ਚਰਨ ਕਰ ਭਾਵ ਕੀ ਲੋਇਣ ਸੁਰਤ ਕਰੀ, ਨਾਨਕ ਕਹੀ ਸਿਆਣੀਏ ਇਵ ਕੰਤ ਮਲਾਵਾ ਹੋਈ ਪੌੜੀ। ਸਦਾ ਸਦਾ ਤੂੰ ਏਕ ਹੈ ਤੁਧ ਦੂਜਾ ਖੇਲ ਰਚਾਇਆ, ਹਉਮੈ ਕਰਬ ਪਾਏ ਕੇ ਡੁਬ ਅੰਦਰ ਜਨਤਾ ਪਾਇਆ, ਜਿਉ ਪਾਵੈ ਤੂੰ ਰੱਖ ਤੂੰ ਸਭ ਕਰੇ ਤੇਰਾ ਕਰਾਇਆ, ਇਕ ਨਾ ਬਖਸ਼ੇ ਮੇਲ ਲਹੈ ਗੁਰਮਤੀ ਤੁਧੀ ਲਾਇਆ, ਇਕ ਖੜੀ ਕਰੇ ਤੇਰੀ ਚਾਕਰੀ ਬਿਨ ਨਾਵੇ ਹੋਰ ਨਾ ਭਾਇਆ, ਹੋਰ ਕਾਰ ਬਿਕਾਰ ਹੈ ਇਕ ਸੱਚੀ ਕਾਰੇ ਲਾਇਆ, ਪੁੱਤ ਕਲਤ ਕਟੰਬ ਹੈ ਇਕ ਅਲਪਤ ਰਹੇ ਜੋ ਤੁਧ ਭਾਇਆ, ਉਹ ਅੰਦਰੋਂ ਬਾਹਰੋਂ ਨਿਰਮਲੀ ਸੱਚੀ ਨਾਇ ਸਮਾਇਆ। ਸ਼ਲੋਕ ਮਹੱਲਾ ਪਹਿਲਾ। ਸੋਇਨੇ ਕੈ ਪਰਬਤ ਗੁਫਾ ਕਰੀ, ਕੈ ਪਾਣੀ ਪਿਆਲ, ਕੈ ਬਿਜ ਧਰਤੀ ਕੈ ਆਕਾਸੀ ਉਦਰਹਾਂ ਸਿਰ ਭਾਰ, ਹੋਰ ਕਰ ਕਾਇਆ ਕੱਪੜ ਪਹਿਰਾ ਧੋਵਾਂ ਸਦਾਕਾਰ, ਬੱਗਾਂ ਰਤਾਂ ਪਿਆਲਾ ਕਾਲਾਂ ਬੇਦਾਂ ਕਰੀ ਪਕਾਰ, ਹੋਏ ਕੁਚੀਲ ਰਹਾ ਬਲ ਧਾਰੀ ਦੁਰਮਤ ਮਤ ਵਿਕਾਰ, ਨਾ ਹਉ ਨਾ ਮੈਂ ਨਾ ਹਉ ਹੋਵਾਂ ਨਾਨਕ ਸ਼ਬਦ ਵਿਚਾਰ। ਮਹੱਲਾ ਪਹਿਲਾ। ਬਸਤਰ ਪਖਾਲ ਪਖਾਲੀ ਕਾਇਆ, ਆਪ ਹੀ ਸੰਜਮ ਹੋਵੈ ਅੰਤਰ ਕਰ ਜਾਣੇ,
ਅੰਤਰ ਪੈਣ ਲਾਗੇ ਨਹੀਂ ਜਾਣੇ ਬਾਹਰੋਂ ਮਲ ਮਲ ਧੋਵੈ ਅੰਧਾ ਭੂਰ ਪਿਆ ਜਮਜਾਲੀ ਬਸਤ ਪਰਾਈ ਆਪਣੀ ਕਰ ਜਾਣੇ ਹਉਮੈ ਵਿੱਚ ਦੁਖ ਘਾਲੀ ਨਾਨੇ ਗੁਰਮੁਖ ਹਉਮੈ ਟੁੱਟੈ ਤਾਂ ਹਰ ਹਰ ਨਾਮ ਤੇ ਆਵੈ ਨਾਮ ਜਪੇ ਨਾਮੋ ਅਰਾਧੇ ਨਾਮੇ ਸੁਖ ਸਮਾਵੇ ਪਬੜੀ ਕਾਇਆ ਹੰਸ ਸੰਜੋਗ ਮੇਲ ਮਲਾਇਆ ਤਿਨ ਹੀ ਕੀਆ ਵਿਜੋਗ ਚਿਨਿ ਉਪਾਇਆ ਮੂਰਖ ਭੋਗਾ ਭੋਗ ਦੁਖ ਸਵਾਇਆ ਸੁਖੋਂ ਉਠੈ ਰੋਗ ਪਾਪ ਕਮਾਇਆ ਹਰ ਕੋ ਸੋਗ ਵਿਜੋਗ ਉਪਾਇ ਖਪਾਇਆ ਮੂਰਖ ਗਣਤ ਗਣਾਏ ਝਗੜਾ ਪਾਇਆ ਸਤਿਗੁਰੂ ਹੱਥ ਨਵੇੜ ਝਗੜ ਚੁਕਾਇਆ ਕਰਤਾ ਕਰੀ ਸੋ ਹੋਗ ਨਾ ਚਲੇ ਚਲਾਇਆ। ਸ਼ਲੋਕ ਮਹੱਲਾ ਪਹਿਲਾ। ਕੂੜ ਬੋਲ ਮੁਰਦਾਰ ਖਾਏ ਅਬਰੀ ਨੂੰ ਸਮਝਾਵਣ ਜਾਏ ਮੁੱਠਾ ਆਪ ਮਹਾਈ ਸਾਥੀ ਨਾਨਕ ਐਸਾ ਆਗੂ ਜਾਪੀ ਮਹੱਲਾ ਚੌਥਾ। ਜਿਸ ਦੇ ਅੰਦਰ ਸੱਚ ਹੈ ਸੱਚਾ ਨਾਮ ਮੁਖ ਸੱਚ ਹਲਾਈ ਉਹ ਹਰ ਮਾਰਗ ਆਪ ਚੱਲਦਾ ਹੋਰ ਨਾ ਨੂੰ ਹਰ ਮਾਰਗ ਪਾਏ। ਜੇ ਅੱਗੇ ਤੀਤ ਹੋਈ ਤਾਂ ਮਲ ਲਹੇ ਛਪਣ ਨਾਤੇ ਸਗਵੀ ਮਲ ਲਾਈ ਤੀਰਥ ਪੂਰਾ ਸਤਿਗੁਰੂ ਜੋ ਆਂਦਨ ਹਰ ਹਰ ਨਾਮ ਧਿਆਈ। ਉਹ ਆਪ ਛੁੱਟਾ ਕੁਟੰਬ ਸਿਉ ਦੇ ਹਰ ਹਰ ਨਾਮ ਸਭ ਸਿਸ਼ਟ ਛੁਡਾਈ। ਜਨ ਨਾਨਕ ਤਿਸ ਬਲਿਹਾਰ ਨੇ ਜੋ ਆਪ ਜਪੇ ਅਵਰਾ ਨਾਮ ਜਪਾਏ ਪੌੜੀ। ਇਕ ਕਾਂਦ ਮੂਲ ਚੁਣ ਖਾਹੀ ਬਣ ਖੰਡ ਵਾਸਾ ਇਕ ਭਾਗਵਾਂ ਬੇਸ ਕਰ ਫਿਰੇ ਜੋਗੀ ਸੰਨਿਆਸਾ। ਅੰਦਰ ਤਿਸਨਾ ਬਹੁਤ ਸਾਧਨ ਭੋਜਨ ਕੀ ਆਸਾ ਬਿਰਥਾ ਜਨਮ ਗਵਾਏ ਨਾ ਗਿਰੀ ਨਾ ਉਦਾਸਾ। ਜਮ ਕਾਲ ਸਿਰੋ ਨਾ ਉਤਰੈ ਤ੍ਰਿਬਦ ਮਨਸਾ ਗੁਰਮਤੀ ਕਾਲ ਨ ਆਵੈ ਨੇੜੇ ਜਾਂ ਹੋਵੈ ਦਾਸਨ ਦਾਸਾ। ਸੱਚਾ ਸ਼ਬਦ ਸਚ ਮਨ ਘਰ ਹੀ ਮਾਹੀ ਉਦਾਸਾ। ਨਾਨਕ ਸਾਧੂ ਸੇਵ ਨੇ ਆਪਣਾ ਸੇ ਆਸਾ ਤੇ ਨਿਰਾਸਾ। ਸ਼ਲੋਕ ਮਹੱਲਾ ਪਹਿਲਾ। ਜੇ ਰਤ ਲੱਗੈ ਕੱਪੜੇ ਜਾਮਾ ਹੋਏ ਪਲੀਤ ਜੋ ਰਤ ਪੀਵੇ ਮਾਨਸਾ ਤਿਨ ਕੋ ਨਿਰਮਲ ਚੀਤ। ਨਾਨਕ ਨਾਮ ਖਦਾਈ ਕੈ ਦਿਲ ਹੱਛੈ ਮੁਖ ਲੇਹੋ ਅਬਰਦ ਬਾਜੀ ਦੁਨੀ ਕੈ ਝੂਠੈ ਅਮਲ ਕਰਿਓ। ਮਹੱਲਾ ਪਹਿਲਾ। ਜਾਹੋ ਨਾਹੀ ਤਾਂ ਕਿਆ ਆਖਾਂ ਕਿਉ ਕਿਹੋ ਨਾਹੀ ਕਿਆ ਹੋਵਾ ਕੀਤਾ ਕਾਨਾ ਕਿਹਾ ਕਥ ਨਾ ਭਰਿਆ ਭਰ ਪ੍ਰਤੋਵਾ। ਆਪ ਨ ਬੁੱਝਾਂ ਲੋਕ ਸਪਜਾਈ ਐਸਾ ਆਗੂ ਹੋਵਾ। ਨਾਨਕ ਆਂਦਾ ਹੋਏ ਕੈ ਦਸੇ ਰਾਹੀ ਸਭ ਸਮਹਾਈ ਸਾਥੇ। ਅੱਗੇ ਗਿਆ ਮੂੰਹੈ ਮੂੰਹ ਪਾਈ ਸੋ ਐਸਾ ਆਗੂ ਜਾਪੈ ਪੌੜੀ। ਮਹਾਰੁਤੀ ਸਭ ਤੂੰ ਕੜੀ ਮੂਰਤ ਵਿਚਾਰਾ ਤੂੰ ਗਣ ਤੇ ਕਿਨੇ ਨਾ ਪਾਇਓ ਸੱਚੇ ਲਖ ਉਪਾਰਾ। ਪੜਿਆ ਮੂਰਖ ਆਖੀਐ ਜਿਸ ਲਭ ਲੋਭ ਅਹੰਕਾਰਾ। ਨਾਉ ਪੜੀਏ ਨਾ ਬੂਝੀਐ ਗੁਰਮਤੀ ਵਿਚਾਰਾ। ਗੁਰਮਤੀ ਨਾਮ ਤਨ ਖੱਟਿਆ ਭਗਤੀ ਪਰੀ ਭੰਡਾਰਾ। ਨਰ ਨਿਰਮਲ ਨਾਮ ਮਨ ਮੰਨਿਆ ਦਰ ਸੱਚੀ ਸਚਿਆਰਾ। ਜਿਸ ਦਾ ਜੀਉ ਪ੍ਰਾਣ ਹੈ ਅੰਤਰ ਜੋਤ ਪਾਰਾ। ਸੱਚਾ ਸਾ ਇਕ ਤੂੰ ਹੋਰ ਜਗਤ ਬਣਜਾਰਾ। ਸ਼ਲੋਕ ਮਹੱਲਾ ਪਹਿਲਾ। ਮਿਹਰ ਮਸੀਤ ਸਿਦਕ ਮੁਸੱਲਾ ਹੱਕ ਹਲਾਲ ਕੁਰਾਨ ਸਰਮ ਸੁਨਤ ਸੀਲ ਰੋਜਾ ਹੋ ਮੁਸਲਮਾਨ। ਕਰਨੀ ਕਾਬਾ ਸੱਚ ਪੀਰ ਕਲਮਾ ਕਰਮ ਨਿਵਾਜ ਤਸਵੀ ਸਾ ਤਿਸ ਭਾਵ ਸੀ ਨਾਨਕ ਰੱਖੇ ਲਾਜ। ਮਹੱਲਾ ਪਹਿਲਾ। ਹੱਕ ਪਰਾਇਆ ਨਾਨਕ ਉਹ ਸੂਰ ਉਸ ਗਾਈ ਗੂਰ ਪੀਰ ਹਾਮਾ ਤਾਂ ਪਰੈ ਜਾਂ ਮੁਰਦਾਰ ਨਾ ਖਾਈ। ਗੱਲੀ ਪਿਸਤ ਨਾ ਜਾਣੀਏ ਛੁੱਟੀ ਸੱਚ ਕਮਾਈ। ਮਾਰਨ ਪਾਹੀ ਹਰਾਮ ਮੈਂ ਹੋਈ ਹਲਾਲ ਨਾ ਜਾਈ। ਨਾਨਕ ਗੱਲੀ ਕੂੜੀ ਕੂੜੋ ਪੱਲੇ ਪਾਈ। ਮਹੱਲਾ ਪਹਿਲਾ। ਪੰਜ ਨਵਾਜਾਂ ਵਖਤ ਪੰਜ ਪੰਜਾਂ ਪੰਜੇ ਨਾਉ। ਪਹਿਲਾ ਸੱਚ ਹਲਾਲ ਦੋਏ ਤੀਜਾ ਖੈਰ ਖੁਦਾਈ। ਚੌਥੀ ਨੀਅਤ ਰਾਸ ਮਨ ਪੰਜਵੀਂ ਸਿਫਤ ਸੁਨਾਹੀ। ਕਰਨੀ ਕਲਮਾ ਆਖ ਕਹਿ ਤਾਂ ਮੁਸਲਮਾਨ ਸਦਾਈ। ਨਾਨਕ ਜੀਤੇ ਕੂੜਿਆਰ ਕੂੜਾ ਕੂੜੀ ਪਾਏ ਪੌੜੀ। ਇਕ ਰਤਨ ਪਦਾਰਥ ਬਣਜ ਦੀ ਇਕ ਕੱਚੇ ਦੇ ਵਪਾਰਾ। ਸਤਿਗੁਰ ਤੁਠੇ ਪਾਇਨ ਅੰਦਰ ਰਤਨ ਭੰਡਾਰਾ। ਬਿਨ ਗੁਰ ਕਿਨੇ ਨਾ ਲੱਦਿਆ ਬਿਨ ਗੁਣ ਕਿਨੇ ਨਾ ਲੱਦਿਆ। ਅੰਧੇ ਭੌਂਕ ਮੋਏ ਕੁੜਿਆਰਾ। ਮਨੁਖ ਦੂਜੇ ਪਚ ਮੋਏ ਨਾ ਬੁਝੇ ਵਿਚਾਰਾ। ਇਕ ਸਬਾਜੋਂ ਦੂਜਾ ਕੋ ਨਹੀਂ ਕਿਸੇ ਆਗੇ ਕਰੀ ਪੁਕਾਰਾ। ਇਕ ਨਿਰਤਨ ਸਦਾ ਭੌਂਕਦੇ ਇਕ ਨਾ ਤੋ ਭਰੀ ਤੁਜਾਰਾ। ਬਿਨ ਨਾਵੇਂ ਹੋਰ ਧਨ ਨਹੀਂ ਹੋਰ ਵਿਖਿਆ ਸਭ ਸਾਰਾ। ਨਾਨਕ ਆਪ ਕਰਾਈ ਕਰੇ ਆਪ ਹੁਕਮ ਸਵਾਰਨ ਹਾਰਾ। ਸ਼ਲੋਕ ਮਹੱਲਾ ਪਹਿਲਾ।
ਮੁਸਲਮਾਨ ਕਹਾਵਣ ਮੁਸ਼ਕਲ ਜਾਂ ਹੋਈ ਤਾਂ ਮੁਸਲਮਾਨ ਕਹਾਵੈ। ਅੱਬਲ ਔਲ ਦੀਨ ਕਰ ਮਿੱਠਾ ਮਸਕਲ ਮਾਨਾ ਮਾਲ ਮੁਸਾਵਈ। ਹੋਈ ਮੁਸਲਿਮ ਦੀਨ ਮਹਾਣੈ ਮਨ ਜੀਵਨ ਕਾ ਪਰਮ ਚੁਕਾਵਈ। ਰੱਬ ਕੀ ਰਜਾਈ ਮੰਨੇ ਸਿਰ ਉਪਰ ਕਰਤਾ ਮੰਨੇ ਆਪ ਗਵਾਵੇ। ਤਉ ਨਾਨਕ ਸਰਬ ਜੀਆਂ ਮਹਿਰਮਤ ਹੋਈ ਤਾਂ ਮੁਸਲਮਾਨ ਕਹਾਵੇ। ਮਹੱਲਾ ਚੌਥਾ। ਪਰ ਹਰ ਕਾਮ ਕ੍ਰੋਧ ਝੂਠ ਨਿੰਦਾ ਤਾਜ ਮਾਇਆ ਅਹੰਕਾਰ ਚੁਕਾਵੇ। ਤਾਜ ਕਾਮ ਕਾਮਨੀ ਮੋਹ ਤਜੇ ਤਾਂ ਅੰਜਨ ਮਾਹਿ ਨਿਰੰਜਨ ਨਿਰੰਜਨ ਪਾਵੇ। ਤਾਜ ਮਾਨ ਅਭਿਮਾਨ ਪ੍ਰੀਤ ਸੁਤ ਦਾਰਾ ਤਜ ਪਿਆਸ ਆਸ ਰਾਮ ਲਿਵ ਲਾਵੇ। ਨਾਨਕ ਸਾਚਾ ਮਨ ਵਸੈ ਸਾ ਸ਼ਬਦ ਹਰ ਨਾਮ ਸਮਾਵੈ। ਪੌੜੀ ਰਾਜੇ ਰਈਤ ਸਿਕਦਾਰ ਕੀਓ ਨਾ ਰਹਿਸਿਓ। ਹਟ ਪਟਣ ਬਾਜ਼ਾਰ ਹੁਕਮੀ ਢੈਸਿਓ। ਪੱਕੀ ਬੰਕ ਦੁਆਰ ਮੂਰਖ ਜਾਣੇ ਆਪਣੇ। ਦਰਬ ਪਰੀ ਭੰਡਾਰ ਰੀਤੇ ਇਕ ਖਣੈ। ਤਾਜੀ ਰਥ ਤੁਖਾਰ ਹਾਥੀ ਪਾਖਰੀ। ਬਾਗ ਮਿਲਖ ਕਰ ਬਾਰ ਕਿੱਥੇ ਸੇ ਆਪਣੈ। ਤੰਬੂ ਪਲੰਗ ਨਿਵਾਰ ਸਰਾਏ ਚੀ ਲਾਲਤੀ। ਨਾਨਕ ਸੱਚ ਦਤਾਰ ਸਨਾਖਤ ਕੁਦਰਤੀ। ਸ਼ਲੋਕ ਮਹੱਲਾ ਪਹਿਲਾ। ਨਦੀਆਂ ਹੋਵੇ ਤੀਣਵਾਂ ਸੋਮ ਹੋਵੇ ਦੁੱਧ ਕੀਓ। ਸਗਲੀ ਧਰਤੀ ਸਕਰੂ ਹੋਵੇ ਖੁਸ਼ੀ ਕਰਿਤ ਜੀਓ। ਪਰਬਤ ਸੋਇਨਾ ਰੂਪਾ ਹੋਵੇ ਹੀਰੀ ਲਾਲ ਜੜਾਓ। ਭੀ ਤੂੰ ਹੈ ਸਲਾਹਣਾ ਆਖਣ ਲਹੇ ਨਾ ਚਾਓ। ਮਹੱਲਾ ਪਹਿਲਾ। ਭਾਰ 18 ਮੇਵਾ ਹੋਵੇ ਗਰੁੜਾ ਹੋਏ ਸੁਆਓ। ਚੰਦ ਸੂਰਜ ਦੋਏ ਫਿਰਦੈ ਰਖੀਐ ਨਿਚਲ ਹੋਵੇ ਥਾਉ। ਭੀ ਤੂੰ ਹੈ ਸਾਲਾਹਣਾ ਆਖਣ ਲਹੇ ਨਾ ਚਾਉ। ਮਹੱਲਾ ਪਹਿਲਾ। ਜੇ ਦਈ ਹੈ ਦੁਖ ਲਾਈ ਪਾਪ ਕਰੇ ਦੋਇ ਰਾਹੋ। ਰਤ ਪੀਣੇ ਰਾਜੀ ਸਿਰੇ ਉਪਰ ਰਖਿਆ ਏਵੇਂ ਜਾਪੇ ਭਾਉ। ਭੀ ਤੂੰ ਹੈ ਸਲਾਹਣਾ ਆਖਣ ਲਹੇ ਨਾ ਚਾਉ। ਮਹੱਲਾ ਪਹਿਲਾ। ਅੱਗੀ ਪਾਲਾਂ ਕੱਪੜ ਹੋਵੇ ਖਾਣਾ ਹੋਵੇ ਵਾਉ। ਸੁਰਗੀ ਦੀਆਂ ਮੋਹਣੀਆਂ ਇਸਤਰੀਆਂ ਹੋਵਨ ਨਾਨਕ ਸਭ ਬੁਝਾਉ। ਭੀ ਤੂੰ ਹੈ ਸਲਾਹਣਾ ਆਖਣ ਲਹੇ ਨਾ ਚਾਉ। ਪਵੜੀ ਬਦ ਫੈਲੀ ਗੈਵਾਨਾ ਖਸਮ ਨਾ ਜਾਣੀ। ਸੋ ਕਹੀਐ ਦੀਵਾਨਾ ਆਪ ਨਾ ਪਛਾਣੀ। ਕਲ ਹੀ ਬੁਰੀ ਸੰਸਾਰ ਬਾਦੇ ਖਪੀਐ। ਬਿਨ ਨਾਵੇਂ ਬੇਕਾਰ ਭਰਮੇ ਪਚੀਐ। ਰਾਹ ਦੋਵੇਂ ਇਕ ਜਾਣੇ ਸੋਈ ਸਿਜ ਸੀ। ਕੁਫਰ ਗੁਆ ਕੁਫਰਾਣੇ ਪੈਆ ਦਜ ਸੀ। ਸਭ ਦੁਨੀਆ ਸੁਭਾਨ ਸੱਚ ਸਮਾਈ। ਸਿੱਜੀ ਦਰ ਦੀਵਾਨ ਆਪ ਗਵਾਈ। ਮਹੱਲਾ ਪਹਿਲਾ। ਸਲੋਕ। ਸੋ ਜੀਵ ਅਜ ਮਨ ਵਸਿਆ ਸੋਈ। ਨਾਨਕ ਅਵਰ ਨਾ ਜੀਵੈ ਕੋਈ। ਜੇ ਜੀਵੈ ਪਤ ਲੱਤੀ ਜਾਈ। ਸਭ ਹਰਾਮ ਜੇਤਾ ਕੁਛ ਖਾਈ। ਰਾਜ ਰੰਗ ਮਾਲ ਰੰਗ ਰੰਗ ਰਤਾ ਨਚੇ ਨੰਗ। ਨਾਨਕ ਠਗਿਆ ਮੁੱਠਾ ਜਾਏ। ਬਿਨ ਨਾਵੈ ਪਤ ਗਿਆ ਗਵਾਈ। ਮਹੱਲਾ ਪਹਿਲਾ। ਕਿਆ ਖਾਦੇ ਕਿਆ ਪੈਦੇ ਹੋਈ। ਜਾਮਨ ਨਾਹੀ ਸੱਚਾ ਸੋਈ। ਕਿਆ ਮੇਵਾ ਕਿਆ ਘਿਓ ਗੁੜ ਮਿੱਠਾ। ਕਿਆ ਮੈਦਾ ਕਿਆ ਮਾਸ। ਕਿਆ ਕੱਪੜ ਕਿਆ ਸੇਜ ਸੁਖਾਲੀ। ਕੀਜੈ ਭੋਗ ਬਿਲਾਸ। ਕਿਆ ਲਸਕਰ ਕਿਆ ਨੀਵ ਖਵਾਸੀ। ਆਵੈ ਮਹਿਲੀ ਵਾਸ। ਨਾਨਕ ਸੱਚੀ ਨਾਮ ਬਿਨ ਸਭੇ ਟੋਲ ਬਿਨਾਸ। ਪਬੜੀ ਜਾਤੀ ਦੇ ਕਿਆ ਹੱਥ ਸੱਚ ਪਰਖੀਐ। ਮੋਹਰਾ ਹੋਵੇ ਹੱਥ ਮਰੀਐ ਚੱਖੀਐ। ਸੱਚੇ ਕੀ ਸਰਕਾਰ ਜੁਗ ਜੁਗ ਜਾਣੀਐ। ਹੁਕਮ ਮੰਨੇ ਸਿਰਦਾਰ ਦਰ ਦੀਵਾਣੀਐ। ਫੁਰਮਾਣੀ ਹੈ ਕਾਰ ਖਸਮ ਪਠਾਇਆ। ਤਬਲ ਬਾਜ ਵਿਚਾਰ ਸ਼ਬਦ ਸੁਣਾਇਆ। ਇਕ ਹੋਈ ਅਸਵਾਰ ਇਕ ਨਾ ਸਾਖਤੀ। ਇਕ ਨਾ ਬੱਦੀ ਭਾਰ ਇਕ ਨਾ ਤਾਖਤੀ। ਸ਼ਲੋਕ ਮਹੱਲਾ ਪਹਿਲਾ। ਜਾਂ ਪੱਕਾ ਤਾਂ ਕੱਟਿਆ ਰਹੀ ਸੋ ਪੱਲਰ ਬਾੜ। ਸੁਣ ਸਾਣੀ ਕਿਸਾਰਾ ਚਿੱਤਿਆ ਕਣ ਲਿਆ ਤਨ ਝਾੜ। ਦੋਏ ਪੁੜ ਚੱਕੀ ਜੋੜ ਕੈ ਪੀਸਣ ਆਏ ਬਹਿਠ। ਜੋ ਦਰਤ ਰਹੇ ਸੋ ਉਪਰੈ ਨਾਨਕ ਅਜਬ ਡਿਠ। ਮਹੱਲਾ ਪਹਿਲਾ। ਵੇਖ ਜੀ ਮਿੱਠਾ ਕੱਟਿਆ ਕੱਟ ਕੁੱਟ ਬੱਦਾ ਪਾਈ। ਖੁੰਡਾ ਅੰਦਰ ਰੱਖ ਕੇ ਦੇਨ ਸਮਲ ਰਸਜਾਈ। ਰਸ ਕਸ ਟੱਟਰ ਪਾਈਐ ਤਪੇ ਤਾਂ ਬਿਲ ਲਾਈ। ਭੀ ਸੋ ਭੋਗ ਸੰਭਾਲੀਏ ਦਿੱਚੀ ਅੱਗ ਜਲਾਈ। ਨਾਨਕ ਮਿੱਠੇ ਪਤਰੀਐ ਵੇਖੋ ਲੋਕਾਂ ਆਏ ਪਾਵੜੀ। ਇਕ ਨਾ ਮਰਨਾ ਚਿਤ ਆਸ ਘੜੀਰਿਆ। ਮਰ ਮਰ ਜੰਮੇ ਨਿਤ ਕਿਸੇ ਨਾ ਕੀਰਿਆ।
ਆਪ ਨੜੀ ਮਨ ਚਿਤ ਕਹਿਨ ਚੰਗੀਰੀਆਂ ਜਮ ਰਾਜੇ ਨਿਤ ਨਿਤ ਮਨਮੁਖ ਹੀਰੀਆਂ ਮਨਮੁਖ ਲੂਣ ਹਰਾਮ ਕਿਆ ਨਾ ਜਾਣਿਆ ਬੱਧੇ ਕਰਨ ਸਲਾਮ ਖਸਮ ਨਾ ਭਾਣਿਆ ਸੱਚ ਮਿਲੀ ਬੁਖ ਨਾਮ ਸਾਹਿਬ ਭਾਵਸੀ ਕਰ ਸੁਨ ਤਖਤ ਸਲਾਮ ਲਿਖਿਆ ਪਾਵਸੀ ਮਹੱਲਾ ਪਹਿਲਾ ਸਲੂਕ ਮੱਛੀ ਤਾਰੂ ਕਿਆ ਕਰੇ ਪੰਛੀ ਕਿਆ ਆਕਾਸ ਪੱਥਰ ਪਾਲਾਂ ਕਿਆ ਕਰੇ ਕੁਸਰੇ ਕਿਆ ਕਰ ਬਾਸ ਕੁੱਤੈ ਚੰਦਨ ਲਾਈਏ ਭੀ ਸੋ ਕੁੱਤੀ ਧਾਤ ਬੋਲਾ ਜੀ ਸਮਝਾਈਐ ਪੜੀਏ ਸਿਮਰਤ ਪਾਠ ਅੰਦਾ ਚੰਨ ਰਖੀਐ ਦੀਵੇ ਬਲਹਿ 50 ਸੋ ਚੌਣੇ ਸੋਇ ਨਾ ਪਾਈਐ ਚੁਣ ਚੁਣ ਕਾ ਵਿਕਾਸ ਲੋਹਾ ਮਨ ਪਾਈਐ ਢਹਿ ਨ ਹੋਈ ਕਪਾਸ ਨਾਨਕ ਮੂਰਖ ਇਹ ਗੁਣ ਬੋਲਾਏ ਸਦਾ ਵਿਨਾਸ਼ ਮਹੱਲਾ ਪਹਿਲਾ ਕਿਹਾ ਕੰਚਨ ਟੂਟੇ ਸਾਰ ਅਗਨੀ ਗੰਢ ਪਾਏ ਲਹਾਰ ਪੂਰੀ ਛੇਤੀ ਟੁੱਟੈ ਪਧਾਰ ਪੁੱਤੀ ਗੰਢ ਪਵੈ ਸੰਸਾਰ ਰਾਜਾ ਮੰਗਾ ਦਿੱਤਾ ਗੰਢ ਪਾਏ ਭੁਖਿਆ ਗੰਢ ਪਵੈ ਜੇ ਖਾਏ ਕਾਲਾ ਗੰਢ ਦੀਆਂ ਮੀ ਝੋਲ ਗੰਢ ਪਰੀਤੀ ਮਿੱਠੇ ਬੋਲ ਇਦਾਂ ਗੰਢ ਬੋਲੇ ਸਾ ਕੋਏ ਮੋਇਆ ਗੰਢ ਨੇਕੀ ਦਾ ਹੋਏ ਐਤ ਗੰਢ ਵਰਤੈ ਸੰਸਾਰ ਮੂਰਖ ਗੰਢ ਪਵੈ ਮੋਇਸਾਰ ਨਾਨਕ ਆਖੈ ਉਹ ਵਿਚਾਰ ਸਿਵਤੀ ਗੰਢ ਪਵੈ ਦਰਬਾਰ ਪੌੜੀ ਆਪੇ ਕੁਦਰਤ ਸਾਜ ਕਹਿ ਆਪੇ ਕਰੇ ਵਿਚਾਰ ਇਹ ਖੋਟਾ ਇੱਕ ਕਰੇ ਆਪੇ ਪਰਖਣਹਾਰ ਖਰੇ ਖਜ਼ਾਨੇ ਪਾਈਐ ਖੋਟੇ ਸਟੀਏ ਬਾਹਰ ਬਾਰ ਖੋਟੇ ਸੱਚੀ ਦਰਗਾਹ ਸਟੀ ਹੈ ਕਿਸ ਆਗੇ ਕਰੇ ਪੁਕਾਰ ਸਤਿਗੁਰ ਪੁੱਛੈ ਭਜ ਪਵੈ ਹ ਕਰਨੀ ਸਾਰ ਸਤਿਗੁਰ ਕੋਟਿਓ ਕਰੇ ਕਰੇ ਸਭ ਸਵਾਰਨਹਾਰ ਸੱਚੀ ਦਰਗਾਹ ਮੰਨੀਐ ਨਾ ਗੁਰ ਕੇ ਪ੍ਰੇਮ ਪਿਆਰ ਗਣਤ ਨਾ ਕੀ ਕੋ ਕਿਆ ਕਰੇ ਜੋ ਆਪ ਬਖਸ਼ੇ ਕਰਤਾਰ ਸਲੋਕ ਮਹੱਲਾ ਪਹਿਲਾ ਹਮ ਜੇ ਜਿਮੀ ਦੁਨੀਆ ਪੀਰਾ ਮਸਹਿ ਕਰ ਆਇਆ ਮੈਂ ਰਬਦ ਬਾਦਸ਼ਾਹ ਅਬਜੂ ਖੁਦਾਏ ਏਕ ਤੂੰ ਹੀ ਮਹੱਲਾ ਪਹਿਲਾ ਨਾ ਦੇਵ ਦਾਨਵਾ ਨਰਾ ਨ ਸਿਧ ਸਾਧ ਕਾ ਧਰਾ ਆਜ ਤੇ ਏਕ ਜਗਰ ਕੋਈ ਏਕ ਤੂੰ ਹੀ ਮਹੱਲਾ ਪਹਿਲਾ ਨਾ ਦਾਦੇ ਦਹਿੰਦਾ ਆਦਮੀ ਨਾ ਸਬਦ ਜੇਰ ਜਿਮੀ ਆਤ ਏਕ ਦਿਗਰ ਕੋਈ ਏਕ ਤੂੰ ਹੀ ਮਹੱਲਾ ਪਹਿਲਾ ਨਾ ਸੂਰ ਸਸ ਮੰਡਲੋ ਨਾ ਸਬਤ ਦੀਪ ਨਾ ਜਲੋ ਅੰਨ ਪਾਉਣ ਤਰ ਨਾ ਕੋਈ ਏਕ ਤੂੰ ਹੀ ਮਹੱਲਾ ਪਹਿਲਾ ਨਾ ਰਿਜ਼ਕ ਦਸਤ ਆਕਸੇ ਹਮਾਰਾ ਏਕ ਆਸ ਬਸੇ ਅਤ ਏਕ ਦਿਗਰ ਕੋਈ ਏਕ ਤੂੰ ਹੀ ਮਹੱਲਾ ਪਹਿਲਾ ਪਰੰਦੇ ਨਾ ਗ੍ਰਹ ਜਰ ਦਰਕਤ ਆਵਾਸ ਕਰ ਦੇਹੰਦ ਸੂਈ ਏਕ ਤੂੰ ਹੀ ਮਹੱਲਾ ਪਹਿਲਾ ਨਾਨਕ ਲਿਲਾਰ ਲਿਖਿਆ ਸੋਏ ਮੇੜ ਨਾ ਸਕੈ ਕੋਈ ਕਲਾ ਧਰੈ ਹਰੈ ਸੂਈ ਏਕ ਤੂੰ ਹੀ ਪੌੜੀ ਸੱਚਾ ਤੇਰਾ ਹੁਕਮ ਗੁਰਮੁਖ ਜਾਣਿਆ ਗੁਰਮਤੀ ਆਪ ਗਵਾਏ ਸੱਚ ਪਛਾਣਿਆ ਸੱਚ ਤੇਰਾ ਦਰਬਾਰ ਸ਼ਬਦ ਨਿਸ਼ਾਨਿਆ ਸੱਚਾ ਸ਼ਬਦ ਵਿਚਾਰ ਸਤ ਸਮਾਣਿਆ ਮਨੁੱਖ ਸਦਾ ਖੁੜਿਆ ਭੁੱਲ ਭੁਲਾਣਿਆ ਬੈਠਾ ਅੰਦਰ ਬਾਹਰ ਸਾਧਨਾ ਜਾਣਿਆ ਬਿਨਾ ਵਹਿ ਦੁੱਖ ਪਾਏ ਆਵਣ ਜਾਣਿਆ ਨਾਨਕ ਪਾਰ ਕੇ ਆਪ ਜਨ ਖੋਟਾ ਖਰਾ ਪਛਾਣਿਆ ਸ਼ਲੋਕ ਮਹੱਲਾ ਪਹਿਲਾ ਸੀਆਂ ਬਾਜਾਂ ਚਰਗਾਂ ਕੁਈਆਂ ਇਹਨਾਂ ਖਵਾਲੇ ਕਾਓ ਖਾਨ ਤਨਮਾਸ ਖਵਾਲੇ ਚਲਾਏ ਰਾ ਨਦੀਆਂ ਵਿੱਚ ਬਿਦ ਖਾਲੇ ਥਲੀ ਕਰੇ ਸਗਾ ਕੀੜਾ ਤਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸੁਹਾ ਜਿਤੇ ਜੀ ਵਾਲੇ ਲਾਹਾ ਸਾਹ ਜੀ ਵਾਲੇ ਸੇ ਕਹਿ ਅਸਾ ਨਾਨਕ ਜਿਉਂ ਜਿਉਂ ਸੱਚੇ ਭਾਵੇ ਤਿਉਂ ਤਿਉਂ ਦੇਗਰਾ ਮਹੱਲਾ ਪਹਿਲਾ ਇੱਕ ਮਾਂ ਸਾਰੀ ਕੁਤਰਨ ਖਾਏ ਇੱਕ ਨਾ ਛੱਤੀ ਅੰਮ੍ਰਿਤ ਪਾਏ ਇੱਕ ਮਿਟਿਆ ਮੈਂ ਮਿਟਿਆ ਖਾਏ ਇੱਕ ਪੌਣ ਸਮਾਰੀ ਪੌਣ ਸਮਾਰ ਇੱਕ ਨਿਰੰਕਾਰੀ ਨਾਮ ਆਧਾਰ ਜੀਵੇ ਦਾਤਾ ਮਰੇ ਨਾ ਕੋਏ ਨਾਨਕ ਮੁੱਠ ਜਾਏ ਨਹੀਂ ਮਨ ਸੋਏ ਪੌੜੀ ਪੂਰੇ ਗੁਰ ਕੀ ਕਾਰ ਕਰਮ ਕਮਾਈ ਹੈ ਗੁਰਮਤੀ ਆਪ ਗਵਾਏ ਨਾਮ ਧਿਆਈ ਹੈ ਦੂਜੀ ਕਾਰੇ ਲੱਗ ਜਨ ਗਵਾਈ ਹੈ ਬਿਨਾ ਵੈਸਾ ਪੰਜ ਖਾਈ ਹੈ ਸੱਚਾ ਸਭ ਸਲਾਏ ਸਾ ਸਮਾਈ ਹੈ ਬਿਨ ਸਤਿਗੁਰ ਸੇਵੈ ਨਾਹੀ ਸੋਕ ਨਿਵਾਸ ਫਿਰ ਆਈ ਹੈ ਦੁਨੀਆ ਕੋਟੀ ਰਾਜਕੂਟ ਕਮਾਈ ਹੈ ਨਾਨਕ ਸੱਚ ਕਰਾ ਸਲਾਏ ਪਤ ਸਿਉ ਜਾਈਐ ਸ਼ਲੋਕ ਮਹੱਲਾ ਪਹਿਲਾ ਤੁਧ ਭਾਵੇ ਤਾਂ ਭਾਵੈ ਗਾਵੈ ਤੁਧ ਭਾਵੇ ਜਲ ਨਾ ਆਵੈ ਜਾਂ ਤੁਧ ਭਾਵੇ ਤਾਂ ਕਰੇ ਬਬੂਤਾ ਸਿੰਘੀ ਨਾਦ ਵਜਾਵੈ ਜਾਂ ਤੁਧ ਭਾਵੇ ਤਾਂ ਬੜੇ ਕਤੇਬਾਂ ਮੁੱਲਾ ਸੇਖ ਕਹਾਵੈ ਜਾਂ ਤੁਧ ਭਾਵੇ ਤਾਂ ਹੋਵੈ ਰਾਜੇ ਰਸ ਕਸ ਬਹੁਤ ਕਮਾਵੈ ਜਾਂ ਤੁਧ ਭਾਵੇ ਤੇਗ ਬਗਾਵੈ ਸਿਰ ਮੁੰਡੀ ਕੱਟ ਜਾਵੈ ਜਾਂ ਤੁਧ ਭਾਵੇ ਜਾਏ ਦਸੰਤਰ ਸੁਣ ਗੱਲਾਂ ਕਰ ਆਵੈ ਜਾਂ ਤੁਧ ਭਾਵੇ ਨਹਿ ਰਚਾਵੈ ਤੁਧ ਭਾਣੇ ਤੂੰ ਭਾਵੈ ਨਾਨਕ ਕੇ ਕਹਿ ਬਨੰਤੀ ਔਰ ਸਗਲੇ ਕੂੜ ਕਮਾਵੈ ਮਹੱਲਾ ਪਹਿਲਾ ਜਾ ਤੂੰ ਵੱਡਾ ਸਭ ਵਡਿਆਈਆਂ ਚੰਗੇ ਚੰਗਾ ਹੋਈ ਜਾ ਤੂੰ ਸੱਚਾ ਤਾਂ ਸਭ ਕੋ ਸੱਚਾ ਕੂੜਾ ਕੋਈ ਨਾ ਕੋਈ
ਆਖਣ ਵੇਖਣ ਬੋਲਣ ਚੱਲਣ ਜੀਵਨ ਮਰਨ ਧਾਤ ਹੁਕਮ ਸਾਜ ਹੁਕਮ ਵਿੱਚ ਰੱਖੈ ਨਾਨਕ ਸੱਚਾ ਆਪ ਪੌੜੀ। ਸਤਿਗੁਰ ਸੇਵਨ ਸੰਗ ਭਰਮ ਚੁਕਾਈਐ ਸਤਿਗੁਰ ਆਖੇ ਕਾਰ ਸੁਕਾਰ ਕਮਾਈਐ। ਸਤਿਗੁਰ ਹੋਏ ਦਿਆਲ ਤਾਂ ਨਾਮ ਧਿਆਈਐ ਲਾਹਾ ਭਗਤ ਸੋ ਸਾਰ ਗੁਰਮੁਖ ਪਾਈਐ। ਮਨ ਮੈਂ ਕੂੜ ਗਵਾਰ ਕੂੜ ਕਮਾਈਐ ਸੱਚੇ ਦੇ ਦਰ ਜਾਏ ਸੱਚ ਚਵਾਈਐ। ਸੱਚੇ ਅੰਦਰ ਮੈਲ ਸੱਚ ਬੁਲਾਈਐ ਨਾਨਕ ਸਤ ਸੌਦਾ ਸਚਿਆਰ ਸਤ ਸਮਾਈਐ। ਸ਼ਲੋਕ ਮਹਲਾ ਪਹਿਲਾ। ਕਲਕਾਤੀ ਰਾਜ ਇੱਕ ਸਾਈ ਧਰਮ ਪੰਕਰ ਉੱਡ ਰਿਆ ਕਾਉ ਕੂੜੋ ਮਾਵਸ ਸੱਚ ਚੰਦਰਮਾ ਦੀਸੈ ਨਾਹੀ ਕਹਿ ਚੜਿਆ। ਹਉ ਪਾਲ ਬਕਨੀ ਹੋਈ ਅੰਧੇਰਾ ਰਹੁ ਕੋਈ ਵਿੱਚ ਹਉਮੈ ਕਰ ਦੁਖ ਰੋਈ ਕੋ ਨਾਨਕ ਕਿਨ ਬਿਦ ਗਤ ਹੋਈ ਮਹਲਾ ਤੀਜਾ। ਕਲ ਕੀਤ ਪ੍ਰਗਟ ਚਾਨਣ ਸੰਸਾਰ ਗੁਰਮੁਖ ਕੋਈ ਉਤਰੈ ਪਾਰ ਜੈਨੂੰ ਨਦਰ ਕਰੇ ਤੇ ਦੇਵੈ ਨਾਨਕ ਗੁਰਮੁਖ ਰਤਨ ਨਾ ਲੇਵੈ ਪੌੜੀ। ਭਗਤਾਂ ਸਹਿ ਸੰਸਾਰੀਆਂ ਜੋੜ ਕਦੇ ਨਾ ਆਇਆ ਕਰਤਾ ਆਪ ਭੁੱਲ ਹੈ ਨਾ ਭੁੱਲੇ ਕਿਸੇ ਦਾ ਭੁਲਾਇਆ। ਭਗਤ ਆਪੇ ਮਿਲਨ ਜਿਨੀ ਸੱਚੋ ਸੱਚ ਕਮਾਇਆ ਸੰਸਾਰੀ ਆਪ ਖੁਆਇਨ ਜਿਨੀ ਕੂੜ ਬੋਲ ਬੋਲ ਵਿਖਾਇਆ। ਚੱਲਣ ਸਾਰ ਨਾ ਜਾਣੀ ਕਾਮ ਕ੍ਰੋਧ ਵਿਸ ਵਧਾਇਆ ਭਗਤ ਕਰਨ ਹਰ ਚੱਕਰੀ ਜਿਨੀ ਅੰਦਰ ਨਾਮ ਤੇ ਆਇਆ। ਦਾਸ ਅੰਦਾਜ਼ ਹੋਏ ਕਹਿ ਜਿਨੀ ਵਿੱਚੋਂ ਆਪ ਗਵਾਇਆ ਉਹਨਾਂ ਖਸਮੈ ਕਹਿ ਧਰਮ ਕੋ ਜਲੇ ਸੱਚੈ ਸਭ ਸਹਾਇਆ। ਸ਼ਲੋਕ ਮਹੱਲਾ ਪਹਿਲਾ। ਸਵਾਹੀ ਸਲਾਹ ਜਿਨੀ ਧਿਆਇ ਇੱਕ ਮਨੋ ਸੇ ਪੂਰੇ ਸਾਹ ਵਕਤ ਹੈ ਉੱਪਰ ਲੜ ਮੋਏ। ਦੂਜੇ ਬਹੁਤੇ ਰਾਹ ਮਨ ਕੀ ਮਤੀ ਮੇ ਖਿੰਡੀਆ ਬਹੁਤ ਭਏ ਅਸਗਾ ਬੂਤੇ ਖਾਇ ਨਾ ਨਿਕਲਿਆ। ਤੀਜੇ ਮੋਹੀ ਗਰਾ ਭੁਗਤ ਕਾਦੇ ਭੋਗਿਆ ਖਾਦਾ ਹੋਏ ਸੁਆਪੀ ਕਾਣੇ ਸਿਉ ਦੋਤੀ। ਚੌਥੇ ਆਈ ਹੂੰਗੇ ਅੱਖੀ ਮੀਟ ਪਵਾਰ ਗਿਆ ਪੀ ਉਠ ਰਚਨ ਬਾਦ ਸੇ ਵਰਿਆ ਕੀ ਪਿੜ ਬਧੀ ਸਭੇ ਵੇਲਾ ਭਗਤ ਸਭ ਸੇ ਉੱਚੀ ਭਉ ਹੋਏ ਨਾਨਕ ਸਾਹਿਬ ਮਨ ਵਸੈ ਸੱਚਾ ਨਾਵਣ ਹੋਏ ਮਹਲਾ ਦੂਜਾ। ਸੇ ਪੂਰੇ ਸਾਜਨੀ ਪੂਰਾ ਪਾਇਆ ਅੱਠੀ ਵੇ ਪ੍ਰਵਾਹ ਰਹਿਣ ਕਤੈ ਰੰਗ ਦਰਸ਼ਨ ਰੂਪ ਥਾਉ ਵਿਰਲੇ ਪਾਈਐ। ਕਰਮ ਪੂਰੇ ਪੂਰਾ ਗੁਰੂ ਪੂਰਾ ਜਾ ਕਾ ਬੋਲ ਨਾਨਕ ਪੂਰਾ ਜੇ ਕਰੇ ਘਟੈ ਨਾਹੀ ਤੋਲ ਪੌੜੀ। ਜਾ ਤੂੰ ਕਿਆ ਹੋਰ ਮੈਂ ਸੱਚ ਜਾਣਾਈਐ ਮੁੱਠੀ ਤੰਦੇ ਚੋਰ ਮੈਲ ਨਾ ਪਾਈਐ। ਇਹਨੇ ਚਤ ਕਟੋਰ ਸੇਵ ਗਵਾਈਐ ਜਦ ਕਰ ਸੱਚ ਨਾ ਪਾਏ ਸੋ ਭਨ ਕੜਾਈਐ। ਕਿਉਂ ਕਰ ਪੂਰੇ ਵਟ ਤੋਲ ਤਲਾਈਐ ਕੋਈ ਨਾ ਆਖੈ ਘਟ ਮੈਂ ਜਾਈਐ। ਲਈਨ ਖਰੇ ਪਰਗ ਦਰ ਬਣਾਈਐ ਸੌਦਾ ਇੱਕ ਦਾਟ ਪੂਰੇ ਗੁਰ ਪਾਈਐ। ਸ਼ਲੋਕ ਮਹਲਾ ਦੂਜਾ। ਅੱਠੀ ਪੈਰੀ ਅੱਠ ਗੰਢ ਨਾਵਾ ਕੰਡ ਸਰੀਰ ਤੈ ਨੌ ਨਦ ਨਾਮ ਇੱਕ ਭਾਲਾ ਗੁਣ ਗੀਰ। ਕਰਮ ਦੀ ਸਲਾਇਆ ਨਾਨਕ ਕਰ ਗੁਰ ਪੀਰ ਚੌਥੇ ਪੈਰ ਸੁਹਾਗੇ ਸੁਰਤਿ ਉਪਜੇ ਚਾਹੁ। ਤਿੰਨਾ ਦਰਿਆ ਵਾਸ ਦੋਤੀ ਮਨ ਮੁਖ ਸੱਚਾ ਨਾਉ। ਤੇ ਅਮਰ ਭੰਡੀਆ ਕਰਮੀ ਹੋਏ ਬਜਾਓ ਕਾਂਚਨ ਕਾਇਆ ਕਸੀਆ ਬਨੀ ਚੜੇ ਚੜਾਓ। ਜੇ ਹੋਵੇ ਨਾ ਤਾਂ ਸ਼ਰਾਬ ਦੀ ਬੌੜ ਨਾ ਪਾਈ ਤੋ ਸਤੀ ਪੈਰੀ ਸਤ ਭਲਾ ਪਈਏ ਪੜਿਆ ਪਾਸ। ਉੱਥੇ ਪਾਪ ਪੁੰਨ ਵਿਚਾਰੀਏ ਕੂੜਾ ਕੱਟੈ ਰਾਸ। ਉੱਥੇ ਖੋਟਾ ਸਤੀਏ ਖਰੇ ਕੀਚੈ ਸਵਾਸ। ਬੋਲਣ ਵਾਲ ਗਨਾਨ ਕਾ ਦੁੱਖ ਸੁੱਖ ਮੈਂ ਭਾਜ ਮਹਲਾ ਤੂਜਾ। ਪੌਣ ਗੁਰੂ ਪਾਣੀ ਪਦ ਮਾਤਾ ਧਰਤ ਮਤ ਦਬਸਰਾ ਦੋਦਾਈ ਦਾਇਆ ਖਿਲ ਸਗਲ ਜਤ। ਚੰਗਿਆਈਆਂ ਬਰਿਆਈਆਂ ਬਾਤਾ ਧਰਮ ਦੂਰ ਕਰਮੀ ਆਪੋ ਆਪਣੀ ਕੇ ਨੇੜਾ ਕੇ ਦੂਰ ਜਿਨੀ ਨਾਮ ਤੇ ਆਇਆ। ਗਏ ਮਜ਼ਕਤ ਕਾਲ ਨਾਨਕ ਤੇ ਕੁਝ ਲੈ ਕੇ ਤੀ ਝੁੱਟੀ ਨਾਲ ਪੌੜੀ। ਸੱਚਾ ਭੋਜਨ ਭਾਉ ਸਤਿਗੁਰੂ ਦੱਸਿਆ ਸੱਚੇ ਹੀ ਪਦੇ ਆਏ ਸੱਚ ਵਿਖਸਿਆ ਸੱਚੇ ਕੋਟ ਗਰਾਏ। ਨਿਜ ਕਰ ਵਸਿਆ ਸਤਿਗੁਰ ਟੁੱਟੇ ਨਾਉ ਪ੍ਰੇਮ ਰਸਿਆ। ਸੱਚੇ ਦੇ ਦੀਵਾਨ ਕੂੜ ਨਾ ਜਾਈਐ ਝੂਠੋ ਝੂਠ ਵਖਾਣ ਸੁਮੈਲ ਖਵਾਈਐ। ਸੱਚੇ ਸਭ ਨਿਸ਼ਾਨ ਡਾਕ ਨਾ ਪਾਈਐ ਸੱਚ ਸੁਣੋ ਬੁਝ ਵਖਾਣ ਮਹਿਲ ਬੁਲਾਈਐ। ਸ਼ਲੋਕ ਮਹੱਲਾ ਪਹਿਲਾ। ਪਹਿਰਾ ਅਗਨ ਹਵੈ ਕਰਵੱਦਾ ਭੋਜਨ ਸਾਰ ਕਰਾਈ। ਸਗਲੇ ਦੂਖ ਪਾਣੀ ਕਰ ਪੀਵਾ ਧਰਤੀ ਹਾਕ ਚਲਾਈ। ਧਰਤ ਰਾਜੀ ਅੰਬਰ ਤੋਲੀ ਪਿਛਾ ਟੰਕ ਚੜਾਈ। ਇਹ ਵਡ ਵੱਡਾ ਮਾਵਾ ਨਾਹੀ ਸਭ ਸੇ ਨੱਥ ਚਲਾਈ। ਇਹ ਤਾਂ ਤਾਣ ਹੋਵੇ ਮਨ ਅੰਦਰ ਕਰੀ ਜੇ ਆ ਕਰਾਈ। ਜੇ ਵਡ ਸਹਿਬ ਤੇ ਵਡ ਦਾਤੀ ਦੇ ਦੇ ਕਰੇ ਰਜਾਈ। ਨਾਨਕ ਨਦਰ ਕਰੇ ਜੇ ਉੱਪਰ ਸੱਚ ਨਾ ਬੜਿਆਈ। ਮਹੱਲਾ ਦੂਜਾ। ਆਖਣ ਆਖ ਨਾ ਰੱਜਿਆ ਸੁਣ ਰੱਜੇ ਕੰਨ। ਅੱਖੀਂ ਦੇਖ ਨਾ ਰੱਜੀਆਂ ਗੁਣ ਗਾਇਕ ਇੱਕ ਬਨ। ਭੁੱਖਿਆ ਭੁੱਖ ਨ ਉਤਰੈ ਗੱਲੀ ਭੁੱਖ ਨ ਜਾਏ। ਨਾਨਕ ਭੁੱਖਾ ਦਾ ਰੱਜੈ ਜਾਂ ਗੁਣ ਕੈ ਗੁਣੀ ਸਮਾਏ ਪੌੜੀ। ਬਿਨ ਸੱਚੇ ਸਭ ਕੂੜ ਕੂੜ ਕਮਾਈਐ। ਬਿਨ ਸੱਚੇ ਕੁੜਿਆਰ ਬਨ ਚਲਾਈਐ। ਬਿਨ ਸੱਚੇ ਧਨਸਾਰ ਸਾਰ ਰਵਾਈਐ। ਬਿਨ ਸੱਚੇ ਸਭ ਭੁੱਖ ਜੇ ਪਹਿਜੈ ਖਾਈਐ। ਬਿਨ ਸੱਚੇ ਦਰਬਾਰ ਕੂੜ ਨ ਪਾਈਐ। ਕੂੜੇ ਲਾਲਚ ਲਗ ਮੈਲ ਖਵਾਈਐ। ਸਭ ਜਗ ਡਕਿਓ ਠੱਗ ਆਈਆ ਜਾਈਐ।
ਤਨ ਮੈਂ ਤ੍ਰਿਸ਼ਨਾ ਆਗ ਸ਼ਬਦ ਬੁਝਾਈਏ। ਸ਼ਲੋਕ ਮਹੱਲਾ ਪਹਿਲਾ। ਨਾਨਕ ਗੁਰ ਸੰਤੋਖ ਰਗ ਧਰਮ ਫਲ ਫਲ ਗਿਆਨ। ਰਸ ਰਸਿਆ ਹਰਿਆ ਸਦਾ ਪੱਕੈ ਕਰਮ ਧਿਆਨ। ਮਦ ਕੇ ਸਾਧ ਖਾਂਦਾ ਲਹੈ ਦਾਨਾ ਕੇ ਸਰਦਾਨ। ਮਹੱਲਾ ਪਹਿਲਾ। ਸੋਨੇ ਕਾ ਵਿਰਕ ਪਤ ਪਰਵਾਲਾ ਫੁੱਲ ਜਵੇਰ ਲਾਲ। ਤਿਤ ਫਲ ਰਤਨ ਲੱਗੈ ਮੁਖ ਭਾਗਤ ਹਿਰਦੈ ਹਿਰਦੈ ਨਿਹਾਲ। ਨਾਨਕ ਕਰਮ ਹੋਵੇ ਮੁਖ ਮਸਤਕ ਲਿਖਿਆ ਹੋਵੇ ਲੇਖ। ਅਰਥ ਤੀਰਥ ਗੁਰ ਕੀ ਚਰਨੀ ਪੂਜੇ ਸਦਾ ਵਸੇ। ਹਾਂ ਸੇਤ ਲੋਭ ਕੋ ਉਚਾਰੇ ਨਦੀਆਂ ਅੱਗ। ਪਵੈ ਦਜੈ ਨਾਨਕਾ ਤਰੀਏ ਕਰਮੀ ਲਗ। ਪੌੜੀ ਜੀਵ ਦਿਆ ਮਰ ਮਹਾ ਨ ਬਚੋਤਾ ਹੀ ਹੈ। ਝੂਠਾ ਉਹ ਸੰਸਾਰ ਕਿਨ ਸਮਝਾਈਐ। ਸੱਚ ਨ ਤਰੇ ਪਿਆਰ ਧੰਦਾ ਧਾਈਐ। ਕਾਲ ਬੁਰਾ ਕਹਿ ਕਾਲ ਸੰਦਨ ਆਈਐ। ਹੁਕਮੀ ਸਰ ਜੰਧਾਰ ਮਾਰੇ ਦਾਈਐ। ਆਪੇ ਦੇਹ ਪਿਆਰ ਮਨ ਵਸਾਈਐ। ਮੌਤ ਨ ਚਸਾ ਬਿਲਮ ਭਰੀਐ ਪਾਈਐ। ਗੁਰ ਪ੍ਰਸਾਦੀ ਬੋਝੋ ਸਤ ਸਮਾਈਐ। ਸ਼ਲੋਕ ਮਹੱਲਾ ਪਹਿਲਾ। ਤੁਮੀ ਤੁਮਾ ਵੈਸਕ ਤਧੂਰਾ ਨਿਮ ਫਲ। ਮਨ ਮੁਖ ਵਸੇ ਤੈਸ ਜੈਸ ਤੂੰ ਚਤਨਾ ਆਵਈ। ਨਾਨਕ ਕਹੀਏ ਕੈਸ ਹੰਡਨ ਕਰਮਾ ਬਾਰੇ। ਮਹੱਲਾ ਪਹਿਲਾ। ਮਤ ਬਖੇਰੂ ਕਿਰਤ ਸਾਥ। ਕਬ ਉਤਮ ਕਬ ਨੀਚ ਕਬ ਚੰਦਨ ਕਬ ਅੰਗ ਡਾਲ। ਅਕ ਡਾਲ ਕਬ ਉੱਚੀ ਪ੍ਰੀਤ। ਨਾਨਕ ਹੁ ਚਲਾਈ ਹੈ ਸਾਹਿਬ ਲੱਗੀ ਰੀਤ। ਪੌੜੀ ਕਿਤੇ ਕਹਿ ਬਖਾਣ ਕਹਿ ਕੇ ਜਾਵਣਾ। ਵੇਦ ਕਰੇ ਬਖਿਆਣ ਅੰਤ ਨ ਪਾਵਣਾ। ਪੜਿਆ ਨਾਹੀ ਭੇਦ ਬੁਝਿਆ ਪਾਵਣਾ। ਖਰ ਦਰਸ਼ਨ ਕਹਿ ਭੇ ਕਿਸੇ ਸੱਚ ਮਾਵਣਾ। ਸੱਚਾ ਪੁਰਖ ਲਗ ਸਭ ਸੁਹਾਵਣਾ। ਮੰਨੇ ਨਵ ਸੰਗ ਦਰਗਹਿ ਪਾਵਣਾ। ਕਾਲ ਕੋ ਦੇਸ਼ ਢਾਡੀ ਗਾਵਣਾ। ਨਾਨਕ ਜੁਗ ਜੁਗ ਏਕ ਮਨ ਵਸਾਵਣਾ। ਸ਼ਲੋਕ ਮਹੱਲਾ ਦੂਜਾ। ਮੰਤਰੀ ਹੋਏ ਠੂਆ ਨਾਗੀ ਲੱਗਿਆ ਜਾਏ। ਆਪਣਾ ਤੀ ਆਪਣੇ ਦੇ ਕੁਚਾ ਆਪੇ ਲਾਏ। ਹੁਕਮ ਪਿਆ ਤੁਰ ਖਸਮ ਕਾਂਤੀ ਹੂੰ ਧੱਕਾ ਖਾਏ। ਗੁਰਮੁਖ ਸਿਉ ਮਨ ਮੁਖ ਅੜੇ ਡੁੱਬੇ ਹੱਕ ਨੇ ਆਏ। ਦੋ ਅਸਰਿਆਂ ਆਪੇ ਖਸਮ ਵੇਖੈ ਕਰ ਪਿਓ ਪਾਏ। ਨਾਨਕੇ ਵਾ ਜਾਣੀਏ ਸਭ ਕਿਤੇ ਦਰਜਾਏ। ਮਹੱਲਾ ਦੂਜਾ। ਨਾਨਕ ਪਰਖੇ ਆਪ ਕੋ ਤਾਂ ਪਰਖ ਜਾਣ। ਰੋਗ ਦਾਰੂ ਦੋਵੇਂ ਬੁਝੇ ਤਾਂ ਬੈਦ ਸੁਜਾਨ। ਬਾਟ ਨ ਕਰੀ ਮਾਮਲਾ ਜਾਣੇ ਮਹਿਮਾਨ। ਮੂਲ ਜਾਣ ਗੱਲਾਂ ਕਰੇ ਹਾਣ। ਲੈ ਹਾਣ ਲੱਭਣ ਚਲੀ ਸੱਚ ਰਹਿ ਸੋ ਵਿਸ਼ਟ ਪ੍ਰਵਾਨ। ਸਰ ਥੰਦੇ ਆਗਾਸ ਕੋ ਕਿਉ ਪਹੁੰਚੈ ਬਾਣ। ਅੱਗੇ ਉਹ ਅਗੰਮ ਹੈ ਵਾਹਿ ਦੜ ਜਾਣ। ਬੌੜੀ ਨਾਰੀ ਪੁਰਖ ਪਿਆਰ ਪ੍ਰੇਮ ਸਿਗਾਰੀਆ। ਕਰਨ ਭਗਤ ਦਿਨ ਰਾਤ ਨਾ ਰਹਿਣੀ ਵਾਰੀਆ। ਮਹਿਲਾ ਮੰਜ ਨਿਵਾਸ ਸਬਦ ਸੁਬਾਰੀਆ। ਸੱਚ ਕਹਿਣ ਅਰਦਾਸ ਸੇ ਵਿਚਾਰੀਆ। ਸੋਏ ਨ ਖਸਮੇ ਪਾਸ ਹੁਕਮ ਸੁਧਾਰੀਆ। ਸਕੀ ਕਨ ਅਰਦਾਸ ਮਨੋ ਪਿਆਰੀਐ। ਬਿਨ ਆਵੈ ਧ੍ਰਿਗ ਵਾਸ ਫਿਟ ਸੋ ਜੀਵਿਆ। ਸਭ ਸਵਾਰੀ ਆਪ ਅੰਮ੍ਰਿਤ ਪੀਵਿਆ। ਸ਼ਲੋਕ ਮਹੱਲਾ ਪਹਿਲਾ। ਮਾਰੂ ਮੀਂਹ ਨਾ ਤ੍ਰਿਪਤਿਆ ਅਗੀ ਲਹਿ ਨਾ ਭੁੱਖ। ਰਾਜਾ ਰਾਜ ਨਾ ਤ੍ਰਿਪਤਿਆ ਸੈਰ ਪਰੇ ਕਿਸ। ਨਾਨਕ ਸੱਚੇ ਨਾਮ ਕੀ ਕੀਤੀ ਪੁੱਛਾ ਪੁੱਛ। ਮਹੱਲਾ ਦੂਜਾ। ਨੇਫ ਲੰਗ ਤਸ ਜਨਮ ਸਜਾਵਤ। ਬ੍ਰਹਮਣਾ ਬਿੰਦ ਤੇ ਸਾਗਰ ਸੰਸਾਰ। ਗੁਰ ਪ੍ਰਸਾਦੀ ਤਰੇ ਕੇ ਕਰਨ ਕਾਨ ਸਮਰੱਥ ਹੈ। ਕੋ ਨਾਨਕ ਵਿਚਾਰ ਕਾਰਨ ਕਰਤੇ ਵਾਸੈ। ਜਿਨ ਕਲ ਰੱਖੀ ਧਾਰ। ਪੌੜੀ ਖਸਮੇ ਕ ਦਰਬਾਰ ਢਾਡੀ ਵਸਿਆ। ਸੱਚਾ ਖਸਮ ਕਲਾਣ ਕਲਮ ਵਿਕਸਿਆ। ਖਸਮ ਪੂਰਾ ਪਾਏ ਮਨੋ ਰਸਿਆ। ਦੁਸ਼ਮਨ ਕੱਢੇ ਮਾਰ ਸੱਜਣ ਸਰਸਿਆ। ਸੱਚਾ ਸਗੁਰ ਸੇਵਨ ਸੱਚਾ ਮਾਰਗ ਦੱਸਿਆ। ਸੱਚਾ ਸਦ ਉਚਾਰ ਕਾਲ ਹੋਇਓ ਦੱਸਿਆ। ਢਾਡੀ ਕਥੇ ਕਦ ਸ਼ਬਦ ਸਵਾਰਿਆ। ਨਾਨਕ ਗੁਣ ਗਾਏ ਰਾਸ ਜੀਉ ਮਿਲੇ ਪਿਆਰਿਆ। ਸ਼ਲੋਕ ਮਹੱਲਾ ਪਹਿਲਾ। ਖਤਿਓ ਜੰਮੇ ਖਤੇ ਕਰਨ ਨਾ ਖਤਿਆਂ ਵਿੱਚ ਪਾਏ। ਧੋਤੇ ਮੂਲ ਨਾ ਉਤਰੈ ਜੇ ਸੋ ਧੋਵਣ ਪਾਏ। ਨਾਨਕ ਬਖਸ਼ੇ ਬਖਸ਼ੀਐ ਨਾਹਿ ਤਪਾਹੀ ਪਾਏ। ਮਹੱਲਾ ਪਹਿਲਾ। ਨਾਨਕ ਬੋਲਣ ਚੱਖਣਾ ਦੁਖ। ਗੁਰ ਜੀ ਮਹੱਲਾ ਪਹਿਲਾ। ਚੌਪਦੇ ਦੁਪਦੇ ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਪਉ ਮੁਚ ਬਾਰਾ ਵੱਡਾ ਤੋਲ। ਮਨ ਮਤ ਹੌਲੀ ਬੋਲੇ ਬੋਲ। ਸਿਰ ਤਰ ਚਲੀਏ ਸਹੀਏ ਪਾਰ। ਮੰਦਰੀ ਕਰਮੇ ਗੁਰ ਵਿਚਾਰ। ਪੈ ਬਿਨ ਕੋਈ ਨਾ ਲੰਘਸ ਪਾਰ। ਪੈ ਪਉ ਰੱਖਿਆ ਪਾਈ ਸੁਹਾਰਾ। ਪੈ ਤਨ ਅਗਨ ਪਖੇ ਪੈ ਨਾਲ। ਪੈ ਪਉ ਕੜੀਏ ਸਬਦ ਸਵਾਰ। ਪੈ ਬਿਨ ਕਾੜਤ ਕੱਚ ਨਿਕਚ। ਅੰਧਾ ਸੱਚਾ ਅੰਧੀ ਸੱਟ। ਬੁੱਧੀ ਬਾਜੀ ਉਪਜੈ ਚਾਉ। ਸਹਿਸ ਸਿਆਣਪਾ ਪਵੇ ਨਾ ਤਾਉ। ਨਾਨਕ ਮਨ ਖੋਲਣ ਵਾਉ। ਅੰਧਾ ਅੱਖਰ ਵਾਉ ਦੁਆਉ। ਬੌੜੀ ਮਹੱਲਾ ਪਹਿਲਾ। ਡਰ ਕਰ ਕਰ ਡਰ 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 ਜਾਏ। ਸੋ ਡਰ ਕਿਹਾ ਜਿਤ ਡਰ ਡਰ ਪਾਏ। ਤੁਧ ਬਿਨ ਤੁਜੀ ਨਾਹੀ ਜਾਏ। ਜੋ ਕਿਛ ਵਰਤੇ ਸਭ ਤੇਰੀ ਰਜਾਏ।
ਡਰੀਏ ਜੇ ਡਰ ਹੋਵੇ ਹੋਰ, ਡਰ ਡਰ ਡਰਨਾ ਮਨ ਕਾ ਸੋ ਰਾਵ। ਨਾ ਜਿਉ ਮਰੇ ਨਾ ਡੂਬੇ ਤਰੇ, ਜਿਨ ਕਿਛ ਕੀਆ ਸੋ ਕਿਛ ਕਰੇ। ਹੁਕਮੇ ਆਵੇ ਹੁਕਮੇ ਜਾਏ, ਆਗੇ ਪਾਛੇ ਹੁਕਮ ਸਮਾਏ। ਹੰਸ ਹੇਤ ਆਸਾ ਅਸਮਾਨ, ਤਿਸ ਵਿਚ ਭੂਖ ਬਹੁਤ ਨੈਸਾਨ। ਭਾਉ ਖਾਣਾ ਪੀਣਾ ਆਧਾਰ, ਬਿਨ ਖਾਦੇ ਮਰ ਹੋਐ ਗਵਾਰ। जिसका कोय कोई कोय कोय, सबको तेरा तू सबना का सोए। जाके जी जंत तन माल, नानक आखन बिकम विचार। गौड़ी महला पहला। माता मत पिता संतोख, सत पाई कर योग सेख। कहना है किछ कह न जाए, तो कुदरत कीमत नाही पाए रहाओ। सरम सुरत दोय सुर पै, करनी कामण कर मन लै। साहस संजोग ब्याहु योग, सच संतत कहो नानक योग। गौड़ी महला पहला। पौने पानी अग्नि का मेल, चंचल चपल बुद्ध का खेल। नौ दरवाजे दसवां द्वार, बुझे रे ज्ञानी एव विचार। कथता भगता सुनता सोई, आपे आप विचार ए। सो ज्ञानी होई रहाओ। देही माटी बोले पौण, बुझरे ज्ञानी मुआ कौण। मुई सुरत बाद अहंकार, ओ नाम हुआ जो देखनार। जय कारण तट तीर्थ जाई, रतन पदार्थ कट कट माई। पढ़ पढ़ पंडित बात बखाने, पीतर होंदी वस्त न जाने। नाम हो नाम हुआ मेरी मुई बलाए, ओम नाम हुआ जो रह समाए। कहो नानक गुरु ब्रह्म दिखाया, मता जाता नतनाया। घोड़ी महला पहला। दक्षिणी सुन सुन बुझे, माने ना हो। ताके सद बलिहारे जाओ, आप भुलाए ठौर न ठाओ। तू समझावे मेल मिलाओ, नाम मिले चले मैं नाल। बिन नावे बांधी सब काल राव। खेती वणज नावे की ऊट, पाप पुन बीज की ओट। काम क्रोध जी मैं चोट, नाम विसार चले मन चोट। साचे गुर की साची सीख, तन मन शीतल साच परीख। जल पुरायन रस कमल परीख, शब्द रते मीठे रस ईख। हुक्म संजोगी गढ़ दस द्वार, पंच वसे मिल ज्योति जोत अपार। आप तुले आपे वणजार, नानक नाम सवारनार। गौड़ी महला पहला। जातो जाए कहाँ ते आवे, कह उपजे कह जाय समावे। क्यों वाद्यो क्यों मुक्ति पावै, क्यों अविनाशी सहज समावै। नाम हृदय अमृत मुख नाम, नर हर नाम नर हर न काम राव। सहजे आवे सहजे जाए, मन ते उपजे मन माहे समाए। गुरमुख मुक्तो बंध न पाए, शब्द विचार छुटे हर नाए। तरवर पंखी बहु निसवास, सुख दुखिया मन मोह विनाश। साज व्याग तके आगास, दैदिस तावे कर्म लिखियास। नाम संजोगी गोयल थाट, काम क्रोध फूटे विक माठ। बिन वखर सुनो कर हाट, गुर मिल खोले वज्र कपाट। साध मिले पूर्व संजोग, सच रहे पूरे अलोक। मन तन दे लै सह सुभाए, नानक तिनके लागो पाए। गौड़ी महला पहला। काम क्रोध माया मैं चीत, झूठ विकार जाके हित चीत। पूंजी पाप लोभ की कीत, तर तारी मन नाम सुचीत। वाह वाह साचे मैं तेरी टेक, हों पापी तू निर्मले कराओ। अगन पानी बोले पड़वाओ, जेवा इंद्री एक सुहाओ। दिष्ट विकारी नाही पाओ पाओ, आप मारे ता आपे पाए ना हो। शब्द मरे फिर मरण ना होए, बिन मुए क्यों पूरा होए। पर पंच व्याप रहा मन तोहे, तिर नारायण करे सोए। बोत चढ़ो ना आवे वार, ठाके बोत दरगे मार। सच सलाई तन गुरद्वार, नानक दर कर एक अंकार। गौड़ी महला पहला। उल्ट्यो कलम ब्रह्म विचार, अमृतार गगन दस द्वार। त्रिभुवन बेत्या आप मुरार, रे मन मेरे परम ना कीजै। मन मानिए अमृत रस पीजै राव।
ਜਨਮ ਜੀਤ ਮਰਨ ਮਨ ਮਾਨਿਆ, ਆਪ ਮੁਆ ਮਨ ਮਨ ਤੇ ਜਾਣਿਆ। ਨਜ਼ਰ ਪਈ ਕਰ ਕਰ ਤੇ ਜਾਣਿਆ, ਜਤ ਸਤ ਤੀਰਥ ਮੰਜਨ ਨਾਮ। ਅਧਿਕ ਵਿਤਾਰ ਕਰੋ ਕਿਸ ਕਾਮ, ਨਰ ਨਾਰਾਇਣ ਅੰਤਰਜਾਮ। ਆਨ ਮਨੋ ਤੋ ਪਰ ਕਰ ਜਾਓ, ਕਿਸ ਜਾਚੋ ਨਾਹੀ ਕੋ ਥਾਓ। ਨਾਨਕ ਗੁਰਮੁਖ ਸਹਿਜ ਸਮਾਓ, ਗੌੜੀ ਮਹਲਾ ਪਹਿਲਾ। ਸਤਿਗੁਰ ਮਿਲੇ ਸੋ ਮਰਨ ਲਿਖਾਏ, ਮਰਨ ਰਹਿਣ ਰਸ ਅੰਤਰ ਪਾਏ। ਗਰਭ ਨਿਵਾਰ ਗਗਨਪੁਰ ਪਾਏ, ਮਰਨ ਲਿਖਾਏ ਆਏ ਨਹੀਂ ਰਹਿਣਾ। ਹਰ ਜਪ ਜਾਪ ਰਹਿਣ ਹਰ ਸਰਨਾ ਰਹੋ। ਸਤਿਗੁਰ ਮਿਲੇ ਸੋ ਦੁਬਦਾ ਭਾਗੈ, ਕਮਲ ਵਿਗਾਸ ਮਨ ਹਰ ਪ੍ਰਭ ਲਾਗੈ। ਜੀਵਤ ਮਰੇ ਮਹਾਰਸ ਆਗੈ, ਸਤਿਗੁਰ ਮਿਲੇ ਸਚ ਸੰਜਮ ਸੂਚਾ। ਗੁਰ ਕੀ ਪੌੜੀ ਊਚੋ ਊਚਾ, ਕਰਮ ਮਿਲੇ ਜਮ ਕਾ ਪਉ ਮੂਚਾ। ਗੁਰ ਮਿਲਿਏ ਮਿਲ ਅੰਕ ਸਮਾਏ, ਕਰ ਕਿਰਪਾ ਕਰ ਮਹਿਲ ਦਿਖਾਇਆ। ਨਾਨਕੋਂ ਮੈਂ ਮਾਰ ਮਿਲਾਇਆ। ਗੌੜੀ ਮਹਲਾ ਪਹਿਲਾ। ਕਿਰਤ ਪਿਆ ਨਹਿ ਮਿਟੇ ਕੋਏ, ਕਿਆ ਜਾਣਾ ਕਿਆ ਆਗੇ ਹੋਏ। ਜੋ ਤਿਸ ਪਾਣਾ ਸੋਈ ਹੁਆ, ਅਵਰ ਨਾ ਕਰਨੇ ਵਾਲਾ ਦੂਆ। ਨਾ ਜਾਣਾ ਕਰਮ ਕੇਵੜ ਤੇਰੀ ਵਿਦਾਤ, ਕਰਮ ਧਰਮ ਤੇਰੇ ਨਾਮ ਕੀ ਜਾਤ ਰਾਓ। ਤੂੰ ਏਵੜ ਦਾਤਾ ਦੇਵਨਹਾਰ, ਤੋਟ ਨਾਹੀ ਤੁਧ ਭਗਤ ਭੰਡਾਰ। ਕੀਆ ਕਰਬ ਨਾ ਆਵੇ ਰਾਸ, ਜਿਉ ਪਿੰਡ ਸਭ ਤੇਰੇ ਪਾਸ। ਤੂੰ ਮਾਰ ਜੀ ਵਾਲੇ ਬਖਸ਼ ਮਿਲਾਏ, ਜੋ ਭਾਵੀ ਤਿਉ ਨਾਮ ਜਪਾਏ। ਤੂੰ ਦਾਨਾ ਪੀਨਾ ਸਾਚਾ ਸਿਰ ਮੇਰਾ, ਗੁਰਮਤਿ ਦੇ ਭਰੋਸੇ ਤੇਰਾ। ਤਨ ਮੈਂ ਮੈਲ ਨਾਹੀ ਮਨ ਰਾਤਾ, ਗੁਰਬਚਨੀ ਸੱਚ ਸ਼ਬਦ ਪਛਾਤਾ। ਤੇਰਾ ਤਾਣ ਨਾਮ ਕੀ ਵਡਿਆਈ, ਨਾਨਕ ਰਹਿਣਾ ਭਗਤ ਸਰਣਾਈ। ਗੌੜੀ ਮਹਲਾ ਪਹਿਲਾ। ਜਿਨ ਅਕਥ ਕਹਾਇਆ ਆਪਿਓ ਪੀ ਆਇਆ, ਅਨ ਪੈ ਵਿਸਰੈ ਨਾਮ ਸਮਾਇਆ। ਕਿਆ ਡਰੀਏ ਡਰ ਡਰੇ ਸਮਾਨਾ, ਪੂਰੇ ਗੁਰ ਕੇ ਸ਼ਬਦ ਪਛਾਨਾ ਰਹਾਉ। ਜਿਸ ਨਰ ਨਾਮ ਹਿਰਦੇ ਹਰ ਰਾਸ, ਸਹਿਜ ਸੁਭਾਏ ਮਿਲੇ ਸਾਵਾਸ। ਜਾਇ ਸਵਾਰੇ ਸਾਂਝ ਵਿਆਲ, ਇਤ ਉਤ ਮਨ ਮੁਖੋ ਬਾਂਧੇ ਕਾਲ। ਐਨਿਸ ਨਾ ਆਰਾਮ ਹਿਰਦੇ ਸੇ ਪੂਰੇ, ਨਾਨਕ ਰਾਮ ਮਿਲੇ ਬ੍ਰਹਮ ਦੂਰੇ। ਗੌੜੀ ਮਹਲਾ ਪਹਿਲਾ। ਜਨਮ ਮਰੇ ਤ੍ਰੈ ਗੁਣ ਇਤਕਾਰ, ਚਾਰੇ ਵੇਦ ਕਥੇ ਆਕਾਰ। ਤੀਨ ਅਵਸਥਾ ਕਹਿ ਹੈ ਬਖਿਆਨ, ਤੁਰੀ ਅਵਸਥਾ ਸਤਿਗੁਰ ਤੇ ਅਰਜਾਨ। ਰਾਮ ਭਗਤ ਗੁਰ ਸੇਵਾ ਤਰਣਾ, ਪੌੜ ਜਨਮ ਨਾ ਹੋਇਆ ਮਰਣਾ ਰਾਉ। ਚਾਰ ਪਦਾਰਥ ਕਹੇ ਸਭ ਕੋਈ, ਸਿਮਰਤ ਸਾਸਤ ਪੰਡਤ ਮੁਖ ਸੋਈ। ਬਿਨ ਗੁਰ ਅਰਥ ਵਿਚਾਰ ਨ ਪਾਇਆ, ਮੁਕਤ ਪਦਾਰਥ ਭਗਤ ਹਰ ਪਾਇਆ। ਜਾ ਕੇ ਦੇ ਵਸਿਆ ਰਸੋਈ, ਗੁਰਮੁਖ ਭਗਤ ਪ੍ਰਾਪਤ ਹੋਈ। ਹਰ ਕੀ ਭਗਤ ਮੁਕਤ ਆਨੰਦ, ਗੁਰਮਤਿ ਪਾਏ ਪਰਮਾਨੰਦ। ਜਿਨ ਪਾਇਆ ਗੁਰ ਦੇਖ ਦਿਖਾਇਆ, ਆਸਾ ਮਾਇ ਨਿਰਾਸ ਬੁਝਾਇਆ। ਦੀਨਾਨਾਥ ਸਰਬ ਸੁਖ ਦਾਤਾ, ਨਾਨਕ ਹਰ ਚਰਣੀ ਮਨ ਲਾਤਾ ਰਾਤਾ। ਗੌੜੀ ਚੇਤੀ ਮਹਲਾ ਪਹਿਲਾ। ਅੰਮ੍ਰਿਤ ਗਾਇਆ ਰਹੇ ਸੁਖਾਲੀ, ਵਾਜੀਏ ਸੰਸਾਰੋ। ਲਭ ਲੋਭ ਮੁਚ ਕੂੜ ਕਮਾਵੇ, ਬਹੁਤ ਉਠਾਵੈ ਪਾਰੋ। ਤੂੰ ਕਾਇਆ ਮੈਂ ਰੁਲਦੀ ਦੇਖੀ, ਜਿਉ ਤਰ ਉਪਰ ਇਸ਼ਾਰੋ। ਸੁਣ ਸੁਣ ਸਿੱਖ ਹਮਾਰੀ, ਸੁਕ੍ਰਿਤ ਕੀਤਾ ਸੈਸੀ। ਮੇਰੇ ਜਿਹੜੇ ਬੋੜ ਨਾ ਆਵੇ ਵਾਰੀ ਰਾਉ। ਹਉ ਤੁਧ ਆਖਾ ਮੇਰੀ ਕਾਇਆ, ਤੂੰ ਸੁਣੋ ਸਿੱਖ ਹਮਾਰੀ। ਨਿੰਦਾ ਚਿੰਦਾ ਕਰੇ ਪੈ ਪਰਾਈ, ਝੂਠੀ ਲਾਇਤ ਵਾਰੀ। ਬੇਲ ਪਰਾਈ ਜੋ ਹੈ ਜਿਹੜੇ ਕਰ ਚੋਰੀ ਬੁਰਿਆਈ। ਹੰਸ ਚਲਿਆ ਤੂੰ ਪਿੱਛੇ ਰਹੀ ਹੈ, ਛੁੱਟੜ ਹੋਈ ਹੈ ਨਾਰੀ। ਤੂੰ ਕਾਇਆ ਰਹੀ ਹੈ ਸੁਪਨੰਤਰ, ਤੁਧ ਕਿਆ ਕਰਮ ਕਮਾਇਆ। ਕਰ ਚੋਰੀ ਮੈਂ ਜਾ ਕਿਸੇ ਲਿਆ, ਤਾਂ ਮਨ ਭਲਾ ਪਾਇਆ। ਹਲਤ ਨਾ ਸੋਭਾ ਪਲਤ ਨਾ ਢੋਈ, ਐਲਾ ਜਨਮ ਗਵਾਇਆ। ਹਉ ਖਰੀਦ ਵੇਲੀ ਹੋਈ, ਬਾਬਾ ਨਾਨਕ ਮੇਰੀ ਬਾਤ ਨਾ ਪੁੱਛੇ ਕੋਈ ਰਾਉ। ਤਾਜੀ ਤੁਰਕੀ ਸੋਇਨਾ ਰੂਪਾ, ਕਪੜ ਕੀਰੇ ਭਾਰਾ। ਕਿਸੀ ਨਾਲ ਨਾ ਚੱਲੇ ਨਾਨਕ, ਚੜ ਚੜ ਪਵੇ ਅਗਵਾਰਾ। ਕੂਜਾ ਮੇਵਾ ਸਭ ਕਿਛ ਚਾਖਿਆ, ਇਕ ਅੰਮ੍ਰਿਤ ਤੁਮ ਨਾਮ ਤੁਮਾਰਾ। ਦੇ ਦੇ ਨੀਵ ਦਿਵਾਲ ਉਸਾਰੀ, ਪਸਮੰਦਰ ਕੀ ਢੇਰੀ। ਸੰਚੇ ਸੰਚ ਨ ਦੇਈ ਕਿਸੀ, ਅੰਧ ਜਾਣੇ ਸਭ ਮੇਰੀ। ਸੋਇਨ ਲੰਕਾ ਸੋਇਨ ਮਾੜੀ, ਸੰਪੇ ਕਿਸੇ ਨਾ ਕੇਰੀ। ਸੁਣ ਮੂਰਖ ਮਨ ਜਾਣਾਓ, ਤਿਸੇ ਕਾ ਪਾਣਾ ਰਹਾਓ।
साहो हमारा ठाकुर पारा, हम किसके वनजारे। जियो पिंड सब रास तिसे की मार, आपे जीवाले। गौड़ी चेती महला पहला। अवर पंच हम एक जना क्यों रखो, कारबार मना। मारे लूटे नीत नीत किस आगे, करी पुकार जना। श्री राम नामा उचर मना, आगे जम दल बिकम कना राव। उसार मड़ोली राखे द्वारा, पीतर बैठी सातना। अमृत केल करे नित कामण, अवर लुटेन सो पंच जना। ढाए मड़ोली लुटिया देवरा, सातन पकड़ी एक जना। जम डंडा गल संगल पड़िया, पाग गए से पंच जना। कामण लोड़े सोना रूपा, मित्र लुड़ेन सो खादाता। नानक पाप करे तिन कारण, जासी जमपुर बदाता। गौड़ी चेती महला पहला। मुंद्रा ते कट पीतर मुंद्रा, काया की कीजे खिताता। पंच चेले वस कीजे रावल, एव मन कीजे डंडाता। जोग जुगत एव पाविस्ता, एक शब्द दूजा और नास्त। कंद मूल ना मन लाविस्ता राव। मूंड मुंडाइए जे गुर पाइए, हम गुर की नीर गंगा ता। त्रिभुवन तारण स्वामी, एक ना चितस अदाता। करप टंब गली मन लावस, संसा मूल ना जवासा। एक चरणी जे चित लावे, लाभ लो की तावस्ता। जब संरंजन रचस मना, काहे बोले जो की कपट कना राव। काया कमलिया सियाणा, मेरी मेरी करत बिहाणीता। प्रणवत नानक ना की दाजे, फिर पाछे पछुताणीता। गौड़ी चेती महला पहला। औकद मंत्र मूल मन एके, जे कर दृढ़ चित कीजे रे। जन्म जन्म के पाप कर्म के, काटना रा लीजे रे। मन एको साहिब पाई रे, तेरे तीन गुणा संसार समावे। अलख न लखना जाई रे राव। शक्कर खंड माया तन मीठी, हम तो पांड ऊंचाई रे। रात अनेरी सूझ सुनाई, लज टूक समूसा पाई रे। मनमुख करे तेता दुख लागे, गुरमुख मिले वडाई रे। जो तिन किया सोई हुआ, कीर्तना मिटिया जाई रे। सो पर परे ना होवे ऊणे, जो राते रंग लाई रे। तिनके पंख होवे जे, नानक तो मूड़ा किछ पाई रे। गौड़ी चेती महला पहला। कत की माई बाप कत केरा, किदू थावो हम आए। अग्न बिंब जल निपीतर निपजे, काहे कम उपाए। मेरे साहिबा कौन जाने गुण तेरे, कहे न जानी अवगण मेरे राव। केते रुख बिरखम की चीने, केते पशु पाए। केते नाग कुली में आए, केते पंख उड़ाए। हट पटन बिच मंदर पन्ने, कर चोरी कर आवे। अगों देखे पिछों देखे, तुझते कहाँ छिपावै। तट तीर्थ हम नवखंड देखे, हट पटन बाजारा। लेके तकड़ी तोलन लागा, कट ही मैं बंजारा। जेता समुद्र सागर नीर भरिया, तेते अवगणा मारे। दया करो किशमेर उपावो, डुबदे पत्थर तारे। जेड़ा अगन बराबर तपे, पीतर वगै काती। प्रणवत नानक हुक्म पछाणै, सुखो वे दिन राती। गौड़ी वैरागण महला पहला। रैन गवाई सोई के, दिवस गवाया खाए। हीरे जैसा जन्म है, कौड़ी बदले जाए। नाम न जाने राम का, मूड़े फिर पाछे पछताए रे राव। अनता तन तरणी तरे, अंत ना चाया जाए। अनंत को चांद जो गए, से आए अनंत गवाए। आपन लिया जे मिले, ता सबको पागट होए। कर्मा ऊपर निबड़े, जे लोचे सब कोए। नानक करना जिनकिया, सोई सार करे। हुक्म ना जापी खसम का, किसे वटाई दे। गौड़ी वैरागण महला पहला। हरणी होवा वन वसा, कंद मूल चुन खाओ। गुर प्रसादी मेरा सौ मिले, वार वार हो जाओ जियो। मैं बंजारन राम की, तेरा नाम वकर बापा जी रहो। कोकिल होवा अम्ब बसा, सहज शब्द विचार। सहज सुभाए मेरा सौ मिले,
ਦਰਸ਼ਨ ਰੂਪ ਅਪਾਰ ਮਛਲੀ ਹੋਵਾ ਜਲ ਵਸਾ ਜੀ ਜੰਤ ਸਭ ਸਾਰ ਉਰਵਾਰ ਪਾਰ ਮੇਰਾ ਸੋ ਵਸੇ ਹਉ ਮਿਲੂੰਗੀ ਵਾਂ ਪਸਾਰ ਨਾਗਨੋ ਵਾ ਤਰ ਵਸਾ ਸ਼ਬਦ ਵਸੇ ਭਉ ਜਾਏ ਨਾਨਕ ਸਦਾ ਸੁਹਾਗਣੀ ਜਿਨ ਜੋਤੀ ਜੋਤ ਸਮਾਏ ਗੌੜੀ ਪੂਰਬੀ ਦੀਪ ਕੀ ਮਹਲਾ ਪਹਿਲਾ ਇਕ ਓੰਕਾਰ ਸਤਿਗੁਰ ਪ੍ਰਸਾਦ ਜੈ ਕਰ ਕੀਰਤ ਆਖੀਏ ਕਰਤੇ ਕਾਹੋਏ ਵਿਚਾਰੋ ਤਿਤ ਕਰ ਗਾਵੋ ਸੋਹਿਲਾ ਸਿਮਰਿਓ ਸਿਧਨਾਰੋ ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ ਵਾਰੀ ਜਿਤ ਸੋਲੇ ਸਦਾ ਸੁਖੋਏ ਰਾਵ ਨਿਤ ਨਿਤ ਜਿਹੜੇ ਸੰਭਾਲੀਐਨ ਦੇਖੇਗਾ ਦੇਵਨਾਰ ਤੇਰੇ ਦਾਨੇ ਕੀਮਤ ਨਾ ਪਵੇ ਤਿਸਦਾ ਤੇ ਕਵਣ ਸੁਮਾਰ ਸੰਬਤਸਾ ਲਿਖਿਆ ਮਿਲ ਕਰ ਪਾਵੋ ਤੇਲ ਦੇਵ ਸਜਨ ਆਸੀਸੜੀਆਂ ਜੋ ਵੇ ਸਾਹਿਬ ਸੋ ਮੇਲ ਕਰ ਕਰ ਇਹੋ ਪਾਹੁਚਾ ਸਦੜੇ ਨਿਤ ਪਵਨ ਸਦਣਾ ਰਸ ਸਿਮਰੀਐ ਨਾਨਕ ਸੇ ਦੈ ਅਵਨ ਰਾਗ ਘੋੜੀ। ਸਤਿਗੁਰ ਸੇਵੇ ਤਿਨ ਕੀ ਸੱਚੀ ਬਾਣੀ ਜੁਗ ਜੁਗ ਭਗਤੀ ਆਖੋ ਖਾਣੀ ਆਨੰਦਨ ਜਪੇ ਹਰ ਸਾਰੰਗ ਨਾਨਕ ਨਾਮ ਰਤੇ ਨੇ ਕੇਵਲ ਨਿਰਵਾਣੀ ਗੌੜੀ ਗੋਰੇਰੀ ਮਹੱਲਾ ਤੀਜਾ। ਜਨ ਨਾਨਕ ਛੂਟੇ ਗੁਰ ਪ੍ਰਸਾਦ ਗੌੜੀ ਮਹੱਲਾ ਤੀਜਾ। ਗੌੜੀ ਬਿਰਾਗਣ ਜੈਸੇ ਪੁਰ ਮੇਘਲਾ ਵਰਤੈ ਕਹਿ ਧਰਤੀ ਮਦੇ ਪਾਣੀ ਨ ਜੈਸੇ ਧਰਤੀ ਮਦੇ ਪਾਣੀ ਪ੍ਰਗਾਸਿਆ ਬਿਨ ਪੱਗਾ ਫਸਤ ਫਿਰਾਹੀ ਬਾਬਾ ਤੂੰ ਐਸਾ ਭਰੁਚੈ ਜੋ ਕੁਛ ਕਰਤ ਹੈ ਸੋਈ ਕੋਈ ਹੈ ਰਹਤੇ ਤੈਸੇ ਚੈ ਸਮਾਈ ਰੋ ਇਸਤਰੀ ਪਰ ਕੋਈ ਕੇ ਕਿਆ ਹੋ ਕਰਮ ਕੁਮਾਈ ਨਾਨਾ ਰੂਪ ਸਦਾ ਹਰ ਤੇਰੇ ਤੁਝੀ ਮੈਂ ਸਮਾਈ ਇਤਨੇ ਜਨਮ ਫੂਲ ਪਰੇ ਸੇ ਜਾਂ ਪਾਇਆ ਤਾਂ ਪੂਲੇ ਨਾਏ ਜਾ ਕਾ ਕਾਰਜ ਸੋਈ ਪਰ ਜਾਣੇ ਜੇ ਗੁਰ ਕੇ ਸਬਦ ਸਮਾਹੀ ਤੇਰੇ ਸਬਦ ਤੇਰਾ ਸਭ ਤੂੰ ਹੈ ਹਰ ਆਪੇ ਭਰਮ ਕਾਈ ਨਾਨਕ ਤਤ ਤਤ ਸੇ ਮਿਲਿਆ ਪੁਨਰਪ ਜਨਮ ਨ ਆਈ ਗੌੜੀ ਬੈਰਾਗਣ ਮਹੱਲਾ ਦੇ ਸਭ ਜਾ ਕਾਲੇ ਵਾਸੈ ਵਾਧਾ ਦੂਜੇ ਪਾਏ ਹਉਮੈ ਕਰਮ ਕੁਮਾਵ ਦੇ ਮਨਮੁਖ ਮਿਲੇ ਸਜਾਏ ਮੇਰੇ ਮਨ ਗੁਰ ਚਰਨੀ ਚਿਤ ਲਾਏ ਗੁਰਮੁਖ ਨਾਮ ਦਹਾਂ ਲੈ ਦਰਗਾਹ ਲੈ ਚੜਾਏ ਰੋ ਲੱਖ 84 ਭਰਮ ਦੇ ਮਨ ਠਾਵੇ ਜੈ ਗੁਰ ਕਾ ਸ਼ਬਦ ਨ ਚੀਨੇ ਫਿਰ ਚੂਨੀ ਪਾਏ ਗੁਰ ਕੋ ਆਪ ਜਾਣਿਆ ਹਰ ਨਾਮ ਬਸਿਆ ਮਨ ਆਏ ਅੰਦਰ ਭਗਤੀ ਰਚਿਆ ਹਰ ਨਾਮੇ ਸੁਖ ਸਮਾਏ ਮਨ ਸਬਦ ਵਰਤੇ ਬਤੀਤ ਹੋਇਆ ਮੈਂ ਤਜੇ ਵਿਕਾਰ ਜੇ ਨਾਨਕ ਕਰਮੀ ਪਾਇਨ ਹਰ ਨਾਮਾ ਭਗਤ ਭੰਡਾਰ ਗੌੜੀ ਬੈਰਾਗਣ ਮਹੱਲਾ ਤੀਜਾ। ਪੀੜੇ ਦਿਨ ਚਾਰੇ ਹਰ ਹਰ ਲਿਖ ਪਾਇਆ ਸੋਭਾਵੰਤੀ ਨਾਰ ਗੁਣ ਗੁਣ ਗਾਇਆ ਪੇਕੜੇ ਗੁਣ ਸੁੰਭਲੇ ਸੋਰੇ ਪਾਸ ਪਾਇਆ ਗੁਣ ਸਹਿਜ ਸਮਾਣੀਏ ਹਰ ਹਰ ਮਨ ਪਾਇਆ ਸੁਸੂਏ ਪੀਏ ਫਿਰ ਉਸੇ ਕੋਕਤ ਵਿਦ ਪਾਈਏ ਆਪ ਰੰਜਣ ਅਲਖ ਆਪੇ ਮੇਲਾਈਏ ਰੋ ਆਪੇ ਹੀ ਪ੍ਰਭ ਦੇ ਮਤ ਨਾਮ ਧਿਆਈਏ ਬਟ ਭਾਗੀ ਸਤਿਗੁਰ ਮਿਲੇ ਮੁਖ ਅੰਮ੍ਰਿਤ ਪਾਈਏ ਹਉਮੈ ਦੁਖਦਾ ਵਿੰਸਦਾ ਸਹਿਜੇ ਸੁਖ ਸਮਾਈਏ ਸਭ ਆਪੇ ਆਪ ਵਰਤਦਾ ਆਪੇ ਨਾਏ ਲਾਈਏ ਮਨੁ ਗਰਭ ਨਾ ਪਾਇਓ ਗਿਆਨ ਇਆਣੇ ਸਤਿਗੁਰ ਸੇਵਾ ਨਾ ਕਰੇ ਫਿਰ ਪਛਤਾਣੇ ਗਰਭ ਜੂਨੀ ਬਸ ਪਾਈਦਾ ਗਰਭੇ ਗਲ ਜਾਣੇ ਮੇਰੇ ਕਰਤੇ ਇਹ ਭਾਵ ਦਾ ਮਨੁ ਪਰਮਾਏ ਮੇਰੇ ਹਰ ਪ੍ਰਭ ਲੇਖ ਲਕਾਇਆ ਤੁਰ ਮਸਤਕ ਪੂਰਾ ਹਰ ਨਾਮ ਤੇ ਪੇਟਿਆ ਗੁਰਸੂਰਾ ਮੇਰਾ ਪਿਤਾ ਮਾਤਾ ਹਰ ਨਾਮ ਹੈ ਹਰ ਬੰਦਾ ਵੀਰ ਹਰ ਬਖਸ਼ ਮਿਲਾਏ ਪ੍ਰਭ ਜਨ ਨਾਨਕ ਕੀਰਾ ਕੌੜੀ ਬਿਰਾਗਣ ਮਹੱਲਾ ਤੀਜਾ। ਸਤਿਗੁਰ ਤੇ ਗਿਆਨ ਪਾਇਆ ਤਤ ਵਿਚਾਰਾ ਮਤ ਮਲੀਨ ਪ੍ਰਗਟ ਪਈ ਜਪ ਨਾਮ ਮੁਰਾਰਾ ਸਿਵ ਸਖਤ ਮਿਟਾਇਆ ਚੁੱਕ ਅੰਧਿਆਰਾ ਤੁਰ ਮਸਤਕ ਜਿਨ ਕੋ ਲਿਖਿਆ ਤਿਨ ਹਰ ਨਾਮ ਪਿਆਰਾ ਕਿਤ ਵਿਤ ਪਾਈਏ ਸੰਤ ਜਨੋ ਜੇ ਦੇਖੋ ਜੀਵਾ ਹਰ ਬਿਨ ਤਸਾ ਨਾ ਜੀਵਤੇ ਗੁਰ ਮੇਲੋ ਹਰ ਰਸ ਪੀਵਾ ਰਹੋ ਹੋ ਹਰ ਗੁਣ ਗਾਵਾਂ ਨਿਤ ਹਰ ਸੁਣੀ ਹਰ ਹਰ ਗਤ ਕੀਨੀ ਹਰ ਰਸ ਗੁਰ ਤੇ ਪਾਇਆ ਮੇਰਾ ਮਨ ਤਨ ਲੀਨੀ ਤਨ ਤਨ ਗੁਰ ਸਤਿਪੁਰਖ ਜਨ ਭਗਤਾ ਦੀਨੇ ਜਿਸ ਗੁਰੂ ਤੇ ਹਰ ਪਾਇਆ ਸੋ ਗੁਰੂ ਹਮ ਕੀਨੀ ਗੁਣ ਦਾਤਾ ਹਰ ਰਾਇਆ ਹਮ ਅਵਗੁਣ ਆਰੇ ਪਾਪੀ ਪਾਤ ਡੂਬਦੇ ਗੁਰੂ ਤਾਰ ਤਾਰੇ
ਤੂੰ ਗੁਣ ਦਾਤਾ ਨਿਰਮਲਾ ਹਮ ਅਬ ਗੁਣ ਆਰੇ ਹਰ ਸਰਨਾਗਤਿ ਰਾਖ ਲਿਓ। ਮੂੜ ਮੁਕਤ ਨਿਤਾਰੇ ਸਹਿਜ ਆਨੰਦ ਸਦਾ ਗੁਮਤੀ ਹਰ ਹਰ ਮਨ ਧਿਆਇਆ ਸਹਿਜ ਹਰ ਪ੍ਰਭ ਪਾਇਆ। ਕਰ ਸੋਲਾ ਗਾਇਆ ਹਰ ਦਇਆ ਤਾਰ ਪ੍ਰਭ ਬੇਨਤੀ। ਹਰ ਹਰ ਚੇਤਾਇਆ ਜਨ ਨਾਨਕ ਮੰਗੇ ਧੂੜ ਤਿਨ ਜਿਨ ਸਤਿਗੁਰ ਪਾਇਆ। ਗੌੜੀ ਗੋਰੇਰੀ ਮਹਲਾ ਚੌਥਾ। ਚੌਥਾ ਚੌਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਪੰਡ ਸਾਤ ਸਿਮਤ ਪੜਿਆ ਜੋਗੀ ਗੋਰ ਗੋਰ ਕਰੇ ਮੂਰਖ ਹਰ ਜਪ ਪੜਿਆ ਜਾਂ ਜਾਨਾ। ਜਗਤ ਰਾਮ ਹਮਾਰੀ ਹਰ ਭਜੇ ਮਨ ਮੇਰੇ ਤਤ ਭਾਵ ਜਲ ਤੂੰ ਤਾਰੀ। ਰਾਹ ਸੰਨਿਆਸੀ ਬਭੂਤ ਲਾਏ ਦੇ ਸਵਾਰੀ ਪਰਤਰੀ ਹਤਿਆ ਕਰੀ ਬ੍ਰਹਮਚਾਰੀ। ਮੈਂ ਮੂਰਖ ਰਾਸ ਤੁਮਾਰੀ ਖਤਰੀ ਕਰਮ ਕਰੇ ਸੂਤਨ ਪਾਏ ਸੂਤ ਬੈਸ ਪ੍ਰਕਿਰਤ ਕਮਾਏ। ਮੈਂ ਮੂਰਖ ਹਰ ਨਾਮ ਚੜਾਵੇ ਸਭ ਤੇਰੀ ਸ੍ਰੀ ਤੂੰ ਆਪ ਰਿਆ ਸਮਾਈ। ਗੁਰੂ ਨਾਨਕ ਦੇ ਵੜੈ ਮੈਂ ਮੂਰਖ ਅੰਧਲੇ ਟੇਕ ਟਕਾਈ। ਗੌੜੀ ਗੋਰੇਰੀ ਮਹਲਾ ਚੌਥਾ। ਨਿਰਗੁਣ ਕਥਾ ਕਥਾ ਹਰ ਕੀ ਭਾਜੇ ਮਿਲ ਸਾਧੂ ਸੰਗਤ ਜਨ ਕੀ ਤਰਪਵ ਅਕਥ ਕਥਾ। ਸੁਣ ਹਰ ਕੀ ਗੋਬਿੰਦ ਸਤ ਸੰਗਤ ਮਿਲਾਏ। ਹਰ ਸਰਸਨਾ ਰਾਮ ਗੁਣ ਗਾਰੋ ਜੋ ਜਨ ਧਿਆਵੇ। ਹਰ ਨਾਮਾ ਤਿਨ ਦਾਸਨ ਦਾਸ ਕਾ ਕਰੋ ਹਮ ਰਾਮਾ। ਜਿਨ ਜਨ ਕੀ ਸੇਵਾ ਉਤਮ ਕਾਮਾ। ਜੋ ਹਰ ਕੀ ਹਰ ਕਥਾ ਸੁਨਵੇ ਸੋ ਹਮਰੇ ਮਨ ਚਿਤ ਭਾਵੇ। ਜਨ ਪਗ ਰਹਿਣ ਬਟ ਪਾਗੀ ਪਾਵੇ। ਸੰਤ ਜਨਾ ਸੋ ਪ੍ਰੀਤ ਬਨ ਆਈ। ਜਿਨ ਕੋ ਲਿਖਤ ਲਿਖਿਆ ਤੁਰ ਪਾਈ ਤੇ ਜਨ ਨਾਨਕ ਨਾਮ ਸਮਾਈ। ਗੌੜੀ ਗੋਰੇਰੀ ਮਹਲਾ ਚੌਥਾ। ਮਾਤਾ ਪ੍ਰੀਤ ਕਰੇ ਪੁੱਤ ਕਾਇ ਮੀਨੇ ਪ੍ਰੀਤ ਪਈ ਜਨ ਲਾਏ। ਸਤਿਗੁਰ ਪ੍ਰੀਤ ਗੁਰ ਸਿੱਖ ਮੁਖ ਪਾਏ ਤੇ ਹਰ ਜਨ ਹਰ ਮੇਲ ਹਮ ਪਿਆਰੇ। ਜਿਨ ਮਿਲਿਆ ਦੁਖ ਜਾਏ ਹਮਾਰੇ ਰਹੋ। ਜੋ ਮਿਲੇ ਵਚਰੇ ਗੋ ਪ੍ਰੀਤ ਲਗਾਵੇ। ਕਾਮਨ ਪ੍ਰੀਤ ਜਾਂ ਫਿਰ ਕਰ ਆਵੇ। ਹਰਜਨ ਪ੍ਰੀਤ ਹਰ ਰਸ ਗਾਵੇ। ਸਾਰੰਗ ਪ੍ਰੀਤ ਵਸੇ ਜਲ ਤਾਰਾ। ਨਰਪੁਰ ਪ੍ਰੀਤ ਮਾਇਆ ਦੇਖ ਪਸਾਰਾ। ਹਰਜਨ ਪ੍ਰੀਤ ਜਪੇ ਨਿਰੰਕਾਰਾ। ਨਰ ਪ੍ਰਾਣੀ ਪ੍ਰੀਤ ਮਾਇਆ ਤਨ ਖਾਟੇ। ਗੁਰਸਿੱਖ ਪ੍ਰੀਤ ਗੁਰ ਮਿਲੇ ਗਲਾਟੇ। ਜਿਨ ਨਾਨਕ ਪ੍ਰੀਤ ਸਾਧ ਪਗ ਚਾਟੇ। ਗੌੜੀ ਗੋਰੇਰੀ ਮਹਲਾ ਚੌਥਾ। ਪੀਕ ਪ੍ਰੀਤ ਪੀਕ ਪ੍ਰਭ ਪਾਏ। ਭੁੱਖਿਆ ਪ੍ਰੀਤ ਹੋਵੇ ਅਨ ਖਾਏ। ਗੁਰਸਿੱਖ ਪ੍ਰੀਤ ਗੁਰ ਮਿਲ ਅਗਾਏ। ਹਰ ਦਰਸ਼ਨ ਦੇ ਹਰ ਪਿਆ ਆਸ ਮਾਰੀ। ਕਰ ਕਿਰਪਾ ਲੋਚ ਪੂਰ ਹਮਾਰੇ। ਰੋ ਚੱਕਵੀ ਪ੍ਰੀਤ ਸੂਰਜ ਮੁਖ ਲਾਗੇ। ਮਿਲੇ ਪਿਆਰੇ ਸਭ ਦੁੱਖ ਤਿਆਗੇ। ਗੁਰਸਿੱਖ ਪ੍ਰੀਤ ਗੁਰੂ ਮੁਖ ਲਾਗੇ। ਵਚਰੇ ਪ੍ਰੀਤ ਗੋ ਖੀਰ ਮੁਖ ਖਾਏ। ਹਿਰਦੇ ਵਿਕਸੇ ਦੇਖੇ ਮਾਏ। ਗੁਰਸਿੱਖ ਪ੍ਰੀਤ ਗੁਰਮੁਖ ਲਾਏ। ਹੋਰ ਸਭ ਪ੍ਰੀਤ ਮਾਇਆ ਮੁਖ ਕਾਚਾ ਬਿਨ ਸਜਾਏ। ਕੂੜਾ ਕਚ ਪਾਚਾ ਜਨ ਨਾਨਕ ਪ੍ਰੀਤ ਪ੍ਰੀਤ ਤ੍ਰਿਪਤ ਗੁਰ ਸਾਚਾ। ਗੌੜੀ ਗੋਰੇਰੀ ਮਹਲਾ ਚੌਥਾ। ਸਤਿਗੁਰ ਸੇਵਾ ਸਫਲ ਹੈ ਬਣੀ। ਜਿਤ ਮਿਲ ਹਰ ਨਾਮ ਧਿਆਇ ਹਰ ਤਨੀ। ਜਿਨ ਹਰ ਚਪਿਆ ਤਿਨ ਪੀਛੇ ਛੂਟੀ ਕਣੀ। ਗੁਰ ਸਿੱਖ ਹਰ ਬੋਲੋ ਮੇਰੇ ਪਿਆਰ ਬੋਲ ਤਥਾ ਪਾਪ ਲੈ ਜਾਇ ਰੋ। ਜਬ ਗੁਰ ਮਿਲਿਆ ਤਬ ਮਨ ਬਸ ਆਇਆ। ਤਾਵਤ ਪੰਚ ਰਹੇ ਹਰ ਤੈ ਅੰਧ ਨਗਰੀ। ਹਰ ਗੁਣ ਗਾਇਆ ਸਤਿਗੁਰ ਪਗ ਤੂ ਜਿਨਾ ਮੁਖ ਲਾਈ। ਤਿਨ ਕੂੜ ਤਿਆਗੀ ਹਰ ਲਿਵ ਲਾਈ। ਤੇ ਹਰ ਦਰਗਹਿ ਮੁਖ ਉਜਲ ਪਾਏ। ਗੁਰ ਸੇਵਾ ਆਪ ਹਰ ਪਾਵੇ। ਕਿਸਮ ਬਦਲ ਪਦਰ ਗੁਰ ਪਗ ਲਗ ਧਿਆਵੇ। ਨਾਨਕ ਗੁਰਮੁਖਾਰ ਆਪ ਤਰਾਵੇ। ਗੌੜੀ ਗੋਰੇਰੀ ਮਹਲਾ ਚੌਥਾ। ਹਰ ਆਪੇ ਜੋਗੀ ਡੰਡਾ ਤਾਰੀ। ਹਰ ਆਪੇ ਰਬ ਰਿਹਾ ਪਰ ਹਰ ਆਪੇ ਤਪ ਤਾਪੇ ਲਾਇ ਤਾਰੀ। ਐਸਾ ਮੇਰਾ ਰਾਮ ਰਿਹਾ ਪੁਰ ਨਿਟ ਬਸੇ ਨਾਹੀ। ਹਰ ਦੂਰ ਰਹੋ ਹਰ ਆਪੇ ਸਭ ਸੁਰਤ ਤੁਮ ਆਪੇ। ਹਰ ਆਪੇ ਵਿਕਸੇ ਹਰ ਆਪੇ ਵੇਖੇ ਵਿਕਸੇ। ਆਪੇ ਹਰ ਆਪ ਜਪਾਏ। ਆਪੇ ਹਰ ਜਾਪੇ ਹਰ ਆਪ ਸਾਰੰਗ ਅੰਮ੍ਰਿਤ। ਹਰ ਹਰ ਅੰਮ੍ਰਿਤ ਪੀ ਪਿਆਵਨ ਹਾਰਾ। ਹਰ ਆਪ ਕਰੇ ਆਪੇ ਨਿਸਤਾਰਾ। ਹਰ ਆਪੇ ਬੇੜੀ ਤੁਲਾ ਤਾਰਾ। ਹਰ ਆਪੇ ਗੁਰਮਤਿ ਨਿਸਤਰ। ਆਪੇ ਨਾਨਕ ਪਾਵੇ ਪਾਰਾ। ਗੌੜੀ ਬੈਰਾਗਣ ਮਹਲਾ ਚੌਥਾ। ਸੋ ਹਮਾਰਾ ਤੂੰ ਤਿਨ ਜੈਸੀ ਤੂੰ ਰਾਸ ਦੇ ਤੈਸੀ ਹਮ ਲੈ। ਹਰ ਨਾਮ ਬਣ ਜੇ ਰੰਗ ਸਿਉ। ਜੇ ਆਪ ਦਿਆਲ ਹੋਏ ਦੇ ਹਮ ਬੰਜਾਰੇ ਰਾਮ ਕੇ ਹਾਰ। ਵਣਜ ਕਰਾਏ ਦੇ ਰਾਸ ਰੇ ਰਹੋ। ਲਾਰ ਭਗਤਨ ਕਟਿਆ ਹਰ ਸੱਚੇ ਸਾ ਮਨ ਪਾਇਆ। ਹਰ ਜਪ ਹਰ ਬਖਰ ਲੱਦਿਆ ਜਮ ਜੰਗਾਤੀ ਨੇੜ ਨਾ ਆਇਆ। ਹੋਰ ਬਣ ਜੇ ਕਰੇ ਵਪਾਰੀਐ ਨਾ ਤਰੰਗੇ ਦੁੱਖ ਮਾਇਆ। ਉਹ ਦੇਹ ਬਣ ਹਰ ਲਾਇਆ। ਫਲ ਤੇ ਤਿਨ ਪਾਇਆ। ਹਰ ਹਰ ਬਣ ਜੇ ਸੋ ਜਨ ਕਰੇ। ਜਿਸ ਕਿਰਪਾਲ ਹੋਏ ਪ੍ਰਭ ਦੇਹੀ। ਜਨ ਨਾਨਕ ਸੋ ਹਰ ਸੇਵਿਆ ਫਿਰ ਲੇਖਾ ਮੂਲ ਨਾ ਲਈ। ਗੌੜੀ ਬੈਰਾਗਣ ਮਹਲਾ ਚੌਥਾ। ਜੋ ਜਾਣੀ ਗਰ ਪਾਲਤੇ ਸੁਤ ਕੀ ਆਸਾ। ਵੱਡਾ ਹੋਏ ਤਨ ਖਾਟਦੇ ਕਰ ਭੋਗ ਬੁਲਾਰਾ। ਤਿਉ ਹਰ ਜਨ ਪ੍ਰੀਤ ਹਰ ਰਾਖਦਾ। ਤੇ ਆਪੇ ਤਾਸਾ ਮੇਰੇ ਰਾਮ ਮੈਂ ਮੂਰਖ ਹਰ ਰਾਖ। ਮੇਰੇ ਕੋ ਸਈਆ ਜਨ ਕੀ ਉਪਮਾ ਤੁਝੇ ਵਡਈਆ।
ਪ੍ਰਭ ਮੰਦਰ ਕਰ ਆਨੰਦ ਹਰ ਹਰ ਜਸ ਮਨ ਭਾਵੇ, ਸਭ ਰਸ ਮੀਠੇ ਮੁਖ ਲਗੇ, ਜਾਂ ਹਰ ਗੁਣ ਗਾਵੇ, ਹਰ ਜਨ ਪ੍ਰਵਾਸ ਤਾਰ ਇੱਕੀ ਕੁੱਲੀ, ਸਭ ਜਗਤ ਛਡਾਵੇ, ਜੋ ਕੁਛ ਕੀਆ ਸੋ ਹਰ ਕੀਆ, ਹਰ ਕੀ ਵਡਿਆਈ ਹਰ ਜੀ ਤੇਰੇ, ਤੂੰ ਵਰਦਾਰ ਪੂਜ ਕਰਾਈ, ਹਰ ਭਗਤ ਭੰਡਾਰ ਲਾਇਦਾ, ਆਪੇ ਵਰਤਾਈ ਲਾਹ ਹਟ ਪਿਆਜਾ ਕਹਿ ਤਿਸਤਾਏ, ਜੇ ਰਾਜ ਵਾਲੇ ਤਾਰ ਗੁਣ ਗੁਲਾਮ ਕਾਸੀ ਕੋ ਹਰ ਨਾਮ ਕੜੈ, ਜੇ ਨਾਨਕ ਹਰ ਕਾ ਦਾਸ ਹੈ, ਹਰ ਕੀ ਵਡਿਆਈ। ਗੌੜੀ ਗੋਰੇਰੀ ਮਹੱਲਾ ਚੌਥਾ। ਕਿਰਸਾਨੀ ਕਿਰਸਾਨ ਕਰੇ ਲੋਚੇ ਜਿਉ ਲਾਏ, ਹਲ ਜੋਤੇ ਉਦਮ ਕਰੇ, ਵੀਰਾ ਪੁੱਤ ਤੀ ਖਾਏ, ਤਿਉ ਹਰ ਜਨ ਹਰ ਹਰ ਜਪ ਕਰੇ, ਹਰ ਅੰਤ ਛਡਾਏ, ਮੈਂ ਮੂਰ ਕੀ ਗਤ ਕੀਜੇ, ਮੇਰੇ ਰਾਮ ਗੁਰ ਸਤਗੁਰ ਸੇਵਾ ਹਰ ਲਾਏ, ਹਮ ਕਾਮ ਰੋ ਲੈ ਤੁਰੇ, ਸੌਦਾਗਰੀ ਸੌਦਾਗਰ ਧਾਵੇ, ਤਨ ਕਟੇ ਆਸਾ ਕਰੇ, ਮਾਇਆ ਮੋਹ ਵਧਾਵੇ, ਤਿਉ ਹਰ ਜਨ ਹਰ ਹਰ ਬੋਲਤਾ, ਹਰ ਬੋਲ ਸੁਖ ਪਾਵੇ, ਬਿਕ ਸੰਚੇ ਹਟ ਬਾਣੀਆਂ ਬਹੁ ਹਾਟ ਕਮਾਏ, ਮੋਹ ਝੂਠ ਪਸਾਰਾ, ਝੂਠ ਕਾ ਝੂਠੇ ਲਵਟਾਏ, ਤਿਉ ਹਰ ਜਨ ਹਰ ਤਨ ਸੰਚਿਆ, ਹਰ ਖਰਚ ਲੈ ਜਾਹੈ, ਏ ਮਾਇਆ ਮੋਹ ਕਟਾਂਬੈ, ਪਾਇ ਦੂਜੇ ਪਾਸ, ਗੁਰਮਤਿ ਸੋ ਜਨ ਤਰੇ, ਸੋ ਦਾਸਨ ਦਾਸ, ਜਨ ਨਾਨਕ ਨਾਮ ਧਿਆਇਆ, ਗੁਰੂ ਪ੍ਰਗਾਸ। ਗੌੜੀ ਬੈਰਾਗਣ ਮਹੱਲਾ ਚੌਥਾ। ਨਿਤ ਦਿਨ ਲਾਲਚ, ਨਿਤ ਦਿਨ ਰਾਤ ਲਾਲਚ ਕਰੇ, ਭਰਮੇ ਪੁਰਵਾਇ, ਵਿਗਾਰ ਫਿਰੇ ਬੇਗਾਰਿਆ, ਸਿਰ ਭਾਰ ਉਠਾਇਆ, ਜੋ ਗੁਰ ਕੀ ਜਨ ਸੇਵਾ ਕਰੇ, ਸੋ ਕਰਕੇ ਕੰਮ ਹਰ ਲਾਇਆ, ਮੇਰੇ ਰਾਮ ਤੋੜ ਵੰਦਨ ਮਾਇਆ, ਕਰਕੇ ਕੰਮ ਲਾਏ, ਨਿਤ ਹਰ ਗੁਣ ਗਾਵੇ, ਹਰ ਨਾਮ ਸਮਾਏ ਰਹੋ, ਨਰ ਪ੍ਰਾਣੀ ਚਾਕਰੀ ਕਰੇ, ਨਰਪਤ ਰਾਜੇ ਅਰਥ ਸਭ ਮਾਇਆ, ਕਹਿ ਬੰਦੇ ਕਹਿ ਡਾਲ ਲੈ, ਕਹਿ ਨਰਪਤ ਮਰ ਜਾਇਆ, ਧਨ ਧਨ ਸੇਵਾ ਸਫਲ, ਸਤਿਗੁਰ ਕੀ ਜਿਤ, ਹਰ ਨਾਮ ਜਪ ਹਰ ਸੁਖ ਪਾਇਆ, ਨਿਤ ਸੌਦਾ ਸੂਦ ਕੀਚੇ, ਬਹੁ ਭਾਤ ਕਰ ਮਾਇਆ, ਕੇ ਤਾਹੀਂ ਜਾ ਲਾਹਾ ਦੇ, ਤਾਂ ਸੁਖ ਮਨੇ ਟੂਟਾ ਮਰ ਜਾਏ, ਜੋ ਗੁਣ ਸਾਂਝੀ ਗੁਰ ਸਿਉ ਕਰੇ, ਨਿਤ ਨਿਤ ਸੁਖ ਪਾਈ, ਜਿਤਨੀ ਭੁਖ ਅਨ ਰਸ ਸਾਧ ਹੈ, ਤਿਤਨੀ ਭੁਖ ਫਿਰ ਲਾਗੇ, ਜਿਸ ਹਰ ਆਪ ਕਿਰਪਾ ਕਰੇ, ਸੋ ਵੇਚੇ ਸਿਰ ਗੁਰੂ ਆਗੇ, ਜੇ ਨਾਨਕ ਹਰ ਰਸ ਤ੍ਰਿਪਤਿਆ, ਫਿਰ ਭੁਖ ਨ ਲਾਗੇ। ਗੌੜੀ ਬੈਰਾਗਣ ਮਹੱਲਾ ਚੌਥਾ। ਹਮਰੇ ਮਨ ਚਿਤ ਹਰਿ ਆਸ, ਨਿਤ ਕਿਉ ਦੇਖਾਂ, ਹਰ ਦਾਸ ਤੁਮਾਰਾ, ਜਿਨ ਪ੍ਰੀਤ ਲਾਈ ਸੋ ਜਾਣਤਾ, ਹਮਰੇ ਮਨ ਚਿਤ ਹਰ ਬਹੁਤ ਪਿਆਰਾ, ਹੋਂ ਕੁਰਬਾਨੀ ਗੁਰੂ ਆਪਣੇ, ਜਿਨ ਵਿਚਨਿਆ ਮਿਲਿਆ, ਮੇਰਾ ਸਿਰਜਣਹਾਰਾ, ਮੇਰੇ ਰਾਮ ਹਮ ਪਾਪੀ ਸਰਨ ਪਰੇ, ਹਰ ਦੁਆਰ ਮਤ ਨਿਰਗੁਣ, ਹਮ ਮੈਲੇ ਕਬੂ, ਆਪਣੀ ਕਿਰਪਾ ਧਾਰ ਰਹੋ, ਹਮਰੇ ਅਵਗੁਣ ਬਹੁਤ ਬਹੁ ਪਾਰ ਬਾਰ, ਹਰ ਗਣਤ ਨ ਆਵੇ, ਤੂੰ ਗੁਣਵੰਤਾ ਹਰ ਹਰ ਦਿਆਲ, ਹਰ ਆਪੇ ਬਖਸ਼ ਲੈ ਹਰ ਭਾਵੇ, ਹਮ ਅਪਰਾਧੀ ਰਾਖੇ, ਗੁਰ ਸੰਗਤੀ ਉਪਦੇਸ਼ ਦਿਉ, ਹਰ ਨਾਮ ਛਡਾਵੇ, ਤੁਮਰੇ ਗੁਣ ਕਿਆ कहाँ मेरे सतगुरा, जब गुर बोले तब विस्म हो जाए, हम जैसे अपराधी अवर कोई राखे, जैसे हम सतगुर राख लिए छड़ाए, तू गुरु पिता तू है गुरु माता, तू गुरु बंधु मेरा सखा सखाए, जो हमरी विद होती मेरे सतगुरा, साबित तुम हर जानो आपे, हम रुलते फिरते कोई बात न पूछता, गुर सतगुर संग किए हम थापे, धन धन गुरु नानक जन केरा, चित मिले चूके सब शोक संतापे। गौड़ी बैरागण महला चौथा। कंचन नारी में जूं लुप्त मोह मीठा माया, घर मंदिर कोड़े खुशी मन रस आनंद लाया, हर प्रभ चेतना आवी क्यों छूटा, मेरे हर राया मेरे राम ए नीच कर्म हर मेरे, गुणवंता हर हर दयाल कर कृपा बख्श, अब गुण सब मेरे रहो, कुछ रूप नहीं कुछ जात नहीं, कुछ टंग न मेरा, क्या मुँह लै बोलन गुण बिहू, नाम जपया ना तेरा, हम पापी संग उबरे पुन सतगुर केरा, सब जीव पिंड मुख नक दिया, बर्तन को पानी अन्न खाना, कापड़ पहनन दिए रस अन्न पुगाणी, जनक दिए सो चितन आवी, पशु हो कर जानी, सब कीता तेरा बरता तू अंतर जामी, हम जानते विचारे क्या करे, सब खेल तुम स्वामी, जन नानक हाट बिहाजे हर गुलम गुलामी। गौड़ी विरागण महला चौथा। ज्यों जानी सुत जन पालती, राखे नदर मजार अंतर बार, मुख देखदा खिन खिन पोचार, त्यों सतगुर गुर सिख राखतार, पीत पैर मेरे राम हम बारक, हर प्रभ के आने तन तन, गुरु गुर सतगुरु पज हर उपदेश, देखिए सियाणे रहो, जैसे गगन प्रति उठती कपड़े बागे वाली, ओ राखे चीत पीछे विच विचरे, नित हृदय सार संभाली, तू सतगुर गुर सिख प्रीत हर हर की, गुर सिख रखे जी नाली, जैसे काती तीस विस
ਬੱਤੀ ਸਾਹਿਬ ਵਿੱਚ ਰਾਖੇ ਰਸਨਾ ਮਾਤ ਰਤ ਕੇਰੀ ਕੋਈ ਜਾਣੋ ਮਾਸ ਕਾਤੀ ਕੇ ਕੁਛ ਹੱਥ ਹੈ ਸਭ ਅਸਤ ਹੈ ਹਰ ਕੇਰੀ ਤਿਉ ਸੰਤ ਜਨਾ ਕੀ ਨਰ ਨਿੰਦਾ ਕਰੇ ਹਰ ਰਾਖੇ ਪੈ ਜਨ ਕੇਰੀ ਪਾਈ ਮਤ ਕੋਈ ਜਾਣੋ ਕਿਸੀ ਕੇ ਕੁਛ ਹੱਥ ਹੈ ਸਭ ਕਰੇ ਕਰਾਇਆ ਜਰਾ ਮਗ ਤਾਪ ਸਿਰਤ ਸਾਪ ਸਭ ਹਰ ਕੇ ਬਸ ਹੈ ਕੋਈ ਲੱਗ ਨਾ ਸਕੇ ਬਿਨ ਹਰ ਕਾ ਲਾਇਆ ਐਸਾ ਨਾਮ ਮਨ ਚਿਤ ਨਿਤ ਆਵੇ ਜਨ ਨਾਨਕ ਅੰਤੀ ਅਵਸਰ ਲੈ ਚੜਾਇਆ ਗੌੜੀ ਬੈਰਾਗਣ ਗੁਰ ਸਤਿਗੁਰ ਗੌੜੀ ਚੌਥਾ ਜਿਸ ਮਿਲਿਆ ਮਨ ਅਨੰਦਾ ਸੋ ਸਤਿਗੁਰ ਕਈ ਮਨ ਕੇ ਦੁਬਦਾ ਬੇਸਿਆ ਪਰਮ ਪਦ ਲਈਐ ਮੇਰਾ ਸਤਿਗੁਰ ਪਿਆਰਾ ਕਿਤ ਵਿਦ ਮਿਲੇ ਹੂੰ ਖਿਨ ਖਿਨ ਕਰੀ ਨਮਸਕਾਰ ਮੇਰਾ ਗੁਰ ਪੂਰਾ ਕਿਉਂ ਮਿਲੇ ਰੋ ਕਰ ਕਿਰਪਾ ਮਿਲਾਏ ਮੇਰੇ ਸਤਿਗੁਰ ਪੂਰਾ ਇਛ ਪੁੰਨੀ ਜਨ ਕੇਰੀਆ ਲੈ ਸਤਿਗੁਰ ਧੂਰਾ ਹਰ ਭਗਤ ਜੜਾਈ ਹਰ ਭਗਤ ਸੁਣੀ ਤੇ ਸਤਿਗੁਰ ਮਿਲੀਏ ਟੋਟਾ ਮੋਲਨਾ ਵੀ ਹਰ ਲਾਭ ਨਿਤ ਦਣੀਐ ਜਿਸ ਕੋ ਹਿਰਦੇ ਪੈ ਬੇਗਾਸ ਹੈ ਭਉ ਦੂਜਾ ਨਾਹੀ ਨਾਨਕ ਤੇ ਸਗੁਰ ਮਿਲੋ ਦਰੇ ਹਰ ਗੁਣ ਗਾਵੀ ਗੌੜੀ ਪੂਰਬੀ ਮਹੱਲਾ ਚੌਥਾ ਹਰ ਦਿਆਲ ਦਿਆ ਪ੍ਰਕੀਨੀ ਮੇਰੇ ਮਨ ਤਨ ਭੋ ਮੁਖ ਹਰ ਬੋਲੀ ਗੁਰਮੁਖ ਰੰਗ ਪਿਆ ਤੂ ਗੂੜਾ ਰੰਗ ਮੇਰੀ ਭੈਣੀ ਮੇਰੀ ਚੋਲੀ ਆਪਣੇ ਹਰ ਪਰ ਕਿਉਂ ਗੋਲੀ ਜਾਵਾਂ ਵਰਸੇਤੀ ਮਨ ਮਾਨਿਆ ਕਰ ਦੇਨੇ ਜਗਤ ਸਭ ਗੋਲ ਅਮੋਲੀ ਰਾਓ ਕਰੋ ਵਿਵੇਕ ਸੰਤਨ ਭਾਈ ਕੋਜਰੇ ਦੇਖ ਢੰਡੋਲੀ ਹਰ ਰੂਪ ਸਭ ਜੋਤ ਸਵਾਈ ਹਰ ਨਿਕਟ ਵਸੇ ਹਰ ਕੋਲੀ ਹਰ ਹਰ ਨਿਕਟ ਵਸੇ ਸਭ ਜਗਤ ਮੇਂ ਅਪਰਮ ਪੁਰਖ ਤੋਲੀ ਹਰ ਹਰ ਪੜ ਗਿਓ ਗੁਰਪੂਰੇ ਸਿਰ ਵਿੱਚ ਗੁਰ ਪੈ ਮੋਲੀ ਹਰ ਜੀ ਅੰਤਰ ਬਾਹਰ ਤੁਮ ਸਰਨਾਗਤੀ ਤੂੰ ਵਾਢ ਪੁਰਖ ਬਡੋਲੀ ਜਨ ਨਾਨਕ ਨਾਂਦੇ ਹਰ ਗੁਣ ਗਾਵੇ ਮਰ ਸਤਿਗੁਰ ਗੁਰ ਵੇ ਚੋਲੇ ਗੌੜੀ ਪੂਰਬੀ ਮਹੱਲਾ ਚੌਥਾ ਜਗ ਜੀਵਨ ਅਪਰਮ स्वामी जगदीश पुरख विधाते जे तुम्हारो तुम प्रेरो स्वामी ते तुम्हार हम जाते राम मेरा मन हर से तीराते सत्संग में राम रस पाया राम में नाम समाते राव हर नाम हर जगह औकद हर हर नाम हर साते तिनके पाप दुख सब बिन से जो गुरमत राम रस खाते जिनको लिख लगे कुतोर मस्त ते गुर संतोख सरनाते गुरु मैल गई सब जन की जो राम नाम रंग राते राम तुम आपे आप प्रभ ठाकर तुम जे बड़े अवरना दाते जनाक राम लहता जीवै हर जपिए हर कृपा ते गौड़ी पूर्वी महला चौथा करो कृपा जग जीवन दाते मेरा मन हर से तीराचे सतगुर बचन दियत निर्मल जपारा हर मन माचे राम मेरा मन तन भेज लियो हर साचे जे काल ते मुख जगत सब रखिया गुर सतगे बचन हम बाचे हर हम बाचे रहो जिनको प्रीत नहीं हर सेती ते सागत मूड़ नर काचे जिनको जन्म मरत पारी वेद वष्टा मर मर पाचे तुम दयाल सरन पिरत पालक मोक दीजे दान हर हम जाचे हर के दाद सम कीजे मद नृत करे हर नाचे आपे चावड़े प्रभ स्वामी हम वण जारे हर ताचे मेरा मन तन जीवरा सब तेरी जन नानक के सा प्रभु साचे गौड़ी पूर्वी महला चौथा तुम दयाल सर्वदो पंजनिक बिनो सुनोगे गाने जिस तुम हस जाने स्वामी सो सतगुर मेल मेरा प्राणे राम हम सतगुर पार ब्रह्म कर माने हम मोड़ मोदा होते गुर सतर के बचन हार हम जाने रहो जितने रस अन्न रस हम देखे सब तितने फीक पकाने हर का नाम चाख्या में संगत मीर रस गाने जिनको गुरु सतगुर नहीं भेटिया ते सागत मूढ़ दीवाने तिन के कर्महीन धूर पाए देख दीपक मोए पहचाने जिनको तुम दया कर मिलो हर हर सेव लगाने जन नानक हर हर जब प्रगटे मत गुरमत नाम समाने गौड़ी पूर्वी महला चौथा मेरे मन सो भर सदा है नाल स्वामी कहो किते हर पो नसीए हरे आपे बख्श ले प्रभ साचा हर आप चढ़ाए छूटिए मेरे मन जप हारा हारा मन जपिए सतगुर की सरनाई भज पाओ मेरे मना गुर सतगुर पीछे छूटिए रहो मेरे मन सेवो सो प्रभ सर्व सुख दाता जी सेवे निज घर बसिए गुरमुख जाय लो करे अपना कास कंज चंदन हर जस कसिए मेरे मन हर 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 जस उत्तम ला मन हसिए हर नाम दया कर देवो देवे नाम अमृत हर चकिए
ਮੇਰੇ ਮਨ ਨਾਮ ਬਿਨਾ ਜੋ ਦੂਜੇ ਲਾਗੇ, ਤੇ ਸਾਗ ਤੇ ਨਾਰ ਕਾਇਆ ਜਮ ਘੁਟੀਏ, ਤੇ ਸਾਗ ਚੋਰ ਜਨ ਨਾਮ ਵਿਸਾਰਿਆ, ਮਨ ਤਿਨ ਕੇ ਨਿਕਟ ਨਾ ਭੇਟੀਐ। ਮੇਰੇ ਮਨ ਸੇ ਅਲਖ ਨਰ ਜਿਤ ਸੇਵਾ ਲੇਖਾ ਛੋਟੀਏ, ਜਾਂ ਨਾਨਕ ਪ੍ਰਭ ਪੂਰੇ ਕੀਏ, ਖਿਨ ਮਾਸਾ ਤੋਲ न कटिए। राग गौड़ी पूर्वी महला चौथा। हमरे प्राण वसवे पर तुमरे, मेरा जीवन सब तेरी, दया करो दर्श दिखावो, मेरे मन ता लोच कनेरी। राम मेरे मन ता लोच मेरा हर केरी, गुर कृपाल कृपा किंचन, गुर की नियर मिलिया आए प्रभ मेरी राव। जो हमारे मन की चित है स्वामी, साबित तुमर जानो मेरी। आन दे नाम जपी सुख पाई, नित जीवा आसर तेरी। गुर सतगुर दाते पंथ बताया, हर मिलिया आए प्रभ मेरी। आन दे नंद भया बट भागी, सब आस पूजी जन केरी। जगन्नाथ जी सर करते सब अवसर हर केरी, जन नानक सरनागते राखो पै जन केरी। गौड़ी पूर्वी महला चौथा। ए मनु आखे टिके बोरंगे, दे चल चल हांडे, गुरपूरा पाया वड भागी, हर मंत्र दिया मन ठाडे। राम हम सतगुर लाले काढे राव, हमरे मस्त दाग दगाना, हम कर्ज गुरु बो साडे। परोपकार पुन बो किया, पौधोतर तार पलडे। जिनको प्रीत हृदय हर नाई, तिनको रे गांडन गाडे। जो प्राणी कागद बिंस जात है, तो मनमुख गर्भ गलाडे। हम जाने कछु न जानो, आगे जो हाँ राखे त्यो ठाडे। हाँ पोल चौगुर कृपा तारो, जन नानक उतरे काढे। गौड़ी पूर्वी महला चौथा। काम क्रोध अंग परिया, मैं साधु खंडल खंडाए। पूर्वत लिख लेखे गुर पाया, मन हलिव मंडल मंडाए। कर साधन जोले पन वड्डाए, कंड डौत पन वड्डाए रा। साग तर साधना जान्या, तेने अंतर हो मैं कंडाए। जीव जीव चले चुवे दुख पावे, जमकाल सह से डंडाए। हर जन हर हर नाम समाने, दुख जन मरण पाव खंडाए। अविनाशी पर पाया परमेश्वर, बहुत सो खंड पर मंडाए। हम गरीब मस्कीन प्रभ तेरे, हर राख राख पर वड्डाए। जन नानक नाम आधार ठहगा, हर नामे ही सुख मंडाए। राग गौड़ी पूर्वी महला चौथा। इस घर में हर राम राय है, के साधन पावे तिठा। हर दीन दयाल अनुग्रह किया, और घर सबदी चर डिठा। राम हर कीर्तन गुर लिव लिठा, लिव मीठा राव। हारे अगम गोच पार बह, मिल सत लाग बसीठा। जिन गुर बचन सुखाने हीरे, तिने आगे आन परिठा। मनु हीरा अंत कठोर है, तिने अंतरकार करीठा। बिसिर को बो दुध पियाये बेख, निसे फूल फलीठा। हर प्रवान मिलावो गुर साधु, कास करोड़ शब्द मुख मीठा। जन नानक गुर के लाले गोले, लग संगत गुरु मीठा। करुआ मीठा। गौड़ी पूर्वी महला चौथा। हर अर्थ श्री राम बेचा, पूरे गुर के आगे। सतगुर दाते नाम दड़ाया, मोख मस्तक पाग सुभागे। राम गुरमत हर लिव लागे राव, कट कर रमैया रमत राम रह। गुर शब्द गुरु लिव लागे, हाँ तन मन देवो काट गुरु को। मेरा भ्रम भौ गुर बचनी भागे, अंधियारे दिव ज्ञान जलाए। गुर ज्ञान गुरु लिव लागे, अज्ञान दारा बिंस विनाश्यो। कर वस्त लई मन जागै, साखत बत माया तारे तिंजा जो लागे। उन सतगुर आगे शीस न बेचो, ओ आवे जाए भागे। हमारा बिनो सुनो प्रभ ठाकर, हम शरण प्रभु हर मांगे। जन नानकी लजपत गुरु है, सिर बेचो सतगुर आगे। गौड़ी पूर्वी महला चौथा। हम हंकारी हंकार ज्ञान मत, गुर मिलिए आप गवाया। हो मेर हो गया सुख पाया, धन धन गुरु हर राया। राम गुरु के बचन हर पाया राव, मेरे हीरे प्रीतम राम राय। की गुरु मार्ग पंथ बताया, मेरे अजपन सब सतगुर आगे। जिन बिछड़िया हर गल आया, मेरे अंतर प्रीतम लगी देखण को। गुर हृदय नाल दिखाया, सहज नंद पिया मन मोरै। गुर आगे आप बिचाया, हम अपराध पापो कीने। कर दूसरी चोर चुराया, अब नानक सरनागत आए। हर राखो लाज हर पाया। गौड़ी पूर्वी महला चौथा। गुरमत वादे शब्द नाद, गुरमत मनुआ गावे। वडभागी गुर दर्शन पाया, तन तन गुरु लिव लागे। गुरमुख हर लिव लागे रहाओ। ठाकुर सतगुर सतगुर कार कमावे, हर मल मल तो पाव गुरु के। जो हर कथा सुनावे, पूरा मन गुर की कार कमावे। हर मल मल तुम्हें पार गुरु के, जो हर कथा सुनावे।
ਹਿਰਦੇ ਗੁਰਮਤਿ ਨਾਮ ਰਸਾਇਣ ਜਿਵਾ ਹਰ ਗੁਣ ਗਾਵੇ ਮਨ ਰਸਕ ਰਸਕ ਹਰ ਰਸ ਹਕਾਨੇ ਫਿਰ ਬਾਰ ਬਾਰ ਨਾ ਭੁਖ ਲਗਾਵੇ ਕੋਈ ਕਰੇ ਪਾਵਨ ਏਕ ਬਹੁ ਤੇਰੇ ਬਿਨ ਕਿਰਪਾ ਨਾਮ ਨ ਪਾਵੇ ਜਾਂ ਨਾਨਕ ਹਰ ਕਿਰਪਾ ਤਾਰੀ ਮਤ ਗੁਰਮਤਿ ਨਾਮ ਦ੍ਰਿੜਾਵੇ ਰਾਗ ਗੌੜੀ ਮਾਝ ਮਹਲਾ ਚੌਥਾ। ਗੁਰਮੁਖ ਜੰਦੂ ਜਪ ਨਾਮ ਕਰਮਾ ਮਤ ਮਾਤਾ ਮਤ ਜੀਉ ਨਾਮ ਮੁਖ ਰਾਮਾ ਸੰਤੋਖ ਪਿਤਾ ਕਰ ਗੁਰਪੁਰਖ ਜਨਮਾ ਵੱਡ ਭਾਗੀ ਮਿਲ ਰਾਮਾ ਗੁਰ ਜੋਗੀ ਪੁਰਖ ਮਿਲਿਆ ਰੰਗ ਮਾਣੀ ਜੀਓ ਗੁਰ ਰੰਗ ਰਤੜਾ ਸਦਾ ਨਿਰਬਾਣੀ ਜੀਓ ਵੱਡ ਭਾਗੀ ਮਿਲ ਸੁਗੜ ਸਜਾਣੀ ਜੀਓ ਮੇਰਾ ਮਨ ਤਰਾ ਰੰਗ ਪੀਨਾ ਆਵੋ ਸੰਤੋ ਮੇਰਾ ਨਾਮ ਜਪਾਹਾ ਵੇ ਸੰਗਤ ਨਾਮ ਸਦਾ ਲਹਿਲਾਹਾ ਜੀਓ ਕਾਰਾ ਸੇਵਾ ਸੰਤਾ ਅੰਮ੍ਰਿਤ ਮੁਖ ਪਾਹਾ ਜੀਓ ਮਿਲ ਪੂਰਵ ਲਿਖਿਆੜਾ ਤੁਮ ਤੁਰ ਕਰਮਾ ਸਾਵਣ ਵਰਸ ਮਤ ਰਗ ਛਾਇਆ ਜੀਓ ਮਨ ਮੋਰੋ ਕੋ ਕੇ ਆੜਾ ਈੜਾ ਸ਼ਬਦ ਮੁਖ ਪਾਇਆ ਅਨਮਤ ਨਾ ਉਠੜਾ ਮਿਲਿਆ ਹਰ ਆਇਆ ਜੀਓ ਜੈ ਨਾਨਕ ਪ੍ਰੇਮ ਰਤਨਾ ਗੌੜੀ ਮਾਝ ਮਹੱਲਾ ਚੌਥਾ। ਆਓ ਸਖੀ ਗੁਣ ਕੰਮ ਕਰਿਆ ਜੀਓ ਮੈਂ ਸੰਤ ਜਨਾ ਰੰਗ ਮਾਣੋ ਰਹੀਆ ਜੀਓ ਗੁਰ ਕੀ ਦੀਪ ਗਿਆਨ ਸਦਾ ਜੀਓ ਮੇਰੇ ਮੇਲੇ ਮਿੱਤਰਾ ਸਤਿਗੁਰੂ ਵੇ ਚੋਲੇ ਜੀਓ ਮਨ ਦੇਵਾ ਸੰਤਾ ਮੇਰਾ ਪ੍ਰਭ ਮੇਲੇ ਜੀਓ ਹਰ ਵਿਟਰਿਓ ਸਦ ਕੋਲੇ ਜੀਓ ਵਸ ਮੇਰੇ ਪਿਆਰਿਆ ਵਸ ਮੇਰੇ ਗੋਵਿੰਦਾ ਹਰ ਹਰ ਕਿਰਪਾ ਮਨ ਵਸ ਜੀਓ ਮਨ ਚੰਦੜਿਆ ਫਲ ਪਾਇਆ ਮੇਰੇ ਗੋਵਿੰਦਾ ਗੁਰ ਪੂਰਾ ਵੇਖ ਜੀਓ ਹਰ ਨਾਮ ਮਿਲਿਆ ਸੁਹਾਗਣੀ ਮੇਰੇ ਗੋਵਿੰਦਾ ਮਨ ਅੰਦਰ ਆਨੰਦ ਰਹਿ ਜੀਓ ਹਰ ਪਾਇਆ ਵਡ ਭਾਗੀ ਮੇਰੇ ਗੋਵਿੰਦਾ ਨਿਤ ਲਾਹਾ ਮਨ ਹਸ ਜੀਓ ਹਰ ਆਪ ਪਾਏ ਹਰ ਆਪੇ ਵੇਖੇ ਹਰ ਆਪੇ ਕਾਰੇ ਲਾਇਆ ਜੀਓ ਇਹ ਖਾਵੇ ਬਹੁ ਟੋਟ ਨਾ ਆਵੇ ਇੱਕ ਨਾ ਫੱਕਾ ਪਾਇਆ ਜੀਓ ਇੱਕ ਰਾਜੇ ਤਖਤ ਬਹਿ ਹੈ ਨਿਤ ਸੁਖੀਏ ਇੱਕ ਨਾ ਭਿਖ ਮੰਗਾਇਆ ਜੀਓ ਸਾ ਇੱਕੋ ਸ਼ਬਦ ਵਰਤਦਾ ਮੇਰੇ ਗੋਵਿੰਦਾ ਜਾਂ ਨਾਨਕ ਨਾਮ ਤੇ ਆਇਆ ਜੀਓ ਗੌੜੀ ਮਾਝ ਮਹੱਲਾ ਚੌਥਾ। ਮਨ ਮਾਹੀ ਮੇਰੇ ਗੋਵਿੰਦਾ ਰੰਗ ਰਤਾ ਮਨ ਮਾਹੀ ਜੀਓ ਰੰਗ ਨਾਲ ਨਾ ਲਿਖੀ ਮੇਰੇ ਗੋਵਿੰਦਾ ਗੁਰਪੂਰਾ ਅਲਖ ਲਖਾਹੀ ਜੀਓ ਹਰ ਹਰ ਨਾਮ ਪ੍ਰਗਾਸਿਆ ਮੇਰੇ ਗੋਵਿੰਦਾ ਸਭ ਦਾ ਦੁੱਖ ਲੈ ਜਾਹੀ ਜੀਓ ਹਰ ਪਦ ਉਤਮ ਪਾਇਆ ਮੇਰੇ ਗੋਵਿੰਦਾ ਗੁੱਡ ਭਾਗੀ ਨਾਮ ਸਮਾਹੀ ਜੀਓ ਨੈਣੀ ਮੇਰੇ ਪਿਆਰਿਆ ਨੈਣੀ ਮੇਰੇ ਗੋਵਿੰਦਾ ਕਿਤਰ ਪ੍ਰਭ ਡਿਠਾ ਨੈਣੀ ਜੀਓ ਮੇਰਾ ਮਨ ਤਨ ਬਹੁਤ ਵਰਬਰਾ ਗਿਆ ਮੇਰੇ ਗੋਵਿੰਦਾ ਹਰ ਬਾਝੋਂ ਧਨ ਕਮਲੈਣੀ ਜੀਓ ਸੰਤ ਜਨਾ ਮਿਲ ਪਾਇਆ ਮੇਰੇ ਗੋਵਿੰਦਾ ਮੇਰਾ ਹਰ ਪਰ ਸੰਜਨ ਸਾਣੀ ਜੀਓ ਹਰ ਆਪੇ ਮਰਿਆ ਜਗ ਜੀਵਨ ਮੇਰੇ ਗੋਵਿੰਦਾ ਮੈਂ ਸੁਖ ਵਿਹਾਣੀ ਰਾਣੀ ਜੀਓ ਮੈਂ ਮੈਨੋ ਸੰਤ ਮੇਰਾ ਹਰ ਪ੍ਰਭ ਸੱਜਣ ਮੈਂ ਮਨ ਤਾਂ ਭੁੱਖ ਲਗਾਇਆ ਜੀਓ ਹੋ ਰਹਿ ਨ ਸਕੋ ਬਿਨ ਮੇਕੇ ਦੇਖੇ ਮੇਰੇ ਪ੍ਰੀਤਮ ਮੈਂ ਤੇ ਬਰੋਂ ਹਰ ਲਾਇਆ ਜੀਓ ਹਰ ਆਇਆ ਮੇਰੇ ਸੱਜਣ ਪਿਆਰਾ ਗੁਰ ਮੇਲੇ ਮੇਰਾ ਮਨ ਜਵਾਇਆ ਜੀਓ ਮੇਰੇ ਮਨ ਤਨ ਆਸਾਂ ਪੂਰੀਆਂ ਮੇਰੇ ਗੋਵਿੰਦਾ ਹਰ ਮਿਲਿਆ ਮਨ ਵਧਾਈਆਂ ਜੀਓ ਵਾਰੀ ਮੇਰੇ ਗੋਵਿੰਦਾ ਵਾਰੀ ਮੇਰੇ ਪਿਆਰਿਆ ਹੋ ਤੁਧ ਵਿਟਰਿਓ ਸਦਵਾਰੀ ਜੀਓ ਮੇਰੇ ਮਨ ਦਾ ਪ੍ਰੇਮ ਬ੍ਰਹਮ ਕਾ ਮੇਰਾ ਗੋਵਿੰਦਾ ਹਰ ਪੂੰਜੀ ਰਾਖ ਹਮਾਰੀ ਜੀਓ ਸਤਿਗੁਰ ਵਿੱਚ ਮੇਰੇ ਗੋਵਿੰਦਾ ਹਰ ਮੇਲੇ ਕਰ ਬਾਰੀ ਜੀਓ ਹਰ ਨਾਮ ਦਇਆ ਕਰ ਪਾਇਆ ਮੇਰੇ ਗੋਵਿੰਦਾ ਜਨ ਨਾਨਕ ਸਰਨ ਤੁਮਾਰੀ ਜੀਓ ਗੌੜੀ ਮਾਝ ਮਹੱਲਾ ਚੌਥਾ। ਚੋਜੀ ਮੇਰੇ ਗੋਵਿੰਦਾ ਚੋਜੀ ਮੇਰੇ ਪਿਆਰਿਆ ਹਰ ਪ੍ਰਭ ਮੇਰਾ ਚੋਜੀ ਜੀਓ ਹਰ ਆਪੇ ਕਾਨ ਪਾਈਦਾ ਮੇਰੇ ਗੋਵਿੰਦਾ ਹਰ ਆਪੇ ਗੋਪੀ ਖੋਜੀ ਜੀਓ ਹਰ ਆਪੇ ਸਭ ਕਟ ਭੋਗਦਾ ਮੇਰੇ ਗੋਵਿੰਦਾ ਆਪੇ ਰਸਿਆ ਭੋਗੀ ਜੀਓ ਹਰ ਸੱਜਣ ਨ ਭੁੱਲੀ ਮੇਰੇ ਗੋਵਿੰਦਾ ਆਪੇ ਸਤਿਗੁਰ ਜੋਗੀ ਜੀਓ ਆਪੇ ਜਗਤੋਂ ਪਾਈਦਾ ਮੇਰੇ ਗੋਵਿੰਦਾ ਹਰ ਆਪੇ ਖੇਲੇ ਬਹੁਰੰਗੀ ਜੀਓ ਇੱਕ ਨਾ ਭੋਗ ਭਵਾਈਦਾ ਮੇਰੇ ਗੋਵਿੰਦਾ ਇੱਕ ਨਗਨ ਫਿਰੇ ਨੰਗ ਨੰਗੀ ਜੀਓ ਆਪੇ ਜਗਤੋਂ ਪਾਈਦਾ ਮੇਰੇ ਗੋਵਿੰਦਾ ਹਰ ਨਾਮ ਦੇਵੇ ਸਭ ਮੰਗੀ ਜੀਓ ਭਗਤ ਨਾਮ ਆਧਾਰ ਹੈ ਮੇਰੇ ਗੋਵਿੰਦਾ ਹਰ ਕਥਾ ਮੰਗੇ ਹਰ ਚੰਗੀ ਜੀਓ ਹਰ ਆਪੇ ਭਗਤ ਕਰਾਈਂਦਾ ਮੇਰੇ ਗੋਵਿੰਦਾ ਹਰ ਭਗਤਾਂ ਲੋਚ ਮਨ ਪੂਰੀ ਜੀਓ ਆਪੇ ਜਥਨ ਵਰਤਦਾ ਮੇਰੇ ਗੋਵਿੰਦਾ ਹਰ ਰਾਵਰ ਨੇ ਦੂਰੀ ਜੀਓ ਹਰ ਅੰਤਰ ਬਾਰ ਆਪ ਹੈ ਮੇਰੇ ਗੋਵਿੰਦਾ
ਹਰ ਆਪ ਰਹਾ ਭਰਪੂਰੀ ਜਿਉ। ਹਰ ਆਤਮ ਰਾਮ ਪਸਾਰਿਆ ਮੇਰੇ ਗੋਵਿੰਦਾ, ਆ ਵੇਖੇ ਆਪ ਹਦੂਰੀ ਜਿਉ। ਹਰ ਅੰਤਰ ਵਾਸਾ ਪਾਉਣ ਹੈ ਮੇਰੇ ਗੋਵਿੰਦਾ, ਹਰ ਆਪ ਜਾਏ ਜਿਉ ਵਾਜੇ ਜਿਉ। ਹਰ ਅੰਤਰ ਨਾਮ ਨਿਦਾਨ ਹੈ ਮੇਰੇ ਗੋਵਿੰਦਾ, ਉਹ ਸ਼ਬਦੀ ਹਰ ਪ੍ਰਭ ਗਾਜੇ ਜਿਉ। ਆਪੇ ਸਨ ਪਵਾਇੰਦਾ ਮੇਰੇ ਗੋਵਿੰਦਾ, ਹਰ ਭਗਤ ਜਨਾ ਰਾਖ ਲਾਜੇ ਜਿਉ। ਗਟ ਪਾਗੀ ਮੈਂ ਸੰਗਤੀ ਮੇਰੇ ਗੋਵਿੰਦਾ, ਜਨ ਨਾਨਕ ਨਾਮ ਸਿਧ ਕਾਜੇ ਜਿਉ। ਗੌੜੀ ਮਾਜ ਮਹੱਲਾ ਚੌਥਾ। ਮੈਂ ਹਰ ਨਾਮੋ ਹਰ ਬਿਰਹੋਂ ਲਗਾਈ ਜਿਉ। ਮੇਰਾ ਹਰ ਪ੍ਰਭ ਮਿਤ ਮਿਲੇ ਸੁਖ ਪਾਈ ਜਿਉ। ਆ ਪ੍ਰਭ ਦੇਖ ਜੀਵਾ ਮੇਰੀ ਮਾਈ ਜਿਉ। ਮੇਰਾ ਨਾਮ ਸਖਾ ਹਰ ਪਾਈ ਜਿਉ। ਗੁਰ ਗਾਵੋ ਸੰਤਾ ਜਿਉ, ਮੇਰੇ ਹਰ ਪ੍ਰਭ ਕੇ ਘੇਰੇ ਜਿਉ। ਜਪ ਗੁਰਮੁਖ ਨਾਮ ਜਿਉ, ਭਾਗ ਵਡੇਰੇ ਜਿਉ। ਹਰ ਨਾਮ ਜਿਉ, ਪ੍ਰਾਨ ਹਰ ਮੇਰੇ ਜਿਉ। ਫਿਰ ਬਹੁੜ ਨ ਭਵਜਲ ਫੇਰੇ ਜਿਉ। ਗੁਆ ਹਰ ਪ੍ਰਭ ਵੇਖਾ ਮੇਰੇ ਮਨ ਤਨ ਚਾਹੂ ਜਿਉ। ਹਰ ਮੇਲੋ ਸੰਤ ਜਿਉ, ਮਨ ਲਾਗਾ ਪਾਉ ਜਿਉ। ਉਹ ਸਬਦੀ ਪਾਈਏ ਹਰ ਪ੍ਰੀਤ ਮਰਾਉ ਜਿਉ। ਵਡ ਭਾਗੀ ਜਪਨਾਉ ਜਿਉ। ਮੇਰਾ ਮਨ ਤਾਂ ਵਡਰੀ ਗੋਬਿੰਦਪੁਰ ਆਸਾ ਜਿਉ। ਹਰ ਮੇਲੋ ਸੰਤ ਆਸਾ ਜਿਉ। ਗੌੜੀ ਮਾਜ ਮਹੱਲਾ। ਗੋਬਿੰਦ ਜੀ ਪਾਸਾ ਜਿਉ। ਸਤਿਗੁਰ ਮਤ ਨਾਮ ਸਦਾ ਪ੍ਰਗਾਸਾ ਜਿਉ। ਜਨ ਨਾਨਕ ਪੂਰੀ ਅੜੀ ਮਨ ਆਸਾ ਜਿਉ। ਗੌੜੀ ਮਾਜ ਮਹੱਲਾ ਚੌਥਾ। ਮੇਰਾ ਬਿਰਹੇ ਨਾ ਮਿਲੇ ਤਾਂ ਜੀਵਾਂ ਜਿਉ। ਮੈਂ ਅੰਤਰ ਅਮਰਤ ਗੁਰਮਤਿ ਲੀਵਾਂ ਜਿਉ। ਮਨ ਹਰ ਰੰਗ ਰਤੜਾ ਹਰ ਰਸ ਸਦਾ ਪੀਵਾਂ ਜਿਉ। ਹਰ ਪਾਇੜਾ ਮਨ ਜੀਵਾਂ ਜਿਉ। ਮੇਰੇ ਮਨ ਤਾਂ ਪ੍ਰੇਮ ਲਗਾ ਹਰ ਬਾਣ ਜਿਉ। ਮੇਰਾ ਪ੍ਰੀਤਮ ਮਿੱਤਰ ਹਰ ਪੁਰਖ ਸਜਾਨ ਜਿਉ। ਗੁਰ ਮੇਲੇ ਸੰਤਾ ਸੁਗੜ ਸਜਾਨ ਜਿਉ। ਹਰ ਨਾਮ ਮਿਟੋ ਕਰਬਾਨ ਜਿਉ। ਹਰ ਹਰ ਸੱਜਣ ਹਰ ਮੀਤ ਦਸਾਈ ਜਿਉ। ਹਰ ਦਸੋਂ ਸੰਤੋ ਜੀ ਹਰ ਖੋਜ ਪਵਾਈ ਜਿਉ। ਸਤਿਗੁਰ ਤੁਠਾ ਦਸੇ ਹਰ ਪਾਈ ਜਿਉ। ਹਰ ਨਾਮੋ ਨਾਮ ਸਮਾਈ ਜਿਉ। ਮੈਂ ਵੇਦ ਪ੍ਰੇਮ ਹੈ ਬਿਰਹੋਂ ਲਗਾਈ ਜਿਉ। ਗੁਰ ਸਰਦਾ ਪੂਰੀ ਅੰਮ੍ਰਿਤ ਮੁਖ ਪਾਈ ਜਿਉ। ਹਰ ਹੋ ਧਿਆਨ ਹਰ ਨਾਮ ਧਿਆਈ ਜਿਉ। ਜਨ ਨਾਨਕ ਹਰ ਰਸ ਪਾਈ ਜਿਉ। ਜਾ ਗੌੜ ਪਦੇ ਇਕ ਓੰਕਾਰ ਸਤਿਗੁਰ ਪ੍ਰਸਾਦਿ। ਕਿਨ ਬਿਦ ਕੁਸਲ ਹੋਤ ਮੇਰੇ ਭਾਈ, ਕਿਉ ਪਈਐ ਹਰ ਰਾਮ ਸਹਾਈ ਰਹਾਉ। ਕੁਸਲ ਨਾ ਗ੍ਰਹਿ ਮੇਰੀ ਸਭ ਮਾਇਆ, ਉੱਚੇ ਮੰਦਰ ਸੁੰਦਰ ਛਾਇਆ। ਝੂਠੇ ਲਾਲਚ ਜਨਮ ਗਵਾਇਆ, ਹਸਤੀ ਘੋੜੇ ਦੇਖ ਵਿਗਾਸਾ। ਲਸਕਰ ਜੋੜੇ ਨੇਬ ਖਵਾਸਾ, ਗਲ ਜੇਵੜੀ ਹਉਮੈ ਕੇ ਫਾਸਾ। ਰਾਜ ਕਮਾਵੈ ਦਹਿ ਦਿਸ ਸਾਰੀ, ਮਾਣੈ ਰੰਗ ਭੋਗ ਬਹੁ ਨਾਰੀ। ਜੋ ਨਰਪਤ ਸੁਪਨੈ ਭੇਖਾਰੀ, ਏਕ ਕੁਸਲ ਮੋਕਾ ਸਤਿਗੁਰੂ ਬਤਾਇਆ। ਹਰ ਜੋ ਕਿਛ ਕਰੇ ਸੋ ਹਰ ਕਿਆ ਭਗਤਾ ਪਾਇਆ। ਜਨ ਨਾਨਕ ਹਉਮੈ ਮਾਰ ਸੁਮਾਇਆ। ਬਿਨ ਬਿਦ ਕੁਸਲ ਹੋਤ ਮੇਰੇ ਭਾਈ, ਓ ਪਾਈਐ ਹਰ ਨਾਮ ਸਹਾਈ ਰਹਾਉ। ਦੂਜਾ ਗੌੜੀ ਗਵਾਰੇ ਰੀ ਮਹੱਲਾ ਪੰਜਵਾ। ਕਿਉ ਭ੍ਰਮੀਐ ਭ੍ਰਮ ਕਿਸ ਕਾ ਹੋਈ, ਜਾ ਜਲ ਥਲ ਮਹੀਅਲ ਰਵਿਆ ਸੋਈ। ਗੁਰਮੁਖ ਉਪਰੇ ਮਨ ਮੁਖ ਪਤ ਖੋਈ, ਜਿਸ ਰਾਖੈ ਆਪ ਰਾਮ ਦਇਆਰਾ। ਤਿਸ ਨਹੀਂ ਦੂਜਾ ਕੋ ਪਹੁੰਚਨ ਹਾਰਾ ਰਹਾਉ। ਸਭ ਮਹਿ ਵਰਤੈ ਏਕ ਅਨੰਤਾ, ਤਾਂ ਤੂੰ ਸੁਖ ਸੋ ਹੋਏ ਅਚਿੰਤਾ। ਉਹ ਸਭ ਕਿਛ ਜਾਣੈ ਜੋ ਵਰਤੰਤਾ, ਮਨ ਮੁਖ ਮੋਏ ਜਿਨ ਦੂਜੀ ਪਿਆਸਾ। ਬਹੁ ਜੋਨੀ ਭਵੈ ਤੁਰ ਕਿਰਤ ਲਿਖਿਆਸਾ, ਜੈਸਾ ਬੀਜੈ ਤੈਸਾ ਖਾਸਾ। ਦੇਖ ਦਰਸ ਮਨ ਭਇਆ ਵਿਗਾਸਾ, ਸਭ ਨਦਰੀ ਆਇਆ ਬ੍ਰਹਮ ਪਰਗਾਸਾ। ਜਨ ਨਾਨਕ ਕੀ ਹਰ ਪੂਰਨ ਆਸਾ। ਗੌੜੀ ਗਵਾਰੇ ਰੀ ਮਹੱਲਾ ਪੰਜਵਾ। ਕਈ ਜਨਮ ਭੈ ਕੀਟ ਪਤੰਗਾ, ਕਈ ਜਨਮ ਗਜਮੀਨ ਕੁਰੰਗਾ। ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜੋਇਓ। ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ ਰਹਾਉ। ਕਈ ਜਨਮ ਸੈਲ ਗਿਰ ਕਰਿਆ, ਕਈ ਜਨਮ ਗਰਭ ਹਿਰ ਖਰਿਆ। ਕਈ ਜਨਮ ਸਾਖ ਕਰ ਉਪਾਇਆ, 184 ਹੀ ਜੋਨ ਭਰਮਾਇਆ।
ਸਾਧ ਸੰਗ ਭਇਓ ਜਨਮ ਪ੍ਰਾਪਤ, ਕਰ ਸੇਵਾ ਭਜ ਹਰ ਹਰ ਗੁਰਮਤਿ। ਤਿਆਗ ਮਾਨ ਝੂਠ ਅਭਮਾਨ, ਜੀਵਤ ਮਰਹਿ ਦਰਗਹਿ ਪਰਵਾਨ। ਜੋ ਕਿਛ ਹੋਆ ਸੋ ਤੁਝ ਤੇ ਹੋਗਾ, ਅਵਰ ਨ ਦੂਜਾ ਕਰਨਾ ਜੋਗ। ਤਾ ਮਿਲੀਐ ਜਾਂ ਲਹਿ ਮਿਲਾਏ, ਕਹੋ ਨਾਨਕ ਹਰ ਹਰ ਗੁਣ ਗਾਏ। ਗੌੜੀ ਗਵਾਰੇ ਰੀ ਮਹੱਲਾ ਪੰਜਵਾ। ਕਰਮ ਭੂਮ ਮਹਿ ਬੋਹ ਨਾਮ, ਪੂਰਨ ਹੋਏ ਤੁਮਾਰਾ ਕਾਮ। ਫਲ ਪਾਵਹਿ ਮਿਟੈ ਜਮ ਤਰਾਸ, ਨਿਤ ਗਾਵਹਿ ਹਰ ਹਰ ਗੁਣ ਜੈਸ। ਹਰ ਹਰ ਨਾਮ ਅੰਤਰ ਉਰ ਧਾਰ, ਸੀਗਰ ਕਾਰਜ ਲਿਹੋ ਸਵਾਰ ਰਹਾਉ। ਆਪਣੇ ਪ੍ਰਭ ਸਿਉ ਹੋ ਸਾਵਧਾਨ, ਤਾ ਤੂੰ ਦਰਗਹਿ ਪਾਵਹਿ ਮਾਨ। ਉਕਤ ਸਿਆਣਪ ਸਗਲੀ ਤਿਆਗ, ਸੰਤ ਜਨਾ ਕੀ ਚਰਣੀ ਲਾਗ। ਸਰਬ ਜੀਆ ਹੈ ਜਾ ਕੈ ਹਾਥ, ਕਦੇ ਨ ਵਿਛੜੈ ਸਭ ਕੈ ਸਾਥ। ਉਪਾਵ ਛੋੜ ਗਹੁ ਤਿਸ ਕੀ ਓਟ, ਨਿਮਖ ਮਾਹੇ ਹੋਵੈ ਤੇਰੀ ਛੋਟ। ਸਦਾ ਨਿਕਟ ਕਰ ਤਿਸਨੋ ਜਾਣ, ਪ੍ਰਭ ਕੀ ਆਗਿਆ ਸਤ ਕਰਮਾਨ। ਗੁਰ ਕੈ ਬਚਨ ਮਟਾਵਹੁ ਆਪ, ਹਰ ਹਰ ਨਾਮ ਨਾਨਕ ਜਪ ਜਾਪ। ਗੌੜੀ ਗਵਾਰੇ ਰੀ ਮਹੱਲਾ ਪੰਜਵਾ। ਗੁਰ ਕਾ ਬਚਨ ਸਦਾ ਅਬਨਾਸੀ, ਗੁਰ ਕੈ ਬਚਨ ਕੱਟੀ ਜਮ ਫਾਸੀ। ਗੁਰ ਕਾ ਬਚਨ ਜੀ ਕੈ ਸੰਗ, ਗੁਰ ਕੈ ਬਚਨ ਰਚੈ RAM ਕੈ ਰੰਗ। ਜੋ ਗੁਰ ਦੀਆ ਸੋ ਮਨ ਕੈ ਕਾਮ, ਸੰਤ ਕਾ ਕੀਆ ਸਤ ਕਰਮਾਨ ਰਹਾਉ। ਗੁਰ ਕਾ ਬਚਨ ਅਟਲ ਅਛੇਦ, ਗੁਰ ਕੈ ਬਚਨ ਕਟੇ ਭ੍ਰਮ ਭੇਦ। ਗੁਰ ਕਾ ਬਚਨ ਕਤਹੁ ਨਾ ਜਾਏ, ਗੁਰ ਕੈ ਬਚਨ ਹਰ ਕੇ ਗੁਣ ਗਾਏ। ਗੁਰ ਕਾ ਬਚਨ ਜੀ ਕੈ ਸਾਥ, ਗੁਰ ਕਾ ਬਚਨ ਅਨਾਥ ਕੋ ਨਾਥ। ਗੁਰ ਕੈ ਬਚਨ ਨਰਕ ਨਾ ਪਵੈ, ਗੁਰ ਕੈ ਬਚਨ ਰਸਨਾ ਅੰਮ੍ਰਿਤ ਰਵੈ। ਗੁਰ ਕਾ ਬਚਨ ਪ੍ਰਗਟ ਸੰਸਾਰ, ਗੁਰ ਕੈ ਬਚਨ ਨ ਆਵੈ ਹਾਰ। ਜਿਸ ਜਨ ਹੋਏ ਆਪ ਕਿਰਪਾਲ, ਨਾਨਕ ਸਤਿਗੁਰ ਸਦਾ ਦਇਆਲ। ਗੌੜੀ ਗਵਾਰੇ ਰੀ ਮਹੱਲਾ ਪੰਜਵਾ। ਜਿਨ ਕੀਤਾ ਮਾਟੀ ਤੇ ਰਤਨ, ਗਰਭ ਮਹਿ ਰਾਖਿਆ ਜਿਨ ਕਰ ਜਤਨ। ਜਿਨ ਦੀਨੀ ਸੋਭਾ ਵਡਿਆਈ, ਤਿਸ ਪ੍ਰਭ ਕਉ ਆਠ ਪਹਿਰ ਧਿਆਈ। ਰਮਈਆ ਰੇਨ ਸਾਧ ਜਨ ਪਾਵਉ, ਗੁਰਮਲਿ ਆਪਣਾ ਖਸਮ ਧਿਆਵਉ ਰਹਾਉ। ਜਿਨ ਕੀਤਾ ਮੂੜ ਤੇ ਭਗਤਾ, ਜਿਨ ਕੀਤਾ ਬੇਸੁਰਤ ਤੇ ਸੁਰਤਾ। ਜਿਸ ਪ੍ਰਸਾਦ ਨਵੈ ਨਿਧ ਪਾਈ, ਸੋ ਪ੍ਰਭ ਮਨ ਤੇ ਬਿਸਰਤ ਨਾਹੀ। ਜਿਨ ਦੀਆ ਨ ਥਾਵੈ ਕੋ ਥਾਨ, ਜਿਨ ਦੀਆ ਨ ਮਾਨੈ ਕੋ ਮਾਨ। ਜਿਨ ਕੀਨੀ ਸਭ ਪੂਰਨ ਆਸਾ, ਸਿਮਰੋ ਦਿਨ ਰੈਨ ਸਾਸ ਗਿਰਾਸਾ। ਜਿਸ ਪ੍ਰਸਾਦ ਮਾਇਆ ਸਿਲਕ ਕਾਟੀ, ਗੁਰ ਪ੍ਰਸਾਦ ਅੰਮ੍ਰਿਤ ਬਿਖ ਖਾਟੀ। ਕਹੋ ਨਾਨਕ ਇਸ ਤੇ ਕਿਛ ਨਾਹੀ, ਰਾਖਨ ਹਾਰੇ ਕਉ ਸਾਲਾਹੀ। ਗੌੜੀ ਗਵਾਰੇ ਰੀ ਮਹੱਲਾ ਪੰਜਵਾ। ਤਿਸ ਕੀ ਸਰਣ ਨਾਹੀ ਭਉ ਸੋਗ, ਉਸ ਤੇ ਬਾਹਰ ਕਛੂ ਨ ਹੋਗ। ਤਜੀ ਸਿਆਣਪ ਬਲ ਬੁੱਧ ਬਿਕਾਰ, ਦਾਸ ਆਪਣੇ ਕੀ ਰਾਖਨ ਹਾਰ। ਜਪ ਮਨ ਮੇਰੇ RAM RAM ਰੰਗ, ਘਰ ਬਾਹਰ ਤੇਰਾ ਸਦ ਸੰਗ ਰਹਾਉ। ਤਿਸ ਕੀ ਟੇਕ ਮਨੈ ਮਹਿ ਰਾਖ, ਗੁਰ ਕਾ ਸ਼ਬਦ ਅੰਮ੍ਰਿਤ ਰਸ ਚਾਖ। ਅਵਰ ਜਤਨ ਕਹੋ ਕੌਣ ਕਾਜ, ਕਰ ਕਿਰਪਾ ਰਾਖੈ ਆਪ ਲਾਜ। ਕਿਆ ਮਾਨੁਖ ਕਹੋ ਕਿਆ ਜੋਰ, ਝੂਠਾ ਮਾਇਆ ਕਾ ਸਭ ਸੋਰ। ਕਾਰਣ ਕਰਾਵਨ ਹਾਰ ਸੁਆਮੀ, ਸਗਲ ਘਟਾ ਕੇ ਅੰਤਰ ਜਾਮੀ। ਸਰਬ ਸੁਖਾ ਸੁਖ ਸਾਚਾ ਏਹੋ, ਗੁਰ ਉਪਦੇਸ ਮਨੈ ਮਹਿ ਲਿਆਹੋ।
ਜਾ ਕੋ ਰਾਮ ਨਾਮ ਲਿਵ ਲਾਗੀ, ਕਹੋ ਨਾਨਕ ਸੋ ਧਨ ਵਡ ਭਾਗੀ। ਗੌੜੀ ਗਵਾਰੇ ਰੀ ਮਹੱਲਾ। ਮਹਾਪੁਨੀਤ ਭਏ ਸੁਖ ਸੈਲ, ਵੱਡਾ ਭਾਗ ਪਾਇਆ ਸਾਧ ਸੰਗ। ਪਾਲ ਬ੍ਰਹਮ ਸਿਉ ਲਾਗੋ ਰੰਗ, ਹਰ ਹਰ ਨਾਮ ਜਪਜਨ ਤਾਰਿਓ। ਅਗਨ ਸਾਗਰ ਗੁਰ ਪਾਰ ਉਤਾਰਿਓ ਰਹਾਉ। ਕਰ ਕੀਰਤਨ ਮਨ ਸੀਤਲ ਭਏ, ਜਨਮ ਜਨਮ ਕੇ ਕਿਲ ਵਿਖ ਗਏ। ਸਰਮ ਨਿਦਾਨ ਪੇਖੇ ਮਨ ਮਾਹੇ, ਅਬ ਢੂਢਣ ਕਾਹੇ ਕਉ ਜਾਹੇ। ਪ੍ਰਭ ਆਪਣੇ ਜਪੈ ਦਿਆਲ, ਪੂਰਨ ਹੋਈ ਸੇਵਕ ਹਾਲ। ਬੰਧਨ ਕਾਟ ਕੀ ਆਪਣੇ ਦਾਸ, ਸਿਮਰ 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 ਗੁਣਤਾਸ। ਏਕੋ ਮਨ ਏਕੋ ਸਭ ਠਾਏ, ਪੂਰਨ ਪੂਰਿਓ ਸਭ ਜਾਏ। ਗੁਰ ਪੂਰੈ ਸਭ ਪਰਮ ਚੁਕਾਇਆ, ਹਰ ਸਿਮਰਤ ਨਾਨਕ ਸੁਖ ਪਾਇਆ। ਗੌੜੀ ਗਵਾਰੇ ਰੀ ਮਹੱਲਾ ਪੰਜਵਾ। ਅਗਲੇ ਮੋਏ ਸੇ ਪਾਛੈ ਪਰੇ, ਜੋ ਉਬਰੇ ਸੇ ਬਨ ਲਖਰੇ। ਜੇ ਤੰਦੈ ਮੈਂ ਹੋਏ ਲਪਟਾਏ, ਉਨਤੇ ਦੁਗਣ ਦਿੜੀ ਉਨਮਾਏ। ਆਓ ਬੇਲਾ ਕਛ ਚੀਤ ਨ ਆਵੈ, ਪਿੰਸ ਜਾਏ ਤਾਹੂ ਲਪਟਾਵੈ ਰਹਾਉ। ਆਸਾ ਬੰਦੀ ਮੂਰਖ ਦੇਹ, ਕਾਮ ਕ੍ਰੋਧ ਲਪਟਿਓ ਸਨੇਹ। ਸਿਰ ਉਪਰ ਠਾਡੋ ਤਰਮਰਾਏ, ਮਿੱਠੀ ਕਰ ਕਰ ਬਿਕਿਆ ਖਾਏ। ਆਓ ਬੰਦੋ ਹਉ ਸਾਧੋ ਬੈਰ, ਹਮਰੀ ਭੂਮ ਕੌਣ ਘਾਲੈ ਪੈਰ। ਆਓ ਪੰਡਤ ਹੋ ਚਤੁਰ ਸਿਆਣਾ, ਕਰਨੈ ਹਾਰ ਨਾ ਬੁਝੈ ਬਿਗਾਨਾ। ਆਪਣੀ ਗਤ ਮਿਤ ਆਪੇ ਜਾਣੈ, ਕਿਆ ਕੋ ਕਹਿ ਕਿਆ ਆਖ ਬਖਾਨੈ। ਜਿਤ ਲਾਵੈ ਤਿਤ ਲਗਨਾ, ਆਪਣਾ ਭਲਾ ਸਭ ਕਾਹੂ ਮੰਗਣਾ। ਸਭ ਕਿਛ ਤੇਰਾ ਤੂੰ ਕਰਨੈ ਹਾਰ, ਅੰਤ ਨਹੀਂ ਕਿਛ ਪਾਰਾਵਾਰ। ਦਾਸ ਆਪਣੇ ਕੋ ਦੀਜੈ ਦਾਨ, ਕਬਹੂ ਨ ਵਿਸਰੈ ਨਾਨਕ ਨਾਮ। ਗੌੜੀ ਗਵਾਰੇ ਰੀ ਮਹੱਲਾ ਪੰਜਵਾ। ਅਨਕ ਜਤਨੀ ਹੋ ਛੁਟਾਰਾ, ਬਹੁਤ ਸਿਆਣਪ ਆਗਲ ਪਹਾਰਾ। ਹਰ ਕੀ ਸੇਵਾ ਨਿਰਮਲ ਹੇਤ, ਪ੍ਰਭ ਕੀ ਦਰਗਹਿ ਸੋਭਾ ਸੇਤ। ਮਨ ਮੇਰੇ ਗੌਰ ਨਾਮ ਕਾ ਓਲਾ, ਤੁਝੈ ਲਾਗੈ ਤਾਤਾ ਝੋਲਾ ਰਹਾਉ। ਜਉ ਬੋਹਿਤ ਪੈ ਸਾਗਰ ਮਾਹੇ, ਅੰਧਕਾਰ ਦੀਪਕ ਦੀਪਾਹੇ। ਅਗਨ ਸੀਤ ਕਾ ਲਾਸ ਦੁਖ, ਨਾਮ ਜਪਤ ਮਨ ਹੋਵਤ ਸੂਖ। ਉਤਰ ਜਾਏ ਤੇਰੇ ਮਨ ਕੀ ਪਿਆਸ, ਪੂਰਨ ਹੋਵੈ ਸਗਲੀ ਆਸ। ਡੋਲੈ ਨਾਹੀ ਤੁਮਰਾ ਚੀਤ, ਅੰਮ੍ਰਿਤ ਨਾਮ ਜਪ ਗੁਰਮੁਖ ਮੀਤ। ਨਾਮ ਔਕਦ ਸੋਈ ਜਨ ਪਾਵੈ, ਕਰ ਕਿਰਪਾ ਸਿਆਵ ਦਿਵਾਵੈ। ਹਰ ਹਰ ਨਾਮ ਜਾਂ ਕੈ ਹਿਰਦੈ ਵਸੈ, ਦੁਖ ਦਰਤੈ ਨਾਨਕ ਨਸੈ। ਗੌੜੀ ਗਵਾਰੇ ਰੀ ਮਹੱਲਾ ਪੰਜਵਾ। ਬਹੁਤ ਦਰਵ ਕਰ ਮਨ ਅਗਾਨਾ, ਅਨਕ ਰੂਪ ਦੇਖ ਨੈ ਪਤਿਆਨਾ। ਪੁੱਤਰ ਕਲਤਰ ਜੋ ਜਾਨ ਮੇਰੀ, ਓ ਬਿਨ ਸਹਿ ਹੋਏ ਪਸਮੈ ਟੀਰੀ। ਬਿਨ ਹਰ ਭਜਨ ਦੇਖੋ ਬਿਲ ਲਾਤੇ, ਤ੍ਰਿਗ ਧਨ ਮਾਇਆ ਸੰਗਰਾਤੇ ਰਾਉ। ਜੋ ਬਿਗਾਰੀ ਕੈ ਸਿਰ ਦੀਜੈ ਦਾਮ, ਓਏ ਖਸਮੈ ਕੈ ਗ੍ਰਹਿ ਉਨ ਦੁਖ ਸਹਾਮ। ਜੋ ਸੁਪਨੈ ਹੋਏ ਬੈਸਤ ਰਾਜਾ, ਨੇਤਰ ਪਸਾਰੈ ਤਾ ਨਿਰਾਰਥ ਕਾਜਾ। ਜੋ ਰਾਖਾ ਖੇਤ ਉਪਰ ਪਰਾਏ, ਖੇਤ ਕਸਮ ਕਾ ਰਾਖਾ ਉਠ ਜਾਏ। ਉਸ ਖੇਤ ਕਾਰਨ ਰਾਖਾ ਕਰੈ, ਤਿਸ ਕੈ ਪਾਲੈ ਕਛੂ ਨਾ ਪੜੈ। ਜਿਸ ਕਾ ਰਾਜ ਤਿਸੈ ਕਾ ਸੁਖਨਾ, ਜਿਨ ਮਾਇਆ ਦੀਨੀ ਤੈਨ ਲਾਏ ਤ੍ਰਿਸ਼ਨਾ। ਆ ਬਿਨਾਹੇ ਆਪ ਕਰੇ ਰਾਸ, ਨਾਨਕ ਪ੍ਰਭ ਆਗੇ ਅਰਦਾਸ। ਗੌੜੀ ਗਵਾਰੇ ਰੀ ਮਹੱਲਾ ਪੰਜਵਾ। ਬੌਰੰਗ ਮਾਇਆ ਬੌਵਦ ਪੇਖੀ, ਕਲਮ ਕਾਗਦ ਸਿਆਣਪ ਲੇਖੀ। ਮਹਿਰ ਮਲੂਕ ਹੋਏ ਦੇਖਿਆ ਖਾਨ, ਤਾਤੇ ਨਾਹੀ ਮਨ ਤ੍ਰਿਪਤਾਨ। ਸੋ ਸੁਖ ਮੋਹ ਕੋ ਸੰਤ ਬਤਾਵਹੁ, ਤ੍ਰਿਸ਼ਨਾ ਬੂਝੈ ਮਨ ਤ੍ਰਿਪਤਾਵਹੁ ਰਹਾਉ। ਅਸ ਪਵਨ ਅਸ ਤਸ ਵਾਰੀ, ਚੋਵਾ ਚੰਦਨ ਸੇ ਸੁੰਦਰ ਨਾਰੀ।
ਨਟ ਨਾਟਕਾ ਖਾਰੇ ਗਾਇਆ ਤਾ ਮੈਂ ਮਨ ਸੰਤੋਖ ਨ ਪਾਇਆ। ਤਗ ਸਭਾ ਮੰਡੰਦੋ ਲੀਚੇ ਸਗਲ ਮੇਵੇ ਸੁੰਦਰ ਬਗੀਚੇ ਆ ਖੇੜ ਬਿਰਤਰਾਜਨ ਕੀ ਲੀਲਾ ਮਨ ਸੁਹੇਲਾ ਪਰ ਪੰਚ ਹੀਲਾ। ਕਰ ਕਿਰਪਾ ਸੰਤਨ ਸਚ ਕਹਿਆ ਸਰਬ ਸੁਖ ਆਨੰਦ ਲਿਆ। ਸਾਧ ਸੰਗਰ ਕੀਰਤਨ ਗਾਈਐ ਕਉ ਨਾਨਕ ਵੜ ਭਾਗੀ ਪਾਈਐ। ਜਾ ਕਹਿ ਹਰ ਤਨ ਸੋਈ ਸੁਹੇਲਾ ਪ੍ਰਭ ਕਿਰਪਾ ਤੇ ਸਾਧ ਸੰਗ ਮੇਲਾ ਰਹਾਉ ਦੂਜਾ। ਗੌੜੀ ਗਵਾਰੇ ਰੀ ਮਹਲਾ ਪੰਜਵਾ ਪ੍ਰਾਣੀ ਜਾਣੈ ਓ ਤਨ ਮੇਰਾ ਬੌਰ ਬੌਰ ਆਹੂੰ ਲਪਟੇਰਾ। ਪੁੱਤਰ ਕਲਤਰ ਗ੍ਰਸਤ ਕਾ ਫਾਸਾ ਹੋ ਨ ਪਾਈਐ ਰਾਮ ਕੇ ਦਾਸਾ। ਕਵਨ ਸੋ ਬਿਦ ਜਿਤ ਰਾਮ ਗੁਣ ਗਾਏ ਕਵਨ ਸੋ ਮਤ ਜਿਤ ਤਰੈ ਮਾਹਿ ਰਹਾਉ। ਜੋ ਭਲਾਈ ਸੋ ਬੁਰਾ ਜਾਣੈ ਸਾਜ ਕਹੈ ਸੋ ਵਿਖੈ ਸਮਾਨੈ। ਜਾਣੈ ਨਾਹੀ ਜੀਤ ਅਰਹਾਰ ਏਵਲੇ ਵਾਸਾ ਕਸ ਸੰਸਾਰ। ਜੋ ਹਲਾਹਲ ਸੋ ਪੀਵੈ ਬਉਰਾ ਅੰਮ੍ਰਿਤ ਨਾਮ ਜਾਣੈ ਕਰ ਕਉਰਾ। ਸਾਧ ਸੰਗ ਕੈ ਨਾਹੀ ਨੇਰ ਲਖ 84 ਪ੍ਰਮਤਾ ਫੇਰ। ਏਕੈ ਜਾਲ ਪਹਾਏ ਪੰਖੀ ਰਸ ਰਸ ਭੋ ਕਰੈ ਬਹੁ ਰੰਗੀ। ਕਉ ਨਾ ਜਿਸ ਪੈ ਕਿਰਪਾਲ ਗੁਰ ਪੂਰੈ ਤਾਕੇ ਕਾਟੇ ਜਾਲ। ਗੌੜੀ ਗਵਾਰੇ ਰੀ ਮਹਲਾ ਪੰਜਵਾ ਤਉ ਕਿਰਪਾ ਤੇ ਮਾਰਗ ਪਾਈਐ ਪ੍ਰਭ ਕਿਰਪਾ ਤੇ ਨਾਮ ਧਿਆਈਐ। ਤਉ ਕਿਰਪਾ ਤੇ ਬੰਧਨ ਛੁਟੈ ਤਉ ਕਿਰਪਾ ਤੇ ਹਉਮੈ ਟੁਟੈ। ਤੁਮ ਲਾਭੋ ਤਉ ਲਾਗੈ ਸੇਵ ਹਮ ਤੇ ਕਛੂ ਨ ਹੋਵੈ ਦੇਵ ਰਹਾਉ। ਤੁਧ ਪਾਵੈ ਤਾ ਗਾਵਾ ਬਾਣੀ ਤੁਧ ਪਾਵੈ ਤਾ ਸਚ ਵਖਾਣੀ। ਤੁਧ ਪਾਵੈ ਤਾ ਸਤਿਗੁਰ ਮਇਆ ਸਰਬ ਸੁਖਾ ਪ੍ਰਭ ਤੇਰੀ ਦਇਆ। ਜੋ ਤੁਧ ਪਾਵੈ ਸੋ ਨਿਰਮਲ ਕਰਮਾ ਜੋ ਤੁਧ ਪਾਵੈ ਸੋ ਸਚ ਧਰਮਾ। ਸਰਬ ਨਿਧਾਨ ਗੁਣ ਤੁਮ ਹੀ ਪਾਸ ਤੂੰ ਸਾਹਿਬ ਸੇਵਕੇ ਅਰਦਾਸ। ਮਨ ਤਨ ਨਿਰਮਲ ਹੋਇਆ ਰੰਗ ਸਰਬ ਸੁਖਾ ਪਾਵੋ ਸਤ ਸੰਗ। ਨਾਮ ਤੇਰਾ ਰਹਿ ਮਨ ਰਾਤਾ ਏ ਕਲਿਆਣ ਨਾਨਕ ਕਰ ਜਾਤਾ। ਗੌੜੀ ਗਵਾਰੇ ਰੀ ਮਹਲਾ ਪੰਜਵਾ ਆਨ ਰਸਾ ਜਿਤੇ ਤੈ ਚਾਖੇ ਨਿਮਖ ਨਾ ਤ੍ਰਿਸ਼ਨਾ ਤੇਰੀ ਲਾਤੇ। ਅਰਸ ਕਾ ਤੂੰ ਚਾਕੈ ਸਾਧ ਚਾਗਤ ਹੋਏ ਰਹਿ ਬਿਸਮਾਦ। ਅੰਮ੍ਰਿਤ ਰਸਨਾ ਪਿਓ ਪਿਆਰੀ ਏ ਰਸ ਲਾਤੀ ਹੋਏ ਤ੍ਰਿਪਤਾਰੀ ਰਹਾਉ। ਇਹ ਦੇਵੇ ਤੂੰ ਰਾਮ ਗੁਣ ਗਾਓ ਨਿਮਖ ਨਿਮਖ ਹਰ ਹਰ ਧਿਆਉ। ਆਣ ਨ ਸੁਣੀਐ ਕਾ ਤੂੰ ਜਾਈਐ ਸਾਧ ਸੰਗਤ ਵੜ ਭਾਗੀ ਪਾਈਐ। ਆੜ ਪੈਰ ਜੇਵੇ ਆਰਾਧ ਪਾਰਵਣ ਡਾਕੁਰ ਆਗਾਦ। ਈਆ ਊਹਾ ਸਦਾ ਸੁਹੇਲੀ ਹਰ ਗੁਣ ਗਾਵਤ ਰਸਨੇ ਅਮੋਲੀ। ਬਨਸਪਤ ਮੌਲੀ ਫਲ ਫੁੱਲ ਪੇਡੇ ਇਹ ਰਸ ਰਾਤੀ ਬਹੁਤ ਨਾ ਛੋਡੇ। ਆਨ ਨ ਰਸ ਕਾ ਲਵੈ ਨ ਲਾਈ ਕਉ ਨਾਨਕ ਗੁਰ ਪੈ ਸਹਾਈ। ਗੌੜੀ ਗਵਾਰੇ ਰੀ ਮਹੱਲਾ ਪੰਜਵਾ ਮਨ ਮੰਦਰ ਤਨ ਸਾਜੀ ਬਾਰ ਇਸੀ ਮਧੇ ਬਸਤ ਅਪਾਰ। ਇਸੇ ਪਿਤ ਸੁਣਿ ਸਾਹੋ ਕਵਨ ਵਪਾਰੀ ਜਾ ਕਾ ਉਹਾਂ ਵਿਸਾਹੋ। ਨਾਮ ਰਤਨ ਕੋ ਬਿਵਹਾਰੀ ਅੰਮ੍ਰਿਤ ਭੋਜਨ ਕਰੇ ਆਹਾਰੀ ਰਹਾਉ। ਮਨ ਤਨ ਅਰਪੀ ਸੇਵ ਕਰੀਜੈ ਕੌਣ ਸੋ ਜੁਗਤ ਜਿਤ ਕਰ ਪੀਜੈ। ਪਾਏ ਲਗੋ ਤਜ ਮੇਰਾ ਤੇਰਾ ਕਵਨ ਸੋ ਜਨ ਜੋ ਸੌਦਾ ਜੋਰੈ। ਮੈਲ ਸ਼ਾਹ ਕਾ ਕਿਨ ਬਿਦ ਪਾਵੈ ਕੌਣ ਸੋ ਬਿਜ ਪੀਤਰ ਬੁਲਾਵੈ। ਤੂੰ ਵਰਸਾਓ ਜਾ ਕੇ ਕੋਰ ਵੰਜਾਰੇ ਕੌਣ ਸੋ ਦਾਤਾ ਲੈ ਸੰਚਾਰੇ। ਖੋਜ ਖੋਜ ਨਿਜ ਕਰ ਪਾਇਆ ਅਮੋਲ ਤਨ ਸਾ ਦਿਗਲਾਇਆ। ਕਰ ਕਿਰਪਾ ਜਬ ਮੇਲੇ ਸਾਏ ਕਉ ਨਾਨਕ ਗੁਰ ਕਹਿ ਵਿਸਾਏ। ਗੌੜੀ ਗਵਾਰੀ ਮਹੱਲਾ ਪੰਜਵਾ ਸਤਿਗੁਰ ਦਰਸ਼ਨ ਅਗਨ ਨਿਵਾਰੀ। ਸਤਿਗੁਰ ਭੇਟ ਤਹੁ ਮੈਂ ਮਾਰੀ। ਸਤਿਗੁਰ ਸੰਗ ਨਾਹੀ ਮਨ ਡੋਲੇ ਅੰਮ੍ਰਿਤ ਬਾਣੀ ਗੁਰਮੁਖ ਬੋਲੇ। ਸਭ ਜਗ ਸਾਚਾ ਜਾ ਸਚ ਮਹਿ ਰਾਤੀ। ਸੀਤਲ ਸਾਤ ਗੁਰ ਤੇ ਪ੍ਰਭ ਜਾਤੇ ਰਹਾਉ। ਸੰਤ ਪ੍ਰਸਾਦ ਜਪੈ ਹਰ ਨਾਉ। ਸੰਤ ਪ੍ਰਸਾਦ ਹਰ ਕੀਰਤਨ ਗਾਉ। ਸੰਤ ਪ੍ਰਸਾਦ ਸਗਲ ਦੁਖ ਮਿਟੇ। ਸੰਤ ਪ੍ਰਸਾਦ ਬੰਧਨ ਤੇ ਛੁਟੇ। ਸੰਤ ਕਿਰਪਾ ਤੇ ਮਿਟੇ ਮੋਹ ਭਰਮ। ਸਾਧ ਰੇਣ ਮਜਨ ਸਭ ਧਰਮ। ਸਾਧ ਕਿਰਪਾਲ ਦਿਆਲ ਗੋਬਿੰਦ। ਸਾਦਾ ਮੈਂ ਏ ਹਮਰੀ ਜਿੰਦ ਕਿਰਪਾ ਨਿਧ ਕਿਰਪਾਲ ਧਿਆਵੋ। ਸਾਧ ਸੰਗ ਤੈ ਬੈਠਣ ਪਾਵੋ।
ਮੋਹਿ ਨਿਰਗੁਣ ਕੋ ਪ੍ਰਭ ਕੀਨੀ ਦਇਆ, ਸਾਧ ਸੰਗ ਨਾਨਕ ਨਾਮ ਲਿਆ। ਗੋੜੀ ਗੁਆਰਰੀ ਮਹੱਲਾ ਪੰਜਵਾ, ਸਾਧ ਸੰਗ ਜਪਿਓ ਭਗਵੰਤ, ਕੇਵਲ ਨਾਮ ਦਿਓ ਗੁਰਮੰਤ। ਤਜ ਅਭਿਮਾਨ ਭਈ ਨਿਰਵੈਰ, ਆਠ ਪੈਰ ਪੂਜੋ ਗੁਰ ਪੈਰ। ਅਬ ਮਤ ਬਿਨ ਸੇ ਦੁਸ਼ਟ ਬੇਗਾਨੀ, ਜਬ ਤੇ ਸੁਣਿਆ ਹਰ ਜਸ ਕਾ ਨਿਰਹਾਉ। ਸਹਿਜ ਸੁਖ ਆਨੰਦ ਨਿਧਾਨ, ਰਾਖਣ ਹਾਰ ਰਖ ਲੈ ਨਿਧਾਨ। ਦੁਖ ਦਰਦ ਬਿਨ ਸੇ ਭੈ ਪਰਮ, ਆਵਣ ਜਾਣ ਰਖੇ ਕਰ ਕਰਮ। ਵੇਖੈ ਬੋਲੇ ਸੁਣੈ ਸਭ ਆਪ, ਸਦਾ ਸੰਗ ਤਾਕੋ ਮਨ ਜਾਪ। ਸੰਤ ਪ੍ਰਸਾਦ ਭਇਓ ਪਰਗਾਸ, ਪੂਰ ਰਹੇ ਏਕੈ ਗੁਣਤਾਸ। ਕਹਿਤ ਪਵਿੱਤਰ ਸੁਣਤ ਪੁਨੀਤ, ਗੁਣ ਗੋਵਿੰਦ ਗਾਵੈ ਨਿਤ ਨੀਤ। ਕਹੋ ਨਾਨਕ ਜਾ ਕੋ ਹੋ ਕਿਰਪਾਲ, ਤਿਸ ਜਨ ਕੇ ਸਭ ਪੂਰਨ ਕਾਲ। ਗੋੜੀ ਗੁਆਰਰੀ ਮਹੱਲਾ ਪੰਜਵਾ, ਬੰਧਨ ਤੋੜ ਬੁਲਾਵੈ ਰਾਮ। ਮਨ ਮੈਂ ਲਾਗੈ ਸਾਚ ਧਿਆਨ, ਮਿਟੈ ਕਲੇ ਸੁਖੀ ਹੋਏ ਕਹੀਐ। ਹੋਏ ਰਹੀਐ ਐਸਾ ਦਾਤਾ ਸਤਿਗੁਰ ਕਹੀਐ। ਸੋ ਸੁਖ ਦਾਤਾ ਜੇ ਨਾਮ ਜਪਾਵੈ, ਕਰ ਕਿਰਪਾ ਤਿਸ ਸੰਗ ਮਿਲਾਵੈ। ਰਹਾਉ ਜਿਸ ਹੋਏ ਦਇਆਲ, ਤਿਸ ਆਪ ਮਿਲਾਵੈ। ਸਰਬ ਨਿਧਾਨ ਗੁਰੂ ਤੇ ਪਾਵੈ, ਆਪ ਤਿਆਗ ਮਿਟੈ ਆਵਣ ਜਾਣਾ। ਸਾਧ ਕੈ ਸੰਗ ਪਾਰ ਬ੍ਰਹਮ ਪਛਾਣਾ, ਜਾਨੇ ਉਪਰ ਪ੍ਰਭ ਭਾਏ ਦਇਆਲ। ਜਨ ਕੇ ਟੇਕ ਏਕ ਗੋਪਾਲ, ਏਕਾ ਲਿਵ ਏਕੋ ਮਨ ਭਾਉ। ਸਰਬ ਨਿਦਾਨ ਜਨ ਕੈ ਹਰਨਾਉ, ਪਾਰ ਬ੍ਰਹਮ ਸਿਉ ਲਾਗੀ ਪ੍ਰੇਤ। ਨਿਰਮਲ ਕਰਨੇ ਸਾਚੇ ਰੇਤ, ਗੁਰ ਪੂਰੈ ਮਿਟਿਆ ਅੰਧਿਆਰਾ। ਨਾਨਕ ਕਾ ਪ੍ਰਭ ਅਪਰ ਅਪਾਰਾ। ਗੌੜੀ ਗੁਆਰਰੀ ਮਹੱਲਾ ਪੰਜਵਾ, ਜਿਸ ਮਨ ਵਸੈ ਤਰੈ ਜਨ ਸੋਈ। ਜਾ ਕੈ ਕਰਮ ਪ੍ਰਾਪਤ ਹੋਈ, ਦੁਖ ਰੋਗ ਕਛ ਭਉ ਨਾ ਵਿਆਪੈ। ਅੰਮ੍ਰਿਤ ਨਾਮ ਹਿਰਦੈ ਹਰਿ ਜਾਪੈ, ਪਾਰ ਬ੍ਰਹਮ ਪਰਮੇਸ਼ਰ ਧਿਆਈਐ। ਗੁਰਪੁਰ ਤੇ ਇਹ ਮਤ ਪਾਈਐ ਰਹਾਉ, ਕਰਨ ਕਰਾਵਣ ਹਾਰ ਦਇਆਲ। ਜੀ ਜੰਤ ਸਗਲੇ ਪ੍ਰਤਪਾਲ, ਅਗੰਮ ਅਗੋਚਰ ਸਦਾ ਬੇਅੰਤਾ। ਸਿਮਰ ਮਨਾ ਪੂਰੇ ਗੁਰਮੰਤਾ, ਜਾ ਕੀ ਸੇਵਾ ਸਰਬ ਨਿਧਾਨ। ਪ੍ਰਭ ਕੀ ਪੂਜਾ ਪਾਈਐ ਮਾਨ, ਜਾ ਕੀ ਟਹਿਲ ਨ ਬਿਰਥੀ ਜਾਈ। ਸਦਾ ਸਦਾ ਹਰ ਕੇ ਗੁਣ ਗਾਈ, ਕਰ ਕਿਰਪਾ ਪ੍ਰਭ ਅੰਤਰ ਜਾਮੀ। ਸੁਖ ਨਿਧਾਨ ਹਰਿ ਅਲਖ ਸੁਆਮੀ, ਜੀ ਜੰਤ ਤੇਰੀ ਸ਼ਰਣਾਈ। ਨਾਨਕ ਨਾਮ ਮਿਲੈ ਵਡਿਆਈ। ਗੌੜੀ ਗੁਆਰੀ ਮਹੱਲਾ ਪੰਜਵਾ, ਜੀ ਕੀ ਜੁਗਤ ਜਾ ਕਹਿ ਹਾਥ। ਸੋ ਸਿਮਰੋ ਅਨਾਥ ਕੋ ਨਾਥ, ਪ੍ਰਭ ਚਿੰਤ ਆਏ ਸਭ ਦੁਖ ਜਾਏ। ਭੈ ਸਭ ਬਿਨਸੈ ਹਰ ਕੈ ਨਾਈ, ਬਿਨ ਹਰ ਪਉ ਕਾਹੀ ਕਾ ਮਾਨੈ। ਹਰ ਬਿਸਰਤ ਕਾਹੇ ਸੁਖ ਜਾਨਹਿ ਰਹਾਉ। ਜਿਨ ਧਾਰੇ ਬਹੁ ਧਰਨ ਆਗਾਸ, ਜਾ ਕੀ ਜੋਤ ਜੇ ਪ੍ਰਗਾਸ। ਜਾ ਕੇ ਬਖਸ਼ ਨ ਮੇਟੈ ਕੋਇ, ਸਿਮਰ ਸਿਮਰ ਪ੍ਰਭ ਨਿਰਭਉ ਹੋਏ। ਆਠ ਪੈਰ ਸਿਮਰੋ ਪ੍ਰਭ ਨਾਮ, ਅਨਕ ਤੀਰਥ ਮਜਨ ਇਸਨਾਨ। ਪਾਰ ਬ੍ਰਹਮ ਕੀ ਸ਼ਰਣੀ ਪਾਹੀ, ਕੋਟ ਕਲੰਕ ਖਿਨ ਮਹਿ ਮਿਟ ਜਾਹੀ। ਬੇਮੋਹਤਾਜ ਪੂਰਾ ਪਾਤਸ਼ਾਹ, ਪ੍ਰਭ ਸੇਵਕ ਸਾਚਾ ਵਿਸਾਹ। ਗੁਰ ਪੂਰੈ ਰਾਖੇ ਦੇ ਹਾਥ, ਨਾਨਕ ਪਾਰ ਬ੍ਰਹਮ ਸਮਰਾਤ। ਗੋੜੀ ਗੁਆਰੇ ਰੀ ਮਹੱਲਾ ਪੰਜਵਾ, ਗੁਰ ਪ੍ਰਸਾਦ ਨਾਮ ਮਨ ਲਾਗਾ। ਜਨਮ ਜਨਮ ਕਾ ਸੋਇਆ ਜਾਗਾ। ਅੰਮ੍ਰਿਤ ਗੁਣ ਉਚਰੈ ਪ੍ਰਭ ਬਾਣੀ, ਪੁਰੈ ਗੁਰ ਕੀ ਸੁਮਤ ਪੁਰਾਣੀ। ਪ੍ਰਭ ਸਿਮਰਤ ਕੁਸਲ ਸਭ ਪਾਏ, ਘਰ ਬਾਹਰ ਸੁਖ ਸਹਿਜ ਸੁਭਾਇ ਰਹਾਉ। ਸੋਈ ਪਛਾਤਾ ਜਿਨੈ ਉਪਾਇਆ, ਕਰ ਕਿਰਪਾ ਪ੍ਰਭ ਆਪ ਮਿਲਾਇਆ। ਬਾਹਾਂ ਪਕੜ ਲੀਨੋ ਕਰ ਆਪਣਾ, ਹਰ ਹਰ ਕਥਾ ਸਦਾ ਜਪ ਜਪਨਾ। ਮੰਤਰ ਤੰਤਰ ਔਖਦ ਪੁਨਹਿ ਚਾਰ, ਹਰ ਹਰ ਨਾਮ ਜੀ ਪ੍ਰਾਨ ਆਧਾਰ। ਸਾਚਾ ਧਨ ਪਾਇਓ ਹਰ ਰੰਗ, ਦੁਤਰ ਤਰੇ ਸਾਧ ਕੈ ਸੰਗ। ਸੁਖ ਵੈਸੋ ਸੰਤ ਸਜਨ ਪਰਵਾਨ,
ਹਰ ਤਨ ਖਟਿਓ ਜਾ ਕਾ ਨਹੀਂ ਸੁਮਾਰ। ਜਿਸੈ ਪ੍ਰਾਪਤ ਤਿਸ ਗੁਰ ਦੇ ਨਾਨਕ ਬਿਰਤਾ ਕੋਏ ਨਾਹੀ। ਗੌੜੀ ਗੁਆਰੀ ਮਹੱਲਾ ਪੰਜਵਾ। ਹਸਤ ਪਨੀਤ ਹੋਏ ਤਤਕਾਲ ਬਿਨ ਸਜਾਏ ਮਾਇਆ ਜੰਜਾਲ। ਰਸਨਾ ਰਮੋ ਰਾਮ ਗੁਣ ਨੀਤ ਸੁਖ ਪਾਵੋ ਮੇਰੇ ਭਾਈ ਮੀਤ। ਲਿਖ ਲੇਖਣ ਕਾਗਦ ਮਸਵਾਣੀ RAM ਨਾਮ ਹਰਿ ਅੰਮ੍ਰਿਤ ਬਾਣੀ ਰਹਾਉ। ਇਹ ਕਾਰਜ ਤੇਰੇ ਜਾਹੇ ਵਿਕਾਰ ਸਿਮਰਤ RAM ਨਹੀਂ ਜਮ ਮਾਰ। ਧਰਮ ਰਾਈ ਕੇ ਦੂਤ ਨਾ ਜੋ ਹੈ ਮਾਇਆ ਮਗਨ ਨ ਕਛੁਐ ਮੋਹ ਹੈ। ਉਦਰੈ ਆਪ ਤਰੈ ਸੰਸਾਰ RAM ਨਾਮ ਜਪ ਏਕੰਕਾਰ। ਆਪ ਕਮਾਵੋ ਅਵਰੈ ਉਪਦੇਸ਼ RAM ਨਾਮ ਹਿਰਦੈ ਪਰਵੇਸ਼। ਜਾ ਕੈ ਮਾਤੈ ਹੋ ਨਿਧਾਨ ਸੋਈ ਪੁਰਖ ਜਪੈ ਭਗਵਾਨ। ਆਠ ਪੈਰ ਹਰ ਹਰ ਗੁਣ ਗਾਵੋ ਕਹੋ ਨਾਨਕ ਹੋਂ ਤਿਸ ਬਲ ਜਾਓ। ਰਾਗ ਗੌੜੀ ਗੁਆਰੀ ਮਹਲਾ ਪੰਜਵਾਂ। ਚੌਪਦ ਦੋ ਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੋ ਪਰਾਇਓ ਸੋਈ ਆਪਣਾ ਜੋ ਤਜ ਛੋਡਣ ਤੇ ਸੋ ਮਨ ਰਚਨਾ। ਭਉ ਗੋਸਾਈ ਮਿਲੀਏ ਗਏ ਜੋ ਬਿਵਰਜਿਤ ਤੇ ਸੋ ਨੇਹ। ਰਾਉ ਝੂਠ ਬਾਸਾ ਸੱਚ ਕਰ ਜਾਤੀ ਸਤ ਹੋਵਣ ਮਾਨਨ ਲੱਗੇ ਨ ਰਾਤੀ। ਬਾਵੇ ਮਾਰਗ ਟੇਡਾ ਚੱਲਣਾ ਸਿੱਧਾ ਛੋੜ ਪੁੱਠਾ ਬੋਲਣਾ। ਦੋ ਸਿਰਿਆਂ ਕਾ ਕਸਮ ਪ੍ਰਭ ਸੋਏ ਜਿਸ ਮੈਲੇ ਨਾਨਕ ਸੋ ਮੁਕਤਾ ਹੋਈ। ਗੌੜੀ ਗੁਆਰੀ ਮਹਲਾ ਪੰਜਵਾਂ। ਕਲਯੁਗ ਮੈਂ ਮਿਲਾਏ ਸੰਜੋਗ ਤਿਚਰ ਆਗਿਆ ਤਿਚਰ ਭੋਗੇ ਭੋਗ। ਜਲੇ ਨ ਪਾਈਏ RAM ਸੁਨੇਹੀ ਕਿਰ ਸੰਜੋਗ ਸੱਤੀ ਅਟ ਹੋਈ। ਰਾਉ ਦੇਖਾ ਦੇਖੀ ਮਨ ਹਟ ਜਲ ਜਾਈਏ। ਪ੍ਰੈ ਸੰਗ ਨ ਪਵੇ ਜੋਨ ਪੁਆਈ ਜਾਏ। ਸ੍ਰੀ ਸੰਜਮ ਪ੍ਰੈ ਆਗਿਆ ਮਾਨੈ ਤਿਸ ਨਾਰੀ ਕੋ ਦੁਖ ਨ ਜਿਵ ਮਨਾਏ। ਕਉ ਨਾਨਕ ਜਿਨ ਪ੍ਰਯੋ ਪਰਮੇਸ਼ਰ ਕਰ ਜਾਣਿਆ ਧਨ ਸੰਤੀ ਦਰਗਹਿ ਪਰਵਾਨਿਆ। ਗੌੜੀ ਗੁਆਰੀ ਮਹਲਾ ਪੰਜਵਾਂ। ਹਮ ਤੁਰਵੰਤ ਪਾਠ ਸਚ ਨਾਇ ਹਰਿ ਗੁਣ ਗਾਵੈ ਸਹਿਜ ਸੁਭਾਏ। ਰਾਉ ਪਿਓ ਦਾਦੇ ਕਾ ਖੋਲ ਡਿਠਾ ਕੋ ਜਾਨਾ ਤਾਂ ਮੇਰੇ ਮਨ ਭਿਆਨ ਦਾਨਾ। ਰਤਨ ਲਾਲ ਜਾ ਕੇ ਕਛ ਨ ਮੋਲ ਭਰੇ ਭੰਡਾਰ ਖੁੱਟ ਤੋਲ ਖਾਵੇ ਖਰਚੇ ਰਮੜ ਭਾਈ। ਟੋਟ ਨਾਵੇ ਮਰਦੋ ਜਾਏ ਕਉ ਨਾਨਕ ਜਿਸ ਮਸਤਕ ਲੇਖ ਲਖਾਏ। ਸੋਏ ਖਜ਼ਾਨੇ ਲਿਆ ਲਾਏ। ਗੌੜੀ ਮਹਲਾ ਪੰਜਵਾਂ। ਡਾਡਾ ਮਰਦੇ ਜਬ ਜਾਣੀਏ ਦੂਰ ਡਰ ਚੁੱਕਾ ਦੇਖਿਆ ਭਰਪੂਰ। ਸਤਿਗੁਰ ਆਪਣੇ ਕੋ ਬਲਿਹਾਰੇ ਛੋੜ ਨ ਜਾਈ ਸਰ ਪਰ ਤਾਰੇ। ਰਾਉ ਦੁਖ ਰੋਗ ਸੋਗ ਵਿਸਰੇ ਜਪ ਨਾਮ ਸਦਾ ਆਨੰਦ ਜਾ ਹਰਿ ਗੁਣ ਗਾਮ। ਬੁਰਾ ਭਲਾ ਕੋਈ ਨਾ ਗਾਹੀਜੇ ਛੋੜ ਮਾਨ ਹਰਿ ਚਰਨ ਗਾਹੀਜਾਈ। ਕਉ ਨਾਨਕ ਗੁਰ ਮੰਤਰ ਜੇ ਦਾਸ ਪਾਵੇ ਸਾਚੇ ਦਰਬਾਰ। ਗੌੜੀ ਮਹਲਾ ਪੰਜਵਾਂ। ਜਾਂ ਕਮੀ ਸਾਜਨ ਹੈ ਸਮੀਆਂ ਤੇ ਜਨ ਕੋ ਕਾਕੀ ਕਮੀਆਂ। ਜਾਂ ਕੀ ਪ੍ਰੀਤ ਗੋਬਿੰਦ ਸੋ ਲਾਗੀ ਲੂਖ ਦਰਦ ਪਰਮ ਤਾਂ ਕਾ ਭਾਗੀ। ਨਾਉ ਜਾਂ ਕੋ ਰਾਸ ਹਾਰ ਰਸ ਹੈ ਆਇਓ ਸੁਆਨ ਰਸ ਨਾਹੀ ਲਪਟਾਇਓ। ਜਾਂ ਕੇ ਕਿਹਾ ਦਰ ਕੇ ਚੱਲੈ ਸੋ ਕਿਛ ਕਹੋ ਨਦਰ ਲੈ ਆਵੇ ਦਰ ਲੈ। ਜਾਂ ਕੇ ਸਭ ਕਿਛ ਤਾਂ ਕਾ ਹੋਏ ਨਾਨਕ ਤਾਂ ਕੋ ਸਦਾ ਸੁਖ ਹੋਏ। ਗੌੜੀ ਮਹਲਾ ਪੰਜਵਾਂ। ਜਾਂ ਕੇ ਦੁਖ ਸੁਖ ਸਮ ਕਰ ਜਾਪੇ ਤਾਂ ਕੋ ਕਾੜਾ ਕਹਾਂ ਵਿਆਪੈ। ਸਹਿਜ ਆਨੰਦ ਹਰਿ ਸਾਧੂ ਮਾਹੇ ਆਗਿਆਕਾਰੀ ਹਰਿ ਹਰਿ ਰਾਏ ਰਾਹ। ਜਾਂ ਕੇ ਚਿੰਤ ਵਸੈ ਮਨ ਆਏ ਤਾਂ ਕੋ ਚਿੰਤਾ ਕਰ ਤੋ ਨਾਹੇ। ਜਾਂ ਕੈ ਬਿਨਤ ਮਨ ਤੇ ਪਰਮਾ ਤਾਂ ਕੇ ਕਛ ਨਾਹੀ ਡਰ ਜਮਾ। ਜਾਂ ਕੇ ਹਿਰਦੇ ਜੀਉ ਗੁਰਨਾਮਾ ਕਉ ਨਾਨਕ ਤਾਂ ਕੇ ਸਗਨ ਧਾਨਾ। ਗੌੜੀ ਮਹਲਾ ਪੰਜਵਾਂ। ਗਮ ਰੂਪ ਕਾ ਮਨ ਮੈਂ ਤਾਣਾ ਗੁਰ ਪ੍ਰਸਾਦ ਮਿਲੈ ਕੰਨੈ ਜਾਣਾ। ਸਹਿਜ ਕਰਤਾ ਕੇ ਅੰਮ੍ਰਿਤ ਕੁੰਡਾ ਜਿਹ ਪ੍ਰਾਪਤ ਤਿਸ ਦਾ ਪੁੰਜਾ। ਰਾਵ ਅਨੰਦ ਬਾਣੀ ਤਾਂ ਨਰਾਲਾ ਤਾਂ ਕੀ ਧਨ ਮੋਹੇ ਗੋਪਾਲਾ। ਤੈ ਸਹਿਜ ਖਾਰੇ ਨੇਕ ਅਨੰਤਾ ਪਰ ਬ੍ਰਹਮ ਕੇ ਸੰਗੀ ਸੰਤਾ।
ਹਰ ਗਨੰਦ ਸੋਗ ਨੇ ਬੀਆ, ਸੋ ਘਰ ਗੁਰੂ ਨਾਨਕ ਕੋ ਦੀਆ। ਗੌੜੀ ਮਹਲਾ ਪੰਜਵਾ। ਕੌਣ ਰੂਪ ਦੇ ਰਾਇਆ ਰਾਧੋ, ਕੌਣ ਜੋ ਕਾਇਆ ਨਾ ਸਾਧੋ। ਕੌਣ ਗੁਣ ਜੋ ਤੁਝ ਤੇ ਗਾਵੋ, ਕੌਣ ਬੋਲ ਪਾਰ ਬ੍ਰਹਮ ਦੇ ਜਾਵੋ। ਰਾਉ ਕੌਣ ਸੋ ਪੂਜਾ ਤੇਰੀ ਕਰੋ, ਕੌਣ ਸੋ ਵਿਦ ਜਿਤ ਭਵ ਜਲ ਤਰੋ। ਕਮਨ ਤਪ ਜਿਤ ਤਪਿਆ ਹੋਏ, ਕੌਣ ਸੋ ਨਾਮ ਮੇ ਮਲ ਹੋਏ। ਹੁਣ ਪੂਜਾ ਗਿਆਨ ਧਿਆਨ ਨਾਨਕ ਸਗਲ ਕਾਲ, ਜਿਸ ਕਰ ਕਿਰਪਾ ਸਤਿਗੁਰ ਮਿਲੇ ਦਿਆਲ। ਤਿਸ ਹੀ ਗੁਣ ਤਿਨ ਹੀ ਪ੍ਰਭ ਜਾਤਾ, ਜਿਸ ਕੀ ਮਾਨ ਲੈ ਸੁਖ ਦਾਤਾ। ਰਾਹੁ ਦੂਜਾ ਗੌੜੀ ਮਹਲਾ ਪੰਜਵਾ। ਆਪਨ ਤਨ ਜਾਕੋ ਕਰਬਾ, ਰਾਜ ਮਿਲਕ ਨਾਹੀ ਆਪਨ ਦਰਬਾ। ਆਪਨ ਨਹੀਂ ਕਾ ਕੋ ਲਪਟਾਇਓ, ਆਪਨ ਨਾਮ ਸਤਿਗੁਰ ਤੇ ਪਾਇਓ। ਰਾਉ ਸੁਤਬਨਤਾ ਆਪਨ ਨੇ ਪਾਈ, ਵੇਦ ਬਾਪ ਨ ਮਾਈ। ਸੋਇਨਾ ਰੂਪਾ ਪੁੰਨੇ ਦਾਮ, ਪ੍ਰਗਟ ਆਪਨ ਨੇ ਕਾਮ। ਓ ਨਾਨਕ ਜੋ ਗੁਰ ਬਖਸ਼ਿਓ ਬਣਾਇਆ, ਤਿਸ ਕਾ ਸਭ ਕੁਛ ਤਿਸ ਕਾ ਹਰਿ ਰਾਇਆ। ਗੌੜੀ ਮਹਲਾ ਪੰਜਵਾ। ਗੁਰ ਕੈ ਚਰਨ ਉਪਰ ਮੇਰੇ ਮਾਤੇ, ਤਾਤੇ ਦੁਖ ਮੇਰੇ ਸਗਲੇ ਦਾਤੇ। ਤਾਸ ਗੁਰ ਆਪਣੇ ਕੋ ਕੁਰਬਾਨੀ, ਆਤਮ ਜੀਵ ਪਰਮ ਰੰਗ ਮਾਨੇ। ਰਾਉ ਚਲ ਰੇਨ ਗੁਰ ਕੀ ਮੁਖ ਲਾਗੀ, ਆਵਤਨ ਸਗਲ ਤਿਆਗੀ। ਗੁਰ ਕਾ ਸ਼ਬਦ ਲਗੋ ਮਨ ਮੀਠਾ, ਪਰਮ ਤਾਮੇ ਮੋਹਿ ਡੀਠਾ। ਗੁਰ ਸੁਖ ਦਾਤਾ ਗੁਰ ਕਰਤਾ ਜੀ, ਪ੍ਰਾਨ ਨਾਨਕ ਗੁਰ ਆਧਾਰ। ਗੌੜੀ ਮਹਲਾ ਪੰਜਵਾ। ਕੋਟ ਜਨਮ ਪਰਮੇ ਬਹੁ ਜੂਨਾ ਰਹਾਓ, ਸਾਖਤ ਕੀ ਐਸੀ ਹੈ ਰੀਤ, ਜੋ ਕਿਛ ਕਰੈ ਸਗਲ ਵਿਪਰੀਤਾ। ਜੀਉ ਪ੍ਰਾਣ ਜਿਨ ਮਨ ਤਨ ਤਾਰਿਆ, ਸੋਈ ਠਾਕਰ ਮਨ ਹੋ ਬੇਸਾਰਿਆ। ਬਦੇ ਬਿਕਾਰ ਲਿਖੇ ਬਹੁ ਕਾਗਰ, ਨਾਨਕ ਉਦਰ ਕਿਰਪਾ ਸੁਖ ਸਾਗਰ। ਪਾਰ ਬ੍ਰਹਮ ਤੇਰੀ ਸਰਣਾਏ, ਬੰਧਨ ਕਾਟ ਤਰੇ ਹਰਨਾਏ। ਰਹਾਉ ਦੂਜਾ ਗੌੜੀ ਮਹੱਲਾ ਪੰਜਵਾ। ਆਪਣੇ ਲੋਭ ਕੋ ਕੀਨੋ ਮੀਤ, ਸਗਲ ਮਨੋਰਥ ਮੁਕਤ ਪਦ ਦੀਤ। ਐਸਾ ਮੀਤ ਕਰਹੋ ਸਭ ਕੋਏ, ਜਾਤੇ ਬਿਰਤਾ ਕੋਈ ਨ ਹੋਏ। ਰਹਾਉ ਆਪਣੇ ਸੁਆਇ ਹਿਰਦੈ ਲੈ ਤਾਰਿਆ, ਦੁਖ ਦਰਦ ਰੋਗ ਸਗਲ ਬਿਦਾਰਿਆ। ਰਸਨਾ ਗੀਦੀ ਬੋਲਤ ਰਾਮ, ਪੂਰਨ ਹੋਏ ਸਗਲੇ ਕਾਮ। ਅਨਕ ਬਾਰ ਨਾਨਕ ਬਲਿਹਾਰਾ, ਸਫਲ ਦਰਸ਼ਨ ਗੋਬਿੰਦ ਹਮਾਰਾ। ਗੌੜੀ ਮਹੱਲਾ ਪੰਜਵਾ। ਕੋਟ ਬਿਗਨ ਹਿਰੇਖ ਨਿਮਾਹੇ, ਹਰ ਹਰ ਕਥਾ ਸਾਧ ਸੰਗ ਸੁਨਾਹੇ। ਪੀਵਤ ਰਾਮ ਰਸ ਅੰਮ੍ਰਿਤ ਗੁਣ ਜਾਸ, ਜਪ ਹਰ ਚਰਨ ਮਿਟੇ ਖੁਦ ਤਾਸ। ਰਹਾਉ ਸਰਬ ਕਲਿਆਣ ਸੁਖ ਸਹਿਜ ਨਿਦਾਨ, ਜਾ ਕੈ ਹਿਰਦੈ ਵਸੇ ਭਗਵਾਨ। ਔਖਦ ਮੰਤਰ ਤੰਤ ਸਭ ਸਾਰ, ਕਰਨੈ ਹਾਰ ਹਿਰਦੈ ਮਹਤਾਰ। ਤਜ ਸਭ ਪਰਮ ਭਜਿਓ ਪਾਰ ਬ੍ਰਹਮ, ਕਹੋ ਨਾਨਕ ਅਟਲ ਇਹੋ ਧਰਮ। ਗੌੜੀ ਮਹੱਲਾ ਪੰਜਵਾ। ਕਰ ਕਿਰਪਾ ਭੇਟੇ ਗੁਰ ਸੋਈ, ਤਿਤ ਬਲ ਰੋਗ ਨਾ ਵਿਆਪੈ ਕੋਈ। ਰਾਮ ਰਮਣ ਤਰਣ ਪੈ ਸਾਗਰ, ਸਰਣ ਫੂਰ ਸਰਣ ਸੂਰ। ਫਾਰੇ ਜਮ ਕਾਗਰ। ਰਹਾਉ ਸਤਿਗੁਰ ਮੰਤਰ ਦਿਓ ਹਰ ਨਾਮ, ਇਹ ਆਸਰ ਪੂਰਨ ਪੈ ਕਾਮ। ਜਪ ਤਪ ਸੰਜਮ ਪੂਰੀ ਵਡਿਆਈ, ਗੁਰ ਕਿਰਪਾਲ ਹਰ ਪੈ ਸਹਾਈ। ਮਾਨ ਮੋਹ ਖੋਹੇ ਗੁਰ ਪਰਮ, ਭੇਖ ਨਾਨਕ ਪਸਰੇ ਪਾਰ ਬ੍ਰਹਮ। ਗੌੜੀ ਮਹੱਲਾ ਪੰਜਵਾ। ਵਿਖੈ ਰਾਜ ਤੇ ਅੰਧਲਾ ਪਾਰੀ, ਦੁਖ ਲਾਗੈ ਰਾਮ ਨਾਮ ਚਿਤਾਰੀ। ਤੇਰੇ ਦਾਸ ਕੋ ਤੁਹੀ ਵਡਿਆਈ, ਮਾਇਆ ਮਗਨ ਨਰਕ ਲੈ ਜਾਈ। ਰਹਾਓ ਰੋਗ ਗ੍ਰਹਿ ਤਾਰੇ ਨਾਓ, ਬਿਖ ਮਾਤੇ ਕਾ ਠੋ ਨਾ ਠਾਓ। ਚਰਨ ਕਮਲ ਸੋ ਲਾਗੀ ਪ੍ਰੀਤ, ਆਨ ਸੁਖਾ ਨਹੀਂ ਆਵੇ ਚੀਤ। ਸਦਾ ਸਦਾ ਸਿਮਰੋ ਪ੍ਰਭ ਸੁਆਮੀ, ਮਿਲ ਨਾਨਕ ਹਰਿ ਅੰਦਰ ਜਾਮੀ। ਗੌੜੀ ਮਹੱਲਾ ਪੰਜਵਾ। ਆਠ ਪੈਰ ਸੰਗੀ ਬਟਵਾਰੇ, ਕਰ ਕਿਰਪਾ ਪ੍ਰਭ ਲੈ ਨਿਵਾਰੇ। ਐਸਾ ਹਰ ਰਸ ਰਮਹੋ ਸਭ ਕੋਈ,
ਸਰਬ ਕਲਾ ਪੂਰਨ ਪ੍ਰਭ ਸੋਇ ਰਹਾਉ। ਮਹਾ ਤਪਤ ਸਾਗਰ ਸੰਸਾਰ ਪ੍ਰਭ ਖਿਨ ਮੈਂ ਪਾਰ ਉਤਾਰਨ ਹਾਰ। ਅਨਕ ਬੰਧਨ ਤੋਰੇ ਨਹੀਂ ਜਾਏ ਸਿਮਰਤ ਨਾਮ ਮੁਕਤ ਫਲ ਪਾਏ। ਉਕਤ ਸਿਆਨਪ ਇਸ ਤੇ ਕਛ ਨਾਹੇ ਕਰ ਕਿਰਪਾ ਨਾਨਕ ਗੁਣ ਗਾਹੇ। ਗੌੜੀ ਮਹਲਾ ਪੰਜਵਾਂ। ਤਾਤੀ ਪਾਈ ਹਰ ਕੋ ਨਾਮ ਵਿਚ ਸੰਸਾਰ ਪੂਰਨ ਸਭ ਕਾਮ। ਵਡ ਭਾਗੀ ਹਰਿ ਕੀਰਤਨ ਗਾਈਐ ਪਾਰ ਬ੍ਰਹਮ ਤੂੰ ਦੇਹ ਤਾਂ ਪਾਈਐ ਰਹਾਉ। ਹਰ ਕੇ ਚਰਨ ਹਿਰਦੈ ਹੁਰ ਧਾਰ ਪਵ ਸਾਗਰ ਜੜ ਉਤਰੇ ਪਾਰ। ਸਾਧੂ ਸੰਗ ਕਰਹੋ ਸਭ ਕੋਏ ਤਾਂ ਕਲਿਆਣ ਫਿਰ ਦੁਖ ਨਾ ਹੋਏ। ਪ੍ਰੇਮ ਭਗਤ ਭਜ ਗੁਣੀ ਨਿਦਾਨ ਨਾਨਕ ਦਰਗਹਿ ਪਾਈਐ ਮਾਨ। ਗੌੜੀ ਮਹੱਲਾ ਪੰਜਵਾਂ। ਜਲ ਤਨ ਮਹੀਲ ਪੂਰਨ ਹਨ ਮੀਤ ਪਰਮ ਬਿਨ ਸੇ ਗਾਏ ਗੁਣ ਨੀਤ। ਊਟ ਦਸੋਵਤ ਹਰ ਸੰਗ ਪਹਿਰੂਆ ਜਾ ਕੈ ਸਿਮਰਣਾ ਜਮ ਨਹੀਂ ਡਰੂਆ ਰਹਾਉ। ਚਰਨ ਕਮਲ ਪ੍ਰਭ ਹਿਰਦੈ ਨਿਵਾਸ ਸਗਲ ਦੁਖ ਕਾ ਹੋਇਆ ਨਾਸ। ਆਸਾ ਮਾਨ ਤਾਣ ਧਨ ਏਕ ਸਾਚੇ ਸਾਕੀ ਮਨ ਮੈਂ ਟੇਕਾ। ਮਹਾ ਗਰੀਬ ਜਨ ਸਾਧਿ ਅਨਾਥ ਨਾਨਕ ਪ੍ਰਭ ਰਾਖੇ ਦੇ ਹਾਥ। ਗੌੜੀ ਮਹੱਲਾ ਪੰਜਵਾਂ। ਹਰ ਹਰ ਨਾਮ ਮਜਨ ਕਰ ਸੋਚੇ ਕੋਟ ਗ੍ਰਹਿਣ ਪੁੰਨ ਫਲ ਮੋਚੇ ਰਹਾਉ। ਹਰ ਕੇ ਚਰਨ ਹਿਰਦੇ ਮੈਂ ਬਸੇ ਜਨਮ ਜਨਮ ਕੇ ਕਿਲ ਬਿਕਨ ਸੇ। ਸਾਧ ਸੰਗ ਕੀਰਤਨ ਫਲ ਪਾਇਆ ਜਮ ਕਾ ਮਾਰਗ ਦ੍ਰਿਸ਼ਟ ਆਇਆ। ਮਨ ਬਚ ਕਰਮ ਗੋਵਿੰਦ ਆਧਾਰ ਤਾਤੇ ਛੁਟਿਓ ਬਿਖ ਸੰਸਾਰ। ਕਰ ਕਿਰਪਾ ਪ੍ਰਭ ਕੀਨੋ ਆਪਣਾ ਨਾਨਕ ਜਾਪ ਜਪੇ ਹਰ ਜਪਨਾ। ਗੌੜੀ ਮਹੱਲਾ ਪੰਜਵਾਂ। ਪਉ ਸਰਣਾਈ ਜਿਨ ਹਰ ਜਾਤੇ ਮਨ ਤਨ ਸੀਤਲ ਚਰਨ ਪ੍ਰਭ ਰਾਤੇ। ਪੈ ਪੰਜਨ ਪ੍ਰਭ ਮਨ ਨਾ ਬਸਾਹੀ ਡਰਪਤ ਜਨਮ ਬਹੁ ਜਾਹਿ ਰਹਾਉ। ਜਾ ਕਰ ਹਿਰਦੈ ਬਸਿਓ ਹਰ ਨਾਮ ਸਗਲ ਮਨੋਰਥ ਤਾਕੇ ਪੂਰਨ ਕਾਮ। ਜਨਮ ਜਰਾ ਮਿਰਤ ਜਸਵਾਸੋ ਸੋ ਸਮਰੱਥ ਸਿਮਰ ਸਾਸ ਗਿਰਾਸੋ। ਮੀਤ ਸਾਜਨ ਸਖਾ ਪ੍ਰਵੇਕ ਨਾਮ ਸੁਆਮੀ ਕਾ ਨਾਨਕ ਟੇ। ਗੌੜੀ ਮਹੱਲਾ ਪੰਜਵਾਂ। ਬਾਹਰ ਰਾਖਿਓ ਹਿਰਦੈ ਸਮਾਲ ਘਰ ਆਏ ਗੋਵਿੰਦ ਲੈ ਨਾਲ। ਹਰ ਹਰ ਨਾਮ ਸੰਤਨ ਕੈ ਸੰਗ ਮਨ ਤਨ ਰਾਤਾ ਰਾਮ ਕੈ ਰੰਗ ਰਹਾਉ। ਗੁਰ ਪ੍ਰਸਾਦੀ ਸਾਗਰ ਦਰਿਆ ਜਨਮ ਜਨਮ ਕੇ ਕਿਲ ਬਿਗ ਸਭ ਹਰਿਆ। ਸੋਭਾ ਸੁਰਤ ਨਾਮ ਭਗਵੰਤ ਪੂਰੇ ਗੁਰ ਕਾ ਨਿਰਮਲ ਮੰਦ। ਚਰਨ ਕਮਲ ਹਿਰਦੇ ਮਹਿ ਜਾਪ ਨਾਨਕ ਭੇਖ ਜੀਵੈ ਪ੍ਰਤਾਪ। ਗੌੜੀ ਮਹੱਲਾ ਪੰਜਵਾਂ। ਤਨ ਇਹੋ ਥਾਨੁ ਗੋਬਿੰਦ ਗੁਣ ਗਾਏ ਕੁਸਲ ਖੇਮ ਪ੍ਰਭ ਆ ਬਸਾਇ ਰਹਾਉ। ਵਿਪਤ ਤਹਾਂ ਜਹਾਂ ਹਰ ਸਿਮਰਨ ਨਾਹੀ ਕੋੜ ਆਨੰਦ ਜੈ ਹਰ ਗੁਣ ਗਾਹੀ। ਹਰ ਬਿਸਰੀਐ ਦੁਖ ਰੋਗ ਕਣੇਰੇ ਪ੍ਰਭ ਸੇਵਾ ਜਮ ਲੱਗੈ ਨੇਰੇ। ਸੋ ਵਡ ਭਾਗੀ ਨੇ ਚਲ ਥਾਨ ਜਹ ਜਪਿਆ ਪ੍ਰਭ ਕੇਵਲ ਨਾਮ। ਜਹ ਜਾਈਐ ਤਹ ਨਾਲ ਮੇਰਾ ਸੁਆਮੀ ਨਾਨਕ ਕੋ ਮਿਲਿਆ ਅੰਤਰ ਜਾਮੇ। ਗੌੜੀ ਮਹੱਲਾ ਪੰਜਵਾਂ। ਜੋ ਪ੍ਰਾਣੀ ਗੋਵਿੰਦ ਧਿਆਵੈ ਪੜਿਆਣ ਪੜਿਆ ਪਰਮਗਤ ਪਾਵੈ। ਸਾਧੂ ਸੰਗ ਸਿਮਰ ਗੋਪਾਲੋ ਬਿਨ ਸੈ ਨਾਮ ਝੂਠਾ ਤਨ ਮਾਲ ਰਹਾਉ। ਰੂਪਵੰਤ ਸੋ ਚਤੁਰ ਸਿਆਣਾ ਜਿਨ ਜਨ ਮਾਨਿਆ ਪ੍ਰਭ ਕਾ ਪਾਣਾ। ਜਗ ਮੈਂ ਆਇਆ ਸੋ ਪ੍ਰਵਾਣ ਕਟ ਕਟ ਆਪਣਾ ਸੁਆਮੀ ਜਾਣ। ਕਹੋ ਨਾਨਕ ਜਾ ਕੇ ਪੂਰਨ ਭਾਗ ਹਰ ਚਰਣੀ ਤਾ ਕਮਲ ਲਾਗ। ਗੌੜੀ ਮਹੱਲਾ ਪੰਜਵਾਂ। ਹਰ ਕੇ ਦਾਸਿਓ ਸਾਖਤ ਨਹੀਂ ਸੰਗ ਉਹ ਬਿਖਈ ਉਸ ਰਾਮ ਕੋ ਰੰਗ ਰਹਾਓ। ਮਨ ਸਵਾਰੋ ਜੈਸੇ ਤੁਰੀ ਸਿਗਾਰੀ ਜੋ ਕਾ ਪੁਰਖ ਬਚਾਰੈ ਨਾਰੀ। ਬੈਲ ਗੋ ਨੇਤਰਾ ਭਾਈ ਦੁਹਾਵੈ ਗਊ ਚਰ ਸਿੰਘ ਪਾਛੈ ਪਾਵੈ। ਗਾਡਰ ਲੈ ਕਾਮ ਤੇਨ ਕਰ ਪੂਜੀ ਸੌਦੇ ਕੋ ਧਾਵੈ ਬਿਨ ਪੂੰਜੀ। ਨਾਨਕ ਰਾਮ ਨਾਮ ਜਪ ਚੀਤ ਸਿਮਰ ਸੁਆਮੀ ਅਰਸਾ ਮੀਤ। ਗੌੜੀ ਮਹੱਲਾ ਪੰਜਵਾਂ।
ਸਾਮਤ ਨਿਰਮਲ ਕਹੀਤ ਧੀਰ, ਰਾਮ ਰਸਾਇਣ ਪੀਵਤ ਬੀਰ। ਹਰ ਕੇ ਚਰਨ ਹਿਰਦੇ ਕਰ ਓਟ, ਜਨਮ ਮਰਨ ਤੇ ਹੋਵਦ ਛੋਟ ਰਹਾਉ। ਸੋ ਤਨ ਨਿਰਮਲ ਜਿਤ ਉਪਜੈ ਨਾ ਪਾਪ, ਰਾਮ ਰੰਗ ਨਿਰਮਲ ਪ੍ਰਤਾਪ। ਸਾਧ ਸੰਗ ਮਿਟ ਜਾਤ ਬੇਕਾਰ, ਸਭ ਤੇ ਊਚਾ ਇਹੋ ਉਪਕਾਰ। ਪ੍ਰੇਮ ਭਗਤ ਰਾਤੇ ਗੋਪਾਲ, ਨਾਨਕ ਜਾਚੈ ਸਾਦਰਵਾਲ। ਗੌੜੀ ਮਹੱਲਾ ਪੰਜਵਾਂ। ਐਸੀ ਪ੍ਰੀਤ ਗੋਬਿੰਦ ਸਿਉ ਲਾਗੀ, ਮੇਲ ਲਏ ਪੂਰਨ ਵਡਭਾਗੀ ਰਹਾਓ। ਪਰਤਾ ਪੇਖ ਬਿਕਸੈ ਜੋ ਨਾਰੀ, ਤੋ ਹਰ ਜਨ ਜੀਵੈ ਨਾਮ ਚਿਤਾਰੀ। ਪੂਤ ਪੇਖ ਜੋ ਜੀਵਤ ਮਾਤਾ, ਓਤ ਪੋਤ ਜਨ ਹਰਿ ਸਿਉ ਰਾਤਾ। ਲੋਭੀ ਅਨੰਦ ਕਰੈ ਪੇਖ ਧਨਾ, ਚਰਨ ਜਨ ਚਰਨ ਕਮਲ ਸਿਉ ਲਾਗੋ ਮਨਾ। ਬਿਸਰ ਨਹੀਂ ਇਕ ਤਿਲ ਦਾ ਤਾਰ, ਨਾਨਕ ਕੇ ਪ੍ਰਾਨ ਆਧਾਰ। ਗੌੜੀ ਮਹੱਲਾ ਪੰਜਵਾਂ। ਰਾਮ ਰਸਾਇਣ ਜੋ ਜਨ ਗੀਤੇ, ਚਰਨ ਕਮਲ ਪ੍ਰੇਮ ਭਗਤੀ ਬੀਦੇ ਰਹਾਉ। ਆਮਨ ਰਸਾ ਦੀਸੇ ਸਭ ਸਾਰ, ਨਾ ਬਿਨਾ ਨਿਹਫੁਲ ਸੰਸਾਰ। ਅੰਤ ਗੋਬਦੇ ਕਾਢੇ ਆਪ, ਗੁਣ ਗੋਬਿੰਦ ਅਚਰਜ ਪ੍ਰਤਾਪ। ਵਣ ਤ੍ਰਿਣ ਤ੍ਰਿਭਵਨ ਪੂਰਨ ਗੋਪਾਲ, ਬ੍ਰਹਮ ਪਸਾਰ ਜੀ ਸੰਗ ਦਿਆਲ। ਕਹੋ ਨਾਨਕ ਸਾਖਤ ਨਿਸਾਰ, ਮਾਨ ਲੇਹ ਜਿਸ ਸਿਰਜਨਹਾਰ। ਗੌੜੀ ਮਹੱਲਾ ਪੰਜਵਾਂ। ਨਿਤ ਪ੍ਰਤ ਨਾਵਣ ਰਾਮ ਸਰ ਕੀਜੈ, ਚੋਲ ਮਹਾਰਸ ਹਰਿ ਅੰਮ੍ਰਿਤ ਪੀਜੈ ਰਹਾਉ। ਨਿਰਮਲ ਉਦਕ ਗੋਬਿੰਦ ਕਾ ਨਾਮ, ਮਜਨ ਕਰਤ ਪੂਰਨ ਸਭ ਕਾਮ। ਸੰਤ ਸੰਗ ਤੈ ਗੋਸ਼ਟ ਹੋਏ, ਕੋਟ ਜਨਮ ਕੇ ਗਿਲ ਬਿਗ ਕੋਐ। ਸਿਮਰਹਿ ਸਾਧ ਕਰੇ ਆਨੰਦ, ਮੰਤਨ ਰਵਿਆ ਪਰਮਾਨੰਦ। ਜਿਸੇ ਪ੍ਰਾਪਤ ਹਰਿ ਚਰਨ ਨਿਧਾਨ, ਨਾਨਕ ਦਾਸ ਤਿਸੇ ਕੁਰਬਾਨ। ਗੌੜੀ ਮਹੱਲਾ ਪੰਜਵਾਂ। ਸੋ ਕਿਛ ਕਰ ਜਿਤ ਮੈਲ ਨ ਲਾਗੈ, ਹਰ ਕੀਰਤਨ ਮੈਂ ਇਹੋ ਮਨ ਜਾਗੈ ਰਹਾਉ। ਏਕੋ ਸਿਮਰਨ ਦੂਜਾ ਪਾਉ, ਸੰਧ ਸੰਗ ਜਪ ਕੇਵਲ ਨਾਉ। ਕਰਮ ਧਰਮ ਨੇਮ ਬ੍ਰਤ ਪੂਜਾ, ਪਾਰ ਬ੍ਰਹਮ ਬਿਨ ਜਾਨ ਦੂਜਾ। ਤਾਕੀ ਬੂਨ ਹੋਈ ਕਾਲ, ਜਾ ਕੀ ਪ੍ਰੀਤ ਆਪਣੇ ਪ੍ਰਭ ਨਾਲ। ਸੋ ਬੈਸਨੋ ਹੈ ਅਪਰੇ ਅਪਾਰ, ਕਹੋ ਨਾਨਕ ਜਿਨ ਤਜੇ ਬੇਕਾਰ। ਗੌੜੀ ਮਹੱਲਾ ਪੰਜਵਾਂ। ਜੀਵਤ ਛਾੜ ਜਾਹੇ ਦੇਵਾਨੇ, ਮੋਇਆ ਇਨ ਤੇ ਕੋ ਵਰਸਾਨੇ। ਸਿਮਰ ਗੋਬਿੰਦ ਮਨ ਤਨ ਤੋਂ ਲਿਖਿਆ, ਕਾਹੂ ਕਾਜ ਨਾ ਆਵਦ ਵਿਖਿਆ ਰਹਾਓ। ਵਿਖੈ ਠਗੌਰੀ ਜਿਨ ਜਨ, ਵਿਖੈ ਠਗੌਰੀ ਜਿਨ ਜਨ ਖਾਈ। ਤਾਕੀ ਤ੍ਰਿਸ਼ਨਾ ਕਬਹੂ ਨਾ ਜਾਈ, ਦਾਰਨ ਦੁਖ ਦੁਤਰ ਸੰਸਾਰ। ਰਾਮ ਨਾਮ ਬਿਨ ਕੈਸੇ ਉਤਰ ਸਪਾਰ। ਸਾਧ ਸੰਗ ਮਿਲ ਦੋਇ ਕੁਲ ਸਾਧ, ਰਾਮ ਨਾਮ ਨਾਨਕ ਆਰਾਧ। ਜਨਮ ਪਰਵਾਣ ਜਾ ਕੈ ਹਿਰਦੈ ਵਸੈ ਭਗਵਾਨ। ਕਹੋ ਨਾਨਕ ਸਈ ਜਨ ਪੂਰੇ, ਜਿਨ੍ਹਾਂ ਪ੍ਰਾਪਤ ਸਾਧੂ ਧੂਰੇ। ਗੌੜੀ ਮਹੱਲਾ ਪੰਜਵਾ। ਖਾਦਾ ਪੈਨ ਦਾ ਮੁਕਰ ਪਾਏ, ਤਿਸਨੋ ਜੋ ਹੈ ਦੂਤ ਧਰਮ ਰਾਏ। ਤਿਸੋਂ ਬੇਮੁਖ ਜਿਨ ਜੀਉ ਪਿੰਡ ਦੀਨਾ, ਕੋਟ ਜਨਮ ਭਰਮੈ ਬਹੁ ਜੂਨਾ ਰਹਾਉ। ਸਾਖਤ ਕੀ ਐਸੀ ਹੈ ਰੀਤ, ਜੋ ਕਿਛ ਕਰੈ ਸਗਲ ਬਪਰੀਤ। ਜੀਉ ਪ੍ਰਾਨ ਜਿਨ ਮਨ ਤਨ ਧਾਰਿਆ, ਸੋਈ ਠਾਕੁਰ ਮਨੋ ਵਿਸਾਰਿਆ। ਵਧੇ ਵਿਕਾਰ ਲਿਖੇ ਬਹੁ ਕਾਗਰ, ਨਾਨਕ ਉਦਰ ਕਿਰਪਾ ਸੁਖ ਸਾਗਰ। ਪਾਰ ਬ੍ਰਹਮ ਤੇਰੀ ਸਰਣਾਏ, ਬੰਧਨ ਕਾਟ ਤਰੈ ਹਰਿ ਨਾਏ ਰਹਾਉ ਦੂਜਾ। ਗੌੜੀ ਮਹੱਲਾ ਪੰਜਵਾ। ਆਪਣੇ ਲੋਭ ਕਾਉ ਕੀਨੋ ਮੀਤ, ਸਗਲ ਮਨੋਰਥ ਮੁਕਤ ਪਦ ਦੀਤ। ਐਸਾ ਮੀਤ ਕਰੋ ਸਭ ਕੋਏ, ਜਾਤੇ ਬਿਰਥਾ ਕੋਇ ਨ ਹੋਏ ਰਹਾਉ। ਆਪਣੇ ਸੁਆਏ ਹਿਰਦੈ ਲੈ ਧਾਰਿਆ, ਦੁਖ ਦਰਦ ਰੋਗ ਸਗਲ ਵਿਦਾਰਿਆ। ਰਸਨਾ ਗੀਧੀ ਬੋਲਤ ਰਾਮ, ਪੂਰਨ ਹੋਏ ਸਗਲੇ ਕਾਮ। ਅਨਕ ਬਾਰ ਨਾਨਕ ਬਲਿਹਾਰਾ, ਸਫਲ ਦਰਸ਼ਨ ਗੋਬਿੰਦ ਹਮਾਰਾ। ਗੌੜੀ ਮਹੱਲਾ ਪੰਜਵਾ। ਕੋਟ ਬਿਗਨੋ ਹਿਰੇ ਖਿਨ ਮਾਹੇ, ਹਰ ਹਰ ਕਥਾ ਸਾਧ ਸੰਗ ਸੁਨਾਹੇ। ਪੀਵਤ ਰਾਮ ਰਸ ਅੰਮ੍ਰਿਤ ਗੁਣ ਜਾਸੋ, ਜਪ ਹਰਿ ਚਰਨ ਮਿਟੀ ਖੁਦ ਤਾਸ ਰਹਾਉ। ਸਰਬ ਕਲਿਆਣ ਸੁਖ ਸਹਿ ਨਿਧਾਨ, ਜਾ ਕੈ ਹਿਰਦੈ ਵਸਹਿ ਭਗਵਾਨ।
ਔਖਦ ਮੰਤਰ ਤੰਤ ਸਵਸ਼ਾਰ ਕਰਨ ਹਰ ਹਿਰਦੈ ਮੈਂ ਧਾਰ। ਤਜ ਸਭ ਭਰਮ ਭਜਿਓ ਪਾਰ ਬ੍ਰਹਮ ਕਹੁ ਨਾਨਕ ਅਟਲਿਓ ਧਰਮ। ਗੌੜੀ ਮਹੱਲਾ ਪੰਜਵਾ। ਕਰ ਕਿਰਪਾ ਭੇਟੇ ਗੁਰ ਸੋਈ ਤਿਤ ਬਲ ਰੋਗ ਨ ਵਿਆਪੈ ਕੋਈ। ਰਾਮ ਰਮਣ ਧਰਨ ਪੈ ਸਾਗਰ ਸਰਣ ਸੂਰ ਫਾਰੇ ਜਮ ਕਾਗਰ ਰਹਾਉ। ਸਤਿਗੁਰ ਮੰਤਰ ਦਿਓ ਹਰਿ ਨਾਮ ਇਹ ਆਸਰ ਪੂਰਨ ਭਇ ਕਾਮ। ਜਪ ਤਪ ਸੰਜਮ ਪੂਰੀ ਵਡਿਆਈ ਗੁਰ ਕਿਰਪਾਲ ਹਰਿ ਭਇ ਸਹਾਈ। ਮਾਨ ਮੋਹ ਖੋਏ ਗੁਰ ਭਰਮ ਪੇਖ ਨਾਨਕ ਪਸਰੇ ਪਾਰ ਬ੍ਰਹਮ। ਗੌੜੀ ਮਹੱਲਾ ਪੰਜਵਾ। ਬਿਖੈ ਰਾਜ ਤੇ ਅੰਦਲਾ ਭਾਰੀ ਦੁਖ ਲਾਗੈ ਰਾਮ ਨਾਮ ਚਿਤਾਰੀ। ਤੇਰੇ ਦਾਸ ਕਉ ਤੂੰ ਹੀ ਵਡਿਆਈ ਮਾਇਆ ਮਗਨ ਨਰਕ ਲੈ ਜਾਈ ਰਹਾਉ। ਰੋਗ ਗ੍ਰਸਤ ਚਿਤਾਰੇ ਨਾਉ ਬਿਖਮਾਤੇ ਕਾ ਠੌਰਨ ਠਾਉ। ਚਰਨ ਕਮਲ ਸਿਉ ਲਾਗੀ ਪ੍ਰੀਤ ਆਨ ਸੁਖਾ ਨਹੀਂ ਆਵੈ ਚੀਤ। ਸਦਾ ਸਦਾ ਸਿਮਰੋ ਪ੍ਰਭ ਸੁਆਮੀ ਮਿਲ ਨਾਨਕ ਹਰਿ ਅੰਤਰ ਜਾਮੀ। ਗੌੜੀ ਮਹੱਲਾ ਪੰਜਵਾ। ਆਠ ਪੈਰ ਸੰਗੀ ਵਟਵਾਰੇ ਕਰ ਕਿਰਪਾ ਪ੍ਰਭ ਲੈ ਨਿਵਾਰੇ। ਐਸਾ ਹਰਿ ਰਸ ਰਮਉ ਸਭ ਕੋਏ ਸਰਵ ਕਲਾ ਪੂਰਨ ਪ੍ਰਭ ਸੋਏ ਰਹਾਉ। ਮਹਾ ਤਪਤ ਸਾਗਰ ਸੰਸਾਰ ਪ੍ਰਭ ਖਿੰਡ ਮੈਂ ਪਾਰੋ ਤਾਰਨਹਾਰ। ਅਨਕ ਬੰਧਨ ਤੋਰੇ ਨਹੀਂ ਜਾਏ ਸਿਮਰਤ ਨਾਮ ਮੁਕਤ ਫਲ ਪਾਹੇ। ਉਕਤ ਸਿਆਨ ਪੇਸਤੇ ਕਛ ਨਾਹੀ ਕਰ ਕਿਰਪਾ ਨਾਨਕ ਗੁਣ ਗਾਹੇ। ਗੌੜੀ ਮਹੱਲਾ ਪੰਜਵਾ। ਥਾਤੀ ਪਾਈ ਹਰ ਕੋ ਨਾਮ ਵਿਚਰ ਸੰਸਾਰ ਪੂਰਨ ਸਭ ਕਾਮ। ਬੜ ਭਾਗੀ ਹਰ ਕੀਰਤਨ ਗਾਈਐ ਪਾਰ ਬ੍ਰਹਮ ਤੂੰ ਦੇਹ ਤਪਾਈਐ ਰਹਾਉ। ਹਰ ਕੀ ਚਰਨ ਹਿਰਦੈ ਉਰ ਧਾਰੋ ਭਵ ਸਾਗਰ ਜੜ ਉਤਰਹਿ ਪਾਰੋ। ਸਾਧੂ ਸੰਗ ਕਰੋ ਸਭ ਕੋਏ ਸਦਾ ਕਲਿਆਣ ਫਿਰ ਦੁਖ ਨ ਹੋਏ। ਪ੍ਰੇਮ ਭਗਤ ਭਜ ਗੁਣੀ ਨਿਦਾਨ ਨਾਨਕ ਦਰਗਹਿ ਪਾਈਐ ਮਾਨ। ਗੌੜੀ ਮਹੱਲਾ ਪੰਜਵਾ। ਜਲ ਥਲ ਮਹੀਲ ਪੂਰਨ ਹਰ ਮੀਤ ਭ੍ਰਮ ਬਿਨ ਸੇ ਗਾਏ ਗੁਣ ਨੀਤ। ਉਡਿਤ ਸੋਭਤ ਹਰ ਸੰਗ ਪਹਰੂ ਆਉ ਜਾ ਕੈ ਸਿਮਰਨ ਜਮ ਨਹੀਂ ਡਰੁਆ ਰਾਉ। ਚਰਨ ਕਮਲ ਪ੍ਰਭ ਹਿਰਦੈ ਨਿਵਾਸ ਸਗਲ ਦੁਖ ਕਾ ਹੋਇਆ ਨਾਸ। ਆਸਾ ਮਾਣੋ ਤਾਨ ਧਨ ਏਕ ਸਾਚੇ ਸਾਕੀ ਮਨ ਮੈਂ ਟੇਕ। ਆਸਾ ਮਾਣੋ ਤਾਨ ਧਨ ਏਕ ਸਾਚੇ ਸਾਕੀ ਮਨ ਮੈਂ ਟੇਕ। ਮਾਂ ਗਰੀਬ ਜਨ ਸਾਧੂ ਅਨਾਥ ਨਾਨਕ ਪ੍ਰਭ ਰਾਖੇ ਦੇ ਹਾਥ। ਗੌੜੀ ਮਹੱਲਾ ਪੰਜਵਾ। ਹਰਿ ਹਰਿ ਨਾਮ ਮੱਜਨ ਕਰ ਸੂਚੇ ਕੋਟ ਗ੍ਰਹਣ ਪੁੰਨ ਫਲ ਮੂਚੇ ਰਹਾਉ। ਹਰਿ ਕੇ ਚਰਨ ਹਿਰਦੈ ਮੈਂ ਬਸੇ ਜਨਮ ਜਨਮ ਕੇ ਕਿਲ ਵਿਖ ਨਸੇ। ਸਾਧ ਸੰਗ ਕੀਰਤਨ ਫਲ ਪਾਇਆ ਜਮ ਕਾ ਮਾਰਗ ਦ੍ਰਿਸ਼ਟ ਨ ਆਇਆ। ਮਨ ਵਿੱਚ ਕ੍ਰਮ ਗੋਵਿੰਦ ਆਧਾਰ ਤਾਤੇ ਛੁਟਿਓ ਬਿਖ ਸੰਸਾਰ। ਕਰ ਕਿਰਪਾ ਪ੍ਰਭ ਦੀਨੋ ਆਪ ਕੀਨੋ ਆਪਣਾ ਨਾਨਕ ਜਪ ਜਪੇ ਹਰਿ ਜਪਣਾ। ਗੌੜੀ ਮਹੱਲਾ ਪੰਜਵਾ। ਪਉ ਸਰਣਾਈ ਜਿਨ ਹਰਿ ਜਾਤੇ ਮਨ ਤਨ ਸੀਤਲ ਚਰਨ ਹਰਿ ਰਾਤੇ। ਭੈ ਭੰਜਨ ਪ੍ਰਭ ਮਨ ਬਸਾਹੀ ਡਰਪਤ ਜਨਮ ਬਹੁਤ ਜਾਹੀ ਰਾਉ। ਜਾ ਕੈ ਹਿਰਦੈ ਵਸਿਓ ਹਰਿ ਨਾਮ ਸਗਲ ਮਨੋਰਥ ਤਾਕੇ ਪੂਰਨ ਕਾਮ। ਜਨਮ ਜਰਾ ਮਿਰਤ ਜਿਸ ਵਾਸ ਸੋ ਸਮਰਥ ਸਿਮਰ ਸਾਸ ਗਰਾਸ। ਮੀਤ ਸਾਜਨ ਸਖਾ ਪ੍ਰਭ ਏਕ ਨਾਮ ਸੁਆਮੀ ਕਾ ਨਾਨਕ ਟੇਕ। ਗੌੜੀ ਮਹੱਲਾ ਪੰਜਵਾ। ਵਾਰ ਰੱਖਿਓ ਹਿਰਦੈ ਸੰਭਾਲ ਕਰ ਆਏ ਗੋਬਿੰਦ ਲੈ ਨਾਲ। ਹਰਿ ਹਰਿ ਨਾਮ ਸੰਤਨ ਕੈ ਸੰਗ ਮਨ ਤਨ ਰਾਤਾ ਰਾਮ ਕੈ ਰੰਗ ਰਹਾਉ। ਗੁਰ ਪ੍ਰਸਾਦੀ ਸਾਗਰ ਤਰਿਆ ਜਨਮ ਜਨਮ ਕੇ ਕਿਲ ਵਿਖ ਸਵੇਰਿਆ। ਸੋਭਾ ਸੁਰਤ ਨਾਮ ਭਗਵੰਤ ਪੂਰੇ ਗੁਰ ਕਾ ਨਿਰਮਲ ਮੰਤ। ਚਰਨ ਕਮਲ ਹਿਰਦੈ ਮੈਂ ਜਾਪ ਨਾਨਕ ਪੇਖ ਜੀਵੈ ਪ੍ਰਤਾਪ। ਗੌੜੀ ਮਹੱਲਾ ਪੰਜਵਾ।
ਧਨ ਇਹੋ ਥਾਨ ਗੋਬਿੰਦ ਗੁਣ ਗਾਏ, ਕੁਸਲ ਖੇਮ ਪ੍ਰਭ ਆਪ ਵਸਾਇ ਰਹਾਉ। ਬਿਪਤ ਤਹਾਉ ਜਹਾਉ ਹਰ ਕੀਰਤਨ ਜਹਾਉ, ਹਰ ਸਿਮਰਨ ਨਾਹੀ ਕੋਟ ਆਨੰਦ ਜੈ ਹਰ ਗੁਣ ਗਾਈ। ਹਰ ਵਿਸਰਿਐ ਦੁਖ ਰੋਕ ਨੇਰੇ, ਪ੍ਰਭ ਸੇਵਾ ਜਮ ਲੱਗੈ ਨ ਨੇਰੇ। ਸੋ ਵੱਡ ਭਾਗੀ ਨਿਹਚਲ ਥਾਨ, ਜੈ ਜਪੀਐ ਪ੍ਰਭ ਕੇਵਲ ਨਾਮ। ਜੈ ਜਾਈਐ ਤੈ ਨਾਲ ਮੇਰਾ ਸੁਆਮੀ, ਨਾਨਕ ਕੋ ਮਿਲਿਆ ਅੰਤਰਜਾਮੀ। ਗੌੜੀ ਮਹੱਲਾ ਪੰਜਵਾ। ਜੋ ਪ੍ਰਾਣੀ ਗੋਬਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ। ਸਾਧੂ ਸੰਗ ਸਿਮਰ ਗੋਪਾਲ, ਬਿਨ ਨਾਵੈ ਝੂਠਾ ਧਨ ਮਾਲ ਰਹਾਉ। ਰੂਪ ਵੰਸੋ ਚਤੁਰ ਸਿਆਣਾ, ਜਿਨ ਜਨ ਮਾਨਿਆ ਪ੍ਰਭ ਕਾ ਭਾਣਾ। ਜਗ ਮੈਂ ਆਇਆ ਸੋ ਪਰਵਾਨ, ਘਟ ਘਟ ਆਪਣਾ ਸੁਆਮੀ ਜਾਨ। ਕਹੋ ਨਾਨਕੋ ਜਾ ਕੇ ਪੂਰਨ ਭਾਗ, ਹਰਿ ਚਰਣੀ ਤਾ ਕਾ ਮਨ ਲਾਗ। ਗੌੜੀ ਮਹੱਲਾ ਪੰਜਵਾ। ਹਰ ਕੇ ਦਾਸਿਓ ਸਾਖਤ ਨਹੀਂ ਸੰਗ, ਓ ਵਿਖਈ ਓਸ ਰਾਮ ਕੋ ਰੰਗ ਰਹਾਉ। ਮਨਾ ਸਵਾਰ ਜੈਸੇ ਤੁਰੀ ਸਿਗਾਰੀ, ਜਿਉ ਕਾ ਪੁਰਖ ਵਿਚਾਰੈ ਨਾਰੀ। ਬੈਲ ਕੋ ਨੇਤਰਾ ਪਾਏ ਦੁਹਾਵੈ, ਗਊ ਚਰ ਸਿੰਘ ਪਾਸ਼ੈ ਪਾਵੈ। ਗਾਡਰ ਲੈ ਕਾਮ ਧੇਨ ਕਰ ਪੂਜੀ, ਸਬਦੇ ਕੋ ਧਾਵੈ ਬਿਨ ਪੂੰਜੀ। ਨਾਨਕ ਰਾਮ ਨਾਮ ਜਪ ਚੀਤ, ਸਿਮਰ ਸੁਆਮੀ ਹਰ ਸਾਮੀਤ। ਗੌੜੀ ਮਹੱਲਾ ਪੰਜਵਾ। ਸਾਮਤ ਨਿਰਮਲ ਕਹੀਅਤ ਧੀਰ, ਰਾਮ ਰਸਾਇਨ ਪੀਵਤ ਬੀਰ। ਹਰ ਕੇ ਚਰਨ ਹਿਰਦੈ ਕਰ ਓਟ, ਜਨਮ ਮਰਨ ਤੇ ਹੋਵਤ ਛੋਟ ਰਹਾਉ। ਸੋ ਤਨ ਨਿਰਮਲੋ ਜਿਤ ਉਪਜੇ ਨਾ ਪਾਪ, ਰਾਮ ਰੰਗ ਨਿਰਮਲ ਪ੍ਰਤਾਪ। ਸਾਧ ਸੰਗ ਮਿਟ ਜਾਤ ਵਿਕਾਰ, ਸਭ ਤੇ ਊਚ ਇਹੋ ਉਪਕਾਰ। ਪ੍ਰੇਮ ਭਗਤ ਰਾਤੇ ਗੋਪਾਲ, ਨਾਨਕ ਜਾਚੈ ਸਾਧਰਵਾਲ। ਗੌੜੀ ਮਹੱਲਾ ਪੰਜਵਾ। ਐਸੀ ਪ੍ਰੀਤ ਗੋਵਿੰਦ ਸਿਉ ਲਾਗੀ, ਮੇਲ ਲਏ ਪੂਰਨ ਵਡ ਭਾਗੀ ਰਹਾਉ। ਭਰਤਾ ਵੇਖ ਵਿਖਸਿਓ ਜੋ ਨਾਰੀ, ਤਿਉ ਹਰ ਜਨ ਜੀਵੈ ਨਾਮ ਚਤਾਰੀ। ਪੂਤ ਪੇਖ ਜਿਉ ਜੀਵਤ ਮਾਤਾ, ਊਤ ਪੋਤ ਜਨ ਹਰ ਸਿਉ ਰਾਤਾ। ਲੋਭੀ ਆਨੰਦ ਕਰੈ ਵੇਖ ਤਨਾ, ਜਨੋ ਚਰਨ ਕਮਲ ਸਿਉ ਲਾਗੋ ਮਰਨਾ। ਵਿਸਰਨਾ ਇਕ ਤਿਲ ਦਾਤਾਰ, ਨਾਨਕ ਕੇ ਪ੍ਰਭ ਪ੍ਰਾਣ ਆਧਾਰ। ਗੌੜੀ ਮਹੱਲਾ ਪੰਜਵਾ। ਰਾਮ ਰਸਾਇਨ ਜੋ ਜਨ ਗੀਤੇ, ਚਰਨ ਕਮਲ ਪ੍ਰੇਮ ਭਗਤੀ ਬੀਤੇ ਰਹਾਉ। ਆਨ ਰਸਾ ਦੀਸੈ ਸਭ ਸ਼ਾਰ, ਨਾ ਬਿਨਾ ਨੇ ਫਲ ਸੰਸਾਰ। ਅੰਧਕੂਪ ਤੇ ਕਾਢੇ ਆਪ, ਗੁਣ ਗੋਬਿੰਦ ਅਚਰਜ ਪ੍ਰਤਾਪ। ਵਣ ਤ੍ਰਿਣੋ ਤ੍ਰਿਭਵਨ ਪੂਰਨ ਗੋਪਾਲ, ਬ੍ਰਹਮ ਪਸਾਰ ਜੀਉ ਸੰਗ ਦਇਆਲ। ਕਹੋ ਨਾਨਕ ਸਾਕਥ ਨਿਸਾਰ, ਮਾਨ ਲੇਤ ਜੇ ਸਿਰਜਨਹਾਰ। ਗੌੜੀ ਮਹੱਲਾ ਪੰਜਵਾ। ਨਿਤ ਪ੍ਰਤ ਨਾਵਣੋ ਰਾਮ ਸਰ ਕੀਜੈ, ਝੋਲ ਮਹਾਰਸੋ ਹਰਿ ਅੰਮ੍ਰਿਤ ਪੀਜੈ ਰਹਾਉ। ਨਿਰਮਲ ਉਦਕ ਗੋਬਿੰਦ ਕਾ ਨਾਮ, ਮੱਜਨ ਕਰਤ ਪੂਰਨ ਸਭ ਕਾਮ। ਸੰਤ ਸੰਗ ਤਾ ਗੋਸ਼ਟ ਹੋਏ, ਕੂਟ ਜਨਮ ਕੇ ਕਿਲ ਵਿਖ ਖੋਏ। ਸਿਮਰੈ ਸਾਧ ਕਰੈ ਆਨੰਦ, ਮਨ ਤਨ ਰਵਿਆ ਪਰਮਾਨੰਦ। ਜਿਸੈ ਪ੍ਰਾਪਤ ਹਰਿ ਚਰਨ ਨਿਧਾਨ, ਨਾਨਕ ਦਾਸ ਤਿਸਹਿ ਕੁਰਬਾਨ। ਗੌੜੀ ਮਹੱਲਾ ਪੰਜਵਾ। ਸੋ ਕਿਸ ਕਰੋ ਜਿਤ ਮੈਲ ਨ ਲਾਗੈ, ਹਰ ਕੀਰਤਨ ਮੈਂ ਇਹੋ ਮਨ ਜਾਗੈ ਰਹਾਉ। ਏਕੋ ਸਿਮਰਨ ਦੂਜਾ ਭਾਉ, ਸੰਤ ਸੰਗ ਜਬ ਕੇਵਲ ਨਾਉ। ਕਰਮ ਧਰਮ ਨੇਮ ਵਰਤ ਪੂਜਾ, ਪਾਰ ਬ੍ਰਹਮ ਬਿਨ ਜਾਣ ਨ ਦੂਜਾ। ਤਾਕੀ ਪੂਰਨ ਹੋਈ ਕਾਲ, ਜਾ ਕੀ ਪ੍ਰੀਤ ਆਪਣੇ ਪ੍ਰਭ ਨਾਲ। ਸੋ ਵੈਸਨੋ ਹੈ ਅਪਰਪਾਰ, ਕਹੋ ਨਾਨਕ ਜਿਨ ਤਜੇ ਵਿਕਾਰ। ਗੌੜੀ ਮਹੱਲਾ ਪੰਜਵਾ। ਜੀਵਤ ਛਾਡੋ ਜਾਹੇ ਦੇਵਾਨੇ, ਮੋਇਆ ਉਨ ਤੇ ਕੋ ਵਰਸਾਨੇ। ਸਿਮਰ ਗੋਵਿੰਦ ਮਨ ਤਨ ਤੁਰ ਲਿਖਿਆ, ਕਾਹੂ ਕਾਜ ਨ ਆਵਤ ਵਿਖਿਆ ਰਹਾਉ। ਬਿਖੈ ਠਗੌਰੀ ਜਿਨ ਜਿਨ ਖਾਈ, ਤਾਕੀ ਤ੍ਰਿਸ਼ਨਾ ਕਭੂ ਨ ਜਾਈ। ਦਾਰਣ ਦੁਖ ਦੁੱਤਰ ਸੰਸਾਰ, ਰਾਮ ਨਾਮ ਬਿਨ ਕੈਸੇ ਉਤਰ ਸਪਾਰ।
ਸਾਧ ਸੰਗ ਮਿਲ ਦੋਇ ਕੁਲ ਸਾਧ, ਰਾਮ ਨਾਮ ਨਾਨਕ ਆਰਾਧ। ਗੌੜੀ ਮਹੱਲਾ ਪੰਜਵਾ। ਗਰੀਬਾਂ ਉੱਪਰ ਜੇ ਖਿੰਜਾ ਦਾੜੀ, ਪਾਰ ਬ੍ਰਹਮ ਸਾਗਨ ਮਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕਉ ਰਾਖਣ ਹਾਰ ਰਹਾਉ। ਆਦਿ ਜੁਗਾਦਿ ਪ੍ਰਗਟ ਪ੍ਰਤਾਪ, ਨਿੰਦਕ ਮੋਹਾ ਉਪਜ ਵੱਡ ਤਾਪ। ਤਿਨ ਮਾਰਿਆ ਜੇ ਰਖੈ ਨ ਕੋਇ, ਆਗੇ ਪਾਛੈ ਮੰਦੀ ਸੋਏ। ਆਪਣੇ ਦਾਸ ਰਾਖੈ ਕੰਠ ਲਾਏ, ਸਰਨ ਨਾਨਕ ਹਰਿ ਨਾਮ ਧਿਆਏ। ਗੌੜੀ ਮਹੱਲਾ ਪੰਜਵਾ। ਮਹਿਜਰ ਝੂਠਾ ਕੀ ਤੋਨ ਆਪ, ਪਾਪੀ ਕੋ ਲਾਗਾ ਸੰਤਾਪ। ਜਿਸ ਸਾਈ ਗੋਵਿੰਦ ਮੇਰਾ, ਤਿਸ ਕਉ ਜਮ ਨਹੀਂ ਆਵੈ ਨੇਰਾ ਰਹਾਉ। ਸਾਚੀ ਦਰਗਹਿ ਬੋਲੇ ਕੂੜ, ਸਿਰ ਹਾਥ ਪਛੋੜੈ ਅੰਧਾ ਮੂੜ। ਰੋਗ ਵਿਆਪੇ ਕਰਦੇ ਪਾਪ, ਅਦਲੀ ਹੋਏ ਬੈਠਾ ਪ੍ਰਭ ਆਪ। ਆਪਨ ਕਮਾਇਆ ਆਪੇ ਬਾਧੇ, ਦਰਬ ਗਿਆ ਸਬਜੀ ਅਕੈ ਸਾਥੇ। ਨਾਨਕ ਸਰਨ ਪਰੇ ਦਰਬਾਰ, ਰਾਖੀ ਪੈਜ ਮੇਰਾ ਕਰਤਾਰ। ਗੌੜੀ ਮਹੱਲਾ ਪੰਜਵਾ। ਜਨ ਕੀ ਧੂਰ ਮਨ ਮੀਠ ਖਟਾਨੀ, ਪੂਰਵ ਕਰਮ ਲਿਖਿਆ ਦੁਰ ਪ੍ਰਾਨੀ ਰਹਾਉ। ਅਹ ਬੁੱਧ ਮਨ ਪੂਰ ਥਿਤਾਈ, ਸਾਧ ਧੂਰ ਕਰ ਸੁਧ ਮਨ ਜਾਈ। ਅਨਕ ਜਲਾ ਜੇ ਧੋਵੈ ਦੇਹੀ, ਮੈਲ ਨ ਉਤਰੈ ਸੁਧ ਨ ਤੇਹੀ। ਸਤਿਗੁਰ ਭੇਟਿਓ ਸਦਾ ਕਿਰਪਾਲ, ਹਰਿ ਸਿਮਰ ਸਿਮਰ ਕਾਟਿਆ ਭਉ ਕਾਲ। ਮੁਕਤ ਭੁਗਤ ਜੁਗਤ ਹਰਿ ਨਾਉ, ਪ੍ਰੇਮ ਭਗਤ ਨਾਨਕ ਗੁਣ ਗਾਉ। ਗੌੜੀ ਮਹੱਲਾ ਪੰਜਵਾ। ਜੀਵਨ ਪਦਵੀ ਹਰਿ ਕੇ ਦਾਸ, ਜਿਨ ਮਿਲਿਆ ਆਤਮ ਪ੍ਰਗਾਸ। ਹਰਿ ਕਾ ਸਿਮਰਨ ਸੁਨ ਮਨ ਕਾਨੀ, ਸੁਖ ਪਾਵੈ ਹਰਿ ਦੁਆਰ ਪ੍ਰਾਨੀ ਰਹਾਉ। ਆਠ ਪੈਰ ਧਿਆਈਐ ਗੋਪਾਲ, ਨਾਨਕ ਦਰਸ਼ਨ ਦੇਖ ਨਿਹਾਲ। ਗੌੜੀ ਮਹੱਲਾ ਪੰਜਵਾ। ਸ਼ਾਂਤ ਪਾਈ ਗੁਰ ਗੋਬਿੰਦ ਪਾਈ, ਤਾਪ ਪਾਪ ਬਿਨ ਸੇ ਮੇਰੇ ਭਾਈ ਰਹਾਉ। ਰਾਮ ਨਾਮ ਨਿਤ ਰਸਨ ਬਖਾਨ, ਬਿਨ ਸੈ ਰੋਗ ਭੈ ਕਲਿਆਣ। ਪਾਰ ਬ੍ਰਹਮ ਗੁਣ ਅਗਮ ਵਿਚਾਰ, ਸਾਧੂ ਸੰਗ ਮਹਿ ਨਿਸਤਾਰ। ਨਿਰਮਲ ਗੁਣ ਗਾਵੋ ਨਿਤ ਨੀਤ, ਗਈ ਬਿਆਦ ਉਬਰੇ ਜਨਵੀਤ। ਮਨ ਵਿੱਚ ਕ੍ਰਮ ਪ੍ਰਭ ਆਪਣਾ ਧਿਆਈ, ਨਾਨਕ ਦਾਸ ਤੇਰੀ ਸਰਣਾਈ। ਗੌੜੀ ਮਹੱਲਾ ਪੰਜਵਾ। ਨੇਤਰ ਪ੍ਰਗਾਸ ਕੀਆ ਗੁਰਦੇਵ, ਭਰਮ ਗਏ ਪੂਰਨ ਬਈ ਸੇਵ ਰਹਾਉ। ਸੀਤਲਾ ਤੇ ਰਖਿਆ ਬਿਹਾਰੀ, ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ। ਨਾਨਕ ਨਾਮ ਜਪੇ ਸੋ ਜੀਵੈ, ਸਾਧ ਸੰਗ ਹਰਿ ਅੰਮ੍ਰਿਤ ਪੀਵੈ। ਗੌੜੀ ਮਹੱਲਾ ਪੰਜਵਾ। ਤਨੋ ਮਸਤਕੋ ਤਨ ਤੇਰੇ ਨੇਤੋ, ਤਨੋ ਏ ਭਗਤ ਜਿਨ ਤੁਮ ਸੰਗ ਹੇਤੋ। ਨਾਮ ਬਿਨਾ ਕੈਸੇ ਸੁਖ ਲਈਐ, ਰਸਨਾ ਰਾਮ ਨਾਮ ਜਸ ਕਹੀਐ ਰਾਉ। ਤਿਨ ਉਪਰ ਜਾਈਐ ਕੁਰਬਾਨ, ਨਾਨਕ ਜਿਨੁ ਜਪਿਆ ਨਿਰਵਾਣ। ਗੌੜੀ ਮਹੱਲਾ ਪੰਜਵਾ। ਤੂੰ ਹੈ ਮਸਲਤ ਤੂੰ ਹੈ ਨਾਲ, ਤੂੰ ਹੈ ਰਾਖੈ ਸਾਰ ਸੰਭਾਲ। ਐਸਾ ਰਾਮ ਦੀਨ ਦੁਨੀ ਸਹਾਈ, ਦਾਸ ਕੀ ਪੈਜ ਰਖੈ ਮੇਰੇ ਭਾਈ ਰਹਾਉ। ਆਗੇ ਆਪ ਇਹੋ ਥਾਨ ਬਸ ਜਾਕੈ, ਆਠ ਪੈਰ ਮਨ ਹਰ ਕੋ ਜਾਪੈ। ਪੁੱਤ ਪਰਵਾਨ ਸੱਚ ਨਿਸ਼ਾਨ, ਜਾਕੋ ਆਪ ਕਰੈ ਫਰਮਾਨ। ਆਪੇ ਦਾਤਾ ਆਪ ਪ੍ਰਤਪਾਲ, ਨਿਤ ਨਿਤ ਨਾਨਕ ਰਾਮ ਸੰਭਾਲ। ਗੌੜੀ ਮਹੱਲਾ ਪੰਜਵਾ। ਸਤਿਗੁਰ ਪੂਰਾ ਭਇਆ ਕਿਰਪਾਲ, ਹਿਰਦੈ ਵਸਿਆ ਸਦਾ ਗੋਪਾਲ। ਰਾਮ ਰਵਤ ਸਦੀ ਸੁਖ ਪਾਇਆ, ਮਇਆ ਕਰੀ ਪੂਰਨ ਹਰਿ ਰਾਇਆ ਰਹਾਉ। ਕਹੋ ਨਾਨਕ ਜਾ ਕੇ ਪੂਰੇ ਭਾਗ, ਹਰਿ ਹਰਿ ਨਾਮ ਅਸਥਿਰ ਸੁਹਾਗ। ਗੌੜੀ ਮਹੱਲਾ ਪੰਜਵਾ। ਧੋਤੀ ਖੋਲ ਵਿਛਾਏ ਹੇਠ, ਗਰਤ ਵਾਂਗੂ ਲਾਹੇ ਪੇਟ। ਬਿਨ ਕਸਤੂਰੀ ਮੁਕਤ ਨ ਪਾਈਐ, ਮੁਕਤ ਪਦਾਰਥ ਨਾਮ ਧਿਆਈਐ ਰਹਾਉ। ਪੂਜਾ ਤਿਲਕ ਕਰਤ ਇਸ਼ਨਾਨਾ, ਛੁਰੀ ਕਾਢ ਲੇਵੈ ਹੱਥ ਦਾਨਾ। ਵੇਦ ਪੜੈ ਮੁਖ ਮੀਠੀ ਬਾਣੀ, ਜੀਆਂ ਕਹੁਤ ਨਾ ਸੰਗੈ ਪ੍ਰਾਣੀ।
ਕਹੁ ਨਾਨਕ ਜਿਸ ਕਿਰਪਾ ਧਾਰੈ ਹਿਰਦਾ ਸੁਧ ਬ੍ਰਹਮ ਵਿਚਾਰੈ। ਗੌੜੀ ਮਹੱਲਾ ਪੰਜਵਾ। ਤਿਰ ਕਰ ਵੈਸੋ ਹਰਿ ਜਨ ਪਿਆਰੇ ਸਤਿਗੁਰ ਤੁਮਰੇ ਕਾ ਸਵਾਰ ਰਹਾਓ। ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸਾਹ ਵਸ ਕਰ ਦੀਨੇ ਅੰਮ੍ਰਿਤ ਨਾਮ ਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ ਸਾਧ ਸੰਗਤ ਮਿਲ ਕੀ ਨਉ ਦਾਨ। ਸਰਣ ਪਰੇ ਪ੍ਰਭ ਅੰਤਰ ਜਾਮੀ ਨਾਨਕ ਓਟ ਪਕਰੀ ਪ੍ਰਭ ਸੁਆਮੀ। ਗੌੜੀ ਮਹੱਲਾ ਪੰਜਵਾ। ਹਰ ਸੰਗ ਰਾਤੇ ਭਾਏ ਨ ਜਲਾਏ ਹਰ ਸੰਗ ਰਾਤੇ ਮਾਇਆ ਨਹੀਂ ਛਲਾਏ। ਹਰ ਸੰਗ ਰਾਤੇ ਡੂਬੇ ਨਹੀਂ ਜਲਾਓ ਹਰ ਸੰਗ ਰਾਤੇ ਸੁਫਲ ਫਲਾ। ਸਭ ਭੈ ਮਿਟੈ ਤੁਮਾਰਾ ਨਾਏ ਭੇਟਤ ਸੰਗ ਹਰ ਹਰ ਗੁਣ ਗਾਏ ਰਹਾਓ। ਹਰ ਸੰਗ ਰਾਤੇ ਮਿਟੈ ਸਭ ਚਿੰਤਾ ਹਰ ਸਿਉ ਸੋ ਰਚੈ ਜਿਸ ਸਾਧ ਕਾ ਮੰਤਾ। ਹਰ ਸੰਗ ਰਾਤੇ ਜਮ ਕਈ ਨਹੀਂ ਤਰਾਸ ਹਰ ਸੰਗ ਰਾਤੇ ਪੂਰਨ ਆਸ। ਹਰ ਸੰਗ ਰਾਤੇ ਦੁਖ ਨ ਲਾਗੈ ਹਰ ਸੰਗ ਰਾਤਾ ਅੰਦਨ ਜਾਗੈ। ਹਰ ਸੰਗ ਰਾਤਾ ਸਹਿਜ ਕਰ ਵਸੈ ਹਰ ਸੰਗ ਰਾਤੇ ਭ੍ਰਮ ਪੁਨਸੈ। ਹਰ ਸੰਗ ਰਾਤੇ ਮਤ ਊਤਮ ਹੋਏ ਹਰ ਸੰਗ ਰਾਤੇ ਨਿਰਮਲ ਸੋਏ। ਕਹੁ ਨਾਨਕ ਤਿਨ ਕਉ ਬਲ ਜਾਈ ਜਿਨ ਕੋ ਪ੍ਰਭ ਮਿਰ ਬਿਸਰਤ ਨਾਹੀ। ਗੌੜੀ ਮਹੱਲਾ ਪੰਜਵਾ। ਉਦਮ ਕਰਤੋ ਸੀਤਲ ਮਨ ਭਾਏ ਮਾਰਗ ਚਲਤੋ ਸਗਲ ਦੁਖ ਗਏ। ਨਾਮ ਜਪਤ ਮਨ ਭਾਏ ਆਨੰਦ ਰਸ ਗਾਏ ਗੁਣ ਪਰਮਾਨੰਦ। ਖੇਮ ਪਿਆ ਕੁਸਲ ਕਰ ਆਏ ਭੇਟਤ ਸਾਧ ਸੰਗ ਗਈ ਬਲਾਏ ਰਹਾਓ। ਨੇਤਰ ਪਨੀਤੋ ਪੇਖਤ ਹੀ ਦਰਸੋ ਧਨ ਮਸਤਕ ਚਰਨ ਕਮਲ ਹੀ ਪਰਸੋ। ਗੋਬਿੰਦ ਕੀ ਟਹਿਲੋ ਸਫਲ ਏਕਾਇਆ ਸੰਤ ਪ੍ਰਸਾਦ ਪਰਮ ਪਦ ਪਾਇਆ। ਜਨ ਕੀ ਕੀਨੀ ਆਪ ਸਹਾਏ ਸੁਖ ਪਾਇਆ ਲਗਦਾ ਸਹਿ ਪਾਏ। ਆਪ ਗਾਇਆ ਤਾਂ ਆਪ ਹੈ ਭਏ ਕਿਰਪਾ ਨਿਧਾਨ ਕੀ ਸਰਣੀ ਪਏ। ਜੋ ਚਾਹਤ ਸੋਈ ਜਬ ਪਾਇਆ ਤਬ ਢੂੰਡੜ ਕਾਹੇ ਕੋ ਕਹਾਂ ਕੋ ਜਾਇਆ। ਅਸਤਰ ਪਏ ਵਸੇ ਸੁਖ ਆਸਨ ਗੁਰ ਪ੍ਰਸਾਦ ਨਾਨਕ ਸੁਖ ਬਾਸਨ। ਗੌੜੀ ਮਹੱਲਾ ਪੰਜਵਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਹਿਰਾਸ ਸਾਹਿਬ ਹਰ ਜੁਗ ਜੁਗ ਭਗਤ ਪਾਇਆ ਪੈਜ ਰਖਦਾ ਆਇਆ ਰਾਮ ਰਾਜੇ। ਹਰ ਨਾਖਸ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ। ਅਹੰਕਾਰੀਆਂ ਨਿੰਦਕਾ ਪਿੱਠ ਦੇ ਨਾਮਦੇਵ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ ਅੰਤ ਲੈ ਛਡਾਇਆ। ਇਕ ਓੰਕਾਰ ਸਤਿਗੁਰੂ ਪ੍ਰਸਾਦ। ਸ਼ਲੋਕ ਮਹੱਲਾ ਪਹਿਲਾ। ਦੁਖ ਦਾਰੂ ਸੁਖ ਰੋਗ ਪਿਆ ਜਾਂ ਸੁਖ ਤਾਮ ਨਾ ਹੋਈ। ਤੂੰ ਕਰਤਾ ਕਰੁਣਾ ਮੈਂ ਨਾਹੀ ਜਾਹਉ ਕਰੀ ਨਾ ਹੋਈ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ। ਲਖਿਆ ਰਹਾਉ ਜਾਤ ਮਹਿ ਜੋਤ ਜੋਤ ਮਹਿ ਜਾਤਾ ਕਲਕਲਾ ਭਰਪੂਰ ਰਹਿਆ। ਤੂੰ ਸੱਚਾ ਸਾਹਿਬ ਸਿਫਤ ਸਵਾਲਿਓ ਜਿਨ ਕੀਤੀ ਸੋ ਪਾਰ ਪਿਆ। ਕਹੋ ਨਾਨਕ ਕਰਤੇ ਕੀਆ ਬਾਤਾਂ ਜੋ ਕਿਛ ਕਰਨਾ ਸੋ ਕਰ ਰਹਿਆ। ਸੋ ਦਰ ਰਾਗ ਆਸਾ ਮਹਲਾ ਪਹਿਲਾ। ਇਕ ਓੰਕਾਰ ਸਤਿਗੁਰੂ ਪ੍ਰਸਾਦ। ਸੋ ਦਰ ਤੇਰਾ ਕੇਹਾ ਸੋ ਕਹਰ ਕੇਹਾ ਜਿਤ ਬਹਿ ਸਰਬ ਸਮਾਲੇ। ਵਾਜੇ ਤੇਰੇ ਨਾਦ ਅਨੇਕ ਅਸੰਖਾ ਕੇਤੇ ਤੇਰੇ ਵਾਵਣ ਹਾਰੇ। ਕੇਤੇ ਤੇਰੇ ਰਾਗ ਪਰੀ ਸਿਉ ਕਈਐ ਹੈ ਕੇਤੇ ਤੇਰੇ ਗਾਵਣ ਹਾਰੇ। ਗਾਵਨ ਤੁਧਨੋ ਪਵਨ ਪਾਣੀ ਵੈ ਸੰਤਰ ਗਾਵੈ ਰਾਜਾ ਧਰਮ ਦੁਆਰੇ। ਗਾਵਨ ਤੁਧਨੋ ਚਿਤ ਗੁਪਤ ਲਿਖ ਜਾਣਨ ਲਿਖ ਲਿਖ ਧਰਮ ਵਿਚਾਰੇ। ਗਾਵਨ ਤੁਧਨੋ ਈਸ਼ਰ ਬ੍ਰਹਮਾ ਦੇਵੀ ਸੋਂਤਰੇ ਸਦਾ ਸਵਾਰੇ। ਗਾਵਨ ਤੁਧਨੋ ਇੰਦਰ ਇੰਦਰਾਸਣ ਬੈਠੇ ਦੇਵਤਿਆਂ ਦਰਨਾਲੇ। ਗਾਵਨ ਤੁਧਨੋ ਸਿੱਧ ਸਮਾਧੀ ਅੰਦਰ। ਗਾਵਨ ਤੁਧਨੋ ਸਾਧ ਵਿਚਾਰੇ। ਗਾਵਨ ਤੁਧਨੋ ਜਤੀ ਸਤੀ ਸੰਤੋਖੀ। ਗਾਵਨ ਤੁਧਨੋ ਵੀਰ ਕਰਾਰੇ। ਗਾਵਨ ਤੁਧਨੋ ਪੰਡਤ ਪੜਨ ਰੱਖੀ ਸਰ ਜੁਗ ਜੁਗ ਵੇਦਾ ਨਾਲੇ।
ਗਾਵਨ ਤੁਧਨੋ ਮੋਹਣਿਆ ਮਨਮੋਹਨ ਸੁਰਗ ਮਚ ਪਿਆਲੇ। ਗਾਵਨ ਤੁਧਨੋ ਰਤਨ ਪਾਏ ਤੇਰੇ 68 ਤੀਰਥ ਨਾਲੇ। ਗਾਵਨ ਤੁਧਨੋ ਜੋਧ ਮਹਾਵਲ ਸੂਰਾ। ਗਾਵਨ ਤੁਧਨੋ ਖਾਣੀ ਚਾਰੇ। ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਤਾਰੇ। ਸਈ ਤੁਧਨੋ ਗਾਵਨ ਜੋ ਤੁਧ ਪਾਵਨ ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਤੁਧਨੋ ਗਾਵਨ ਸੇ ਮੈਂ ਚਿਤਨਾ ਆਵਨ ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸਚ ਸਾਹਿਬ ਸਾਚਾ ਸਾਚੀ ਨਾਈ। ਹੈ ਪੀ ਹੋਸੀ ਜਾਏ ਨਾ ਜਾਸੀ ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨੂ ਪਾਈ। ਕਰ ਕਰ ਦੇਖਿਆ ਕੀਤਾ ਆਪਣਾ ਜਿਉ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ ਫਿਰ ਹੁਕਮ ਨਾ ਕਰਨਾ ਜਾਈ। ਸੋ ਪਾਤਸ਼ਾਹ ਸਾ ਪਤ ਸਾਹਿਬ ਨਾਨਕ ਰਹਿਣ ਰਜਾਈ। ਆਸਾ ਮਹਲਾ ਪਹਿਲਾ। ਸੁਣ ਵੱਡਾ ਆਖੈ ਸਭ ਕੋਇ ਕੇਵੜ ਵੱਡਾ ਡੀਠਾ ਹੋਏ। ਕੀਮਤ ਪਾਏ ਨਾ ਕਹਿਆ ਜਾਏ ਕਹਿਣ ਵਾਲੇ ਤੇਰੇ ਰਹਿ ਸਮਾਏ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ। ਕੋਇ ਨਾ ਜਾਣ ਤੇਰਾ ਕੇਤਾ ਕੇਵੜ ਚੀਰਾ ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ। ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗੁਰਹਾਈ। ਕਹਿਣ ਨਾ ਜਾਈ ਤੇ ਤਿਲ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆ। ਸਿੱਧਾ ਪੁਰਖਾ ਕੀਆ ਵਡਿਆਈਆ। ਤੁਧ ਬਿਨ ਸਿਧੀ ਕਿਨੈ ਨਾ ਪਾਈਆ। ਕਰਮ ਮਿਲੈ ਨਾਹੀ ਠਾਕ ਰਹਾਈਆ। ਆਖਣ ਵਾਲਾ ਕਿਆ ਵਿਚਾਰਾ। ਸਿਫਤੀ ਭਰੇ ਤੇਰੇ ਭੰਡਾਰਾ। ਜਿਸ ਤੂ ਦੇਹ ਤਿਸੈ ਕਿਆ ਚਾਰਾ। ਨਾਨਕ ਸੱਚ ਸਵਾਰਨ ਹਾਰਾ। ਆਸਾ ਮਹਲਾ ਪਹਿਲਾ। ਆਖਾਂ ਜੀਵਾ ਵਿਸਰੈ ਮਰ ਜਾਓ। ਆਖਣ ਔਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੈ ਭੂਖ। ਉਤ ਭੂਖੈ ਖਾਏ ਚਲੀਐ ਹੈ ਦੁਖ। ਸੋ ਕਿਉ ਵਿਸਰੈ ਮੇਰੀ ਮਾਏ। ਸਾਚਾ ਸਾਹਿਬ ਸਾਚੈ ਨਾਇ ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ। ਆਖ ਥਕੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੇ ਆਖਣ ਪਾਹੇ। ਵੱਡਾ ਨਾ ਹੋਵੈ ਘਾਟ ਨਾ ਜਾਏ। ਨਾ ਉਹ ਮਰੈ ਨਾ ਹੋਵੈ ਸੋਗ। ਦੇਂਦਾ ਰਹਿ ਨਾ ਚੁਕੈ ਭੋਗ। ਗੁਣ ਇਹੋ ਹੋਰ ਨਾਹੀ ਕੋਇ। ਨਾ ਕੋ ਹੋਆ ਨਾ ਕੋ ਹੋਏ। ਜਿਵੜ ਆਪ ਤਿਵੜ ਤੇਰੀ ਦਾਤ। ਜਿਨ ਦਿਨ ਕਰਕੇ ਕੀਤੀ ਰਾਤ। ਖਸਮ ਵਿਸਾਰਹਿ ਤੇ ਕਮ ਜਾਤ। ਨਾਨਕ ਨਾਵੈ ਬਾਜ ਸਨਾਤ। ਰਾਗ ਗੁਜਰੀ ਮਹੱਲਾ ਚੌਥਾ। ਹਰ ਕੇ ਜਨ ਸਤਿਗੁਰ ਸਤਿਪੁਰਖਾ। ਬਿਨਉ ਕਰਮ ਗੁਰ ਪਾਸ। ਹਮ ਕੀਰੇ ਕਰਮ ਸਤਿਗੁਰ ਸਰਣਾਈ। ਕਰ ਦਇਆ ਨਾਮ ਪ੍ਰਗਾਸ। ਮੇਰੇ ਮੀਤ ਗੁਰ ਦੇ ਮੌਕਾ। ਰਾਮ ਨਾਮ ਪ੍ਰਗਾਸ। ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ। ਹਰ ਕੀਰਤ ਹਮਰੀ ਰਹਿ ਰਾਸ ਰਹਾਉ। ਹਰ ਜਨ ਕੇਵੜ ਭਾਗ ਵਡੇਰੇ। ਜਿਨ ਹਰ ਹਰ ਸਰਦਾ ਹਰ ਪਿਆਸ। ਹਰ ਹਰ ਨਾਮ ਮਿਲੈ ਤ੍ਰਿਪਤਾਸੈ। ਮਿਲ ਸੰਗਤ ਗੁਣ ਪ੍ਰਗਾਸ। ਜਿਨ ਹਰ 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 ਨਾਮ ਨਾ ਪਾਇਆ। ਤੇ ਭਾਗਹੀਣ ਜਮ ਪਾਸ। ਜੋ ਸਤਿਗੁਰ ਸਰਣ ਸੰਗਤ ਨਹੀਂ ਆਏ। ਤ੍ਰਿਗ ਜੀਵੇ ਤ੍ਰਿਗ ਜੀਵਾਸ। ਜਿਨ ਹਰ ਜਨ ਸਤਿਗੁਰ ਸੰਗਤ ਪਾਈ। ਤਿਨ ਤੁਰ ਮਸਤਕ ਲਿਖਿਆ ਲਿਖਾਸ। ਤਨ ਧਨ ਸਤ ਸੰਗਤ ਜਿਤ ਹਰ ਰਸ ਪਾਇਆ। ਮਿਲ ਜਨ ਨਾਨਕ ਨਾਮ ਪ੍ਰਗਾਸ। ਰਾਗ ਗੁਜਰੀ ਮਹੱਲਾ ਪੰਜਵਾਂ। ਕਾਹੇ ਰੇ ਮਨ ਚਿਤ ਵਹਿ ਉਦਮ। ਜਾਂ ਆਹਰ ਹਰ ਜੀਉ ਪਰਿਆ। ਸੈਲ ਪੱਥਰ ਮੈਂ ਜੰਤੂ ਪਾਏ। ਤਾਂ ਕਾਰਜ ਕਾਗੈ ਕਰ ਧਰਿਆ। ਮੇਰੇ ਮਾਧਵ ਜੀ ਸਤ ਸੰਗਤ ਮਿਲੇ ਸੋ ਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ। ਸੂਕੇ ਕਾਸ਼ਟ ਹਰਿਆ ਰਹਾਉ।
ਜਨਨ ਪਿਤਾ ਲੋਕ ਸਤਵੰਤਾ ਕੋਇ ਨਾ, ਕਿਸ ਕੀ ਧਰੇ ਆਸ ਸਿਰ ਜਗ ਸੰਬਾਹੇ, ਠਾਕੁਰ ਕਾਹੇ ਮਨ ਪਾਉ ਕਰਿਆ। ਊਡੇ ਊਡ ਆਵੈ ਸਹਿ ਕੋਸਾ, ਤਿਸ ਪਾਛੈ ਬਚਰੇ ਛਰਿਆ। ਤਿਨ ਕਉਣ ਖਿਲਾਵੈ ਕਉਣ ਚਗਾਵੈ, ਮਨ ਮਹਿ ਸਿਮਰਨ ਕਰਿਆ। ਸਭ ਨਿਧਾਨ ਦਸ ਅਸ਼ਟ ਸਿਧਾਨ, ਠਾਕੁਰ ਕਰ ਤਲ ਧਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨਾ ਪਾਰਾਵਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨਾ ਪਾਰਾਵਰਿਆ। ਰਾਗ ਆਸਾ ਮਹੱਲਾ ਚੌਥਾ। ਸੋ ਪੁਰਖ ਇਕ ਓੰਕਾਰ ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ, ਹਰ ਅਗਮਾਗਮ ਅਪਾਰਾ। ਸਭ ਧਿਆਵੈ ਸਭ ਧਿਆਵੈ ਤੁਧ ਜੀ, ਹਰ ਸੱਚੇ ਸਿਰਜਣਹਾਰਾ। ਸਭ ਜੀਅ ਤੁਮਾਰੇ ਜੀ, ਤੂੰ ਜੀਆਂ ਕਾ ਦਾਤਾਰਾ। ਹਰ ਧਿਆਵੋ ਸੰਤੋ ਜੀ, ਸਭ ਦੁਖ ਵਿਸਾਰਣਹਾਰਾ। ਹਰ ਆਪੇ ਠਾਕੁਰ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ। ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰ ਏਕੋ ਪੁਰਖ ਸਮਾਣਾ। ਇਕ ਦਾਤੇ ਇਕ ਭੇਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਤੂੰ ਆਪੇ ਦਾਤਾ ਆਪੇ ਬਹੁਤਾ ਜੀ, ਹਉ ਤੁਧ ਬਿਨ ਅਵਰ ਨਾ ਜਾਣਾ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ। ਜੋ ਸੇਵਹਿ ਜੋ ਸੇਵਹਿ ਤੁਧ ਜੀ, ਜਨ ਨਾਨਕ ਤਿਨ ਕੁਰਬਾਣਾ। ਹਰ ਧਿਆਵਹਿ ਹਰ ਧਿਆਵਹਿ ਤੁਧ ਜੀ, ਸੇ ਜਨ ਜੁਗ ਮਹਿ ਸੁਖ ਵਾਸੇ। ਸੇ ਮੁਕਤ ਪਏ ਜਿਨ ਹਰ ਧਿਆਇਆ ਜੀ, ਤਿਨ ਟੂਟੀ ਜਮ ਕੀ ਫਾਸੀ। ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਾਉ ਸਭ ਗਵਾਸੀ। ਜਿਨ ਸੇਵਿਆ ਮੇਰਾ ਹਰ ਜੀ, ਤੇ ਹਰ ਹਰ ਰੂਪ ਸਮਾਸੀ। ਸੇ ਤਨ ਜਿਨ ਹਰ ਧਿਆਇਆ ਜੀ, ਜਨ ਨਾਨਕ ਤਿਨ ਬਲ ਜਾਸੀ। ਤੇਰੀ ਭਗਤ ਪੰਡਾਲ ਜੀ, ਭਰੇ ਬੇਅੰਤ ਬੇਅੰਤਾ। ਤੇਰੇ ਭਗਤ ਸਲਾਹੰਤ ਜੀ, ਹਰ ਅਨਕ ਅਨੇਕ ਅਨੰਤਾ। ਤੇਰੀ ਅਨਕ ਕਰੈ ਹਰ ਪੂਜਾ ਜੀ, ਤਪ ਤਪਹਿ ਜਪੈ ਬੇਅੰਤਾ। ਤੇਰੇ ਅਨੇਕ ਪੜ੍ਹੈ ਬਹੁ ਸਿਮਰਤ ਸਾਸਤ ਜੀ, ਕਰ ਕਿਰਿਆ ਖਟ ਕਰਮ ਕਰੰਤਾ। ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵੈ ਮੇਰੇ ਹਰ ਭਗਵੰਤਾ। ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਝੇ ਵਡ ਅਵਰ ਨਾ ਕੋਈ। ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ, ਤੂੰ ਨਿਹਚਲ ਕਰਤਾ ਸੋਈ। ਤੁਧੇ ਆਪੇ ਭਾਵੈ ਸੋਈ ਵਰਤੈ ਜੀ, ਤੂੰ ਆਪੇ ਕਰਹਿ ਸੋ ਹੋਈ। ਤੁਧੇ ਆਪੇ ਸ੍ਰਿਸ਼ਟ ਸਭ ਉਪਾਈ ਜੀ, ਤੁਧੇ ਆਪੇ ਸਿਰਜ ਸਭ ਗੋਈ। ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ, ਜੋ ਸਭ ਸਹਿ ਕਾ ਜਾਣੋ। ਈ ਆਸਾ ਮਹੱਲਾ ਚੌਥਾ। ਤੂੰ ਕਰਤਾ ਸਚਿਆਰ ਮੈਂਡਾ ਸਾਈ, ਜੋ ਤਉ ਭਾਵੈ ਸੋਈ ਥੀਸੀ। ਜੋ ਤੂੰ ਦੇਹ ਸੋਈ ਹਉ ਪਾਈ ਰਹਾਉ। ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੋ ਕਿਰਪਾ ਕਰਹਿ ਤਿਨ ਨਾਮ ਰਤਨ ਪਾਇਆ। ਗੁਰਮੁਖ ਲਾਧਾ ਮਨ ਮੁਖ ਗਵਾਇਆ, ਤੁਧ ਆਪ ਵਿਛੋੜਿਆ ਆਪ ਮਿਲਾਇਆ। ਤੂੰ ਦਰਿਆਉ ਸਭ ਤੁਝ ਹੀ ਮਾਹੇ, ਤੁਝ ਬਿਨ ਦੂਜਾ ਕੋਈ ਨਾਹੇ। ਜੀਅ ਜੰਤ ਸਭ ਤੇਰਾ ਖੇਲ, ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ। ਜਿਸਨੋ ਤੂੰ ਜਾਣਾ ਹੈ ਸੋਈ ਜਨ ਜਾਣਾ, ਹਰ ਗੁਣ ਸਦ ਹੀ ਆਖ ਵਖਾਣਾ।
ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਿਜੇ ਹੀ ਹਰ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਵਰ ਨਾ ਕੋਇ। ਤੂੰ ਕਰ ਕਰ ਵੇਖੈ ਜਾਣੈ ਸੋਇ, ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਆਸਾ ਮਹੱਲਾ ਪਹਿਲਾ। ਤਿਤ ਸਰਵਰੜੈ ਪਹਿਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ। ਪੰਕਜੁ ਮੋਹ ਪਗਨੇ ਚਾਲੈ, ਹਮ ਦੇਖਾ ਤਹਿ ਡੂਬੀਅਲੇ। ਮਨ ਏਕ ਨ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ ਰਹਾਉ। ਨਾ ਹਉ ਜਤੀ ਸਤੀ ਨੇ ਪੜਿਆ, ਮੂਰਖ ਮੁਗਦਾ ਜਨਮ ਪਇਆ। ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵਿਸਰਿਆ। ਆਸਾ ਮਹੱਲਾ ਪੰਜਵਾ। ਭਈ ਪ੍ਰਾਪਤ ਮਾਨ ਖੁਦੇ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਪਾਹੁ ਜਲ ਤਰਨ ਕੈ, ਜਨਮ ਬਿਰਥਾ ਜਾਤਰੰਗ ਮਾਇਆ ਕੈ ਰਹਾਉ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸਾਰਣ ਪਰੇ ਕੀ ਰਾਖੋ ਸਰਮਾ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸਾਰਣ ਪਰੇ ਕੀ ਰਾਖੋ ਸਰਮਾ। ਇਕ ਓੰਕਾਰ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ ਕਬਿਓ ਵਾਚ ਬੇਨਤੀ ਚਾਉ ਪਈ। ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਤਬ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ। ਹਮਰੇ ਦੁਸ਼ਟ ਸਵੈ ਤੁਮ ਕਹਾਵੋ, ਆਫਾਤ ਦੇ ਮੋਹਿ ਬਚਾਵੋ। ਸੁਖੀ ਵਸੈ ਮੋਰੋ ਪਰਵਾਰਾ, ਸੇਵਕ ਸਿਖ ਸਵੈ ਕਰਤਾਰਾ। ਮੋਰ ਅੱਛਾ ਨਿਜ ਕਰਦੈ ਕਰਿਆ, ਸਭੈ ਰਨ ਕੋ ਆਸ ਸੰਗਰਿਆ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹਿ ਪਿਆਸਾ। ਤੁਮਹਿ ਛਾੜ ਕੋਈ ਅਵਰ ਨਾ ਤਿਹਾਉ, ਜੋ ਵਰ ਚਾਹੂੰ ਸੋ ਤੁਮ ਤੇ ਪਾਉ। ਸੇਵਕ ਸਿਖ ਹਮਾਰੇ ਤਾਰੀਐ, ਚੁਨ ਚੁਨ ਸਤਰ ਹਮਾਰੇ ਮਾਰੀਐ। ਆਪ ਹਾਥ ਮੁਝੇ ਉਬਰਿਆ, ਮਰਨ ਕਾਲ ਕਾ ਤਰਾਸ ਨਿਵਰਿਆ। ਹੋ ਜੋ ਸਦਾ ਹਮਾਰੇ ਪੱਛਾ, ਸ੍ਰੀ ਅਸਤੁ ਜੋ ਕਰਿਓ ਰੱਛਾ। ਰਾਖ ਲਿਓ ਮੋਹਿ ਰਾਖਨ ਹਾਰੇ, ਸਾਹਿਬ ਸੰਤ ਸਹਾਇ ਪਿਆਰੇ। दीन बंध दुष्टन के हंता, तुम हो पुरी चतुर्दश कंता। काल पाए ब्रह्मा अवतारा, काल पाए शिवजू अवतारा। काल पाए कर विष्णु प्रकाशा, सकल काल का किया तमाशा। जवन काल जोगी शिव कियो, वेदराज ब्रह्मा जू थियो। जवन काल सब लोक सवारा, नमस्कार है ताहे हमारा। जवन काल सब जगत बनायो, देव दैत जठन उपजायो। आदि अंत एक अवतारा, सोई गुरु समझियो हमारा। नमस्कार तिसी को हमारी, सकल प्रजा जिन्हें आप सवारी। शिवकन को सब गुण सुख दियो, सतरन को पलमो वध कियो। घाट घाट के अंतर की जानत, भले बुरे की पीर पछानत। चींटी ते कुंचर अस्थूला, सब पर कृपा दृष्ट कर फूला।
संतन दुख पाए ते दुखी, सुख पाए साधन के सुखी। एक एक की पीर पछाना, कट कट के पट पट की जाना। जब उद कर करा करतारा, प्रजा त्रहता देह अपारा। जब आक्रख कर तो कब हूँ, तुम मैं मिलत देह तर सब हूँ। जेते बदन सृष्ट सब तहारै, आप अपनी बूझ उचारै। तुम सब ही ते रहत निरालम, जानत वेद भेद अर्यालम। निरंकार निर्विकार निर्लंभ, आद अनील अनाद असंभ। ताका मूड़ उचारत भेदा, जाको पेहु न पावत वेदा। ताको कर पाहन अनुमानत, महामूढ़ कछ भेद न जानत। महादेव को कैत सदा शिव, निरंकार का चीनत न प्यो। आप आपनी बुध है जेती, वर्णत पहन पहन तो तेती। तुमरा लखा न जाए पसारा, कह विद सजा प्रथम संसारा। एक रूप अनूप स्वरूपा, रंग पयो राव कई पुपा। अंडज जे रज से तज कीने, उतुज खान बहुर रच देने। कहूँ फूल राजा है बैठा, कहूँ सिमट पे शंकर कैठा। सगरी सृष्ट दिखाए चंपाव, आज जुगा स्वरूप स्वयं पाव। अब रक्षा मेरी तुम करो, सिखो बार सिख संघरो। दुष्ट जिते उठवत उठ पाता, सकल मलेच्छ करो रण कहता। जे अस्तु तब सरणी परे, तिनके दुष्ट दुख तब मरे। पुरख जौन पग परे तिहारे, तिनके तुम संकट सब टारे। जो कल को इकबाल त्याय हैं, ताके काल निकट न्याय हैं। रक्षा होए ताहि सब काला, दोष्ट अरिष्ट टय तत्काला। कृपा दृष्टन जाय निहर हो, ताके ताप तनक में हर हो। रिद्ध सिद्ध कर्मों सब होई, दुष्ट इच्छा छुप सके न कोई। एक बार जिन तुम्हें संपारा, काल फास्ते ताहि उबारा। जिन्नर नाम तिहारो कहा, दारद दुष्ट दोख तेरा। खड़ग केत में शरण तिहारी, आप हाथ दे ले हो बारी। सर्व ठावर मोह सहाई, दुष्ट दोख ते ले हो बचाई। खड़ग केत में शरण तिहारी, आप हाथ दे ले हो बारी। सर्व ठावर मोह सहाई, दुष्ट दोख ते ले हो बचाई। सवैया पाए गए जब ते तुम रे, तब ते को आँख तरे नहीं आने। राम रहीम पुराण कुरान, अनेक कह मत एक न मान्यो। सिमृत शास्त्र वेद सब बहु भेद, कहें हम एक न जान्यो। श्री असपान कृपा तुमरी कर, मैं ना कहो सब तो हे बखान्यो। दोहरा सगल द्वार को छाड़ के, गयो तुहारो द्वार। बाहें गहे की लाज अस, गोविंद दास तुहार। सगल द्वार को छाड़ के, गयो तुहारो द्वार। बाहें गहे की लाज अस, गोविंद दास तुहार। राम कली महला तीजा, आनंद एक ओंकार। सतगुरु प्रसाद आनंद भया मेरी माए, सतगुरु मैं पाया। सतगुरु ता पाया सह सेती, मन वजियाँ वाधाइयाँ। राग रतन परिवार परियाँ, शब्द गाउन आइयाँ। शब्दोता गाओ हरि केरा, मन जिनी वसाया। कह नानक आनंद होआ, सतगुरु मैं पाया। ए मन मेरेया तू सदा रहो हर नाले।
ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ। ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ ਸਵਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਕਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸਾਨ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਇਟਾਹ, ਜਿਸ ਦੀਆਂ ਇਹ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ, ਸਭ ਤਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸਬਦ ਤਿਤ ਕਰ ਸੁਭਾਗੈ, ਕਰ ਸੁਭਾਗੈ ਸ਼ਬਦ ਵਾਜੇ। ਕਲਾ ਜਿਤ ਕਰ ਧਾਰੀਆ, ਪੰਚ ਦੋ ਤੁਧ ਵਸ ਕੀਤੇ। ਕਾਲ ਕੰਟਕ ਮਾਰਿਆ, ਧੁਰ ਕਰਮ ਪਾਇਆ। ਤੁਝ ਜਿਨ ਕਾ ਸੇ ਨਾਮ ਹਰ ਕੈ ਲਾਗੇ। ਕਹਿ ਨਾਨਕ ਤਹਿ ਸੁਖ ਹੋਆ, ਤਿਤ ਕਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਪਏ ਸਰਸੇ, ਪੂਰੇ ਗੁਰ ਤੇ ਜਾਣੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਮੁੰਦਾਵਣੀ ਮਹੱਲਾ ਪੰਜਵਾ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾकुर का पयो, जिसका सो से आधारो। जे को खावै जे को पुंचै, तिसका होए उधारो। ਇਹ ਵਸਤ ਤਜੀ ਨ ਜਾਈ, ਨਿਤ ਨਿਤ ਰਖੁਰ ਤਾਰੋ। ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਸ਼ਲੋਕ ਮਹੱਲਾ ਪੰਜਵਾ। ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕੀਤੋਈ। ਮੈਂ ਨਿਰਗੁਣ ਯਾਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਪੌੜੀ। ਤਿੱਥੈ ਤੂੰ ਸਮਰੱਥ, ਜਿੱਥੈ ਕੋਇ ਨਾਹੇ। ਉਥੈ ਤੇਰੀ ਰਖ, ਅਗਨੀ ਉਦਰ ਮਾਹੇ। ਸੁਣ ਕੈ ਜਮ ਕੇ ਦੂਤ ਨਾ ਇਤਰੈ ਛੱਡ ਜਾਹੇ। ਪਾਹੁ ਜਲ ਵਿਖਮ ਸਗਾਹ, ਗੁਰ ਸਬਦੀ ਪਾਰ ਪਾਹੇ। ਜਿਨ ਕਾ ਲੱਗੀ ਪਿਆਸ, ਅੰਮ੍ਰਿਤ ਸੇ ਖਾਹੇ। ਕਲ ਮੈਂ ਇਹੋ ਪੁੰਨ, ਗੁਣ ਗੋਬਿੰਦ ਗਾਹੇ। ਸਭ ਸੈਨੋ ਕਿਰਪਾਲ, ਸਮਾਲੇ ਸਾਹੇ ਸਾਹੇ। ਬਿਰਥਾ ਕੋਇ ਨਾ ਜਾਏ, ਜੇ ਆਵੈ ਤੁਧ ਆਹੇ। ਸ਼ਲੋਕ ਮਹੱਲਾ ਪੰਜਵਾ। ਅੰਤਰ ਗੁਰ ਆਰਾਧਨਾ, ਜੇਵਾ ਜਪ ਗੁਰ ਨਾਮ। ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਮ।
ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ। ਕਹੋ ਨਾਨਕ ਕਿਰਪਾ ਕਰੇ ਜਿਸਨੂੰ ਇਹ ਵਥ ਦੇ। ਜਗ ਮਹਿ ਉਤਮ ਕਾਢੀਐ ਵਿਰਲੇ ਕੇਈ ਕੇ। ਮਹੱਲਾ ਪੰਜਵਾਂ। ਰਖੇ ਰਖਣ ਹਾਰ ਆਪ ਉਬਾਰੈਨ। ਗੁਰ ਕੀ ਪੈਰੀ ਪਾਏ ਕਾਜ ਸਵਾਰੈਨ। ਹੋਆ ਆਪ ਦਇਆਲ ਮਨਹੁ ਨਾ ਵਿਸਾਰੈਨ। ਸਾਧ ਜਨਾ ਕੈ ਸੰਗ ਪਾਵ ਜਲ ਤਾਰੈਨ। ਸਾਕਤ ਨਿੰਦਕ ਦੁਸ਼ਟ ਖਿਨ ਮਾਹੇ ਬਿਦਾਰੈਨ। ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ। ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਏ। ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ। ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੁਬਾਰਕ ਤੇਰੇ ਤੁਮਰੀ ਕਿਰਪਾ ਮੈਂ ਸੂਖ ਕਨੇਰੇ। ਕੋਈ ਨ ਜਾਣੈ ਤੁਮਰਾ ਅੰਤ ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੈ ਸੂਤਰ ਧਾਰੀ। ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਾਤ ਮੇਤ ਤੁਮ ਹੀ ਜਾਣੀ। ਨਾਨਕ ਦਾਸ ਸਦਾ ਕੁਰਬਾਨੀ। ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰ ਗੋਬਿੰਦਨੋ ਸਿਮਰੋ ਸ੍ਰੀ ਹਰਿ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜੇ ਡਿਠਾ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਕਰਨਉ ਨਿਧਿ ਆਵੇ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਕਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ ਚੌਂ ਸਾਹਿਬਜ਼ਾਦਿਆਂ 40 ਮੁਕਤਿਆਂ ਹਚੀਆਂ ਜਪੀਆਂ ਤਪੀਆਂ। ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ। ਦੇਖ ਚਲਾਈ ਤੇ ਗਵਾਹੀ ਦੇਖ ਕੇ ਅੰਡਿਠ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ। ਬੰਦ ਬੰਦ ਕਟਵਾਏ। ਖੋਪਰੀਆਂ ਲੋਹਾਈਆਂ ਚੜਖੜੀਆਂ ਤੇ ਚੜੇ ਤਨ ਆਰਿਆਂ ਨਾਲ ਚਰਵਾਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਚਿਆ ਰਹਿਤ। ਦੇਗ ਤੇਗ ਫਤਿਹ ਬਿਰਦ ਕੀ ਪੈਂਜ ਪੰਥ ਕੀ ਜੀ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਸਾਹ ਦਾਨ ਭਰੋਸਾ ਦਾਨ। ਦਾਨਾ ਸਿਰ ਦਾਨ ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ। ਚੌਂਕੀਆਂ ਝੰਡੇ ਬੁੰਗੇ ਜੁਗੋ ਜੋਗਿਆ ਟਲ। ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ। ਮਤ ਪਾਦੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ।
ਆਪਣੇ ਪੰਥ ਦੇ ਸਦਾ ਸਹਾਈ ਦਤਾਰ ਪਿਤਾ ਜੀਓ, ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਜੀ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸਤਿਗੁਰੂ ਜੀਓ, ਆਪ ਜੀ ਦੇ ਚਰਨ ਕਮਲਾਂ ਅੰਦਰ ਅਰਦਾਸ ਬੇਨਤੀ ਹੈ ਜੀ। ਆਪ ਜੀ ਦੇ ਹਜੂਰ ਸ਼ਾਮਾਂ ਦੇ ਟਾਈਮ ਸੋਦਾਰ ਰਹਿਰਾਸ ਸਾਹਿਬ ਦੇ ਪਾਠ ਕੀਤੇ ਗਏ, ਬਾਣੀ ਪੜ੍ਹਦਿਆਂ ਸੇਵਾ ਕਰਦਿਆਂ ਆਪ ਜੀ ਦੇ ਚਰਨ ਪਰਸਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ, ਅੱਗੇ ਤੋਂ ਸਮਤ ਬਖਸ਼ਿਸ਼ ਕਰਨੀ, ਸਰਬੱਤ ਸੰਗਤ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨੀਆਂ, ਕਦਮ ਕਦਮ ਲੇਖੇ ਲਾਉਣੇ, ਆਪਣੇ ਦਰੋਂ ਘਰੋਂ ਗੁਰਸਿੱਖੀ ਵਾਲਾ ਜੀਵਨ ਬਖਸ਼ ਕੇ ਨਿਹਾਲ ਕਰਨਾ ਜੀ। ਘਰ ਪਰਿਵਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਸਰਬੱਤ ਸੰਗਤ ਦੀਆਂ ਤਿਲ ਫੁੱਲ ਪਟਾਵਾਂ ਦਰ ਤੇ ਪ੍ਰਵਾਨ ਕਰਨੀਆਂ, ਕਾਰੋਬਾਰਾਂ ਵਿੱਚ ਵਾਧੇ ਕਰਨੇ, ਕਿਰਤ ਕਮਾਈਆਂ ਵਿੱਚ ਬਰਕਤਾਂ ਪਾਉਣੀਆਂ, ਸਰਬੱਤ ਨੂੰ ਦੇ ਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ, ਸ਼ੁਭ ਭਾਵਨਾਵਾਂ ਪੂਰਨ ਕਰਨੀਆਂ ਜੀ। ਕਰੋ ਕਿਰਪਾ ਆਪ ਜੀ ਦੇ ਹਜੂਰ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਦਰ ਤੇ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰੋ ਜੀ। ਜੋ ਛਕੇ ਆਪ ਜੀ ਦਾ ਪਵਿੱਤਰ ਨਾਮ ਜਪੇ। ਪਾਤਸ਼ਾਹ ਜੀਓ, ਆਪ ਜੀ ਦੇ ਦਰ ਘਰ ਦੇ ਸੇਵਕ ਕਰਨ ਦੀਪ ਸਿੰਘ ਦੀ ਦੇਹ ਰੋਗਤਾ ਤੰਦਰੁਸਤੀ ਵਾਸਤੇ ਅਰਦਾਸ ਬੇਨਤੀ ਹੈ ਜੀ। ਸੇਵਕਾਂ ਦੇ ਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ, ਸ਼ੁਭ ਭਾਵਨਾਵਾਂ ਪੂਰਨ ਕਰਨੀਆਂ। ਪਾਤਸ਼ਾਹ ਜੀਓ, ਨਗਰ ਕੀਰਤਨ ਦੇ ਸਮਾਗਮਾਂ ਨੂੰ ਮੁੱਖ ਰੱਖਦਿਆਂ ਹੋਇਆਂ ਸ਼ਾਮਾਂ ਦੇ ਦੀਵਾਨ ਸਜਾਏ ਰਜਾ ਰਹੇ ਹਨ। ਆਪ ਜੀ ਕਿਰਪਾ ਕਰੋ, ਰਹਿਮਤ ਕਰੋ, ਦੀਵਾਨ ਆਰੰਭ ਕਰਨ ਦੀ ਆਗਿਆ ਬਖਸ਼ਿਸ਼ ਕਰੋ ਜੀ। ਇਲਾਹੀ ਅਤੇ ਦਰਗਾਹੀ ਫਰਮਾਨ ਹੁਕਮਨਾਮੇ ਸੁਣਾ ਕੇ ਨਿਹਾਲ ਕਰੋ ਅਤੇ ਹੁਕਮਨਾਮੇ ਤੇ ਚੱਲਣ ਦੀ ਸਮਰੱਥਾ ਬਖਸ਼ਿਸ਼ ਕਰੋ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤੇ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਆਕਾਲ ਕੀ, ਤਬੈ ਚਲਾਇਓ। ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲਬੋ ਚਾਹੇ, ਖੋਜ ਸ਼ਬਦ ਮੈਂ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ। ਵਾਰ ਹੋਏ ਸਾ ਮਿਲੇਂਗੇ, ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਤਰੇ। ਜੋ ਸ਼ਰਦਾ ਕਰ ਸੇਵੰਦੇ, ਗੁਰ ਪਾਰੇ ਉਤਾਰਨ। ਖੰਡਾ ਜਾਂ ਕੇ ਹਾਥ ਮੈਂ, ਕਲਗੀ ਸੋ ਹੈ। ਸੋ ਹਮਰੀ ਰਖਿਆ ਕਰੇ, ਗੁਰ ਕਲਗੀ ਧਾਰ ਜਗ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਮ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰ ਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ।
ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾ। ਰਸਨਾ ਗੁਣ ਗੋਪਾਲ ਨਿਧ ਗਾਇਣ, ਸ਼ਾਂਤ ਸਹਿਜ ਰਹਿਸ ਮਨ ਉਪਜਿਓ। ਸਗਲੇ ਦੁਖ ਪਲਾਇਣ, ਰਸਨਾ ਗੁਣ ਗੋਪਾਲ ਨਿਧ ਗਾਇਣ। ਸ਼ਾਂਤ ਸਹਿਜ ਰਹਿਸ ਮਨ ਉਪਜਿਓ। ਸਗਲੇ ਦੁਖ ਪਲਾਇਣ ਰਹਾਉ। ਜੋ ਮੰਗਹਿ ਸੋਈ ਸੋਈ ਪਾਵਹਿ, ਸੇਵ ਹਰਿ ਕੇ ਚਰਨ ਰਸਾਇਣ। ਜਨਮ ਮਰਨ ਦੋਹੁ ਤੇ ਛੁਟੈ, ਭਾਉ ਜਲ ਜਗਤ ਤਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਵਿੰਦ ਪਰਾਇਣ। ਅਬਿਨਾਸੀ ਖੇਮ ਚਾਹੈ ਜੇ ਨਾਨਕ, ਸਦਾ ਸਿਮਰ ਨਾਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਵਿੰਦ ਪਰਾਇਣ। ਅਬਿਨਾਸੀ ਖੇਮ ਚਾਹੈ ਜੇ ਨਾਨਕ, ਸਦਾ ਸਿਮਰ ਨਾਰਾਇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਚਵਰ ਛਤਰ ਤਖਤ ਦੇ ਮਾਲਕ ਸਾਹਿਬੇ ਕਮਾਲ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਵਿੱਤਰ ਨਿੱਘੀ ਗੋਦ ਦੇ ਵਿੱਚ ਅੱਜ ਸੰਧਿਆ ਦੇ ਦੀਵਾਨਾਂ ਦੇ ਵਿੱਚ ਹਾਜ਼ਰੀ ਭਰ ਰਹੇ ਗੁਰੂ ਸਵਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਾਕ ਕਿਰਪਾ ਸਦਕਾ 44ਵੇਂ ਮਹਾਨ ਨਗਰ ਕੀਰਤਨ ਨੂੰ ਮੁੱਖ ਰੱਖਦੇ ਹੋਏ ਜੋ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਦੇ ਪ੍ਰਵਾਹ ਚੱਲ ਰਹੇ ਨੇ, ਉਹਨਾਂ ਦੇ ਵਿੱਚ ਅੱਜ ਸਵੇਰੇ 8 ਅਖੰਡ ਪਾਠ ਸਾਹਿਬ ਆਰੰਭ ਹੋਏ ਸਨ, ਜਿਨ੍ਹਾਂ ਦੇ ਭੋਗ ਮੰਗਲਵਾਰ ਸਵੇਰੇ 9 ਵਜੇ ਪਾਏ ਜਾਣਗੇ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਪਰਿਵਾਰਾਂ ਸਮੇਤ ਇਹਨਾਂ ਸਾਰੇ ਚੱਲ ਰਹੇ ਪ੍ਰੋਗਰਾਮਾਂ ਦੇ ਵਿੱਚ ਆਪਣੇ ਪਰਿਵਾਰਾਂ ਸਮੇਤ ਹਾਜ਼ਰੀ ਭਰ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਅੱਜ ਦੇ ਦੀਵਾਨ ਦੀ ਸ਼ੁਰੂਆਤ ਕਰਦੇ ਸਭ ਤੋਂ ਪਹਿਲਾਂ ਅਰਦਾਸ ਬੇਨਤੀ ਕਰਦਾ ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਉਮੇਸ਼ ਸਿੰਘ ਜੀ, ਉਹਨਾਂ ਦਾ ਜਥਾ 5:05 ਤੱਕ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਉਣਗੇ। ਉਸ ਉਪਰੰਤ ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਬਿਕਰਮ ਸਿੰਘ ਜੀ ਤੇ ਉਹਨਾਂ ਦਾ ਜਥਾ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਉਣਗੇ। ਸੋ ਇੱਕ ਬੇਨਤੀ ਆਪ ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ, ਗੁਰੂ ਘਰ ਦੇ ਮੁੱਖ ਦੁਆਰ ਦੇ ਉੱਤੇ ਜੋ ਲਾਇਬ੍ਰੇਰੀ ਸਥਾਪਿਤ ਕੀਤੀ ਗਈ ਹੈ, ਉਹ ਸੰਗਤਾਂ ਦੀ ਮੰਗ ਹੈ ਕਿ ਉਹ ਹਰ ਰੋਜ਼ ਖੋਲ੍ਹੀ ਜਾਵੇ। ਸੋ ਉਸ ਨੂੰ ਮੁੱਖ ਰੱਖਦੇ ਹੋਏ ਹਰ ਰੋਜ਼ 4:30 ਤੋਂ ਲੈ ਕੇ 5:30 ਤੱਕ ਲਾਇਬ੍ਰੇਰੀ ਦਾ ਸਮਾਂ ਸ਼ੁਰੂ ਕੀਤਾ ਗਿਆ ਹੈ। ਸੋ ਆਪ ਸੰਗਤਾਂ ਨੇ ਜਿਨ੍ਹਾਂ ਨੇ ਵੀ ਗੁਟਕਾ ਸਾਹਿਬ ਜਾਂ ਗੁਰਬਾਣੀ ਦੀਆਂ ਪੋਥੀਆਂ ਲੈਣੀਆਂ ਹੋਣ ਜਾਂ ਧਾਰਮਿਕ ਪੁਸਤਕਾਂ ਲੈਣੀਆਂ ਹੋਣ, ਤੁਸੀਂ ਇਸ ਸਮੇਂ ਦੇ ਉੱਤੇ ਆ ਕੇ ਲਾਇਬ੍ਰੇਰੀ ਤੋਂ ਲੈ ਸਕਦੇ ਹੋ। ਨਾਲ ਹੀ ਸਾਨੂੰ ਵਲੰਟੀਅਰਾਂ ਦੀ ਵੀ ਲੋੜ ਹੈ, ਕਿਉਂਕਿ ਹਰ ਰੋਜ਼ ਲਾਇਬ੍ਰੇਰੀ ਖੁੱਲ੍ਹਣੀ ਹੈ। ਕੋਈ ਵੀ ਵੀਰ ਭੈਣ ਕਿਸੇ ਵੀ ਦਿਨ ਜੇ 1 ਘੰਟੇ ਦੀ ਸੇਵਾ ਨਿਭਾਉਣੀ ਚਾਹੁੰਦੇ ਆ ਤਾਂ ਬੇਨਤੀ ਕਰਦੇ ਹਾਂ ਕਿ ਸਾਡੇ ਨਾਲ ਸੰਪਰਕ ਕਰੋ ਜੀ। ਆਓ ਜਥੇ ਦੇ ਪਾਸੋਂ ਸ਼ਬਦ ਕੀਰਤਨ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ
ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੇ ਨਿਦਾਨਾ, ਤੁਮਰੇ ਮਹਿਮਾ ਬਰਨ ਨਾ ਸਾਕੋ। ਤੂੰ ਠਾਕੁਰ ਊਚ ਭਗਵਾਨਾ। ਤਨਾਸਰੀ ਮਹਿਲਾ ਪਹਿਲਾ। ਆਰਤੀ ਕੋ ਅੰਕਾਰ ਸਤਿਗੁਰ ਪਰਸਾਦ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨ। ਤਾਰਕਾ ਮੰਡਲ ਜਨਕ ਮੋਤੀ। ਧੂਪ ਮਲਵਾਨ ਪਾਵਨ ਚਾਬੁਰੋ ਕਰੇ। ਸਗਲ ਬਨ ਰਾਏ ਤੁਲੰਤ ਜੋਤੀ। ਕੈਸੇ ਆਰਤੀ ਹੋਈ ਭਵ ਖੰਡਨਾ ਤੇਰੀ ਆਰਤੀ। ਅਨਹਤਾ ਸਬਦ ਵਾਜੰਤ ਬੇਰੀ। ਸੈਸ ਤਵ ਨੈਨ ਨਨ ਨੈਨ ਹੈ ਤੋਹੇ ਕੋ। ਸਹਸ ਮੂਰਤ ਨਾਨਾ ਏਕ ਤੋਹੀ। ਸੈਸ ਪਦ ਬਿਮਲ ਨਨ ਏਕ ਪਦ ਗੰਧ। ਸੈਸ ਤਵ ਗੰਧ ਏਵ ਚਲਤ ਮੋਹੇ। ਸਭ ਮੈਂ ਜੋਤ ਜੋਤ ਹੈ ਸੋਏ ਤਿਸਕੈ। ਚਾਨਣ ਸਭ ਮੈਂ ਚਾਨਣ ਹੋਵੇ। ਗੁਰ ਸਾਖੀ ਜੋਤ ਪ੍ਰਗਟ ਹੋਏ। ਜੋ ਤਿਸ ਭਾਵੈ ਸੋ ਆਰਤੀ ਹੋਈ। ਹਰ ਚਰਨ ਕਮਲ ਮਕਰੰਦ ਲੋਭਿਤ ਮਨ। ਅਨ ਦਿਨੋ ਮੋਹੇ ਆਈ ਪਿਆਸ। ਕਿਰਪਾ ਜਲ ਦੇ ਨਾਨਕ ਸਾਰ। ਹੋਏ ਜਾਤੇ ਤੇਰਾ ਨਾਮ ਵਾਸਾ। ਨਾਮ ਤੇਰੋ ਆਰਤੀ ਮਜਨ ਮੁਰਾਰੇ। ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ ਤੇਰੋ ਆਸਨੋ ਨਾਮ ਤੇਰੋ ਉਰਸਾ। ਨਾਮ ਤੇਰਾ ਕੇਸਰ ਲੈ ਚਿਟਕਾਰੇ। ਨਾਮ ਤੇਰਾ ਅੰਬੁਲਾ ਨਾਮ ਤੇਰੋ ਚੰਦਨਾ। ਘਸ ਜਪੇ ਨਾਮ ਲੈ ਤੁਝੈ ਕੁਚਾਰੇ। ਨਾਮ ਤੇਰਾ ਦੀਵਾ ਨਾਮ ਤੇਰੋ ਬਾਤੀ। ਨਾਮ ਤੇਰੋ ਤੇਲ ਲੈ ਮਾਹੀ ਸਾਰੇ। ਨਾਮ ਤੇਰੇ ਕੀ ਜੋਤ ਲਗਾਈ। भयो ਜਿਆਰੋ ਭਵਨ ਸਗਲਾਰੀ। ਨਾਮ ਤੇਰੋ ਤਾਗਾ ਨਾਮ ਫੁੱਲ ਮਾਲਾ। ਬਾਰ 18 ਸਗਲ ਝੂਠਾਰੇ। ਤੇਰੋ ਕੀਆ ਤੁਝੈ ਕਿਆ ਅਰਗ। ਨਾਮ ਤੇਰਾ ਤੂੰ ਚਵਰ ਡੋਲਾਰੇ। 10 8 68 ਚਾਰੇ ਖਾਣੀ। यह बर्तन है सगल संसारे। कह रविदास नाम तेरो आरती। सतनाम है हर भोग तुआरे। धूप दीप ग्रंथ साज आरती। वार न जाऊं कमलापति। मंगला हर मंगला। मंगल राजा राम राय। उत्तम दियरा निर्मल बाकी। तो ही
नंदन मूरत बहतार गोबिंदे सैन भाने भज परमानंदे। सुन संध्या तेरी देव दिवाकर अदपत आद समाई। सिद्ध समाद अंत नहीं पाया लाग रहे सरनाई। ले हो आरती हो पुरख निरंजन सतगुर पूजियो भाई। ठांडा ब्रह्मा निगम विचार अलख न लखिया जाई। तत तेल नाम किया बाती दीपक दे उजियारा। ज्योत लाए जगदेश जगाए बूझे बोझनहारा। पंचे शब्द अनाद आजे संगे सारंग पानी। कबीर दास तेरी आरती कीनी निरंकार निर्वाणी। गोपाल तेरा आरता गोपाल तेरा आरता। जो जन तुमरे भगत करण थे तिनके काज सवारता। दाल सीधा मांगो घियो हमरा खुशी करे जियो। पनिया छाधन का अनाज मंगो सब्जी का। गौ भैंस मंगो लावेरी एक ताजन तुले चंगेरी। करके गेहन चंगी जन धन ना लेवै मंगी। गोपाल तेरा आरता गोपाल तेरा आरता। होके भगत न कीजै यह माला अपनी लीजै। ओ मांगो संतन रे नाम मैं नाही किसी का देना। कैसे बने तुम संगे अपना देहो तले हो मंगे। दो सिर मांगो चूना पाओ घियो संग लूना। हर सिर मांगो दाले मोको दोनों वक्त जीवाली। काट मंगो चौपाई सिर हरना अवर तुलाई। ऊपर को मांगो खिंदा तेरे भगत करे जन खिंदा। मैं नाही किता लब एक नाम तेरा मैं पाऊं। कह कबीर मन मानिया तो हर जानिया। सवैया याते प्रसन्न भये हैं महादेवन के तप में सुख पाए। यज्ञ कर एक वेद रर बहुताप हर मिल ध्यान लगावे। झालर ताल मृदंग उपंग प्रभाव लिए सुर साज मिला। किन्नर गंधर्व गान कर गन जछ अपक्षर निरत दिखावे। संकान की धुन घंटन की कर फूलन की बरखा बरखा। आरती कोट करे सुर सुंदर पेख पुरंदर के बल जावे। दानद दक्षिण देके प्रदक्षिण बालों में कुमकुम अच्छा दिलावे। होत कुलाहल देवपुरी मिल देवान के कुल मंगल गावे। हे राव हे सस हे करुणानिध मेरी अब बिनती सुन लीजै। और न मांगत हो तुम ते कछ चाहत हो चित में सोई कीजै। शास्त्रान स्यों अत हिरण भीतर जोज मारो
रास पान कृपा तुमरी कर मैं ना कहूँ सब तोहे बखान मैं ना कहूँ सब तोहे बखान। दोहरा सकल द्वार को छाड़ के गयो तुहारो द्वार बाएं गहे की लाज यस गोविंद दास तुहार ऐसे जन प्रताप ते दे बल बड़ो परता तीन लोक जय जय कर रर नाम सत जा चतारे चक्रवर्ती चतारे चक्रवर्ती स्वयं भाव सुभंग सर्वदास जगते कालं परनासी दयालं स्वरूपे सदायंग संगी अभंगं विभूते। हर का नाम ना जपस गवारा क्या सोचें बारंबारा। हर का नाम ना जपस गवारा क्या सोचें बारंबारा। हर का नाम ना जपस गवारा क्या सोचें बारंबारा। हर का नाम ना जपस गवारा क्या सोचें बारंबारा। क्या पढ़िए क्या गुनिए क्या वेद पुराना सुनिए। क्या पढ़िए क्या गुनिए क्या वेद पुराना सुनिए। पढ़े सुने क्या होई जो सहज ना मिले ओ सोई जो सहज ना मिले ओ सोई जो सहज ना मिले ओ सोई। हर का नाम ना जपस गवारा क्या सोचे बारंबारा। हर का नाम ना जपस गवारा क्या सोचे बारंबारा। अंधियारे दीपक चाहिए एक वस्तु अगोचर लइए।
ਅੰਧਿਆਰੇ ਦੀਪਕ ਚਾਈਐ ਇੱਕ ਵਸਤ ਆਗੋਚਰ ਲਈਐ ਵਸਤ ਆਗੋਚਰ ਪਾਈ ਘਟ ਦੀਪਕ ਰਹਾ ਸਮਾਏ ਵਸਤ ਆਗੋਚਰ ਪਾਈ ਘਟ ਦੀਪਕ ਰਹਾ ਸਮਾਈ ਘਟ ਦੀਪਕ ਰਹਾ ਸਮਾਈ ਘਟ ਦੀਪਕ ਰਹਾ ਸਮਾਈ ਹਰ ਕਾ ਨਾਮ ਨਾ ਜਪਸ ਗਵਾਰਾ ਕਿਆ ਸੋਚੈ ਬਾਰੰਬਾਰ ਹਰ ਕਾ ਨਾਮ ਨਾ ਜਪਸ ਗਵਾਰਾ ਕਿਆ ਸੋਚੈ ਬਾਰੰਬਾਰ कह कबीर अब जानिया जब जानिया तो मन मानिया मन माने लोग न पति जय ना पति जय तो क्या की जय कह कबीर अब जानिया जब जानिया तो मन मानिया मन माने लोग न पति जय ना पति जय तो क्या की जय ना पति जय तो क्या की जय ना पति जय तो क्या की ना पति जय तो क्या की जय हर का नाम ना जपस गवारा क्या सोचै बारंबार हर का नाम ना जपस गवारा क्या सोचै बारंबार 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 हर का नाम ना जपस गवारा क्या सोचै बारंबार हर का नाम ना जपस गवारा क्या सोचै बारंबार क्या सोचै बारंबार आओ गुरु साध संगत इतने को हाजरी प्रवान करना ਕੀਰਤਨ ਕਰਦਿਆਂ ਬਾਣੀ ਪੜ੍ਹਦਿਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ ਸਾਧ ਸੰਗਤ ਬਖਸ਼ਣਹਾਰ ਹੈ ਬਖਸ਼ ਲੈਣਾ ਬੁਲਾਓ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਪਰਮੇਸ਼ ਸਿੰਘ ਜੀ ਉਹਨਾਂ ਜਥੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਅੰਮ੍ਰਿਤ ਬਾਣੀ ਕੀਰਤਨ ਸਰਵਣ ਕਰਾਇਆ। ਆਓ ਦਾਸ ਬੇਨਤੀ ਕਰਦਾ ਭਾਈ ਸਾਹਿਬ ਭਾਈ ਬਿਕਰਮ ਸਿੰਘ ਜੀ, ਉਹਨਾਂ ਦਾ ਜਥਾ 6:30 ਤੱਕ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਉਣਗੇ। ਉਸ ਉਪਰੰਤ ਗੁਰੂ ਘਰ ਦੇ ਹੈੱਡ ਗ੍ਰੰਥੀ ਸਾਹਿਬ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਆਪ ਸੰਗਤਾਂ ਨੂੰ ਕਥਾ ਸਰਵਣ ਕਰਾਉਣਗੇ। ਉਸ ਉਪਰੰਤ ਆਪ ਸਾਰੀਆਂ ਸੰਗਤਾਂ ਦੇ ਸੱਦੇ ਦੇ ਉੱਤੇ ਜੋ ਸਾਡੇ ਕੋਲ ਪੰਥ ਨੇ ਮਹਾਨ ਕੀਰਤਨੀਏ ਭਾਈ ਸਾਹਿਬ ਭਾਈ ਸਿਮਰਜੀਤ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ ਅਤੇ ਢਾਡੀ ਭਾਈ ਸੁਖਵਿੰਦਰ ਸਿੰਘ ਜੀ ਅਨਮੋਲ ਜੋ ਪਹੁੰਚੇ ਹੋਏ ਹਨ, ਉਹ ਵੀ ਹਾਜ਼ਰੀਆਂ ਲਵਾਉਣਗੇ। ਸੋ ਆਓ ਭਾਈ ਸਾਹਿਬ ਭਾਈ ਬਿਕਰਮ ਸਿੰਘ ਤੇ ਉਹਨਾਂ ਦੇ ਜਥੇ ਦੇ ਪਾਸੋਂ ਸ਼ਬਦ ਕੀਰਤਨ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀਓ ਜੀਓ ਤੁਧ ਬਾਜ ਪਿਆਰੇ ਕੇਵ ਰਹਾ ਸਾ ਵਡਿਆਈ ਦੇ ਜਿਤ ਨਾਮ ਤੇਰੇ ਲਾਗ ਰਹਾ ਜਿਤ ਨਾਮ ਤੇਰੇ ਲਾਗ ਰਹਾ। जीव डरत है अपना कैस्यों करी पुकार। जीव डरत है अपना कैस्यों करी पुकार। दुख विसारण सेवया सदा सदा दाता। साहिब मेरा नित नवा साहिब मेरा नित नवा सदा सदा दातार सदा सदा दातार। जित नाम तेरे लाग रहा जित नाम तेरे लाग
ਤੁਧ ਬਾਜ ਪਿਆਰੇ ਕੇਵ ਰਹਾ, ਤੁਧ ਬਾਜ ਪਿਆਰੇ ਕੇਵ ਰਹਾ, ਸਭ ਵਡਿਆਈ ਦੇ ਜਿਤ ਨਾਮ ਤੇਰੇ ਲਾਗ ਰਹਾ, ਲਾਗ ਰਹਾ। ਜਿਤ ਨਾਮ ਤੇਰੇ ਲਾਗ ਰਹਾ, ਦੂਜਾ ਨਹੀਂ ਕੋਏ, ਕੋਏ ਦੂਜਾ ਨਹੀਂ ਕੋਏ, जिस आगे प्यारे जाए कहाँ, जिस आगे प्यारे जाए कहाँ, जित नाम तेरे लाग रहा, लाग रहा, जित नाम तेरे लाग रहा। ਅਨ ਦਿਨ ਸਾਹਿਬ ਸੇਵੀਐ, ਅੰਤ ਛਡਾਏ ਸੋਏ। ਸੁਣ ਸੁਣ ਮੇਰੀ ਕਾਮਣੀ, ਪਾਰ ਉਤਾਰਾ ਹੋਏ। ਅਨ ਦਿਨ ਸਾਹਿਬ ਸੇਵੀਐ, ਅੰਤ ਛਡਾਏ ਸੋਏ। ਸੁਣ ਸੁਣ ਮੇਰੀ ਕਾਮਣੀ, ਪਾਰ ਉਤਾਰਾ ਹੋਏ। ਦਇਆਲ ਤੇਰੇ ਨਾਮ ਤਰਾ, ਨਾਮ ਤਰਾ, ਦਇਆਲ ਤੇਰੇ ਨਾਮ ਤਰਾ, ਸਦ ਕੁਰਬਾਨੇ ਜਾਓ, ਸਦ ਕੁਰਬਾਨੇ ਜਾਓ, ਜਿਤ ਨਾਮ ਤੇਰੇ ਲਾਗ ਰਹਾ, ਲਾਗ ਰਹਾ, ਜਿਤ ਨਾਮ ਤੇਰੇ ਲਾਗ ਰਹਾ। ਤੁਧ ਬਾਜ ਪਿਆਰੇ ਕੇਵ ਰਹਾ, ਤੁਧ ਬਾਜ ਪਿਆਰੇ ਕੇਵ ਰਹਾ, ਸਾ ਵਡਿਆਈ ਦੇ ਜਿਤ ਨਾਮ ਤੇਰੇ ਲਾਗ ਰਹਾ, ਲਾਗ ਰਹਾ, ਜਿਤ ਨਾਮ ਤੇਰੇ ਲਾਗ ਰਹਾ। सर्वं साचा एक है, दूजा नहीं कोई। ताकि सेवा सो करे, जाको नदर करे। सेवी साहिब अपना अवर ना जाचो कोए, नानक ताका दास है, बिंद बिंद चुक चुक होए। सा
साहेब तेरे नाम विटो साहेब तेरे नाम विटो बिंद बिंद चुख चुख होए तुद बाज प्यारे केव रहा तुद बाज प्यारे केव रहा सावटियाई दे जित नाम तेरे लाग रहा सेवी साहिब अपना अवर ना जाचो कोए नानक ताका दास है बिंद बिंद चुक चुक होए साहिब तेरे नाम विटो साहिब तेरे नाम विटो हो बिंद बिंद चुक चुक होए बिंद बिंद चुक चुक होए जित नाम तेरे लाग रहा जित नाम तेरे लाग रहा तुद बाज प्यारे केव रहा तुद बाज प्यारे केव रहा सावड़ियाई दे जित नाम तेरे लाग रहा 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 बाबीहा प्रियो प्रियो करे चिम चिम वरसे अमृत धारा अमृत धारा अमृत धारा बबिहा प्रियो प्रियो करे जल निध प्रेम प्यार जल निध प्रेम प्यार बबिहा प्रियो प्रियो करे बबिहा प्रियो प्रियो करे प्रियो प्रियो करे
निध प्रेम प्यार, जल निध प्रेम प्यार, जल निध प्रेम प्यार। बबीहा प्यो प्यो करे, बबीहा प्यो प्यो करे। गुर मिले शीतल जल पाया, गुर मिले शीतल जल पाया। सब दुख निवारण हार, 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 सब दुख निवारण हार। बबीहा प्यो प्यो करे, बबीहा प्यो प्यो करे, प्यो प्यो करे, प्यो प्यो करे, प्यो प्यो करे, प्यो प्यो करे। जल निध प्रेम प्यार, जल निध प्रेम प्यार, जल निध प्रेम प्यार, जल निध प्रेम प्यार। तिस चूके सहज उपजे, तिस चूके सहज उपजे। चुके कूक पुकार, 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 चुके कूक पुकार। बबीहा प्यो प्यो करे, बबीहा प्यो प्यो करे, प्यो प्यो करे, प्यो प्यो करे, प्यो प्यो करे, प्यो प्यो करे। जल निध प्रेम प्यार, जल निध प्रेम प्यार,
नानक गुरमुख शांत होए। गुरमुख शांत होए। नाम रखो अवतार, तिस चुके सहज उपजे। चुके नानक गुरमुख शांत होए। नानक गुरमुख शांत होए। नाम रखो धार, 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 नाम रखो बबीहा प्रो प्रो करे। बबीहा प्रो प्रो करे। प्रो प्रो करे। प्रो प्रो करे। प्रो प्रो करे। जल निध प्रेम प्यार, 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 जल निध प्रेम प्यार। बबीहा प्रो प्रो करे। बबीहा प्रो प्रो करे। प्रो प्रो करे। प्रो प्रो करे। जल निध प्रेम प्यार, जल निध प्रेम प्यार, जल निध प्रेम प्यार, जल निध प्रेम प्यार। ਬਾਣੀ ਪੜ੍ਹਦਿਆਂ ਕੀਰਤਨ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਨਾਪ ਸਮੂਹ ਸੰਗਤ ਬਖਸ਼ਣੇ ਯੋਗੋ ਬਖਸ਼ ਲੈਣਾ। ਐਨੀ ਕੀ ਕੀਰਤਨ ਦੀ ਹਾਜ਼ਰੀ ਪ੍ਰਵਾਨ ਕਰਨੀ। ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਬੀਹਾ ਪ੍ਰਿਓ ਪ੍ਰਿਓ ਕਰੇ, ਜਲ ਨਿਧ ਪ੍ਰੇਮ ਪਿਆਰ। ਬਹੁਤ ਰਸਪਨਾ ਕੀਰਤਨ ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਬਿਕਰਮ ਸਿੰਘ ਜੀ ਉਹਨਾਂ ਦਾ ਜਥਾ ਆਪ ਸੰਤਾਂ ਨੂੰ ਸਰਵਣ ਕਰਾ ਰਹੇ ਸੀ। ਸਮੂਹ ਸੰਤਾਂ ਵੱਲੋਂ ਜਥੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਓ ਦਾਸ ਬੇਨਤੀ ਕਰਦਾ ਗੁਰੂ ਘਰ ਦੇ ਹੈੱਡ ਗ੍ਰੰਥੀ ਸਾਹਿਬ ਭਾਈ ਰਣਜੀਤ ਸਿੰਘ ਜੀ 6:45 ਤੱਕ ਆਪ ਸੰਤਾਂ ਨੂੰ ਸ਼ਬਦ ਵਿਚਾਰ ਕਥਾ ਸਰਵਣ ਕਰਾਉਣਗੇ। ਉਸ ਉਪਰੰਤ
ਭਾਈ ਸਾਹਿਬ ਭਾਈ ਸਿਮਰਜੀਤ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ ਤੇ ਉਹਨਾਂ ਦਾ ਜਥਾ ਆਪ ਸੰਤਾਂ ਨੂੰ ਸ਼ਬਦੀ ਕੀਰਤਨ ਸਰਵਣ ਕਰਾਉਣਗੇ। ਆਓ ਭਾਈ ਸਾਹਿਬ ਦੇ ਪਾਸੋਂ ਕਥਾ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀਓ, ਹਿਤ ਮਾਰਗ ਚੱਲੇ ਭਾਈੜੇ, ਗੁਰ ਕਹੈ ਸੁਕਾਰ ਕਮਾਏ ਜੀਓ। ਤਿਆਗੈ ਮਨ ਕੀ ਮਤੜੀ, ਵਿਸਾਰੇ ਦੂਜਾ ਭਾਉ ਜੀਓ। ਹਿਉ ਪਾਵੇ ਹਰ ਦਰ ਸਾਵੜਾ, ਨਹਿ ਲੱਗੈ ਤਤੀ ਵਾਓ ਜੀਓ। ਹਿਉ ਪਾਵੈ ਹਰ ਦਰ ਸਾਵੜਾ, ਨਹਿ ਲੱਗੈ ਤਤੀ ਵਾਓ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਿਸ਼ਾਲ, ਬਰਦੋ ਆਲਮ ਸ਼ਾਹ ਵਾਲੀਏ ਕੁਲ ਆਲਮ। ਬਾਣੀ ਗੁਰੂ ਗੁਰੂ ਹੈ ਬਾਣੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰਮੁਖ ਪਿਆਰੇ ਸਤ ਸੰਗੀ ਜਣੋ, ਵਡਭਾਗੇ ਹਾਂ ਸ਼ਾਮਾਂ ਵੇਲੇ ਦੇ ਦੀਵਾਨਾਂ ਦੀਆਂ ਹਾਜ਼ਰੀਆਂ ਭਰ ਰਹੇ ਹਾਂ। ਗੁਰੂ ਦੇ ਕੋਲ ਬੈਠ ਕੇ ਨਾਮ ਜਪਣਾ, ਬੰਦਗੀ ਕਰਨੀ, ਭਗਤੀ ਕਰਨੀ ਬਹੁਤ ਵੱਡਾ ਲਾਹਾ ਹੈ, ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਜਿਹੜੀ 9 ਪ੍ਰਕਾਰ ਦੀ ਭਗਤੀ ਮੰਨੀ ਗਈ ਹੈ, ਉਹਦੇ ਵਿੱਚ ਇੱਕ ਬੈਠ ਕੇ ਸੁਣਨਾ, ਸਰਵਣ ਕਰਨਾ, ਇਹ ਵੀ ਇੱਕ ਭਗਤੀ ਹੈ। ਇਹ ਵੀ ਇੱਕ ਹਰਕ ਦੇ ਹਿੱਸੇ ਨਹੀਂ ਆਉਂਦਾ। ਬੈਠ ਕੇ ਸੁਣਨਾ, ਜਿਹੜਾ ਚਿੱਤ ਲਾ ਕੇ ਇਕਾਗਰਤਾ ਦੇ ਨਾਲ ਸੁਣਨਾ, ਇਹ ਵੀ ਇੱਕ ਬੰਦਗੀ ਹੈ। ਇਹ ਵੀ ਹਰਕ ਦੇ ਵੱਸ ਦੀ ਗੱਲ ਨਹੀਂ, ਕਿਉਂਕਿ ਬੈਠ ਕੇ ਜਦੋਂ ਆਪਾਂ ਸੁਣਦੇ ਹਾਂ ਗੁਰੂ ਦੇ ਨਾਲ ਸਾਂਝ ਪੈਂਦੀ ਹੈ। ਪਰ ਜੇ ਗੁਰੂ ਕੋਲ ਬੈਠ ਕੇ ਵੀ ਆਪਾਂ ਗੱਲਾਂ ਬਾਤਾਂ ਕਰੀਏ, ਬਾਣੀ ਵੱਲ ਧਿਆਨ ਨਾ ਦਈਏ, ਕੀਰਤਨ ਵੱਲ ਧਿਆਨ ਨਾ ਦਈਏ, ਤੇ ਇਉਂ ਸਮਝ ਲਓ ਕਿ ਫਿਰ ਸਾਡੀ ਬਦਕਿਸਮਤੀ ਹੈ, ਚੰਗੀ ਕਿਸਮਤ ਨਹੀਂ। ਗੁਰੂ ਕੋਲ ਬੈਠ ਕੇ ਵੀ ਸਾਡਾ ਮਨ ਨਹੀਂ ਲੱਗਾ। ਸਤਿਗੁਰੂ ਜੀ ਬਾਣੀ ਦੇ ਅੰਦਰ ਪਾਵਨ ਪਵਿੱਤਰ ਬਚਨ ਕਰਦੇ ਹਨ, ਦੁੱਖ ਦਾਰੂ ਸੁਖ ਰੋਗ ਭਇਆ। ਕਈ ਵਾਰੀ ਦੁੱਖ ਜਿਹੜਾ ਹੈ ਉਹ ਇੱਕ ਦਾਰੂ ਬਣ ਜਾਂਦਾ ਹੈ, ਦਵਾ ਬਣ ਜਾਂਦੀ ਹੈ। ਆਪਾਂ ਦੇਖਦੇ ਹਾਂ ਕਈ ਵਾਰੀ ਬੰਦਾ ਸੁਖੀ ਹੋਵੇ, ਉਹ ਰੱਬ ਦੇ ਨੇੜੇ ਨਹੀਂ ਜਾਂਦਾ, ਰੱਬ ਯਾਦ ਨਹੀਂ ਆਉਂਦਾ। ਦੁੱਖ ਵੇਲੇ ਆਪਾਂ ਦੇਖਦੇ ਹਮੇਸ਼ਾ ਹੀ ਰੱਬ ਫਿਰ ਜਦੋਂ ਦੁੱਖ ਆਉਂਦਾ ਹੈ ਨਾ ਬੰਦੇ ਨੂੰ, ਫਿਰ ਬੰਦਾ ਗੁਰੂ ਵੱਲ, ਰੱਬ ਵੱਲ ਭੱਜਦਾ ਹੈ। ਆਪਾਂ ਦੇਖਦੇ ਹਾਂ ਜਦੋਂ ਕਿਤੇ ਬੰਦਾ ਹੌਸਪੀਟਲ ਪਿਆ ਹੋਵੇ, ਡਾਕਟਰ ਕਹਿ ਦੇਣ ਕਿ ਬੜੀ ਮੁਸ਼ਕਲ ਦੀ ਗੱਲ ਹੈ, ਫਿਰ ਕੀ ਯਾਦ ਆਉਂਦਾ ਆਪਾਂ ਨੂੰ ਜੀ? ਫਿਰ ਗੁਰੂ ਯਾਦ ਆਉਂਦਾ। ਫਿਰ ਆਪਾਂ ਕਹਿੰਦੇ ਗੁਰੂ ਅੱਗੇ ਅਰਦਾਸ ਕਰੀਏ, ਰੱਬ ਅੱਗੇ ਅਰਦਾਸ ਕਰੀਏ। ਹੁਣ ਤੇ ਆਖਰੀ ਆਸ ਜਿਹੜੀ ਰੱਬ ਤੇ ਹੀ ਆ, ਰੱਬ ਦੇ ਹੱਥ ਡੋਰ ਹੈ, ਫਿਰ ਰੱਬ ਯਾਦ ਆਉਂਦਾ ਹੈ। ਕੋਈ ਜੀਵਨ ਵਿੱਚ ਮੁਸ਼ਕਲ ਬਣ ਜਾਵੇ, ਫਿਰ ਸਾਨੂੰ ਰੱਬ ਯਾਦ ਆਉਂਦਾ। ਕੋਈ ਮੁਕੱਦਮਾ ਵੱਡਾ ਪੈ ਜਾਵੇ, ਕੋਈ ਵੀ ਇਹੋ ਜਿਹੀ ਕੋਈ ਬਿਪਤਾ ਬਣ ਜਾਵੇ, ਦੁੱਖ ਜਦੋਂ ਸਾਡੇ ਜੀਵਨ ਵਿੱਚ ਆਉਂਦਾ ਹੈ ਤਾਂ ਫਿਰ ਸਭ ਤੋਂ ਪਹਿਲਾਂ ਸਾਨੂੰ ਰੱਬ ਯਾਦ ਆਉਂਦਾ। ਤਾਂ ਹੀ ਮਹਾਰਾਜ ਜੀ ਨੇ ਕਿਹਾ ਦੁੱਖ ਦਾਰੂ, ਦੁੱਖ ਜਿਹੜਾ ਹੈ ਦਾਰੂ ਵੀ ਬਣ ਜਾਂਦਾ ਹੈ, ਰੱਬ ਵਾਲੇ ਪਾਸੇ ਵੀ ਜੀਵਨ ਨੂੰ ਜੋੜ ਦਿੰਦਾ ਹੈ। ਚੋਲਾ ਸਾਹਿਬ ਦੀ ਧਰਤੀ ਹੈ। ਹੁਣ ਅੱਜ ਕੱਲ੍ਹ ਤਰਨ ਤਾਰਨ ਸਾਹਿਬ ਜ਼ਿਲ੍ਹਾ ਬਣ ਗਿਆ ਹੈ। ਤਰਨ ਤਾਰਨ ਦੇ ਵਿੱਚ ਆਉਂਦਾ, ਸਰਿਆਲੀ ਦੇ ਬਿਲਕੁਲ ਨੇੜੇ। ਜਿਹੜੇ ਸੱਜਣਾ ਨੇ ਦਰਸ਼ਨ ਕੀਤੇ ਉਹਨਾਂ ਨੂੰ ਪਤਾ, ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਵੀ ਉੱਥੇ ਲੰਮਾ ਸਮਾਂ ਰਹੇ।
ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਵੀ ਉਸ ਨਗਰ ਦੇ ਵਿੱਚ ਲੰਮਾ ਸਮਾਂ ਰਹੇ ਤੇ ਜਿੱਥੇ ਸਤਿਗੁਰਾਂ ਦੇ ਪਾਵਨ ਪਵਿੱਤਰ ਯਾਦ ਗੁਰਦੁਆਰਾ ਸਾਹਿਬ ਬਣੇ ਨੇ, ਉੱਥੇ ਲਾਗੇ ਹੀ ਬਾਬਾ ਅਦਲੀ ਜੀ, ਉਹ ਵੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਟਾਈਮ ਮਹਾਂਪੁਰਖ ਹੋਏ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸਿੱਖ, ਗੁਰੂ ਦੇ ਨਾਲ ਬੜਾ ਪਿਆਰ, ਬੰਦਗੀ ਵਾਲੀ ਰੂਹ ਸੀ, ਨਾਮ ਜਪਣ ਵਾਲੀ ਰੂਹ ਸੀ। ਬਾਬਾ ਅਦਲੀ ਜੀ ਆਪਣੀ ਕੁਟੀਆ ਵਿੱਚ ਰਹਿੰਦੇ ਸਨ ਤੇ ਆਪਣੇ ਆਨੰਦ ਵਿੱਚ ਰਹਿਣਾ, ਨਾਮ ਜਪਣਾ, ਸਿਮਰਨ ਕਰਨਾ, ਬੰਦਗੀ ਕਰਨੀ, ਭਗਤੀ ਕਰਨੀ, ਆਲੇ ਦੁਆਲੇ ਸਿੱਖੀ ਦਾ ਪ੍ਰਚਾਰ ਵੀ ਕਰਨਾ। ਆਪਾਂ ਜਾਣਦੇ ਹਾਂ ਬਾਬਾ ਬਿਧੀ ਚੰਦ ਜੀ ਨਾਮ ਕਰਕੇ ਆਪਾਂ ਸਾਰੇ ਜਾਣਦੇ ਹਾਂ। ਬਾਬਾ ਬਿਧੀ ਚੰਦ ਜੀ ਦਾ ਨਾਮ ਸਾਰਿਆਂ ਨੂੰ ਪਤਾ ਹੈ। ਬਾਬਾ ਬਿਧੀ ਚੰਦ ਜੀ ਪਹਿਲਾਂ ਚੋਰੀਆਂ ਕਰਿਆ ਕਰਦੇ ਸਨ, ਜਿੰਨਾ ਚਿਰ ਗੁਰੂ ਦੇ ਨਾਲ, ਗੁਰੂ ਕੇ ਸਿੱਖ ਨਾਲ ਮਿਲਾਪ ਨਹੀਂ ਹੋਇਆ। ਇੱਕ ਦਿਨ ਕੀ ਹੋਇਆ, ਚੋਰੀ ਕਰਕੇ ਆ ਰਹੇ ਸਨ, ਭਾਵ ਕਿ ਸ਼ਾਹੂਕਾਰ ਦੇ ਡੰਗਰ ਖੋਲ੍ਹੇ, ਮੱਝਾਂ ਖੋਲ੍ਹੀਆਂ, ਲੈ ਕੇ ਆ ਗਿਆ। ਮਗਰ ਮਗਰ ਖੋਰਾ ਨੱਪਦੇ ਹੋਏ ਉਹ ਵੀ ਆ ਗਏ, ਕਿਉਂਕਿ ਚੋਰਾਂ ਦੇ ਪਿੱਛੇ ਪਿੱਛੇ ਪੁਰਾਤਨ ਸਮੇਂ ਵਿੱਚ ਇੰਨੇ ਸਾਧਨ ਨਹੀਂ ਸਨ। ਤੇ ਖੁਰਾ ਨੱਪਦਿਆਂ ਹੋਇਆਂ, ਭਾਵ ਜਿੱਧਰ ਨੂੰ ਡੰਗਰ ਗਏ ਉਹਨਾਂ ਦੇ ਖੁਰ ਲੱਗੇ, ਪੈਰ ਵੇਖੇ ਕਿੱਧਰ ਕਿੱਧਰ ਜਾ ਰਹੇ, ਖੋਜ ਕਰਦਿਆਂ ਕਰਦਿਆਂ ਉਧਰ ਨੂੰ ਮਗਰੇ ਮਗਰ ਲੱਭਣ ਵਾਲੇ ਵੀ ਤੁਰੇ ਆਉਂਦੇ ਸਨ। ਜਦੋਂ ਬਿਧੀ ਚੰਦ ਜੀ ਨੂੰ ਇਹ ਪਤਾ ਲੱਗਾ ਕਿ ਲੱਗਦਾ ਪਿੱਛੇ ਖੋਜ ਕਰਦਿਆਂ ਕਰਦਿਆਂ, ਖੁਰਾ ਨੱਪਦਿਆਂ ਨੱਪਦਿਆਂ ਲੱਭਣ ਵਾਲੇ ਵੀ ਆ ਰਹੇ ਨੇ, ਤੇ ਆਮ ਸਿਆਣਿਆਂ ਦੀ ਇਹ ਕਹਾਵਤ ਹੈ, ਕਹਿੰਦੇ ਚੋਰ ਨੂੰ ਆਪਣਾ ਪਾਲਾ ਹੁੰਦਾ ਹੈ। ਅੰਦਰ ਕੀਤੀ ਤੇ ਚੋਰੀ ਹੈ ਨਾ, ਮਨ ਡਰਦਾ ਹੈ। ਜਦੋਂ ਮਨ ਡਰ ਗਿਆ ਤੇ ਉਹਨਾਂ ਕੀ ਦੇਖਿਆ, ਅੱਗੇ ਚੋਲਾ ਸਾਹਿਬ ਉੱਥੇ ਛੱਪੜੀ ਸੀ, ਜਿਹੜੀਆਂ ਮੱਝਾਂ ਸਨ ਉਹ ਛੱਪੜੀ ਦੇ ਵਿੱਚ ਵਾੜ ਦਿੱਤੀਆਂ। ਮੱਝਾਂ ਛੱਪੜੀ ਵਿੱਚ ਵਾੜ ਕੇ ਤੇ ਲਾਗੇ ਇੱਕ ਝੁੱਗੀ ਸੀ, ਝੌਂਪੜੀ ਸੀ, ਉਹਦੇ ਵਿੱਚ ਗਏ। ਉਧਰ ਨੂੰ ਗਏ ਕਿ ਲੱਗਦਾ ਇੱਥੇ ਕੁਝ ਹੈ, ਕੋਈ ਹੈ। ਅੰਦਰ ਗਏ ਤੇ ਕੀ ਦੇਖਿਆ, ਉੱਥੇ ਬਾਬਾ ਅਦਲੀ ਜੀ ਸਨ, ਬੰਦਗੀ ਕਰਨ ਵਾਲੇ, ਨਾਮ ਜਪਣ ਵਾਲੀ ਰੂਹ ਸੀ, ਬੜੇ ਪਿਆਰ ਵਾਲੇ ਮਹਾਂਪੁਰਖ। ਉਹ ਨਾਮ ਜਪ ਰਹੇ, ਸਿਮਰਨ ਕਰ ਰਹੇ ਸਨ। ਤੇ ਬਾਬਾ ਬਿਧੀ ਚੰਦ ਜੀ ਉੱਥੇ ਚਲੇ ਗਏ, ਜਾ ਕੇ ਕੋਲ ਬੈਠ ਗਏ, ਕਿਉਂਕਿ ਵਾਤਾਵਰਨ ਤੋਂ ਪਤਾ ਲੱਗ ਗਿਆ, ਚਿਹਰੇ ਮੂਹਰੇ ਤੋਂ, ਉਹਨਾਂ ਦੇ ਸੁਭਾਅ ਤੋਂ, ਚੌਂਕੜਾ ਮਾਰ ਕੇ ਬੈਠੇ ਨੇ, ਬੰਦਗੀ ਕਰ ਰਹੇ ਨੇ। ਕਹਿਣ ਲੱਗੇ, ਬਾਬਾ ਜੀ ਮੈਂ ਤੁਹਾਡੇ ਨਾਲ ਬੜੀ ਜ਼ਰੂਰੀ ਗੱਲ ਕਰਨੀ। ਉਹ ਕਹਿੰਦੇ ਦੱਸੋ। ਕਹਿਣ ਲੱਗੇ ਮੈਂ ਚੋਰ ਹਾਂ। ਉਹਨਾਂ ਕਿਹਾ ਅੱਗੇ ਦੱਸੋ। ਉਹਨਾਂ ਕਿਹਾ ਮੈਂ ਚੋਰੀ ਕਰਕੇ ਆਇਆ ਹੈ, ਡੰਗਰ ਲੈ ਕੇ ਆਇਆ, ਮੱਝਾਂ ਕਿਸੇ ਦੀਆਂ ਖੋਲ੍ਹ ਲਿਆਇਆ, ਸ਼ਾਹੂਕਾਰਾਂ ਦੀਆਂ। ਉਹ ਪੈੜ ਨੱਪਦੇ ਹੋਏ ਪਿੱਛੇ ਆ ਰਹੇ ਨੇ, ਖੋਜ ਕਰਦੇ ਕਰਦੇ ਪਿੱਛੇ ਆ ਰਹੇ ਨੇ ਤੇ ਬਹੁਤ ਜਲਦੀ ਪਹੁੰਚਣ ਵਾਲੇ ਨੇ, ਮੈਨੂੰ ਇਹ ਵੀ ਪਤਾ ਹੈ। ਤੇ ਜੇ ਅੱਜ ਮੈਂ ਕਦੀ, ਅੱਜ ਤੱਕ ਚੋਰੀਆਂ ਬਹੁਤ ਕੀਤੀਆਂ, ਪਰ ਅੱਜ ਤੱਕ ਮੈਂ ਕਦੀ ਕਿਸੇ ਦੇ ਹੱਥ ਨਹੀਂ ਆਇਆ, ਕਦੀ ਮੈਂ ਫੜਿਆ ਨਹੀਂ ਗਿਆ, ਪਕੜਿਆ ਨਹੀਂ ਗਿਆ। ਪਰ ਜੇ ਅੱਜ ਮੈਂ ਪਕੜਿਆ ਗਿਆ, ਮੈਨੂੰ ਉਹਨਾਂ ਫੜ ਲਿਆ ਤੇ ਕੁੱਟ ਬਹੁਤ ਪੈਣੀ ਹੈ। ਤੇ ਮਹਾਂਪੁਰਖ ਕਹਿਣ ਲੱਗੇ, ਫਿਰ ਕਹਿਣ ਲੱਗੇ ਬਾਬਾ ਜੀ ਹੁਣ ਤੁਸੀਂ ਬਚਾ ਸਕਦੇ ਹੋ। ਤੇ ਨਾਲ ਮੈਂ ਕੰਨ ਫੜਦਾ, ਤੋਬਾ ਕਰਦਾ ਕਿ ਜੇ ਤੁਸੀਂ ਮੈਨੂੰ ਅੱਜ ਬਚਾ ਲਓ, ਮੈਂ ਅੱਜ ਤੋਂ ਬਾਅਦ ਚੋਰੀ ਨਹੀਂ ਕਰਾਂਗਾ। ਕੰਨ ਫੜ ਲਏ ਬਿਧੀ ਚੰਦ ਜੀ ਨੇ, ਕੰਨ ਫੜ ਕੇ ਕਹਿਣ ਲੱਗੇ ਮੈਂ ਅੱਜ ਤੋਂ ਬਾਅਦ ਮੇਰੀ ਤੋਬਾ, ਮੈਂ ਚੋਰੀ ਨਹੀਂ ਕਰੂੰਗਾ। ਪਿਆਰਿਓ ਗੱਲ ਇਹ ਹੈ, ਜਦੋਂ ਬੰਦੇ ਦਾ ਮਨ ਮੰਨ ਜਾਵੇ, ਇਹ ਮੰਨ ਜਾਵੇ ਕਿ ਮੈਂ ਅੱਜ ਤੋਂ ਬਾਅਦ ਇਹ ਕੰਮ ਨਹੀਂ ਕਰਨਾ, ਤੋਬਾ ਕਰ ਲਵੇ, ਫਿਰ ਗੁਰੂ ਪਰਮਾਤਮਾ ਵੀ ਉਹਦਾ ਸਾਥ ਦਿੰਦਾ ਹੈ। ਪਰ ਜਦੋਂ ਬੰਦਾ ਵਾਰ-ਵਾਰ ਉਹੀ ਕੰਮ ਕਰੇ ਤੇ ਫਿਰ ਗੁਰੂ ਪਰਮਾਤਮਾ ਵੀ ਉਹਦਾ ਸਾਥ ਨਹੀਂ ਦਿੰਦਾ। ਉਹਨੇ ਤੋਬਾ ਕਰ ਲਈ, ਕਹਿਣ ਲੱਗੇ ਅੱਜ ਤੋਂ ਬਾਅਦ ਮੈਂ ਐਸਾ ਕੰਮ ਨਹੀਂ ਕਰਨ ਲੱਗਾ। ਉਹ ਕਹਿੰਦੇ ਬਿਲਕੁਲ ਪੱਕਾ ਨਹੀਂ ਕਰਦਾ। ਕਹਿੰਦੇ ਨਹੀਂ, ਤੁਹਾਡੇ ਨਾਲ ਬਚਨ ਕਰ ਲਿਆ, ਨਹੀਂ ਅੱਜ ਤੋਂ ਬਾਅਦ ਨਹੀਂ। ਉਹ ਕਹਿਣ ਲੱਗੇ ਆ ਫਿਰ ਮਾਲਾ ਫੜ ਲੈ, ਇੱਥੇ ਬੈਠ ਜਾ ਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਨਾਮ ਜਪ, ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰ, ਬੰਦਗੀ ਕਰ, ਨਾਮ ਜਪ। ਤੇ ਆਪਾਂ ਹੁਣੇ ਗੱਲ ਕੀਤੀ ਕਿ ਦੁੱਖ ਦੇ ਵਿੱਚ ਬੰਦੇ ਨੂੰ
ਰੱਬ ਜ਼ਿਆਦਾ ਯਾਦ ਆਉਂਦਾ, ਫਿਰ ਵਾਰ-ਵਾਰ ਯਾਦ ਆਉਂਦਾ, ਧਿਆਨ ਉੱਧਰ ਜਾਂਦਾ ਹੈ। ਤੇ ਭਗਤ ਸਾਹਿਬ ਜੀ ਵੀ ਆਪਣੀ ਬਾਣੀ ਦੇ ਅੰਦਰ ਪਵਿੱਤਰ ਬਚਨ ਕਰਦੇ ਹਨ, ਕਾਮ ਪਰੇ ਹਰ ਸਿਮਰਿਏ ਐਸਾ ਸਿਮਰੋ ਨਿਤ। ਜਦੋਂ ਬੰਦੇ ਨੂੰ ਕੋਈ ਕੰਮ ਪੈਂਦਾ ਹੈ ਨਾ, ਉਦੋਂ ਰੱਬ ਬੜੀ ਛੇਤੀ ਯਾਦ ਆਉਂਦਾ ਹੈ। ਕੋਈ ਬਿਮਾਰੀ ਆ ਜਾਏ, ਕੋਈ ਮੁਸੀਬਤ ਪੈ ਜਾਏ, ਬੜੀ ਛੇਤੀ ਰੱਬ ਯਾਦ ਆਉਂਦਾ। ਫਿਰ ਅਰਦਾਸਾਂ ਕਰਦਾ ਹੈ, ਗੁਰੂ ਕੋਲ ਆਉਂਦਾ, ਸੇਵਾ ਵੀ ਕਰਦਾ ਹੈ, ਸਾਰਾ ਕੁਝ ਕਰਨ ਲਈ ਤਿਆਰ ਹੋ ਜਾਂਦਾ ਹੈ। ਤੇ ਜਦੋਂ ਸੁੱਖ ਆਵੇ ਫਿਰ ਪਿੱਛੇ ਨੂੰ ਭੱਜਦਾ ਹੈ, ਫਿਰ ਦੂਰ ਜਾਂਦਾ, ਫਿਰ ਕੁਰਾਏ ਪੈ ਜਾਂਦਾ ਹੈ। ਹੁਣ ਰੱਬ ਪਿੱਛੇ ਪਤਾ ਹੈ ਬਿਪਤਾ ਆ ਰਹੀ ਹੈ, ਹੁਣ ਰੱਬ ਨੂੰ ਯਾਦ ਕਰਨ ਲੱਗ ਪਿਆ, ਸਿਮਰਨ ਕਰਨ ਲੱਗ ਪਿਆ, ਬੰਦਗੀ ਕਰਨ ਲੱਗ ਗਿਆ। ਕੁਝ ਸਮਾਂ ਹੋ ਗਿਆ, ਬੈਠੇ ਰਹੇ, ਉੱਧਰੋਂ ਪੈੜ ਨੱਪਦਿਆਂ ਪਿੱਛੇ ਸ਼ਾਹੂਕਾਰ ਉਹਦੇ ਬੰਦੇ ਵੀ ਆਣ ਪਹੁੰਚੇ। ਉਹਨਾਂ ਵੇਖਿਆ ਉਹ ਵੀ ਝੌਂਪੜੀ ਵਿੱਚ ਆ ਗਏ ਜਿੱਥੇ ਬਾਬਾ ਅਦਲੀ ਜੀ ਬੈਠੇ ਸਨ। ਉਹਨਾਂ ਵੀ ਵੇਖਿਆ ਮਹਾਂਪੁਰਖ ਬੈਠੇ ਨੇ। ਆਣ ਕੇ ਕਹਿਣ ਲੱਗੇ, ਬਾਬਾ ਜੀ ਅਸੀਂ ਪੈੜ ਨੱਪਦੇ ਆਏ ਹਾਂ, ਖੋਜ ਤੋਂ ਇਹ ਪਤਾ ਚੱਲਦਾ ਹੈ ਕਿ ਚੋਰ ਜਿਹੜਾ ਇਸ ਪਾਸੇ ਨੂੰ ਆਇਆ ਹੈ, ਤੁਸੀਂ ਚੋਰ ਤਾਂ ਨਹੀਂ ਦੇਖਿਆ? ਹੁਣ ਮਹਾਂਪੁਰਖ ਝੂਠ ਵੀ ਨਹੀਂ ਬੋਲ ਸਕਦੇ। ਉਹਨਾਂ ਕਿਹਾ ਜੀ ਇੱਥੇ ਤੇ ਇੱਕੋ ਹੀ ਬੈਠਾ, ਦੇਖ ਲਓ, ਜੇ ਤੁਹਾਡਾ ਚੋਰ ਹੈ ਤਾਂ ਲੈ ਜਾਓ। ਉਹਨਾਂ ਜਦੋਂ ਵੇਖਿਆ ਕਿ ਚੌਂਕੜਾ ਮਾਰ ਕੇ ਬੈਠੇ ਨੇ, ਬਿਧੀ ਚੰਦ ਜੀ ਨਾਮ ਜਪ ਰਹੇ ਨੇ, ਉਹ ਕਹਿਣ ਲੱਗੇ, ਬਾਬਾ ਜੀ ਇਹ ਨਾਮ ਜਪ ਰਹੇ ਨੇ, ਚੋਰ ਨਹੀਂ ਲੱਗਦੇ, ਚੋਰ ਨਹੀਂ ਹੋ ਸਕਦੇ। ਕਹਿਣ ਲੱਗੇ ਤੁਸੀਂ ਕੋਈ ਮੱਝਾਂ ਵੇਖੀਆਂ ਹੋਣ, ਕੋਈ ਇੱਧਰ ਕੋਈ ਲੈ ਕੇ ਆਇਆ ਹੋਵੇ ਕੁਝ? ਉਹਨਾਂ ਕਿਹਾ ਜੀ ਬਾਹਰ ਛਪੜੀ ਹੈ, ਉੱਥੇ ਡੰਗਰ ਨਹਾਉਂਦੇ ਰਹਿੰਦੇ ਨੇ, ਉੱਥੇ ਮੱਝਾਂ ਹੁੰਦੀਆਂ ਨੇ, ਉੱਥੇ ਦੇਖ ਲਓ, ਜੇ ਕੋਈ ਤੁਹਾਡੀ ਹੈ ਤਾਂ ਪਛਾਣ ਕੇ ਲੈ ਜਾਓ। ਉੱਥੇ ਵੀ ਗਏ, ਉਹਨਾਂ ਨੂੰ ਮੱਝਾਂ ਵੀ ਪਛਾਣ ਵਿੱਚ ਨਾ ਆਈਆਂ ਤੇ ਚਲੇ ਗਏ। ਹੁਣ ਜਦੋਂ ਉਹ ਚਲੇ ਗਏ, ਇਹ ਵੇਖੋ ਨਾਮ ਦੀ ਬਰਕਤ ਹੈ। ਜਦੋਂ ਤੋਬਾ ਕਰ ਲਈ ਨਾ ਤੇ ਗੁਰੂ ਵੀ ਸਾਥ ਦਿੰਦਾ, ਪਰਮਾਤਮਾ ਵੀ ਸਾਥ ਦਿੰਦਾ, ਮੌਕਾ ਦਿੰਦਾ ਹੈ ਤੁਹਾਨੂੰ ਸਿੱਧੇ ਰਾਹ ਤੇ ਚੱਲਣ ਵਾਸਤੇ, ਸਹੀ ਰਾਹ ਤੇ ਚੱਲਣ ਵਾਸਤੇ। ਬਾਬਾ ਅਦਲੀ ਜੀ ਉਹਨਾਂ ਨੇ ਫਿਰ ਸਮਝਾਇਆ, ਕਹਿਣ ਲੱਗੇ ਆ ਤੈਨੂੰ ਜਿਹੜਾ ਮੁੱਢ ਹੈ ਨਾ, ਜਿਹੜਾ ਮੂਲ ਹੈ, ਉੱਥੇ ਲੈ ਕੇ ਚੱਲੀ। ਉਹਨਾਂ ਕਿਹਾ ਕਿੱਥੇ? ਕਹਿਣ ਲੱਗੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਕੋਲ। ਬਾਬਾ ਅਦਲੀ ਜੀ ਬਾਬਾ ਬਿਧੀ ਚੰਦ ਜੀ ਨੂੰ, ਉਹਨਾਂ ਨੂੰ ਉੱਥੇ ਲੈ ਕੇ ਗਏ, ਕਿਉਂਕਿ ਪਹਿਲਾਂ ਚੋਰੀ ਕਰਦੇ ਸਨ। ਉਹਨਾਂ ਦੇ ਮਹਾਂਪੁਰਖਾਂ ਦੀ ਸੰਗਤ ਕਰਨ ਦੇ ਨਾਲ ਜੀਵਨ ਬਦਲ ਗਿਆ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕੋ ਗਏ, ਉੱਥੇ ਜਾ ਕੇ ਆਪਣੀ ਸਾਰੀ ਕਹਾਣੀ ਦੱਸੀ, ਤੋਬਾ ਕਰ ਗਏ, ਸਾਰਾ ਕੁਝ ਛੱਡ ਦਿੱਤਾ, ਸਿੱਖੀ ਧਾਰਨ ਕਰ ਲਈ। ਅੱਗੇ ਜਾ ਕੇ ਆਪਾਂ ਦੇਖਦੇ ਹਾਂ, ਜਿਸ ਵਕਤ ਲਾਹੌਰ ਤੋਂ 2 ਘੋੜੇ ਵੀ ਵਾਰੀ ਬਾਬਾ ਬਿਧੀ ਚੰਦ ਦੀ ਜਦੋਂ ਡਿਊਟੀ ਲਾਈ ਗਈ, ਸੇਵਾ ਲਾਈ ਗਈ, ਲੈ ਕੇ ਆਏ। ਪੱਟੀ ਤੋਂ ਦਸਾਲੇ ਵੀ ਲੈ ਕੇ ਆਏ। ਬਾਬਾ ਬਿਧੀ ਚੰਦ ਸਤਿਗੁਰਾਂ ਦੇ ਕੋਲ ਰਹੇ 6ਵੇਂ ਪਾਤਸ਼ਾਹ ਜੀ ਤੱਕ, ਤੇ ਮਹਾਰਾਜ ਜੀ ਨੇ ਬਖਸ਼ਿਸ਼ਾਂ ਵੀ ਕੀਤੀਆਂ। ਜਦੋਂ ਸੇਵਾ ਕਰਦੇ ਸਨ ਬਖਸ਼ਿਸ਼ਾਂ ਕਰਦਿਆਂ ਬਾਬਾ ਬਿਧੀ ਚੰਦ ਐਡੇ ਵੱਡੇ ਯੋਧੇ ਬਣੇ। ਸ਼ਸਤਰ ਵਿਦਿਆ ਸਿਖਾਈ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਨੇ, ਐਡੇ ਵੱਡੇ ਯੋਧੇ ਬਣੇ। ਮੈਂ ਆਖਰੀ ਗੱਲ ਕਹਿ ਕੇ ਸਮਾਪਤੀ ਕਰਾਂ, ਜਿਹੜਾ ਪੈਂਦੇ ਖਾਨ ਸੀ ਨਾ, ਬੜਾ ਤਗੜਾ ਯੋਧਾ ਸੀ। ਹੱਥ ਤੇ ਰੁਪਈਆ ਰੱਖ ਕੇ ਨਾ ਚਾਂਦੀ ਦਾ, ਜਦੋਂ ਉੱਤੋਂ ਮਲਦਾ ਸੀ ਗੂਠੇ ਨਾਲ ਤੇ ਉਹਦੇ ਅੱਖਰ ਮਿਟਾ ਦਿੰਦਾ ਸੀ। ਬੜਾ ਤਗੜਾ। ਕੋਈ ਬੰਦਾ ਘੋੜੇ ਤੇ ਬੈਠਾ ਹੋਵੇ, ਘੋੜੇ ਸਮੇਤ ਉਹਨੂੰ ਉਲਟਾ ਦਿੰਦਾ ਸੀ। ਇਹਨਾਂ ਯੋਧਾ ਸੀ, ਕਈ ਉਹਦੇ ਵਿੱਚ ਖੂਬੀਆਂ ਸਨ। ਤੇ ਜਦੋਂ ਲਾਸਟ ਟਾਈਮ ਤੇ ਆਇਆ, ਬੋਲਿਆ, ਮਹਾਰਾਜ ਜੀ ਨੇ ਬਾਬਾ ਬਿਧੀ ਚੰਦ ਜੀ ਨੂੰ ਕਿਹਾ, ਪੈਂਦੇ ਖਾਨ ਨੂੰ ਇਹਨੂੰ ਧੱਕੇ ਮਾਰ ਕੇ, ਚਪੇੜ ਮਾਰ ਕੇ ਬਾਹਰ ਕੱਢੋ। ਉਸ ਵਕਤ ਬਾਬਾ ਬਿਧੀ ਚੰਦ ਕਿੰਨੇ ਵੱਡੇ ਯੋਧੇ ਹੋਣਗੇ, ਪੈਂਦੇ ਖਾਨ ਦੇ ਇੱਕ ਕੰਨ ਤੇ ਲਾਈ ਤੇ ਪੈਂਦੇ ਖਾਨ ਥੱਲੇ ਡਿੱਗ ਪਿਆ ਸੀ। ਐਡੇ ਵੱਡੇ ਯੋਧੇ ਸਨ। ਆਓ ਪਿਆਰਿਓ, ਗੁਰੂ ਨਾਲ ਜੁੜੀਏ, ਸਤਿਗੁਰੂ ਜੀ ਕਿਰਪਾ ਕਰਨ, ਰਹਿਮਤ ਕਰਨ, ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਹੈੱਡ ਗਾਂਧੀ ਸਾਹਿਬ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪ ਸੰਗਤਾਂ ਦੇ ਨਾਲ ਗੁਰ ਇਤਿਹਾਸ ਦੇ ਨਾਲ ਸਾਂਝ ਪਾਈ। ਆਓ ਦਾਸ ਬੇਨਤੀ ਕਰਦਾ, ਭਾਈ ਸਾਹਿਬ ਭਾਈ ਸਿਮਰਜੀਤ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ ਤੋਂ ਉਹਨਾਂ ਦਾ ਜਥਾ 7:30 ਤੱਕ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਉਣਗੇ। ਉਸ ਉਪਰੰਤ ਢਾਡੀ ਸੁਖਵਿੰਦਰ ਸਿੰਘ ਜੀ ਅਨਮੋਲ ਅਤੇ ਉਹਨਾਂ ਦਾ ਜਥਾ ਆਪ ਸੰਗਤਾਂ ਨੂੰ ਢਾਡੀ ਵਾਰਾ ਸਰਵਣ ਕਰਾਉਣਗੇ। ਸੋ ਇੱਕ ਬੇਨਤੀ ਆਪ ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ, ਇਹ ਸਾਰੇ ਪ੍ਰੋਗਰਾਮ ਜੋ ਗੁਰੂ ਘਰ ਦੇ ਵਿੱਚ
ਚੱਲ ਰਹੇ ਨੇ ਸਾਰੇ ਪ੍ਰੋਗਰਾਮ ਗੁਰੂ ਘਰ ਦੇ YouTube ਚੈਨਲ ਗੁਰਦੁਆਰਾ ਸਾਹਿਬ ਜੁਬਾ ਸਿਟੀ ਦੇ ਉੱਤੇ ਲਾਈਵ ਦਿਖਾਏ ਜਾਂਦੇ ਹਨ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਵੀਰਾਂ ਭੈਣਾਂ ਨੇ ਹਾਲੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰਿਓ। ਦੂਸਰੀ ਬੇਨਤੀ, ਗੁਰੂ ਘਰ ਵੱਲੋਂ ਇੱਕ WhatsApp ਨੰਬਰ ਜਾਰੀ ਕੀਤਾ ਗਿਆ ਹੈ 530 649 7681 530 649 7681। ਸੋ ਬਾਹਰ ਲਾਇਬ੍ਰੇਰੀ ਦੇ ਉੱਤੇ ਵੀ ਉਹ ਨੰਬਰ ਲਿਖਿਆ ਹੋਇਆ ਹੈ। ਸੋ ਆਪ ਸਾਰੀਆਂ ਸੰਗਤਾਂ ਬੇਨਤੀ ਕਰਦੇ ਹਾਂ ਕਿ WhatsApp ਨੰਬਰ ਨੂੰ ਉਹਦੇ ਉੱਤੇ ਮੈਸੇਜ ਭੇਜ ਕੇ ਗੁਰੂ ਘਰ ਦੇ ਜੋ WhatsApp ਦਾ ਗਰੁੱਪ ਹੈ ਉਹਦੇ ਵਿੱਚ ਆਪਣੇ ਆਪ ਨੂੰ ਜ਼ਰੂਰ ਸ਼ਾਮਲ ਕਰੋ। ਜੋ ਵੀ ਗੁਰੂ ਘਰ ਦੇ ਵਿੱਚ ਪ੍ਰੋਗਰਾਮ ਜਾਂ ਜੋ ਵੀ ਗੁਰੂ ਘਰ ਦੇ ਵਿੱਚੋਂ ਤੁਹਾਨੂੰ ਜਾਣਕਾਰੀ ਸਾਂਝੀ ਕਰਨੀ ਹੋਵੇਗੀ ਉਹ WhatsApp ਗਰੁੱਪ ਰਾਹੀਂ ਸਾਂਝੀ ਕੀਤੀ ਜਾਂਦੀ ਹੈ। ਸੋ ਬੇਨਤੀਆਂ ਦਰ ਪ੍ਰਵਾਨ ਕਰਨੀਆਂ। ਆਓ ਜਥੇ ਦੇ ਪਾਸੋਂ ਸ਼ਬਦ ਕੀਰਤਨ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਗੁਰੂ ਸਾਹਿਬ ਜੀਓ, ਧੰਨ ਵਾਹਿਗੁਰੂ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਤ ਦਇਆਲ। ਏਕ ਅੱਖਰ ਹਰ ਮਨ ਬਸਤ, ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ, ਹੋਤ ਨਿਹਾਲ। ਤੁਮਰੀ शरण तुम्हारी आशा, तुम ही सजन सुहेले सुहेले, तुम ही सजन सुहेले। राखो राखन हार दयाला, राखो राखन हार दयाला। नानक हर के गोल, तो मैं आया शरणी आया, भरोसे आया कृपा। जो भावे त्यों राखो स्वामी, मार्ग गुर है पठाया।
निमाणियों के महान गुरु, निताणियों के ताण गुरु, नियोटिया की ओट गुरु, निआश्रयों के आसरा। धन धन साहिब श्री गुरु रामदास साहिब जियो महाराज, धन धन साहिब श्री गुरु ग्रंथ साहिब जियो महाराज। धन गुरु गरीब निवाज, हर चरण शरण कल्याण करण, हर चरण शरण कल्याण करण, हर चरण शरण कल्याण करण। प्रभ नाम पतित पावनो, प्रभ नाम पतित पावनो, हर चरण शरण कल्याण करण, हर चरण शरण कल्याण करण, हर चरण शरण कल्याण करण। साध संग जप निसंग, साध संग जप निसंग, जम काल तिसना खावनो, जम काल तिसना खावनो, मुकत जुगत अनक सुख, मुकत जुगत अनक सुख, हर भगत लवै ना लावनो, हर भगत लवै ना लावनो, हर चरण शरण कल्याण करण, हर चरण शरण कल्याण करण, हर चरण शरण कल्याण करण। प्रभ नाम पतित पावनो, प्रभ नाम पतित पावनो, हर चरण शरण कल्याण करण, हर चरण शरण कल्याण करण। प्रभ तरस लुबद दास नानक, प्रभ तरस लुबद दास नानक, प्रभ तरस लुबद दास प्रभ दरस लुबद दास नानक,
ਲੁਭਦ ਦਾਸ ਨਾਨਕ ਪ੍ਰਭ ਤਿਰਸ ਲੁਭਦ ਦਾਸ ਨਾਨਕ ਪਹੜ ਜੋਨ ਨਤਾਵਨੋ ਪਹੜ ਜੋਨ ਨਤਾਵਨੋ ਹਰ ਚਰਨ ਸਰਨ ਕਲਿਆਣ ਕਰਨ ਹਰ ਚਰਨ ਸਰਨ ਕਲਿਆਣ ਕਰਨ ਹਰ ਚਰਨ ਸਰਨ ਕਲਿਆਣ ਕਰਨ ਪ੍ਰਭ ਨਾਮ ਪਤਿਤ ਪਵਨ ਪ੍ਰਭ ਨਾਮ ਪਤਿਤ ਪਵਨ ਹਰ ਚਰਨ ਸਰਨ ਕਲਿਆਣ ਕਰਨ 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 ਸਾਧ ਸੰਗ ਜਪ ਨਿਸੰਗ ਸਾਧ ਸੰਗ ਜਪ ਨਿਸੰਗ ਸਾਧ ਸੰਗ ਜਪ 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 ਨਿਸੰਗ ਸਾਧ ਸੰਗ ਜਪ ਨਿਸੰਗ ਸਾਧ ਸੰਗ ਜਪ ਨਿਸੰਗ ਸਾਧ ਸੰਗ ਜਪ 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 ਨਿਸੰਗ ਸਾਧ ਸੰਗ ਜਪ ਨਿਸੰਗ ਜਮ ਕਾਲ ਤਿਸਨਾ ਭਾਵਨੋ ਜਮ ਕਾਲ ਤਿਸਨਾ ਭਾਵਨੋ ਹਰ ਚਰਨ ਸਰਨ ਕਲਿਆਣ ਕਰਨ ਹਰ ਚਰਨ ਸਰਨ ਕਲਿਆਣ ਕਰਨ ਹਰ ਚਰਨ ਸਰਨ ਕਲਿਆਣ ਕਰਨ ਪ੍ਰਭ ਨਾਮ ਪਤਿਤ ਪਵਨ ਪ੍ਰਭ ਨਾਮ ਪਤਿਤ ਪਵਨ ਹਰ ਚਰਨ ਸਰਨ ਕਲਿਆਣ ਕਰਨ ਹਰ ਚਰਨ ਸਰਨ ਕਲਿਆਣ ਕਰਨ ਹਰ ਚਰਨ ਸਰਨ ਹਰ ਚਰਨ ਸਰਨ ਹਰ ਚਰਨ ਸਰਨ ਕਲਿਆਣ ਕਰਨ ਹਰ ਚਰਨ ਸਰਨ ਕਲਿਆਣ ਕਰਨ ਹਰ ਚਰਨ ਸਰਨ ਕਲਿਆਣ ਕਰਨ ਬੈਠਾ ਸੋਢੀ ਪਾਤਸ਼ਾਹ ਬੈਠਾ ਸੋਢੀ ਪਾਤਸ਼ਾਹ ਬੈਠਾ ਸੋਢੀ ਪਾਤਸ਼ਾਹ ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ ਰਾਮਦਾਸ ਸਤਿਗੁਰੂ ਕਹਾਵੇ ਬੈਠਾ ਸੋਢੀ ਪਾਤਸ਼ਾਹ ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ ਰਾਮਦਾਸ ਸਤਿਗੁਰੂ ਕਹਾਵੇ ਬੈਠਾ ਸੋਢੀ ਪਾਤਸ਼ਾਹ ਬੈਠਾ ਸੋਢੀ ਪਾਤਸ਼ਾਹ ਪੂਰਨ ਤਾਲ ਖਟਾਇਆ ਅੰਮ੍ਰਿਤਸਰ ਵਿੱਚ ਜੋਤ ਜਗਾਵੇ ਪੂਰਨ ਤਾਲ ਖਟਾਇਆ ਅੰਮ੍ਰਿਤਸਰ ਵਿੱਚ ਜੋਤ ਜਗਾਵੇ ਅੰਮ੍ਰਿਤਸਰ ਵਿੱਚ ਜੋਤ ਜਗਾਵੇ ਅੰਮ੍ਰਿਤਸਰ ਵਿੱਚ ਜੋਤ ਜਗਾਵੇ ਬੈਠਾ ਸੋਢੀ ਪਾਤਸ਼ਾਹ ਬੈਠਾ
ਸਤਿਗੁਰੂ ਕਹਾਵੇ ਰਾਮਦਾਸ ਸਤਿਗੁਰੂ ਕਹਾਵੇ ਬੈਠਾ ਸੋਢੇ ਪਾਤਸ਼ਾਹ ਬੈਠਾ ਸੋਢੇ ਪਾਤਸ਼ਾਹ ਜਿਸ ਦੀ ਵਸਤ ਤਿਸੈ ਘਰ ਆਵੇ ਜਿਸ ਦੀ ਵਸਤ ਤਿਸੈ ਘਰ ਆਵੇ ਤੀਜਾ ਪੂਰਬ ਦੇਵਣਾ ਜਿਸ ਦੀ ਵਸਤ ਤਿਸੈ ਘਰ ਆਵੇ ਜਿਸ ਦੀ ਵਸਤ ਤਿਸੈ ਘਰ ਆਵੇ ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ ਰਾਮਦਾਸ ਸਤਿਗੁਰੂ ਕਹਾਵੇ ਰਾਮਦਾਸ ਸਤਿਗੁਰੂ ਕਹਾਵੇ ਰਾਮਦਾਸ ਸਤਿਗੁਰੂ ਕਹਾਵੇ ਬੈਠਾ ਸੋਢੇ ਪਾਤਸ਼ਾਹ ਬੈਠਾ ਸੋਢੇ ਪਾਤਸ਼ਾਹ ਉਲਟਾ ਖੇਲ ਖਸਮ ਦਾ ਉਲਟੀ ਗੰਗ ਸਮੁੰਦਰ ਸਮਾਵੇ ਉਲਟੀ ਗੰਗ ਸਮੁੰਦਰ ਸਮਾਵੇ ਉਲਟਾ ਖੇਲ ਖਸਮ ਦਾ ਉਲਟੀ ਗੰਗ ਸਮੁੰਦਰ ਸਮਾਵੇ ਉਲਟੀ ਗੰਗ ਸਮੁੰਦਰ ਸਮਾਵੇ ਦਿੱਤਾ ਨਹੀਂ ਹੈ ਆਪਣਾ ਅਣ ਦਿੱਤਾ ਕਛ ਹੱਥ ਨ ਆਵੇ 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 ਬੈਠਾ ਸੋਢੇ ਪਾਤਸ਼ਾਹ ਬੈਠਾ ਸੋਢੇ ਪਾਤਸ਼ਾਹ ਫਿਰ ਆਈ ਘਰ ਅਰਜਣੇ ਪੁੱਤ ਸੰਸਾਰੀ ਗੁਰੂ ਕਹਾਵੇ ਪੁੱਤ ਸੰਸਾਰੀ ਗੁਰੂ ਕਹਾਵੇ ਫਿਰ ਆਈ ਘਰ ਅਰਜਣੇ ਪੁੱਤ ਸੰਸਾਰੀ ਗੁਰੂ ਕਹਾਵੇ ਪੁੱਤ ਸੰਸਾਰੀ ਗੁਰੂ ਕਹਾਵੇ ਜਾਣਨਾ ਦੇਸਾਂ ਸੋਢਿਓ ਹੋਰਸ ਅਜਰ ਨਾ ਜਰਿਆ ਜਾਵੇ ਹੋਰਸ ਅਜਰ ਨਾ ਜਰਿਆ ਜਾਵੇ ਕਰ ਹੀ ਕੀ ਵਰਤ ਕਰੇ ਰਹਾਵੇ ਕਰ ਹੀ ਕੀ ਵਰਤ ਕਰੇ ਰਹਾਵੇ ਬੈਠਾ ਸੋਢੇ ਪਾਤਸ਼ਾਹ ਬੈਠਾ ਸੋਢੇ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ ਰਾਮਦਾਸ ਸਤਿਗੁਰੂ ਕਹਾਵੇ ਰਾਮਦਾਸ ਸਤਿਗੁਰੂ ਕਹਾਵੇ ਰਾਮਦਾਸ ਸਤਿਗੁਰੂ ਕਹਾਵੇ ਦਾਸ
ਸਰ ਵਿੱਚ ਜੋਤ ਜਗਾਵੇ ਪੂਰਨ ਤਾਲ ਖਟਾਇਆ ਅੰਮ੍ਰਿਤ ਸਰ ਵਿੱਚ ਜੋਤ ਜਗਾਵੇ ਪੂਰਨ ਤਾਲ ਖਟਾਇਆ ਅੰਮ੍ਰਿਤ ਸਰ ਵਿੱਚ ਜੋਤ ਜਗਾਵੇ ਪੂਰਨ ਤਾਲ ਖਟਾਇਆ ਅੰਮ੍ਰਿਤ ਸਰ ਵਿੱਚ ਜੋਤ ਜਗਾਵੇ ਅੰਮ੍ਰਿਤ ਸਰ ਵਿੱਚ ਜੋਤ ਜਗਾਵੇ ਅੰਮ੍ਰਿਤ ਸਰ ਵਿੱਚ ਜੋਤ ਜਗਾਵੇ ਬੈਠਾ ਸੋਧੇ ਬਾਦਸ਼ਾਹ ਬੈਠਾ ਸੋਧੇ ਬਾਦਸ਼ਾਹ ਰਾਮਦਾਸ ਸਤਿਗੁਰੂ ਕਹਾਵੇ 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 ਰਾਮਦਾਸ ਸਤਿਗੁਰੂ ਰਾਮਦਾਸ ਸਤਿਗੁਰੂ ਕਹਾਵੇ ਰਾਮਦਾਸ ਸਤਿਗੁਰੂ ਰਾਮਦਾਸ ਸਤਿਗੁਰੂ ਕਹਾਵੇ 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 ਰਾਮਦਾਸ ਸਤਿਗੁਰੂ ਰਾਮਦਾਸ ਸਤਿਗੁਰੂ ਕਹਾਵੇ ਰਾਮਦਾਸ ਸਤਿਗੁਰੂ ਰਾਮਦਾਸ ਸਤਿਗੁਰੂ ਕਹਾਵੇ ਰਾਮਦਾਸ ਸਤਿਗੁਰੂ ਕਹਾਵੇ ਬੈਠਾ ਸੋਧੇ ਬਾਦਸ਼ਾਹ ਬੈਠਾ ਸੋਧੇ ਬਾਦਸ਼ਾਹ ਬੈਠਾ ਸੋਧੇ ਬਾਦਸ਼ਾਹ ਬੈਠਾ ਸੋਧੀ ਬਾਦਸ਼ਾਹ ਬੈਠਾ ਸੋਧੀ ਬਾਦਸ਼ਾਹ ਬੈਠਾ ਸੋਧੀ ਬਾਦਸ਼ਾਹ ਜਿਨ੍ਹਾਂ ਦੀ ਸੰਦੜਿਆਂ ਦੁਰਮਤ ਵੰਜੈ ਜਿਨ੍ਹਾਂ ਦੀ ਸੰਦੜਿਆਂ ਦੁਰਮਤ ਵੰਜੈ ਮਿੱਤਰ ਅਸਾਡੜੇ ਸੇਈ ਹਾਂ ਟੁੰਡੇਂਦੀ ਹਾਂ ਟੁੰਡੇਂਦੀ ਜਗ ਸਬਾਇਆ ਜਨ ਨਾਨਕ ਜਨ ਨਾਨਕ ਵਿਰਲੇ ਕੇ ਆਵੇ ਸਾਹਿਬ ਚਿਤ ਤੇਰਿਆਂ ਭਗਤਾਂ ਡਿਠਿਆਂ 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 ਮਨ ਕੀ ਕਟਿਐ ਮੈਲ ਸਾਧ ਸੰਗ ਉਠਿਆ ਮਨ ਕੀ ਕਟਿਐ ਮੈਲ ਸਾਧ ਸੰਗ ਉਠਿਆ ਸਾਧ ਸੰਗ ਉਠਿਆ ਆਵੇ ਸਾਹਿਬ ਚਿਤ ਤੇਰਿਆਂ ਭਗਤਾਂ ਡਿਠਿਆ ਆਵੇ ਸਾਹਿਬ ਚਿਤ ਤੇਰਿਆਂ ਭਗਤਾਂ
ਭਗਤਾ ਡਿਠਿਆ ਮਨ ਕੀ ਕਟਿਐ ਮੈਂ ਸਾਧ ਸੰਗ ਉਠਿਆ ਮਨ ਕੀ ਕਟਿਐ ਮੈਂ ਸਾਧ ਸੰਗ ਉਠਿਆ ਸਾਧ ਸੰਗ ਉਠਿਆ ਸਾਹਿਬ ਚਿੱਤ ਤੇਰਿਆ ਭਗਤਾ ਡਿਠਿਆ ਆਵੇ ਸਾਹਿਬ ਚਿੱਤ ਤੇਰਿਆ ਭਗਤਾ ਡਿਠਿਆ ਤੇਰਿਆ ਭਗਤਾ ਡਿਠਿਆ ਤੇਰਿਆ ਭਗਤਾ ਡਿਠਿਆ ਜਨਮ ਮਰਨ ਭਉ ਕੱਟੀਐ ਜਨ ਕਾ ਸ਼ਬਦ ਜਪ ਜਨਮ ਮਰਨ ਭਉ ਕੱਟੀਐ ਜਨ ਕਾ ਸ਼ਬਦ ਜਪ ਬੰਧਨ ਖੋਲਣ ਸੰਤ ਦੂਤ ਸਭ ਜਾਹੇ ਛਪ ਬੰਧਨ ਖੋਲਣ ਸੰਤ ਦੂਤ ਸਭ ਜਾਹੇ ਛਪ ਮਨ ਕੀ ਕਟਿਐ ਮੈਂ ਸਾਧ ਸੰਗ ਉਠਿਆ ਮਨ ਕੀ ਕਟਿਐ ਮੈਂ ਸਾਧ ਸੰਗ ਉਠਿਆ ਸਾਧ ਸੰਗ ਉਠਿਆ ਸਾਹਿਬ ਚਿੱਤ ਤੇਰਿਆ ਭਗਤਾ ਡਿਠਿਆ ਆਵੇ ਸਾਹਿਬ ਚਿੱਤ ਤੇਰਿਆ ਭਗਤਾ ਡਿਠਿਆ ਤੇਰਿਆ ਭਗਤਾ ਡਿਠਿਆ ਤੇਰਿਆ ਭਗਤਾ ਡਿਠਿਆ ਜਿਸ ਸਿਉ ਲਾਇਨ ਰੰਗ ਜਿਸ ਦੀ ਸਭ ਧਾਰਿਆ ਜਿਸ ਸਿਉ ਲਾਇਨ ਰੰਗ ਜਿਸ ਦੀ ਸਭ ਧਾਰਿਆ ਉੱਚੀ ਹੋ ਉੱਚਾ ਥਾਨ ਅਗਮ ਅਪਾਰਿਆ ਉੱਚੀ ਹੋ ਉੱਚਾ ਥਾਨ ਅਗਮ ਅਪਾਰਿਆ ਮਨ ਕੀ ਕਟਿਐ ਮੈਂ ਸਾਧ ਸੰਗ ਉਠਿਆ ਮਨ ਕੀ ਕਟਿਐ ਮੈਂ ਸਾਧ ਸੰਗ ਉਠਿਆ ਸਾਧ ਸੰਗ ਉਠਿਆ ਸਾਹਿਬ ਚਿੱਤ ਤੇਰਿਆ ਭਗਤਾ ਡਿਠਿਆ ਆਵੇ ਸਾਹਿਬ ਚਿੱਤ ਤੇਰਿਆ ਭਗਤਾ ਡਿਠਿਆ ਤੇਰਿਆ ਭਗਤਾ ਡਿਠਿਆ ਤੇਰਿਆ ਭਗਤਾ ਡਿਠਿਆ ਨਸ ਕਰ ਜੋੜ ਸਾਸ ਸਾਸ ਤੇ ਆਏ ਰਹਿਣ ਦਿਨਸ ਕਰ ਜੋੜ ਸਾਸ ਸਾਸ ਤੇ ਆਏ ਰਹਿਣ ਦਿਨਸ ਕਰ ਜੋ ਰਹਿਣ ਦਿਨਸ ਕਰ ਜੋ
ਦਿਨਸ ਕਰ ਜੋ ਸਾਸ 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 ਤੇ ਆਏ ਸਾਸ ਸਾਸ ਤੇ ਆਏ ਰੈਨ ਦਿਨਸ ਕਰ ਜੋੜ ਰੈਨ ਦਿਨਸ ਕਰ ਜੋੜ ਸਾਸ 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 ਤੇ ਆਈਏ ਵਾਹਿਗੁਰੂ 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 ਜਪ ਲਓ ਵਾਹਿਗੁਰੂ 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 ਜੀ ਵਾਹਿਗੁਰੂ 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 ਸਾਸ ਸਾਸ ਸਿਮਰੋ ਸਾਸ ਸਾਸ ਸਿਮਰੋ ਸਾਸ ਸਾਸ ਸਿਮਰੋ ਸਾਸ ਸਾਸ ਸਿਮਰੋ ਸਿਮਰੋ ਗੋਬਿੰਦ ਸਿਮਰੋ ਗੋਬਿੰਦ ਸਿਮਰੋ ਗੋਬਿੰਦ ਸਿਮਰੋ ਗੋਬਿੰਦ ਮਨ ਅੰਤਰ ਕੀ ਉਤਰੈ ਚੰਦ ਮਨ ਅੰਤਰ ਕੀ ਉਤਰੈ ਚੰਦ ਸਾਸ ਸਾਸ ਸਿਮਰੋ ਸਾਸ ਸਾਸ ਸਿਮਰੋ ਸਿਮਰੋ ਸਾਸ ਸਾਸ ਸਿਮਰੋ ਸਾਸ ਸਾਸ ਸਿਮਰੋ ਸਿਮਰੋ ਗੋਬਿੰਦ ਸਿਮਰੋ ਗੋਬਿੰਦ ਸਿਮਰੋ ਗੋਬਿੰਦ ਸਿਮਰੋ ਗੋਬਿੰਦ ਰੈਣ ਦਿਨਸ ਕਰ ਜੋੜ ਸਾਸ ਸਾਸ ਤੇ ਆਏ ਰੈਣ ਦਿਨਸ ਕਰ ਜੋੜ ਸਾਸ ਸਾਸ ਤੇ ਆਏ ਜਾਂ ਆਪੇ ਹੋਏ ਦਇਆਲ ਤਾਂ ਭਗਤ ਸੰਗ ਪਾਏ ਜਾਂ ਆਪੇ ਹੋਏ ਦਇਆਲ ਤਾਂ ਭਗਤ ਸੰਗ ਪਾਏ ਮਨ ਕੀ ਕਟਿਐ ਮੈਂ ਸਾਧ ਸੰਗ ਉਠਿਆ ਮਨ ਕੀ ਕਟਿਐ ਮੈਂ ਸਾਧ ਸੰਗ ਉਠਿਆ ਸਾਧ ਸੰਗ ਉਠਿਆ ਸਾਹਿਬ ਚਿੱਤ ਤੇਰਿਆ ਭਗਤਾਂ ਡਿਠਿਆ ਆਵੇ ਸਾਹਿਬ ਚਿੱਤ ਤੇਰਿਆ ਭਗਤਾਂ ਡਿਠਿਆ ਤੇਰਿਆ ਭਗਤਾਂ ਡਿਠਿਆ ਤੇਰਿਆ ਭਗਤਾਂ ਡਿਠਿਆ ਗੋਪਾਲ ਤੇਰਾ ਆਰਤਾ ਗੋਪਾਲ ਤੇਰਾ ਆਰਤਾ ਜਪੋ ਗੋਪਾਲ ਤੇਰਾ ਗੋਪਾਲ ਤੇਰਾ ਆਰਤਾ ਗੋਪਾਲ ਤੇਰਾ ਆਰਤਾ ਗੋਪਾਲ ਜੋ ਜਨ ਤੁਮਰੀ ਭਗਤ ਕਰਨ ਤੇ ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਤਾਜ ਸਵਾਰਤਾ ਤਿਨ ਕੇ ਤਾਜ ਸਵਾਰਤਾ ਤਿਨ ਕੇ ਤਾਜ ਸਵਾਰਤਾ ਤਿਨ ਕੇ ਤਾਜ ਸਵਾਰ ਸਰ ਜਪੋ ਤਿਨ ਕੇ ਤਾਜ ਤਿਨ ਕੇ ਤਾਜ ਤਾਲ ਸੀਤਾ ਮੰਗੋ ਕੀਓ
हमरा खुशी करे नित जियो। पनिया छादन नीका अनाज मांगो सत सीका। पनिया छादन नीका अनाज मांगो सत सीका। जो जन तुमरी भगत करते, जो जन तुमरी भगत करते, तिनके काज सवारता, तिनके काज सवारता, तिनके काज सवारता, तिनके काज सवारता। गौ पैस मांगो लावेरी, एक ताजन तुरी चंगेरी। गौ पैस मांगो लावेरी, एक ताजन तुरी चंगेरी। घर की गीहन चंगी, जन तन्ना ले वै मंगी। घर की गीहन चंगी, जन तन्ना ले वै मंगी। जो जन तुमरी भगत करते, जो जन तुमरी भगत करते, तिनके काज सवारता, तिनके काज सवारता, तिनके काज सवारता, तिनके काज सवारता। गोपाल तेरा आरता, गोपाल तेरा आरता, गोपाल तेरा आरता, गोपाल तेरा आरता। जो जन तुमरी भगत करन दे, तिनके काज सवारता। जो जन तुमरी भगत करन दे, तिनके काज सवार। वाहिगुरु वाहिगुरु, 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 वाहिगुरु वाहिगुरु। गुरपुरा जिन सिमरिया से पै निहाल। गुरपुरा जिन सिमरिया से पै निहाल। नानक नाम आराधना कारज आवे रास। नानक नाम आराधना कारज आवे रास। जिन जिन नाम ते आया, तिनके काज सरे। जिन जिन नाम ते आया, तिनके काज सरे। हर गुरपुरा आराध्या, दरगह सच खरे। हर गुरपुरा आराध्या, दरगह सच खरे। जी वाहिगुरु वाहिगुरु, वाहिगुरु वाहिगुरु, वाहिगुरु वाहिगुरु, वाहिगुरु वाहिगुरु। धर जियरे एक टेक तू लाहे बिडानी आस। धर जियरे एक टेक तू लाहे बिडानी आस। नानक नाम ते आए कारज आवे रास। नानक नाम ते आए कारज आवे रास। वाहिगुरु वाहिगुरु, वाहिगुरु वाहिगुरु, वाहिगुरु वाहिगुरु, वाहिगुरु वाहिगुरु। हर नाम हृदय परोया, हर नाम हृदय परोया, हर नाम हृदय परोया, हर नाम हृदय परोया। सब काज हमारा होया, सब काज हमारा होया, सब काज हमारा होया, सब काज हमारा होया। मन बेचै सतगुर कै पास, मन बेचै सतगुर कै पास, मन बेचै सतगुर कै पास, मन बेचै सतगुर कै पास। तिस सेवक के कारज रास, तिस सेवक के कारज
कारज इस सेवक के कारज रास इस सेवक के कारज रास मन बेचै सतगुर कै पास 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 गोपाल तेरा आरता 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 जो जन तुमरी भगत करते जो जन तुमरी भगत करते तिनके काज सवारता तिनके काज सवारता तिनके काज सवारता तिनके काज सवार वाहिगुरु वाहे गुरु वाहिगुरु वाहे गुरु वाहिगुरु वाहे गुरु वाहिगुरु वाहे गुरु जी वाहिगुरु वाहे गुरु वाहिगुरु वाहे गुरु वाहिगुरु वाहे गुरु वाहिगुरु वाहे गुरु जो जन तुमरी भगत करते जो जन तुमरी भगत करते तिनके काज सवारता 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 ਸੋ ਸੰਗਤ ਜੀ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਬਖਸ਼ ਲੈਣੀਆਂ ਜੀ। ਬੁਲਾਓ ਜੀ ਸਾਰੇ ਗੱਜ ਵੱਜ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੋ ਜਨ ਤੁਮਰੇ ਭਗਤ ਕਰਾਂਤੇ ਤਿਨਕੇ ਕਾਜ ਸਵਾਰਦਾ। ਬਹੁਤ ਰਸ ਭਿੰਨਾ ਕੀਰਤਨ ਭਾਈ ਸਾਹਿਬ ਭਾਈ ਸਿਮਰਜੀਤ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ ਆਪ ਸੰਗਤਾਂ ਨੂੰ ਸਰਵਣ ਕਰਾ ਰਹੇ ਸੀ। ਸਮੂਹ ਸੰਗਤਾਂ ਵੱਲੋਂ ਜਥੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਰਦਾਸ ਬੇਨਤੀ ਕਰਦਾ ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਜੀ ਅਨਮੋਲ ਅਤੇ ਉਹਨਾਂ ਦਾ ਢਾਡੀ ਜਥਾ 8:15 ਤੱਕ ਆਪ ਸੰਗਤਾਂ ਨੂੰ ਢਾਡੀ 12 ਸਰਵਣ ਕਰਾਉਣਗੇ। ਸੋ ਆਪ ਅਰਦਾਸ ਬੇਨਤੀ ਕਰਦਾ ਸਰਦਾਰ ਸੁਖਵਿੰਦਰ ਸਿੰਘ ਜੀ ਅਨਮੋਲ ਉਹਨਾਂ ਢਾਡੀ ਜਥੇ ਨੂੰ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ।
प्रभ साथ आनंद गुणी निधान गुरु गरीब नवाज जिया सारी संगत जग जपना जी सतनाम श्री वाहे गुरु सिरी ऊपर तू स्वामी सो दुख कैसा पावे जिसके सिर ऊपर तू स्वामी सो दुख कैसा पावे जिसके सिरी ऊपर तू स्वामी सो दुख कैसा पावे जिसके सिर ऊपर तू स्वामी सो दुख कैसा पावे सो दुख कैसा पावे सो दुख कैसा पावे अखा सच मालका नदर सवली कार देवी मालका ऐसी नदर सवली कार देवी मालका इस दुनिया बिच ना साडा दाता कोई है तेरे चरना दे विच दाता हथ बाने अरजोई है तेरे बिन इस दुनिया बिच ना साडा दाता कोई है हृदय दे विच बस जाए तेरा हृदय दे विच बस जाए तेरा नाम मालका नदर सवली कार देवी मालका ऐसी नदर सवली कार देवी मालका
ਦੇ ਵਾਂਗਰ ਦਾਤਾ ਡੁੱਬਦਾ ਬੇੜਾ ਤਾਰ ਦੇਵੇ। ਮਨ ਮੰਦਰ ਵਿੱਚ ਵਾਸਾ ਹੋ ਜਾਏ, ਮਨ ਮੰਦਰ ਵਿੱਚ ਵਾਸਾ ਹੋ ਜਾਏ ਤੇਰਾ ਮਾਲਕਾ। ਨਦਰ ਸਵੱਲੀ ਕਾਰ ਦੇਵੀ ਮਾਲਕਾ ਐਸੀ, ਨਦਰ ਸਵੱਲੀ ਕਾਰ ਦੇਵੀ ਮਾਲਕਾ। ਜਪਣ ਦੀ ਦਾਤ ਬਖਸ਼ ਕੇ ਲਿਵ ਬਾਣੀ ਨਾਲ ਜੋੜੀ ਤੂੰ। ਮਾੜੇ ਰਸਤੇ ਮੋੜ ਕੇ ਦਾਤਾ ਸੱਚੇ ਰਾਹ ਵੱਲ ਤੋਰੀ ਤੂੰ। ਦਾਤੀ ਰਾਣਾ ਗਾਉਂਦਾ ਤੇਰਾ, ਦਾਤੀ ਰਾਣਾ ਗਾਉਂਦਾ ਤੇਰਾ ਜਸ ਮਾਲਕਾ। ਨਦਰ ਸਵੱਲੀ ਕਾਰ ਦੇਵੀ ਮਾਲਕਾ ਐਸੀ, नदर सवल्ली कार देवी मालका ऐसी, नदर सवल्ली कार देवी मालका हो। जिस दी रहमत दा सदका वक्त दोवें, जिस दी रहमत दा सदका वक्त दोवें भोजन 36 प्रकार दे खा रहा है। जिस दी बख्शी हुई दौलत नाल भर बैंकां कारां कोठियां महल बना रहा है। जिस दी बख्शी हुई ये सुंदर देही भांत भांत दे सेंट लगा रहा है। जिस दी बख्शी हुई इस्त्री धीआं पुत्तर सुख गृहस्थ दा सोहना हंडा रहा है। कोमल गाफला होए 24 घंटिया चों 24 मिनट ही कदे ध्या लिया कर। 24 नहीं 12 ਜਾਂ 6 ही सही कदे कदाई तां जीव हिला लिया कर। सन्मानयोग कौम के महान विद्वान कोमल जी ने ये बोल लिखे ने। मैं समझदा सतगुरां नूं सीस झुका के गुरु की पवित्र बाणी नूं पढ़ दियां। कबीर एक घड़ी आधी घड़ी आधी हूं ते आद, भगतन सेती गोष्टे जो कीने सो लाभ। असल लाभ दे पावन अस्थान ते जो मनुख दी जिंदगी दा असल मनोरथ है, उस सतगुरु दी महान रहमत प्राप्त कर रहे गुरुद्वारा साहिब यूनिवर्सिटी गुरुद्वारा साहिब विखे हाजरी भर रहे या गुरुद्वारा साहिब दा यूट्यूब चैनल उस उत्ते और फेसबुक पेज ते अज दस रहे सन भाई साहब जी, भाई सुरजीत सिंह जी, भाई सुखदेव सिंह जी, जिन्नी क गिणती गुरुद्वारा साहिब विखे पहुँचती है कई गुणा वधेरे देश विदेशों में संगतां घरां विच बैठ के अपने कंमां कारां ते भी सरवण करदियां ने। गुरु किरपा करे असीं प्यार दे नाल गुरु चरनां दे विच जुड़ जाइए। मन करके तन करके भी आए हैं, मन करके जुड़ना उस तो भी वधेरे जरूरी है। ते मन अपने वस की गल नहीं, मन वस आवे नानका जे पूर्ण किरपा होए। ਤੇ ਉਸ ਦਾਤੇ ਦੀ ਪੂਰਨ ਕਿਰਪਾ ਵਾਸਤੇ ਫਿਰ ਆਪਾਂ ਪ੍ਰਾਰਥਨਾ ਹੀ ਕਰ ਸਕਦੇ ਹਾਂ ਨਾ, ਅਰਦਾਸ ਹੀ ਕਰ ਸਕਦੇ ਹਾਂ। ਆਓ ਗੁਰੂ ਚਰਨਾਂ ਵਿੱਚ ਸੀਸ ਝੁਕਾ ਕੇ ਪ੍ਰਾਰਥਨਾ ਕਰੋ। ਫਤਿਹ ਬੁਲਾਓ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਢਾਡੀ ਜਥੇ ਤੋਂ ਪਹਿਲਾਂ ਸਤਿਕਾਰਤ ਰਾਗੀ ਜਥਾ ਭਾਈ ਸਾਹਿਬ ਜੀ, ਭਾਈ ਸਿਮਰਨਜੀਤ ਸਿੰਘ ਜੀ ਹਜੂਰੀ ਰਾਗੀ ਸ੍ਰੀ ਦਰਬਾਰ ਸਾਹਿਬ पावन गुरबाणी के शब्दों राही सानू गुरु चरणों के नेड़े लिजा के गुरु चरणों की मुहब्बत बख्शिश कर रहे सन। आवे साहिब चित तेरिया भगतां डिठिया। मैं समझदा उलथा करने वाली बात कोई नहीं। सचमुच उस प्रभु परमेश्वर परमात्मा के प्यारिਆਂ ਨੂੰ मिलन का सदका रब चेते आ जाए।
ਗੁਰਮੁਖੋ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ, ਅੱਜ ਵੀ ਸਾਡੀ ਇਹ ਅਰਦਾਸ ਦਾ ਹਿੱਸਾ ਬਣ ਕੇ ਸ਼ਬਦ ਤਿੰਨਾਂ ਪਿਆਰਿਆਂ ਦੇ ਮੇਲ ਬਖਸ਼ਣੇ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੇ। ਐਸੀ ਯਾਚਨਾ, ਐਸੀ ਅਰਦਾਸ ਸਦਾ ਕਰਿਆ ਕਰੀਏ। ਵਾਹਿਗੁਰੂ ਦੀ ਕਿਰਪਾ ਦਾ ਸਦਕਾ ਆਪ ਮਾਈ ਭਾਈ ਜੁੜ ਬੈਠੇ ਹੋ, ਸਮਾਂ ਤੋਂ ਸਰਵਣ ਕਰ ਲਿਆ, ਦੂਰ ਦੁਰੇਡਿਆਂ ਤੋਂ ਗੁਰੂ ਹਜ਼ੂਰੀ ਵਿੱਚ ਆਪ ਦੀ ਹਾਜ਼ਰੀ ਭਰ ਰਹੇ ਹੋ। ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ ਕਰਦਾ। ਇਤਿਹਾਸ ਦੀ ਲੜੀ ਨੂੰ ਮੈਂ ਤੁਹਾਡੀ ਸੇਵਾ ਵਿੱਚ ਕਹਿਣਾ ਚਾਹੁੰਦਾ। ਦੁਨੀਆ ਦੇ ਅੰਦਰ ਬੜੀਆਂ ਲੜਾਈਆਂ ਹੋਈਆਂ, ਜੰਗ ਯੁੱਧ ਹੋਏ, ਪਰ ਉਹਨਾਂ ਦਾ ਕੋਈ ਨਾ ਕੋਈ ਕਾਰਨ ਹੁੰਦਾ। ਇਤਿਹਾਸ ਦੇ ਵਿਦਵਾਨ ਸੱਜਣ, ਖੋਜੀ ਸੱਜਣ ਇਸ ਗੱਲ ਦਾ ਜ਼ਿਕਰ ਕਰਦੇ ਨੇ, ਤਿੰਨੇ ਕਾਰਨ ਮੁੱਖ ਮੰਨੇ ਗਏ ਨੇ, ਜਰ, ਜੋਰੂ ਤੇ ਜ਼ਮੀਨ। ਪਰ ਇੱਕ ਜੰਗ ਦਾ ਜ਼ਿਕਰ ਮੈਂ ਦਿਨ ਦੇ ਦੀਵਾਨ ਵਿੱਚ ਜਾਂ ਕੱਲ ਸ਼ਾਮਾਂ ਦੇ ਦੀਵਾਨ ਵਿੱਚ ਵੀ ਕਰ ਰਿਹਾ ਸੀ। ਗੁਰਮੁਖੋ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ 4 ਧਰਮ ਯੁੱਧ ਕੀਤੇ। ਯਾਦ ਰੱਖਿਓ, ਦੁਨੀਆ ਦੇ ਵਿੱਚ ਜਿੰਨੇ ਯੁੱਧ ਹੋਏ ਉਹਨਾਂ ਨੂੰ ਧਰਮ ਯੁੱਧ ਨਹੀਂ ਕਿਹਾ ਜਾ ਸਕਦਾ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ 4 ਧਰਮ ਯੁੱਧ ਕੀਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 14 ਧਰਮ ਯੁੱਧ ਕੀਤੇ। ਉਹਨਾਂ ਵਿੱਚੋਂ ਜਰ, ਜੋਰੂ ਤੇ ਜ਼ਮੀਨ ਦੀ ਗੱਲ ਕਿਤੇ ਨਹੀਂ ਮਿਲੇਗੀ। ਤੋਂ ਪਹਿਲਾ ਧਰਮ ਯੁੱਧ, ਜਿਸ ਦਾ ਇਤਿਹਾਸ ਮੈਂ ਸੰਗਤ ਦੀ ਸੇਵਾ ਵਿੱਚ ਕਿਹਾ, ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਹੋਇਆ। ਜਿੱਥੇ ਜੰਗ ਦਾ ਆਪਾਂ ਇਤਿਹਾਸ ਸੁਣਿਆ, ਮੈਂ ਉੱਥੇ ਸਮਝਦਾ ਇੱਕ ਸ਼ਰਧਾ ਤੇ ਭਾਵਨਾ ਦਾ ਇਤਿਹਾਸ ਵੀ ਹੋ ਜਾਣਾ ਚਾਹੀਦਾ। ਗੁਰੂ ਕਿੱਡਾ ਬਖਸ਼ਿੰਦਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਪਹਿਲਾ ਜੰਗ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਦੂਜਾ ਜੰਗ ਸ੍ਰੀ ਹਰਗੋਬਿੰਦਪੁਰ ਭਗਵਾਨ ਦਾਸ ਘੇਰੜ ਦੇ ਨਾਲ, ਤੀਸਰਾ ਜੰਗ ਮਾਲਵੇ ਦੀ ਧਰਤੀ ਮਹਾਰਾਜ ਗੁਰਦੁਆਰਾ ਸਾਹਿਬ ਸੁਭਾਏਮਾਨ ਹੈ, ਜਿੱਥੇ ਲਾਲਾ ਬੇਗ ਜਰਨੈਲ ਲਾਹੌਰ ਤੋਂ ਫੌਜ ਲੈ ਕੇ ਚੜ ਕੇ ਆਇਆ ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਉਹਦੇ ਵਿੱਚ ਵੀ ਜਿੱਤ ਹੋਈ। ਇਸ ਜੰਗ ਦੇ ਕਾਰਨ ਕੀ ਬਣੇ, ਇਸ ਇਤਿਹਾਸ ਦੇ ਪਿਛੋਕੜ ਵੱਲੇ ਜਾਵਾਂਗੇ ਤੇ ਲਾਹੌਰ ਤੋਂ ਚੱਲ ਕੇ ਫਿਰ ਘੋੜੇ ਲੈ ਕੇ ਆਉਣਾ ਬਾਬਾ ਬਿਧੀ ਚੰਦ ਜੀ ਦਾ ਇੱਕ ਲੰਬੇਰਾ ਇਤਿਹਾਸ ਹੈ। ਪਰ ਮੈਂ ਇਸ ਜੰਗ ਦੇ ਨਕਸ਼ੇ ਤੋਂ ਥੋੜਾ ਅੱਗੇ ਜਾਣਾ ਚਾਹੁੰਦਾ। ਕੋਈ ਸਿੱਖ ਗੁਰੂ ਦੇ ਕੋਲੋਂ ਮੰਗੇ ਸਹੀ ਕੁਝ, ਉਹ ਦਾਤਾ ਬੜੀਆਂ ਬੇਅੰਤ ਵਡਿਆਈਆਂ ਦਿੰਦਾ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੀਸਰਾ ਜੰਗ ਜਿੱਤ ਕੇ, ਜਿੱਤ ਦਾ ਐਲਾਨ ਹੋ ਗਿਆ ਮਹਾਰਾਜ ਗੁਰੂਸਰ ਦੀ ਧਰਤੀ ਤੇ। ਦੁਸ਼ਮਣ ਦੀ ਫੌਜ ਮਾਰੀ ਗਈ। 6ਵੇਂ ਪਾਤਸ਼ਾਹ ਮਹਾਰਾਜ ਜੀ ਨੂੰ ਗੁਰਸਿੱਖ ਆਣ ਕੇ ਵਧਾਈਆਂ ਦਿੰਦੇ, ਮਹਾਰਾਜ ਜੰਗ ਜਿੱਤਿਆ ਗਿਆ। ਸੱਚੇ ਪਾਤਸ਼ਾਹ ਕਹਿਣ ਲੱਗੇ, ਗੁਰਸਿੱਖੋ ਜੰਗ ਦੇ ਜਸ਼ਨਾਂ ਦੀ ਗੱਲ ਬਾਅਦ ਵਿੱਚ ਹੈ, ਪਹਿਲਾਂ ਜਿਹੜੇ ਰਣ ਮੈਦਾਨ ਵਿੱਚ ਸ਼ਹੀਦ ਹੋਏ ਨੇ ਉਹਨਾਂ ਦੀ ਸੰਭਾਲ ਕਰਨੀ, ਤੇ ਜਿਨ੍ਹਾਂ ਨੂੰ ਗਹਿਰੇ ਫੱਟ ਲੱਗੇ ਨੇ ਉਹਨਾਂ ਦੀ ਮਲਮ ਪੱਟੀ, ਦਵਾ ਦਾਰੂ ਕਰਨੀ। ਇਸ ਲਈ ਸਭ ਤੋਂ ਪਹਿਲਾ ਕੰਮ ਜ਼ਰੂਰੀ ਹੈ। ਦੁਨੀਆ ਦੇ ਵਿੱਚ ਕਿਤੇ ਨਹੀਂ ਮਿਲੇਗਾ। ਗੁਰਸਿੱਖੋ, ਮੇਰੇ ਸੱਚੇ ਪਾਤਸ਼ਾਹ ਦਾ ਹਿਰਦਾ ਐਡਾ ਵਿਸ਼ਾਲ ਹੈ, ਜਿਉਂਦੇ ਨਾਲ ਤੇ ਦੁਨੀਆ ਦੇ ਲੋਕ ਦੁਸ਼ਮਣੀ ਕਰਦੇ ਨੇ, ਮਰ ਜਾਣ ਤੋਂ ਬਾਅਦ ਕੋਈ ਨਹੀਂ ਹੁੰਦੀ। ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਜਿੰਨੇ ਜੰਗ ਕੀਤੇ, ਜੰਗ ਦੀ ਸਮਾਪਤੀ ਤੋਂ ਬਾਅਦ ਇਹ ਨਹੀਂ ਕਿ ਸਿਰਫ ਕੱਲੇ ਸਿੱਖਾਂ ਦੇ ਸਰੀਰਾਂ ਦੀ ਸੰਭਾਲ ਕੀਤੀ ਗਈ, ਜਿੰਨੇ ਦੁਸ਼ਮਣ ਦੇ ਮਾਰੇ ਗਏ ਉਹਨਾਂ ਦੇ ਸਰੀਰਾਂ ਦੀ ਵੀ ਸੰਭਾਲ ਕੀਤੀ ਗਈ। ਗੁਰੂ ਹਰਗੋਬਿੰਦ ਪਾਤਸ਼ਾਹ ਕਹਿਣ ਲੱਗੇ, ਜਿੰਨੇ ਲਾਹੌਰ ਤੋਂ ਚੜ ਕੇ ਆਏ ਫੌਜ ਦੇ ਸਿਪਾਹੀ ਮਾਰੇ ਗਏ, ਜਰਨੈਲ ਮਾਰੇ ਗਏ, ਉਹਨਾਂ ਦੇ ਧਰਮ ਦੀ ਰੀਤੀ ਦੇ ਮੁਤਾਬਕ ਵੱਡਾ ਟੋਆ ਪੁੱਟ ਕੇ ਉਹਨਾਂ ਨੂੰ ਇੱਕ ਥਾਂ ਤੇ ਦਫਨਾਇਆ ਗਿਆ। ਜਿਹੜੇ ਸਿੱਖ ਸ਼ਹੀਦ ਹੋਏ, ਸਿੱਖ ਪਰੰਪਰਾ ਮਰਿਆਦਾ ਦੇ ਅਨੁਸਾਰ ਇੱਕ ਅੰਗੀਠਾ ਤਿਆਰ ਕਰਕੇ ਉਹਨਾਂ ਥਾਵਾਂ ਦੇ ਉਸ ਅਸਥਾਨ ਦੇ ਉੱਤੇ ਲਿਆ ਕੇ ਉਹਨਾਂ ਦੇ ਸਰੀਰਾਂ ਦਾ ਸੰਸਕਾਰ ਕੀਤਾ ਗਿਆ। ਪਰ ਜਦੋਂ ਇਹ ਸੇਵਾ ਆਰੰਭ ਹੋਈ, 6ਵੇਂ ਪਾਤਸ਼ਾਹ ਮਹਾਰਾਜ ਆਪ ਰਣ ਮੈਦਾਨ ਵਿੱਚ ਗੁਰਸਿੱਖਾਂ ਨੂੰ ਰਹਿਮਤਾਂ ਵੰਡਦੇ ਹੋਏ ਅੱਗੇ ਤੁਰੇ ਜਾ ਰਹੇ ਨੇ। ਜਿਹੜੇ ਸ਼ਹੀਦ ਹੋ ਗਏ, ਸਤਿਗੁਰੂ ਕਹਿੰਦੇ ਇਹਨਾਂ ਦੇ ਸਰੀਰਾਂ ਨੂੰ ਇੱਕ ਥਾਂ ਤੇ ਲੈ ਚੱਲੋ। ਜਿਹੜੇ ਸਹਿਕਦੇ ਨੇ, ਜਿਨ੍ਹਾਂ ਦੇ ਅੰਦਰ ਪ੍ਰਾਣ ਚੱਲਦੇ ਨੇ, ਮਹਾਰਾਜ ਉਹਨਾਂ ਦੀ ਸੰਭਾਲ ਕਰਦੇ। ਚੱਲਦੇ ਚੱਲਦੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਇੱਕ ਸਿੱਖ ਦੇ ਸਰਾਣੇ ਜਾ ਬੈਠੇ। ਮਹਾਰਾਜ ਧਰਤੀ ਦੇ ਉੱਤੇ ਚੌਂਕੜਾ ਲਾ ਕੇ ਬਹਿ ਗਏ। ਉਸ ਸਿੱਖ ਦਾ ਸਿਰ ਆਪਣੀ ਗੋਦ ਵਿੱਚ ਰੱਖ ਲਿਆ। ਮਹਾਰਾਜ ਜੀ ਨੇ ਆਪਣੇ ਕਮਰ ਕੱਸੇ ਦੇ ਨਾਲ ਉਸ ਸਿੱਖ ਦਾ ਮੁਖ ਸਾਫ਼ ਕੀਤਾ। ਨਾਲ ਆਉਣ ਵਾਲੇ ਸੇਵਕਾਂ ਨੂੰ ਆਖਿਆ, ਜਲ ਲਿਆਓ। ਆਪਣੇ ਲੱਪ ਵਿੱਚ, ਆਪਣੇ ਹੱਥ ਵਿੱਚ ਪਾਣੀ ਲੈ ਕੇ ਉਸ ਸਿੱਖ ਦੇ ਮੂੰਹ ਵਿੱਚ ਪਾਇਆ। ਮੂੰਹ ਦੇ ਵਿੱਚ ਪਾਣੀ ਪਿਆ ਤੇ ਉਸ ਸਿੱਖ ਨੂੰ ਸੁਰਤ ਆ ਗਈ, ਜਿਹੜਾ ਬੇਹੋਸ਼ੀ ਦੀ ਹਾਲਤ ਵਿੱਚ ਸੀ। ਤੁਹਾਡੇ ਮਨ ਵਿੱਚ ਹੋਏਗਾ, ਉਹ ਸਿੱਖ ਦਾ ਨਾਮ ਹੀ ਕੋਈ ਹੋਣਾ ਚਾਹੀਦਾ ਤਾਂ ਕਿ ਉਹ ਪਿਆਰ ਦੇ ਨਾਲ ਜੋ ਇਤਿਹਾਸ ਦੇ ਪੱਤਰਿਆਂ ਤੇ ਸੰਭਾਲਿਆ ਹੋਇਆ, ਉਹ ਸਿੱਖ ਦਾ ਨਾਂ ਹੈ ਭਾਈ ਮੁਗਲੂ ਜੀ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਪਾਣੀ ਪਾਇਆ, ਸੁਰਤ ਮੁੜਾਈ।
ਛੇਵੇਂ ਪਾਤਸ਼ਾਹ ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰਉਪਕਾਰੀ। ਸਤਿਗੁਰੂ ਕਹਿਣ ਲੱਗੇ ਭਾਈ ਮੁਗਲੂ ਤੇਰੀ ਅਥਾਹ ਸੇਵਾ ਹੈ, ਮੰਗ ਕੀ ਮੰਗਦਾ? ਅੱਖਾਂ ਭਰੀਆਂ, ਗਹਿਰੇ ਫੱਟ ਲੱਗੇ ਭਾਈ ਮੁਗਲੂ ਦੇ ਤਨ ਉੱਤੇ, ਸਰੀਰ ਉੱਤੇ। ਕਹਿੰਦਾ ਸੱਚੇ ਪਾਤਸ਼ਾਹ ਹੁਣ ਮੰਗਣ ਵਾਲਾ ਬਾਕੀ ਰਹਿ ਵੀ ਕੀ ਗਿਆ? ਸਿੱਖ ਦੀ ਜ਼ਿੰਦਗੀ ਦੇ ਅੰਦਰ ਸਭ ਤੋਂ ਵੱਡਾ ਚਾਅ ਗੁਰੂ ਦੇ ਦੀਦਾਰਿਆਂ ਦਾ ਹੁੰਦਾ ਹੈ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਸੱਚੇ ਪਾਤਸ਼ਾਹ ਤੁਹਾਡੇ ਦੀਦਾਰ ਹੋਏ, ਤੁਹਾਡੀ ਗੋਦ ਮਿਲ ਗਈ, ਮਹਾਰਾਜ ਹੋਰ ਕੀ ਮੰਗਾ? ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ ਨਹੀਂ ਭਾਈ ਮੁਗਲੂ ਤੇਰੇ ਤੇ ਤੁੱਠੇ ਆ, ਜੋ ਮੰਗੇਗਾ ਜ਼ਿੰਦਗੀ ਮਿਲ ਸਕਦੀ ਹੈ, ਰਾਜ ਭਾਗ ਮਿਲ ਸਕਦਾ ਹੈ, ਦੱਸ ਕੀ ਚਾਹੀਦਾ? ਭਾਈ ਮੁਗਲੂ ਨੇ ਆਪਣੇ ਸਰੀਰ ਦੀ ਸ਼ਕਤੀ ਇਕੱਤਰ ਕਰਕੇ ਆਖਿਆ ਮਹਾਰਾਜ ਫਿਰ ਜੋ ਮੰਗਾ ਉਹੀ ਮਿਲ ਜਾਏਗਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ ਹਾਂ ਭਾਈ ਮੁਗਲੂ ਅੱਜ ਤੈਨੂੰ ਉਹ ਮਿਲ ਜਾਏਗਾ। ਕਹਿੰਦਾ ਸੱਚੇ ਪਾਤਸ਼ਾਹ ਅੱਜ ਇਸ ਦੁਨੀਆ ਦੇ ਵਿੱਚੋਂ ਸਵਾਸਾਂ ਦੀ ਡੋਰ ਟੁੱਟ ਚੱਲੀ ਸੀ, ਮੈਂ ਇਸ ਦੁਨੀਆ ਨੂੰ ਛੱਡ ਕੇ ਚੱਲਿਆ ਸੀ, ਪਰ ਮੇਰੇ ਮਾਲਕਾ ਤੁਸਾਂ ਮਰਦੇ ਦੇ ਮੂੰਹ ਵਿੱਚ ਪਾਣੀ ਪਾ ਕੇ ਮੈਨੂੰ ਅੱਜ ਫਿਰ ਜਿਉਂਦਾ ਕਰ ਲਿਆ, ਅੱਜ ਮਹਾਰਾਜ ਫਿਰ ਬਚਾ ਲਿਆ। ਸੱਚੇ ਪਾਤਸ਼ਾਹ ਬਸ ਇਸੇ ਗੱਲ ਨੂੰ ਲੈ ਕੇ ਮੇਰੀਆਂ ਫਿਰ ਇੱਕ ਮੰਗ ਨਹੀਂ, ਇੱਕ ਦੇ ਮਗਰ ਦੋ ਹੋਰ ਵੀ ਲੁਕੀਆਂ ਹੋਈਆਂ ਨੇ। ਆਓ ਸਰਵਣ ਕਰਿਓ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਗੋਦ ਵਿੱਚ ਸਿਰ ਰੱਖਿਆ, ਦਿਲ ਦੀਆਂ ਗਹਿਰਾਈਆਂ ਤੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਪ੍ਰੀਤ ਨੂੰ ਮੰਨਦਾ ਹੋਇਆ ਭਾਈ ਮੁਗਲੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਕੋਲੋਂ ਮੰਗ ਕਿਹੜੀ ਕਰਦਾ ਹੈ, ਉਹਨਾਂ ਬੋਲਾਂ ਦਾ ਵਰਣਨ ਆਪ ਸੰਗਤ ਦੀ ਸੇਵਾ ਵਿੱਚ ਢਾਡੀ ਜੱਥਾ ਗਾ ਕੇ ਇਉਂ ਜਦੋਂ ਹੋ ਗਿਆ, ਜੰਗ ਜਿੱਤ ਦਾ ਐਲਾਨ ਜਦੋਂ ਹੋ ਗਿਆ, ਗੁਰੂ ਸਿੱਖ ਕੋਲ ਆਣ ਕੇ ਖਲੋ ਗਿਆ, ਗੁਰੂ ਸਿੱਖ ਕੋਲ ਆਣ ਕੇ ਖਲੋ ਗਿਆ, ਇੱਕ ਸਿੱਖ ਦਾ ਵੀ ਸੀਨਾ ਠੰਡਾ ਹੋ ਗਿਆ, ਕਹਿੰਦਾ ਦਿੱਤਾ ਤਾਰ ਆਣ ਕੇ, ਤੇਰੇ ਅੰਤਲੇ ਵੀ ਪਹੁੰਚ ਸੱਚੇ ਪਾਤਸ਼ਾਹ, ਦਿਲ ਜੀ ਦਿਦਾਰੇ ਆਣ ਕੇ।
ਪਾਤਸ਼ਾਹ ਮੇਰੇ ਜੀ। ਇਹ ਤਾਂ ਉਗੜੇ ਕਰਮ ਕੋਈ ਚੰਗੇਰੇ ਜੀ, ਇਹ ਤਾਂ ਉਗੜੇ ਕਰਮ ਕੋਈ ਚੰਗੇਰੇ ਜੀ। ਕਰਾਂ ਦਰਸ ਸਦਾ ਹੀ ਦਾਤਾ ਤੇਰੇ ਜੀ, ਸੁਖ ਚਰਨਾਂ ਦਾ ਮਾਣ ਕੇ ਤੇਰੇ ਅੰਤਲੇ ਵੀ ਪਹੁੰਚ ਸੱਚੇ ਪਾਤਸ਼ਾਹ, ਦਿਨ ਜੀ ਦਿਦਾਰੇ ਆਣ ਕੇ। सुरखरू हो गया, मैं भी आखांगा सुरखरू हो गया। लिखू अनमोल सफला हो गया, बस एक नू तिहान के तेरे अंतले भी पहुंच सच्चे पातशाह, दिन जी दिदारे हान के तेरे अंतले भी पहुंच सच्चे पातशाह, दिन जी दिदारे हान के। एक बार सारी संगत सतगुरां नूं सीस झुका के आखो जी सतनाम श्री वाहिगुरू। गुरु की हजूरी अंदर आप रब वर्गियां संगतां लंबे समय तो बैठ के भगती कर रहे हो। गुरु घर दे सारे प्रबंधक जन रोजाना समय अनुसार हाजरी भरते ने। मैं गुरु दे हजूरी अंदर सारिਆਂ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਦਾ। ਬਹੁਤ ਸਾਰਾ ਮਾਣ ਸਨਮਾਨ ਤੁਹਾਡੇ ਵੱਲੋਂ ਭੇਜਿਆ ਜਾਂਦਾ ਹੈ। ਟੋਰਾਂਟੋ ਤੋਂ ਪਹੁੰਚੇ ਹੋਏ ਸਰਦਾਰ ਮਹਿੰਦਰ ਸਿੰਘ ਜੀ, ਕਿਉਂਕਿ 44ਵਾਂ ਮਹਾਨ ਨਗਰ ਕੀਰਤਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਗੁਰਤਾ ਗੱਦੀ ਦਿਵਸ ਨੂੰ ਸਮਰਪਿਤ ਹੈ। ਜੋ ਕੁਝ ਮੈਂ ਸੁਣਦਾ ਸੀ ਸੱਚਮੁੱਚ ਪ੍ਰਤੱਖ ਉਹਦੇ ਦਰਸ਼ਨ ਕਰਨ ਵਾਸਤੇ ਵੀ ਸਮਾਂ ਨੇੜੇ ਨੇੜੇ ਆ ਰਿਹਾ। ਸੰਗਤਾਂ ਦੂਰੋਂ ਦੂਰੋਂ ਪਹੁੰਚਦੀਆਂ ਨੇ। ਭਾਜੀ ਚਲਮਣ ਸਿੰਘ ਜੀ ਹੁਣੀ, ਭੈਣ ਜੀ ਜਸਵਿੰਦਰ ਕੌਰ, ਸਾਰੇ ਗੁਰਮੁਖ ਪਿਆਰੇ ਵੀਰ ਸਿੱਖ ਸੰਗਤਾਂ ਪਹੁੰਚੀਆਂ ਨੇ। ਅੱਜ ਮੈਂ ਦਿਨੇ ਦਰਸ਼ਨ ਕਰ ਰਿਹਾ ਸੀ। ਫਰੀਮੌਂਟ ਤੋਂ ਵੀ ਭਾਈ ਦਵਿੰਦਰ ਸਿੰਘ ਹੁਣੀ ਪਹੁੰਚੇ ਹੋਏ ਸਨ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ। ਭਾਜੀ ਸਰਬਜੀਤ ਸਿੰਘ ਜੀ ਅੱਜ ਦੋ ਨੇ ਸਾਹਮਣੇ, ਭਾਈ ਸਰਬਜੀਤ ਸਿੰਘ ਸਾਬੀ ਤੇ ਭਾਈ ਸਰਬਜੀਤ ਸਿੰਘ ਤਿਹਾੜਾ। ਸਤਿਕਾਰਯੋਗ ਕਾਲਕਟ ਜੀ, ਵੀਰ ਤਖਰ ਜੀ, ਸਰਦਾਰ ਪ੍ਰੀਤਮ ਸਿੰਘ ਜੀ, ਸਤਿਕਾਰਯੋਗ ਭਾਈ ਤਜਿੰਦਰ ਸਿੰਘ ਜੀ ਦੋਸਾਂਝ ਤੇ ਸਾਰੇ ਪ੍ਰਬੰਧਕ ਜਨ, ਸਤਿਕਾਰਯੋਗ ਸਰਦਾਰ ਸਰਵਣ ਸਿੰਘ ਜੀ, ਆਪ ਜੀ ਦਾ ਵੀ ਧੰਨਵਾਦ ਕਰਦਾ। ਬੜਾ ਪਿਆਰ ਆਪ ਜੀ ਸਾਰੇ ਬਖਸ਼ਦੇ ਹੋ। ਆ ਜਿਹੜੀ ਮੈਂ ਬੇਨਤੀ ਕਰ ਰਿਹਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ, ਵੇਖੋ ਗੱਲ ਕੈਸੀ ਹੋ ਰਹੀ ਹੈ। ਰਣ ਮੈਦਾਨ ਵਿੱਚ ਗਹਿਰੇ ਫੱਟ ਲੱਗੇ, ਭਾਈ ਮੁਗਲੂ ਦਾ ਸਿਰ ਗੁਰੂ ਹਰਗੋਬਿੰਦ ਸਾਹਿਬ ਦੇ ਗੋਦ ਵਿੱਚ ਹੈ। ਮਹਾਰਾਜ ਕਹਿੰਦੇ ਕੁਝ ਮੰਗ, ਕਹਿਣ ਲੱਗਾ ਦਾਤਾ ਜੋ ਮੰਗਾ ਮਿਲ ਜਾਏਗਾ। ਛੇਵੇਂ ਪਾਤਸ਼ਾਹ ਕਹਿੰਦੇ ਮਿਲ ਜਾਏਗਾ। ਕਹਿਣ ਲੱਗਾ ਦਾਤਾ ਫਿਰ ਮੇਰੀ ਇੱਕ ਮੰਗ ਨਹੀਂ, ਇੱਕ ਮੰਗ ਦੇ ਨਾਲ ਦੋ ਹੋਰ ਵੀ ਨੇ। ਮਹਾਰਾਜ ਕਹਿਣ ਲੱਗੇ ਜੋ ਮੰਗ, ਦੱਸ ਕੀ ਚਾਹੀਦਾ ਹੈ। ਕਹਿੰਦਾ ਦਾਤਾ ਸਭ ਤੋਂ ਪਹਿਲੀ ਮੰਗ ਤਾਂ ਇਹ ਹੈ, ਅੱਜ ਮੈਂ ਦੁਨੀਆ ਨੂੰ ਛੱਡ ਕੇ ਤੁਰ ਚੱਲਿਆ ਸੀ, ਮੈਨੂੰ ਫਿਰ ਮੇਰੇ ਮੂੰਹ ਵਿੱਚ ਪਾਣੀ ਪਾ ਕੇ ਤੁਸਾਂ ਜਿਉਂਦਾ ਕਰ ਲਿਆ। ਮਹਾਰਾਜ ਕਿਰਪਾ ਕਰਿਓ ਜੀ, ਸੱਚੀ ਮੁੱਚੀ ਜਿਸ ਦਿਨ ਮੈਂ ਇਸ ਦੁਨੀਆ ਨੂੰ ਛੱਡ ਕੇ ਜਾਵਾਂ ਨਾ, ਉਸ ਦਿਨ ਵੀ ਮੇਰੇ ਮੂੰਹ 'ਚ ਪਾਣੀ ਤੁਸੀਂ ਪਾਇਓ। ਛੇਵੇਂ ਪਾਤਸ਼ਾਹ ਮਹਾਰਾਜ ਨੂੰ ਇਹ ਬੇਨਤੀ ਕਰਦਾ। ਕਹਿੰਦਾ ਮਹਾਰਾਜ ਜਿੱਦਣ ਮੈਂ ਮਰਨਾ ਹੈ ਉਸ ਦਿਨ ਵੀ ਮੇਰੇ ਮੂੰਹ ਵਿੱਚ ਪਾਣੀ ਤੁਸੀਂ ਪਾਇਓ। ਕਹਿੰਦਾ ਮਹਾਰਾਜ ਇੱਕ ਦੇ ਨਾਲ ਹੋਰ ਮੰਗ ਹੈ, ਅੱਜ ਮਰਦੇ ਤੇ ਮੂੰਹ ਵਿੱਚ ਪਾਣੀ ਪਾ ਕੇ ਤੁਸਾਂ ਬਚਾਇਆ ਤੇ ਮੇਰਾ ਸਿਰ ਤੁਹਾਡੀ ਗੋਦ ਵਿੱਚ ਹੈ। ਸੱਚੀ ਜਿਸ ਦਿਨ ਮੈਂ ਦੁਨੀਆ ਨੂੰ ਛੱਡ ਕੇ ਜਾਵਾਂ ਉਸ ਦਿਨ ਵੀ ਮੇਰਾ ਸਿਰ ਤੁਹਾਡੀ ਗੋਦ ਵਿੱਚ ਹੋਵੇ। ਸਾਰੇ ਸਿੱਖ ਸੁਣ ਰਹੇ ਨੇ, ਬੜੇ ਹੈਰਾਨ ਨੇ ਵੀ ਇਹ ਭਾਈ ਮੁਗਲੂ ਮੰਗ ਕਿੱਦਾਂ ਦੀ ਮੰਗਦਾ। ਕਹਿੰਦਾ ਮਹਾਰਾਜ ਇੱਕ ਮੰਗ ਹੋਰ ਹੈ। ਛੇਵੇਂ ਪਾਤਸ਼ਾਹ ਕਹਿਣ ਲੱਗੇ ਉਹ ਵੀ ਦੱਸ। ਕਹਿੰਦਾ ਦਾਤਾ ਮੇਰੇ ਮੂੰਹ ਵਿੱਚ ਪਾਣੀ ਅੰਤਲੇ ਸਮੇਂ ਤੁਸੀਂ ਪਾਉਣਾ, ਮੇਰਾ ਸਿਰ ਤੁਹਾਡੀ ਗੋਦ ਵਿੱਚ ਹੋਵੇ। ਮਹਾਰਾਜ ਜਦੋਂ ਮੈਂ ਇਸ ਦੁਨੀਆ ਨੂੰ ਛੱਡ ਕੇ ਚਲਾ ਜਾਵਾਂ ਨਾ, ਮੇਰੀ ਚਿਖਾ ਨੂੰ ਲਾਂਬੂ ਆਪਣੇ ਹੱਥੀਂ ਲਾਇਓ ਜੀ, ਮੇਰਾ ਸੰਸਕਾਰ ਤੁਸੀਂ ਆਪ ਕਰਿਓ।
ਗੁਰਮੁਖੋ ਇਹ ਬਚਨ, ਇਹ ਬੇਨਤੀਆਂ ਭਾਈ ਮੁਗਲੂ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਕੋਲ ਕੀਤੀਆਂ। ਯਾਦ ਰੱਖਿਓ, ਦੁਨੀਆ ਦਾ ਬਣਿਆ ਪਖੰਡੀ ਗੁਰੂ ਕਿਤੇ ਇਹਨਾਂ ਗੱਲਾਂ ਦੇ ਉੱਤੇ ਵਿਸ਼ਵਾਸ ਦਵਾ ਸਕੇਗਾ? ਗੁਰਮੁਖੋ, ਜਿਹਨੂੰ ਆਪਣੇ ਆਪ ਦਾ ਕੱਖ ਪਤਾ ਨਹੀਂ, ਉਹ ਦੂਜਿਆਂ ਦਾ ਕੀ ਸਵਾਰੇਗਾ? ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਬਿਨਾਸੀ ਪੁਰਖ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਕੋਈ ਉੱਤਰ ਨਹੀਂ ਦਿੱਤਾ, ਕੋਈ ਜਵਾਬ ਨਹੀਂ ਦਿੱਤਾ। ਭਾਈ ਮੁਗਲੂ ਕਹਿੰਦਾ, ਸੱਚੇ ਪਾਤਸ਼ਾਹ ਹਾਂ ਕਿਉਂ ਨਹੀਂ ਕਰਦੇ? ਜੋ ਮੈਂ ਮੰਗਾਂ ਮੰਗੀਆਂ ਨੇ, ਮੇਰੀਆਂ ਮੰਗਾਂ ਪੂਰੀਆਂ ਹੋ ਜਾਣਗੀਆਂ, ਮੇਰਾ ਮਰਨਾ ਸਵਾਰੋਗੇ। ਯਾਦ ਰੱਖਿਓ, ਦੁਨੀਆ ਦੇ ਲੋਕ ਜਿਉਣਾ ਸਵਾਰਦੇ ਨੇ, ਪਰ ਅਸਲ ਵਿੱਚ ਦੁਨੀਆ ਵਿੱਚ ਵਿਰਲਾ ਹੀ ਕੋਈ ਆਉਂਦਾ ਜਿਹੜਾ ਆਪਣਾ ਮਰਨਾ ਸਵਾਰਨ ਦੀ ਗੱਲ ਕਰਦਾ। ਛੇਵੇਂ ਪਾਤਸ਼ਾਹ ਨੇ ਕੋਈ ਜਵਾਬ ਨਹੀਂ ਦਿੱਤਾ। ਸੁਣਿਓ ਧਿਆਨ ਨਾਲ। ਕਹਿੰਦਾ, ਮਹਾਰਾਜ ਤੁਸੀਂ ਬੋਲਦੇ ਕਿਉਂ ਨਹੀਂ? ਕੁਝ ਮੈਂ ਜ਼ਿਆਦਾ ਮੰਗ ਲਿਆ? ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ, ਨਹੀਂ ਜ਼ਿਆਦਾ ਨਹੀਂ ਮੰਗਿਆ। ਮਹਾਰਾਜ ਫਿਰ ਹਾਂ ਕਿਉਂ ਨਹੀਂ ਕਰਦੇ? ਮੇਰੇ ਨਾਲ ਬਚਨ ਕਿਉਂ ਨਹੀਂ ਕਰਦੇ ਤੁਸੀਂ? ਕੀ ਮਹਾਰਾਜ ਮੈਨੂੰ ਮਿਲੇਗਾ ਨਹੀਂ? ਛੇਵੇਂ ਪਾਤਸ਼ਾਹ ਕਹਿੰਦੇ, ਨਹੀਂ ਭਾਈ ਮੁਗਲੂ, ਨਾ ਤੂੰ ਕੁਝ ਜ਼ਿਆਦਾ ਮੰਗਿਆ ਹੈ, ਇਹ ਦਰ ਬੜਾ ਵੱਡਾ ਹੈ, ਪਰ ਮਾਜਰਾ ਹੋਰ ਹੈ। ਕਹਿੰਦਾ, ਸੱਚੇ ਪਾਤਸ਼ਾਹ ਹੋਰ ਕਿਹੜੀ ਗੱਲ ਹੈ? ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ, ਭਾਈ ਮੁਗਲੂ ਤੇਰੇ ਨਾਲ ਵਾਅਦਾ ਕਿਵੇਂ ਕਰ ਲਈਏ? ਅਸਲ ਵਿੱਚ ਸੱਚਾਈ ਇਹ ਹੈ ਵੀ ਤੇਰੀ ਉਮਰ ਬੜੀ ਲੰਮੀ ਹੈ ਤੇ ਤੇਰੇ ਦੁਨੀਆ ਨੂੰ ਛੱਡ ਕੇ ਜਾਣ ਤੋਂ ਪਹਿਲਾਂ ਸਰੀਰਕ ਤੌਰ ਤੇ ਦੁਨੀਆ ਚੋਂ ਅਸੀਂ ਚਲੇ ਜਾਣਾ। ਭਾਵ ਸਰੀਰਕ ਤੌਰ ਤੇ ਅਸੀਂ ਇਸ ਸੰਸਾਰ ਵਿੱਚ ਨਹੀਂ ਹੋਵਾਂਗੇ। ਤੇਰੇ ਨਾਲ ਅਸੀਂ ਕਿਵੇਂ ਵਾਅਦਾ ਕਰ ਲਈਏ? ਬੜਾ ਸਿਆਣਾ ਗੁਰਸਿੱਖ ਸੀ ਭਾਈ ਮੁਗਲੂ। ਛੇਤੀ ਦੇ ਨਾਲ ਆਪਣੀ ਜ਼ੁਬਾਨ ਵਿੱਚੋਂ ਫਿਰ ਬੋਲ ਕੇ ਕਹਿਣ ਲੱਗਾ, ਗਰੀਬ ਨਵਾਜ ਦਾਤਾ, ਗੁਰੂ ਨਾਨਕ ਦੀ ਜੋਤ ਜਗਦੀ ਆ ਰਹੀ ਹੈ। ਗੁਰੂ ਨਾਨਕ ਤੋਂ ਗੁਰੂ ਅੰਗਦ, ਗੁਰੂ ਅਮਰਦਾਸ, ਗੁਰੂ ਰਾਮਦਾਸ, ਗੁਰੂ ਅਰਜਨ ਸਾਹਿਬ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵਿੱਚ ਵਿਚਰ ਰਹੀ ਹੈ। ਛਠਮ ਪੀਰ ਬੈਠਾ ਗੁਰ ਭਾਰੀ। ਕਹਿੰਦਾ, ਦਾਤਾ ਜੇ ਸੰਸਾਰ ਵਿੱਚ ਸਰੀਰਕ ਤੌਰ ਤੇ ਤੁਸੀਂ ਨਹੀਂ ਹੋਵੋਗੇ ਤੇ ਗੁਰੂ ਨਾਨਕ ਦੀ ਜੋਤ ਤੇ ਅੱਗੇ ਜਗਦੀ ਹੋਏਗੀ ਨਾ, 7ਵੇਂ ਜਾਮੇ 'ਚ ਹੋਵੋਗੇ, 8ਵੇਂ 'ਚ ਹੋਵੋਗੇ। ਮਹਾਰਾਜ ਪਰ ਮੇਰੀ ਬੇਨਤੀ ਮੰਨ ਲਿਓ, ਹੁਣ ਮੇਰੇ ਨਾਲ ਵਾਅਦਾ ਕਰਿਓ, ਮੇਰਾ ਮਰਨਾ ਤੁਸੀਂ ਸਵਾਰਿਓ। ਛੇਵੇਂ ਪਾਤਸ਼ਾਹ ਮਹਾਰਾਜ ਟੁੱਟ ਪਏ, ਕਹਿਣ ਲੱਗੇ, ਭਾਈ ਮੁਗਲੂ ਜਾ ਤੇਰੇ ਨਾਲ ਵਾਅਦਾ ਕਰਦੇ ਆ, ਤੇਰੇ ਅੰਤ ਸਮੇਂ ਤੇ ਆਣ ਕੇ ਤੇਰਾ ਮਰਨਾ ਅਸੀਂ ਸਾਂਭਾਂਗੇ, ਪਰ ਯਾਦ ਰੱਖ 3 ਗੱਲਾਂ ਤੂੰ ਕੀਤੀਆਂ ਨੇ ਤੇ 3 ਬਚਨ ਸਾਡੇ ਵੀ ਮੰਨਣੇ ਪੈਣਗੇ। ਕਹਿੰਦਾ, ਮਹਾਰਾਜ ਕਿਰਪਾ ਕਰੋ, ਕੀ ਹੁਕਮ ਹੈ? ਛੇਵੇਂ ਪਾਤਸ਼ਾਹ ਕਹਿਣ ਲੱਗੇ, ਯਾਦ ਰੱਖ ਮੂਲ ਨਾਲ ਜੁੜਿਆ ਰਹੀਂ, ਮੂਲ ਨਾਲ ਭਾਵ ਗੁਰਬਾਣੀ ਨਾਲ। ਅੰਮ੍ਰਿਤ ਵੇਲਾ ਨਾ ਛੱਡੀ। ਜੇ ਗੁਰੂ ਨਾਲ ਜੁੜਿਆ ਰਹੇਗਾ ਤੇ ਸਾਡਾ ਵਾਅਦਾ ਪੱਕਾ, ਤੇ ਜੇ ਤੂੰ ਟੁੱਟ ਗਿਆ ਤੇ ਨਾਲ ਹੀ ਸਾਡਾ ਵਾਅਦਾ ਵੀ ਟੁੱਟ ਜਾਣਾ ਹੈ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਦੂਸਰੀ ਗੱਲ, ਜਿਸ ਦਿਨ ਤੇਰਾ ਅੰਤਮ ਸਮਾਂ ਹੋਵੇ ਉਸ ਦਿਨ ਦਰਵਾਜ਼ੇ ਖੁੱਲੇ ਰੱਖੀ। ਜੇ ਦਰਵਾਜ਼ੇ ਬੰਦ ਹੋਏ ਤੇ ਅਸੀਂ ਵਾਪਸ ਮੁੜ ਜਾਣਾ ਹੀ। ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਘਰ ਦੇ ਦਰਵਾਜ਼ੇ ਖੁੱਲੇ ਰੱਖੀ। ਕਹਿਣ ਲੱਗਾ, ਮਹਾਰਾਜ ਮੈਨੂੰ ਕਿਵੇਂ ਪਤਾ ਲੱਗੇਗਾ ਵੀ ਅੱਜ ਮੇਰੀ ਮੌਤ ਹੋ ਜਾਣੀ, ਅੱਜ ਮੈਂ ਮਰ ਜਾਣਾ? ਸੱਚੇ ਪਾਤਸ਼ਾਹ ਮੈਂ ਤੇ ਅਜੇ ਤੱਕ ਆਪਣਾ ਮੂਲ ਨਹੀਂ ਪਛਾਣ ਸਕਿਆ। ਗੁਰੂ ਹਰਗੋਬਿੰਦ ਸਾਹਿਬ ਕਹਿਣ ਲੱਗੇ, ਫਿਰ ਸਾਨੂੰ ਪਛਾਣ ਲਈ। ਸਤਿਕਾਰਯੋਗ ਸਿੱਖ ਸੀ ਭਾਈ ਮੁਗਲੂ। ਕਹਿਣ ਲੱਗਾ, ਦਾਤਾ ਮੈਂ ਅਜੇ ਤੱਕ ਤੇ ਆਪਣੇ ਆਪ ਨੂੰ ਨਹੀਂ ਪਛਾਣਿਆ, ਮੈਂ ਤੁਹਾਨੂੰ ਕਿੱਦਾਂ ਪਛਾਣ ਲਵਾਂਗਾ? ਮਹਾਰਾਜ ਮੈਨੂੰ ਕਿਵੇਂ ਪਤਾ ਲੱਗੇਗਾ ਵੀ ਅੱਜ ਮੇਰੀ ਮੌਤ ਹੋ ਜਾਣੀ, ਮੈਂ ਦਰਵਾਜ਼ੇ ਖੁੱਲੇ ਰੱਖਾਂ? ਗੁਰੂ ਹਰਗੋਬਿੰਦ ਪਾਤਸ਼ਾਹ ਕਹਿਣ ਲੱਗੇ, ਯਾਦ ਰੱਖੀ ਜਿਹੜੇ ਟੁੱਟਦੇ ਨਹੀਂ, ਜਿਹੜੇ ਗੁਰਬਾਣੀ ਨਾਲ ਜੁੜੇ ਰਹਿੰਦੇ ਨੇ, ਉਹਨਾਂ ਨੂੰ ਆਪਣੇ ਅੰਤ ਸਮੇਂ ਦਾ ਵੀ ਪਤਾ ਲੱਗ ਜਾਂਦਾ ਹੈ ਤੇ ਉਹ ਪਛਾਣ ਵੀ ਲੈਂਦੇ ਨੇ, ਕਿਉਂਕਿ ਉਹਨਾਂ ਦੀ ਪ੍ਰੀਤ, ਉਹਨਾਂ ਦਾ ਸਨੇਹ ਬਣਿਆ ਹੁੰਦਾ ਗੁਰੂ ਦੇ ਨਾਲ। ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਵਾਅਦਾ ਹੋ ਗਿਆ। ਲਓ ਜੀ ਤੱਕਿਓ ਅੱਗੇ, ਮੈਂ ਇੱਕ ਰਚਨਾ ਤੁਹਾਡੀ ਸੇਵਾ ਵਿੱਚ ਕਹਿ ਕੇ ਤੁਹਾਡੇ ਕੋਲੋਂ ਆਗਿਆ ਲੈ ਲੈਣੀ ਹੈ। ਗੁਰਮੁਖੋ, ਇਹਦੇ ਜ਼ਖਮਾਂ ਤੇ ਮਲਮ ਪੱਟੀ ਕੀਤੀ ਗਈ। ਅੱਜ ਹੋਰ ਕੱਲ ਹੋਰ। ਭਾਈ ਮੁਗਲੂ ਤੰਦਰੁਸਤ ਹੋ ਗਿਆ, ਸਤਿਗੁਰਾਂ ਤੋਂ ਆਗਿਆ ਲੈ ਕੇ ਆਪਣੇ ਪਿੰਡ ਚਲਿਆ ਗਿਆ। ਇਹਦਾ ਪਿੰਡ ਸ਼ਾਇਦ ਉਸ ਇਲਾਕੇ ਵਿੱਚੋਂ, ਤੁਹਾਡੇ ਵਿੱਚੋਂ, ਗੁਰਸਿੱਖਾਂ ਵਿੱਚੋਂ ਕੁਝ ਬੈਠੇ ਹੋਣ। ਮਾਲਵੇ ਦੀ ਧਰਤੀ, ਜ਼ਿਲ੍ਹਾ ਸੰਗਰੂਰ। ਪਿਆਰੇ ਗੁਰਸਿੱਖੋ, ਸੁਨਾਮ ਦੇ ਨੇੜੇ ਪਿੰਡ ਪੈਂਦਾ ਹੈ। ਉਸ ਪਿੰਡ ਦਾ ਨਾਮ ਹੈ ਗੰਢਵਾ। ਮਾਲਵੇ ਦੀ ਧਰਤੀ ਦਾ ਇਹ ਪਿੰਡ ਹੈ। ਇਹ ਆਪਣੇ ਪਿੰਡ ਚਲਾ ਗਿਆ। ਪਿੰਡ ਦੇ ਲੋਕ ਇਕੱਠੇ ਹੋ ਕੇ ਆਏ, ਕਹਿਣ ਲੱਗੇ, ਭਾਈ ਮੁਗਲੂ ਸਾਨੂੰ ਪਤਾ ਲੱਗਾ ਸੀ ਮੈਦਾਨੇ ਜੰਗ ਵਿੱਚ ਤੈਨੂੰ ਗਹਿਰੇ ਫੱਟ ਲੱਗੇ ਨੇ, ਤੂੰ ਤੰਦਰੁਸਤ ਹੋ ਗਿਆ, ਗੁਰੂ ਨੇ ਤੇਰੇ ਤੇ ਕਿਰਪਾ ਕੀਤੀ ਹੈ। ਭਾਈ ਮੁਗਲੂ ਕਹਿਣ ਲੱਗਾ, ਉਹ ਕਿਰਪਾ ਇੰਨੀ ਕੁ ਨਹੀਂ ਕੀਤੀ। ਸਹਿਜ ਸੁਭਾਈ ਬੰਦੇ ਦੀ ਜ਼ੁਬਾਨ ਚੋਂ ਗੱਲ ਨਿਕਲ ਜਾਂਦੀ ਹੈ, ਉਹ ਇੰਨੀ ਕੁ ਕਿਰਪਾ ਨਹੀਂ, ਮੇਰੇ ਤੇ ਗੁਰੂ ਨੇ ਇੰਨੀ ਵੱਡੀ ਕਿਰਪਾ ਕੀਤੀ ਹੈ। ਮੈਂ ਜਿਸ ਦਿਨ ਸੱਚੀ ਮੁੱਚੀ ਦੁਨੀਆ ਨੂੰ ਛੱਡ ਕੇ ਜਾਣਾ, ਉਸ ਦਿਨ ਮੇਰੇ ਗੁਰੂ ਨੇ ਆਉਣਾ ਮੈਨੂੰ ਸੰਭਾਲਣ ਵਾਸਤੇ। ਪਿੰਡ ਦੇ ਲੋਕ ਕੁਝ ਨਾ ਕਹਿੰਦੇ, ਆਪੋ ਆਪਣੇ ਘਰਾਂ ਵਿੱਚ ਚਲੇ ਗਏ। ਤੁਹਾਨੂੰ ਪਤਾ ਲੋਕ ਗੱਲਾਂ ਅੱਗੇ ਪਿੱਛੇ ਬੜੀਆਂ ਕਰਦੇ ਨੇ, ਤੇ ਸਖੀ ਸਰਵਰ ਦੇ ਚੇਲੇ ਸਨ ਸਾਰੇ।
ਕਹਿਣ ਲੱਗੇ ਇਹ ਦੁਨੀਆ ਵਿੱਚ ਕਿਤੇ ਵੱਖਰਾ ਮਰਨਾ, ਕਿੱਡੇ ਕਿੱਡੇ ਧਨਾਟ ਬੰਦੇ ਮਰਦੇ ਨੇ, ਕਦੇ ਗੁਰੂ ਨਹੀਂ ਗਿਆ, ਇਹਦੇ ਵਾਸਤੇ ਗੁਰੂ ਨੇ ਆਉਣਾ। ਲਓ ਜੀ, ਚਰਚਾ 4 ਚਫੇਰੇ ਹੋ ਗਈ, ਸਮਾਂ ਆਪਣੀ ਚਾਲ ਤੇ ਚੱਲਦਾ ਗਿਆ। ਭਾਈ ਮੁਗਲੂ ਅੰਮ੍ਰਿਤ ਵੇਲਾ ਸਾਂਭਦਾ, ਬਾਣੀ ਪੜ੍ਹਦਾ, ਸੱਚੇ ਗੁਰੂ ਨਾਲ ਜੁੜਿਆ ਰਹਿੰਦਾ। 1644 ਈਸਵੀ ਦਾ ਸਮਾਂ ਆਇਆ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੋਤੀ ਜੋਤ ਸਮਾ ਗਏ ਕੀਰਤਪੁਰ ਸਾਹਿਬ ਦੀ ਧਰਤੀ ਤੇ। ਗੁਰਤਾ ਗੱਦੀ ਤੇ ਗੁਰੂ ਹਰਿ ਸਾਹਿਬ ਜੀ ਸੁਭਾਈਮਾਨ ਹੋ ਗਏ। ਪਿੰਡ ਦੇ ਲੋਕ ਆਏ, ਨਾਲੇ ਦੁੱਖ ਸਾਂਝਾ ਕਰਦੇ ਨੇ, ਭਾਈ ਮੁਗਲੂ ਤੇਰਾ ਗੁਰੂ ਤਾਂ ਚੱਲ ਵਸਿਆ, ਤੂੰ ਕਹਿੰਦਾ ਸੀ ਉਹਨੇ ਮੇਰੇ ਮਰਨੇ ਤੇ ਆਉਣਾ, ਹੁਣ ਉਹਨਾਂ ਕਿੱਦਾਂ ਆਉਣਾ? ਭਾਈ ਮੁਗਲੂ ਕਹਿਣ ਲੱਗਾ ਕੋਈ ਗੱਲ ਨਹੀਂ, ਗੁਰੂ ਜ਼ਰੂਰ ਆਏਗਾ। ਇਹ ਗਿਆ ਭਾਈ ਮੁਗਲੂ, 7ਵੇਂ ਪਾਤਸ਼ਾਹ ਦੇ ਨੇ ਦਰਸ਼ਨ ਕੀਤੇ, ਪਰ ਗੁਰਮੁਖ ਪਿਆਰਿਓ ਇਹਨੇ ਆਪਣੀ ਜ਼ੁਬਾਨ ਚੋਂ ਇਹ ਨਹੀਂ ਕਿਹਾ ਵੀ ਮਹਾਰਾਜ ਤੁਸੀਂ ਆਇਓ, ਕਿਉਂਕਿ ਗੁਰੂ ਤਾਂ ਜੋਤ ਤਾਂ ਇੱਕੋ ਹੀ ਹੈ ਨਾ, ਜਾਣੀ ਜਾਣ ਪਾਤਸ਼ਾਹ ਹੈ। ਇਤਿਹਾਸ ਕਹਿੰਦਾ 7ਵੇਂ ਪਾਤਸ਼ਾਹ ਮਹਾਰਾਜ ਵੀ ਜੋਤੀ ਜੋਤ ਸਮਾ ਗਏ, ਗੁਰਤਾ ਗੱਦੀ ਤੇ 8ਵੇਂ ਸਤਿਗੁਰੂ ਜੀ ਸੁਭਾਈਮਾਨ ਹੋ ਗਏ। 8ਵੇਂ ਪਾਤਸ਼ਾਹ ਮਹਾਰਾਜ ਛੋਟੀ ਅਵਸਥਾ 5 ਸਾਲ ਦੀ ਉਮਰ ਜਦੋਂ ਗੁਰਤਾ ਗੱਦੀ ਤੇ ਬੈਠੇ, ਪਿਆਰੇ ਗੁਰਸਿੱਖੋ ਦਿੱਲੀ ਦੀ ਧਰਤੀ ਤੇ ਗਏ, ਦੁਖੀਆਂ ਦੇ ਦੁੱਖ ਹਰਦੇ ਹਰਦੇ 8ਵੇਂ ਸਤਿਗੁਰੂ ਸ੍ਰੀ ਹਰਿਕ੍ਰਿਸ਼ਨ ਤੇ ਆਈਏ, ਜਿਸ ਡਿਠੇ ਸਭ ਦੁੱਖ ਜਾਏ। ਇਤਿਹਾਸ ਕਹਿੰਦਾ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਵੀ ਜੋਤੀ ਜੋਤ ਸਮਾ ਗਏ ਦਿੱਲੀ ਦੀ ਧਰਤੀ ਤੇ। ਸਿਰਫ ਇਸ਼ਾਰਾ ਕੀ ਕਰਕੇ ਗਏ? ਬਾਬਾ ਬਕਾਲੇ। ਹੁਣ ਪਿੰਡ ਦੇ ਲੋਕ ਭਾਈ ਮੁਗਲੂ ਦੇ ਕੋਲ ਆਏ, ਕਹਿਣ ਲੱਗੇ ਭਾਈ ਮੁਗਲੂ ਜਦੋਂ ਤੇਰਾ 6ਵਾਂ ਗੁਰੂ ਗਿਆ ਤੂੰ ਕਹਿੰਦਾ ਸੀ 7ਵੇਂ ਆਉਣਗੇ, 7ਵੇਂ ਪਾਤਸ਼ਾਹ ਅਕਾਲ ਚਲਾਣਾ ਕਰ ਗਏ, ਜੋਤੀ ਜੋਤ ਸਮਾ ਗਏ, ਤੂੰ ਕਹਿੰਦਾ ਸੀ 8ਵੇਂ ਆਉਣਗੇ। ਹੁਣ ਤਾਂ ਛੋਟੀ ਜੀ ਉਮਰ ਦੇ ਬਾਲ ਗੁਰੂ ਉਹ ਵੀ ਜੋਤੀ ਜੋਤ ਸਮਾ ਗਏ ਨੇ। ਜੇ ਹੁਣ ਤੂੰ ਕਵੇਂ ਨਾ ਵੀ ਹੁਣ ਤੇਰੇ 9ਵੇਂ ਗੁਰੂ ਨੇ ਆਉਣਾ, 9ਵਾਂ ਗੁਰੂ ਤਾਂ ਤੇਰਾ ਲੱਭਦਾ ਹੀ ਨਹੀਂ ਹੈ ਕਿਹੜਾ। ਵੇਖੋ ਦੁਨੀਆ ਦੇ ਲੋਕ, ਉਹ ਛੱਡ ਦੁਨੀਆ ਦੇ ਅੰਦਰ ਹੋਰ ਗੱਲਾਂ, ਆ ਸਾਡੇ ਨਾਲ ਚੱਲੀਏ ਵੇਖੀ ਸਖੀ ਸਰਵਰ ਤੇ ਕਿਵੇਂ ਢੋਲ ਢਮੱਕਾ ਪੈਂਦਾ ਤੇ ਆ ਨਜ਼ਾਰਾ ਬਣ ਜਾਂਦਾ ਹੈ। ਭਾਈ ਮੁਗਲੂ ਕਹਿਣ ਲੱਗਾ, ਕਹਿੰਦਾ ਓ ਗੁਰਮੁਖੋ, ਜਿਹਨੇ ਜਾਣਾ ਸਖੀ ਸਰਵਰ ਦੇ ਪੁਜਾਰੀ ਬਣ ਕੇ ਧੌਂਕੜ ਦੇ ਟੱਲ ਖੜਕਾਉਣ ਵਾਸਤੇ, ਉਹ ਚਲਾ ਜਾਏ, ਪਰ ਮੇਰੀ ਜ਼ਿੰਦਗੀ ਦੇ ਅੰਦਰ ਮੈਨੂੰ ਗੁਰੂ ਦੇ ਨਾਲੋਂ ਕੋਈ ਦੂਜੇ ਪਾਸੇ ਨਹੀਂ ਲਿਜਾ ਸਕਦਾ। ਮੇਰੇ ਮਰ ਜਾਣ ਤੋਂ ਬਾਅਦ ਜਿਹੜਾ ਮਰਜ਼ੀ ਚਲਾ ਜਾਏ, ਪਰ ਮੈਂ ਗੁਰੂ ਦਾ ਦਰ ਛੱਡ ਕੇ ਕਿਤੇ ਨਹੀਂ ਜਾਵਾਂਗਾ। ਇੰਨਾ ਵਿਸ਼ਵਾਸ। ਗੁਰਮੁਖ ਪਿਆਰਿਓ, ਚਰਚਾ ਚੱਲਦੀ ਹੈ, ਪਿੰਡ ਦੇ ਲੋਕ ਆਪਸ ਵਿੱਚ ਗੱਲਾਂ ਕਰਦੇ ਨੇ, ਪਰ ਭਾਈ ਮੁਗਲੂ ਨਹੀਂ ਟੁੱਟਾ, ਕਿਉਂਕਿ ਇਹਦੇ ਕੰਨਾਂ ਵਿੱਚ ਆਵਾਜ਼ ਗੂੰਜਦੀ ਆ, ਮੁਗਲੂ ਤੈਨੂੰ ਤੋੜਨ ਵਾਲੇ ਬੜੇ ਆਉਣਗੇ, ਪਰ ਟੁੱਟੀ ਨਾ, ਜੁੜਿਆ ਰਹੀਂ। ਜੇ ਜੁੜਿਆ ਰਹੇਗਾ ਤੇ ਤੈਨੂੰ ਸੰਭਾਲਣ ਵਾਸਤੇ ਅਸੀਂ ਆਵਾਂਗੇ। ਲਓ ਜੀ, ਅੱਜ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ 22 ਗੁਰੂ ਬਣ ਕੇ ਬੈਠੇ, ਉਹਨਾਂ ਵਿੱਚੋਂ ਪਛਾਣਦਿਆਂ ਬਾਬਾ ਮੱਖਣ ਸ਼ਾਹ ਜੀ ਲੋਬਾਣਾ ਨੇ 9ਵੇਂ ਪਾਤਸ਼ਾਹ ਦੇ ਦਰਸ਼ਨ ਕੀਤੇ ਤੇ ਦੁਨੀਆ ਦੇ ਲੋਕਾਂ ਨੂੰ ਆਵਾਜ਼ ਦੇ ਕੇ ਆਖਿਆ ਸੱਚਾ ਗੁਰੂ ਲਾਧੋ ਰੇ। 9ਵੇਂ ਪਾਤਸ਼ਾਹ ਗੁਰਤਾ ਗੱਦੀ ਤੇ ਸੁਭਾਈਮਾਨ ਹੋ ਗਏ। ਚੱਲਦਾ ਚੱਲਦਾ ਇੱਕ ਸਿੱਖ ਮਾਲਵੇ ਦੀ ਧਰਤੀ ਤੇ ਪਹੁੰਚਾ ਤੇ ਭਾਈ ਮੁਗਲੂ ਦੇ ਨਾਲ ਗੱਲਬਾਤ ਹੋਈ। ਕਹਿੰਦਾ ਭਾਈ ਮੁਗਲੂ ਤੇਰਾ ਸਿਦਕ ਪੱਕਾ ਹੈ। ਉਹ ਜੇ 7ਵੇਂ 8ਵੇਂ ਪਾਤਸ਼ਾਹ ਮਹਾਰਾਜ ਜੋਤੀ ਜੋਤ ਸਮਾ ਗਏ, ਗੁਰੂ ਨਾਨਕ ਦੀ ਜੋਤ 9ਵੇਂ ਜਾਮੇ ਵਿੱਚ ਅੱਜ ਬਾਬਾ ਬਕਾਲ ਸਾਹਿਬ ਦੀ ਧਰਤੀ ਤੇ ਸੁਭਾਈਮਾਨ ਹੋ ਚੁੱਕੀ ਹੈ। ਤੇਰਾ ਦ੍ਰਿੜ ਵਿਸ਼ਵਾਸ ਇੱਕ ਦਿਨ ਜ਼ਰੂਰ ਗੁਰੂ ਸਾਹਿਬ ਜੀ ਆਉਣਗੇ। ਭਾਈ ਮੁਗਲੂ ਦੇ ਕੋਲੇ ਸਿੱਖ ਨੇ ਜਾ ਕੇ ਜਿਵੇਂ 9ਵੇਂ ਪਾਤਸ਼ਾਹ ਮਹਾਰਾਜ ਦੇ ਪ੍ਰਗਟ ਹੋਣ ਦੀ ਗਾਥਾ ਕਹੀ, ਉਹਨਾਂ ਬੋਲਾਂ ਦਾ ਵਰਣਨ ਢਾਡੀ ਜੱਥਾ ਗਾ ਕੇ ਹੈ।